दोषियां नूं सज़ा दिवाउण लई लगे हुए धरने ते अपणीआं जानां वारियां। सो आओ बेशक गुरु ग्रंथ साहब महाराज दा प्रकाश नहीं, पर दुकालंग प्रणासी दयालंग स्वरूपे सदांग संगे अभंगंग बेभूते। सिख सदा ही गुरु नूं अंग संग समझदा है। विच संगत हर प्रभ वसै जियो। गुरसिखो सारिआं नूं भाई सुखराज सिंह वल्लों तकरीबन सारे ही सियाणे गुरसिखां वल्लों बेनती आ कि दरियां टाट विछ रहे आ, जोड़े जड़े उवें ही संगत के रूप में पिछे ला के टाटां ते बैठना है। प्यार दे नाल आपां अज बड़ा महान दिन आ। अज दे दिन दे बड़े वड्डे वड्डे कारनामे आ। 21 साल दिल दे विच दर्द लैके अज दे दिन कारनामे करन वाले सूरमियां दा दिन आ। उन्हां ने रौला नहीं पाया। सो असीं किसी भी गल ते आके बोलना, रौले तो संकोच करके अपनियां गल्लां नूं संकोच के इत्थे गुरमुख प्यारियां तो जो सानू प्रोग्राम दिते जाने सुनने आ। फिर दोबारा बेनती भी जोड़े पिछे ला के प्यार दे नाल पंडाल दे विच बैठण दी किरपालता करनी। संगत दा रूप खालसे दा होवे, क्योंकि उदाहरण तां नहीं देण नूं जी करदा इन्हां दी दुक्की तिक्की ਜਿਹੜੇ बिहार तो चल के भईए जां कातल साडे सिर ते भाए आ। ਉਹ ਝੂਠੇ ਸੌਦੇ ਵਾਲਿਆਂ ਪਿੰਡ ਪਿੰਡ ਸੁਣਦੇ ਆ। ਸਾਡੇ ਪਿੰਡ ਵੀ ਬੜਾ ਗਰੋਹ ਉਹਨਾਂ ਦਾ। ਉਹ ਕਹਿੰਦੇ ਅਸੀਂ ਸਾਹ ਵੀ ਪੁੱਛ ਕੇ ਲੈਨੇ ਹੁੰਨੇ ਜਦੋਂ ਸਾਡੇ ਢੋਲਕੀ ਵਾਲੇ ਲੱਗ ਪੈਣ। ਹਾਲਾਂਕਿ ਮੰਨਦੇ ਆ ਕਈ ਵੀ ਪੱਲੇ ਪੁੱਲੇ ਕੁਝ ਨਹੀਂ, ਅਸੀਂ ਫਸੇ ਆ, ਬਿਸਕੁਟਾਂ ਦਾ ਠੇਕਾ ਬੜਾ ਵੱਡਾ ਲਿਆ ਸੀ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨ ਆਓ। गुरु साहब कृपा करन, जिन्नी कि सानू साडे ही सही समा आया। गुरु साहब अपना चाहण आप संगत दे सन्मुख करवा लेन। आओ आप जी नूं गुर इतिहास दे नाल जो कोई साडे नाल होया जद बैठण दी किरपालता करनी। जिहड़े सिंघां वीरां दी कोई ड्यूटी आ ਉਹ ਡਿਊਟੀਆਂ ਵੀ ਨਿਭਾਉਣ, ਲੰਗਰ ਵਰਤਾਉਣਾ, पर ਵੱਧ ड्यूटी ਸਿੰਘ ਉਹ ਦਿਨ ਪਹਿਰੇ वाले भी फालतू अपने ਸਿੰਘ पासे खड़े गल्लां ना करन। कोई भी रौला नहीं पाउणा। स्टेज तो किसी के प्रति भी शिकायत आउंदी आ, वो पहलां अपने जिहड़े पासे सिंह उन्हां नूं सद के भी आ बंदा जां गलत बोल रिहा जां कंट्रोल करो। ते एवें आपां रौलाबाजी नहीं पाउणी। हत्थ जोड़ के बेनती आ, बड़ा सबूत देना, बड़ा हिरदा विशाल रखना चाहिदा। वेखो असीं साडे इतिहास वल्ली निगाह मार के कि किड्डे किड्डे भाई दलजीत सिंह बिट्टू की बुक आई, आप जी नाल गां साझी करूंगा कि किवें ਉਹਦੇ ਵਿੱਚ गुरु साहब ਦਾ सत्कार ਕੀਤਾ ਸਿੰਘਾਂ ਨੇ। ਸਾਹਮਣੇ ਜ਼ਾਲਮ ਹੋਵੇ ਜਿਹਨੂੰ ਵੇਂਦਿਆਂ ਸਾਰ ਪਾੜਨ ਨੂੰ ਜੀ ਕਰਦਾ ਹੋਵੇ, ਪਰ ਗੁਰੂ ਦੀ ਹਜ਼ੂਰੀ ਦੇ ਵਿੱਚ ਗੁਰੂ ਦਾ ਸਤਿਕਾਰ ਰੱਖਿਆ। ਜੇ ਪਾਪੀ ਦੇ ਹੱਥ ਵਿੱਚ ਗੁਟਕਾ ਸਾਹਿਬ ਸੀ, ਗੁਰਬਾਣੀ ਦਾ ਸਤਿਕਾਰ ਰੱਖਿਆ। ਆਓ ਜੀ ਗੁਰੂ ਸਾਹਿਬ ਕਿਰਪਾ ਕਰਨ, ਆਪਣੀ ਸੇਵਾ ਆਪ ਕਰਾ ਲੈਣ। 5 ਕੋਟ ਅੰਮ੍ਰਿਤ ਪਿਆ ਕੇ ਕਾਇਰ ਦਿਲਾਂ ਨੂੰ ਤੂੰ ਜਿੰਦਾ ਦਿਲ ਅਣਖੀ ਬਣਾਇਆ ਬਾਜਾਂ ਵਾਲਿਆ। ਮਾਸੂਮ ਜਿੰਦ ਚਿੜੀ ਨੂੰ 2 ਬੂੰਦਾਂ ਕੀ ਪਿਆਤੀਆਂ। फिर शरेआम बाजा ना लड़ाया बाजा वालिया। फिर शरेआम बाजा नाल लड़ाया बाजा वालिया। अमृत पी के अमृत पी के चिड़ियां नूं बाजा नाल तू ऐसा खालसा पंथ सजाया बाजा सूर में पंथ दी खातर हस हस मर देना। पिंडर वाले संत सीस जे तली ते तर देना। सिंह
ਤਲੀ ਤੇ ਤਰਦੇ ਨਾ। ਕੌਮ ਦੀ ਫੁੱਲਵਾੜੀ ਵਿੱਚ ਨਾ ਕੋਈ ਕਹਿਰ ਬੇਅੰਤ ਹੁੰਦਾ, ਸ਼ੀਣੀ ਮਾਂ ਦੀ ਦੁੱਖੋਂ ਜੰਮਿਆ ਨਾ ਸਤਵੰਤ ਹੁੰਦਾ। ਸ਼ਮਾ ਦੇ ਆਸ਼ਿਕ ਫੇਰ ਕਦੇ ਪਰਵਾਨੇ ਸੜਦੇ ਨਾ, ਪਿੰਡਰਾਂ ਵਾਲੇ ਸੰਤ ਸੀਸ ਜੇ ਤਲੀ ਤੇ ਤਰਦੇ ਨਾ। ਨਹੀਂ ਜਾ ਕੇ ਵੈਦਿਆ ਨਾ ਫਿਰ ਸੋਧਿਆ ਜਾਣਾ ਸੀ, ਜੇਲ੍ਹ 'ਚ ਨਾ ਕੋਈ ਫੇਰ ਟਿਕਾਣਾ ਸੀ। ਦਿਲਾਵਰ ਸਿੰਘ ਜੇ ਛਾਤੀ ਵਿੱਚ ਬਰੂਦੜ ਭਰਦੇ ਨਾ, ਪਿੰਡਰਾਂ ਵਾਲੇ ਸੰਤ ਸੀਸ ਜੇ ਤਲੀ ਤੇ ਤਰਦੇ ਨਾ। ਪਿੰਡਰਾਂ ਵਾਲੇ ਸੰਤ ਸੀਸ ਜੇ ਤਲੀ ਤੇ ਤਰਦੇ ਨਾ। ਹੋ ਬਾਣੀ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਅੱਖ ਗੁਰੂ ਨਿਸਤਾਰੇ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਜਿਨ ਪੈ ਅਦਬ ਨ ਹਰਾ ਜਾਣੋ ਹਮਾਰਾ, ਜਾਣੋ ਸੋ ਸਿੱਖ ਨਹੀਂ ਹਮਾਰਾ। ਆਓ ਗੁਰੂ ਦੇ ਸੱਚੇ ਤੇ ਸੁੱਚੇ ਪੁੱਤਰੋ, ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦੇ ਪੁੱਤਰੋ ਤੋਂ ਧੀਓ, ਗੁਰੂ ਗ੍ਰੰਥ ਸਾਹਿਬ ਜੀ ਦੇ ਭਾਵਨਾ ਤੇ ਭੈ ਭਾਵਨੀ ਵਾਲੇ ਗੁਰਸਿੱਖੋ। ਮੈਂ ਇੱਥੇ ਕੋਈ ਬਾਹਲਾ ਲੈਕਚਰ ਕਰਨ ਨੂੰ ਜੀ ਨਹੀਂ ਕਰਦਾ, ਜਿੱਧਰ ਵੀ ਨਿਗਾਹ ਪੈਂਦੀ ਆ, ਕਿਉਂਕਿ ਜਿੰਨੀ ਕਿ ਮੇਰੀ ਉਮਰ ਆ, ਜਦੋਂ ਮੈਂ ਸੰਘਰਸ਼ ਲੜਨ ਵਾਲੇ ਸਿੰਘਾਂ ਦੇ ਨਾਲ ਹੀ ਜਦੋਂ ਸਾਥ ਹੋਇਆ ਤੇ ਤੁਰੇ ਤੇ ਉਦੋਂ ਤੋਂ ਚਿਹਰੇ ਵੇਖੀ ਜਾਂਦੇ ਆ। ਤੇ ਫਿਰ ਸਾਡੀ ਜ਼ਾਲਮ ਸਰਕਾਰ ਨੇ ਸੁਣਦੇ ਹੁੰਦੇ ਸੀ, ਕਿਉਂਕਿ ਜਿਹੜਾ ਅੱਜ ਦੇ ਦਿਨ ਨਾਲ ਅਟੈਚ ਆ ਜੱਲਿਆਂਵਾਲਾ ਬਾਗ, ਫਿਰ ਉਹ ਕੋਟਕਪੂਰੇ ਸਾਨੂੰ ਵੇਖਣਾ ਪਿਆ। ਸ਼ਾਇਦ ਕਿਤੇ ਉਹ ਘਟਨਾਵਾਂ ਦਿਲ 'ਚ ਕਈਆਂ ਦੇ ਆਇਆ ਹੋਊਗਾ, ਨੌਜਵਾਨਾਂ ਦੇ ਵੀ ਐਂ ਕਿਵੇਂ ਹੋ ਸਕਦਾ, ਇੰਨਾ ਕਹਿਰ ਕਮਾਤਾ ਜੱਲਿਆਂਵਾਲੇ ਬਾਗ 'ਚ। ਕਿਸੇ ਮੇਰੇ ਵਰਗੇ ਦਿਲ 'ਚ ਆਊਗਾ 21 ਸਾਲ ਯਾਰ ਬੰਦਾ ਇੱਕੋ ਹੀ ਗੱਲ ਦਿਲ 'ਚ ਲਈ ਫਿਰਿਆ। ਫਿਰ ਉਹ ਏਡੇ ਤਾਕਤਵਰ ਲੋਕ ਜਿਨ੍ਹਾਂ ਨੇ ਸਾਡੇ ਮੁਲਕ ਤੇ ਕਬਜ਼ਾ ਕੀਤਾ ਹੋਵੇ, ਉਹਨਾਂ ਦੇ ਮੁਲਕ 'ਚ ਜਾ ਕੇ ਸ਼ਰੇਆਮ ਗੋਲੀਆਂ ਮਾਰਤੀਆਂ। ਪਰ ਗੁਰੂ ਸਾਹਿਬ ਧਾਸ ਨੂੰ ਦਰਾਉਂਦੇ ਰਹਿੰਦੇ ਆ, ਤੇ ਜਿਹੜੇ ਦਰਦੀ ਹੁੰਦੇ ਆ ਉਹ ਗੁਰੂ ਵਾਲੇ ਪਾਸੇ ਤੇ ਪੰਥ ਵਾਲੇ ਪਾਸੇ ਖੜਦੇ ਆ, ਸ਼ਰਧਾ ਭਾਵਨਾ ਰੱਖਦੇ ਆ। ਤੇ ਸਿੱਖ ਵੀ ਉਹੋ ਹੀ ਆ ਜਿਹੜਾ ਜਜ਼ਬਾਤੀ ਆ, ਜਿਹਦੇ ਅੰਦਰ ਭੈ ਭਾਵਨੀ ਆ। ਤੇ ਜੇ ਮੇਰੇ ਵਰਗੇ ਇਕੱਲੇ ਖੰਭੇ ਹੀ ਤੁਰੇ ਫਿਰਦੇ ਆ, ਉਹਨਾਂ ਦਾ ਫਿਰ ਗੁਰੂ ਸਾਹਿਬ ਉਹ ਜਿਹਾ ਥਾਂ ਹੀ ਰੱਖਦੇ ਆ। ਸੋ ਆਓ ਸਾਰਿਆਂ ਨੂੰ ਬੇਨਤੀ, ਦੁਬਾਰਾ ਪ੍ਰਬੰਧਕਾਂ ਵੱਲੋਂ ਬੇਨਤੀ ਆ, ਦਾਸ ਵੱਲੋਂ ਵੀ ਹੱਥ ਜੋੜ ਕੇ ਕਿ ਬੈਠਣ ਦੀ ਕਿਰਪਾਲਤਾ ਜ਼ਰੂਰ ਕਰੋ, ਕਿਉਂਕਿ ਸੰਗਤ ਗੁਰੂ ਦੀ ਸੱਜ ਗਈ ਇੱਥੇ, ਤੇ ਸੰਗਤ ਦਾ ਫੈਸਲਾ ਰੱਬ ਵੀ ਨਹੀਂ ਮੋੜਦਾ। ਤੇ ਸ਼ਾਇਦ ਸਾਡੀ ਇਸੇ ਹੀ ਪੰਜਾਬ ਦੀ ਧਰਤੀ ਤੋਂ ਵੋਟਾਂ ਲੈ ਕੇ ਬਣੇ ਕਦੇ ਨੀਲੀਆਂ ਵਾਲੇ, ਉਹ ਨੀਲੀ ਹੋਰ ਟਾਈਪ ਦੀ ਆ। ਵੈਸੇ ਸਾਨੂੰ ਗੁਰੂ ਸਾਹਿਬ ਨੇ ਨੀਲੀ ਅਕਾਲ ਦਾ ਰੂਪ ਉਹਦੇ ਨਾਲ ਜੋੜਿਆ, ਬੰਨਣੀਆਂ ਨੀਲੀਆਂ ਵਾਲੇ, ਫਿਰ ਚਿੱਟੀਆਂ ਵਾਲੇ ਆ ਜਾਂਦੇ ਆ। ਚਿੱਟੀਆਂ ਵਾਲੇ ਮਹਾਂਪੁਰਸ਼ ਵੀ ਹੋਏ ਆ ਜਿਹੜੇ ਕਦੇ ਚਿੱਟੀ ਦਸਤਾਰ ਤੇ ਉਹਨਾਂ ਨੇ ਨਾ ਦਾਗ ਪੈਣ ਦਿੱਤਾ ਤੇ ਨਾ ਆਪਣੇ ਜੀਵਨ ਤੇ, ਪਰ ਚਿੱਟੀਆਂ ਵਾਲੇ ਆਏ ਉਦੋਂ ਬਾਅਦ ਹੁਣ ਆ ਗਏ ਆ। ਇਹ ਰੰਗ ਤਾਂ ਸਪੈਸ਼ਲ ਹੀ ਲੱਭਿਆ, ਪਰ ਜੇ ਯਾਦ ਰੱਖ ਲੈਣਗੇ ਪਰਮੇਸ਼ਰ ਦੀ ਉਸ ਦੀ ਕਲਾ ਨੂੰ ਕਿ ਕੀ ਕੁਝ ਹੋਇਆ ਪਿਛਲਿਆਂ ਦੇ ਨਾਲ, ਤੇ ਅਸੀਂ ਇਨਸਾਫ ਦੇਣਾ, ਸੰਗਤ ਦੀਆਂ ਭਾਵਨਾ ਤੇ ਖਰੇ ਉਤਰਨਾ, ਤੇ ਗੁਰੂ ਸਾਹਿਬ ਇਹਨਾਂ ਨੂੰ ਸਮੱਤ ਬਖਸ਼ਣ। ਨਹੀਂ ਤਾਂ ਫਿਰ ਜਿਹੜੇ ਰਾਹ ਦੂਜੇ ਗਏ ਆ ਉਸ ਰਾਹ ਤੋਰਨਾ। ਇਹ ਪੰਜਾਬ ਸਦਾ ਹੀ ਗੁਰਾਂ ਦੇ ਨਾਂ ਤੇ ਵਸਦਾ ਰਿਹਾ ਤੇ ਵਸਦਾ ਰਹੂਗਾ। ਇਹਦੇ ਵਿੱਚ ਸੂਰਮੇ ਪੈਦਾ ਹੁੰਦੇ ਰਹਿਣਗੇ। ਵੱਖਰੀ ਗੱਲ ਆ ਕਦੇ ਵੱਧ ਸਮਾਂ ਲੱਗ ਜਾਂਦਾ, ਕਦੇ ਘੱਟ, ਪਰ ਗੁਰੂ ਦੇ ਘਰ ਦੇ ਵਿੱਚੋਂ ਦੋ ਧਾਰੇ ਖੰਡੇ ਦੇ ਪੌਲ ਲੈ ਕੇ ਜਿਹੜਾ ਖਾਲਸਾ ਗੁਰੂ ਸਾਹਿਬ ਨੇ ਪੈਦਾ ਕੀਤਾ ਸੀ, ਮਹਾਰਾਜ ਉਹਦੀ ਕਦੇ ਕਮੀ ਨਹੀਂ ਆਉਣ ਦੇਣਗੇ। ਆਓ ਗੁਰੂ ਸਾਹਿਬ ਜੀ ਦੇ ਇਸ ਮਹਾਨ ਦੁਖਾਂਤ ਨਾਲ ਜੁੜੇ ਹੋਏ ਕਾਰਨਾਮੇ, ਸਾਡੇ ਮਹਾਨ ਸ਼ਹੀਦ ਭਾਈ ਗੁਰਜੀਤ ਸਿੰਘ ਜੀ ਸਰਾਵਾਂ ਅਤੇ ਭਾਈ ਕ੍ਰਿਸ਼ਨ ਭਗਵਾਨ ਸਿੰਘ ਜੀ ਨਿਆਮੀ ਵਾਲਾ, ਜਿਨ੍ਹਾਂ ਨੇ ਉਸ ਟਾਈਮ ਤੇ ਸਾਡੇ ਸਾਰੀਆਂ ਹੀ ਸੰਗਤਾਂ ਦੇ ਵਿੱਚੋਂ ਕੁਝ ਇੱਥੇ ਉਦੋਂ ਹੋਣਗੇ ਤੇ ਕੁਝ ਕੋਟਕਪੂਰੇ ਦੀ ਧਰਤੀ ਤੇ ਥੋੜੀ ਜਿਹੀ ਵਾੜ ਤੇ ਕਿਵੇਂ ਜ਼ਾਲਮਾਂ ਨੇ ਸੁਬਾਹ ਗੋਲੀ ਚਲਾਈ, ਸ਼ਹੀਦੀਆਂ ਪਾਈਆਂ, ਉਸ ਸਥਾਨ ਤੇ ਆਪਾਂ ਬੈਠੇ ਆ।
ਸਭ ਨੂੰ ਪਤਾ, ਦੱਸਣ ਦੀ ਲੋੜ ਨਹੀਂ ਬਾਹਲਾ ਮੋਰਚਾ ਕਿੰਨੇ ਚਿਰ ਤੋਂ ਲੱਗਾ। ਆਓ ਅੱਜ ਸੰਗਤਾਂ ਗੁਰੂ ਦੇ ਪਿਆਰ ਦੇ ਵਿੱਚ, ਗੁਰੂ ਦੀ ਭੈ ਭਾਵਨੀ ਦੇ ਵਿੱਚ ਜੋ ਗੁਰਮਤਾ ਹੁੰਦਾ, ਗੁਰੂ ਸਾਹਿਬ ਨੇ ਪੰਚ ਪ੍ਰਧਾਨੀ ਦਿੱਤੀ ਆ, ਪੰਜਾਂ ਦੀ ਜਿਹੜੀ ਮਰਜ਼ਾਦਾ ਦਿੱਤੀ ਆ, ਉਸ ਪੰਜਾਂ ਦੇ ਰੂਪ ਦੇ ਵਿੱਚ ਖਾਲਸਾ ਪੰਥਕ ਰੂਪ ਦੇ ਵਿੱਚ ਫੈਸਲਾ ਕਰੂਗਾ। ਸਾਰੇ ਆਪਾਂ ਪ੍ਰਵਾਨ ਕਰਾਂਗੇ। ਆਓ ਸਾਡੀ ਤੇ ਆਪਣੀ ਹਾਜ਼ਰੀ ਗੁਰੂ ਸਾਹਿਬ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਦੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ ਵਿੱਚ ਲਗਾਉਂਦੇ ਹੋਏ, ਹਾਜ਼ਰ ਨਾਜ਼ ਸਮਝਦੇ ਹੋਏ ਹੱਥ ਜੋੜ ਕੇ ਦੋਨੇ ਫਤਿਹ ਦਾ ਜਵਾਬ ਗੱਜ ਵੱਜ ਕੇ ਫਤਿਹ ਦਿਓ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਸੰਗਤ ਜੀ, ਵਾਰ-ਵਾਰ ਇਹ ਗੱਲ ਚੇਤੇ ਆਉਂਦੀ ਆ ਕਿ ਕੋਟਕਪੂਰੇ ਜਦੋਂ ਮੋਰਚਾ ਲੱਗਾ ਸੀ, ਉਹ ਚੁਕਾਉਣ ਵਾਸਤੇ ਤਾਂ ਇਹਨਾਂ ਨੇ ਕਹਿ ਦਿੱਤਾ, ਪਰ ਸੋਚਿਆ ਨਹੀਂ ਇਹ ਮੋਰਚਾ ਕਿੰਨੇ ਮਹੀਨਿਆਂ ਬਾਅਦ ਲੱਗਾ, ਕਿ ਇਹ ਕਾਹਤੋਂ ਲੱਗਾ। ਸਿੱਖਾਂ ਨੇ ਇੰਨਾ ਚਿਰ ਇੰਤਜ਼ਾਰ ਕੀਤਾ, ਗੁਰੂ ਸਾਹਿਬ ਦਾ ਸਰੂਪ ਚੋਰੀ ਹੋਇਆ, ਕਿਵੇਂ ਝੂਠੇ ਸੌਦੇ ਵਾਲੇ ਦੇ ਚੇਲਿਆਂ ਨੇ ਜੋ ਕਾਰਨਾਮੇ ਕੀਤੇ, ਸਾਰਾ ਸਾਡੇ ਸਾਹਮਣੇ। ਜੇ ਸਾਨੂੰ ਭੋਰਾ ਭੋਰਾ ਪਤਾ, ਤੇ ਜਿਹੜੀ ਇਹ ਸਰਕਾਰ ਆ, ਜਿਹੜਾ ਉਸ ਟਾਈਮ ਤੇ ਡਿਪਟੀ ਮੁੱਖ ਮੰਤਰੀ ਕਹਿੰਦਾ ਸੀ ਕਿ ਮੈਨੂੰ ਧਰਤੀ ਤੇ ਕੀੜੀ ਤੁਰੀ ਜਾਂਦੀ ਦੀਦੀ ਆ, ਉਹਨਾਂ ਨੂੰ ਆਉਣ ਵਾਲੇ ਸਮੇਂ ਦਾ ਸਾਰਾ ਹਾਲਾਤ ਦਾ ਪਤਾ ਸੀ, ਪਰ ਜਾਣ ਬੁੱਝ ਕੇ ਜਰਨਲ ਡਾਇਰ ਦੀਆਂ ਰੂਹਾਂ ਇਹਨਾਂ ਵਿੱਚ ਆਈਆਂ ਤੇ ਜੋ ਕੁਝ ਕੀਤਾ ਸਾਡੇ ਨਾਲ ਉਹ ਸਾਡੇ ਸਾਹਮਣੇ ਆ। ਪਰ ਉਸ ਤੋਂ ਬਾਅਦ ਹੱਦ ਹੋ ਗਈ, ਇੰਨਾ ਕਹਿਰ ਸਾਡੇ ਨਾਲ ਹੋ ਗਿਆ, ਗੁਰੂ ਸਾਹਿਬ ਦਾ ਇਨਸਾਫ ਨਹੀਂ ਮਿਲਿਆ, ਸਿੰਘ ਸ਼ਹੀਦ ਹੋ ਗਏ, ਹਜੇ ਤੱਕ ਫੱਟੜ ਪਏ ਆ, ਪਰ ਉਹਦਾ ਇਨਸਾਫ ਦੇਣ ਬਾਰੇ ਕਦੇ ਇਹਨਾਂ ਸਰਕਾਰਾਂ ਨੇ ਕਦੇ ਵੀ ਗੰਭੀਰਤਾ ਨਹੀਂ ਵਿਖਾਈ। ਕਿਸੇ ਮੁੱਖ ਮੰਤਰੀ ਦੀ ਗੱਲ ਕਰ ਲਗੇ, ਬੜੇ ਹੋ ਕੇ ਚਲੇ ਗਏ, ਕਈ ਛੇਤੀ ਬਦਲਨੇ ਪਏ, ਸ਼ਾਇਦ ਕੋਈ ਹੱਲ ਹੋ ਜੇ, ਪਰ ਨਹੀਂ ਹੋਇਆ, ਉਹ ਵੀ ਹੋਰ ਹੀ ਪੁੱਠੇ ਰਾਹਾਂ ਤੇ ਪੈ ਗਏ। ਪਰ ਫਿਰ ਕੰਬਲੀ ਲਾਹਤੀ ਗੁਰੂ ਦੇ ਪੰਥ ਨੇ, ਖਾਲਸਾ ਪੰਥ ਨੇ। ਸੋ ਆਓ ਅੱਜ ਫਿਰ ਇੱਕ ਵਾਰ ਪੰਥ ਨੇ ਸਰਕਾਰ ਨੂੰ ਜਗਾਉਣ ਵਾਸਤੇ ਬੋਲਿਆ ਕੰਨਾਂ ਨੂੰ, ਕਿਉਂਕਿ ਕੁਝ ਘੰਟਿਆਂ ਦੇ ਅਲਟੀਮੇਟਮ ਸੀ। ਜਿਵੇਂ ਕੈਪਟਨ ਨੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਨਸ਼ੇ ਦੀ ਗੱਲ ਕੁਝ ਹਫ਼ਤਿਆਂ ਦੀ ਕੀਤੀ ਸੀ, ਇਸ ਸਰਕਾਰ ਨੇ ਵੀ, ਤੇ ਖਾਸ ਕਰਕੇ ਯਾਦ ਰੱਖਣਾ ਪਊਗਾ ਇਸ ਇਲਾਕੇ ਦੇ ਐਮਐਲਏ ਕੁਲਤਾਰ ਸਿੰਘ ਸੰਧਵਾਂ, ਸਾਰੇ ਗੁਰਸਿੱਖਾਂ ਨੂੰ ਪਤਾ ਕਿ ਗੁਰੂ ਦੀ ਹਜ਼ੂਰੀ ਦੇ ਵਿੱਚ ਕੁਲਤਾਰ ਸਿੰਘ ਸੰਧਵਾਂ ਇੱਥੇ ਕਹਿ ਕੇ ਗਏ ਸਨ ਕਿ ਜੇ ਇਨਸਾਫ ਸਾਡੀ ਸਰਕਾਰ ਨੇ ਨਾ ਦਿੱਤਾ, ਵੋਟਾਂ ਪੈਣ ਤੋਂ ਪਹਿਲਾਂ ਵੀ ਕਿਹਾ ਸੀ ਉਹਨਾਂ ਨੇ ਹਜ਼ੂਰੀ 'ਚ, ਵੋਟਾਂ ਪੈਣ ਤੋਂ ਬਾਅਦ ਸਰਕਾਰ ਬਣਨ ਤੋਂ ਬਾਅਦ ਵੀ ਕਿਹਾ ਸੀ ਕਿ ਮੈਂ ਰਾਜਨੀਤੀ ਛੱਡ ਦਵਾਂਗਾ। ਇਹ ਗੱਲ ਖਾਲਸਾ ਯਾਦ ਰੱਖਿਆ ਜੇ, ਪਰਖ ਕੇ ਵੇਖਾਂਗੇ ਆਪਾਂ ਇਹਨਾਂ ਨੂੰ, ਜਿਨ੍ਹਾਂ ਨੇ 5 ਕਕਾਰੀ ਬਾਣਾ ਵੀ ਪਾਇਆ ਹੋਇਆ, ਗੁਰਦਿੱਤ ਸਿੰਘ ਸੇਖੋਂ, ਇਹਨਾਂ ਨੇ ਤਾਂ ਸਾਰੇ ਹਾਲਾਤ ਵੇਖੇ ਆ। ਕੁਲਤਾਰ ਸਿੰਘ ਸੰਧਵਾਂ, ਦੋਵਾਂ ਸਰਕਾਰਾਂ ਦਾ ਜਦੋਂ ਕਾਂਡ ਹੋ ਗਿਆ ਸੀ, ਉਸ ਟਾਈਮ ਤੇ ਬਾਦਲ ਦੀ ਸਰਕਾਰ, ਉਸ ਤੋਂ ਬਾਅਦ ਕੈਪਟਨ ਦੀ ਸਰਕਾਰ, ਕੀ ਕੁਛ ਉਹਨਾਂ ਨੇ ਇਸ ਮਸਲੇ ਤੇ ਸਿੱਖਾਂ ਨਾਲ ਕੀਤਾ, ਕਿਵੇਂ ਗੁੰਮਰਾਹ ਕੀਤਾ, ਕਿਵੇਂ ਵੋਟਾਂ ਲਈਆਂ, ਸਾਰਾ ਪਤਾ ਉਸ ਨੂੰ। ਅਸੀਂ ਸੋਚਿਆ ਸੀ ਸ਼ਾਇਦ ਸਪੀਕਰ ਬਣਾ ਕੇ ਉਹਨੂੰ ਫਸਾਤਾ ਸਰਕਾਰ ਨੇ, ਜੇ ਕਿਤੇ ਹੋਰ ਮੰਤਰੀ ਬਣਾਉਂਦੇ ਤੇ ਇਹਨੇ ਧਰਨੇ ਵਗੈਰਾ ਲਾਉਣੇ ਸੀ ਇਸ ਮਸਲੇ ਦੇ, ਪਰ ਉੱਥੇ ਵੀ ਉਹਦੇ ਅੱਗੇ ਕੁੰਵਰ ਵਿਜੇ ਪ੍ਰਤਾਪ ਸਿੰਘ ਦਾ ਸਮਾਂ ਆ ਗਿਆ, ਜਦੋਂ ਉਸਨੇ ਕੋਈ 10 ਮਿੰਟ ਅਜਲਾਸ ਨੂੰ ਬੇਅਬਦੀ ਦੇ ਮਸਲੇ ਤੇ ਚਲਾਉਣ ਦੀ ਗੱਲ ਕੀਤੀ, ਪਰ ਨਹੀਂ ਸਮਾਂ ਦੇ ਸਕਿਆ। ਮੰਨ ਜਾਓਗੇ ਸੱਚ ਤੇ ਚੰਗੇ ਰਹੋਗੇ। ਇਹ ਜਿਹੜੀਆਂ ਕੁਰਸੀਆਂ ਤੇ ਜਿਹੜੇ ਆਕਾ ਨੂੰ ਮੰਨਦੇ ਹੋ, ਇਹ ਧਰਤੀ ਤੇ ਹੀ ਰਹਿ ਜਾਣੇ ਆ, ਇੱਥੇ ਵੀ ਸਾਥ ਨਹੀਂ ਨਿਭਾਉਣਾ। ਉਸ ਵਾਹਿਗੁਰੂ ਦੀ ਜਿਸ ਦੀ ਧੁਰ ਕੀ ਬਾਣੀ, ਖਸਮ ਕੀ ਬਾਣੀ, ਸੱਚ ਦੀ ਬਾਣੀ, ਮਰਦਾਨਿਆਂ ਰਬਾਬ ਛੇੜ ਬਾਣੀ ਆਈ ਆ, ਉਸ ਬਾਣੀ ਦਾ ਨਰਾਦਰ ਕੀਤਾ ਜ਼ਾਲਮਾਂ ਨੇ। ਦੁੱਖ ਦੀ ਗੱਲ ਆ ਕਿ ਸ਼ਾਇਦ ਉਹਨਾਂ ਵਿੱਚੋਂ ਬਾਹਲੇ ਸਿੱਖਾਂ ਦੇ ਘਰੇ ਪੈਦਾ ਹੋਏ ਜਿਹੜੇ ਉਸ ਝੂਠੇ ਸੌਦੇ ਵਾਲੇ ਦੇ ਜਾਲ ਵਿੱਚ ਫਸੇ। ਜਿਹੜਾ ਬੰਦਾ ਗੱਦੀ ਤੇ ਹੀ ਕਿਵੇਂ ਆਪਣੇ ਪਹਿਲਾਂ ਵਾਲੇ ਆਗੂ ਨੂੰ, ਗੁਰੂ ਨੂੰ ਕਤਲ ਕਰਕੇ ਜਾਂ ਪਿਸਤੌਲ ਦੀ ਨੋਕ ਤੇ ਡਰਾ ਕੇ ਗੱਦੀ ਤੇ ਬੈਠਾ, ਫਿਰ ਉਹਦਾ ਤਾਂ ਉਦੋਂ ਹੀ ਹੱਥ ਖੁੱਲ ਗਿਆ ਸੀ ਕਿ ਕਿਵੇਂ ਕਤਲ ਕਰਕੇ ਨੱਪਣੇ ਆ, ਪਰ ਸਰਕਾਰਾਂ ਨੂੰ ਨਹੀਂ ਦੀਦਾ। ਸੋ ਉਹਦੇ ਝੂਠੇ ਸੌਦੇ ਵਾਲੇ ਦੇ ਚੇਲਿਆਂ ਨੇ ਸਿੱਖਾਂ ਦੇ ਘਰੇ ਪੈਦਾ ਹੋਇਆ ਦਾ ਕਿਵੇਂ ਦਿਮਾਗ ਖਰਾਬ ਕੀਤਾ। ਹੁਣ ਤੱਕ ਸਾਨੂੰ ਇਹ ਲਾਮਾ ਦਿੰਦੇ ਸੀ, ਜੇ ਕਿਤੇ ਇਹਨਾਂ ਦੀ ਕੂੜ ਚਰਚਾ ਰੋਕਣ ਦੀ ਗੱਲ ਚੱਲਦੀ ਸੀ ਕਿ ਸਿੱਖ ਨਜਾਇਜ਼ ਰੌਲਾ ਪਾਉਂਦੇ ਆ, ਅਸੀਂ ਨਹੀਂ ਬੇਅਬਦੀ ਕੀਤੀ। ਹੁਣ ਸਰਕਾਰਾਂ ਜਿਹੜੀਆਂ ਸਿੱਖਾਂ ਨੂੰ ਜਿੰਨਾ ਕੁ ਚਾਹੀਦਾ ਉਹਨਾਂ ਕੀ ਇਨਸਾਫ ਦਿੰਦੇ ਆ, ਸਾਰਾ ਨਹੀਂ ਦਿੰਦੇ, ਨਾ ਦੇਣਗੇ। ਉਹਨਾਂ ਨੇ ਸਾਬਤ ਕਰ ਦਿੱਤਾ ਦੋਸ਼ੀ ਇਹਨਾਂ ਨੂੰ। ਮੱਲਕੇ ਦਾ ਆਪਣੇ ਉਦਾਹਰਨ ਸਾਹਮਣੇ ਆ। ਫੌਜੀ ਸਾਹਿਬ ਗੁਰਸੇਵਕ ਸਿੰਘ ਫੌਜੀ ਨੇ ਕਿਵੇਂ ਆਪਣਾ ਸਟੈਂਡ ਨਾ ਛੱਡਿਆ, ਤਲੀ ਤੇ ਰੱਖ ਕੇ ਪਿੰਡ ਦੇ ਵਿੱਚ ਵੀਰਿਓ
ਐਦਾਂ ਦਾ ਵੈਰ ਲੈਣਾ ਬੜਾ ਔਖਾ, ਪਰ ਇਹ ਗੁਰੂ ਦੇ ਪੁੱਤਾਂ ਦੇ ਹਿੱਸੇ ਹੀ ਆਇਆ, ਕਿਉਂਕਿ ਗੁਰ ਮੇਰਾ ਸੰਗ ਸਦਾ ਹੈ ਨਾਲੇ। ਗੁਰੂ ਵਾਲੇ ਪਾਸੇ ਖੜਨਾ ਪੈਂਦਾ। ਇਹ ਦੁਨਿਆਵੀ ਦੁਨੀਆਦਾਰੀ ਦੀਨ ਗਵਾਇਆ ਦੁਨੀ ਸਿਓ, ਦੁਨੀ ਨਾ ਚਾਲੀ ਸਾਥ, ਇਧਰਲੇ ਪਾਸੇ ਨਹੀਂ ਹੋਇਆ ਜਾਂਦਾ। ਅਸੀਂ ਬਹੁਤ ਆ ਜਿਹੜੇ ਪਿੰਡਾਂ ਦੇ ਵਿੱਚ ਭਾਈਚਾਰਕ ਵੀ ਰੱਖਣਾ, ਪਰ ਜਿਹੜੇ ਲੋਕਾਂ ਨੇ ਇੱਥੋਂ ਤੱਕ ਕਰਤਾ ਕਿ ਹੁਣ ਤੱਕ ਸਾਡੇ ਪਹਿਲਾਂ ਕਿਵੇਂ ਕਮਲਜੀਤ ਸਨਾਮ ਤੋਂ ਸ਼ੁਰੂ ਹੋਇਆ, ਕਿਵੇਂ ਸ਼ਹੀਦ ਕੀਤੇ ਸਿੰਘ ਸਾਡੇ 4, ਹਰਮੰਦਰ ਸਿੰਘ ਡੱਬ ਵਾਲੀ, ਕਿੰਨਾ ਕੁਝ ਕੀਤਾ ਸਾਡੇ ਨਾਲ। ਫਿਰ ਉਦੋਂ ਬਾਅਦ ਬੇਅਬਦੀ ਕਰਕੇ ਇੱਥੇ ਗੋਲੀ ਕਾਂਡ ਵਾਪਰ ਗਿਆ, ਤੇ ਹੁਣ ਸਿੱਖਾਂ ਨੂੰ ਪੂਰਾ ਦਰਦ ਲੈ ਕੇ ਆਪਦੇ ਹਿਰਦੇ ਦੇ ਵਿੱਚ ਦੁਬਾਰਾ ਆਵਾਜ਼ ਚੱਕੀ ਆ। ਇਸ ਸਰਕਾਰ ਨੂੰ ਵੀ 4-5 ਮਹੀਨੇ ਹੋ ਗਏ ਚੱਲਦੀ ਨੂੰ, ਜਦੋਂ ਦਿਸਿਆ ਵੀ ਟਾਲ ਮਟੋਲ ਕਰਨ ਲੱਗੇ ਆ। ਸੋ ਉਸ ਦੇ ਵਾਸਤੇ ਸਰਕਾਰ ਸਮਝ ਲਵੇ ਕਿ ਸਿੱਖ ਕਦੇ ਪਹਿਲ ਕਰਦੇ ਨਹੀਂ, ਪਰ ਇਨਸਾਫ ਦੀ ਜਿਹੜੀ ਗੱਲ ਆ ਸਾਡੇ ਨਾਲ ਸ਼ਰੇਆਮ ਧੱਕਾ ਹੋਇਆ, ਉਸ ਨੂੰ ਜਰਨਾ ਵੀ ਨਹੀਂ। ਸੋ ਆਓ ਅੱਜ ਪੰਥ ਦੀਆਂ ਮਹਾਨ ਜਥੇਬੰਦੀਆਂ, ਸਾਰੇ ਵੀਰ ਹੱਥ ਜੋੜ ਕੇ ਬੇਨਤੀ ਆ, ਸਾਰੇ ਕੁਰਬਾਨੀ ਵਾਲੇ ਹੋ, ਸਾਰੇ ਪੰਥਕ ਦਰਦ ਦਿਲ ਦੇ ਵਿੱਚ ਰੱਖਦੇ ਹੋ, ਸਾਰਿਆਂ ਨੇ ਇਸ ਸੰਘਰਸ਼ ਦੇ ਵਿੱਚ ਯੋਗਦਾਨ ਪਾਇਆ, ਗੋਲੀਆਂ ਖਾਧੀਆਂ, ਡਾਂਗਾਂ ਖਾਧੀਆਂ। ਬਸ ਜਿਹੜੇ ਮਾੜੇ ਮੋੜ ਆਪਣੇ ਆਪਸ ਵਿੱਚ ਵਖਰੇਵੇਂ ਆ, ਕਿਰਪਾ ਕਰਕੇ ਉਹ ਦੂਰ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਹੋਏ 71 ਮਿਲੋ ਮੇਰੇ ਭਾਈ, ਉਹ ਗੁਰੂ ਨੇ ਮੌਕਾ ਦਿੱਤਾ। ਆਪਾਂ ਉਸ ਸਾਡੇ ਸਾਰੇ ਆਗੂਆਂ ਤੋਂ ਲੈਂਦੇ ਰਹਿਣ। ਆਓ ਝੂਠੇ ਸੌਦੇ ਵਾਲੇ ਉਹਨਾਂ ਦੋਸ਼ੀਆਂ ਨੂੰ ਕਿਵੇਂ ਥਾਂ ਤੇ ਜਾ ਕੇ ਉਹਨਾਂ ਨੇ ਪ੍ਰੋਗਰਾਮ ਰੱਖਤੇ ਉਹਨਾਂ ਨੂੰ ਸਨਮਾਨਿਤ ਕਰਨ ਦੇ। ਗੁਰੂ ਸਾਹਿਬ ਦੀ ਬੇਅਦਬੀ ਕੀਤੀ, ਪਹਿਲਾਂ ਤਾਂ ਇਹ ਮੰਨਦੇ ਨਹੀਂ ਸੀ, ਪਰ ਜਦੋਂ ਹੁਣ ਅਦਾਲਤ ਨੇ ਸਜ਼ਾ ਦੇਤੀ, ਬਾਹਰ ਦੀ ਬਾਹਰ ਜ਼ਮਾਨਤ ਹੋ ਗਈ, ਉਹ ਤਾਂ ਸਾਡੇ ਨਾਲ ਹੁੰਦਾ ਆਇਆ ਸਿੱਖਾਂ ਨਾਲ, ਕਿਉਂਕਿ ਸਿੱਖ ਹੀ ਬੇਕਸੂਰ ਜੇਲ੍ਹਾਂ ਵਿੱਚ ਰਹਿ ਸਕਦੇ ਆ 25 ਸਾਲ ਤੋਂ ਲੈ ਕੇ 27 ਸਾਲ 30 ਸਾਲ ਜੇਲ੍ਹਾਂ ਵਿੱਚ। ਪਰ ਇਹ ਜਿਹੜੇ ਸਾਡੇ ਸਿੱਖਾਂ ਦੇ ਕਾਤਲ ਆ, ਦੋਸ਼ੀ ਆ ਗੁਰੂ ਘਰ ਦੇ, ਉਹਨਾਂ ਨੂੰ ਜ਼ਮਾਨਤਾਂ ਬਾਹਰ ਦੀ ਬਾਹਰ ਮਿਲ ਜਾਂਦੀਆਂ। ਆਓ ਇਹ ਸਨਮਾਨਿਤ ਕਰਦੇ ਆ। ਸਿੱਖ ਤਾਂ ਸੰਗਤਾਂ ਰੋਕਣ ਦੀ ਗੱਲ ਕਰਦੇ ਸੀ, ਇਹ ਸਰਕਾਰ ਨੂੰ ਵੀ ਸਮਝ ਲੈਣਾ ਚਾਹੀਦਾ, ਤੇ ਇਹ ਸਨਮਾਨਿਤ ਦਾ ਉਹਨਾਂ ਨੂੰ ਪ੍ਰੋਗਰਾਮ ਬਣਾਈ ਜਾਂਦੇ ਆ। ਆਓ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਕੇ ਤੁਸੀਂ ਲੁਕ ਨਹੀਂ ਸਕਦੇ, ਉਸ ਕਾਲ ਪੁਰਖ ਦੀ ਦਰਗਾਹ 'ਚ ਨਹੀਂ ਲੁਕ ਸਕਦੇ। ਉਹ ਵਾਹਿਗੁਰੂ ਜਾਣਦਾ, ਇੱਥੇ ਵੀ ਸਿੱਖ ਪੰਥ ਨੂੰ ਤੁਹਾਨੂੰ ਪਛਾਣ ਗਿਆ। ਆਪਣੇ ਆਪ ਇਹ ਕਰਤੂਤਾਂ ਜਿਹੜੀਆਂ ਘੜੀਆਂ ਕਰਦੇ ਹੋ ਛੱਡ ਦਿਓ, ਪੰਥ ਦੇ ਜ਼ਖਮਾਂ ਨੂੰ ਨਾ ਛੇੜੋ। ਛਲਣੀ ਹੋਏ ਹਿਰਦੇ ਅੱਜ ਦਾ ਦਿਨ ਜਿਹੜਾ ਗਵਾਹੀ ਭਰਦਾ ਕਿ ਸਿੱਖ ਵਾਅਦਾ ਕਿਸੇ ਤੇ ਕਰਦਾ ਨਹੀਂ ਤੇ ਕੀਤਾ ਹੋਇਆ ਵਾਅਦਾ ਜਰਦਾ ਨਹੀਂ। ਉਹ 47 ਤੋਂ ਲੈ ਕੇ ਸਾਰਾ ਇਤਿਹਾਸ ਪੜ੍ਹ ਲਓ, ਸਾਡੇ ਨਾਲ ਤੁਸੀਂ ਵੀ ਢਿੱਲ ਨਹੀਂ ਗੁਜ਼ਾਰੀ। ਤੇ ਇੱਥੇ ਮੱਸਾ ਰੰਗੜ ਹੋਵੇ, ਇੰਦਰਾ ਹੋਵੇ ਤੇ ਜਰਨਲ ਡੈਰ ਹੋਵੇ, ਕਿਵੇਂ ਸਰਦਾਰ ਉਦਮ ਸਿੰਘ ਸਨਾਮ ਨੇ 21 ਸਾਲ ਦਿਲ ਦੇ ਵਿੱਚ ਦਰਦ ਰੱਖਿਆ ਤੇ ਜਾ ਕੇ ਕਿਵੇਂ ਲੰਡਨ ਦੇ ਵਿੱਚ ਵੰਗਾਰ ਕੇ ਮਾਰਿਆ ਸੀ। ਇਹ ਸਾਡਾ ਸ਼ਹੀਦ ਸਪੂਤ ਕਰਤਾਰ ਸਿੰਘ ਸਰਾਭੇ ਵਰਗੇ, ਚਲੋ ਕੁਝ ਨਾਵਾਂ ਤੇ ਕੰਟਰੋਵਰਸੀ ਆ, ਗੁਰੂ ਸਾਹਿਬ ਸਮਤ ਬਖਸ਼ਣ ਸਾਰਿਆਂ ਨੂੰ। ਪਰ ਆਓ ਅਸੀਂ ਭੁੱਲਣਾ ਨਹੀਂ, ਇਹ ਸਰਕਾਰਾਂ ਭੁੱਲ ਜਾਣ। ਇਹ ਸਾਨੂੰ 84 ਭੁੱਲਣ ਨੂੰ ਵੀ ਕਹਿੰਦੇ, ਹੁਣ ਤੱਕ ਭੁੱਲ ਜੋ, ਨਹੀਂ ਭੁੱਲੀ ਜਾਣੀ 84। ਸਾਡੇ ਜੰਮਦੇ ਬੱਚਿਆਂ ਦੇ ਕੰਨਾਂ ਵਿੱਚ ਆਵਾਜ਼ ਪੈਂਦੀ ਆ ਕਿ ਦਰਬਾਰ ਸਾਹਿਬ ਤੇ ਟੈਂਕਾਂ ਤੇ ਤੋਪ ਚਾੜੇ ਗਏ ਸੀ, ਸਾਡੇ ਦੁੱਧ ਚੁੰਗਦੇ ਬੱਚੇ ਉੱਥੇ ਮਾਰੇ ਗਏ ਸੀ। ਤੇ ਫਿਰ ਤੁਸੀਂ ਆ ਕੋਟਕਪੂਰਾ ਤਾਂ ਹੁਣ ਦੀਆਂ ਸਰਕਾਰਾਂ ਨੇ ਸਾਰੇ ਹੀ ਬਰਾਬਰ ਦੇ ਦੋਸ਼ੀ ਆ। ਪੰਜਾਬ ਦੀ ਧਰਤੀ ਤੇ ਜਿੰਨੇ ਰਾਜਨੀਤਿਕ ਜੰਮੇ ਆ, ਮੈਂ ਇੱਕ ਦਿਨ ਸੁਣ ਰਿਹਾ ਕਿਸੇ ਵੀਰ ਦਾ, ਕਹਿੰਦਾ ਵੀ ਇਹਨਾਂ ਦੀ ਮਾਂ ਮਰ ਜੇ ਇੱਕ ਵੀ ਹੱਥ ਖੜਾ ਕਰਕੇ ਨਹੀਂ ਕਹਿ ਸਕਦਾ। 13 MP ਹੁੰਦੇ ਆ, 117 MLA ਹੁੰਦੇ ਆ, ਸਾਰੀਆਂ ਪਾਰਟੀਆਂ ਦੇ ਬਣਾ ਕੇ ਕਿੰਨੇ ਕਿ ਮੈਂ ਦਰਦ ਰੱਖਦਾ ਗੁਰੂ ਪ੍ਰਤੀ, ਮੈਂ ਅਹੁਦਾ ਵੀ ਛੱਡ ਦਿੱਤਾ ਤੇ ਮੈਂ ਪੰਥ ਦੇ ਨਾਲ ਉੱਤੋਂ ਤੋਂ ਬਹੁਤ ਨਾਲ ਆ ਖਾਲਸਾ ਜੀ ਆਪਣੇ। ਤੇ ਵਿੱਚੋਂ ਕਮਲਜੀਤ ਬਰਾੜ ਕੇ ਵੀਰ ਬੈਠੇ ਆ, ਹੈਗੇ ਆ ਜਿਨ੍ਹਾਂ ਦੇ ਦਿਲ ਵਿੱਚ ਦਰਦ ਆ। ਉਹਦੇ ਉੱਥੇ ਵੀ ਅਸੀਂ ਜਦੋਂ ਜਿੱਥੇ ਜੰਗਲ ਦਾ ਰੌਲਾ ਸੀ, ਉੱਥੇ ਵੀਰ ਜੀ ਨੂੰ ਮੈਂ ਕਿਹਾ ਇੱਧਰ ਨੂੰ ਤੁਰੇ ਜਾਣਾ, ਇੱਧਰ ਤੁਹਾਡਾ ਉਹ ਇੰਦਰਾ ਦਾ ਪੁੱਤ ਬੈਠਾ, ਕਹਿੰਦੇ ਬੈਠਾ ਹੋਊਗਾ ਇੰਦਰਾ ਦਾ ਪੁੱਤ, ਮੈਂ ਤਾਂ ਕਲਗੀਆਂ ਵਾਲੇ ਦਾ ਪੁੱਤ ਆ। ਸੋ ਇੱਥੇ ਕਲਗੀਆਂ ਵਾਲੇ ਦੇ ਪੁੱਤ ਜਿਹੜੇ ਉਹ ਵੰਗਾਰਦੇ ਰਹਿੰਦੇ ਸਦਾ। ਆਓ ਇੱਕ ਕਿਰਤਾ ਇਹਨਾਂ ਜ਼ਾਲਮਾਂ ਨੂੰ ਕਿ ਗੁਰੂ ਗ੍ਰੰਥ ਸਾਹਿਬ ਦੀ ਕਰਕੇ ਬੇਅਦਬੀ ਜਸ਼ਨ ਮਨਾਇਓ ਨਾ, ਤੁਹਾਨੂੰ ਪੰਥ ਨੇ ਲੱਭ ਤਾਂ ਲੈਣਾ ਹੀ ਸੀ। 21 ਸਾਲ ਨੂੰ ਯਾਦ ਰੱਖਿਆ ਜੇ, ਹੁਣ ਤੁਸੀਂ ਸਾਹਮਣੇ ਆ ਗਏ ਹੋ। ਸਰਕਾਰਾਂ ਦੀ ਚੰਗੀ ਗੱਲ ਆ ਕਿ ਪੰਥ ਨੂੰ ਮੁੜ ਕੇ ਕਹਿੰਦੇ ਕਾਨੂੰਨ ਹੱਥ ਚ ਲੈਂਦੇ ਆ, ਉਹ ਨਹੀਂ। ਗੁਰੂ ਨਾਨਕ ਪਾਤਸ਼ਾਹ ਨੇ ਜਿਹੜਾ ਕਾਨੂੰਨ ਬਣਾਇਆ, ਸਿੱਖ ਉਹਦੇ ਵਿੱਚ ਚੱਲਦਾ।
ਜੇ ਨਹੀਂ ਇਨਸਾਫ ਦਿੰਦੇ ਪੰਜਵੇਂ ਰੂਪ ਤੱਕ ਸ਼ਾਂਤੀ ਵੀ ਰਹੀ ਆ। ਛੇਵੇਂ ਪਾਤਸ਼ਾਹ ਨੇ ਫਿਰ ਜਾ ਕੇ 2 ਕਪਾਣਾ ਪੈਣੀਆਂ, ਫਿਰ ਤੁਹਾਨੂੰ ਦੱਸਦਾ ਅਕਲ ਫਿਰ ਨਹੀਂ ਤੁਹਾਨੂੰ ਆਈ। 9ਵੇਂ ਪਾਤਸ਼ਾਹ ਨੂੰ ਫਿਰ ਤੁਸੀਂ ਜ਼ੁਲਮ ਕਰਕੇ ਸ਼ਹੀਦ ਕਰ ਦਿੱਤਾ। ਫਿਰ 10ਵੇਂ ਪਾਤਸ਼ਾਹ ਨੇ ਜਿੱਥੇ ਖਾਲਸਾ ਫੌਜ ਤਿਆਰ ਕੀਤੀ, ਉੱਥੇ ਆਉਣ ਵਾਲੀ ਵਾਗਡੋਰ ਪੰਜਾਂ ਨੂੰ ਫੜਾ ਕੇ 5 ਤਖਤ ਤੇ ਜਥੇਦਾਰ ਬਣਾ ਕੇ ਜਿਹੜੇ 5 ਥੰਬ ਹੋਣਗੇ, 4 ਥੰਬ ਸਾਹਿਬਜ਼ਾਦਿਆਂ ਦੇ ਪੰਥ ਖੜਾ ਕੀਤਾ, ਜਿਨ੍ਹਾਂ ਤੇ ਜਦੋਂ ਵੀ ਅਕਾਲ ਤਖਤ ਸਾਹਿਬ ਨੂੰ ਜਾਂ ਪੰਥ ਨੂੰ ਢਾਉਣ ਦੀ ਕੋਸ਼ਿਸ਼ ਕਰੇਗਾ ਉਦੋਂ ਸਤਵੰਤ ਬਿਆੰਤੇ ਸੁੱਖੇ ਜਿੰਦੇ ਵਰਗੇ ਪੈਦਾ ਹੁੰਦੇ ਰਹਿਣਗੇ। 20ਵੀਂ ਸਦੀ ਦੇ ਮਹਾਨ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਨੇ ਦੱਸੋ ਜਿਨ੍ਹਾਂ ਤੇ ਕੋਈ ਵੀ ਕੇਸ ਦਰਜ ਨਹੀਂ, ਸਭ ਨੂੰ ਪਤਾ ਹੁਣ ਥੋੜੀ ਥੋੜੀ ਜ਼ਬਾਨ ਖੋਲਣ ਲੱਗੇ ਸਰਕਾਰੀ ਬੰਦੇ ਵੀ ਕਿ ਉਹਨਾਂ ਤੇ ਕੋਈ ਕੇਸ ਨਹੀਂ ਸੀ, ਕਿਉਂਕਿ ਹੁਣ ਲੋਕੀ ਝੱਗੇ ਪਾੜਦੇ ਇਹਨਾਂ ਦੇ ਪਿੰਡਾਂ ਦੇ ਵਿੱਚ। ਜਿਹੜਾ ਹੁਣ ਤੱਕ ਕਹਿੰਦੇ ਸੀ ਕਿ ਇਹਨਾਂ ਨੇ ਉੱਥੇ ਮੋਰਚਾਬੰਦੀ ਕੀਤੀ, ਉੱਥੇ ਹਥਿਆਰ ਰੱਖੇ, ਇੱਕ ਇਹਨਾਂ ਦਾ ਉੱਲੂ ਚਰਖੇ ਜੇ ਕਈ ਕਹਿੰਦੇ ਹਥਿਆਰ ਲੈ ਕੇ ਗਏ ਸੀ। ਇੱਕ ਇੰਟਰਵਿਊ ਦਿੱਤੀ ਬਿਆੰਤੇ ਬੁੱਚੜ ਦੇ ਪੋਤਰੇ ਨੇ, ਓਏ ਅੱਗੋਂ ਪੱਤਰਕਾਰ ਵੀ ਉਹ ਜਿਹਾ ਸੀ ਭਾਪਾ ਸਿਓ, ਤੂੰ ਦੱਸਦਾ ਦੇ ਵੀ 6ਵੇਂ ਪਾਤਸ਼ਾਹ ਨੇ ਸਿਧਾਂਤ ਲਾਗੂ ਕੀਤਾ। ਉਹ ਸੰਤ ਬਾਬਾ ਜਰਨੈਲ ਸਿੰਘ ਨੂੰ ਜਦੋਂ ਜਥੇਦਾਰ ਨੇ ਸਰਕਾਰੀ ਦਬਾਅ ਵਿੱਚ ਰੋਕਤਾ ਸੀ ਕਿ ਹਥਿਆਰ ਲੈ ਕੇ ਹਰਿਮੰਦਰ ਸਾਹਿਬ ਵਿੱਚ ਨਹੀਂ ਆਉਣਾ, ਬਾਬੇ ਨੇ ਕੀ ਫੈਸਲਾ ਲਿਆ ਸੀ? ਬਾਬਾ ਗੁਰੂ ਰਾਮਦਾਸ ਦੀ ਦਰਬਾਰ ਸਾਹਿਬ ਦੀ ਸਦਲਤ ਤੇ ਮੱਥਾ ਟੇਕ ਕੇ ਨਮਸਕਾਰ ਕਰਕੇ ਮੁੜ ਜਾਂਦਾ ਸੀ ਕਿ ਜਦੋਂ ਮੇਰਾ ਗੁਰੂ ਰਾਮਦਾਸ ਇਹਨਾਂ ਨੂੰ ਸਮੱਤ ਬਖਸ਼ੂਗਾ ਉਦੋਂ ਮੈਂ ਜਿਹੜਾ ਮੇਰੇ 6ਵੇਂ ਪਾਤਸ਼ਾਹ ਦਾ ਹੁਕਮ ਸ਼ਸਤਰਧਾਰੀ ਬਿਨਾ ਸ਼ਸਤਰ ਦੇਉ ਨਾ ਦਦਾਰੇ, ਉਹ ਹੁਕਮ ਤੇ ਪਹਿਰਾ ਦੇ ਕੇ ਮੈਂ ਦਰਸ਼ਨ ਕਰ ਲਵਾਂਗਾ। ਤੇ ਕਾਲ ਤਖਤ ਸਾਹਿਬ ਤੇ ਨਿਤ ਪਹਿਲਾਂ ਸ਼ਸਤਰਾਂ ਦੇ ਦਰਸ਼ਨ ਕਰਾਏ ਜਾਂਦੇ, ਸ਼ਸਤਰਾਂ ਨੂੰ ਗੁਰੂ ਪੀਰ ਕਿਹਾ ਜਾਂਦਾ। ਆਓ ਇਹਨਾਂ ਦੁੱਖੀਆਂ ਨੂੰ ਕਰਕੇ ਗੁਰੂ ਸਾਹਿਬ ਦੀ ਬਿਆਵਦੀ ਜਸ਼ਨ ਮਨਾਇਓ ਨਾ। ਕਿਵਤਾ ਇਹਨਾਂ ਨੂੰ ਹਲੂਣਾ ਦਿੰਦੀ ਹੋਈ ਕਿ ਪੰਥ ਤਾਂ ਤੁਹਾਨੂੰ ਰੋਕੇਗਾ, ਪਰ ਤੁਸੀਂ ਸੰਗਤਾਂ ਤੋਂ ਰੁਕ ਜਾਓ ਨਾ, ਸਾਡੇ ਖੂਨ ਨੂੰ ਬਾਲੇ ਮਾਰਨ ਲਾਓ। ਤੁਸੀਂ ਸਰਕਾਰਾਂ ਦੀਆਂ ਛਤਰੀਆਂ ਥੱਲੇ ਪਲਦੇ ਹੋ ਤੇ ਸਰਕਾਰਾਂ ਸਦਾ ਹੀ ਸਿੱਖਾਂ ਦੇ ਕਾਤਲਾਂ ਨੂੰ ਸੰਭਾਲਦੀਆਂ ਆਈਆਂ ਤੇ ਉਹਨਾਂ ਨੂੰ ਬੜਾਵੇ ਦਿੰਦੀਆਂ ਆਈਆਂ, ਥਾਪੜੇ ਦਿੰਦੀਆਂ ਆਈਆਂ। ਤੇ ਹੁਣ ਤੱਕ ਜਿਹੜੀ ਵੀ ਸਰਕਾਰ ਆਈ ਉਹਦੀਆਂ ਤਾਰਾਂ ਦਿੱਲੀ ਤੇ ਦਿੱਲੀ ਤੋਂ ਗਾਂ ਜਾ ਕੇ ਜੁੜਦੀਆਂ ਮਹਾਰਾਸ਼ਟਰ ਵਗੈਰਾ ਦੇ ਵਿੱਚ, ਯੂਪੀ ਦੇ ਵਿੱਚ, ਉਹ ਸਾਰਾ ਤੁਸੀਂ ਜਾਣਦੇ ਹੋ। ਆਓ ਇਹਨਾਂ ਦੋਸ਼ੀਆਂ ਨੂੰ ਵੰਗਾਰ। ਕਰਨੀ ਦਾ ਫਲ ਭੋਗਣਾ ਪੈਣਾ, ਲੁੱਡੀਆਂ ਪਾਇਓ ਨਾ, ਗੁਰੂ ਗ੍ਰੰਥ ਦੀ ਕਰਕੇ ਬੇਅਦਬੀ ਜਸ਼ਨ ਮਨਾਇਓ ਨਾ। ਕਰਨੀ ਦਾ ਫਲ ਭੋਗਣਾ ਪੈਣਾ, ਲੁੱਡੀਆਂ ਪਾਇਓ ਨਾ, ਗੁਰੂ ਗ੍ਰੰਥ ਦੀ ਕਰਕੇ ਬੇਅਦਬੀ ਜਸ਼ਨ ਮਨਾਇਓ ਨਾ। ਲੋਕ ਕੇ ਕਾਰਾ ਕਰਨ ਵਾਲਿਓ ਜ਼ਾਹਰ ਹੋਵੋਗੇ, ਕਿਤਨੀ ਦੇਰ ਤੱਕ ਜਾ ਕੇ ਕਿਧਰੇ ਮੂੰਹ ਲਗਾਵੋਗੇ। ਫੜੇ ਜਾਵੋਗੇ ਛੇਤੀ ਬਹੁਤਾ, ਚਾਹ ਵਿੱਚ ਆਇਓ ਨਾ, ਗੁਰੂ ਗ੍ਰੰਥ ਦੀ ਕਰਕੇ ਬੇਅਦਬੀ ਜਸ਼ਨ ਮਨਾਇਓ ਨਾ। ਗੁਰੂ ਗ੍ਰੰਥ ਦੇ ਅੰਕ ਜੋ ਤੁਸਾਂ ਜ਼ਖਮੀ ਕੀਤੇ ਸੀ, ਫਿਰਦੇ ਪਾੜ ਗਏ ਸਿੱਖਾਂ ਦੇ ਨਾ ਜਾਣੇ ਸੀਤੇ ਸੀ। ਜ਼ਖਮੀ ਕਰਕੇ ਸ਼ੇਰਾਂ ਨੂੰ ਹੁਣ ਸੌਂ ਕਿਤੇ ਜਾਇਓ ਨਾ। ਲੋਕ ਨਾ ਸਕਦੇ ਹੋ ਗੁਰੂ ਦਾ ਹਿਰਦਾ ਵਿੰਨ ਕੇ ਤੁਸੀਂ ਸੁਖਣ ਚਾਹਿਓ ਨਾ। ਗੁਰੂ ਗ੍ਰੰਥ ਦੀ ਕਰਕੇ ਬੇਅਦਬੀ ਜਸ਼ਨ ਮਨਾਇਓ ਨਾ। ਗੁਰੂ ਗ੍ਰੰਥ ਦੇ ਵਿੱਚ ਤਾਂ ਰੱਬੀ ਗਿਆਨ ਸਮਾਇਆ ਏ, ਖਾਨ ਪਰਮੇਸ਼ਰ ਦਾ ਹੈ ਪੋਥੀ ਗੁਰਾਂ ਬਤਾਇਆ ਏ। ਕਿਰਨਾਂ ਦੀ ਅੱਗ ਬਾਲ ਕੇ ਵੇਲੀ ਪਿੰਡਾਂ ਬਚਾਇਓ ਨਾ। ਗੁਰੂ ਗ੍ਰੰਥ ਦੀ ਕਰਕੇ ਬੇਅਦਬੀ ਜਸ਼ਨ ਮਨਾਇਓ ਨਾ। ਗੁਰੂ ਗ੍ਰੰਥ ਦੀ ਕਰਕੇ ਬੇਅਦਬੀ ਜਸ਼ਨ ਮਨਾਇਓ ਨਾ। ਗੁਰੂ ਗ੍ਰੰਥ ਸਾਹਿਬ ਦੀ ਦੋਸ਼ੀਓ ਤੁਸੀਂ ਜੋ ਬੇਅਦਬੀ ਕੀਤੀ ਆ, ਇਹ ਸਿੱਖ ਕਦੇ ਭੁੱਲਣਗੇ ਨਹੀਂ। ਇਹ ਸਾਰੇ ਸਿੱਖਾਂ ਦੇ ਹਿਰਦੇ ਦੇ ਉੱਤੇ ਉਤਰੇ ਹੋਏ ਆ। ਜਿਹੜੀਆਂ ਰੂਹਾਂ ਬੈਠੀਆਂ ਜਿਨ੍ਹਾਂ ਨੇ ਉਸ ਕੋਟਕਪੂਰੇ ਤੋਂ ਲੈ ਕੇ ਬਰਗਾੜੀ ਮੋਰਚੇ ਤੱਕ 6 ਮਹੀਨੇ ਉੱਥੇ ਵੀ ਜਿਹੜੇ ਸੇਵਾ ਨਿਭਾਈ, ਯੂਪੀ ਤੋਂ ਹਰਿਆਣੇ ਤੋਂ ਕਿੱਥੋਂ ਕਿੱਥੋਂ ਚੱਲ ਕੇ ਉੱਥੇ ਹੀ ਭਾਈ ਹਰਮੰਦਰ ਸਿੰਘ ਡੱਬ ਵਾਲੀ ਜਿਹੜਾ ਇਹਨਾਂ ਝੂਠੇ ਸੌਦੇ ਵਾਲੇ ਦੇ ਚੇਲਿਆਂ ਨਾਲ
ਲੋਹਾ ਲੈਂਦਾ ਸ਼ਹੀਦ ਹੋਇਆ ਸਤਿਕਾਰਯੋਗ ਪਿਤਾ ਜੀ ਸਤਿਕਾਰ ਦੇ ਕੇ ਗਏ ਮਾਨਯੋਗ ਧੰਨ ਇਹਨਾਂ ਦੀ ਕੁਰਬਾਨੀ ਜਿਵੇਂ ਕਮਲਜੀਤ ਸਿੰਘ ਸਨਾਮ ਦੋ ਸਾਹਿਬ ਦੀ ਪਤਨੀ ਸਾਡੇ ਵਿੱਚ ਆਓ ਜਿੱਥੇ ਇਹਨਾਂ ਨੂੰ ਇਨਸਾਫ ਲੈਣਾ ਬੇਅਦਬੀ ਦਾ ਇਸ ਗੋਲੀ ਕਾਂਡ ਦਾ ਉੱਥੇ ਹੀ ਬੰਦੀ ਸਿੰਘਾਂ ਦਾ ਮਸਲਾ ਚੱਲ ਰਿਹਾ। ਸ਼ੁਕਰ ਆ ਕਿਤੇ ਜਿੱਥੇ ਕਿਤੇ ਸਾਡੇ ਧਾਰਮਿਕ ਸਟੇਜਾਂ ਤੇ ਸਾਡੀਆਂ ਪੰਥਕ ਸਟੇਜਾਂ ਤੇ ਸਾਡੇ ਤਖਤਾਂ ਦੀਆਂ ਸਟੇਜਾਂ ਤੇ ਕਿਤੇ ਉਹਨਾਂ ਸਿੰਘਾਂ ਦੀ ਕਵਿਤਾ ਪੜ੍ਹਨ ਦੀ ਆਗਿਆ ਨਹੀਂ ਹੁੰਦੀ ਸੀ। ਅੱਜ ਉਹਨਾਂ ਦੇ ਹੁਕਮ ਦੇ ਨਾਲ ਉਹਨਾਂ ਸੂਰਮਿਆਂ ਦੀਆਂ ਫੋਟੋਆਂ ਪੋਸਟਰ ਬਣ ਕੇ ਲੱਗ ਗਏ ਆ। ਧੰਨ ਜਾਗੇ ਆ ਜਦੋਂ ਜਾਗੇ ਕਹਿੰਦੇ ਉਦੋਂ ਹੀ ਸਵੇਰਾ। ਪਰ ਰਾਜਨੀਤੀ ਨਹੀਂ ਵਿੱਚ ਚੱਲਣੀ। ਹੁਣ ਵਾਲ ਛਲ ਕੱਢ ਕੇ ਸਿੱਧੇ ਹੋਣਾ ਪੈਣਾ। ਹੁਣ ਤਸੀਫਾ ਸਭ ਨੂੰ ਪਤਾ ਕਿ ਕੌਣ ਕਿਹਦਾ ਮੰਗਦਾ। ਆਸੇ-ਪਾਸੇ ਦੀ ਕੋਈ ਚੋਰ ਮੋਰੀ ਨਹੀਂ ਲੱਭਣੀ। ਆਓ ਉਹਨਾਂ ਬੰਦੀ ਸਿੰਘਾਂ ਦੀ ਗੱਲ ਕਰਨੀ। ਆਪਾਂ ਇੱਕ ਦਿਨ ਪਹਿਲਾਂ ਸਰਦਾਰ ਬੁੱਧ ਸਿੰਘ ਵਾਲੇ ਦਾ ਸ਼ਹੀਦੀ ਦਿਹਾੜਾ ਮਨਾ ਕੇ ਹਟੇ ਆ। ਆਓ ਜਿਹੜਾ ਉਦੋਂ ਸੰਘਰਸ਼ ਚੱਲਿਆ ਸੰਤਾਂ ਤੋਂ ਲੈ ਕੇ 78 ਤੋਂ ਲੈ ਕੇ ਕਿਵੇਂ 95 ਤੱਕ ਕੁਝ ਸਿੰਘ ਸ਼ਹੀਦੀਆਂ ਪਾ ਕੇ ਤੇ ਕੁਝ ਜੂਝ ਰਿਹਾ ਤੇ ਕੁਝ ਜੇਲ੍ਹਾਂ ਦੇ ਵਿੱਚ 31 ਸਾਲ ਹੋ ਗਏ। ਆਓ ਇੱਕ ਵਾਰ ਲਾਪਤਾ ਇੱਕ ਸਿੰਘ ਨਵਾਂ ਗਿਆ ਜੇਲ੍ਹ ਵਿੱਚ ਤੇ ਪੰਥ ਦਰਦੀ ਜਿਹੜਾ 25-30 ਸਾਲਾਂ ਤੋਂ ਕਾਲ ਕੋਠੜੀਆਂ 'ਚ ਬੰਦ। ਤੁਹਾਨੂੰ ਪਤਾ ਕਿ ਭਾਈ ਜਗਤਾਰ ਸਿੰਘ ਹਵਾਰਾ ਨੂੰ ਸੂਰਜ ਨਹੀਂ ਵੇਖਣ ਦਿੱਤਾ ਜਾਂਦਾ ਸੀ। ਜਿੱਥੇ ਉਸੇ ਹੀ ਕਾਲ ਕੋਠੜੀ ਵਿੱਚ ਦਵਿੰਦਰਪਾਲ ਸਿੰਘ ਭੁੱਲਰ ਨੂੰ ਰੱਖਿਆ ਗਿਆ ਸੀ। ਜਿਨ੍ਹਾਂ ਨੂੰ ਦਿਨ ਨਹੀਂ ਦਿਸਣ ਦਿੱਤਾ ਜਾਂਦਾ ਉਹਨਾਂ ਨੂੰ ਖਬਰਾਂ ਤੇ ਅਖਬਾਰਾਂ ਨਹੀਂ ਮਿਲਦੀਆਂ। ਆਓ ਉਹ ਸਿੰਘ ਦਾ ਮੇਲ ਹੋਇਆ। ਪਤਾ ਲੱਗਾ ਪੰਜਾਬ ਦੀ ਧਰਤੀ ਉਹ ਸਿੰਘ ਜੇਲ੍ਹ 'ਚ ਆਇਆ। ਉਹ ਸਿੰਘ ਦਿਲ ਦੀ ਹੂਕ ਕੱਢ ਕੇ ਪੰਥ ਦਾ ਕੀ ਹਾਲ ਆ ਜਿਹੜਾ ਸੰਘਰਸ਼ ਵਿੱਢਿਆ ਸੀ ਸੰਤ ਬਾਬਾ ਜਰਨੈਲ ਸਿੰਘ ਨੇ ਉਹਦਾ ਕੀ ਹਾਲ ਆ। ਜਿਹੜੇ ਸਿੰਘ ਜਾਨਾਂ ਵਾਰ ਗਏ ਜਾਂ ਜੇਲ੍ਹਾਂ ਵਿੱਚ ਆ ਉਹਨਾਂ ਦੇ ਪਰਿਵਾਰਾਂ ਦਾ ਕੀ ਹਾਲ ਆ। ਦੁੱਖ ਦੀ ਗੱਲ ਨਾਲ ਹੀ ਪੁੱਛਿਆ ਕਿ ਸਾਡੇ ਪੰਥਕ ਆਗੂਆਂ ਦਾ ਕੀ ਹਾਲ ਆ। ਕਿ ਉਹਨਾਂ ਨੇ ਪੁੱਛਿਆ ਜਿਹੜੇ ਸ਼ਹੀਦ ਹੋ ਗਏ ਜਿਹੜੇ ਜੇਲ੍ਹਾਂ ਵਿੱਚ ਬੈਠੇ। ਅੱਜ ਵੀ ਜਾਗੋ ਕਥਾਵਾਚਕ ਪ੍ਰਚਾਰਕ ਸਾਡੇ ਬਾਬੇ ਜਿਹੜੇ ਕੋਟਕਪੂਰੇ ਚੌਂਕ ਦੇ ਵਿੱਚ ਸੀ ਉਹ ਸਰੀਰ ਆਪਦੇ ਲੈ ਕੇ ਕਿੱਧਰ ਚਲੇ ਗਏ। ਅਸੀਂ ਉਹਨਾਂ ਦੇ ਮਗਰ ਲੱਗਣ ਵਾਲੇ, ਅਸੀਂ ਉਹਨਾਂ ਦੇ ਚਮਚੇ। ਅਸੀਂ ਸੜਕਾਂ ਤੇ ਫਿਰਦੇ ਆਂ, ਅਸੀਂ ਇਨਸਾਫ ਮੰਗ ਰਹੇ ਆਂ। ਕੋਈ ਕਿਸੇ ਕਥਾਵਾਚਕ ਦਾ ਫੈਨ, ਕੋਈ ਕਿਸੇ ਸੰਤ ਦਾ, ਕੋਈ ਕਿਸੇ ਬਾਬੇ ਦਾ। ਉਹ ਬੇਨਤੀ ਹੱਥ ਜੋੜ ਕੇ ਇਹ ਸਰੀਰ ਨਾਲ ਨਹੀਂ ਜਾਣਾ। ਆਜੋ ਸੰਗਤ ਦੀ ਗਵਾਹੀ ਕਰੋ, ਸਰਕਾਰਾਂ ਤੇ ਦਬਾਅ ਪਾਈਏ। ਆਓ ਸਿੰਘ ਦੀ ਪੁਕਾਰ ਕਿਵੇਂ ਸਿੰਘ ਨੂੰ ਹਾਲ ਚਾਲ ਪੁੱਛਦਾ ਨਿੱਕੀ ਜਿਹੀ ਕਿਵਤਾ ਕਹਿ ਕੇ ਆਪ ਤੋਂ ਖਿਮਾ ਮੰਗ ਲੈਣੀ ਆ। ਸੰਤ ਜਰਨੈਲ ਸਿੰਘ ਮੁਖੀ ਟਕਸਾਲ ਦਾ ਚੱਤੇ ਪੈਰ ਬੁੱਚੜਾਂ ਦੀ ਮਾਦ ਰਹੇ ਪਾਲਦਾ। ਜਾਲ ਮਨ ਅੱਗੇ ਹੋ ਕੇ ਮਿਲਦਾ ਹਮੇਸ਼ ਸੀ ਮਨ ਦਾ ਨਾ ਖੌਫ ਇੱਕ ਟੇਕ ਦਸ਼ਮੇਸ਼ ਦੀ। ਸੱਚ ਹੱਕ ਵਾਲੀ ਧਰਮ ਯੁੱਧ ਮੋਰਚਾ ਜਿਹਦੀ ਰਹਿਣਮਾਈ ਹੇਠ ਰਿਆ ਚੱਲਦਾ। ਜੰਗ ਜਿੱਤੀ ਗਈ ਕਿ ਫੇਰ ਪਾਉ ਲੜਨੀ ਦੱਸੀ ਕਰਕੇ ਨਾ ਬੇੜਾ ਇਸ ਗੱਲ ਦਾ। ਜ਼ਾਲਮਾਂ ਦੀ ਜੇਲ੍ਹ ਵਿੱਚ ਬੰਦ ਬੜੇ ਚਿਰਾਂ ਦਾ ਸੱਚੋ ਸੱਚ ਦੱਸ ਮੈਨੂੰ ਹਾਲ ਦੋਹਾਂ ਧਿਰਾਂ ਦਾ। ਬੁਰੇ ਬੁਰੇ ਸਮਾਚਾਰ ਕੰਨਾਂ ਵਿੱਚ ਪੈਣ ਜਦੋਂ ਰੋਂਦੀ ਹੋਈ ਮਾਂ ਭੈਣ ਧੀ ਦੇ ਸੁਣਾ ਵੈਣ ਜਦੋਂ। ਨੀਂਦ ਖੰਭਲਾ ਕੇ ਉੱਡ ਜਾਵੇ ਸੋਹਣਿਆ ਰਾਹ ਸਾਰੀ ਰਾਤ ਅੱਖਾਂ ਮਲਦਾ। ਜੰਗ ਜਿੱਤੀ ਗਈ ਕਿ ਫੇਰ ਪਾਉ ਲੜਨੀ ਦੱਸੀ ਕਰਕੇ ਨਾ ਬੇੜਾ ਇਸ ਗੱਲ ਦਾ। ਚਿੱਟੇ ਦਿਨ ਲਾਭ ਸਿੰਘ ਹੋ ਗਿਆ ਸ਼ਹੀਦ ਸੀ ਮਾਨੋ ਚਾਲ ਸੰਗਾ ਗਏ ਮੌਤ ਨੂੰ ਖਰੀਦ ਸੀ। ਮਗਰ ਹੀ ਜਿੰਦਾ ਸੁਖਾਰੀ ਸਿੰਘ ਤੁਰਿਆ ਬੁੱਧ ਸਿੰਘ ਵਾਲਾ ਦੁਰਜੰਡ ਵੀ ਨਾ ਮੋੜਿਆ। ਸੁਪਨਾ ਹੋਇਆ ਬ੍ਰਹਮ ਅਵਤਾਰ ਸਿਓ ਜਿਹੜਾ ਰਿਹਾ ਸੀ ਪੁਲਿਸ ਨੂੰ ਦਬਲਦਾ। ਜੰਗ ਜਿੱਤੀ ਗਈ ਕਿ ਫੇਰ ਪਾਉ ਲੜਨੀ ਦੱਸੀ ਕਰਕੇ ਨਾ ਬੇੜਾ ਇਸ ਗੱਲ ਦਾ। ਸ਼ਹੀਦ ਹੋਏ ਸਿੰਘਾਂ ਦੇ ਘਰਾਂ ਦਾ ਹਾਲ ਚਾਲ ਕੀ ਮਾਂ ਬਾਪ ਭੈਣ ਭਾਈ ਬੱਚਿਆਂ ਦਾ ਹਾਲ ਕੀ। ਸੁਖੀ ਸਾਂਦੀ ਵਸਦੇ ਕੇ ਕੱਖਾਂ ਵਾਂਗ ਰੋਲ ਗਏ ਕੌਮ ਦੇ ਜੋ ਆਗੂ ਯਾਦ ਕਰ ਦੇ ਕੇ ਭੁੱਲ ਗਏ। ਹੋ ਕੇ ਪਰ ਲੰਮਾ ਯਾਦ ਕਰ ਕਰਕੇ ਪਤਾ ਲੱਗਦਾ ਨੀ ਕਦੋਂ ਦਿਨ ਢਲਦਾ। ਜੰਗ ਜਿੱਤੀ ਗਈ ਕਿ ਫੇਰ ਪਾਉ ਲੜਨੀ ਦੱਸੀ ਕਰਕੇ ਨਬੇੜਾ ਇਸ ਗੱਲ ਦਾ। ਜੇਲ੍ਹਾਂ ਵਿੱਚ ਬੰਦ ਜਿਹੜੇ ਸਿੰਘ ਸਰਦਾਰ ਚੰਨਾ ਉਹਨਾਂ ਦੀ ਵੀ ਦੱਸ ਕਿਤੇ ਲਈ ਕਿਸੇ ਸਾਰ ਚੰਨਾ। ਥੋੜਾ ਜ਼ਿਕਰ ਕਰ ਭੁੱਲਰ ਹਵਾਰੇ ਦਾ ਫਾਂਸੀ ਨੂੰ ਉਡੀਕਦੇ ਬਲਵੰਤ ਸਿਉ ਪਿਆਰੇ ਦਾ। ਮੈਨੂੰ ਕੱਲੀ ਗੱਲ ਦੱਸ ਭੁੱਲੜਾ ਹੈ ਨੀ ਜਿੰਦ ਦਾ ਭਰੋਸਾ ਇੱਕ ਪਲ ਦਾ। ਜੰਗ ਜਿੱਤੀ ਗਈ ਕਿ ਫੇਰ ਪਾਉ ਲੜਨੀ ਮੈਨੂੰ ਕਰਕੇ ਨੀ ਆਉਂਦਾ ਇਸ ਗੱਲ ਦਾ। ਜੰਗ ਜਿੱਤੀ ਗਈ ਕਿ ਫੇਰ ਪਾਉ ਲੜਨੀ ਦੱਸੀ ਕਰਕੇ ਨਿਬੇੜਾ ਇਸ ਗੱਲ ਦਾ। ਸੋ
ਸਮੁੱਚੇ ਖਾਲਸਾ ਪੰਥ ਦਾ, ਸਮੁੱਚੇ ਪੰਥ ਦਰਦੀਆਂ ਦਾ, ਜਿਹੜੇ ਪੰਥ ਦੀ ਆਵਾਜ਼ ਸੁਣਦੇ ਹੋਏ ਅੱਜ ਸਮੇਂ ਤੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਆ। ਯਾਦ ਰੱਖੋ ਦਿਲ ਦੇ ਵਿੱਚ ਇਹ ਬਲਬਲਾ ਕਿ ਪੰਥ ਦੀ ਜੀਤ ਹੋਣੀ ਆ ਜਦੋਂ ਹੋਈ। ਇਕੱਠੇ ਹੋ ਕੇ ਸਾਰੇ ਮਾੜੇ ਮੋਟੇ ਬਲ ਵਿੰਗ ਛੱਡ ਕੇ, ਜੇ ਕਿਸੇ ਨੂੰ ਤਾਨਾ ਮਾਰਿਆ ਮੇਰੇ ਆਪਦੇ ਆ, ਜੇ ਮੇਰੀ ਕੌਮ ਦਾ ਕੋਈ ਪ੍ਰਚਾਰਕ ਆ, ਮੇਰੀ ਕੌਮ ਦਾ ਕੋਈ ਜਥੇਦਾਰ ਆ, ਕੋਈ ਗਿਲਾ ਕਰਨ ਦੀ ਲੋੜ ਨਹੀਂ। ਬਾਕੀ ਜੇ ਕੋਈ ਕਰਨਾ ਕਹਿ ਸਕਦੇ ਆ ਗੁਰੂ ਸਾਹਿਬ ਨੇ ਸੇਵਾ ਲਈ ਆ। ਦਾਸ ਦੇ ਚਾਚਾ ਜੀ ਅਵਤਾਰ ਸਿੰਘ ਬ੍ਰਹਮੇ ਨਾਲ ਦੁਰਗਾ ਸਿੰਘ ਆਰਫ ਕੇ 84 ਦੇ ਵਿੱਚ ਦਰਬਾਰ ਸਾਹਿਬ ਤੇ ਸ਼ਰਾਬੀ ਹਾਲਤ ਵਿੱਚ ਸੰਤ ਬਾਬਾ ਜਰਨੈਲ ਸਿੰਘ ਨੂੰ ਸਾਡੇ ਪਿੰਡਾਂ ਨੂੰ ਮਿਲਿਆ ਸੀ ਰਸਾਲ ਸਿੰਘ ਹਾਰਫ ਕੇ, ਤੇ ਫਿਰ ਜਾ ਕੇ ਤਖਤ ਸਾਹਿਬ ਤੇ ਨਾਲ ਹੀ ਸ਼ਹੀਦੀ ਪਾਈ ਸੀ 6 ਜੂਨ ਨੂੰ। ਇਸ ਕਰਕੇ ਕਿਸੇ ਨਾਲ ਕੋਈ ਵੈਰ ਨਹੀਂ ਤੇ ਕੁਛ ਕੌਮ ਦੀ ਖਾਤਰ ਦਿਲ ਵਿੱਚ ਦਰਦ ਆ। ਸਾਰਿਆਂ ਦੇ ਚਰਨਾਂ ਦੀ ਧੂੜ ਆ, ਸਾਰੇ ਹੀ ਮੇਥੋਂ ਵੱਡੇ ਆ, ਸਾਰੇ ਹੀ ਸੰਘਰਸ਼ ਦੇ ਵਿੱਚ ਵੱਡੀਆਂ ਬਾਟਾਂ। ਬਾਬਾ ਬਖਸ਼ੀਸ਼ ਸਿੰਘ ਵਰਗੇ ਜਿਨ੍ਹਾਂ ਨੇ ਤੁਰੇ ਜਾਂਦੇ ਝੂਠਾ ਸੌਦਾ ਵਾਲੇ ਦੇ ਕਾਬਲੇ ਤੇ ਕਿਵੇਂ ਟਾਇਰ 'ਚ ਬੰਬ ਪਾ ਕੇ ਸਿੱਟਿਆ, ਪਰ ਇਹ ਜ਼ਾਲਮਾਂ ਦੇ ਹਜੇ ਬੜੇ ਕਾਰਨਾਮੇ ਨੰਗੇ ਹੋਣੇ ਸੀ ਤਾਂ ਬਚ ਗਏ। ਐਦਾਂ ਬਚ ਜਾਂਦੇ ਕਿਤੇ ਕਿਤੇ ਪਰਮੇਸ਼ਰ ਨੇ ਸਵਾਸ ਦਿੱਤੇ ਹੁੰਦੇ ਆ। ਬਾਕੀ ਭਾਈ ਦਲਜੀਤ ਸਿੰਘ ਬਿੱਟੂ ਦੇ ਵਿੱਚ ਕਿਤਾਬ ਵਿੱਚ ਬੜਾ ਕੁਝ ਲਿਖਿਆ, ਪੜ੍ਹਦੇ ਸਾਰੇ ਵੀਰ ਲੈ ਕੇ ਆਂਦੀ ਆਪਾਂ ਕਿਤਾਬ ਵੀ ਕਿਸੇ ਨੂੰ ਲੋੜ ਹੋਈ ਤੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਸਮਾਂ ਵੱਧ ਲਾ ਗਿਆ ਹੋਵਾਂ, ਕੋਈ ਅੱਖਰ ਵਾਧਾ ਘਾਟਾ। ਗੁਰੂ ਦਾ ਪੰਥ, ਗੁਰੂ ਸਾਹਿਬ ਕਾਲ ਪੁਰਖ ਬਖਸ਼ਣਯੋਗ ਆ। ਬਖਸ਼ ਦੇਣਾ, ਸੀਸ ਬਖਸ਼ਣੀ ਕਿ ਗੁਰੂ ਪੰਥ ਦੀ ਜਿੱਥੇ ਧਰਨਿਆਂ ਦੇ ਵਿੱਚ ਨਾਲ ਆ ਕੇ ਜੇ ਸਟੇਜ ਤੇ ਬੋਲਣ ਦਾ ਮਹਾਰਾਜ ਨੇ ਮਾਣ ਦਿੱਤਾ, ਆਪਣੇ ਭੈ ਭਾਵਨੀ ਦੇ ਵਿੱਚ ਰਹਿ ਕੇ ਸਿੱਖੀ ਸਦਕ ਭਰੋਸਾ ਬਖਸ਼ ਕੇ ਸੇਵਾ ਲੈਂਦੇ ਰਹਿਣ। ਬੁਲਾਓ ਜੀ ਫਤਿਹ ਭਾਈ ਸੁਖਰਾਜ ਸਿੰਘ ਨਿਆਮੀ ਵਾਲੇ ਦਾ, ਭਾਈ ਗੁਰਜੀਤ ਸਿੰਘ ਦੇ ਸਤਿਕਾਰਯੋਗ ਪਿਤਾ ਦਾ, ਉਹਨਾਂ ਦੀ ਮਾਤਾ ਦਾ ਕੋਟਨ ਕੋਟ ਧੰਨਵਾਦ, ਜਿਹੜੇ ਪੰਥ ਦੀ ਖਾਤਰ ਤੇ ਆਪਣੇ ਪੁੱਤਰਾਂ ਦੀ ਇਨਸਾਫ ਲੈਣ ਦੀ ਖਾਤਰ ਸੜਕ ਤੇ ਆ ਕੇ ਬਹਿ ਗਏ ਆ। ਆਪਾਂ ਸਾਥ ਦਈਏ। ਬੁਲਾਓ ਜੀ ਫਤਿਹ, ਗੱਜ ਵੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਭਾਈ ਗੁਰਮੀਤ ਸਿੰਘ ਜੀ ਹਕੂਮਤ ਸਿੰਘ ਵਾਲਾ, ਜਿਨ੍ਹਾਂ ਨੇ ਆਪਣੇ ਜਥੇ ਦੇ ਨਾਲ ਹਾਜ਼ਰੀ ਭਰੀ ਆ। ਸੋ ਇਸ ਵੇਲੇ ਆਪਣੇ ਗੁਰੂ ਦਾ ਦਰਦ ਰੱਖਣ ਵਾਲੇ, ਬੜੀਆਂ ਦੂਰਾਂ ਦਰਾਡਾਂ ਤੋਂ ਚੱਲ ਕੇ ਆਈਆਂ ਪੰਥ ਦੀਆਂ, ਕੌਮ ਦੀਆਂ ਮੈਨਾਜ ਹਸਤੀਆਂ, ਇੱਥੇ ਕਿੰਨਾ ਕਿੰਨਾ ਦਾ ਨਾਮ ਲਈਏ, ਇੱਕ ਦੋ ਇੱਕ ਚੜਾਉਂਦੀਆਂ, ਕਿਉਂਕਿ ਜਿਨ੍ਹਾਂ ਨੂੰ ਗੁਰੂ ਪੰਥ ਦਾ ਦਰਦ ਹੈ, ਜਿਨ੍ਹਾਂ ਨੂੰ ਉਸ ਇਨਸਾਫ ਦੀ ਹਜੇ ਉਡੀਕ ਹੈ ਆਪਣੇ ਗੁਰੂ ਪ੍ਰਤੀ, ਉਹ ਸੰਗਤਾਂ ਇੱਥੇ ਪਹੁੰਚੀਆਂ। ਸਾਰਿਆਂ ਨੂੰ ਅਸੀਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਜੀਓ ਆਖਦੇ ਹਾਂ। ਤੇ ਜਿਹੜੀਆਂ ਸੰਗਤਾਂ ਪਿੱਛੇ ਖੜੀਆਂ ਉਹਨਾਂ ਨੂੰ ਵੀ ਬੇਨਤੀ ਹੈ ਕਿ ਭਈ ਆਪਾਂ ਇੱਥੋਂ ਹੀ, ਸਾਰਾ ਮੀਡੀਆ ਨੇ ਆਪਾਂ ਨੂੰ ਦੇਖਣਾ ਹੈ, ਇੱਥੋਂ ਹੀ ਸਾਰੀ ਦੁਨੀਆ ਦੇਖ ਰਹੀ ਹੈ, ਆਪਾਂ ਸਟੇਜ ਦੇ ਉੱਤੇ ਆਈਏ ਤੇ ਬਾਅਦ ਦੇ ਵਿੱਚ ਆਪਾਂ ਪ੍ਰੈਸ ਨੂੰ ਜਾਂ ਮੀਟਿੰਗਾਂ ਜਿਹੜੀਆਂ ਬਾਅਦ 'ਚ ਆਪਾਂ ਪ੍ਰੈਸ ਨਾਲ ਕਰ ਲਵਾਂਗੇ। ਸੋ ਪਹਿਲਾਂ ਆ ਕੇ ਆਪਾਂ ਸਟੇਜ ਦੇ ਉੱਤੇ ਹਾਜ਼ਰੀ ਭਰੀਏ। ਹੁਣ ਮੈਂ ਸਾਰਿਆਂ ਤੋਂ ਪਹਿਲਾਂ ਬੇਨਤੀ ਕਰਾਂ, ਭਾਈ ਮੱਖਣ ਸਿੰਘ ਜੀ ਮੁਸਾਫਰ, ਉਹ 10-12 ਮਿੰਟ ਵਾਸਤੇ ਹਾਜ਼ਰੀ ਭਰਨਗੇ। ਭਾਈ ਮੱਖਣ ਸਿੰਘ ਜੀ ਮੁਸਾਫਰ ਆਪਣੇ ਜਥੇ ਦੇ ਨਾਲ। ਵਾਹਿਗੁਰੂ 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 ਵਾਹਿਗੁਰੂ। ਗੁਰੂ ਜੀ ਗ੍ਰੰਥ ਜਾਨੋ ਸਦਾ ਅੰਗ ਸੰਗ ਪਿਆਰੇ, ਗੁਰੂ ਧਰਮਸ਼ਾਲਾ ਵਿੱਚ ਹਰ ਰੋਜ਼ ਜਾਈਦਾ, ਕਾਰ ਕੇਦਦਾਰ ਸਦਾ ਸੱਚੇ ਗੁਰੂ ਪਾਤਸ਼ਾਹ ਦੇ, ਕਰ ਲਈਏ ਕਦੇ ਕਦੇ ਕੰਮ ਵੀ ਭਲਾਈ ਦਾ, ਨਸ਼ੇ ਤੇ ਵਿਕਾਰਾਂ ਕੋਲੋਂ ਦੂਰ ਰਹਿਣਾ ਸਿਆਣੀ ਗੱਲ, ਹਾਸੇ ਨਾਲ ਵੀ ਨਹੀਂ ਪੈਗ ਬੱਚੇ ਦੇ ਮੂੰਹ ਨੂੰ ਲਾਈਦਾ, ਝੂਠੀ ਉੱਤੇ ਕਿੰਤੂ ਭਵੇਂ ਸਭਾ ਵਿੱਚ ਕਰ ਦੇਵੋ, ਵੱਡੇ ਜਾਵੋ ਭਾਵੇਂ ਪੱਲਾ ਛੱਡੋ ਨਾ ਸਚਾਈ ਦਾ, ਸੰਤ ਜਰਨੈਲ ਸਿੰਘ ਵਾਂਗਰਾ ਮੁਸਾਫਰ ਜੀ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਸਦਾ ਚਾਹੀਦਾ, ਚੜ੍ਹਦੀ ਕਲਾ ਦੇ ਵਿੱਚ ਰਹਿਣਾ ਸਦਾ ਚਾਹੀਦਾ। ਸਿੱਖ ਹੋ ਕੇ ਸਿੱਖੀ ਨੂੰ ਸਮਝਿਆ ਨਾ, ਐਵੇਂ ਸਿੱਖ
ਅਖਵਾਉਣ ਦਾ ਕੀ ਫਾਇਦਾ, ਮਨ ਵਿੱਚੋਂ ਨਾ ਜੇ ਵਿਕਾਰਾਂ ਦੀ ਮੈਲ ਕੱਢੀ, ਐਵੇਂ ਤੀਰਥੀ ਨਾਉਣ ਦਾ ਕੀ ਫਾਇਦਾ। ਬੇੜੀ ਇੱਕੋ ਹੀ ਬੰਦੇ ਨੂੰ ਪਾਰ ਲਾਵੇ, ਐਵੇਂ ਦੋਹਾਂ ਚ ਖਲੋਣ ਦਾ ਕੀ ਫਾਇਦਾ। ਗੁਰੂ ਗ੍ਰੰਥ ਮੁਸਾਫਰਾ ਸਾਰਿਆਂ ਦਾ, ਸਿਰ ਥਾਂ ਥਾਂ ਝੁਕਾਉਣ ਦਾ ਕੀ ਫਾਇਦਾ, ਸਿਰ ਥਾਂ ਥਾਂ ਝੁਕਾਉਣ ਦਾ ਕੀ ਫਾਇਦਾ। ਕੌਮ ਨਾ ਭਲਾਉਂਦੀ ਦਿਲੋਂ ਕੌਮੀ ਯੋਧੇ ਨੂੰ, ਧਰਮ ਦੇ ਲਈ ਕੀਤੇ ਹੋਏ ਕੰਮ ਯੋਧੇ ਨੂੰ, ਧਰਮ ਦੇ ਲਈ ਕੀਤੇ ਹੋਏ ਕੰਮ ਯੋਧੇ ਨੂੰ। ਓ ਵੱਖਰੇ ਜੋ ਕਰੇ ਸਾਕੇ ਵਿੱਚ ਜੱਗ ਦੇ, ਕੌਮੀ ਯੋਧੇ ਕੌਮ ਨੂੰ ਪਿਆਰੇ ਲੱਗਦੇ, ਕੌਮੀ ਯੋਧੇ ਕੌਮ ਨੂੰ ਪਿਆਰੇ ਲੱਗਦੇ। ਪਾਵਨ ਪਵਿੱਤਰ ਗ੍ਰੰਥ ਵੱਖਰਾ, ਆਪ ਗੁਰਾਂ ਸਾਜਿਆ ਹੈ ਪੰਥ ਵੱਖਰਾ, ਆਪ ਗੁਰਾਂ ਸਾਜਿਆ ਹੈ ਪੰਥ ਵੱਖਰਾ। ਓ ਬਾਣੀ ਬਾਣੇ ਵਿੱਚ ਅਸੀਂ ਪੂਰੇ ਫੱਪਦੇ, ਕੌਮੀ ਯੋਧੇ ਕੌਮ ਨੂੰ ਪਿਆਰੇ ਲੱਗਦੇ, ਕੌਮੀ ਯੋਧੇ ਕੌਮ ਨੂੰ ਪਿਆਰੇ ਲੱਗਦੇ। ਬਲਵੰਤ ਸੂਰੇ ਦੇ ਅਨੋਖੇ ਕਾਰੇ ਨੇ, ਪਿਆਰੇ ਸਾਨੂੰ ਵੱਧ ਜਾਣ ਤੋਂ ਹਵਾਰੇ ਨੇ, ਪਿਆਰੇ ਸਾਨੂੰ ਵੱਧ ਜਾਣ ਤੋਂ ਹਵਾਰੇ ਨੇ। ਅਣਖ ਭਰੀਆ ਵਿੱਚ ਮੈਂ ਰਗ ਰਗ ਦੇ, ਅਣਖ ਭਰੀਆ ਵਿੱਚ ਰਗ ਰਗ ਦੇ, ਕੌਮੀ ਯੋਧੇ ਕੌਮ ਨੂੰ ਪਿਆਰੇ ਲੱਗਦੇ, ਕੌਮੀ ਯੋਧੇ ਕੌਮ ਨੂੰ ਪਿਆਰੇ ਲੱਗਦੇ। ਮੱਕੀ ਦੀਆਂ ਦਾਣਿਆਂ ਪੁੱਜੇ ਤੋਂ ਖੇੜਨਾ, ਮਿੱਠੀ ਪੋਰੀਆਂ ਨੇ ਬੇਲਨਿਆਂ ਚ ਪੀੜਨਾ, ਮਿੱਠੀ ਪੋਰੀਆਂ ਨੇ ਬੇਲਨਿਆਂ ਚ ਪੀੜਨਾ। ਪਰ ਉਪਕਾਰੀ ਅਸੀਂ ਵਿੱਚ ਜੱਗ ਦੇ, ਹੋ ਪਰ ਉਪਕਾਰੀ ਅਸੀਂ ਵਿੱਚ ਜੱਗ ਦੇ, ਕੌਮੀ ਯੋਧੇ ਕੌਮ ਨੂੰ ਪਿਆਰੇ ਲੱਗਦੇ, ਕੌਮੀ ਯੋਧੇ ਕੌਮ ਨੂੰ ਪਿਆਰੇ ਲੱਗਦੇ। ਸਤਵੰਤ ਬੇਅੰਤ ਸਾਡੇ ਦਿਲ ਜਾਨੀ ਐ, ਸਤਵੰਤ ਬੇਅੰਤ ਸਾਡੇ ਦਿਲ ਜਾਨੀ ਐ, ਚੜਾਤੀ ਗੱਡੀ ਜੀਣੇ ਕੀਤੀ ਮਨ ਮਾਨੀ ਐ, ਚੜਾਤੀ ਗੱਡੀ ਜੀਣੇ ਕੀਤੀ ਮਨ ਮਾਨੀ ਐ। ਸੂਰਮੇ ਸੀ ਪੱਕੇ ਵਫਾਦਾਰ ਪੱਗ ਦੇ, ਸੂਰਮੇ ਸੀ ਪੱਕੇ ਵਫਾਦਾਰ ਪੱਗ ਦੇ, ਕੌਮੀ ਯੋਧੇ ਕੌਮ ਨੂੰ ਪਿਆਰੇ ਲੱਗਦੇ, ਕੌਮੀ ਯੋਧੇ ਕੌਮ ਨੂੰ ਪਿਆਰੇ ਲੱਗਦੇ। ਆਸ਼ਿਕ ਅਸੀਂ ਆਂ ਗੁਰ
ਆਸ਼ਿਕ ਅਸੀਂ ਹਾਂ ਗੁਰਮਤਿ ਪਾਉਂਦੀ ਦੇ। ਤੁਸੀਂ ਰਸਤੇ ਤੇ ਚੱਲਦੇ ਹੋ ਗਾਂਧੀ ਦੇ, ਤੁਸੀਂ ਰਸਤੇ ਤੇ ਚੱਲਦੇ ਹੋ ਗਾਂਧੀ ਦੇ। ਤੁਸੀਂ ਫੁੱਲਾਂ ਉੱਤੇ ਅਸੀਂ ਤੁਰੇ ਅੱਗ ਦੇ, ਅੱਗ ਦੇ। ਉਹ ਤੁਸੀਂ ਫੁੱਲਾਂ ਉੱਤੇ ਅਸੀਂ ਤੁਰੇ ਅੱਗ ਦੇ। ਕੌਮੀ ਜੋਧ ਕੌਮ ਨੂੰ ਪਿਆਰੇ ਲੱਗਦੇ, ਕੌਮੀ ਜੋਧ ਕੌਮ ਨੂੰ ਪਿਆਰੇ ਲੱਗਦੇ। ਸਾਨੂੰ ਪਤਾ ਅਸੀਂ ਯੋਧਿਆਂ ਨੂੰ ਕਹਿਣਾ ਕੀ, ਸ਼ਹੀਦ ਕਹੀਏ ਜਾਂ ਮਰੀਦ ਤੁਸੀਂ ਲੈਣਾ ਕੀ, ਸ਼ਹੀਦ ਕਹੀਏ ਜਾਂ ਮਰੀਦ ਤੁਸੀਂ ਲੈਣਾ ਕੀ। ਪਿੱਛੇ ਕਾਤੋਂ ਲੱਗੀ ਏ ਕਿਸੇ ਸਲੱਗ ਦੇ, ਕੌਮੀ ਜੋਧ ਕੌਮ ਨੂੰ ਪਿਆਰੇ ਲੱਗਦੇ, ਕੌਮੀ ਜੋਧ ਕੌਮ ਨੂੰ ਪਿਆਰੇ ਲੱਗਦੇ। ਹਰੀ ਸਿੰਘ ਨਾਲੋਂ ਇਹ ਤੇ ਸਾਨੂੰ ਮਾਣ ਹੈ, ਸੰਤ ਜਰਨੈਲ ਸਿੰਘ ਸਾਡੀ ਸ਼ਾਨ ਹੈ, ਸੰਤ ਜਰਨੈਲ ਸਿੰਘ ਸਾਡੀ ਸ਼ਾਨ ਹੈ। ਆਓ ਕਾਰਨਾਮੇ ਕੀਤਾ ਜਿਨ੍ਹਾਂ ਨੇ ਅਲੱਗ ਦੇ, ਕਾਰਨਾਮੇ ਕੀਤੇ ਜਿਨ੍ਹਾਂ ਨੇ ਅਲੱਗ ਦੇ। ਕੌਮੀ ਜੋਧ ਕੌਮ ਨੂੰ ਪਿਆਰੇ ਲੱਗਦੇ, ਕੌਮੀ ਜੋਧ ਕੌਮ ਨੂੰ ਪਿਆਰੇ ਲੱਗਦੇ। ਕੌਮੀ ਗੈਰਤ ਨੂੰ ਰੱਖਣਾ ਕੌਮੀ ਗੈਰਤ ਨੂੰ ਰੱਖਣਾ ਜਿਉਂਦੀ ਐ, ਇੱਕ ਵਾਰੀ ਖੁੱਸੇ ਮੁੜ ਨਾ ਥਿਆਉਂਦੀ ਐ, ਇੱਕ ਵਾਰੀ ਖੁੱਸੇ ਮੁੜ ਨਾ ਥਿਆਉਂਦੀ ਐ। ਓ ਮੁਸਾਫਰ ਜੀ ਸੂਰਮਿਆਂ ਦੇ ਚਿਹਰੇ ਦਗਦੇ, ਮੁਸਾਫਰ ਜੀ ਸੂਰਮਿਆਂ ਦੇ ਚਿਹਰੇ ਦਗਦੇ। ਕੌਮੀ ਜੋਧ ਕੌਮ ਨੂੰ ਪਿਆਰੇ ਲੱਗਦੇ, ਕੌਮੀ ਜੋਧ ਕੌਮ ਨੂੰ ਪਿਆਰੇ ਲੱਗਦੇ। ਕੌਮ ਦੇ ਯੋਧੇ ਕੌਮ ਨੂੰ ਪਿਆਰੇ ਹੈ ਤੇ ਹਮੇਸ਼ਾ ਪਿਆਰੇ ਲੱਗਦੇ ਰਹਿਣਗੇ। ਸਰਕਾਰ ਦੀ ਨਿਗਾਹ ਦੇ ਵਿੱਚ ਕੌਮੀ ਯੋਧਾ ਅੱਤਵਾਦੀ ਹੁੰਦਾ ਹੈ, ਵੱਖਵਾਦੀ ਹੁੰਦਾ ਹੈ। ਕੋਈ ਵੀ ਸ਼ਬਦ ਬੁਰੇ ਤੋਂ ਬੁਰਾ ਸ਼ਬਦ ਜਿਹੜਾ ਸਰਕਾਰ ਉਹਨਾਂ ਵਾਸਤੇ ਵਰਤ ਸਕਦੀ ਹੁੰਦੀ ਹੈ ਉਹ ਵਰਤਦੀ ਹੁੰਦੀ ਹੈ, ਪਰ ਕੌਮ ਦੇ ਦਿਲਾਂ ਦੇ ਵਿੱਚ ਉਹਨਾਂ ਦੀ ਜਗ੍ਹਾ ਬਣੀ ਹੈ, ਬਣੀ ਰਹੇਗੀ। ਕੌਮ ਦੇ ਦਿਲਾਂ ਦੇ ਵਿੱਚੋਂ ਕੌਮੀ ਯੋਧਿਆਂ ਦਾ ਪਿਆਰ ਕੱਢਣ ਵਾਸਤੇ ਸਰਕਾਰਾਂ ਬਹੁਤ ਚਾਰਾਜੋਈਆਂ ਕਰਦੀਆਂ ਨੇ, ਸਮੇਂ-ਸਮੇਂ ਦੇ ਉੱਪਰ ਉਹਨਾਂ ਦੇ ਉੱਪਰ ਚਿੱਕੜ ਛੱਡਦੀਆਂ ਨੇ, ਪਰ ਕੌਮ ਨੇ ਆਪਣੇ ਯੋਧੇ ਨਾ ਵਸਾਰੇ ਆ ਤੇ ਨਾ ਕੌਮ ਵਸਾਰੇਗੀ। ਇਸ ਲਈ ਹਮੇਸ਼ਾ ਕੌਮ ਨੇ ਆਪਣੇ ਸ਼ਹੀਦਾਂ ਨੂੰ, ਆਪਣੇ ਸਿੱਖ ਯੋਧਿਆਂ ਨੂੰ ਯਾਦ ਕੀਤਾ ਹੈ ਤੇ ਯਾਦ ਕਰਦੀ ਰਹੇ। ਦੋਗਲੀਆਂ ਨੀਤੀਆਂ ਸਰਕਾਰਾਂ ਅਪਣਾਉਂਦੀਆਂ ਰਹੀਆਂ, ਅਪਣਾਉਂਦੀਆਂ ਰਹਿਣਗੀਆਂ। ਸਰਕਾਰਾਂ ਦਾ ਯਤਨ ਹੁੰਦਾ ਹੈ ਕਿ ਇਹਨਾਂ ਸ਼ਹੀਦਾਂ ਦੀ, ਇਹਨਾਂ ਸੂਰਮਿਆਂ ਦੀ ਯਾਦ ਇਹਨਾਂ ਦੇ ਸੀਨਿਆਂ ਵਿੱਚ ਮਿਟਾ ਦਈਏ। ਯਤਨ ਹੁੰਦਾ ਹੈ, ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਕਿਵੇਂ ਨਾ ਕਿਵੇਂ ਤਰੀਕੇ ਦੇ ਨਾਲ ਲੋਕ ਇਹਨਾਂ ਨੂੰ ਭੁੱਲ ਜਾਣ। ਸਾਹਮਣੇ ਗੇਟ ਬਣਿਆ ਹੋਇਆ ਹੈ, ਤੁਹਾਡੇ ਧਿਆਨ ਵਿੱਚ ਇਹ ਗੱਲ ਲਿਆਉਣਾ ਚਾਹੁੰਦਾ ਹੈ। ਆ ਸਾਹਮਣੇ ਗੇਟ ਬਣਿਆ ਹੈ, ਹਰ ਇੱਕ ਸਿੱਖ ਇਹਦੇ ਬਾਰੇ ਜਾਣਦਾ ਹੈ।
ਜੇਕਰ ਹਰ ਇੱਕ ਸਿੱਖ ਨਹੀਂ ਜਾਣਦਾ, ਤੁਹਾਡੇ ਵਾਸਤੇ ਬਹੁਤਿਆਂ ਵਾਸਤੇ ਕੁਝ ਨਵਾਂ ਹੈ, ਤੇ ਉਹਨਾਂ ਨੂੰ ਮੈਂ ਯਾਦ ਦਿਵਾ ਦੇਣਾ ਚਾਹੁੰਦਾ ਹਾਂ ਕਿ ਇਹ ਗੇਟ ਇਹ ਦੋ ਸ਼ਹੀਦਾਂ ਦੀ ਯਾਦ ਵਿੱਚ ਇੱਥੇ ਬਣਿਆ ਹੈ। ਇਹ ਜਿਹੜਾ ਗੇਟ ਹੈ ਪਹਿਲਾਂ ਨਹੀਂ ਸੀ ਬਣਿਆ, ਉਹਨਾਂ ਦੀ ਯਾਦ ਵਿੱਚ ਇਹ ਗੇਟ ਬਣਿਆ ਹੈ। ਤੇ ਸਰਕਾਰਾਂ ਤੇ ਏਜੰਸੀਆਂ ਕਿਵੇਂ ਆਪਣੇ ਸੋਰਸ ਵਰਤ ਕੇ ਜਿਹੜੀ ਆਪਾਂ ਗੱਲ ਕਰ ਰਹੇ ਹਾਂ ਕਿ ਯਤਨ ਕਰਦੀਆਂ ਨੇ ਕਿ ਇਹਨਾਂ ਨੂੰ ਭੁਲਾਈਏ, ਇਹਨਾਂ ਨੂੰ ਮਨਾਂ ਚੋਂ ਕੱਢੀਏ ਨਾ ਸ਼ਹੀਦਾਂ ਨੂੰ, ਉਹਨਾਂ ਲੋਕਾਂ ਦੇ। ਤੇ ਉਹਨਾਂ ਨੇ ਕੋਸ਼ਿਸ਼ ਕੀਤੀ ਹੈ। ਜਾਣ ਲੱਗੇ ਹੁਣ ਤੇ ਇੱਥੇ ਬੈਠੇ ਆਪਾਂ, ਜਾਣ ਲੱਗੇ ਗੇਟ ਵੱਲ ਨਿਗਾਹ ਮਾਰ ਕੇ ਜਾਇਆ ਜੇ, ਇਹਨਾਂ ਦੋਨਾਂ ਸਿੰਘਾਂ ਦੇ ਗੇਟ ਤੇ ਨਾਂ ਹੈ ਨਹੀਂ। ਯਾਦ 'ਚ ਭਾਈ ਕ੍ਰਿਸ਼ਨ ਭਗਵਾਨ ਸਿੰਘ ਜੀ, ਭਾਈ ਗੁਰਜੀਤ ਸਿੰਘ ਦੀ ਯਾਦ 'ਚ ਗੇਟ ਬਣਿਆ ਹੋਇਆ, ਪਰ ਗੇਟ ਤੇ ਨਾਂ ਹੈ ਨਹੀਂ ਉਹਨਾਂ ਦਾ। ਜਿਨ੍ਹਾਂ ਦੀ ਯਾਦ 'ਚ ਬਣਿਆ ਗੇਟ, ਤੇ ਫਿਰ ਨਾਂ ਤੇ ਗੇਟ ਤੇ ਹੋਣਾ ਚਾਹੀਦਾ ਸੀ ਉਹਨਾਂ ਦਾ। ਅਗਲੇ ਯਾਰ ਹਰ ਇੱਕ ਤਰੀਕਾ ਵਰਤਦੇ ਆ, ਅਗਲੇ ਹਰ ਇੱਕ ਉਹ ਸਾਧਨ ਵਰਤਦੇ ਆ ਜਿਹਦੇ ਨਾਲ ਉਹ ਕੋਸ਼ਿਸ਼ ਕਰ ਰਹੇ ਆ ਕਿ ਭੁੱਲ ਜਾਣ ਇਹਨਾਂ ਨੂੰ। ਇਸ ਗੇਟ ਦੇ ਉੱਪਰ ਨਾਮ ਇਹਨਾਂ ਯੋਧਿਆਂ ਦਾ ਲਿਖਿਆ ਹੋਊਗਾ। ਅੱਜ ਧਰਨਾ ਚੱਲ ਰਿਹਾ ਹੈ, ਧਰਨੇ ਤੇ ਆਉਣ ਵਾਲੇ ਲੋਕ ਵੇਖਣਗੇ ਕਿ ਆ ਭਾਈ ਗੁਰਜੀਤ ਸਿੰਘ ਜੀ ਆ, ਭਾਈ ਕ੍ਰਿਸ਼ਨ ਭਗਵਾਨ ਸਿੰਘ ਜੀ ਆ। ਧਰਨੇ ਤੋਂ ਬਾਅਦ ਰੂਟੀਨ ਵਿੱਚ ਰਸਤਾ ਚੱਲਦਾ ਰਹਿਣਾ, ਉਸ ਤੋਂ ਬਾਅਦ ਵੀ ਕੋਈ ਰਾਹੀ ਪੰਜ ਲੰਘੇ, ਕੋਈ ਰੋਕੇਗਾ ਇੱਥੇ, ਰੋਕਣ ਵਾਲਾ ਸੱਜਣ ਉਹਨਾਂ ਦੀ ਤਸਵੀਰ ਉਹਨਾਂ ਦੇ ਨਾਮ ਨੂੰ ਪੜੇਗਾ ਗੇਟ ਤੋਂ, ਤੇ ਸਾਰੀ ਚੀਜ਼ ਤਾਜ਼ਾ ਫਿਰ ਹੋ ਜਾਣੀ ਹੈ 2015 ਵਾਲੀ। ਅਗਲੇ ਕਹਿੰਦੇ ਪੁਰਾਣੀਆਂ ਚੀਜ਼ਾਂ ਨੂੰ ਤਾਜ਼ਾ ਨਾ ਹੋਣ ਦਈਏ, ਅਗਲੇ ਤਾਂ ਕਹਿੰਦੇ 84 ਵੀ ਭੁੱਲ ਜਾਣ, 78 ਵੀ ਭੁੱਲਣ, ਸਭ ਕੁਝ ਭੁੱਲਣ। ਅਗਲਿਆਂ ਦਾ ਜ਼ੋਰ ਫੈਸਲਾ ਕੌਮ ਨੇ ਕਰਨਾ ਹੈ ਕਿ ਅਸੀਂ ਆਪਣੇ ਸ਼ਹੀਦਾਂ ਨੂੰ ਕਿਵੇਂ ਯਾਦ ਰੱਖਣਾ ਤੇ ਕਿਵੇਂ ਇਹਨਾਂ ਨੂੰ ਜਿਉਂਦਾ ਰੱਖਣਾ ਹੈ। ਇਸ ਲਈ ਆਓ ਅੱਜ ਅਸੀਂ ਜਿਹੜਾ ਇਕੱਤਰਤ ਹੋਏ ਹਾਂ, ਸਰਕਾਰ ਲਗਾਤਾਰ ਹੱਥ ਮਲ ਰਹੀ ਹੈ, ਸਰਕਾਰ ਲਗਾਤਾਰ ਕੋਸ਼ਿਸ਼ ਹੈ ਕਿ ਲੋਕ ਮੁੱਦਾ ਭੁੱਲ ਜਾਣ। ਅਸੀਂ ਪੰਜਾਬ ਨੂੰ ਤਰੱਕੀ ਦੇ ਰਾਹ ਦੇ ਉੱਪਰ ਲੈ ਕੇ ਜਾ ਰਹੇ ਹਾਂ, ਇਹ ਗੱਲ ਕਹਿ ਕੇ ਗੱਲ ਨੂੰ ਇਸ ਨੂੰ ਭੁਲਾ ਦਈਏ। ਇਹ ਗੱਲ ਦੋ ਅੱਖਰਾਂ 'ਚ ਕਹਿਣਾ ਚਾਹੁੰਦਾ ਹੈ, ਪੰਜਾਬ ਦੀ ਜਿਹੜੀ ਮੌਜੂਦਾ ਸਰਕਾਰ ਹੈ, ਜਿਹੜੀ ਹੁਣ ਚੱਲ ਰਹੀ ਭਗਵੰਤ ਮਾਨ ਦੀ ਸਰਕਾਰ, ਇਹ ਗੱਲ ਨੋਟ ਕਰ ਲਵੇ, ਪੰਜਾਬ ਨੂੰ ਭਾਵੇਂ ਉਹ ਸੋਨੇ 'ਚ ਮੜ ਦੇਣ, ਪੰਜਾਬ ਨੂੰ ਭਾਵੇਂ ਉਹ ਸੋਨੇ 'ਚ ਮੜ ਦੇਣ, ਅਸੀਂ ਉਹਨਾਂ ਸਮਾਂ ਪੰਜਾਬ ਸਰਕਾਰ ਨੂੰ ਲਾਹਨਤਾਂ ਹੀ ਪਾਉਂਦੇ ਰਵਾਂਗੇ ਜਿੰਨਾ ਸਮਾਂ ਬੇਅਦਬੀ ਦਾ ਇਨਸਾਫ ਨਹੀਂ ਕਰਦੇ। ਤੇ ਭੁੱਲ ਜਾਣ ਕਿਸੇ ਚੱਕਾ ਚਾਹੁੰਦੇ ਵੇਖ ਕੇ ਸਰਕਾਰ ਦੇ ਸੋਲੇ ਗਾਉਣ ਲੱਗ ਜਾਾਂਗੇ ਨਾ, ਕਿਉਂਕਿ ਸਾਡੇ ਤੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਪਰਾਂ ਸਾਡੇ ਵਾਸਤੇ ਉਜਾੜ ਹੈ। ਸਾਨੂੰ ਚੱਕਾ ਚਾਹੁੰਦੇ ਨਹੀਂ ਚਾਹੀਦੀ, ਤਰੱਕੀ ਦੇ ਰਾਹ ਤੇ ਪੰਜਾਬ ਚਾਹੀਦਾ, ਪਰ ਗੁਰੂ ਨੂੰ ਮਲੀਆ ਮਿਟ ਕਰਕੇ, ਗੁਰੂ ਨੂੰ ਬੇਇਨਸਾਫ ਕਰਕੇ ਅਸੀਂ ਪੰਜਾਬ ਦੀ ਚਾਕਾ ਚੌਂਦ ਜੋ ਲੋਕ ਕਰਨਗੇ ਅਸੀਂ ਉਹਨਾਂ ਦੇ ਪੱਖ ਵਿੱਚ ਬੋਲਾਂਗੇ ਨਹੀਂ, ਇਹ ਗੱਲ ਯਾਦ ਰੱਖਣਾ। ਆਓ ਦੋ ਕਵਿਤਾਵਾਂ ਦਾ ਮੈਨੂੰ ਹੁਕਮ ਹੋਇਆ ਬੋਲਣ ਦਾ, ਇੱਕ ਇਸ ਚੌਂਕ ਦੀ ਜੋ ਵਰਤਾਰਾ ਇੱਥੇ ਵਾਪਰਿਆ ਉਹ, ਤੇ ਦੂਸਰੀ ਭਗਵੰਤ ਮਾਨ ਸਰਕਾਰ ਨੂੰ ਜਿਹੜਾ ਹਲੂਣਾ ਦੇ ਕਰਕੇ ਮੈਂ ਆਪ ਜੀ ਦੇ ਪਾਸੋਂ ਖਿਮਾ ਦਾ ਜਾਚਕ ਹੋਵਾਂਗਾ। ਆਓ ਬੜੇ ਪ੍ਰੇਮ ਸਤਿਕਾਰ ਅਦਬ ਨਾਲ ਸਭ ਤੋਂ ਪਹਿਲਾਂ ਆਪਸ ਵਿੱਚ ਪਾਈਏ ਗੁਰਫਤਿਹ ਸਾਂਝ, ਬੁਲੰਦ ਆਵਾਜ਼ ਵਿੱਚ ਗਦਵਦ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬੇਨਤੀ ਹੈ ਸੰਗਤਾਂ ਨੂੰ, ਜਿਹੜੀਆਂ ਸੰਗਤਾਂ ਸਾਹਮਣੇ ਖੜੀਆਂ ਨੇ, ਜੋ ਯਾਦਗਾਰੀ ਗੇਟ ਦੇ ਸਾਹਮਣੇ ਖੜੋਤੀਆਂ ਨੇ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਜਾਂ ਜੋ ਉਸ ਤੋਂ ਪਰਾਂ ਖੜੀਆਂ ਨੇ, ਜੇ ਸਪੀਕਰ ਦੀ ਆਵਾਜ਼ ਉੱਥੋਂ ਤੱਕ ਪਹੁੰਚਦੀ ਹੈ ਤੇ ਆਵਾਜ਼ ਨੂੰ ਸੁਣਦਿਆਂ ਸਰ ਮੇਰੇ ਵੀਰ ਸਾਰੇ ਹੀ ਜਿਹੜਾ ਆਪਾਂ ਪੰਡਾਲ ਦੇ ਵਿੱਚ ਆਣ ਕਰਕੇ ਸਾਜਾਓ, ਕਿਉਂਕਿ ਅੱਜ ਆਪਾਂ ਇੱਥੇ ਜਿਹੜਾ ਪਹੁੰਚੇ ਹਾਂ, ਅਗਲਾ ਪ੍ਰੋਗਰਾਮ, ਅਗਲੀ ਰਣਨੀਤੀ ਕੀ ਹੋਣੀ ਚਾਹੀਦੀ ਹੈ, ਇਸ ਪ੍ਰੋਗਰਾਮ ਦੇ ਉੱਪਰ, ਇਸ ਗੱਲਬਾਤ ਦੇ ਉੱਪਰ ਗੱਲਬਾਤ ਕਰਨ ਵਾਸਤੇ, ਰਾਏ ਵਿਚਾਰ ਆਪਣੀ ਦੇਣ ਵਾਸਤੇ ਆਪਾਂ ਪਹੁੰਚੇ ਹਾਂ। ਤੇ ਨਾਲ ਹੀ ਮੈਂ ਬੇਨਤੀ ਕਰਾਂਗਾ, ਇੱਕ ਹੱਥ ਜੋੜ ਕੇ ਸਾਰੀਆਂ ਸੰਗਤਾਂ ਚਰਨਾਂ 'ਚ ਬੇਨਤੀ ਹੈ, ਵੈਸੇ ਜਿੰਨੇ ਇੱਥੇ ਆਪਾਂ ਸਾਰੇ ਪਹੁੰਚੇ ਹਾਂ, ਕੋਈ ਕਿਸੇ ਜਥੇਬੰਦੀ ਦਾ ਨੁਮਾਇੰਦਾ ਹੈਗਾ, ਉਹ ਸਾਰੇ ਕਾਸੇ ਤੋਂ ਉੱਠ ਕਰਕੇ ਇੱਥੇ ਪਹੁੰਚਿਆ, ਕੋਈ ਕਿਸੇ ਸਰਕਾਰ ਦਾ ਨੁਮਾਇੰਦਾ, ਸਰਕਾਰ ਦਾ ਉਹ ਕਿਸੇ ਅਹੁਦੇ ਦੇ ਉੱਪਰ ਹੈ, ਉਹ ਹਰ ਅਹੁਦੇ ਤੋਂ ਉੱਪਰ ਉੱਠ ਕਰਕੇ ਐਜ਼ ਏ ਸਿੱਖ ਇੱਥੇ ਪਹੁੰਚਿਆ। ਇਸ ਗੱਲ ਦੀ ਇਹ ਜਿਹੜਾ ਚੰਗਾ ਸੁਨੇਹਾ ਵੀ ਆ, ਤਾਂ ਕਰਕੇ ਸੈਨੇ ਤੇ ਸੁਹਿਰਦ ਲੋਕ ਇੱਥੇ ਪਹੁੰਚੇ ਆ। ਪਰ ਫਿਰ ਵੀ ਮੈਂ ਬੇਨਤੀ ਜ਼ਰੂਰ ਕਰਨਾ ਚਾਹਾਂਗਾ ਕਿ ਇੱਥੋਂ ਸਟੇਜ ਤੋਂ ਜਿਹੜਾ ਅਗਲਾ ਪ੍ਰੋਗਰਾਮ ਕੀ ਹੋਣਾ ਚਾਹੀਦਾ, ਇਹ ਵਿਚਾਰਾਂ ਹੋਣੀਆਂ ਨੇ, ਤੁਹਾਡੀ ਆਪਾਂ ਸਾਰਿਆਂ ਦੀ ਰਾਏ ਹੋਣੀ ਹੈ। ਕਿਸੇ ਦੀ ਗੱਲ ਨੂੰ ਕੱਟਣ ਦੀ ਬਜਾਏ, ਜਿਹੜਾ ਮੇਰੇ ਤੋਂ ਪਹਿਲਾਂ ਬੋਲ ਕੇ ਗਿਆ ਜਾਂ ਬਾਅਦ ਵਿੱਚ ਬੋਲਣਾ, ਉਹਦੀ ਗੱਲ ਨੂੰ ਕੱਟਣ ਦੀ ਬਜਾਏ ਆਪਣੀ ਰਾਏ ਆਪਾਂ ਦਈਏ ਕਿ ਸਾਡਾ ਕੀ ਵਿਚਾਰਾ, ਸਾਡੀ ਕੀ ਰਾਏ ਹੈ। ਇਸ ਕਰਕੇ ਕਿਉਂਕਿ ਜਿੰਨਾ ਜਿੰਨਾ ਆਪਣਾ ਮਗਜ ਆਪਾਂ ਉੱਥੋਂ ਉਸ ਤੋਂ ਬਾਅਦ ਗੱਲ ਨਹੀਂ ਕਰ ਸਕਦੇ,
ਮਜਬੂਰੀ ਹੈ ਸਾਡੀ ਸਾਰਿਆਂ ਦੀ। ਆਪ ਆਪਣੀ ਬੁੱਧ ਹੈ ਜੇਤੀ, ਵਰਨ ਤੇ ਪਿੰਨ ਉਹ ਤੇਤੀ। ਜਿੰਨੀ ਜਿੰਨੀ ਬੁੱਧੀ ਹੈ ਕਿਸੇ ਦੀ ਓਨੀ ਗੱਲ ਕਰ ਸਕਦਾ, ਵੱਧ ਕਿਉਂ ਨਹੀਂ ਕਰ ਸਕਦਾ। ਤਾਂ ਕਰਕੇ ਬੇਨਤੀ ਹੈ, ਜਿਹੜੀ ਕਿਸੇ ਨੇ ਰਾਏ ਦਿੱਤੀ ਹੈ ਉਸ ਨੂੰ ਕੱਟਣ ਦੀ ਬਜਾਏ ਜੇਕਰ ਤੁਹਾਨੂੰ ਚੰਗੀ ਲੱਗਦੀ ਹੈ ਪ੍ਰੋੜਤਾ ਕਰ ਦਿਓ, ਜੇਕਰ ਨਹੀਂ ਚੰਗੀ ਲੱਗਦੀ ਤੇ ਆਪਣੀ ਰਾਏ ਦੇ ਦਿਓ, ਉਹਨੂੰ ਕੱਟੋ ਨਾ, ਤਾਂ ਕਿ ਮਾਹੌਲ ਕਿਸੇ ਹੋਰ ਤਰੀਕੇ ਦਾ ਜਿਹੜਾ ਰੰਗ ਨਾ ਫੜੇ। ਇਹ ਬੇਨਤੀ ਆਪ ਜੀ ਨੇ ਜ਼ਰੂਰ ਪ੍ਰਵਾਨ ਕਰਨੀ ਹੈ। ਸੋ ਦੁਬਾਰਾ ਫਿਰ ਬੇਨਤੀ ਹੈ, ਮੈਨੂੰ ਲੱਗਦਾ ਸਪੀਕਰ ਦੀ ਆਵਾਜ਼ ਉੱਥੇ ਪਹੁੰਚਦੀ ਨਹੀਂ ਹੈ ਮਗਰਲੇ ਬੰਨੇ। ਜੇਕਰ ਪਹੁੰਚਦੀ ਹੁੰਦੀ ਤਾਂ ਫਿਰ ਆਵਾਜ਼ ਨੂੰ ਸੁਣ ਕੇ ਜਿਹੜਾ ਉਹ ਸਿਆਣੇ ਸੱਜਣ ਖਲੋਤੇ ਉਹਨਾਂ ਨੇ ਇੱਥੇ ਆ ਹੀ ਜਾਣਾ ਸੀਗਾ। ਪਰ ਚਲੋ ਇੱਕ ਦੋ ਸੱਜਣ ਜਾ ਵੜਨ, ਉਹਨਾਂ ਨੂੰ ਬੇਨਤੀ ਕਰੋ ਸਾਰੇ ਆਪਾਂ ਆ ਕੇ ਬੈਠੀਏ। ਇਹ ਬੁਰਾ ਲੱਗਦਾ ਕਿਉਂਕਿ ਸਟੇਜ ਦੇ ਉੱਪਰੋਂ ਕਿਹੜੀਆਂ ਗੱਲਾਂ ਹੋ ਰਹੀਆਂ ਆਪਾਂ ਸਾਰੀਆਂ ਸੁਣਨੀਆਂ ਤੇ ਫਿਰ ਆਪਣੀ ਰਾਏ ਦੇਣੀ ਆ। ਤੇ ਜੇਕਰ ਆਪਾਂ ਨੂੰ ਸਟੇਜ ਤੋਂ ਕੀ ਬੋਲਿਆ ਜਾ ਰਿਹਾ ਪਤਾ ਹੀ ਨਹੀਂ ਹੈ ਤੇ ਉਸ ਤੋਂ ਬਾਅਦ ਆਪਾਂ ਆਪਣਾ ਘੋੜਾ ਦੜਾਵਾਂਗੇ ਕਹਾਂਗੇ ਮੈਨੂੰ, ਕਿਉਂਕਿ ਜਦੋਂ ਪੂਰੀ ਗੱਲ ਨਹੀਂ ਪਤਾ ਹੋ ਫਿਰ ਆਪਾਂ ਉਬੜਵਾਏ ਬੋਲਦੇ ਕਿ ਆਹ ਕਿੱਦਾਂ ਹੋ ਗਿਆ, ਆਹ ਐਂ ਨਹੀਂ ਹੋਣਾ ਚਾਹੀਦਾ, ਫਿਰ ਉਹ ਗਲਤ ਹੋ ਜਾਂਦਾ। ਤਾਂ ਕਰਕੇ ਬੇਨਤੀ ਸਾਰੇ ਵੀਰਾਂ ਨੂੰ, ਸਟੇਜ ਦੀ ਕੱਲੀ ਕਾਰਵਾਈ, ਕੱਲੀ ਗੱਲ ਜੋ ਸਟੇਜ ਤੋਂ ਹੋ ਰਹੀ ਹੈ ਉਹ ਆਪਾਂ ਨੂੰ ਸਾਰੀ ਪੂਰੀ ਗੱਲ ਪਤਾ ਲੱਗੇ, ਤਾਂ ਕਿ ਉਸ ਤੋਂ ਬਾਅਦ ਆਪਾਂ ਵੀ ਆਪਣਾ ਕੋਈ ਫੈਸਲਾ ਦੇ ਸਕੀਏ। ਤਾਂ ਕਰਕੇ ਸਾਰੇ ਇਸ ਪੰਡਾਲ ਦੇ ਵਿੱਚ ਸਾਜੋ। ਆਓ ਬੇਨਤੀ ਕਰਾਂ, 2015 ਦੇ ਵਾਕਿਆਤ ਨਾ ਅਸੀਂ ਅੱਜ ਭੁੱਲੇ ਆ ਤੇ ਨਾ ਹੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ 10, 20, 50, 100 ਸਾਲ ਬਾਅਦ ਨਾ ਭੁੱਲੇ ਆ ਨਾ ਭੁੱਲਾਂਗੇ, ਕਿਉਂਕਿ ਸਾਡੇ ਨਾਲ ਉਹ ਜਿਹੜਾ ਅਸੀਂ ਨਾ ਸੋਚਿਆ ਸੀ ਨਾ ਉਹਦਾ ਅੰਦਾਜ਼ਾ ਲਾਇਆ ਸੀ। ਕਿਉਂਕਿ ਜਿਹਦੇ ਇਨਸਾਫ ਦੇ ਵਾਸਤੇ 2015 ਦੇ ਵਿੱਚ 12 ਅਕਤੂਬਰ 2015 ਨੂੰ ਮਹਾਰਾਜ ਸਾਹਿਬ ਦੇ ਅੰਗਾਂ ਦੀ ਬੇਅਦਬੀ ਬਗਰਾੜੀ ਵਿਖੇ ਹੁੰਦੀ ਆ। 14 ਬਾਦਲਾਂ ਦੀ ਸਰਕਾਰ ਨੇ ਵਰਤਾਇਆ, ਜਿਹੜਾ ਕੁਝ ਬਾਦਲਾਂ ਦੀ ਸਰਕਾਰ ਨੇ ਕੀਤਾ ਨਾ ਅੱਜ ਭੁੱਲੇ ਨਾ ਭੁੱਲਾਂਗੇ ਕੱਲ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ, ਇਹਨਾਂ ਨੇ ਢੰਡੋਰਾ ਪਿੱਟਿਆ, ਰੌਲਾ ਪਾਉਂਦੇ ਨੇ, ਢਿੱਡ ਪੀੜ ਇਹਨਾਂ ਦੇ ਹੁੰਦੀ ਹੈ ਜਦੋਂ ਅਸੀਂ ਇਹਨਾਂ ਨੂੰ ਬੇਅਦਬੀ ਦੇ ਦੋਸ਼ੀ ਕਹਿੰਦੇ ਆ। ਇਹਨਾਂ ਦੇ ਢਿੱਡ ਵਿੱਚ ਪੀੜ ਹੋਣ ਲੱਗ ਪੈਂਦੀ ਆ, ਉਹ ਪੀੜ ਢਿੱਡ ਵਿੱਚ ਪਈ ਹੋਈ ਧਰਨ ਤੋਂ ਵੀ ਵੱਧ ਇਹਨਾਂ ਦੇ ਦਰਦ ਕਰਦੀ ਆ। ਇਸ ਲਈ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ, ਇਹ ਤਕਲੀਫ ਮੰਨਦੇ ਆ ਕਿ ਸਾਨੂੰ ਤੁਸੀਂ ਕਿਵੇਂ ਕਹਿ ਦਿਓਗੇ ਕਿ ਅਸੀਂ ਬੇਅਦਬੀ ਕੀਤੀ ਆ। ਇਸ ਲਈ ਅਸੀਂ ਪੰਥਕ ਆ, ਸਾਡੇ ਘਰੇ ਬਾਣੀ ਦਾ ਪ੍ਰਕਾਸ਼ ਆ, ਸਾਡੇ ਘਰੇ ਸਹਿਜ ਪਾਠ ਚੱਲਦੇ ਆ, ਸਾਡੇ ਘਰੇ ਅਖੰਡ ਪਾਠ ਸਾਹਿਬ ਚੱਲਦੇ ਆ। ਅਸੀਂ ਬਾਣੀ ਨੂੰ ਮੰਨਣ ਵਾਲੇ, ਅਸੀਂ ਬਾਣੀ ਨੂੰ ਪੂਜਣ ਵਾਲੇ, ਅਸੀਂ ਬਾਣੀ ਦਾ ਪ੍ਰਚਾਰ ਕਰਨ ਵਾਲੇ। ਇਹ ਦਲੀਲਾਂ ਬਾਦਲ ਦਾ ਪਰਿਵਾਰ ਅੱਗਿਓਂ ਦਿੰਦਾ। ਇਸ ਕਰਕੇ ਪਰ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ, ਡਾਕਟਰ ਬਿਮਾਰੀ ਡਿਕਲੇਅਰ ਕਰਦਾ ਲੱਛਣਾਂ ਤੋਂ। ਜਦੋਂ ਲੱਛਣ ਕਿਸੇ ਬਿਮਾਰੀ ਦੇ ਪਾਏ ਜਾਂਦੇ ਆ, ਉਹ ਸਾਰੇ ਲੱਛਣਾਂ ਨੂੰ ਜਿਹੜਾ ਤੈਅ ਕਰਕੇ ਡਾਕਟਰ ਬਿਮਾਰੀ ਡਿਕਲੇਅਰ ਕਰਦਾ ਕਿ ਤੈਨੂੰ ਟਾਈਫਾਇਡ ਆ, ਤੈਨੂੰ ਪੀਲੀਆ ਹੋ ਗਿਆ, ਤੈਨੂੰ ਟੀਵੀ ਹੋ ਗਈ ਆ, ਤੈਨੂੰ ਕੈਂਸਰ ਹੋ ਗਿਆ, ਭਾਵ ਕਿ ਲੱਛਣਾਂ ਤੋਂ ਬਿਮਾਰੀ ਡਿਕਲੇਅਰ ਹੁੰਦੀ ਆ। ਇਸ ਲਈ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਨੂੰ ਕਹਿਣਾ ਚਾਹੁੰਦੇ ਹਾਂ, ਤੇਰੇ ਲੱਛਣਾਂ ਤੋਂ ਸਾਨੂੰ ਜਾਪਦਾ, ਤੇਰੇ ਲੱਛਣ ਇਸ ਗੱਲ ਦੇ ਉੱਪਰ ਮੋਹਰ ਲਾਉਂਦੇ ਆ ਕਿ ਤੂੰ ਬੇਅਦਬੀ ਕਰਵਾਈ ਆ ਸੌਦਾ ਸਾਧੀਆਂ ਤੋਂ। ਕਿਉਂਕਿ ਸੌਦਾ ਸਾਧੀਏ ਮੋਗੇ ਬੈਠਦੇ ਆ, ਧਰਨਾ ਲਾਉਂਦੇ ਆ, ਤੂੰ ਉਹਨਾਂ ਦਾ ਡੰਡਾ ਤੱਕ ਨਹੀਂ ਮਾਰਿਆ। ਕੋਟਕਪੂਰੇ ਚੌਂਕ ਵਿੱਚ ਪੰਥ ਦਰਦੀ ਗੁਰਬਾਣੀ ਪੜਨ ਵਾਲੇ, ਨੇਮ ਦੇ ਨਾਲ ਬਾਣੀ ਪੜਨ ਵਾਲੇ ਗੁਰਮੁਖ ਪਿਆਰੇ ਚੌਂਕ 'ਚ ਬੈਠਦੇ ਆ ਤੇ ਤੂੰ ਗੋਲੀਆਂ ਚਲਾਤੀਆਂ, ਤੂੰ ਡਾਂਗਾ ਮਰਾਤੀਆਂ। ਇਸ ਲਈ 2 ਸਾਲ ਉਸ ਤੋਂ ਬਾਅਦ ਤੇਰੀ ਸਰਕਾਰ ਪੰਜਾਬ ਦੀ ਸਰਜ਼ਮੀਨ ਤੇ ਰਹੀ ਹੈ ਤੇ ਤੂੰ ਇੱਕ ਵੀ ਪ੍ਰੇਮੀ ਜੇਕਰ ਫੜ ਕੇ ਅੰਦਰ ਤੁੰਨਿਆ ਹੋਵੇ, ਉਹਦੇ ਉੱਪਰ 3rd ਡਿਗਰੀ ਟਾਰਚ ਕੀਤਾ ਹੋਵੇ, ਉਹਨੂੰ CS ਦਾ ਪੁੱਠਾ ਟੰਗਿਆ ਹੋਵੇ, ਇੱਕ ਵੀ ਬੰਦੇ ਦਾ ਨਾਂ ਗਿਣਾ ਦਿਓ ਕਿ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਨੇ ਜਿਹੜਾ ਡੇਰਾ ਪ੍ਰੇਮੀਆਂ ਨੂੰ ਫੜਿਆ ਹੋਵੇ, ਉਹਨਾਂ ਤੇ ਤਸ਼ੱਦਦ ਕੀਤਾ ਹੋਵੇ। ਤੇ ਜਿਹੜੇ ਡੇਰਾ ਪ੍ਰੇਮੀਆਂ ਦਾ ਨਾਮ ਜਥੇਬੰਦੀਆਂ ਨੇ ਉਸੇ ਦਿਨ 1 ਜੂਨ ਨੂੰ ਲੈ ਦਿੱਤਾ ਸੀਗਾ ਕਿ ਆ ਬੰਦੇ ਇਸ ਬੇਅਦਬੀ ਦੇ ਸ਼ਾਮਲ ਹੈ। ਗੁਰਦੇਵ ਸਿੰਘ ਪ੍ਰੇਮੀ ਵਰਗੇ ਬੁਰਜਵਾਰ ਸਿੰਘ ਵਾਲੇ ਦੇ ਉਹੀ ਬੰਦੇ ਬੇਅਦਬੀ ਦੇ ਵਿੱਚ ਬਾਅਦ ਚ ਉਹਨਾਂ ਦੇ ਨਾਮ ਨਸ਼ਰ ਹੋ ਜਾਂਦੇ ਆ, ਸਾਹਮਣੇ ਆ ਜਾਂਦੇ ਆ। ਤੇ ਆ ਪ੍ਰਕਾਸ਼ ਸਿੰਘ ਬਾਦਲ, ਤੂੰ ਉਹਨਾਂ ਬੰਦਿਆਂ ਨੂੰ ਜਿਹੜਾ ਪ੍ਰੋਟੈਕਸ਼ਨਾਂ ਦਿੱਤੀਆਂ, ਜਦੋਂ ਮਾਰਿਆ ਜਾਂਦਾ ਉਹਦੀ ਘਰਵਾਲੀ ਨੂੰ ਪੁਲਿਸ ਦੀ ਜੌਬ ਦਿੱਤੀ ਆ, ਤੈਨੂੰ ਕਿਵੇਂ ਨਾ ਕਹੀਏ ਤੂੰ ਜਿਹੜੇ ਬੰਦਿਆਂ ਨੇ ਬੇਅਦਬੀਆਂ ਕੀਤੀਆਂ, ਆ ਜਿਹੜੇ ਬੰਦੇ ਜੇਲ੍ਹਾਂ ਦੇ ਵਿੱਚ ਬੇਸ਼ੱਕ ਉਹਨੂੰ ਪ੍ਰੋਟੈਕਸ਼ਨਾਂ ਦਿੱਤੀਆਂ ਹੋਈਆਂ ਨੇ, ਲਾਹਨਤ ਹੈ ਸਰਕਾਰ ਨੂੰ। ਖਾਲਸਾ ਜੀ, ਉਹਨਾਂ
डेरा प्रेमियों तू पुश्त पनाही की, तू राखी की, जिन्ना ने इंसाफ की मंग की तू उन्होंने ते गोलियां चलाइयां। किवें ना कहिए कि तू बेअदबी नहीं की, तेरे परिवार का हिस्सा नहीं है, तेरे परिवार का हथ नहीं है इस बेअदबी दे विच। असीं किवें इन्हां गल्लां नूं स्टेज तो ना बोलीए। ते सौदा साथ राम रहीमा ढूढ़ाने का मलंग साध बलात्कारी बंदा, ओहदे पोस्टरां की राखी करने वास्ते तू पुलिस लाई, उन्होंने फिल्मां चलाउण वास्ते तू की कुछ नहीं कीता। जहेदारां नूं कोठियां ते बला बला करके उन्होंने पासों माफीनामे दिते गए, उन्होंने माफीनामे पढ़ाए राम रहीम वास्ते ताकि इहदियां फिल्मां चलण। तू की कुछ नहीं कीता पंथ दे विरुद्ध। तैनूं किवें ना कहिए कि तू बेअदबी दे शामिल नहीं है, कि तू ये बेअदबी दा जिहड़ा तू बेअदबी कीती नहीं है, तेरी हिस्सेदारी इस बेअदबी दे विच नहीं है। सौदा साथियां नूं अज तक प्रकाश सिंह बादल का परिवार अज तक भी पाल रहा। बेशक आज सौदा साधिए प्रकाश सिंह बादल के नाल नहीं है पोलीटिकल तौर पर अज भी प्रकाश सिंह बादल का परिवार सौदा साधियां दे नाल है। एक निक्की जी रिपोर्ट आउंदी है, पता नहीं कित्थों कट के लेके आउंदे आ, आंदे बेअदबी दे विच प्रकाश सिंह बादल दे परिवार दा नाम किते नहीं है, इस करके क्लीन चिट प्रकाश सिंह बादल दे परिवार नूं मिल गई है। हुण ध्यान दे के सुनियो इस गल नूं, जेड़े लाइव सुन रहे आ जां जेड़े इत्थे बैठे आ, वो एक बार गौर करियो। खालसा जी जदों ये नाम आउंदा है कि क्लीन चिट मिल गई प्रकाश सिंह बादल दे परिवार नूं, तां की होया? फेसबुक काली कर दी, जगह जगह ते जेड़े इन्हां चमचे करसियां सी सारियां ने फेसबुक दे पोस्टां पातियां ते प्रकाश सिंह बादल नूं क्लीन चिट, उन्हां दा कोई हथ नहीं है। जदों प्रकाश सिंह बादल की गल आई तो फेसबुक काली करती, ते जदों जिस दिन मलकियां वाली बेअदबी दे विच डेरा प्रेमियां नूं सजा हो जाती है ते उस दिन एक भी किसी अकाली दल के बंदे ने अकाली दल के पेज के उपर प्रकाश सिंह बादल के परिवार वालों जेकर एक भी पोस्ट पाई हो कि बधाइयां सिख पंथ नूं, जेड़े बेअदबी दे असली दोषी है वो फड़े गए। एक भी अकाली दल के वर्कर ने अपनी फेसबुक के उपर मुबारकबाद या बधाई या चंगा सुनेहा डेरा प्रेम फड़े गए। हुण ते पाया हो तो मैनूं स्क्रीनशॉट भेजा दे, फिर उस तो बाद गल्लां करांगे। आओ सुनो तवज्जो दे करके इस चौक दे विच 14 अक्तूबर नूं इदां जिवें आपां जिथे बैठे हां एवें जे बैठे होए गुरमुख प्यारां दे उपर अंधाधुंध गोलियां चलाइयां, गोलियां चला के 14 अक्तूबर नूं निहत्थे सिख प्रकाश सिंह बादल दी सरकार ने जिवें मारे इवें पेश है। ओ घड़ी कलैणी सी जदों गुरु ग्रंथ जी गए चराए, सानू ना भुलने आ विच बरगाड़ी अंग पड़ाए। दित्ती तेरी सी डेरेदारां नूं सरकारे, 14 अक्तूबर नूं हत्थे सिख बादलां मारे। वारस बन बैठी सी जकरिए दी बादल सरकार, है जाप करदियां ते वरते सी मारू हथियार। नानो दंदा सी पिछों सौदा साध इशारे, 14 अक्तूबर नूं हत्थे सिख बादलां मारे। जैतों विच अंग्रेजां ने बाणी पढ़दे सिख सी मारे, रहे लड़दे गोरियां नाल तैनू पता सिख नहीं हारे। छपड़ा तेरे भी पिछे पै जाने सिख सारे, 14 अक्तूबर नूं हत्थे सिख बादलां मारे। भाई कृष्ण भगवान जी ते गुरजीत सिंह जी प्यारे, विच जाके बाइबल दे तुसीं है जान बुझ के मारे। इंसाफ कौम लेगी, इंसाफ कौम लेगी, हुण नहीं होर चलने लारे। 14 अक्तूबर नूं हत्थे सिख बादलां मारे। तू सी यारियां पूर गया, तू सी यारियां पूर गया, सौदे साध दियां एक ठोक, हुण डरदा सिखां तो वेखो फिरे मारदा मोक।
ਸਿੱਖਾਂ ਤੋਂ ਸੀ ਅਬਦਾਲੀ ਵਰਗੇ ਹਾਰੇ 14 ਅਕਤੂਬਰ ਨੂੰ ਹੱਥੇ ਸਿੱਖ ਬਾਦਲਾ ਮਾਰੇ ਲੈ ਲਈਏ ਹੋਈ ਬੇਅਦਬੀ ਦਾ ਇਨਸਾਫ ਕਦੇ ਪੰਥ ਦੋਖੀਆਂ ਨੂੰ ਸਮੇਂ ਨੇ ਕਰਨਾ ਨਹੀਂ ਹੈ ਮਾਫ ਹਰ ਹਾਲ ਮੁਸਾਫਰ ਦੀ ਸਦਕੀ ਜਾਂਦੇ ਨੇ ਸਦਕਾਰੇ ਧਰਮੀ ਜਾਂਦੇ ਨੇ ਸਦਕਾਰੇ 14 ਅਕਤੂਬਰ ਨੂੰ ਨਿਹੱਥੇ ਸਿੱਖ ਬਾਦਲਾ ਮਾਰੇ ਬਾਦਲਾਂ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਉਂਦੀ ਹੈ ਤੇ ਜਿਹੜਾ ਕੁਝ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਕੀਤਾ ਹੈ ਇਦਾਂ ਲੱਗਦਾ ਰਿਹਾ ਕਿ ਅੱਜ ਰਾਮ ਰਹੀਮ ਨੂੰ ਫੜਿਆ ਅੱਜ ਸੁਖਬੀਰ ਸਿੰਘ ਬਾਦਲ ਨੂੰ ਲਿਆਂਦਾ ਜਾਏਗਾ ਅੱਜ ਉਹਨਾਂ ਦੀ ਗ੍ਰਿਫਤਾਰੀ ਹੋਵੇਗੀ ਪਰ ਲੱਗਦਾ ਹੀ ਰਿਹਾ ਨਾ ਸੁਖਬੀਰ ਸਿੰਘ ਬਾਦਲ ਦੀ ਗ੍ਰਿਫਤਾਰੀ ਹੋਈ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਦੇ ਉੱਪਰ ਕੋਈ ਆਂਚ ਆਈ ਤੇ ਨਾ ਹੀ ਰਾਮ ਰਹੀਮ ਨੂੰ ਸਨਾਰੀਆ ਜੇਲ੍ਹ ਤੋਂ ਲਿਆ ਕੇ ਇੱਥੇ ਜਿਵੇਂ ਗੁਰਸਿੱਖ ਪਿਆਰਿਆਂ ਨੂੰ ਫਰੀਦਕੋਟ ਵਿਖੇ ਪੁੱਠਾ ਟੰਗਦੇ ਰਹੇ ਆ ਨਾ ਹੀ ਗਰਮੀਤ ਰਾਮ ਰਹੀਮ ਨੂੰ ਪੁੱਠਾ ਟੰਗਿਆ ਗਿਆ ਤੇ ਹੁਣ ਭਗਵੰਤ ਮਾਨ ਦੀ ਸਰਕਾਰ ਜਿਹੜੀ 2015 ਤੋਂ ਲੈ ਕਰਕੇ ਹਿੱਕ ਤੇ ਹੱਥ ਮਾਰਦੀ ਰਹੀ ਹੈ ਤੇ ਬਾਦਲਾਂ ਨੇ ਆ ਗਲਤ ਕਰਤਾ ਕੈਪਟਨ ਅਮਰਿੰਦਰ ਸਿੰਘ ਆ ਗਲਤ ਕਰ ਗਿਆ ਪਰ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਜੋ ਕੁਝ ਕਰ ਗਈ ਹੈ ਜਾਪਦਾ ਹੈ ਭਗਵੰਤ ਮਾਨ ਦੀ ਸਰਕਾਰ ਵੀ ਬਿਲਕੁਲ ਉਵੇਂ ਦੀ ਕਰੇਗੀ ਕੈਪਟਨ ਅਮਰਿੰਦਰ ਸਿੰਘ ਵੀ ਕਹਿੰਦਾ ਸਬੂਤ ਗਵਾ ਦਗੇ ਕਾਗਜ਼ ਗਵਾ ਦਗੇ ਤੇ ਭਗਵੰਤ ਮਾਨ ਨੇ ਵੀ ਲਾਸਟ ਦੇ ਉੱਪਰ ਜਾ ਕੇ ਜਾਪਦਾ ਹੈ ਬਿਲਕੁਲ ਉਵੇਂ ਕਹਿਣਾ ਕਿਉਂਕਿ ਗਲਵਕੜੀ ਪਾ ਚੁੱਕੇ ਹੈ ਰਾਮ ਰਹੀਮ ਸੌਦਾ ਸਾਧ ਬੀਜੇਪੀ ਨੂੰ ਇਸ ਕਰਕੇ ਬੀਜੇਪੀ ਤੋਂ ਬਿਨਾ ਭਗਵੰਤ ਮਾਨ ਦੀ ਸਰਕਾਰ ਇੱਕ ਕਦਮ ਵੀ ਨਹੀਂ ਪੁੱਟਦੀ ਆ ਤਾਂ ਕਰਕੇ ਰਾਮ ਰਹੀਮ ਨੂੰ ਪੁੱਠਾ ਟੰਗਣ ਦੀ ਗੱਲ ਜਾਪਦਾ ਹੈ ਨਹੀਂ ਹੋਣ ਵਾਲੀ ਪ੍ਰਕਾਸ਼ ਸਿੰਘ ਬਾਦਲ ਦੇ ਪਰਿਵਾਰ ਦੇ ਉੱਪਰ ਲੱਗਦਾ ਕੋਈ ਆਂਚ ਆਉਣ ਵਾਲੀ ਨਹੀਂ ਆ ਪਰ ਫਿਰ ਵੀ ਭਗਵੰਤ ਮਾਨ ਦੀ ਸਰਕਾਰ ਨੂੰ ਹਲੂਣਾ ਵੇਖੀ ਕਿਤੇ ਕੈਪਟਨ ਅਮਰਿੰਦਰ ਸਿੰਘ ਦੇ ਵਾਂਗ ਮਨ ਕਰਨਾ ਜਾਵੀਂ ਜੇਕਰ ਕਰਨ ਦਾ ਜਿਵੇਂ ਕੈਪਟਨ ਨੇ ਕੀਤਾ ਉਵੇਂ ਜੇ ਕਰਨ ਦਾ ਖਿਆਲ ਆਵੇ ਇਹਨਾਂ ਦੋਨਾਂ ਸਰਕਾਰਾਂ ਦਾ ਹਸ਼ਰ ਤੱਕ ਨਹੀਂ ਹੋ ਸਕਦਾ ਫਿਰ ਕਿਤੇ ਸਮਾਂ ਫਿਰ ਹੋ ਸਕਦਾ ਤੂੰ ਜਿਹੜਾ ਚੰਗਾ ਫੈਸਲਾ ਜ਼ਮੀਰ ਨੂੰ ਜਗਾ ਕੇ ਲੈ ਜਾਣੀ ਇਸ ਕਰਕੇ ਵੇਖੀ ਕਿਤੇ ਕੈਪਟਨ ਅਮਰਿੰਦਰ ਸਿੰਘ ਦੇ ਵਾਂਗ ਮਨ ਕਰਨਾ ਜਾਵੀਂ ਇਹ ਕਵਿਤਾ ਕਹਿ ਕੇ ਸਮਾਪਤੀ ਇਹ ਪੇਸ਼ ਕੀਤਾ ਜਾ ਰਿਹਾ 7 ਸਾਲ ਤੋਂ ਕੇਸ ਕਿਉਂ ਬੇਅਦਬੀ ਵਾਲਾ ਹੈ ਲਟਕਾਇਆ ਕਾਂਗਰਸੀ ਕਾਲੀਆਂ ਨੇ ਰਲ ਕੇ ਰਾਮ ਰਹੀਮ ਬਚਾਇਆ ਉਹ ਝੂਠੇ ਸੌਦੇ ਵਾਲਿਆਂ ਤੋਂ ਵੇਖੀ ਤੂੰ ਵੀ ਨਾਕ ਦੇ ਡਰਦੀ ਬੇਅਦਬੀ ਕੇਚਣਾ ਮਾਨਾ ਕੈਪਟਨ ਵਾਲੀ ਕਰਜੀ 7 ਸਾਲ ਤੋਂ ਕੇਸ ਕਿਉਂ ਬੇਅਦਬੀ ਵਾਲਾ ਹੈ ਲਟਕਾਇਆ ਕਾਂਗਰਸੀ ਕਾਲੀਆਂ ਨੇ ਰਲ ਕੇ ਰਾਮ ਰਹੀਮ ਬਚਾਇਆ ਅਰੂਸਾ ਦਾ ਮਿੱਤਰ ਕਰਦਾ ਰਿਹਾ ਐਲਾਨ ਸਿਫਰ ਦੀ ਕਰਦਾ ਰਿਹਾ ਐਲਾਨ ਸਿਫਰ ਦੀ ਬੇਅਦਬੀ ਕੇਚਣਾ ਮਾਨਾ ਕੈਪਟਨ ਵਾਲੀ ਕਰਦੀ ਕਰ ਸਿਆਸਤ ਬੇਅਦਬੀ ਤੇ ਕਰ ਸਿਆਸਤ ਬੇਅਦਬੀ ਤੇ ਕੈਪਟਨ ਵਿੱਚ ਸਤਾ ਦੇ ਆਇਆ ਮੈਂ ਹੀ ਇਨਸਾਫ ਕਰੂੰ ਕਹਿ ਕੇ ਲੋਕਾਂ ਨੂੰ ਫਰਮਾਇਆ ਅਰੂਸਾ ਦਾ ਮਿੱਤਰ ਅਰੂਸਾ ਦਾ ਮਿੱਤਰ ਕਰਦਾ ਰਿਹਾ ਐਲਾਨ ਸਿਫਰ ਦੀ ਬੇਅਦਬੀ ਕੇਚਣਾ ਮਾਨਾ ਕੈਪਟਨ ਵਾਲੀ ਕਰਦੀ ਸਿੱਟ ਤੇ ਸਿੱਟ ਬਣ ਰਹੀ ਏ ਪਰ ਕੋਈ ਨਹੀਂ ਨਿਕਲਿਆ ਸਿੱਟਾ ਲਾਰੇ ਤੇ ਲਾਰਾ ਲਾ ਅੰਤ ਨੂੰ ਜਾਣ ਜਵਾਬ ਦੇ ਚਿੱਟਾ ਅਦਮੋਈ ਜਾਂਚ ਹੋਈ ਜਿਹੜੀ ਵਿੱਚ 18 ਕਰਦੀ ਬੇਅਦਬੀ ਕੇਚਣਾ ਮਾਨਾ ਕੈਪਟਨ ਵਾਲੀ ਕਰਦੀ ਫੜ ਰੱਖਿਆ ਮੱਛੀਆਂ ਨੂੰ ਫੜ ਰੱਖਿਆ ਮੱਛੀਆਂ ਨੂੰ ਹੱਥ ਨਾ ਮਗਰ ਮੱਛ ਨੂੰ ਪਾਇਆ ਕਿਉਂ ਪੁੱਠੇ ਟੰਗਦੇ ਨਹੀਂ ਜਿਨ੍ਹਾਂ ਨੇ ਇਹ ਪਾਪ ਕਮਾਇਆ ਇਹ ਪਊ ਜਵਾਬ ਦੇਣਾ ਕੀਤੀ ਜੇ ਕਿਧਰੇ ਅਲਗਰਦੀ
ਅੰਨੇਵਾ ਕੀਨੇ ਕਿਉਂ ਗੋਲੀ ਸੰਗਤਾਂ ਉੱਤੇ ਚਲਾਈ। ਉਹ ਦੋ ਕਤਲ ਸਿੱਖ ਕਰਤੇ ਕਿਸੇ ਨੇ ਪੁਲਿਸ ਕਿਉਂ ਨਾ ਵਰਦੀ। ਬੇਅਦਬੀ ਕੇਚਨਾ ਮਾਨਾ ਕੈਪਟਨ ਵਾਲੀ ਕਰਜੀ। ਵਿੱਚ ਜੇਲ੍ਹ ਸੁਨਾਰੀਆਂ ਦੇ ਬੈਠਾ ਸਦਾ ਸਾਧ ਮਛਟੰਡਾ ਟੰਗ ਪੁੱਠਾ ਲਿਆ ਕੇ ਤੇ ਉਹਦੇ ਤੁੰਨ ਹਲਕ ਵਿੱਚ ਡੰਡਾ। ਉਹ ਦਬਦੇ ਹੋਏ ਸਿੱਖਾਂ ਨੇ ਹਾਂ ਦਬਦੇ ਹੋਏ ਸਿੱਖਾਂ ਨੇ ਹਿਰਦੇ ਸ਼ਾਂਤ ਇੱਕੋ ਦਮ ਕਰਦੀ। ਬੇਅਦਬੀ ਕੇਚਨਾ ਮਾਨਾ ਕੈਪਟਨ ਵਾਲੀ ਕਰਜੀ। ਕੈਪਟਨ ਤੇ ਬਾਦਲ ਨੇ ਬੇਅਦਬੀ ਉੱਤੇ ਸਿਆਸਤ ਕੀਤੀ। ਦੋਨਾਂ ਪਰਿਵਾਰਾਂ ਦੇ ਵੇਖ ਲਾ ਨਾਲ ਕੀ ਮਾਨਾ ਬੀਤੀ। ਉਹ ਨਾ ਇਹਨਾਂ ਵਾਂਗੂ ਤੂੰ ਫਾਰਮ ਬਰਬਾਦੀ ਦੇ ਭਰਜੀ। ਬੇਅਦਬੀ ਕੇਚਨਾ ਮਾਨਾ ਕੈਪਟਨ ਵਾਲੀ ਕਰਜੀ। ਹੱਲ ਕਰਕੇ ਮਸਲੇ ਨੂੰ ਹੱਲ ਕਰਕੇ ਮਸਲੇ ਨੂੰ ਖੁਸ਼ੀਆਂ ਘਰੇ ਪੰਥ ਦੀਆਂ ਲੈ ਜਾ। ਬੇਅਦਬੀ ਦੇ ਦੋਸ਼ੀਆਂ ਦੇ ਮਨਾਂ ਵਿੱਚ ਜੜਾਂ ਦੇ ਬਹਿ ਜਾ। ਓ ਰਾਏ ਮਨ ਮੁਸਾਫਰ ਦੀ ਇਹ ਦਵਦਾ ਭਵਜਲ ਤਰਦੀ। ਇਹ ਦਵਦਾ ਭਵਜਲ ਤਰਦੀ। ਬੇਅਦਬੀ ਕੇਚਨਾ ਮਾਨਾ ਕੈਪਟਨ ਵਾਲੀ ਕਰਜੀ। ਆਓ ਜੀ ਇਹਨਾਂ ਸ਼ਬਦਾਂ ਦੇ ਨਾਲ ਖਿਮਾ ਦੇ ਜਾਚਕ ਹਾਂ। ਸਭ ਕੁਝ ਆਪਾਂ ਜਾਣਦੇ ਹਾਂ, ਜੋ ਅਸੀਂ ਬੋਲਿਆ ਅਸੀਂ ਕੁਝ ਨਵਾਂ ਨਹੀਂ ਬੋਲਿਆ, ਸਾਰਾ ਕੁਝ ਤੁਸੀਂ ਜਾਣਦੇ ਹੋ। ਹੁਣ ਆਪਾਂ ਸੁਰਤੀ ਕਿੱਥੇ ਰੱਖਣੀ ਹੈ ਇਹ ਗੱਲ ਨੂੰ ਆਪਣੇ ਦਿਲ ਦੀਆਂ ਡੈਰੀਆਂ ਤੇ ਨੋਟ ਕਰ ਲਓ ਕਿ ਸਾਡੇ ਨਾਲ ਧੋਖਾ ਹੋ ਚੁੱਕਿਆ ਹੈ। ਧੋਖਾ ਸਾਡੇ ਨਾਲ ਹੋ ਚੁੱਕਿਆ ਹੈ। ਬਾਦਲ ਦੀ ਸਰਕਾਰ ਵੀ ਕਰ ਗਈ ਹੈ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੀ ਕਰ ਗਈ ਹੈ ਤੇ ਕਰ ਭਗਵੰਤ ਮਾਨ ਦੀ ਸਰਕਾਰ ਵੀ ਸਾਡੇ ਨਾਲ ਧੋਖਾ ਚੱਲੀ ਹੈ। ਹੁਣ ਅੱਜ ਅਸੀਂ ਫੈਸਲਾ ਇਹ ਕਰਨਾ ਸੁਰਤੀ ਇੱਥੇ ਰੱਖਣੀ ਹੈ ਕਿ ਕੌਮ ਹੁਣ ਕੀ ਕਰੇ। ਇਹ ਪਰਿਵਾਰ ਦੇ ਉੱਪਰ ਗਾਜ ਸੱਟਿਆਂ ਸਰਨਾ ਨਹੀਂ ਹੈ। ਇਹ ਦੋ ਪਰਿਵਾਰ ਇੱਥੇ ਬੈਠੇ ਐ 7 ਮਹੀਨੇ ਤੋਂ 7 ਦਿਨ ਅਸੀਂ ਆਪਣੇ ਕੰਮ ਤੇ ਨਾ ਜਗੇ। ਸਾਡੇ ਘਰ ਦਾ ਹਾਲ ਕੀ ਹੁੰਦਾ ਹੈ 7 ਦਿਨ ਅਸੀਂ ਜੋ ਸਾਡਾ ਕੰਮ ਧੰਦਾ ਹੈ ਜੋ ਵੀ ਸੀ, ਚਾਹੇ ਮਿਸਤਰੀ ਦਾ ਕੰਮ ਕਰਦੇ ਆ, ਜ਼ਿਮੀਂਦਾਰਾ ਕਰਦੇ ਆ, ਨੌਕਰੀ ਪੇਸ਼ਾ ਕਰਦੇ ਆ, ਇੱਕ ਹਫ਼ਤਾ ਅਸੀਂ ਕੰਮ ਤੇ ਨਾ ਜਾਈਏ ਸਾਡੇ ਘਰ ਦੀ ਕੰਡੀਸ਼ਨ ਕੀ ਹੁੰਦੀ ਹੈ। ਇਹ ਪਰਿਵਾਰ 7 ਮਹੀਨੇ ਤੇ ਉੱਥੇ ਬੈਠਾ ਹੈ। ਇਦਾਂ ਗੁਜ਼ਾਰਾ ਕਿਵੇਂ ਹੋਊਗਾ। ਇਸ ਲਈ ਸਾਰੇ ਇਸ ਗੱਲ ਨੂੰ ਮੰਨਾਂਗੇ ਕਿ ਸਾਡਾ ਸਮਾਂ ਜਾ ਰਿਹਾ, ਸਰਕਾਰ ਸਾਡੇ ਨਾਲ ਧੋਖਾ ਕਰ ਰਹੀ ਹੈ। ਫਿਰ ਕੋਈ ਚੰਗਾ ਫੈਸਲਾ ਚੰਗਾ ਰਿਜ਼ਲਟ ਆਊਗਾ, ਸਰਕਾਰ ਸ਼ਾਇਦ ਜਾ ਕੇ ਅਸਲੀ ਦੋਸ਼ੀਆਂ ਨੂੰ ਫੜ ਸਕਦੀ ਹੈ। ਵਰਨਾ ਪਰਿਵਾਰ ਤਾਂ ਪੈਰਾ ਦੇ ਰਹੇ ਹੈ ਤੇ ਆਪਾਂ ਜਿੱਦੇ ਟਾਈਮ ਲੱਗਦਾ ਉਹਦੇ ਆਈ ਜਾਂਦੇ ਆ। ਇਸ ਲਈ ਆਓ ਇਹਨਾਂ ਸ਼ਬਦਾਂ ਨਾਲ ਖਿਮਾ ਦੇ ਜਾਚਕ ਬੋਲਦਿਆ ਕਰਦੇ ਆ। ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਲਫ਼ਜ਼ ਬੋਲਿਆ ਗਿਆ ਮਾਫ ਕਰਨਾ। ਜਿੰਨੀਆਂ ਸੰਗਤਾਂ ਨੇ ਸਤਿਕਾਰ ਕੀਤਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹਨਾਂ ਕੁਝ ਕਹਿੰਦੇ ਭਾਈ ਵੀਰਪਾਲ ਸਿੰਘ, ਭਾਈ ਪਲਵਿੰਦਰ ਸਿੰਘ, ਬਦਨੀ ਦਾਸ, ਮੱਖਣ ਸਿੰਘ ਮੁਸਾਫਰ, ਸਮਾਲਸਰ ਵਾਲੇ ਫਤਿਹ ਅਰਜ ਕਰਦੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਭਾਈ ਮੱਖਣ ਸਿੰਘ ਜੀਆਂ ਦਾ। ਹੁਣ ਬੇਨਤੀ ਹੈ ਸਟੇਜ ਦੇ ਵੱਲੋਂ ਸਾਰੇ ਹੀ ਬੁਲਾਰਿਆਂ ਨੂੰ ਪਹਿਲਾਂ ਤਾਂ ਕਿ ਵੀ ਜਿਹੜਾ ਅੱਜ ਦਾ ਸਾਡਾ ਸਬਜੈਕਟ ਹੈ, ਜਿਹੜਾ ਵਿਸ਼ਾ ਜਿਹੜੇ ਤੇ ਅਸੀਂ ਬੋਲਣਾ ਏਜੰਡਾ ਹੈ, ਉਹ ਜਿੰਨੀਆਂ ਗੱਲਾਂ ਸਾਡੇ ਨਾਲ ਵਾਪਰੀਆਂ, ਜਿੰਨਾ ਸਾਡੇ ਨਾਲ ਧੱਕਾ ਹੋਇਆ, ਦੁਖਾਂਤ ਹੋਇਆ, ਉਹ ਸਾਰੇ ਅਸੀਂ ਭਲੀ ਭਾਂਤ ਜਾਣਦੇ ਆ। ਔਰ ਬੁਲਾਰਿਆਂ ਨੇ ਸਟੇਜ ਦੇ ਉੱਤੋਂ ਢਾਡੀ ਜੱਥਿਆਂ ਨੇ, ਕਵਿਸ਼ਰੀ ਜੱਥਿਆਂ ਨੇ ਸੁਣਾ ਵੀ ਦਿੱਤਾ ਹੈ। ਸੋ ਅਗਲੀ ਗੱਲ ਹੈ ਕਿ ਬੁਲਾਰਿਆਂ ਨੂੰ ਸਮੇਂ ਵਾਸਤੇ ਬੇਨਤੀ ਹੈ ਕਿ ਜਿਹਦੇ 2 ਮਿੰਟ ਮਤਲਬ 2 ਮਿੰਟ ਹੀ ਹੈ, ਜਿਹਦੇ 3 ਮਿੰਟ ਉਹ 3 ਮਿੰਟ ਹੀ ਹੈ। ਸੋ ਉਹਦੇ ਵਿੱਚ ਅਸੀਂ ਅੱਜ ਦਾ ਵਿਚਾਰ ਇਹ ਰੱਖਣਾ ਹੈ ਕਿ ਭਾਈ ਸੁਖਰਾਜ ਸਿੰਘ ਨਿਆਮੀ ਵਾਲਾ ਤੇ ਭਾਈ ਗੁਰਜੀਤ ਸਿੰਘ ਸਰਾਵਾਂ ਦੇ ਪਿਤਾ ਜੀ ਜਿਹੜੇ 7.5 ਮਹੀਨਿਆਂ ਤੋਂ ਮੋਰਚਾ ਚਲਾ ਰਹੇ ਆ ਤੇ ਹਜੇ ਤੱਕ ਸਰਕਾਰ ਟਸ ਤੋਂ ਮਸ ਨਹੀਂ ਸਮਾਂ ਟਪਾਉਣ ਤੇ ਲੱਗੀ ਹੈ। ਸੋ ਅਸੀਂ ਇਹ ਫੈਸਲਾ ਕਰਨ ਵਾਸਤੇ ਅੱਜ ਇਕੱਠੇ ਹੋਏ ਹਾਂ। ਵੱਡਾ ਇਕੱਠ ਤਾਂ ਰੱਖਿਆ ਕਿ ਕੌਮ ਅੱਗੇ ਕਰੇ ਤੇ ਕੀ ਕਰੇ, ਆਪਣੇ ਆਪਣੇ ਸੁਝਾਅ ਇਹ ਰੱਖਣੇ ਆ। ਔਰ ਦੂਸਰੀ ਗੱਲ ਬਾਰ-ਬਾਰ ਸਟੇਜ ਤੋਂ ਬੋਲੀ ਗਈ ਹੈ ਵੀ ਜਿਹੜਾ ਬੁਲਾਰਾ ਕੋਈ ਬੋਲ ਕੇ ਗਿਆ ਉਹਦਾ ਨਿੱਜੀ ਵਿਚਾਰ, ਨਿੱਜੀ ਰਾਏ ਹੋ ਸਕਦੀ ਹੈ। ਅਗਲਾ ਬੁਲਾਰਾ ਉਹਦੇ ਬਿਆਨ ਨੂੰ ਕਟਾਸ਼ ਨਾ ਕਰੇ, ਆਪਣੀ ਰਾਏ ਦੱਸੇ। ਇਹ ਸਾਰੇ ਬੁਲਾਰਿਆਂ ਨੂੰ ਟਾਈਮ ਪ੍ਰਤੀ ਤੇ ਅੱਜ ਦੇ ਏਜੰਡੇ ਪ੍ਰਤੀ ਬੇਨਤੀ ਹੈ, ਸਾਰਿਆਂ ਨੇ ਆਪਣੇ ਧਿਆਨ 'ਚ ਰੱਖਣਾ। ਹੁਣ ਮੈਂ ਪਹਿਲਾਂ ਬੇਨਤੀ ਕਰੂੰ ਸਿਰਲੱਥ ਖਾਲਸਾ ਜਥਾ ਦੇ ਮੁਖੀ ਭਾਈ ਦਿਲਬਾਗ ਸਿੰਘ ਜੀ ਅੰਮ੍ਰਿਤਸਰ ਤੋਂ ਪਹੁੰਚੇ ਆ, ਉਹ 2 ਮਿੰਟ ਵਾਸਤੇ ਆਪਣੀ ਹਾਜ਼ਰੀ ਭਰਨਗੇ। ਉਸ ਤੋਂ ਬਾਅਦ ਮੈਂ ਬੇਨਤੀ ਕਰਾਂ ਭਾਈ ਗੁਰਪ੍ਰੀਤ ਸਿੰਘ ਜਿਉਣ ਵਾਲਾ ਜਿਹੜੇ ਵਾਰਸ ਪੰਜਾਬ ਦੇ ਜਥੇਬੰਦੀ ਤੋਂ, ਉਹ ਵੀ ਸਟੇਜ ਦੇ ਨੇੜੇ ਆਉਣ। ਭਾਈ
ਦਿਲਬਾਗ ਸਿੰਘ ਜੀ ਸਿਰਲਤ ਖਾਲਸਾ ਜਥਾ ਅੰਮ੍ਰਿਤਸਰ 2 ਮਿੰਟ ਵਾਸਤੇ ਆਪ ਸੰਗਤਾਂ ਨਾਲ ਵਿਚਾਰ ਰੱਖਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਗੇ ਵੀ ਸਾਧ ਸੰਗਤ ਜੀ ਬੜੀ ਵਾਰ ਸਟੇਜ ਤੇ ਬੋਲ ਚੁੱਕੇ ਆ ਕਿ ਸਿੱਖ ਨੂੰ ਨਾ ਮਾਰੇ ਤਾਂ ਸਿੱਖ ਕੌਮ ਕਦੇ ਨਾ ਹਾਰੇ। ਜੇ ਸਰਕਾਰਾਂ ਬਣਾਈਆਂ ਤੇ ਅਸੀਂ ਖੁਦ ਬਣਾਈਆਂ ਤੇ ਖੁਦ ਉਹ ਬੰਦੇ ਅਸੀਂ ਅੱਗੇ ਕੀਤੇ ਜਿਹੜੇ ਰੱਜ ਕੇ ਵਕਾਊ ਬੰਦੇ, ਜਿਨ੍ਹਾਂ ਰੱਜ ਕੇ ਕੌਮ ਨੂੰ ਵੇਚਿਆ ਕੁੱਟਿਆ, ਸਤਿਗੁਰੂ ਦੇ ਨਰਾਦਰ ਕੀਤੇ, ਪੰਥ ਨੂੰ ਚਰਾਏ ਦੇ ਵਿੱਚ ਭਾਇਆ। ਬਾਰ-ਬਾਰ ਅਸੀਂ ਉਹਨਾਂ ਨੂੰ ਵੋਟਾਂ ਪਾ ਕੇ ਅੱਗੇ ਕੀਤਾ ਤੇ ਨਾਰਾ ਕਿਹੜਾ ਮਾਰਿਆ, ਬਾਦਲ ਤੇਰੀ ਸੋਚ ਤੇ ਪਹਿਰਾ ਦੇਾਂਗੇ ਠੋਕ ਕੇ। ਕਿਹੜੀ ਸੋਚ ਤੇ ਪਹਿਰਾ ਦੇਣਾ ਸੀ ਕਿ ਅਸੀਂ ਵੀ ਤੇਰੇ ਵਾਂਗੂ ਸਿੰਘ ਸ਼ਹੀਦ ਕਰਾਂਗੇ, ਅਸੀਂ ਵੀ ਤੇਰੇ ਵਾਂਗੂ ਸਤਿਗੁਰ ਦੇ ਸਰੂਪ ਜਿਹੜੇ ਗਲੀਆਂ ਦੇ ਵਿੱਚ ਰੋਲਾਂਗੇ। ਮੈਨੂੰ ਤਾਂ ਉਹਨਾਂ ਨੌਜਵਾਨਾਂ, ਉਹਨਾਂ ਵੀਰਾਂ ਦੀ ਸਮਝ ਨਹੀਂ ਲੱਗਦੀ ਜਿਹੜੇ ਅੱਜ ਵੀ ਉਹਨਾਂ ਦੇ ਮਗਰ ਨਾਰਾ ਮਾਰਦੇ ਨੇ। ਬਾਕੀ ਗੱਲ ਭਾਈ ਸੁਖਰਾਜ ਸਿੰਘ ਦੀ ਕਰੀਏ ਕਿ ਬੜਾ ਯੋਧਾ ਨਿਕਲਿਆ, ਫੇਰ ਵੀ ਅੱਜ ਤੱਕ ਅੜ ਕੇ ਮੀਂਹ ਆਇਆ, ਹਨੇਰੀਆਂ ਆਈਆਂ, ਬੜੀਆਂ ਬੜੇ ਤਰ੍ਹਾਂ ਦੇ ਜਿਹੜੇ ਇਸ ਵੀਰ ਨੂੰ ਸੰਘਰਸ਼ ਲੜਨੇ ਪਏ, ਪਰ ਫੇਰ ਵੀ ਗ੍ਰੰਥ ਪੰਥ ਕਰਕੇ ਅੜ ਕੇ ਬੈਠਾ ਰਿਹਾ। ਪਰ ਸਾਡੇ ਸਤਿਕਾਰਯੋਗ ਜਿਹੜੇ ਕੌਮ ਦੇ ਆਗੂ ਖਵਾਉਂਦੇ ਨੇ, ਉਹਨਾਂ ਦਾ ਫਰਜ਼ ਬਣਦਾ ਸੀ ਕਿ ਵੀਰ ਦੀ ਪਿੱਠ ਪਿਛੇ ਆ ਕੇ ਹੱਥ ਰੱਖਦੇ, ਪਰ ਨਹੀਂ, ਪਤਾ ਨਹੀਂ ਕਿਹੜੀ ਗੱਲੋਂ ਨਾਰਾਜ਼ ਨੇ। ਪਰ ਮੇਰੇ ਵੀਰੋ, ਇਸ ਵੀਰ ਦਾ ਸੰਘਰਸ਼ ਜਿਹੜਾ ਇਹ ਬਿਰਥਾ ਨਹੀਂ ਜਾਣਾ। ਜਿਹੜਾ ਬੈਠਾ ਹੋਇਆ ਇਹ ਕੌਮ ਥੋੜਾ ਜਿਹਾ, ਕੌਮ ਨੂੰ ਵੀ ਤਰਾਸਗੀਆਂ ਮਿਲੀਆਂ ਇਹਨਾਂ ਮੋਰਚਿਆਂ ਤੋਂ ਤੇ ਕੌਮ ਡਰੀ ਹੋਈ ਆ। ਇਹ ਹੌਲੀ ਹੌਲੀ ਸੰਘਰਸ਼ ਜਿਹੜਾ, ਮੈਂ ਆਪਣੇ ਵੀਰ ਨੂੰ ਕਵਾਂਗਾ ਜਾਂ ਜਥੇਬੰਦੀਆਂ ਦੇ ਆਗੂਆਂ ਨੂੰ ਕਵਾਂਗਾ ਕਿ ਇਹਨੂੰ ਹੌਲੀ ਹੌਲੀ ਤਿੱਖਾ ਕਰਨ ਦਾ ਜਿਹੜਾ ਵਾ ਪ੍ਰੋਗਰਾਮ ਰੱਖਿਆ ਜਾਵੇ। ਜਿਸ ਤਰ੍ਹਾਂ ਕੋਈ 15 ਦਿਨ ਦਾ ਪ੍ਰੋਗਰਾਮ ਰੱਖਿਆ ਜਾਵੇ, ਕੋਈ 20 ਦਿਨ ਦਾ ਪ੍ਰੋਗਰਾਮ ਰੱਖਿਆ ਜਾਵੇ ਕਿ ਕੌਮ ਨੂੰ ਹੌਲੀ ਹੌਲੀ, ਆਗੂਆਂ ਨੂੰ ਵੀ ਕਿਹਾ ਜਾਵੇ ਕਿ ਆਪਣੇ ਤੌਰ ਤੇ ਵੀਡੀਓ ਪਾਓ ਸੋਸ਼ਲ ਮੀਡੀਆ ਤੇ ਕਿ ਬਰਗਾੜੀ ਇਨਸਾਫ ਮੋਰਚੇ ਦੇ ਸਾਰੇ ਵੀਰ ਪਹੁੰਚੋ। ਇਹ ਜਿਹੜੇ ਆ ਸੰਘਰਸ਼ ਜਿਹੜਾ ਵਾ ਇਹ ਸਾਨੂੰ ਵੱਡਾ ਕਰਨ ਦੀ ਲੋੜ ਆ। ਕਿੰਨੇ ਕੁ ਦਰਦੀ ਅਸੀਂ ਆਣ ਕੇ ਬੈਠੇ ਇੱਥੇ, ਕਿੰਨੇ ਚਿਰ ਦਾ ਜਿਹੜਾ ਵਾ ਇਹ ਨਾਰਾ ਵੱਜ ਰਿਹਾ, ਹੰਗਾਰਾ ਵੱਜ ਰਿਹਾ, ਆਵਾਜ਼ਾਂ ਵੱਜ ਰਹੀਆਂ ਗੁਰੂ ਸਾਹਿਬ ਪ੍ਰਤੀ। ਕਿੰਨੇ ਕੁ ਜਾਣੇ ਆਪਾਂ, ਚੰਦ ਜਾਣੇ ਆ ਗਏ ਅੱਜ। ਇੱਥੇ ਤਾਂ ਤਿਲ ਛੁੱਟਿਆਂ ਭੁੰਜੇ ਨਹੀਂ ਸੀ ਪੈਣਾ ਚਾਹੀਦਾ। ਬਾਕੀ ਜਿੰਨਾ ਚਿਰ ਆਪਾਂ ਕੋਈ ਰਲ ਕੇ, ਮੈਂ ਤਾਂ ਬੇਨਤੀ ਕਰਾਂਗਾ ਕਿ ਪੰਥ ਆਗੂਆਂ ਨੂੰ ਕਿ ਜਿਹੜੇ ਧੌਣਾਂ ਦੇ ਵਿੱਚ ਕਿੱਲੇ ਡਾਏ ਹੋਏ ਆ, ਪਹਿਲਾਂ ਤਾਂ ਉਹ ਕੱਢ ਲਈਏ ਆਪਣੇ। ਜਿਹੜਾ ਵੀ ਕਹਿੰਦਾ ਮੇਰੇ ਟਾਂਗੇ ਦੇ ਬਹਿ ਜਾ, ਤੇਰੇ ਟਾਂਗੇ ਨੂੰ ਮੈਂ ਨਾਲ ਚੱਲਣ ਦੇਣਾ। ਹਰ ਇੱਕ ਦੀ ਸੋਚ ਹੈ ਕਿ ਤੂੰ ਮੇਰੇ ਥੱਲੇ ਚੱਲ, ਮੈਂ ਤੇਰੇ ਥੱਲੇ ਕਿਉਂ ਚੱਲਾਂ। ਆਪਾਂ ਤਾਂ ਇਸ ਤਰ੍ਹਾਂ ਵੀ ਕਹਿ ਸਕਦੇ, ਚੱਲ ਵੀਰ ਬੁੱਕਲ 'ਚ ਲੈ ਕੇ ਇੱਕ ਦੂਜੇ ਨੂੰ ਨਾਲ ਵੀ ਲੈ ਕੇ ਚੱਲ ਸਕਦੇ ਆ। ਆਪਾਂ ਇੱਕ ਦੂਜੇ ਦੀ ਜਥੇਬੰਦੀ ਖਤਮ ਕਰਨ ਤੇ ਕਿਉਂ ਚੱਲੇ ਆ। ਜਿਸ ਤਰ੍ਹਾਂ ਦਾ ਵੀ ਕੋਈ ਕਾਰਜ ਕਰਦਾ ਆਪਣੇ ਥਾਂ ਜਗ੍ਹਾ, ਆਪਣੀ ਜਗ੍ਹਾ ਬਹੁਤ ਵਧੀਆ ਕਰ ਰਿਹਾ। ਜਦੋਂ ਅਸੀਂ ਮੈਕ ਫੜਦੇ ਆ, ਦੂਜੇ ਨੂੰ ਨੀਵਾ ਵਿਖਾਉਣ ਦੀ ਕੋਸ਼ਿਸ਼ ਕਰਦੇ ਆ। ਬੜੀ ਵਾਰ ਵੀਰਾਂ ਨੇ ਬੋਲਿਆ, ਪਿਛਲੀ ਵਾਰ ਵੀ ਇਸ ਤਰ੍ਹਾਂ ਹੋਇਆ, ਕਦੀ ਕਿਸੇ ਦਾ ਮੈਕ ਖੋਹ ਲਿਆ, ਕਦੀ ਕਿਸੇ ਦਾ ਖੋਹ ਲਿਆ। ਨਹੀਂ ਵੀਰੋ, ਜੋ ਇਹ ਸੁਝਾਅ ਕੋਈ ਦਿੰਦਾ ਵਾ ਉਹਦੇ ਆਪ ਦੇ ਨਿੱਜੀ ਸੁਝਾਅ ਆਏ, ਆਪਾਂ ਉਹਨੂੰ ਕੌਮ ਪ੍ਰਤੀ ਨਾ ਵੇਖਿਆ ਕਰੀਏ। ਕਿਸੇ ਨੇ ਬੜੀ ਸੋਹਣੀ ਗੱਲ ਕੀਤੀ, ਕੋਈ ਮੇਰੇ ਵਰਗਾ ਮੂਰਖ ਸੰਤਾਂ ਦੀਆਂ ਗਲਤੀਆਂ ਲੱਭਣ ਚੱਲ ਪਿਆ, ਉਹ 99 ਸੰਤਾਂ ਕੋ ਗਿਆ ਤੇ ਜਦੋਂ 100 ਸੰਤ ਪੂਰਾ ਹੋਣਾ, ਇਹ 100ਵੇਂ ਸੰਤ ਕੋ ਗਿਆ ਤੇ ਉਹ ਪੁੱਜਾ ਹੋਇਆ ਸੰਤ ਸੀ।
ਉਹਨੇ ਕਿਹਾ 10 ਸਿੰਘਾ ਕਿੱਧਰ ਆਇਆ? ਕਹਿੰਦਾ ਮੈਂ 100 ਸੰਤ ਦੀ ਗਲਤੀ ਲੱਭਣ ਆਇਆ ਤੇ 99 ਦੀ ਮੈਂ ਲੱਭ ਲਿਆ ਤੇ ਇੱਕ ਤੂੰ ਰਹਿ ਗਿਆ, ਤੇਰੀ ਲੱਭਣੀ ਆ। ਉਹ ਸੰਤ ਪੁੱਜਿਆ ਸੀ, ਕਹਿੰਦਾ ਮੂਰਖਾ ਤੂੰ 99 ਗਲਤੀਆਂ ਇਕੱਠੀਆਂ ਕੀਤੀਆਂ, ਕਾਸ਼ ਅੱਜ ਉਹ 99 ਅਛਾਈਆਂ ਇਕੱਠੀਆਂ ਕੀਤੀਆਂ ਹੁੰਦੀਆਂ ਤੇ 100ਵੀਂ ਅਸਾਈ ਤੈਨੂੰ ਮੈਂ ਦੇਣੀ ਸੀ, ਤੂੰ ਸਾਰੇ ਮਹਾਂਪੁਰਸ਼ਾਂ ਤੋਂ ਉੱਤੇ ਹੋ ਜਾਣਾ ਸੀ। ਇਸ ਕਰਕੇ ਅਸੀਂ ਜਦੋਂ ਵੀ ਘਰੋਂ ਤੁਰਦੇ ਆ ਤੇ ਅਸੀਂ ਅਗਲੇ ਤੇ ਕਰਿੰਤੂ ਕਰਨਾ, ਗੁਰੂ ਘਰਾਂ ਵਿੱਚ ਚੱਲਦੇ ਆ ਤੇ ਕਰਿੰਤੂ ਕਰਨ ਚੱਲਦੇ ਆ, ਅਸੀਂ ਕਮਜ਼ੋਰੀਆਂ ਲੱਭਣ ਚੱਲਦੇ ਆ। ਕੋਈ ਚੰਗੀ ਚੀਜ਼ ਕਿਸੇ ਨੇ ਬੋਲੀ ਉਹ ਨਹੀਂ ਅਸੀਂ ਫੜਨੀ, ਕਿਉਂਕਿ ਸਾਡੇ 'ਚ ਈਗੋ ਬਹੁਤ ਆ। ਇਸ ਕਰਕੇ ਸਮਾਂ ਮੇਰੇ ਸਤਿਕਾਰਯੋਗ ਵੀਰ ਨੇ ਥੋੜਾ ਦਿੱਤਾ, ਕਿਉਂਕਿ ਸਤਿਕਾਰਯੋਗ ਬੁਲਾਰੇ ਬਹੁਤ ਇੱਥੇ ਪਹੁੰਚੇ ਨੇ। ਧੰਨਵਾਦ ਸਾਰੇ ਵੀਰਾਂ ਦਾ, ਭਾਈ ਸੁਖਰਾਜ ਸਿੰਘ ਜੀ ਦਾ ਧੰਨਵਾਦ। ਜਿਸ ਤਰ੍ਹਾਂ ਵੀ ਫੈਸਲਾ ਇਹ ਸਾਡਾ ਵੀਰ ਜਥੇਬੰਦੀਆਂ ਨਾਲ ਰਲ ਕੇ ਦਊਗਾ, ਦਾਸ ਤਤਬਰ ਤਿਆਰ ਆ ਸਿਰ ਦੇਣ ਲਈ ਵੀ, ਜਿੱਥੇ ਵੀ ਕਹੇਗਾ ਖੜ ਜਾਾਂਗੇ ਅਸੀਂ। ਨਾ ਅਜੇ ਤੱਕ ਪਿੱਛੇ ਹਟੇ ਆ, ਕਿਉਂਕਿ 84 ਤੋਂ ਬਾਅਦ ਸਾਡੇ 6 ਜੀ ਪਰਿਵਾਰ ਦੇ ਸ਼ਹੀਦ ਆ। ਹੁਣ ਵੀ ਅਸੀਂ ਤਤਬਰ ਤਿਆਰ ਰਹਿੰਦੇ ਆ। 328 ਸਰੂਪ ਦਰਬਾਰ ਸਾਹਿਬ ਤੇ ਮੋਰਚਾ ਲਾਇਆ ਸਤਿਕਾਰ ਕਮੇਟੀ ਵਾਲਿਆਂ, ਉਦੋਂ ਵੀ ਵੱਢ ਟੋਕੇ ਸਾਨੂੰ ਸੁੱਟਿਆ ਗਿਆ। ਅੱਜ ਵੀ ਤਤਬਰ ਤਿਆਰ ਰਹੀਦਾ। ਮੈਂ ਆਪਣੇ ਵੀਰ ਨੂੰ ਕਹਾਂਗਾ ਕਿ ਜਿੱਥੇ ਵੀ ਹੁਕਮ ਲਾਵੇਗਾ ਅਸੀਂ ਕੌਮ ਦੇ ਨਾਲ ਆ, ਚਰਨਾਂ 'ਚ ਬਹਿਣ ਵਾਲੇ ਬੰਦੇ ਕੌਮ ਦੇ, ਜਿੱਥੇ ਵੀ ਹੁਕਮ ਲਾਉਣਗੇ ਅਸੀਂ ਨਾਲ ਆ। ਬਾਕੀ ਦਾਸ ਕੋ ਕੋਈ ਵੀ ਵੱਧ ਘੱਟ ਗੱਲ ਨਿਕਲ ਗਈ ਹੋਵੇ ਤੇ ਸੰਗਤ ਬਖਸ਼ਣਯੋਗ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੈਕਸਟ ਬੁਲਾਰਾ ਭਾਈ ਗੁਰਪ੍ਰੀਤ ਸਿੰਘ ਜੌਨ ਸਿੰਘ ਵਾਲਾ ਅਤੇ ਉਹਨਾਂ ਤੋਂ ਬਾਅਦ ਭਾਈ ਲਖਵੀਰ ਸਿੰਘ ਜੀ ਮਾਲਮ। ਉਹਨਾਂ ਨੂੰ ਬੇਨਤੀ ਹੈ ਉਹ 2 ਮਿੰਟ ਵਾਸਤੇ ਹਾਜ਼ਰੀ ਭਰਨਗੇ। ਤੇ ਇੱਕ ਗੱਲ ਇਹ ਕਿ ਜਿਹੜੇ ਬੁਲਾਰੇ ਆਪਣੀ ਇੱਥੋਂ ਰਾਏ ਦੇ ਕੇ ਜਾਂਦੇ ਉਹਨਾਂ ਨੂੰ ਨਾਲ ਹੀ ਸਾਡੇ ਸਟੇਜ ਦੇ ਪਿਛਲੇ ਪਾਸੇ ਸਿੰਘ ਬੈਠੇ ਆ। ਜਿਹੜਾ ਕੋਈ ਤੁਹਾਡਾ ਸੁਝਾਅ ਆ ਮੋਰਚੇ ਨੂੰ ਅੱਗੇ ਲੈ ਕੇ ਜਾਣ ਵਾਸਤੇ, ਉਹ ਤੁਸੀਂ ਇੱਥੇ ਨੋਟ ਵੀ ਜ਼ਰੂਰ ਕਰਾ ਕੇ ਜਾਣਾ। ਵੈਸੇ ਤੁਹਾਡੀ ਹਰ ਗੱਲ ਬੋਲੀ ਹੈ ਜਿਹੜੀ ਅਸੀਂ ਨੋਟ ਕਰ ਰਹੇ ਆ, ਪਰ ਫਿਰ ਵੀ ਜਿਹੜੀ ਕੋਈ ਗੱਲ ਆ ਉਹ ਆਪਣੀ ਤੁਸੀਂ ਸੁਝਾਅ ਇੱਥੇ ਲਿਖਾ ਕੇ ਜਾ ਸਕਦੇ ਹੋ, ਕਿਉਂਕਿ ਤੁਹਾਡੀ ਰਾਏ ਦੇ ਵਿੱਚੋਂ ਮੋਰਚੇ ਨੂੰ ਅਗਲੀ ਜਿਹੜੀ ਰਣਨੀਤੀ ਆਪਾਂ ਬਣਾਉਣੀ ਹੈ। ਸੋ ਹੁਣ ਮੈਂ ਬੇਨਤੀ ਕਰਾਂ ਔਰ ਪਿਛਲੀਆਂ ਗੱਲਾਂ ਨੂੰ ਨਾ ਦੁਹਰਾ ਕੇ ਸਿਰਫ ਅੱਗੇ ਵਾਲੀ ਰਣਨੀਤੀ ਦੀ ਗੱਲ ਹੈ ਜਿਹੜੀ ਉਹ ਤੁਸੀਂ ਸਟੇਜ ਤੋਂ ਬੋਲਣੀ ਹੈ ਤੇ 2 ਮਿੰਟ ਦੇ ਵਿੱਚ ਆਪਣਾ ਜਿਹੜਾ ਮੈਸੇਜ ਆ ਤੁਸੀਂ ਛੱਡ ਸਕਦੇ ਹੋ। ਹੁਣ ਮੈਂ ਬੇਨਤੀ ਕਰਾਂ ਲਖਵੀਰ ਸਿੰਘ ਜੀ ਮਾਲਮ, ਉਹ 2 ਮਿੰਟ ਵਾਸਤੇ ਹਾਜ਼ਰੀ ਭਰਨਗੇ। ਉਹਨਾਂ ਤੋਂ ਪਹਿਲਾਂ ਮੈਂ ਧੰਨਵਾਦ ਕਰਦਿਆਂ ਬਰਨਾਲੇ ਤੋਂ ਸੰਗਤ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਭਾਈ ਹਰੀ ਸਿੰਘ ਸੰਘੇੜਾ, ਗੁਰਮੀਤ ਸਿੰਘ ਮੰਗੇਵਾਲ, ਭੋਲਾ ਸਿੰਘ ਪ੍ਰਧਾਨ, ਕਰਨੈਲ ਸਿੰਘ, ਗੁਰਤੇਜ ਸਿੰਘ ਤੇ ਕੁਲਦੀਪ ਸਿੰਘ ਉਹ ਸਿੰਘ ਪਹੁੰਚੇ ਆ। ਉਸ ਤੋਂ ਬਾਅਦ ਸਮੂਹ ਸਿੱਖ ਧਰਮੀ ਫੌਜੀਆਂ ਵੱਲੋਂ ਬੇਅਦਬੀ ਵਿਰੁੱਧ ਲੱਗੇ ਮੋਰਚੇ ਨੂੰ ਪੂਰਨ ਸਹਿਯੋਗ ਦਿੱਤਾ ਜਾਂਦਾ ਹੈ। ਸੋ ਇਹਨਾਂ ਦਾ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਹੀ ਸਾਬਕਾ ਸੈਨਿਕ ਸਾਂਝਾ ਮੋਰਚਾ ਪੰਜਾਬ, ਉਹਨਾਂ ਵੱਲੋਂ ਵੀ ਮੋਰਚੇ ਨੂੰ ਹਰ ਤਰ੍ਹਾਂ ਦਾ ਸਹਿਯੋਗ ਕਰਨ ਵਾਸਤੇ ਆਪਣਾ ਉਹ ਸਾਨੂੰ ਲਿਖ ਕੇ ਦੇ ਕੇ ਗਏ ਆ ਕਿ ਅਸੀਂ ਹਰ ਤਰ੍ਹਾਂ ਦੇ ਨਾਲ ਤੁਹਾਡੇ ਮੋਰਚੇ ਦੇ ਨਾਲ, ਗੁਰੂ ਸਾਹਿਬ ਦੇ ਆਦਰ ਸਤਿਕਾਰ ਵਾਸਤੇ ਨਾਲ ਹੈ। ਸੋ ਇਹਨਾਂ ਜਥਿਆਂ ਦਾ ਬਹੁਤ ਬਹੁਤ ਧੰਨਵਾਦ। ਆਈਆਂ ਸੰਗਤਾਂ ਦਾ ਦੂਸਰੇ ਜਿਹੜੇ ਬਰਨਾਲੇ ਤੋਂ ਜਥਾ ਉਹਨਾਂ ਦਾ ਧੰਨਵਾਦ। ਹੁਣ ਮੈਂ ਬੇਨਤੀ ਕਰਾਂ ਭਾਈ ਮਾਲਮ ਸਾਹਿਬ ਨੂੰ ਸਿਰਫ 2 ਮਿੰਟ ਵਾਸਤੇ। ਵਾਹਿਗੁਰੂ। ਸ਼ਹੀਦਾਂ ਦੀ ਧਰਤੀ ਤੇ ਵੱਖ-ਵੱਖ ਜਗ੍ਹਾ ਤੋਂ ਆਏ ਨੌਜਵਾਨ ਗੁਰਸਿੱਖ ਪੰਥ ਦੇ ਦਰਦੀ ਧੰਨ ਗੁਰੂ ਗ੍ਰੰਥ ਸਾਹਿਬ ਦਾ ਦਰਦ ਲੈ ਕੇ ਉਹ ਸ਼ਹੀਦਾਂ ਦਾ ਡੁੱਲਿਆ ਹੋਇਆ ਖੂਨ ਇਸ ਧਰਤੀ ਤੇ ਉਹਨੂੰ ਇਨਸਾਫ ਦਿਵਾਉਣ ਲਈ ਜੋ ਖਾਲਸਾ ਪੰਥ ਇਕੱਠਾ ਹੋਇਆ ਹੈ, ਸਾਰਿਆਂ ਨੂੰ ਫਤਿਹ ਬੁਲਾਉਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਕਿ ਸਾਡੇ ਨਾਲ 2015 ਵਿੱਚ ਬਗਰਾੜੀ ਪਿੰਡ ਵਿੱਚ ਪਹਿਲੋਂ 1 ਜੂਨ 2015 ਨੂੰ ਗੁਰੂ ਸਾਹਿਬ ਦਾ ਸਰੂਪ ਚੋਰੀ ਕੀਤਾ ਗਿਆ ਬੁਰਜ ਜਵਾਹਰ ਸਿੰਘ ਵਾਲੇ ਤੋਂ। ਫਿਰ ਉਦੋਂ ਸਾਡੀ ਕਿੰਨੀ ਅਸੀਂ ਆਪਦੀ ਸ਼ਹੀਦਾਂ ਦੀ ਸਰਕਾਰ ਮੰਨਦੇ ਸਾਂ, ਉਹਨਾਂ ਦੀ ਸਰਕਾਰ ਵਿੱਚ ਹੋਇਆ। ਉਦੋਂ ਬਾਅਦ ਵਿੱਚ ਉਹਨਾਂ ਪੋਸਟਰ ਲਾਏ ਬਗਰਾੜੀ ਦੀ ਗਲੀਆਂ 'ਚ, ਤੁਹਾਡਾ ਗੁਰੂ ਸਾਡੇ ਕੋਲ ਆ। ਫਿਰ ਸਰਕਾਰਾਂ ਦੇ ਸਿਰ ਤੇ ਜੂ ਨਾ ਸਰਕੀ ਜਿੱਦਣ ਉਹਨਾਂ ਨੇ ਗੁਰੂ ਸਾਹਿਬ ਦੇ ਅੰਗ ਗਲੀਆਂ 'ਚ ਖਿਲਾਰ ਦਿੱਤੇ ਤੇ ਇਨਸਾਫ ਲੈਣ ਲਈ ਖਾਲਸਾ ਪੰਥ ਇਸ ਧਰਤੀ ਤੇ ਇਕੱਠਾ ਹੋਇਆ ਕੋਟਕਪੂਰੇ ਚੌਕ ਵਿੱਚ। ਇਸੇ ਥਾਂ ਤੇ 2 ਸੂਰਮਿਆਂ ਨੂੰ ਬਾਦਲ ਦੇ ਆਰਡਰ ਤੇ ਸਮੈਦ ਸੈਣੀ ਜਿਹੜਾ ਡੀਜੀਪੀ ਪੰਜਾਬ ਦਾ ਸੀ ਉਸ ਟਾਈਮ ਤੇ ਉਮਰਾ ਨੰਗਲ ਆਈਜੀ ਦੇ ਹੁਕਮਾਂ ਤੇ ਗੋਲੀ ਚਲਾ ਕੇ 2 ਸਿੰਘ ਸਾਡੇ ਸ਼ਹੀਦ ਕੀਤੇ ਗਏ, ਨੇਕਾ ਸਿੰਘ ਜ਼ਖਮੀ ਕੀਤੇ ਗਏ। ਅੱਜ ਦੇ ਦਿਨ ਤੱਕ ਅਸੀਂ ਇਨਸਾਫ ਮੰਗ ਰਹੇ ਹਾਂ।
ਫਿਰ 2 ਸਰਕਾਰਾਂ ਨੇ ਪਹਿਲੋਂ ਧੋਖਾ ਦਿੱਤਾ, ਬਾਦਲ ਸਰਕਾਰ ਨਾਲ ਦੇ ਗਈ, ਉਸ ਤੋਂ ਬਾਅਦ ਕੈਪਟਨ ਵੀ ਧੋਖਾ ਦੇ ਗਿਆ ਗੁਟਕਾ ਸਾਹਿਬ ਨੂੰ ਹੱਥ ਵਿੱਚ ਫੜ ਕੇ। ਫਿਰ ਉਹਨਾਂ ਦਾ ਕੀ ਹਾਲ ਹੋਇਆ ਏ, ਇਸ ਮੌਜੂਦਾ ਸਰਕਾਰ ਨੂੰ ਅਸੀਂ ਦੱਸਣਾ ਚਾਹੁੰਦੇ ਆ, ਜੇ ਤੁਸੀਂ ਧੰਨ ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਨਾ ਦਿਵਾਇਆ ਕੌਮ ਨੂੰ ਤੇ 5 ਸਾਲ ਆ ਜਾਂਦੇ ਹੁੰਦੇ ਆ। ਹਾਲ ਤੁਹਾਡਾ ਵੀ ਉਹ ਕੈਪਟਨ ਵਾਲਾ ਹੋਊਗਾ ਤੇ ਬਾਦਲ ਵਾਲਾ ਹੋਊਗਾ। ਜੋ ਅੱਜ ਇੱਥੇ ਪਿਛਲੇ ਦਿਨੀ ਸਰਕਾਰਾਂ ਨੇ 2-2 ਮਹੀਨੇ ਦਾ ਸਮਾਂ ਮੰਗਿਆ ਗਿਆ, 10-10 ਦਿਨ ਦਾ ਸਮਾਂ ਮੰਗਿਆ ਗਿਆ। ਫਿਰ ਜਿਹੜਾ ਪਿਛਲੇ ਦਿਨੀ ਸਿੱਖ ਕੌਮ ਤੇ ਜ਼ਖਮਾਂ ਤੇ ਨਮਕ ਪਾਇਆ, ਉਹ ਕਿਹੜਾ ਢਈ ਜੋ ਕਿ ਹਾਈ ਕੋਰਟ ਦਾ ਅਟਾਰਨੀ ਜਨਰਲ ਲਾਇਆ ਗਿਆ, ਜੋ ਕਿ ਉਹ ਸੌਦੇ ਸਾਹਿਬ ਦਾ ਵਕੀਲ, ਸਮੈਤ ਸੈਣੀ ਦਾ ਵਕੀਲ, ਤੇ ਉਹ ਅੱਜ ਉਹ ਕਿਵੇਂ ਸਿੱਖ ਕੌਮ ਨੂੰ ਇਨਸਾਫ ਦਵਾ ਦੂਗਾ? ਉਹ ਤਾਂ ਡੇਰਾ ਸਰਸਾ ਤੋਂ ਕੜੀਆਂ ਅਰਬਾਂ ਰੁਪਈਆਂ ਦੇ ਫੀਸਾਂ ਲੈ ਕੇ ਉਹਨਾਂ ਦੀ ਗੱਲ ਕਰੂਗਾ, ਉਹਨਾਂ ਨੂੰ ਬੇਕਸੂਰ ਫਸਾਉਣ ਦੀ ਕੋਸ਼ਿਸ਼ ਕਰੂਗਾ। ਆਪਾਂ ਇੱਕ 2 ਚੀਜ਼ ਦਾ ਵਿਰੋਧ ਕਰਨਾ ਹੈ। ਇੱਕ ਕਿਹੜਾ ਅੱਜ ਆਪਾਂ ਫੈਸਲਾ ਕੌਮ ਨੇ ਲਿਆ ਹੈ, ਇਕੱਠੇ ਹੋਏ ਆ ਵੀ ਆਪਾਂ ਸਰਕਾਰ ਨੂੰ ਹੁਣ ਕੀ ਜਵਾਬ ਦੇਣਾ ਹੈ, ਉਸ ਚੀਜ਼ ਤੇ ਅੱਜ ਸਹਿਮਤੀ ਨਾਲ ਸਾਰੇ ਗੁਰਸਿੱਖ ਬਹਿ ਕੇ ਇੱਕ ਮਤਾ ਕਰਕੇ ਤੇ ਆਪਾਂ ਸਰਕਾਰ ਨੂੰ ਚੈਲੰਜ ਕਰਨਾ। ਵੀਰੋ, ਮੈਂ ਸਾਰੀਆਂ ਸੰਗਤਾਂ ਦੇ ਇੱਥੇ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ। ਬੁਲਾਰੇ ਬਹੁਤ ਬੈਠੇ ਨੇ, ਸਮਾਂ ਤਾਂ ਗੱਲਾਂ ਕਰਨ ਦਾ ਬੜਾ ਸੀ, ਪਰ ਟਾਈਮ ਥੋੜੇ ਕਰਕੇ ਮੈਂ ਇੱਥੇ ਹੀ ਸਮਾਪਤੀ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਇਹ ਮੇਰੇ ਵਿਚਾਰ ਤੇ ਇਸ ਗੱਲ ਤੇ ਇਹ ਨੇ, ਜੋ ਕਿ ਇੱਕ ਦਿਨ ਸਾਰੀਆਂ ਜਥੇਬੰਦੀਆਂ 100-100 ਸਿੰਘ ਲੈ ਕੇ ਆਵਣ ਤੇ ਇੱਥੇ ਮੋਰਚੇ ਨੂੰ ਵੱਡਾ ਕੀਤਾ ਜਾਵੇ, ਇਕੱਠ ਕਰਕੇ ਸਰਕਾਰ ਦੇ ਨੱਕ 'ਚ ਦਮ ਕੀਤਾ ਜਾਵੇ। ਜੋ ਕਿ ਇੱਥੇ ਆਪਾਂ ਵੀਰ ਸ਼ਿਵਰਾਜ ਸਿੰਘ ਬੈਠਾ, ਪਿਤਾ ਬੈਠਾ ਕਿ ਸੁਖਜੀਤ ਸਿੰਘ ਦਾ, ਥੋੜੇ ਜਣੇ ਬੈਠੇ ਨੇ, ਸਰਕਾਰ ਨੂੰ ਪਤਾ ਇੰਨੇ ਕੁ। ਜੇ ਆਪਾਂ ਜਥੇਬੰਦੀਆਂ ਵੱਡੇ ਕਾਫਲੇ ਲੈ ਕੇ ਆਵਾਂਗੇ 100-100 ਬੰਦੇ ਦੇ, ਜਾਂ ਫਿਰ ਸਰਕਾਰ ਦੇ ਨੱਕ 'ਚ ਦਮ ਹੋਊਗਾ ਤਾਂ ਫਿਰ ਆਪਾਂ ਨੂੰ ਵੀਰੋ ਇਨਸਾਫ ਮਿਲੂਗਾ। ਮੇਰਾ ਤੇ ਇਹ ਫੈਸਲਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ। ਅਗਲਾ ਬੁਲਾਰਾ ਭਾਈ ਪਰਮਜੀਤ ਸਿੰਘ ਅਕਾਲੀ 3 ਮਿੰਟ ਵਾਸਤੇ ਆ ਕੇ ਸੰਗਤਾਂ ਨੂੰ ਬਾਰ-ਬਾਰ ਇਹੀ ਬੇਨਤੀ ਕੀਤੀ ਜਾ ਰਹੀ ਹੈ ਕਿ ਜਿਹੜਾ ਤੁਹਾਡਾ ਵਿਚਾਰ ਹੈ ਕਿ ਅੱਗੇ ਕੌਮ ਕੀ ਕਰੇ, ਇਸੇ ਚੀਜ਼ ਤੇ ਫੋਕਸ ਰੱਖੋ ਤਾਂ ਕਿ ਤੁਹਾਡੇ ਸਾਰਿਆਂ ਦੇ ਵਿਚਾਰਾਂ ਦੇ ਵਿੱਚੋਂ ਸੰਗਤ ਰੂਪੀ ਹੋ ਕੇ ਆਪਾਂ ਕੋਈ ਸਾਂਝਾ ਫੈਸਲਾ ਅਗਲਾ ਲੈ ਸਕੀਏ। ਪਿਛਲੀਆਂ ਗੱਲਾਂ ਨੂੰ, ਕਿਉਂਕਿ ਸਮਾਂ ਬਹੁਤ ਥੋੜਾ ਆਪਣੇ ਕੋਲੇ, ਜੇ ਗੱਲਾਂ ਬਾਰ-ਬਾਰ ਦੁਹਰਾਈਏ ਸਾਰੀ ਸੰਗਤ ਭਲੀਭਾਂਤ ਇਸ ਗੱਲ ਤੋਂ ਜਾਣੀ ਆ। ਭਾਈ ਪਰਮਜੀਤ ਸਿੰਘ ਜੀ ਅਕਾਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਹਿੰਦਾ ਜੀ 3 ਮਿੰਟ ਤਾਂ ਬਹੁਤ ਜ਼ਿਆਦਾ ਨੇ, ਮੈਨੂੰ ਲੱਗਦਾ ਨਹੀਂ ਵੀ ਆਪਾਂ ਨੂੰ ਇੰਨਾ ਸਮਾਂ ਲੈਣ ਦੀ ਲੋੜ ਆ। ਬਾਰ-ਬਾਰ ਇੱਕੋ ਗੱਲ ਕਹੀ ਜਾ ਰਹੀ ਆ ਵੀ ਆਪਾਂ ਹੋਰ ਗੱਲਾਂ ਨਾ ਕਰੀਏ। ਗੱਲਾਂ ਆਪਾਂ ਨੂੰ ਸਾਰੀਆਂ ਹੀ ਪਤਾ ਵੀ ਬਾਦਲਾਂ ਦਾ ਕਿਵੇਂ ਬੇੜਾ ਗਰਕ ਹੋਇਆ, ਕਿਵੇਂ ਉਹਨਾਂ ਨੇ ਪੰਥ ਨੂੰ ਢਾਹ ਲਾਈ ਤੇ ਕੈਪਟਨ ਨੇ ਕਿਵੇਂ ਸਹੁੰ ਖਾ ਕੇ ਸਰਕਾਰ ਬਣਾਈ। ਉਸੇ ਮਸਲੇ ਨੂੰ ਤੇ ਉਸੇ ਮੁੱਦੇ ਨੂੰ ਬਣਾ ਕੇ ਬੇਅਦਬੀ ਨੂੰ ਹਾਈਲਾਈਟ ਕਰਕੇ ਬੇਅਦਬੀ ਦੇ ਉੱਤੇ ਆਮ ਆਦਮੀ ਪਾਰਟੀ ਨੇ ਸਰਕਾਰ ਬਣਾਈ ਕਿ 24 ਘੰਟਿਆਂ 'ਚ ਇਨਸਾਫ ਦੇਵਾਂਗੇ। ਪਹਿਲਾਂ ਤਾਂ ਮੈਂ ਆਪਣੀ ਉਸ ਗੱਲ ਦੇ ਉੱਤੇ ਰਵਾਂ ਵੀ ਜਿਹੜੀ ਵੀ ਸਮੇਂ ਦੀ ਸਰਕਾਰ ਹੋਵੇ, ਭਾਵੇਂ ਉਹ ਤੁਹਾਡੀਆਂ ਖੇਤਰੀ ਪਾਰਟੀਆਂ ਨੇ ਤੇ ਭਾਵੇਂ ਉਹ ਝਾੜੂ ਵਾਲੇ, ਜਿਹੜੀ ਤੇ ਦਿੱਲੀ ਦੀ ਵਿਚਾਰਧਾਰਾ ਦੇ ਅਧੀਨ ਚੱਲਣਗੇ, ਦਿੱਲੀ ਦੀ ਸੋਚ ਅਧੀਨ ਚੱਲਣਗੇ, ਉਹਨਾਂ ਤੁਹਾਨੂੰ ਇਨਸਾਫ ਨਹੀਂ ਦੇਣਾ। ਪਿਛਲਾ ਇਤਿਹਾਸ ਚੱਕ ਲਓ, ਭਾਵੇਂ ਉਹ 84 ਦੀ ਗੱਲ ਕਰ ਲਓ, ਭਾਵੇਂ 78 ਤੋਂ ਲੈ ਕੇ ਹੁਣ ਤੱਕ ਦੀ ਕਰ ਲਓ। ਬੰਦੀ ਸਿੰਘਾਂ ਦੀ ਵੀ ਆਪਾਂ ਗੱਲ ਕਰਦੇ ਆ, ਜੇ ਸਾਡੇ ਉਹ ਬੇਅੰਤ ਸਿੰਘ ਕਾਂਡ ਵਾਲੇ ਬੰਦੀ ਸਿੰਘ ਜੇਲ੍ਹਾਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਤੇ ਨਵੇਂ ਉਹਨਾਂ ਨੇ ਤੁਹਾਡੇ ਕਿੰਨੇ ਬੰਦੀ ਸਿੰਘ ਤਿਆਰ ਕਰ ਲਏ ਨੇ। ਜੱਗੀ ਜੌਲ ਵਰਗੇ ਨੌਜਵਾਨ ਵਿਦੇਸ਼ਾਂ 'ਚੋਂ ਚੱਕ ਕੇ ਉਸ ਕਾਨੂੰਨ ਨੂੰ ਬਿਲਕੁਲ ਛਿੱਕੇ ਟੰਗ ਕੇ, ਜਿਹੜਾ ਕਾਨੂੰਨ ਇਸ ਦੁਨੀਆ ਦੇ ਵਿੱਚ ਬਣਾਇਆ ਗਿਆ ਇੰਟਰਨੈਸ਼ਨਲ ਲਾਅ ਦੇ ਅਧੀਨ, ਜਿਹੜਾ ਉਸ ਬੱਚੇ ਦਾ ਹੱਕ ਬਣਦਾ ਸੀ, ਉਹ ਵੀ ਨਾ ਦੇ ਕੇ ਤੇ ਉਹ ਕੀ ਕਰ ਰਹੇ ਨੇ ਆਪਾਂ ਨੂੰ ਸਾਰਾ ਕੁਝ ਪਤਾ। ਸਰਕਾਰਾਂ ਤੋਂ ਉਮੀਦ ਤਾਂ ਨਹੀਂ ਰੱਖ ਸਕਦੇ ਕਿ ਉਹ ਇਨਸਾਫ ਦੇਣਗੇ, ਪਰ ਘੱਟੋ ਘੱਟ ਆਪਣੀ ਹੋਂਦ ਦਾ ਪ੍ਰਗਟਾਵਾ ਕਰ ਸਕਦੇ ਆ। ਸੁਝਾਅ ਦੀ ਗੱਲ ਆਉਂਦੀ ਆ ਕਿ ਮੋਰਚਾ ਤਾਂ ਇੱਥੇ ਲੱਗਿਆ ਹੋਇਆ ਜੀ, 7-8 ਮਹੀਨੇ ਤੋਂ ਇੱਥੇ ਬੈਠੇ ਹੋਏ ਆ। ਪਹਿਲਾਂ ਬਰਗਾੜੀ ਵੀ ਬੈਠੇ ਸੀ, ਗਾਂ ਵੀ ਮੋਰਚੇ ਲੱਗਣਗੇ। ਜਿਹੜੀ ਵੀ ਸਮੇਂ ਦੀ ਸਰਕਾਰ ਇਸ ਵੇਲੇ ਹੈ, ਜਿਹੜੀ ਰਾਜ ਭਾਗ ਦੇ ਵਿੱਚ ਇਹ ਕਹਿ ਕੇ ਆਈ ਸੀ ਕਿ ਅਸੀਂ 24 ਘੰਟਿਆਂ 'ਚ ਬੇਅਦਬੀ ਦਾ ਇਨਸਾਫ ਦੇਵਾਂਗੇ, ਮੈਨੂੰ ਇਹ ਲੱਗਦਾ ਕਿ ਸਾਨੂੰ ਇਕੱਠਿਆਂ ਹੋ ਕਰਕੇ ਸਾਰੀ ਹੀ ਸੰਗਤ ਨੂੰ, ਸਾਰੀਆਂ ਜਥੇਬੰਦੀਆਂ ਨੂੰ ਇਹ ਬਿਨਾਂ ਸੋਚ ਕੇ ਵੀ ਇਹ ਕਿਸੇ ਦਾ ਕੰਮ ਆ, ਇਹ ਗੁਰੂ ਦਾ ਕਾਰਜ ਆ, ਗੁਰੂ ਦੇ ਸਤਿਕਾਰ
ਦਾ ਮਸਲਾ ਸਾਨੂੰ ਮੁੱਖ ਮੰਤਰੀ ਦੇ ਘਰ ਦੇ ਮੂਹਰੇ ਬਹਿਣਾ ਚਾਹੀਦਾ, ਉਹਦੀ ਕੋਠੀ ਦੇ ਮੂਹਰੇ ਬਹਿਣਾ ਚਾਹੀਦਾ ਤੇ ਉਹਨਾਂ ਨੂੰ ਇਹ ਦੱਸਣਾ ਚਾਹੀਦਾ ਵੀ ਕੌਮ ਜਾਗਦੀ ਆ, ਜਿਉਂਦੀ ਆ। ਜੇ ਤੁਸੀਂ ਝੂਠ ਮਾਰ ਕੇ ਸਰਕਾਰਾਂ ਬਣਾਉਣੀਆਂ ਜਾਣਦੇ ਹੋ ਤੇ ਸਰਕਾਰਾਂ ਲਾਉਣ ਤੋਂ ਵੀ ਇਹ ਗਰੇਜ ਨਹੀਂ ਕਰਨਗੇ। ਜੇ ਤੁਹਾਨੂੰ ਰਾਜ ਭਾਗ ਦਿੱਤਾ ਤੇ ਰਾਜ ਭਾਗ ਖੋਣਾ ਵੀ ਜਾਣਦੇ ਨੇ। ਬਾਕੀ ਜਿਹੜੀ ਵੀ ਸਿਆਸੀ ਪਾਰਟੀਆਂ ਨਾਲ ਭਾਈ ਜੁੜੇ ਹੋ, ਧੰਨਵਾਦ। ਹਰ ਇੱਕ ਦੀ ਵਿਚਾਰਧਾਰਾ ਆਪੋ ਆਪਣੀ ਹੁੰਦੀ ਆ, ਪਰ ਇੱਕ ਗੱਲ ਬੜੀ ਗੌਰ ਨਾਲ ਤੇ ਧਿਆਨ ਨਾਲ ਸੁਣ ਲਓ ਵੀ ਜਿਹੜਾ ਗੁਰੂ ਤੋਂ ਬੇਮੁਖ ਹੋ ਗਿਆ ਨਾ, ਉਹਨੂੰ ਕੁਝ ਨਹੀਂ ਜੇ ਮਿਲਣਾ। ਬਾਦਲਾਂ ਵਰਗੇ ਹੰਕਾਰ ਕਰਕੇ ਭੁੱਲੇ ਫਿਰਦੇ ਸੀ ਕਿ ਸ਼ਾਇਦ ਅਸੀਂ ਪਤਾ ਨਹੀਂ 25 ਸਾਲ ਰਾਜ ਕਰਨਾ ਕਿ 50 ਸਾਲ। ਅੱਜ ਤੁਸੀਂ ਦੇਖ ਲਓ ਵੀ ਉਹਨਾਂ ਹੀ ਧਰਨਿਆਂ 'ਚ ਜਾ ਕੇ ਬੈਠੇ ਨੇ ਜਿਨ੍ਹਾਂ ਨੂੰ ਕਹਿੰਦੇ ਸੀ ਉਹ ਵਿਹਲੇ ਨੇ। ਇਸ ਕਰਕੇ ਗੁਰੂ ਕਿਰਪਾ ਕਰੇ। ਪਹਿਲਾਂ ਗੁਰੂ ਸਾਹਿਬ ਨੇ ਸਾਡੇ ਵਾਸਤੇ ਗੁਰੂ ਗ੍ਰੰਥ ਦੇ ਗੁਰੂ ਪੰਥ ਮੁੱਖ ਹੋਣਾ ਚਾਹੀਦਾ। ਰਲ ਮਿਲ ਕਰਕੇ ਆਪਾਂ ਸਹਿਯੋਗ ਕਰੀਏ। ਜਿਹੜਾ ਵੀ ਗੁਰੂ ਦੀ ਗੱਲ ਕਰਦਾ, ਜਿਹੜਾ ਵੀ ਗੁਰੂ ਗ੍ਰੰਥ ਗੁਰੂ ਪੰਥ ਦੀ ਗੱਲ ਕਰਦਾ, ਸੋ ਸਾਨੂੰ ਇਹ ਚਾਹੀਦਾ ਕਿ ਇਸ ਮੋਰਚੇ ਨੂੰ ਵੱਧ ਤੋਂ ਵੱਧ ਆਪਾਂ ਸਹਿਯੋਗ ਕਰੀਏ, ਵੱਡੇ ਪੱਧਰ ਤੇ ਸਹਿਯੋਗ ਕਰੀਏ ਤੇ ਕਰਕੇ ਸਮੇਂ ਦੀ ਸਰਕਾਰ ਨੂੰ ਇਹ ਮਹਿਸੂਸ ਕਰਾਈਏ ਕਿ ਜਿਨ੍ਹਾਂ ਨੇ ਤੁਹਾਨੂੰ ਰਾਜ ਦਿੱਤਾ ਉਹ ਰਾਜ ਵਾਪਸ ਲੈਣਾ ਵੀ ਜਾਣਦੇ ਨੇ। ਸੋ ਗੁਰੂ ਭਲਾ ਕਰੇ। ਅੱਗੇ ਸੁਝਾਅ ਜਿਹੜੇ ਨੇ ਉਹ ਬਾਰ-ਬਾਰ ਬੇਨਤੀ ਕੀਤੀ ਜਾ ਰਹੀ ਆ, ਮੈਂ ਵੀ ਕਰਾਂ ਕਿ ਸੁਝਾਅ ਜ਼ਰੂਰ ਦਿਓ ਕਿ ਆਪਾਂ ਨੂੰ ਕਰਨਾ ਕੀ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਸਾਡੇ ਵਿੱਚ ਪਹੁੰਚਿਆ ਭਾਈ ਸਤਨਾਮ ਸਿੰਘ ਜੀ ਖੰਡਾ ਜੋ ਕਿ 5 ਪੈਰਿਆਂ ਦੇ ਵਿੱਚੋਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਭਾਈ ਜਸਵਿੰਦਰ ਸਿੰਘ ਸਾਹੋ ਕੇ ਪਹੁੰਚੇ, ਉਹਨਾਂ ਨੂੰ ਜੀ ਆਇਆਂ ਨੂੰ। ਹੁਣ ਮੈਂ ਬੇਨਤੀ ਕਰਾਂ ਭਾਈ ਗੁਰਪ੍ਰੀਤ ਸਿੰਘ ਜੌਨ ਸਿੰਘ ਵਾਲਾ, ਉਹਨਾਂ ਨੂੰ 2 ਮਿੰਟ ਵਾਸਤੇ ਬੇਨਤੀ ਹੈ। ਸਾਰੇ ਬੁਲਾਰਿਆਂ ਨੂੰ ਬੇਨਤੀ ਹੈ ਕਿ ਸਮੇਂ ਦਾ ਖਾਸ ਕਰਕੇ ਸਾਰੇ ਖਿਆਲ ਰੱਖੋ, ਸਮਾਂ ਬੜਾ ਸੀਮਤ ਹੈ। ਆਪਣਾ ਆਪਣਾ ਸੁਝਾਓ ਕਿ ਅਸੀਂ ਕਰੀਏ ਕੀ, ਇੱਕ ਹੀ ਗੱਲ ਤੇ ਫੋਕਸ ਰੱਖਣਾ, ਸੰਗਤ ਅੱਗੇ ਕਰੇ ਕੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਗੱਜ ਕੇ ਬੁਲਾਓ ਫਤਿਹ। ਮੋਰਚੇ 'ਚ ਬੈਠੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਸ਼ਹੀਦਾਂ ਸਿੰਘਾਂ ਦੇ ਮੋਰਚੇ 'ਚ ਬੈਠੇ ਆ। ਇੱਥੇ ਖੂਨ ਵਗਿਆ ਸ਼ਹੀਦਾਂ ਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗ ਪਾੜੇ ਗਏ ਆ। ਉਹਨਾਂ ਦੇ ਇਨਸਾਫ ਲਈ ਪਿਛਲੇ 7 ਸਾਲਾਂ ਤੋਂ ਜੂਝ ਰਹੇ ਆ। ਤੇ ਜਿਹੜੀ ਗੱਲ ਹੁਣ ਵੀਰਾਂ ਨੇ ਸੁਖਰਾਜ ਸਿੰਘ ਜੀ, ਭਾਈ ਸਾਧੂ ਸਿੰਘ ਜੀ ਪਰਿਵਾਰ ਦੋਵੇਂ ਬੈਠੇ ਆ ਸੜਕਾਂ ਤੇ ਪਿਛਲੇ ਸਮੇਂ ਤੋਂ, ਅਸੀਂ ਇਹਨਾਂ ਦੇ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਪਰ ਗੱਲ ਇਹ ਆ ਵੀ ਜਿਹੜੀ ਮੌਜੂਦਾ ਸਰਕਾਰ ਆ ਸਾਡੇ ਨਾਲ ਵਰਤਾਰਾ ਕੀ ਕਰ ਰਹੀ ਆ। ਜਿੱਦਣ ਪਹਿਲੇ ਦਿਨ ਆਏ ਆ 3 ਮਹੀਨਿਆਂ ਦਾ ਟਾਈਮ ਉਹਨਾਂ ਨੇ ਮੰਗਿਆ, ਅਸੀਂ ਨਹੀਂ ਦਿੱਤਾ ਸੀਗਾ। 7 ਦਿਨਾਂ ਦਾ ਟਾਈਮ ਉਹਨਾਂ ਨੇ ਮੰਗਿਆ, ਖਾਰਾ ਸਾਹਿਬ ਨੇ 15 ਦਿਨ ਦਾ ਕਰਤਾ। ਪਰ ਭਾਵੇਂ 5 ਸਾਲਾਂ ਦਾ ਦੇ ਦਿਓ, ਇਹਨਾਂ ਨੇ ਇਨਸਾਫ ਨਹੀਂ ਤੁਹਾਨੂੰ ਦੇਣਾ। ਤੁਹਾਡੇ ਗੋਲੀਆਂ ਭਾਵੇਂ ਸਾਰਿਆਂ ਦੇ ਹੋਰਾਂ ਦੇ ਮਾਰ ਦੇਣ, ਹੋਰਾਂ ਦੀਆਂ ਲਾਸ਼ਾਂ ਡਿੱਗ ਪੈਣ ਭਾਵੇਂ ਲੱਖ। ਕਿਉਂ? ਹੁਣ ਜੇ ਸੁਹੇਲ ਬਰਾੜ ਆ, ਉਹ ਵੀ ਦੋਸ਼ੀਆਂ ਦੇ ਵਿੱਚ ਸਾਥ ਦਿੰਦਾ ਸੀਗਾ ਤੇ ਉਹਦਾ ਰਿਸ਼ਤੇਦਾਰ ਸਾਡਾ ਮੁੱਖ ਅਫਸਰ ਇੱਥੇ ਫਰੀਦਕੋਟ ਆ। ਜੇ ਬਾਦਲਾਂ ਦੇ ਚਹੇਤੇ ਅਫਸਰ ਸੀ, ਉਹ ਇੰਟੈਲੀਜੈਂਸ ਦੇ ਮੁੱਖ ਅਫਸਰ ਆ। ਤੇ ਜਿਹੜਾ ਵਿਨੋਦ ਘਈ ਹੈ ਪੈਰੋਕਾਰ ਆ ਡੇਰੇ ਦਾ, ਇਹਨਾਂ ਨੇ ਸਾਡੇ ਜ਼ਖਮਾਂ ਨੂੰ ਚੇੜਨ ਵਾਸਤੇ ਤਾਂ ਮਲਮ ਨਹੀਂ ਲਾਉਣੀ, ਇਹਨਾਂ ਨੇ ਚੇੜਨਾ। ਤੇ ਮੇਰਾ ਇੱਕੋ ਸੁਝਾਅ ਵੀ ਸਰਕਾਰ ਨੂੰ 1 ਰੁਪਈਏ ਦਾ ਵੀ ਟਾਈਮ ਨਹੀਂ ਦੇਣਾ ਚਾਹੀਦਾ, 1 ਮਿੰਟ ਦਾ ਵੀ ਟਾਈਮ ਨਹੀਂ ਦੇਣਾ ਚਾਹੀਦਾ। ਤੇ ਜੇ ਸਿੱਖ ਸੰਗਤ ਲੈ ਸਕਦੀ ਹੈ ਉਸ ਵਿਰੋਧ ਦੇ ਵਿੱਚ ਆਪਾਂ ਖੜ ਸਕਦੇ ਆ ਤੇ ਇਸ ਰੋਡ ਨੂੰ ਪ੍ਰੋਪਰ ਬੰਦ ਕੀਤਾ ਜਾਵੇ। ਇਹਨਾਂ ਸਰਕਾਰਾਂ ਦੇ ਪੈਰਾਂ ਦੇ ਥੱਲੇ ਅੱਗ ਮਚਾਉਣੀ ਪਊਗੀ, ਫੇਰ ਜਿੱਤਿਆ ਜਾਊਗਾ। ਨਹੀਂ ਸਾਡੇ ਤੋਂ ਕੋਈ ਵੀ ਇਹ ਮੋਰਚਾ ਜਦੋਂ ਤਾਈਂ ਅਸੀਂ ਆਪਦੇ ਹੈਕ ਡਾ ਕੇ ਨਹੀਂ ਲੜਦੇ। ਹੈਕ ਡਾ ਕੇ ਲੜਨ ਦਾ ਮਤਲਬ ਇਹ ਨਹੀਂਗਾ ਵੀ ਅਸੀਂ ਕਿਸੇ ਦੇ ਧਾਵਾ ਕਰਨਾ ਜਾਂ ਚੜਨਾ। ਅਸੀਂ ਇੱਥੇ ਆਪਦੇ ਸਬਰ ਦੇ ਵਿੱਚ, ਸੰਤੋਖ ਦੇ ਵਿੱਚ ਬੈਠਾਂਗੇ ਜਿੰਨਾ ਟਾਈਮ, ਜਦੋਂ ਤੱਕ ਬਹਿਣਾ ਪਿਆ। ਅਸੀਂ ਸੁਖਰਾਜ ਸਿੰਘ ਨਾਲ ਤੇ ਸਾਧੂ ਸਿੰਘ ਜੀ ਦੇ ਪਰਿਵਾਰ ਨਾਲ ਡਟ ਕੇ ਖੜੇ ਆ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਿਛਲੇ ਸਮੇਂ ਤੋਂ ਹੁੰਦੀ ਬੇਅਦਬੀ ਤੇ ਅੱਜ ਨਿਰੰਤਰ ਜਾਰੀ ਹੈ। ਬਾਦ ਇਹਨਾਂ ਨੇ ਸਰਸੇ ਵਾਲੇ ਸਾਧ ਨੂੰ ਦੋਸ਼ੀ ਵੀ ਕਰਤਾ, ਨਾਲ ਦੀ ਨਾਲ ਉਹਨਾਂ ਦੇ ਸਾਰੀਆਂ ਜੋ ਹੁੰਦੀਆਂ ਉਹਨਾਂ ਦੀਆਂ ਨਾਮ ਚਰਚਾ ਸਭਾਵਾਂ ਵੀ ਚੱਲ ਰਹੀਆਂ। ਲਗਾਤਾਰ ਸਾਡੇ ਜ਼ਖਮਾਂ ਨੂੰ ਕਰੇਦਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਇੱਕ ਗੱਲ ਮੇਰੀ ਯਾਦ ਰੱਖਿਓ, ਇਹਨਾਂ ਨੂੰ ਵੀ ਬੰਦ ਕਰਾਉਣਾ ਪੈਣਾ। ਜੇ ਇਸ ਮੋਰਚੇ ਦੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਮੋਰਚੇ ਨੂੰ ਅਸੀਂ ਪਵਿੱਤਰਤਾ ਨਾਲ, ਅਸੀਂ ਚੜ੍ਹਦੀ ਕਲਾ ਨਾਲ ਹੱਲ ਕਰ ਲਿਆ ਤੇ ਸਾਡੇ ਸਾਰੇ ਮੋਰਚੇ ਹੱਲ ਹੋ ਜਾਣਗੇ। ਕੋ ਕਿਸੇ ਕੋ ਰਾਜ ਨਾ ਦੇ ਹੈ, ਜੋ ਲੈ ਹੈ ਨਿਜ ਬਲ ਸੇ ਲੈ ਹੈ। ਜੇ ਸੱਚੇ ਪਾਤਸ਼ਾਹ ਨੇ ਸਾਨੂੰ ਨਿੱਜੀ ਬਲ ਆਪਦਾ ਏਕਤਾ ਦਾ ਦੇਤਾ ਨਾ, ਅਸੀਂ ਜ਼ਰੂਰ ਜਿੱਤਾਂਗੇ। ਤੇ ਰਹਿ ਸਿਰਫ ਮੇਰੀ ਇੰਨੀ ਹੈ ਵੀ ਸਰਕਾਰ ਦੇ ਪੈਰਾਂ ਥੱਲੇ ਅੱਗ ਮਚਾਉਣੀ ਪੈਣੀ ਹੈ। ਇਸ ਅੱਗ ਮਚਾਈ ਬਿਨਾ ਹੁਣ ਦਿੱਲੀ ਨਾਲ ਅਸੀਂ ਵੀ ਲੜਦੇ ਆਂ, ਦਿੱਲੀ ਨਾਲ ਅਸੀਂ ਵੀ ਲੜਦੇ ਆਂ ਤੇ ਭਗਵੰਤ ਮਾਨ ਆਪਦੇ ਬੈਠਾ ਦਫ਼ਤਰ 'ਚ ਲੜੀ ਜਾਂਦਾ। ਪਹਿਲਾਂ ਰਾਘਵ ਚੱਡੇ ਵਰਗਿਆਂ ਨੂੰ ਸਿਰ ਚੜਾਇਆ,
ਹੁਣ ਉਹ ਅਗਲੇ ਜਦੋਂ ਆਪਦੀਆਂ ਮਨਮਾਨੀਆਂ ਕਰਦੇ ਆ ਤੇ ਹੁਣ ਉਹਨਾਂ ਨੂੰ ਚੱਲਣੀਆਂ ਪੈਣੀਆਂ ਤੇ ਪਰ ਭਗਵੰਤ ਮਾਨ ਤਾਂ ਉਹਨਾਂ ਨਾਲ ਸੈਟੀਸਫਾਈ ਹੋ ਜਾਊਗਾ, ਅਸੀਂ ਨਹੀਂ ਹੋਣਾਗਾ। ਤੇ ਖਿਮਾ ਦਾ ਜਾਚਕ ਹੈ, ਜੋ ਵੀ ਸੰਗਤ ਸੁਖਰਾਜ ਸਿੰਘ ਭਾਈ ਸਾਧੂ ਸਿੰਘ ਜੋ ਵੀ ਫੈਸਲਾ ਕਰਨਗੇ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲਾ ਬੁਲਾਰਾ ਭਾਈ ਬਲਵਿੰਦਰ ਸਿੰਘ ਰੋਡੇ, ਮੁੱਖ ਬੁਲਾਰਾ SSF 2 ਮਿੰਟ ਵਾਸਤੇ ਉਹ ਹਾਜ਼ਰੀ ਭਰਨਗੇ। ਭਾਈ ਬਲਵਿੰਦਰ ਸਿੰਘ ਰੋਡੇ, ਉਹਨਾਂ ਤੋਂ ਬਾਅਦ ਭਾਈ ਨਰੈਣ ਸਿੰਘ ਚੌੜਾ, ਉਹ ਤਿਆਰ ਰਹਿਣ। ਭਾਈ ਨਰੈਣ ਸਿੰਘ ਜੀ ਚੌੜਾ। ਗੁਰੂ ਗ੍ਰੰਥ ਸਾਹਿਬ ਜੀ ਦਾ ਦਰਦ ਸੀਨੇ 'ਚ ਲੈ ਕੇ, ਸਿੱਖ ਕੌਮੀਅਤ ਤੇ ਜੁਝਾਰੂਪੁਰਾ ਸੀਨੇ 'ਚ ਲੈ ਕੇ ਪੰਜਾਬ ਦੇ ਕੋਨੇ-ਕੋਨੇ ਤੋਂ ਆਈ ਹੋਈ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰਦਿਆਂ ਬੁਲਾਰਿਆਂ ਨੂੰ ਕਿ ਕਦੇ ਵਾਸਤੇ ਵੀ ਜਿਹੜੀ ਇਨਸਾਫ ਦੀ ਲੜਾਈ ਹੁੰਦੀ ਆ ਉਹਦੇ ਵਿੱਚ ਸਿਰਾਂ ਦੀ ਗਿਣਤੀ ਨਹੀਂ ਕਰੀਦੀ ਹੁੰਦੀ। ਇੱਥੇ ਵੋਟਾਂ ਨਹੀਂ ਪੈ ਰਹੀਆਂ। ਕੋਈ ਵੀ ਬੁਲਾਰਾ ਇਹ ਨਾ ਕਹੋ ਕਿ ਇਕੱਠ ਥੋੜਾ। ਇਨਸਾਫ ਮੰਗਣ ਵਾਸਤੇ ਇੱਕ ਬੰਦਾ ਸੜਕ ਤੇ ਬੈਠ ਸਕਦਾ, ਹਿੰਦੁਸਤਾਨ ਦਾ ਸੰਵਿਧਾਨ ਕਹਿੰਦਾ। ਇਨਸਾਫ ਕੌਮ ਮੰਗ ਰਹੀ ਹੈ। ਬੇਇਨਸਾਫੀ ਜਿਹੜੀ ਕੌਮ ਨਾਲ ਇਸ ਹਿੰਦੁਸਤਾਨ ਦੀ ਸਰਕਾਰ ਨੇ ਕੀਤੀ ਹੈ, ਹਿੰਦੁਸਤਾਨ ਦੀਆਂ ਸਿਆਸੀ ਪਾਰਟੀਆਂ ਕਰ ਰਹੀਆਂ, ਹਿੰਦੁਸਤਾਨ ਦੀ ਨਿਆਂਪਾਲਿਕਾ ਕਰ ਰਹੀ ਹੈ, ਉਹ ਸਾਰੀਆਂ ਇਕਜੁੱਟ ਨੇ। ਤੇ ਜਿਹੜੀ ਬੇਇਨਸਾਫੀ ਸਿੱਖ ਕੌਮ ਨਾਲ ਹੋ ਰਹੀ ਹੈ 1947 ਤੋਂ ਲੈ ਕੇ ਬਾਈਬਲ ਗੋਲੀ ਕਾਂਡ ਤੱਕ, ਉਹ ਜਗ ਯਾਰ ਹੈ। ਉਹਦੇ ਪਿੱਛੇ ਪੂਰੀ ਕੌਮ ਦੀਆਂ ਭਾਵਨਾਵਾਂ ਖੜੀਆਂ। ਕੱਠ ਕੁੱਠ ਦਾ ਕੋਈ ਮੇਣਾ ਨਹੀਂ। ਇੱਥੇ 10 ਬੰਦੇ ਵੀ ਇਨਸਾਫ ਮੰਗ ਸਕਦੇ ਸੀ। ਤੁਸੀਂ ਨਾ ਘੱਟੋ ਘੱਟ ਇਹ ਗੱਲ ਕਹੋ ਕਿ ਕੱਠ ਘੱਟ ਹੈ। ਬਹੁਤ ਵੱਡਾ ਕੱਠ ਹੈ। ਪੰਜਾਬ ਦੀ ਧਰਤੀ ਤੋਂ ਆਪਣੇ ਆਪਣੇ ਘਰਾਂ ਤੋਂ ਭਾਵਨਾ ਲੈ ਕੇ ਲੋਕ ਆਏ ਨੇ। ਬਹੁਤ ਵੱਡਾ ਇਕੱਠ ਹੈ। ਤੇ ਮੈਂ ਅੱਜ ਤੁਹਾਡੇ ਤੋਂ ਇੱਕ ਵੱਖਰੀ ਗੱਲ ਕਰਕੇ ਖਿਮਾ ਦਾ ਜਾਚਕ ਹੋਵਾਂਗਾ, ਕਿਉਂਕਿ 20ਵੀਂ ਸਦੀ ਦੇ ਮਹਾਨ ਸਿੱਖ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਦੇ ਨਗਰ ਵਿੱਚ ਪਲਿਆ ਜੰਮਿਆ ਵੱਡਿਆ ਹੋਇਆ ਉਸ ਧਰਤੀ ਤੋਂ ਆਇਆ। ਤੇ ਮੈਂ ਇੱਕ ਵਧਾਈ ਦੇ ਕੇ ਜਾਣਾ ਕਿ ਜਿਹੜੀ ਹਿੰਦੁਸਤਾਨ ਦੀ ਇਹ ਮੁਲਕ ਹਿੰਦੂ ਰਾਸ਼ਟਰ ਸਾਨੂੰ ਬੇਇਨਸਾਫੀ ਵਾਰ-ਵਾਰ ਦੇ ਰਿਹਾ ਹੈ। ਆਜ਼ਾਦ ਖਾਲਸਾ ਰਾਜ ਦੀਆਂ ਜਿਹੜੀਆਂ ਪੱਕੀਆਂ ਹੋ ਰਹੀਆਂ ਨੇ ਤਿਰੰਗਾ, ਆਜ਼ਾਦ ਖਾਲਸਾ ਰਾਜ ਲੋਕਾਂ ਦੇ ਦਿਲਾਂ ਵਿੱਚ ਪੱਕਾ ਹੋ ਰਿਹਾ ਹੈ। ਆਜ਼ਾਦ ਖਾਲਸਾ ਰਾਜ ਦਾ ਰਾਹ ਪੱਕਾ ਹੋ ਰਿਹਾ ਹੈ ਹਿੰਦੁਸਤਾਨ ਦੇ ਮੱਥੇ ਤੇ। ਜਿੱਥੇ 1947 ਚ 8 ਲੱਖ ਪੰਜਾਬੀਆਂ ਦੇ ਕਤਲ ਦਾ ਕਲੰਕ ਲੱਗਿਆ ਹੋਇਆ, ਉੱਥੇ ਬਾਈਬਲ ਗੋਲੀ ਕਾਂਡ ਦਾ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੀ ਬੇਅਦਬੀ ਦਾ ਇੱਕ ਕਲੰਕ ਹਿੰਦੁਸਤਾਨ ਹੋਰ ਖੱਟ ਚੱਲਿਆ। ਤੁਸੀਂ ਆਜ਼ਾਦ ਖਾਲਸਾ ਰਾਜ ਦੀ ਪ੍ਰਾਪਤੀ ਵੱਲ ਵਧ ਰਹੇ ਆ। ਇਹ ਮੇਰਾ ਹੌਸਲਾ ਹੈ। ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਵੱਲੋਂ ਦਲੇਰ ਸਿੰਘ ਡੋੜ, ਕੁਲਵੰਤ ਸਿੰਘ ਰਾਊਕੇ, ਜਿੰਨੇ ਵੀ ਜ਼ਿਲ੍ਹਾ ਪ੍ਰਧਾਨ ਸਾਡੇ ਰਣਜੀਤ ਸਿੰਘ ਲੰਗਿਆਣੇ ਵਾਲੇ, ਅਸੀਂ ਹਮੇਸ਼ਾ ਸੁਖਰਾਜ ਸਿੰਘ ਨੂੰ ਪਤਾ ਹੈ ਉਸ 1 ਜੂਨ ਤੋਂ ਲੈ ਕੇ ਅੱਜ ਤੱਕ ਨਾਲ ਹੈ। ਜਿਹੜਾ ਕੌਮ ਫੈਸਲਾ ਕਰੂਗੀ ਨਾਲ ਰਹਾਂਗੇ। ਇੱਕ ਮੈਂ ਬੇਨਤੀ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲੇ ਦੀ ਬਰਸ਼ੀ ਤੇ ਕੀਤੀ ਸੀ, ਅੱਜ ਵੀ ਕਰ ਦਿੰਦਾ, ਕਿਉਂਕਿ ਬਹੁਤ ਸੂਝਵਾਨ ਬੰਦੇ ਬੈਠੇ ਨੇ ਕਿ ਹੋਰ ਕੁਝ ਨਹੀਂ ਹੋ ਸਕਦਾ। ਤੁਸੀਂ ਸਰਕਾਰੀ ਪ੍ਰੋਗਰਾਮ 15 ਅਗਸਤ ਦਾ ਆਪਣੇ ਆਪਣੇ ਲੈਵਲ ਤੇ ਆਪਣੇ ਆਪਣੇ ਜ਼ਿਲ੍ਹਿਆਂ 'ਚ ਜਿੱਥੇ ਵੀ ਮਨਾਇਆ ਜਾਣਾ, ਕਾਲੀਆਂ ਝੰਡੀਆਂ ਲੈ ਕੇ ਤੁਸੀਂ ਇੱਕ ਬੰਦਾ ਵੀ ਚੌਂਕ 'ਚ ਖੜ ਜਾਓਗੇ, ਹਿੰਦੁਸਤਾਨ ਨੂੰ ਪਤਾ ਲੱਗ ਜੂਗਾ, ਵਰਲਡ ਨੂੰ ਪਤਾ ਲੱਗ ਜੂਗਾ ਕਿ ਹਜੇ ਇੱਕ ਕੋਈ ਕੌਮ ਅੱਜ ਪੰਜਾਬ ਬੈਠਾ ਹੈ ਜਿਹਨੂੰ 15 ਅਗਸਤ ਨੂੰ 1947 ਨੂੰ ਮਿਲੀ ਹੋਈ ਆਜ਼ਾਦੀ ਜਜ਼ਬ ਨਹੀਂ। ਅਸੀਂ ਗੁਲਾਮ ਹੈ ਤੇ ਆਪਣੇ ਨਾਲ ਹੋਈ ਇਨਸਾਫੀ ਦਾ ਤੁਸੀਂ ਬਹੁਤ ਸ਼ਾਂਤਮਈ ਤਰੀਕੇ ਨਾਲ ਉਹਦਾ ਰੋਸ ਕਰ ਸਕਦੇ ਆ। 15 ਅਗਸਤ ਨੂੰ ਜਿਹੜੇ ਵੀ ਜ਼ਿਲ੍ਹੇ 'ਚ ਬੈਠੇ ਆ, ਜਿੱਥੇ ਵੀ ਬੈਠੇ ਆ, ਕਾਲੀਆਂ ਝੰਡੀਆਂ ਲੈ ਕੇ ਸਰਕਾਰੀ ਪ੍ਰੋਗਰਾਮ ਦਾ ਵਿਰੋਧ ਕਰਿਓ। ਬਾਕੀ ਦਾ ਇੱਥੇ ਜੋ ਕੋਈ ਪ੍ਰੋਗਰਾਮ ਸਟੇਜ ਤੋਂ ਮਿਲੂਗਾ ਉਹਦੇ ਨਾਲ ਹੈ। ਬਿਲਕੁਲ ਦੱਸ ਦਿੱਤਾ ਜੀ। ਇੱਥੇ ਸੜਕ ਜਿਹੜੇ ਆ ਟੈਂਟ ਹੈ ਜਿਉਂਦੇ ਤਿਉਂ ਰਹਿਣਗੇ, ਜਿਉਂਦੇ ਤਿਉਂ ਰੱਖੋ। ਇਹਨਾਂ ਨੂੰ ਟੈਂਟਾਂ ਨੂੰ ਹਟਾਇਆ ਨਹੀਂ ਜਾਣਾ ਚਾਹੀਦਾ। ਮਾਲਮ ਸਾਹਿਬ ਨੇ ਠੀਕ ਕਿਹਾ, ਕੇਵਲ ਇੱਥੇ ਹੁਣ 2-2 4-4 ਨਾ ਆਓ, ਬੰਨੋ ਤੇ ਟਾਈਮ ਦੇ ਕੇ ਜਾਓ ਕਿ ਇਸ ਦਿਨ ਸਾਡੇ ਇੰਨੇ ਬੰਦੇ ਆਉਣਗੇ, ਇਸ ਦਿਨ ਸਾਡੇ 10 ਆਉਣਗੇ, 50 ਆਉਣਗੇ, 100 ਆਊਗਾ। ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ। 2 ਮਿੰਟ ਵਾਸਤੇ ਭਾਈ ਸੁਖਰਾਜ ਸਿੰਘ ਜੀ ਨਾਮੀ ਵਾਲਾ, ਉਹ ਅੱਜ ਦੇ ਇਸ ਏਜੰਡੇ ਬਾਰੇ ਦੁਆਰਾ ਆਪ ਜੀ ਨੂੰ ਫਿਰ ਬੇਨਤੀ ਕਰੂ, ਕਿਉਂਕਿ ਜਿਹੜੀ ਲੋੜ ਹੈ ਸਾਨੂੰ ਅੱਜ ਦੇ ਤੇ ਨਵੇਂ ਸੰਘਰਸ਼ ਵਾਸਤੇ ਰਾਏ ਦੀ ਲੋੜ ਹੈ। ਅਸੀਂ ਪੁਰਾਣੀਆਂ ਗੱਲਾਂ ਬਾਰ-ਬਾਰ ਦੁਹਰਾ ਰਹੇ ਹਾਂ, ਪੁਰਾਣੀਆਂ ਗੱਲਾਂ ਬਾਰ-ਬਾਰ ਦੁਹਰਾ ਰਹੇ ਹਾਂ। ਇਸ ਤਰ੍ਹਾਂ ਨਹੀਂ ਅਸੀਂ ਸੰਗਤ ਦੀ ਰਾਏ ਨਾਲ, ਜਿਸ ਤਰ੍ਹਾਂ ਇਹਨਾਂ ਨੇ ਮੋਰਚਾ ਲਾਇਆ, ਪਰ ਸਾਰੀ ਸੰਗਤ ਦਾ ਸਾਂਝਾ ਮੋਰਚਾ ਮੰਨ ਕੇ ਚੱਲ ਰਹੇ ਆ। ਤੇ ਇਹ ਬੈਠੇ ਆ 7.5 ਮਹੀਨਿਆਂ ਤੋਂ, ਤੇ ਇਹਨਾਂ ਨੂੰ ਅਸੀਂ ਰਾਏ ਦੇ ਕੇ ਜਾਣੀ ਹੈ। ਭਾਈ ਸੁਖਰਾਜ ਸਿੰਘ ਜੀ। ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਫਤਿਹ ਦੀ ਸਾਂਝ ਕਰਦਾ ਜੀ। ਗੱਜ ਕੇ ਬੁਲਾਓ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਚੱਲਿਆ ਚੱਲਿਆ ਕਦਮ ਸਿਰ ਮੱਥੇ ਆ।
ਸੰਗਤ ਦੇ ਚਰਨਾਂ ਦੀ ਧੂੜ ਆ ਤੇ ਸੰਗਤ ਦੇ ਸਦਕਾ ਹੀ ਮੋਰਚਾ ਤੇ ਸੰਗਤ ਦਾ ਹੀ ਮੋਰਚਾ। ਸੋ ਨਿਮਾਣਾ ਜਾਂ ਦਾਸ ਹੋਣ ਦੇ ਨਾਤੇ, ਗੁਰੂ ਸਾਹਿਬ ਦਾ ਕੂਕਰ ਹੋਣ ਦੇ ਨਾਤੇ ਸੇਵਾ ਨਿਭਾ ਰਹੇ ਆ। ਸੋ ਅੱਜ ਦਾ ਆਪਣਾ ਇੱਕ ਮੇਨ ਏਜੰਡਾ ਪਤਾ ਇਹ ਆ ਬਈ, ਆਪਾਂ ਪਿਛਲੇ 3.5 ਮਹੀਨਿਆਂ ਤੋਂ ਸਰਕਾਰ ਨੂੰ ਸਮਾਂ ਦੇ ਰਹੇ ਆ। ਸਰਕਾਰ ਉੱਤੇ ਲਾਰੇ ਲਾ ਰਹੀ ਹੈ, ਸਰਕਾਰ ਟਾਈਮ ਟਪਾ ਰਹੀ ਹੈ। ਇਥੋਂ ਇਹ ਨਾ ਕਹੀਏ ਕਿ ਜੋ ਸਟੇਜ ਤੋਂ ਫੈਸਲਾ ਆਊ, ਸਟੇਜ ਸਾਡੇ ਸਾਹਮਣੇ ਆ, ਪੰਥ ਸਾਡੇ ਸਾਹਮਣੇ ਆ। ਜੇ ਕਹੂਗਾ ਨਾ ਪੰਥ ਤੋਂ ਫੈਸਲਾ ਆਊਗਾ ਤੇ ਸਾਨੂੰ ਮਨਜ਼ੂਰ ਆ, ਤਾਂ ਇਹ ਸਾਡੇ ਵੱਲੋਂ ਆਵਾਜ਼ ਇਹ ਆ ਕਿ ਪੰਥ ਦਾ ਫੈਸਲਾ ਸਾਨੂੰ ਮਨਜ਼ੂਰ ਆ। ਸੋ ਪੰਥ ਫੈਸਲਾ ਕਰੇ, ਤੁਸੀਂ ਸੁਝਾਅ ਦਿਓ। ਜਿੰਨੇ ਸਤਿਕਾਰਯੋਗ ਬੁਲਾਰੇ ਇੱਥੇ ਬੋਲ ਰਹੇ ਹੋ, ਰਹਿੰਦੇ ਸਮੇਂ ਦੇ ਵਿੱਚ ਜਿੰਨਾ ਸਮਾਂ 2 ਮਿੰਟ 3 ਮਿੰਟ ਦਾ ਮਿਲਦਾ, ਉਹਦੇ ਵਿੱਚ ਤੁਹਾਡੇ ਜਿਹੜੇ ਕੀਮਤੀ ਸੁਝਾਅ ਚਾਹੀਦੇ ਆ ਕਿ ਮੋਰਚੇ ਦੀ ਅਗਲੀ ਰਣਨੀਤੀ ਰੂਪਰੇਖਾ ਕੀ ਹੋਣੀ ਚਾਹੀਦੀ ਆ। ਇਹ ਨਾ ਹੋਵੇ ਕਿ ਆਪਾਂ ਫੇਰ ਉਹਨਾਂ 4 ਬੰਦੇ ਜੇ ਕਹੀਏ ਵੀ ਇਹ ਮੂਹਰੇ ਆ, ਇਹਨਾਂ ਤੇ ਆ। ਨਹੀਂ, ਤੁਸੀਂ ਸਾਰੇ ਮੂਹਰੇ ਹੋ, ਤੁਹਾਡਾ ਸਭ ਦਾ ਮੋਰਚਾ, ਤੁਹਾਨੂੰ ਸਭ ਨੂੰ ਦਰਦ ਆ ਗੁਰੂ ਸਾਹਿਬ ਦੀ ਬੇਅਦਬੀ ਦਾ। ਤੇ ਅੱਜ ਜਿੰਨੇ ਕੁ ਤੁਸੀਂ ਸਾਰੇ ਇਕੱਠੇ ਹੋ ਮਾਈ ਭਾਈ, ਸਾਰੇ ਗੁਰੂ ਸਾਹਿਬ ਦੀ ਬੇਅਦਬੀ ਦੇ ਦਰਦ ਕਰਕੇ ਤੇ ਇਨਸਾਫ ਕਰਕੇ ਇਕੱਠੇ ਹੋਏ ਆ। ਸਾਰਿਆਂ ਨੇ ਬੋਲ ਕੇ ਸੁਝਾਅ ਦੇ ਕੇ ਜਾਣਾ ਨਹੀਂ ਆ, ਦੂਜਿਆਂ ਦੇ ਵਿਚਾਰ ਵੀ ਸੁਣਨੇ ਆ। ਤੇ ਇੱਕ ਨਿਮਰਤਾ ਸਹਿਤ ਬੇਨਤੀ ਹੈ ਕਿ ਜਿਹੜਾ ਬੁਲਾਰਾ ਬੋਲੂਗਾ ਉਹਦੀ ਗੱਲ ਉਹਦੇ ਤੱਕ ਹੀ ਰਹਿਣੀ ਚਾਹੀਦੀ ਆ, ਅਗਲੇ ਬੁਲਾਰੇ ਦੀ ਗੱਲ ਆਪਦੀ ਹੋਣੀ ਚਾਹੀਦੀ ਆ। ਸੋ ਇੰਨੀਆਂ ਕੁ ਬੇਨਤੀਆਂ, ਬਾਕੀ ਸਾਰਿਆਂ ਦੇ ਸੁਝਾਅ ਆਪਾਂ ਸੁਣਦੇ ਆ, ਫਿਰ ਬਾਅਦ ਚ ਵਿਚਾਰਾਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅਗਲਾ ਬੁਲਾਰਾ ਭਾਈ ਨਰੈਣ ਸਿੰਘ ਜੀ ਚੌੜਾ, ਉਹਨਾਂ ਨੂੰ ਬੇਨਤੀ ਹੈ ਕਿ ਸਟੇਜ ਤੇ ਆਉਣ। 5 ਮਿੰਟਾਂ ਵਾਸਤੇ ਭਾਈ ਨਰੈਣ ਸਿੰਘ ਜੀ ਚੌੜਾ। ਬਾਬਾ ਹਰਦੀਪ ਸਿੰਘ ਜੀ ਮਹਾਰਾਜ ਪਹੁੰਚੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਭਾਈ ਰਾਜਵਿੰਦਰ ਸਿੰਘ ਪੰਜਗਰਾਈ ਪਹੁੰਚੇ ਆ, ਭਾਈ ਗੁਰਪ੍ਰੀਤ ਸਿੰਘ ਬਾਰਸ਼ ਪੰਜਾਬ ਦੇ ਪਹੁੰਚੇ, ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤ ਸੰਗਤ ਦੇ ਰੂਪ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹੋਏ ਅਪਮਾਨ ਦਾ ਨਿਆਂ ਲੈਣ ਲਈ ਇਕੱਤਰ ਹੋਏ ਗੁਰੂ ਰੂਪ ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਗੱਲ ਪੂਰਾ ਖਾਲਸਾ ਪੰਥ, ਪੂਰਾ ਸਿੱਖ ਜਗਤ ਮੰਨ ਕੇ ਚੱਲੇ ਕਿ ਸਾਡੀ ਲੜਾਈ ਹਿੰਦ ਸਟੇਟ ਨਾਲ ਆ ਤੇ ਹਿੰਦ ਸਟੇਟ ਸਾਨੂੰ ਆਪਣਾ ਦੁਸ਼ਮਣ ਸਮਝਦੀ ਆ। ਤੇ ਜਿੰਨੇ ਦੁਸ਼ਮਣ ਸਮਝ ਲਿਆ ਉਹ ਦੁਸ਼ਮਣ ਨੂੰ ਕਦੀ ਨਿਆਂ ਨਹੀਂ ਦਿੰਦੀ। ਤੇ ਉਸੇ ਦੁਸ਼ਮਣੀ ਵਿੱਚੋਂ ਹੀ ਸਾਡੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀਆਂ ਵਾਰਦਾਤਾਂ ਦਾ ਆਰੰਭ ਹੋਇਆ। ਦੂਜੀ ਗੱਲ, 3 ਸਰਕਾਰਾਂ, ਬਾਦਲ ਦੀ ਸਰਕਾਰ ਨੇ ਆਪਣੀ ਸਰਪ੍ਰਸਤੀ ਹੇਠ ਆਪਣੀ ਨੀਤੀ ਘੜ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਅਕਾਲ ਤਖਤ ਸਾਹਿਬ ਦੀ ਸੰਸਥਾ ਦੀ ਵਰਤੋਂ ਕਰਕੇ ਇਹਨਾਂ ਨੂੰ ਬੇਅਦਬੀ ਕਰਨ ਵਾਸਤੇ ਉਤਸ਼ਾਹਿਤ ਕੀਤਾ, ਇਹਨਾਂ ਦੀ ਸਰਪ੍ਰਸਤੀ ਕੀਤੀ। ਦੂਜੀ ਸਰਕਾਰ ਨੇ ਕੈਪਟਨ ਅਮਰਿੰਦਰ ਸਿੰਘ ਨੇ ਸਾਨੂੰ ਛਲਾਵੇ ਚ ਲਿਆ, ਸਾਡੇ ਹੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਸਹੁੰ ਖਾ ਕੇ ਇਹ ਕਿਹਾ ਕਿ ਅਸੀਂ ਮੈਂ ਨਿਆਂ ਦਿਆਂਗਾ। ਇਹ ਕਿਵੇਂ ਦਾ ਉਹਦਾ ਛਲਾਵਾ ਸੀ ਕਿ ਜਿਵੇਂ ਕੋਈ ਕਿਸੇ ਨੂੰ ਕਹੇ ਕਿ ਮੈਨੂੰ ਤੇਰੀ ਸਹੁੰ ਜੇ ਮੈਂ ਤੇਰਾ ਆਹ ਕੰਮ ਨਾ ਕਰਾਂ। ਤੀਜੀ ਸਰਕਾਰ ਆਈ, ਇਹਨੇ 24 ਘੰਟੇ ਦੇ ਵਿੱਚ ਨਿਆਂ ਦੇਣ ਦਾ ਵਾਅਦਾ ਕੀਤਾ ਪਰ ਮੁੱਕਰ ਗਈ। ਬਾਰ-ਬਾਰ ਟਾਈਮ ਦੇ ਦਿਓ, ਟਾਈਮ ਦੇ ਦਿਓ, ਟਾਈਮ ਦੇ ਦਿਓ। ਅੱਜ ਵੀ ਟਾਈਮ ਮੰਗਦੀ ਹੈ। ਹੁਣ ਸਾਨੂੰ ਕਰਨਾ ਕੀ ਚਾਹੀਦਾ? ਵੇਖੋ, ਪਹਿਲੀ ਗੱਲ ਆ, ਆਪਾਂ ਇੱਕ ਲੈਟਰ ਲਿਖੀਏ ਆਮ ਆਦਮੀ ਪਾਰਟੀ ਦੇ ਵਿਧਾਨਕਾਰਾਂ ਨੂੰ ਕਿ ਤੁਹਾਡੇ ਵਿੱਚੋਂ ਕਿੰਨਿਆਂ ਦੀ ਜ਼ਮੀਰ ਜਾਗਦੀ ਹੈ। ਜਿਨ੍ਹਾਂ ਦੀ ਜਾਗਦੀ ਹੈ ਉਹ ਸਾਡੀਆਂ ਇਹਨਾਂ ਗੱਲਾਂ ਦੇ ਨਾਲ ਸਹਿਮਤੀ ਕਰੋ। ਪਹਿਲੀ ਗੱਲ ਕਿਹੜੀ ਹੈ? ਜਿਹੜਾ ਏਜੀ ਲਾਇਆ ਹੈ ਉਹਨੂੰ 1 ਹਫ਼ਤੇ ਦੇ ਵਿੱਚ ਵਿੱਚ ਉਹਦਾ ਬੋਰੀ ਬਿਸਤਰਾ ਗੋਲ ਕਰ ਦਿੱਤਾ ਜਾਵੇ। ਸਤਿ ਸ੍ਰੀ ਅਕਾਲ। ਜੇ 1 ਹਫ਼ਤੇ ਦੇ ਵਿੱਚ ਵਿੱਚ ਉਹਦਾ ਬੋਰੀ ਬਿਸਤਰਾ ਗੋਲ ਨਹੀਂ ਹੁੰਦਾ ਤੇ ਇਹ ਸਾਰੇ ਵਿਧਾਨਕਾਰ ਆਪਣੇ ਆਪ ਨਾਲੋਂ ਆਪਣੀ ਸਰਕਾਰ ਨਾਲੋਂ ਨਾਤਾ ਤੋੜ ਕੇ ਆਪਣਾ ਇੱਕ ਵੱਖਰਾ ਵਿਧਾਨਕਾਰ ਗਰੁੱਪ ਬਣਾਉਣ ਤੇ ਅਸੈਂਬਲੀ ਦੇ ਵਿੱਚ ਉਹਦੇ ਥੱਲੇ ਬੈਠਣ
ਤੇ ਭਗਵੰਤ ਮਾਨ ਤੇ ਕੇਜਰੀਵਾਲ ਨੂੰ ਦੱਸ ਦੇਣ ਕਿ ਅਸੀਂ ਤੇਰੇ ਨਾਲ ਨਹੀਂ। ਅੱਛਾ, ਅਗਲੀ ਗੱਲ ਕੀ ਆ? ਅਸੀਂ ਆ ਮੋਰਚਾ ਸਾਡੇ ਵਿੱਚੋਂ ਬਹੁਤਿਆਂ ਨੇ ਸਮਝ ਛੜਿਆ ਕਿ ਇਹ ਪਰਿਵਾਰ ਦਾ ਮੋਰਚਾ, ਪਰਿਵਾਰ ਦਾ ਮੋਰਚਾ ਨਹੀਂ, ਇਹ ਗੁਰੂ ਪੰਥ ਦਾ ਮੋਰਚਾ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਨਿਆਂ ਲੈਣ ਦਾ ਮੋਰਚਾ, ਸਿੰਘਾਂ ਦੇ ਡੁੱਲੇ ਲਹੂ ਦਾ ਨਿਆਂ ਲੈਣ ਦਾ ਮੋਰਚਾ। ਇਸ ਕਰਕੇ ਇਸ ਮੋਰਚੇ ਨੂੰ ਵੱਡੀ ਪੱਧਰ ਦੇ ਉੱਤੇ, ਜਿਹਦੇ ਨਾਲ ਹਿੰਦੁਸਤਾਨ ਵੀ ਹਿੱਲੇ ਤੇ ਪੰਜਾਬ ਦੀ ਸਰਕਾਰ ਵੀ ਹਿੱਲੇ, ਇਹ ਕਦਮ ਵਾਈ ਕਦਮ ਕਿਵੇਂ? ਪਹਿਲਾ ਕਦਮ ਮੇਰਾ ਸੁਝਾਅ ਹੈ, ਮੰਨਣਾ ਜਾਂ ਨਾ ਮੰਨਣਾ। ਪਹਿਲਾ ਸੁਝਾਅ ਇਹ ਹੈ ਕਿ 1 ਤਰੀਕ ਮਿਥ ਲਈਏ, ਹਫ਼ਤੇ ਦੀ 10 ਦਿਨਾਂ ਦੀ ਹਰ ਜ਼ਿਲ੍ਹੇ ਦੇ ਵਿੱਚ ਜਿੱਥੇ ਬੇਅਦਬੀ ਹੋਈ ਆ, ਜਾਂ ਉਸ ਥਾਂ ਤੋਂ ਲੈ ਕੇ ਜਾਂ ਜਿਹੜਾ ਜਿਵੇਂ ਸਾਡਾ ਗੁਰਦਾਸਪੁਰ ਜ਼ਿਲ੍ਹਾ ਗੁਰੂ ਨਾਨਕ ਪਾਤਸ਼ਾਹ ਦਾ ਕਰਤਾਰਪੁਰ ਸਾਹਿਬ ਜਿਹੜਾ ਪਹਿਲਾ ਨਗਰ ਵਸਾਇਆ, ਉਹਦੇ ਲਾਗੇ ਕਿਹੜਾ ਡੇਰਾ ਬਾਬਾ ਨਾਨਕ, ਤੇ ਗੁਰੂ ਨਾਨਕ ਪਾਤਸ਼ਾਹ ਦਾ ਜਿਹੜਾ ਵਿਆਹ ਕਿੱਥੇ ਹੋਇਆ? ਉਹ ਹੋਇਆ ਬਟਾਲੇ ਦੇ ਵਿੱਚ। ਡੇਰਾ ਬਾਬਾ ਨਾਨਕ ਤੋਂ ਲੈ ਕੇ ਕਰਤਾਰਪੁਰ ਕੋਰੀਡੋਰ ਤੋਂ ਲੈ ਕੇ ਇੱਕ ਮਨੁੱਖੀ ਚੇਨ ਬਣਾ ਦਈਏ, ਇੱਕ ਇੱਕ ਬੰਦਾ ਜੁੜ ਕੇ ਖਲੋ ਜਾਏ, ਨਾਲ ਉਹਦੇ ਕੋਲ ਪੋਸਟਰ ਹੋਣ ਕਿ ਆਹ ਅਸੀਂ ਚਾਹੁੰਦੇ ਆ ਤੇ ਆਹ ਅਸੀਂ ਚਾਹੁੰਦੇ ਨਹੀਂ, ਕਰਕੇ ਦਿਖਾਵਾਂਗੇ। ਤੇ ਉਸ ਤੋਂ ਬਾਅਦ ਅਗਲਾ ਸਟੈਪ ਕੀ ਚੁੱਕੀਏ ਕਿ ਜਿੱਥੇ ਜਿੱਥੇ ਵੀ ਬੇਅਦਬੀ ਹੋਈ ਆ, ਉਸ ਪਿੰਡ ਤੋਂ ਲੈ ਕੇ ਇੱਕ ਮਾਰਚ ਛੋਟੇ ਪੱਧਰ ਦਾ ਨਾਲ ਸੰਗਤਾਂ ਜੁੜਦੀਆਂ ਜਾਣ ਤੇ ਨਾਲ ਜਾਗਰਤੀ ਲਿਆਉਂਦੀ ਜਾਏ। ਤੇ ਉਸ ਤੋਂ ਅਗਲਾ ਕਦਮ ਕੀ ਹੋਏ? ਇਹ ਜਿਹੜਾ ਕੋਰੀ ਮਨੁੱਖੀ ਚੇਨ ਬਣਨਾ, ਇਹ ਸਾਰੇ ਪੰਜਾਬ ਦੇ ਵਿੱਚ 25-30 ਕਿਲੋਮੀਟਰ ਦੇ ਵਿੱਚ ਇਹ ਬਣਾਈ ਜਾਏ ਤੇ ਸਰਕਾਰ ਨੂੰ ਇੱਕ ਮੈਸੇਜ ਆਏਗਾ ਕਿ ਸਾਰੀ ਕੌਮ ਲਾਮਬੰਦ ਹੈ। ਉਸ ਤੋਂ ਬਾਅਦ ਹਰ ਜ਼ਿਲ੍ਹੇ ਦੇ ਵਿੱਚੋਂ ਇਸ ਸਥਾਨ ਤੇ ਜਾਂ ਚੰਡੀਗੜ੍ਹ ਦਾ ਕੋਈ ਸਥਾਨ ਨਿਸ਼ਚਿਤ ਕਰ ਲਿਆ ਜਾਏ, ਉੱਥੇ ਘੱਟ ਤੋਂ ਘੱਟ 1 ਲੱਖ ਦਾ ਇਕੱਠ ਕੀਤਾ ਜਾਏ ਤੇ ਜਿਹੜਾ ਇਹ ਦੱਸੇ ਕਿ ਪੂਰਾ ਸਿੱਖ ਜਗਤ ਇਹ ਸਰਕਾਰ ਦੇ ਉਹਨਾਂ ਗੋਲੀਆਂ ਤੋਂ ਘਬਰਾਉਂਦਾ, ਇੱਕ ਅਸੀਂ ਆਪਣਾ ਨਿਆਂ ਲੈਣਾ ਤੇ ਨਿਆਂ ਲੈਣ ਲਈ ਤੁਹਾਨੂੰ ਇਹ ਸਾਡਾ ਆਖਰੀ ਮੈਸੇਜ ਆ ਕਿ ਸ਼ਾਂਤਮਈ ਤੁਹਾਨੂੰ ਅਸੀਂ ਆਪਣਾ ਵਿਰੋਧ ਪ੍ਰਗਟਾ ਕੇ ਦੱਸਤਾ। ਫਿਰ ਉਸ ਤੋਂ ਬਾਅਦ ਸਾਨੂੰ ਇੱਕ ਦਿਨ ਇੱਕ ਐਕਸ਼ਨ, ਉਹ ਸਾਡਾ ਐਕਸ਼ਨ ਫੈਸਲਾ ਕਰਕੇ ਅਜੇ ਉਹਦਾ ਐਲਾਨ ਨਹੀਂ ਕਰਨਾ, ਉਹ ਗੁਪਤ ਹੋਏ। ਇੱਕ ਦਿਨ ਇੱਕ ਐਕਸ਼ਨ ਕੀਤਾ ਜਾਏ ਜਿਹੜਾ ਪੂਰੇ ਹਿੰਦੁਸਤਾਨ ਨੂੰ ਤੇ ਹਿੰਦੁਸਤਾਨ ਦੀਆਂ ਸਬਾਰਡੀਨੇਟ ਸਾਰੀਆਂ ਸਰਕਾਰਾਂ ਨੂੰ ਹਿਲਾ ਕੇ ਰੱਖ ਦੇ। ਤੇ ਰੋਸ ਮੁਜ਼ਾਹਰੇ ਨਹੀਂ ਕਰਨੇ, ਰੋਹ ਮੁਜ਼ਾਹਰੇ ਕਰਨੇ ਹਾਂ, ਰੋਹ ਮਾਰਚ ਕਰਨੇ ਹਨ। ਤੇ ਸਾਡਾ ਜਿਹੜਾ ਬਸੰਤੀ ਰੰਗ ਹੈ ਉਹ ਰੰਗ ਪਹਿਨਣਾ ਹੈ ਗਾਂਧੀਵਾਦੀ ਸਿਧਾਂਤਾਂ ਦਾ। ਆਪਾਂ ਖਹਿਰਾ ਛੱਡੀਏ ਤੇ ਆਪਾਂ ਅਗਲੀ ਗੱਲ ਜੋ ਸਾਨੂੰ ਕਰਨ ਵਾਲੀ ਹੈ, 1990 ਦੇ ਵਿੱਚ ਇੱਕ ਸਰਕਾਰ ਨੇ ਨੀਤੀ ਘੜੀ ਸੀ ਕਿ ਸਿੱਖਾਂ ਨੂੰ ਆਪਸੀ ਵਿਵਾਦਤ ਮੁੱਦਿਆਂ 'ਚ ਉਲਝਾ ਦਿਓ, ਇਹਨਾਂ ਦਾ ਧਿਆਨ ਸੰਘਰਸ਼ ਤੋਂ ਲਾਂਭੇ ਕਰਕੇ ਤੇ ਆਪੋ 'ਚ ਲੜਦੇ ਰਹਿਣ ਉਸ ਪਾਸੇ ਲਾ ਦਿਓ। ਸਾਰੀ ਸਿੱਖ ਕੌਮ ਨੂੰ ਇੱਕ ਇਸ ਸਟੇਜ ਤੋਂ ਮੈਸੇਜ ਆਵੇ ਕਿ ਵਿਵਾਦਤ ਮੁੱਦਿਆਂ ਦੇ ਵਿੱਚ ਨਹੀਂ ਫਸਣਾ। ਸੰਤ ਜਰਨੈਲ ਸਿੰਘ ਨੇ ਕਿਹਾ ਸੀ ਕਿ ਜਿੰਨਾ ਚਿਰ ਧਰਮ ਯੁੱਧ ਚੱਲਦਾ ਉਹਨਾਂ ਚਿਰ ਇਹ ਮੁੱਦਿਆਂ ਨੂੰ ਨਹੀਂ ਉਛਾਲਣਾ, ਇਹ ਮੁੱਦਿਆਂ 'ਚ ਨਹੀਂ ਫਸਣਾ। ਫਿਰ ਖਾਲਸਾ ਜੀ ਇਹ ਸਾਰੇ ਕੰਮ ਤਾਂ ਹੋਣਗੇ ਜੇ ਹਰ ਸਿੱਖ ਤਨ ਮਨ ਧਨ ਦੇ ਨਾਲ, ਹਰ ਸਿੱਖ ਜਥੇਬੰਦੀ ਸੰਸਥਾ ਸਮਰਪਿਤ ਹੋ ਕੇ ਪੰਥ ਨੂੰ, ਇਹ ਮੋਰਚੇ ਨੂੰ ਗੁਰੂ ਪੰਥ ਦਾ ਮੋਰਚਾ ਸਮਝੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਨਿਆਂ ਲੈਣ ਦਾ ਮੋਰਚਾ ਸਮਝੇ। ਤੇ ਅਗਲੀ ਗੱਲ, ਹਰ ਗੁਰੂ ਘਰ ਦੇ ਵਿੱਚ ਗਰਿਆਈ ਸਤਿਗੁਰਾਂ ਨੇ ਗੁਰੂ ਗ੍ਰੰਥ ਤੇ ਗੁਰੂ ਪੰਥ ਨੂੰ ਬਖਸ਼ੀ ਸੀ। ਪੰਥ ਨੇ ਗੁਰੂ ਗ੍ਰੰਥ ਦੀ ਤਾਬਿਆ ਵੀ ਰਹਿਣਾ, ਪਹਿਰੇਦਾਰੀ ਵੀ ਕਰਨੀ। ਮੌਕਾ ਕਿਉਂ ਮਿਲਿਆ ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਅਪਮਾਨ ਦਾ? ਅਸੀਂ ਪਹਿਰੇਦਾਰੀ ਵੀ ਛੱਡ ਦਿੱਤੀ ਤੇ ਤਾਬਿਆ ਵਿੱਚ ਵੀ ਨਾ ਰਹੇ। ਇੱਕ ਮੋਰਚੇ ਤੋਂ ਮੈਸੇਜ ਆਵੇ
ਕਿ ਹਰ ਗੁਰੂ ਘਰ ਦੇ ਵਿੱਚ ਪੱਕੇ ਪਹਿਰੇਦਾਰ ਹੋਣ ਤੇ ਹਰ ਗੁਰੂ ਘਰ ਦੀ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਦੇ ਵਿੱਚ ਸਿੰਘ ਹਾਜ਼ਰ ਰਹਿਣ। ਸੋ ਖਾਲਸਾ ਜੀ ਇਹ ਇੰਨੇ ਸੁਝਾਅ ਨੇ ਤੇ ਇਹ ਸੁਝਾਅ ਸਭ ਤੋਂ ਪਹਿਲਾਂ ਜਿਹੜਾ ਏਜੀਪੀ ਆ, ਅਗਲਾ ਇੱਕ ਰਹਿ ਗਿਆ। ਅਗਲਾ ਇਹਨਾਂ ਨੂੰ ਸਰਕਾਰ ਨੂੰ ਅਸੀਂ 1 ਹਫ਼ਤੇ ਦਾ 15 ਦਿਨਾਂ ਦਾ ਇਹ ਟਾਈਮ ਉਹਨਾਂ ਦਾ ਮੰਗਿਆ ਟਾਈਮ ਨਹੀਂ, ਅਸੀਂ ਆਪ ਨਿਸ਼ਚਿਤ ਕਰੀਏ ਕਿ 15 ਦਿਨਾਂ ਦੇ ਵਿੱਚ ਉਹ ਕੇਸ ਦਾ ਚਲਾਨ ਜਿਹੜਾ ਬਾਈਬਲ ਕਲਾ ਗੋਲੀ ਕਾਂਡ ਦਾ ਜਾਂ ਦੂਜੇ ਗੋਲੀ ਕਾਂਡ ਦਾ ਉਹ ਚਲਾਨ ਪੇਸ਼ ਕਰ ਦਿਓ। ਜਿਹੜਾ ਕਹਿੰਦੇ ਨੇ ਤਿਆਰ ਪਿਆ ਜੇ ਤਿਆਰ ਆ ਤੇ ਉਹ ਕਰਦੇ ਕਿਉਂ ਨਹੀਂ? ਤੇ ਉਹ 15 ਦਿਨਾਂ ਦੇ ਵਿੱਚ ਚਲਾਨ ਪੇਸ਼ ਕਰਕੇ ਬਾਦਲ ਨੂੰ, ਸੁਖਬੀਰ ਬਾਦਲ ਨੂੰ, ਸ਼ੈਣੀ ਨੂੰ, ਦੂਜਿਆਂ ਸਾਰੇ ਦੋਸ਼ੀਆਂ ਨੂੰ ਕਟਹਿਰੇ 'ਚ ਖੜਾ ਕਰ ਦੇਣ। ਤੇ ਜੇ ਨਹੀਂ ਕਰਦੇ ਤੇ ਫਿਰ ਇੱਕ ਦਿਨ ਇੱਕ ਐਕਸ਼ਨ ਉਹਦੀ ਤਿਆਰੀ ਦਾ ਉਹ ਵਿਚਾਰ ਕਰਕੇ ਉਹਦੀ ਤਿਆਰੀ ਕਰ ਲਓ ਕਿ ਉਹ ਇੱਕ ਦਿਨ ਇੱਕ ਐਕਸ਼ਨ ਕੀ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਅਦ ਹੁਣ 2 ਮਿੰਟ ਵਾਸਤੇ ਬਾਬਾ ਬਖਸ਼ੀਸ਼ ਸਿੰਘ ਜੀ ਇਸ ਮੋਰਚੇ ਦੀ ਜਿਹੜੀ ਰੂਪਰੇਖਾ ਅਗਲੀ ਉਹਦੇ ਬਾਰੇ ਆਪ ਜੀ ਨਾਲ ਵਿੱਚ ਗੱਲ ਕਰਨੀ ਹੈ। ਬਾਬਾ ਬਖਸ਼ੀਸ਼ ਸਿੰਘ ਜੀ। ਹਾਂ, ਇੱਕ ਇਹ ਹੀ ਕਿ ਜੇ ਕੁਝ ਨਹੀਂ ਕਰਦੇ, ਇਹ ਜ਼ਮੀਰ ਵੀ ਨਹੀਂ, ਐਮਐਲਏ ਆਪਣੀ ਜ਼ਮੀਰ ਵੀ ਨਹੀਂ ਜਗਾਉਂਦੇ ਤੇ ਫਿਰ ਇਹਨਾਂ ਦਾ ਘਰਾਓ ਕੀਤਾ ਜਾਵੇ। ਹਰ ਇੱਕ ਐਮਐਲਏ ਦਾ ਉਹਦੇ ਘਰ ਦੇ ਅੱਗੇ ਘਰਾਓ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿਰਫ 1-2 ਬੇਨਤੀਆਂ ਕਰਨੀਆਂ ਨੇ ਕਿ ਅਸਲ 'ਚ ਜਿਹੜਾ ਹੁਣ ਤੱਕ ਕੇਸਾਂ ਦਾ ਵੇਰਵਾ ਆ, ਪਹਿਲ ਦੇ ਆਧਾਰ ਤੇ ਸਰਕਾਰ ਨੂੰ ਕੀ ਕਹਿਣਾ ਆ, ਸਰਕਾਰ ਸਾਡੇ ਕੋਲ ਕੀ ਗੱਲ ਕਰਕੇ ਗਈ ਆ ਤੇ ਇਹਨਾਂ ਕੇਸਾਂ ਦਾ ਹੁਣ ਨੇਚਰ ਕੀ ਆ, ਕਿਹੜੀ ਐਫਆਈਆਰ 'ਚ ਕਿਹੜੇ ਬੰਦੇ ਆਉਂਦੇ ਨੇ, ਕਿਹੜੀ ਪਹਿਲ ਦੇ ਆਧਾਰ ਤੇ ਗੱਲ ਕਰਨੀ ਹੈ। ਇਹ ਕੁਝ ਕਾਨੂੰਨੀ ਨੁਕਤੇ ਨੇ। ਮੈਂ ਇਹਦੇ ਤੇ ਬੇਨਤੀ ਕਰਾਂਗਾ ਖਾਰਾ ਸਾਹਿਬ ਨੂੰ ਕਿ ਉਹਨਾਂ ਨੂੰ 5 ਮਿੰਟ ਲਾ ਕੇ ਸੰਗਤਾਂ ਨੂੰ ਬਰੀਫ ਕਰਨ ਤੇ ਉਹਦੇ ਉੱਤੇ ਫਿਰ ਸੰਗਤ ਆਪਣੀ ਰਾਏ ਦੇਵੇ। ਜਿਵੇਂ ਭਾਈ ਨਰੈਣ ਸਿੰਘ ਚੌੜਾ ਜੀ ਨੇ ਆਪਣੀ ਰਾਏ ਹੀ ਦਿੱਤੀ ਆ, ਬਸ ਤੁਸੀਂ ਕੇਂਦਰਿਤ ਰਹਿਣਾ ਆ ਕਿ ਰਾਏ ਦੇਣੀ ਹੈ। ਇਹ ਨਹੀਂ ਕਹਿਣਾ ਕਿ ਜੋ ਪੰਥ ਡਿਊਟੀ ਲਾਊਗਾ ਉਹਦੇ ਤੇ ਪਹਿਰਾ ਦੇਾਂਗੇ। ਤੁਸੀਂ ਪੰਥ ਹੋ, ਤੁਸੀਂ ਇਹ ਫੈਸਲਾ ਕਰਨਾ, ਉਹਦੇ ਉੱਤੇ ਅਸੀਂ ਪਹਿਰਾ ਦੇਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਇਸੇ ਤਰ੍ਹਾਂ ਹੈ ਕਿ ਜਦੋਂ ਕੋਈ ਮੋਰਚਾ ਅੱਜ ਤੀਕਰ ਲੱਗਿਆ 1849 ਤੋਂ ਬਾਅਦ, ਜਦ ਵੀ ਮੋਰਚਾ ਲੱਗਿਆ ਤੇ ਮੋਰਚਾ ਉਦੋਂ ਲੱਗਿਆ ਜਦੋਂ ਸਰਕਾਰ ਦੇ ਹੰਕਾਰ ਦੇ ਉਲਟ ਲੱਗਿਆ। ਜਦੋਂ ਸਰਕਾਰ ਆ ਕੇ ਹੰਕਾਰ ਛੱਡਿਆ, ਸਰਕਾਰ ਨੇ ਆਪਦੇ ਅੱਗੇ ਸਰੈਂਡਰ ਕੀਤਾ ਹੈ ਤਾਂ ਸਾਡੇ ਮੋਰਚੇ ਉਹ ਵਾਪਸ ਹੋਏ ਨੇ। ਜਦੋਂ ਕਿਸਾਨਾਂ ਨੇ ਮੋਰਚਾ ਅੰਗਰੇਜ਼ਾਂ ਦੇ ਉਲਟ ਲਾਇਆ ਸੀ, 8 ਮਹੀਨੇ ਮੋਰਚਾ ਚੱਲਿਆ ਸੀ, ਅੰਗਰੇਜ਼ਾਂ ਨੇ ਹੱਥ ਖੜੇ ਕੀਤੇ ਤੇ ਅਸੀਂ ਮੋਰਚਾ ਵਾਪਸ ਲੈ ਲਿਆ ਸੀ। 1950 ਤੋਂ 55 ਦੇ ਵਿੱਚ ਇੱਕ ਮੋਰਚਾ ਲੱਗਿਆ ਜੋ ਪੰਜਾਬੀ ਇਸ਼ੂ ਤੇ ਲੱਗਿਆ ਸੀ। ਉਦੋਂ ਮਾਸਟਰ ਤਾਰਾ ਸਿੰਘ ਹਰਾਂ ਨੇ ਮੋਰਚਾ ਲਾਇਆ ਸੀ। ਜਦੋਂ ਸਰਕਾਰ ਝੁਕੀ ਸੀ ਤਾਂ ਉਹ ਮੋਰਚਾ ਵਾਪਸ ਹੋਇਆ ਸੀ। ਉਸ ਤੋਂ ਬਾਅਦ ਆ ਕਿਸਾਨ ਮੋਰਚਾ 1.5-2 ਸਾਲ ਪਹਿਲਾਂ ਲੱਗਦਾ ਹੈ ਤਾਂ ਕੋਈ ਰਸਤੇ ਬਲੌਕ ਨਹੀਂ ਕੀਤੇ ਸਾਡੇ ਪੰਜਾਬ ਨੇ, ਕਿਸੇ ਨੂੰ ਖਰਾਬ ਨਹੀਂ ਕੀਤਾ। ਤਾਂ ਜਦੋਂ ਸਰਕਾਰ ਦਾ ਹੰਕਾਰ ਟੁੱਟਿਆ ਤਾਂ ਮੋਰਚਾ ਵਾਪਸ ਹੋਇਆ। ਮੋਰਚਾ ਸਿਰਫ ਉਦੋਂ ਲੱਗਦਾ ਜਦੋਂ ਸਰਕਾਰ ਹੰਕਾਰ ਜਾਂਦੀ। ਹੁਣ ਜਿਹੜਾ ਮੋਰਚਾ ਲੱਗਿਆ ਹੈ ਇਹ ਸਿਰਫ ਸਰਕਾਰ ਦੇ ਹੰਕਾਰ ਕਰਕੇ ਲੱਗਿਆ ਸੀ ਜੋ ਦਸੰਬਰ 2021 ਦੇ ਵਿੱਚ ਲੱਗਿਆ ਸੀ। ਹੁਣ ਸਾਡੇ ਮੋਰਚੇ ਦਾ ਮਕਸਦ ਕੀ ਹੈ ਕਿ ਸਰਕਾਰ ਆਪਦਾ ਹੰਕਾਰ ਛੱਡੇ ਤੇ ਸਰਕਾਰ ਆ ਕੇ ਕੰਮ ਕਰੇ। ਸਾਡਾ ਇਸ ਤੋਂ ਅੱਗੇ ਕੋਈ ਇਸ਼ੂ ਨਹੀਂ ਬਣਦਾ। ਹੁਣ ਬਿਨਾਂ ਗੱਲ ਤੋਂ ਜੇ ਮੈਂ ਪੁਰਾਣੀਆਂ ਗੱਲਾਂ ਕਰਾਂ ਸਨ 47 ਦੀਆਂ ਸ਼ੇਰੇ ਪੰਜਾਬ ਦੀਆਂ, ਤਾਂ ਇਸ ਮੋਰਚੇ ਨੇ ਉਹ ਡਿਸਾਈਡ ਨਹੀਂ ਕਰਨੇਗਾ। ਇਸ ਮੋਰਚੇ ਦਾ ਜਿਹੜਾ ਇਸ਼ੂ ਇਹ ਹੈ ਕਿ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਪ੍ਰੋਟੈਸਟ ਦੇ ਵਿੱਚ ਆਦਮੀ ਬੈਠੇ ਸੀ, ਉਹ ਸਰਕਾਰ ਨੇ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਸੀ। ਤਾਂ ਹੋਇਆ ਕਿ ਇਸ ਕੇਸ ਦੇ ਅੰਦਰ 10 ਅਪ੍ਰੈਲ ਨੂੰ ਇੱਕ ਕਮੇਟੀ ਬਣੀ ਸੀ ਹਾਈ ਕੋਰਟ ਦੇ ਅੰਦਰ, 5 ਐਡਵੋਕੇਟ।
तो उस कमेटी का मैं सीधी गल करूंगा, उस कमेटी का रिजल्ट बड़ा पॉजिटिव आया सी, रिजल्ट बड़ा सही सी। जिन्नियां साढ़े 3 साल तो यह केस पेंडिंग पिया सी फरीदकोट अदालत के अंदर, हाई कोर्ट दे विचों एक तरह का स्टे लग्या होया सी, तो उन्हां 5 वकीलों ने बड़ी मेहनत के नाल वो जिहड़ा स्टे तोड़ के केस वापस फरीदकोट सैशन कोर्ट च चल पिया। हुण हाई कोर्ट ने यह कहा उन्होंने मुलजमां नूं कि तुसी जो भी कोई बहस करनी है जां तुसी कोई एप्लीकेशन देनी, कोई ऑब्जेक्शन फाइल करना है तो फरीदकोट सैशन कोर्ट च करना है। हुण साडा इस केस के संबंध में जिन्नियां पटीशन पेंडिंग पईयां सी वो 10 अप्रैल तो लैके ते पिछली इस 10 तक वो सारियां खत्म हो चुकियां। हुण इस केस दे विच की है, मेन इको इशू है, बाकी सारे मुलजमां दा चलान पेश हो चुका है। समेत सिंह सैनी तिकर सारे चलान पेश हो चुके ने, किसी मुलजम दा चलान नहीं रह गया। कला उदों दे मुख मंत्री दा चलान पेंडिंग है, होर इस केस दे विच कोई चीज नहीं। ਉਹ ਮੁੱਖ ਮੰਤਰੀ ਦਾ ਨਾਂ ਕਿਵੇਂ ਆਉਂਦਾ ਹੈ ਜੇ 307 ਦਾ ਜਿਹੜਾ ਉੱਥੇ ਹਾਈ ਕੋਰਟ ਨੇ ਪਿਛਲੇ ਸਾਲ ਕੇਸ ਕੁਐਸ਼ ਡਿਸਮਿਸ ਕੀਤਾ ਸੀ, ਅਗਰ ਉਸ ਕੇਸ ਦੀ ਜਿਹੜਾ ਚਲਾਨ ਪੇਸ਼ ਕੀਤਾ ਜਾਵੇ ਕੋਟਕਪੂਰਾ 307 ਦਾ ਤੇ ਉਹਦਾ ਚਲਾਨ ਹੈ ਜਿਹੜਾ 302 ਚ ਲੱਗ ਜੇ ਤੇ ਸਾਡਾ ਜਿਹੜਾ ਮਤਲਬ ਉਹ ਖਤਮ ਹੋ ਜਾਂਦਾ ਹੈ, ਸਾਡਾ ਪਰਪਸ ਜਿਹੜਾ ਕੰਪਲੀਟ ਹੋ ਜਾਂਦਾ ਹੈ। हेलो हुण इस दे विच की है कि जेड़े चलान पेश करना है 307 दा हाई कोर्ट वालों अक्तूबर तक टाइम सी, पर जेड़े उदों अफीसर ने उन्होंने चलान तैयार नहीं किया। तो इथों साबित होंदा है जेड़े अफसर ने वो बेलगाम हो चुके ने, वो बादल सरकार दे उदों लाए हुए ने, उन्हां दे नाल अटैच। सरकार की वड्डी इको कमी है कि वो सरकार उठ के उन्हां अफीसर नूं कहे कि वो चलान पेश करो, चाहे हफ्ते च करो चाहे महीने च करो। हुण इस केस दे विच जिहड़े इत्थे सरदार साहब आए ने उन्हें एजी की गल दसी है। देखो एजी का डिफरेंट इशू है, साडे इस केस दे नाल जां जिहड़े बेअदबी दे केस ने मेरे कोल भी हैगे ने, उस दे विच एजी का कोई लिंक नहीं बनता। कारण की है, चलान पेश हो चुके ने, कोर्ट दे विच असीं केस लड़ रहे हैं, उन्हां दे विच एजी की कोई हिम्मत नहीं दखलअंदाजी कर जे, ना ही इस केस दे विच एजी की हिम्मत है कोई दखलअंदाजी कर जे। हुण असीं की सोचना है, साडा इको ही सोच है कि असी सरकार दे नाल कोई गलबात करनी है या नहीं करनी। अगर असी मोर्चा लाया है तो इहदा हल की है, इहदा परपज की है। असी लाया इस करके कि सरकार झुके साडे दे नाल गल करे, साडियां मंगां मन्ने। जे सरकार आके नहीं झुकदी, सरकार आके गल नहीं मनदी, फिर तो बहुत वड्डे पद्धर ते इहनूं लिजाना चाहिए। जे सरकार तुहाडे आके अगे झुकदी है, अगे मिहनत करके कहती है कि असीं थोड़े दिनां चलान पेश कर देने आ, तो फिर मेरे देखण दे विच आपां नूं उस तो वड्डे पद्धर ते इस मोर्चे दे संबंधी जाना नहीं चाहिए। कारण की है, सिर्फ इको ही है, बादलों के खिलाफ कार्रवाई, इको ही चलान रह चुका है। सारे मुलजम कोर्ट के अंदर खड़े हुए, गुरु ग्रंथ साहब के जिन्ने बेअदबी के केस ने, कुछ फरीदकोट ने, कुछ भगते ने, उतों वाले मैं लड़ी जाना, इतों वाले होर वकील लड़ी जाते हैं, वो भी मैटर चल रहा। बाकी जिहड़ा उन्हां दा प्रेमियां दा अगों रोला पाउणा है, वो अपना अड इशू है, वो आपां अड बैठ के उन्हां नूं सरकार नूं कहांगे। पर इस मैटर दे अंदर आपां फैसला ये करना है कि जे सरकार आके तुहाडे नाल, जिवें असीं पहले सिखां ने मोर्चे लाए सी, सरकारां आके झुकदियां सी, सरकारां ने साडीआं मंगां मन्नियां सी, तां असीं मोर्चे उत्थों तक लैके गए। जे सरकार हारदी है फिर असीं उल्ट चलीए। सो मेरे देखण दे विच सानू इत्थे फैसला करना चाहिए है, जे सरकार झुकदी है, सरकार आके मंगा मनदी है, तो फिर सानू मोर्चा निरंतर जारी रखना चाहिए। पर सरकार नूं फिर टाइम देना चाहिए, चाहे 10 दिन का दिओ, चाहे 20 दिन का दिओ, कि चलान पेश करो कोटकपूरे दा। जे कोटकपूरे का चलान पेश हो जाता, उस सारे मुलजम आ जाते ने, तो मेरी निगाह के मुताबिक फिर उस तो बाद साडा कोई परपज जिहड़ा नहीं रह जाता। इन्नी मैं गल करदा सारी संगत तो खिमा मंगदा। वाहिगुरू जी का खालसा ते वाहिगुरू जी की फतेह।
ਸਰਦਾਰ ਹਰਪਾਲ ਸਿੰਘ ਜੀ ਖਾਰਾ ਜੋ ਕਿ ਸਾਡੇ ਸਾਰੇ ਹੀ ਜਿਹੜੇ ਪੰਥਕ ਕੇਸ ਹੈ ਲੜ ਰਹੇ ਆ। ਸੋ ਇਹਨਾਂ ਨੇ ਨੁਕਤੇ ਦੇ ਕਾਨੂੰਨ ਦੇ ਨੁਕਤੇ ਤੋਂ ਤੁਹਾਨੂੰ ਸਾਰੀ ਗੱਲ ਸਮਝਾ ਦਿੱਤੀ ਹੈ ਕਿ ਕਿਸ ਤਰ੍ਹਾਂ ਸਾਨੂੰ ਜਿਹੜਾ ਕਾਨੂੰਨ ਦੇ ਨਜ਼ਰੀਏ ਤੋਂ ਕੀ ਕਰ ਸਕਦੇ ਆ। ਸੋ ਅਗਲਾ ਬੁਲਾਰਾ ਭਾਈ ਗੁਰਮੀਤ ਸਿੰਘ ਬੁੱਕਣਵਾਲਾ 2 ਮਿੰਟ ਵਾਸਤੇ ਉਹ ਹਾਜ਼ਰੀ ਭਰਨਗੇ ਤੇ ਸੰਗਤ ਪਹੁੰਚੀ ਹੈ ਹਲਕਾ ਸਾਹਨੇਵਾਲ ਤੋਂ ਭਾਈ ਹਰਵੰਸ ਸਿੰਘ ਸਲੇਮਪੁਰ, ਜਗਦੇਵ ਸਿੰਘ ਖਾਲਸਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਹਨਾਂ ਨੂੰ ਜੀਓ ਆਇਆ ਕਹਿੰਦੇ ਆ। ਹੁਣ ਭਾਈ ਗੁਰਮੀਤ ਸਿੰਘ ਜੀ ਬੁੱਕਣਵਾਲਾ 2 ਮਿੰਟ ਵਾਸਤੇ ਵਾਰਸ ਪੰਜਾਬ ਦੇ ਜਥੇਬੰਦੀ ਤੋਂ ਪਹੁੰਚੇ ਆ। ਭਾਈ ਕੁਲਵੰਤ ਸਿੰਘ ਰਾਊਕੇ, ਉਹਨਾਂ ਦਾ ਬਹੁਤ ਧੰਨਵਾਦ। ਬਾਬਾ ਰਛਪਾਲ ਸਿੰਘ ਕੋਟਪੂਰਾ, ਉਹਨਾਂ ਨੂੰ ਜੀ ਆ। ਧਰਮ ਸਤਿਕਾਰਯੋਗ ਸਮੁੱਚੀ ਸਾਧ ਸੰਗਤ ਜੀ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਸਿਰਫ ਇੱਕ ਸੁਝਾਅ ਦੇ ਕੇ ਖਿਮਾ ਦਾ ਜਾਚਕ ਹੋ ਜਾਣਾ। ਜਿਵੇਂ ਖਾਰਾ ਸਾਹਿਬ ਨੇ ਆਖਿਆ ਕਿ ਸਾਨੂੰ ਫੋਕਸ ਉਸ ਗੱਲ ਦੇ ਉੱਤੇ ਰੱਖ ਕੇ ਅਗਲੀ ਰਣਨੀਤੀ ਤਿਆਰ ਕਰਨੀ ਚਾਹੀਦੀ ਆ ਕਿ ਸਰਕਾਰ ਨੂੰ ਅਸੀਂ ਕਿਹੜੇ ਨੁਕਤੇ ਦੇ ਨਾਲ ਝੁਕਾਈਏ। ਤਾਂ ਜਿਸ ਤਰ੍ਹਾਂ ਸਰਕਾਰ ਸਾਡੇ ਕੋਲੋਂ ਪਹਿਲਾਂ 3 ਮਹੀਨੇ ਦਾ ਸਮਾਂ ਲੈ ਕੇ ਉਹਨੂੰ ਖਤਮ ਕਰ ਚੁੱਕੀ ਆ, ਫਿਰ 15 ਦਿਨ ਦਾ ਸਮਾਂ ਲੈ ਕੇ ਖਤਮ ਕਰ ਚੁੱਕੀ ਆ, ਤਾਂ ਜਿਹੜਾ ਇਹ ਮੋਰਚਾ ਲੱਗਿਆ ਹੁਣ ਸਾਨੂੰ ਇਹਨੂੰ ਨਹੀਂ ਪਾਸੇ ਲਿਜਾਣਾ ਚਾਹੀਦਾ। ਸਰਕਾਰ ਦੇ ਨਾਲ ਬਰਾਬਰ ਟੇਬਲ ਟਾਕ ਹੋਵੇ, ਸਰਕਾਰ ਨਾਲ ਗੱਲ ਹੋਵੇ ਕਿ ਵੀ ਤੁਸੀਂ ਸਮਾਂ ਮੰਗੋ ਕਿੰਨਾ ਲਾਉਣੇ ਆ। ਅਸੀਂ ਹਰ ਹਫ਼ਤੇ ਇਹ ਮੋਰਚੇ ਨੂੰ ਡਬਲ ਕਰਦੇ ਜਾਵਾਂਗੇ। ਇਹ ਮੇਰਾ ਸੁਝਾਅ ਆ। ਇਹਨੂੰ ਮੋਰਚੇ ਨੂੰ ਡਬਲ ਕਿਵੇਂ ਕਰਦੇ ਜਾਵਾਂਗੇ ਕਿ ਜੇ ਅੱਜ ਮੋਰਚਾ ਇੱਥੇ ਲੱਗਿਆ, 1 ਹਫ਼ਤੇ ਤੱਕ ਸਰਕਾਰ ਨੂੰ ਅਸੀਂ ਮਾਝੇ ਦਾ ਤੇ ਮਾਲਵੇ ਦਾ ਜਿਹੜਾ ਕਨੈਕਸ਼ਨ ਤੋੜਾਂਗੇ, ਅਸੀਂ ਉੱਥੇ ਦੂਜਾ ਮੋਰਚਾ ਨਾਲ ਗੱਡਾਂਗੇ। ਜੇ ਸਰਕਾਰ 1 ਹਫ਼ਤਾ ਹੋਰ ਲੇਟ ਕਰਦੀ ਆ ਤੇ ਤੀਜਾ ਮੋਰਚਾ ਅਸੀਂ ਦੁਆਬੇ ਸਾਈਡ ਤੇ ਲਾਵਾਂਗੇ। ਮੈਨੂੰ ਲੱਗਦਾ ਕਿ ਇਹਨਾਂ ਮੋਰਚਿਆਂ ਨੂੰ ਜਥੇਬੰਦੀਆਂ ਦੇ ਸਪੁਰਦ ਕਰ ਦੇਣਾ ਚਾਹੀਦਾ ਕਿ ਮਾਝੇ ਦੀਆਂ ਜਥੇਬੰਦੀਆਂ ਜਿਹੜੀਆਂ ਮਾਝੇ 'ਚ ਮੋਰਚਾ ਲਾਓ, ਮਾਲਵੇ ਦੀਆਂ ਜਥੇਬੰਦੀਆਂ ਮਾਲਵੇ 'ਚ ਲਾਓ। ਪਹਿਲਾਂ 7 ਦਿਨ ਇੱਥੇ ਰੱਖੋ। ਪ੍ਰੋਪਰ ਜਿਹੜਾ ਰੋਡ ਜਾਮ ਹੋਣਾ ਚਾਹੀਦਾ, ਇੱਥੇ ਬਿਲਕੁਲ ਆਵਾਜਾਈ ਨਹੀਂ ਚੱਲਣੀ ਚਾਹੀਦੀ। ਇਹ ਸਰਕਾਰ ਦੀ ਜੇਕਰ ਸਿਰ ਦੇ ਵਿੱਚ ਆਪਾਂ ਕੋਈ ਡੰਡਾ ਮਾਰ ਸਕਦੇ ਆ, ਉਹ ਸਾਡੇ ਕੋਲ ਇਹ ਆ ਕਿ ਵੀ ਬਰਾਬਰ ਮੋਰਚੇ ਨੂੰ ਤਕੜੇ ਕਰਦੇ ਜਾਈਏ। ਜੇ ਸਰਕਾਰ ਸਾਡੇ ਤੋਂ 15 ਦਿਨ ਲੈ ਕੇ ਟਾਈਮ ਤੇ ਸਾਨੂੰ ਕਹਿੰਦੇ ਤੁਸੀਂ ਉੱਥੇ ਫੇਰ ਬੈਠ ਜਾਓ, ਫੇਰ ਭਰਾਵੋ ਵਾਰ-ਵਾਰ ਐਡੇ ਵੱਡੇ ਇਕੱਠ ਕਰਨੇ ਔਖੇ ਹੋ ਜਾਂਦੇ ਆ। ਸਾਡੀ ਵਾਰਸ ਪੰਜਾਬ ਦੇ ਜਥੇਬੰਦੀ ਵੱਲੋਂ ਮੇਰੀ ਭਾਈ ਅਮਰਤਪਾਲ ਸਿੰਘ ਦੁਬਈ ਜੀ ਨਾਲ ਗੱਲ ਹੋਈ ਸੀ। ਅੱਜ ਸਾਡੇ ਮੁੱਖ ਸੇਵਾਦਾਰ ਨੇ ਜਿਹੜੇ, ਉਹਨਾਂ ਨੇ ਮੈਨੂੰ ਇਹ ਸੁਝਾਅ ਦਿੱਤਾ ਸੀ ਕਿ ਵੀ ਤੁਸੀਂ ਆਪਣੇ ਵੱਲੋਂ ਇਹ ਸੁਝਾਅ ਰੱਖਿਓ ਕਿ ਜਿਹੜੀ ਜਥੇਬੰਦੀ ਵੱਲੋਂ ਜਾਂ ਹੋਰ ਸਾਰੀਆਂ ਜਥੇਬੰਦੀਆਂ ਵੱਲੋਂ ਰਣਨੀਤੀ ਆ ਵੀ ਅਸੀਂ ਇਸ ਦੀ ਪੁਰਜ਼ੋਰ ਮੰਗ ਕਰਦੇ ਕਿ ਇਦਾਂ ਕੀਤਾ ਜਾਵੇ ਕਿ ਵੀ 7-7 ਦਿਨ ਦੇ ਵਿੱਚ 1 ਤੋਂ 2, 2 ਤੋਂ 3 ਮੋਰਚੇ ਕੀਤੇ ਜਾਣ ਤਾਂ ਕਿ ਅਸੀਂ ਸਰਕਾਰ ਦੀ ਜਿਹੜੀ ਜਾਨ ਮੁੱਠੀ ਦੇ ਵਿੱਚ ਲਿਆ ਸਕੀਏ। ਇੰਨਾ ਹੀ ਬੇਨਤੀਆਂ ਦੇ ਨਾਲ ਖਿਮਾ ਦੇ ਜਾਚਕਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਗਲੇ ਬੁਲਾਰੇ ਭਾਈ ਦਵਿੰਦਰ ਸਿੰਘ ਹਰੀਏਵਾਲਾ 2 ਮਿੰਟ ਵਾਸਤੇ ਹਾਜ਼ਰੀ ਭਰਨਗੇ। ਉਹਨਾਂ ਤੋਂ ਬਾਅਦ ਡਾਕਟਰ ਅਜੇਪਾਲ ਸਿੰਘ ਬਰਾੜ ਉਹ ਤਿਆਰ ਰਹਿਣ। ਭਾਈ ਦਵਿੰਦਰ ਸਿੰਘ ਹਰੀਏਵਾਲਾ 2 ਮਿੰਟ ਵਾਸਤੇ ਹਾਜ਼ਰੀ ਭਰਨਗੇ। ਭਾਈ ਗੁਰਪ੍ਰੀਤ ਸਿੰਘ ਸੇਵਾ ਟਹਿਲ ਫਤਿਹਗੜ੍ਹ ਸਾਹਿਬ ਤੋਂ ਪਹੁੰਚੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਗੁਰੂ ਪੰਥ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਦਰਦ ਲੈ ਕੇ ਅੱਜ ਬਾਈਬਲ ਕਲਾਂ ਦੀ ਧਰਤੀ ਦੇ ਉੱਤੇ ਪੰਜਾਬ ਜਾਂ ਪੰਜਾਬ ਦੇ ਬਾਹਰੋਂ ਪੰਥ ਦਰਦੀ ਲੋਕਾਂ ਦੇ ਇਸ ਇਕੱਠ ਨੂੰ ਆਓ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। 10 ਤੋਂ ਪਹਿਲਾਂ ਬੜੇ ਬੁਲਾਰਿਆਂ ਨੇ ਆਪਣੇ ਆਪਣੇ ਸੁਝਾਅ ਦਿੱਤੇ ਆ। ਮੈਂ ਵਾਰਸ ਪੰਜਾਬ ਦੀ ਜਥੇਬੰਦੀ ਦੇ ਨਾਲ ਬਿਲਕੁਲ ਸਹਿਮਤ ਹਾਂ ਕਿ ਟਾਈਮ ਜਿਹੜਾ ਅਸੀਂ ਦੇ ਦੇ ਕੇ ਥੱਕ ਗਏ ਹਾਂ। ਟਾਈਮ ਪਹਿਲੀਆਂ ਸਰਕਾਰਾਂ ਵੀ ਲੈ ਗਈਆਂ ਤੇ ਇਹਨਾਂ ਨੇ ਵੀ ਲੈ ਲਿਆ। ਜਿਹੜੀ ਗੱਲ ਇਹਨਾਂ ਦੇ ਏਜੀ ਦੀ ਗੱਲ ਕੀਤੀ ਸੀ ਨਰੈਣ ਸਿੰਘ ਜੀ ਨੇ, ਉਹ ਬਿਲਕੁਲ ਸਹੀ ਗੱਲ ਹੈ, ਕਿਉਂਕਿ ਇਹਨਾਂ ਹੀ ਬੇਅਦਬੀਆਂ ਨਾਲ ਸੰਬੰਧਿਤ ਉਹ ਰਾਮ ਰਹੀਮ ਜੀ ਦਾ ਵਕੀਲ ਵਿਨੋਦ ਕਹੀ ਸਾਨੂੰ ਉਹਨੂੰ ਵੀ ਹਟਾਉਣ ਦੇ ਉੱਤੇ, ਕਿਉਂਕਿ ਜਦੋਂ ਕੋਈ ਮੋਰਚਾ ਲੱਗਦਾ ਹੈ ਫਿਰ ਇੱਕ ਨੁਕਤੇ ਤੇ ਨਹੀਂ ਰਹਿ ਜਾਂਦਾ। ਆਉਣ ਵਾਲੇ ਭਵਿੱਖ 'ਚ ਸਾਨੂੰ ਸਮੱਸਿਆਵਾਂ ਹੋਰ ਵੀ ਆਉਣੀਆਂ। ਸੋ ਮੈਂ ਇਹ ਗੱਲ ਕਹੂੰਗਾ ਕਿ ਇਸ ਮੋਰਚੇ ਨੂੰ ਬਿਲਕੁਲ ਜਿਉਂ ਦਾ ਤਿਉਂ ਰੱਖਣਾ ਚਾਹੀਦਾ ਹੈ। ਮੈਨੂੰ ਅੱਜ ਸਰਦਾਰ ਪਰਮਜੀਤ ਸਿੰਘ ਜੀ ਸਰਨਾ ਸਾਹਿਬ ਨੇ ਰਾਤ ਫੋਨ ਕੀਤਾ, ਸਵੇਰ ਵੀ ਫੋਨ ਕੀਤਾ, ਉਹਨਾਂ ਨੇ ਆਉਣਾ ਹੈ।
ਉਹ ਕਹਿੰਦੇ ਵੀ ਮੇਰੀ ਤਬੀਅਤ ਢਿੱਲੀ ਆ, ਅਗਲੇ ਪ੍ਰੋਗਰਾਮ 'ਤੇ ਮੈਂ ਆਉਂਗਾ ਵੀ ਨਾਲ। ਉਹਨਾਂ ਵੱਲੋਂ ਵੀ ਦਿੱਲੀ ਦੀਆਂ ਸੰਗਤਾਂ ਵੀ ਇਸ ਮੋਰਚੇ ਦਾ ਸਮਰਥਨ ਕਰਦੀਆਂ ਤੇ ਅਸੀਂ ਇਹੋ ਜਿਹਾ ਪ੍ਰੋਗਰਾਮ ਬਣਾ ਦਈਏ ਜਿਵੇਂ ਕੈਪਟਨ ਦੀ ਸਰਕਾਰ ਗਈ ਹੈ, ਅਕਾਲੀਆਂ ਦੀ ਗਈ ਹੈ। 2024 ਵਾਲੀ ਦੂਰ ਨਹੀਂ ਗਾ ਤੇ ਪੰਜਾਬ ਦੀ ਧਰਤੀ ਤੋਂ, ਕਿਉਂਕਿ ਇਹ ਲੋਕ ਵਿੱਚੋਂ ਵੀਰ ਨੇ ਸੁਝਾਅ ਦਿੱਤਾ ਸੀ ਕਿ ਐਮਐਲਏ ਦੇ ਬਾਹਰ ਘੇਰੇ ਜਾਣ, ਬਿਲਕੁਲ ਸਹੀ ਗੱਲ ਹੈ। ਅਸੀਂ ਪੂਰੀ ਜਥੇਬੰਦੀ ਵੱਲੋਂ, ਸਤਿਕਾਰ ਕਮੇਟੀ ਮਾਲਵਾ ਜ਼ੋਨ ਵੱਲੋਂ ਪੂਰਾ ਸਹਿਯੋਗ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਨੈਕਸਟ ਬੁਲਾਰੇ ਡਾਕਟਰ ਅਜੇਪਾਲ ਸਿੰਘ ਜੀ ਬਰਾੜ, ਉਹ 5 ਮਿੰਟਾਂ ਵਾਸਤੇ ਸੰਗਤਾਂ ਨੂੰ ਸੰਬੋਧਨ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਰਾ ਸਾਹਿਬ ਨੇ ਆਪਾਂ ਨੂੰ ਰਾਏ ਦਿੱਤੀ ਹੈ ਕਿ ਵੀ ਪ੍ਰੋਫੈਸ਼ਨਲੀ ਆਪਾਂ ਨੂੰ ਕਿੱਥੇ ਫੋਕਸਡ ਰਹਿਣਾ ਚਾਹੀਦਾ ਹੈ ਤੇ ਪ੍ਰੋਫੈਸ਼ਨਲ ਰਾਏ ਲੈ ਕੇ ਹੀ ਆਪਾਂ ਨੂੰ, ਕਿਉਂਕਿ ਕੇਸ ਲੜ ਰਹੇ ਆ ਤੇ ਉੱਥੇ ਆਪਾਂ ਨੂੰ ਉਸੇ ਮੁੱਦੇ ਤੇ ਫੋਕਸਡ ਰਹਿਣਾ ਚਾਹੀਦਾ ਹੈ ਕਿ ਵੀ ਅਸੀਂ ਕਿਹੜੇ ਚਲਾਨ ਪੇਸ਼ ਕਰਾਉਣੇ ਆ। ਦੂਸਰੀ ਗੱਲ ਇਹ ਹੈ ਕਿ ਵੀ ਹਰ ਰੋਜ਼ ਨਵਾਂ ਮੋਰਚਾ ਜਾਂ ਨਵੀਂ ਲਾਮਬੰਦੀ ਨਹੀਂ ਹੋ ਸਕਦੀ ਤੇ ਸਰਕਾਰਾਂ ਤਾਂ ਟਾਈਮ ਤੁਹਾਡਾ ਲੰਬਾ ਕਰਕੇ ਤੁਹਾਨੂੰ ਢਿੱਲਾ ਪਾਉਣ ਦੀ ਕੋਸ਼ਿਸ਼ ਕਰਨਗੀਆਂ। ਮੇਰਾ ਇਹ ਸੁਝਾਅ ਹੈ ਕਿ ਵੀ ਸਾਨੂੰ ਇਸੇ ਮੋਰਚੇ ਨੂੰ ਘੱਟੋ ਘੱਟ ਅੱਧੀ ਸੜਕ ਇਸ ਟਾਈਮ ਵਧਾ ਦੇਣੀ ਚਾਹੀਦੀ ਹੈ। ਇੱਥੇ ਜਿੱਥੇ ਅਸੀਂ ਬੈਠੇ ਹਾਂ ਇੰਨਾ ਕੁ ਇੱਥੋਂ ਨਹੀਂ ਹਟਣਾ ਚਾਹੀਦਾ ਤੇ ਫੋਰਸ ਕਰਨਾ ਚਾਹੀਦਾ ਕਿ ਆਹ ਸਮਾਂ ਹੈ ਤੁਹਾਡਾ। ਖਾਰਾ ਸਾਹਿਬ ਦੱਸ ਸਕਦੇ ਆ, ਵਕੀਲਾਂ ਤੋਂ ਸਲਾਹ ਲੈ ਕੇ ਆਪਾਂ ਦੱਸ ਸਕਦੇ ਹਾਂ ਵੀ ਸਾਨੂੰ 10 ਦਿਨ ਦਾ ਟਾਈਮ ਦੇਣਾ ਚਾਹੀਦਾ ਉਹਨਾਂ ਨੂੰ, ਜਾਂ 15 ਦਾ ਜਾਂ 20 ਦਾ। ਉਹ ਸਮਾਂ ਦੇ ਕੇ ਉਹਨਾਂ ਨੂੰ ਕਮਿਟਮੈਂਟ ਜਿਹੜੀ ਹੈਗੀ ਆ ਉਹ ਘੱਟੋ ਘੱਟ ਸੀਐਮ ਲੈਵਲ ਤੇ ਹੋਵੇ, ਚਾਹੇ ਉਹ ਆਪ ਆ ਕੇ ਦੇਣ, ਚਾਹੇ ਉਹ ਕਿਸੇ ਜ਼ੂਮ ਉਹਦੇ ਤੋਂ ਚੈਨਲ ਤੋਂ ਦੇਣ, ਪਰ ਲਾਈਵ ਕਮਿਟਮੈਂਟ ਹੋਵੇ ਕਿ ਹਾਂ ਵੀ ਇੰਨੇ ਟਾਈਮ ਦੇ ਵਿੱਚ ਅਸੀਂ ਤੁਹਾਨੂੰ ਇਹ ਡਿਲੀਵਰ ਕਰਾਂਗੇ। ਜੇ ਉਹ ਡਿਲੀਵਰ ਨਹੀਂ ਹੁੰਦਾ ਤਾਂ ਡੈਫੀਨਿਟਲੀ ਆਪਾਂ ਨੂੰ ਅੱਗੇ ਵਧਾਉਣਾ ਪਊਗਾ, ਮੋਰਚੇ ਨੂੰ ਅੱਗੇ ਲੜਨਾ ਪਊਗਾ, ਅੱਗੇ ਇਹਦੀ ਲਾਮਬੰਦੀ ਕਰਨੀ ਪਊਗੀ। ਫਿਰ ਜਿਵੇਂ ਉਹ ਕਾਕੇ ਨੇ ਵਾਰਿਸ ਪੰਜਾਬ ਵਾਲੇ ਨੇ ਦੱਸਿਆ ਕਿ ਵੀ ਤੁਹਾਨੂੰ ਮਾਝੇ ਤੇ ਮਾਲਵੇ ਦਾ ਕਨੈਕਸ਼ਨ ਜਾਂ ਕੋਈ ਹੋਰ ਲਾਮਬੰਦੀ ਕਰਨੀ ਚਾਹੀਦੀ ਆ। ਪਹਿਲੀ ਸਟੇਜ ਤੇ ਘੱਟੋ ਘੱਟ ਇਦੋਂ ਪਿਛਾਂ ਹਟਣਾ ਮੇਰੇ ਹਿਸਾਬ ਨਾਲ ਗਲਤ ਹੋਊਗਾ। ਇੱਥੋਂ ਤੱਕ ਰੱਖ ਕੇ ਕਿ ਵੀ ਘੱਟੋ ਘੱਟ ਇਹ ਹਾਫ ਸੜਕ ਜਿੰਨੀ ਹੈਗੀ ਆ ਇੰਨੀ ਜੋੜਨ ਨਾਲ, ਇਹਦੇ ਨਾਲ ਥੋੜਾ ਦਬਾਅ ਤਾਂ ਵਧਣਾ ਚਾਹੀਦਾ ਅੱਜ ਤੋਂ ਬਾਅਦ। ਜੇ ਦਬਾਅ ਨਹੀਂ ਵਧੂਗਾ, ਇੱਥੋਂ ਪਿਛਾਂ ਹਟੋਗੇ ਤਾਂ ਇਹਦੇ ਨਾਲ ਨੁਕਸਾਨ ਹੀ ਹੋਊਗਾ। ਇੰਨਾ ਹੀ ਮੇਰਾ ਸੁਝਾਅ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਹਾਂਜੀ, ਬਹੁਤ ਧੰਨਵਾਦ ਡਾਕਟਰ ਸਾਹਿਬ ਜੀ ਦਾ। ਹੁਣ ਮੈਂ ਅਗਲੇ ਬੁਲਾਰੇ ਭਾਈ ਗੁਰਭਾਗ ਸਿੰਘ ਜੀ ਮਰੂੜ 3 ਮਿੰਟ ਵਾਸਤੇ ਸੰਗਤਾਂ ਨਾਲ ਸੰਬੋਧਨ ਹੋਣਗੇ। ਉਸ ਤੋਂ ਬਾਅਦ ਭਾਈ ਨਵਲਜੀਤ ਸਿੰਘ ਜੀ ਆਵਾਜ਼ੇ ਕੌਮ, ਉਹ 3 ਮਿੰਟ ਵਾਸਤੇ ਹਾਜ਼ਰੀ ਭਰਨਗੇ। ਤਿਆਰ ਰਹਿਣ। ਗੁਰਭਾਗ ਸਿੰਘ ਜੀ ਮਰੂੜ। ਸਮੂਹ ਸੰਗਤ ਬੁਲਾਓ ਫਤਿਹ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ 7 ਸਾਲ ਹੋ ਗਏ ਆ, ਅਸੀਂ ਬਹੁਤ ਸਾਰੇ ਤਰੀਕੇ ਅਜਮਾ ਕੇ ਵੇਖੇ ਤੇ ਬਹੁਤ ਸਾਰੇ ਤਰੀਕਿਆਂ ਦੇ ਵਿੱਚ ਸਰਕਾਰ ਨੇ ਲੱਤਾਂ ਢਾ ਕੇ ਸਾਨੂੰ ਫੇਲ ਕੀਤਾ ਹੈ। 3 ਮਿੰਟ ਦੀ ਤਾਂ ਲੋੜ ਨਹੀਂ, ਸਿਰਫ ਸੁਝਾਅ ਜਿਹੜਾ ਆਪਣਾ ਇਸ ਮੋਰਚੇ ਨੂੰ ਵੱਡਾ ਕਿਵੇਂ ਕਰਨਾ। ਜੇ ਵੱਡਾ ਨਾ ਕੀਤਾ ਸਰਕਾਰਾਂ ਨੇ ਟਾਈਮ ਦੇ ਦੇ ਕੇ 5 ਸਾਲ ਲੰਘਾ ਲੈਣੇ, ਮਸਲਾ ਇੰਨਾ ਹੈ। ਮੋਰਚਾ ਵੱਡਾ ਹੋਣ ਦਾ ਕਾਰਨ ਹੈ ਕਿ ਅਸੀਂ ਇਸ ਜਗ੍ਹਾ ਤੇ ਜਿਸ ਦਿਨ ਆਉਂਦੇ, ਜਿਸ ਤਰੀਕ ਸਾਡੀ ਹੁੰਦੀ, ਅਸੀਂ ਇੱਥੇ ਆ ਕੇ ਉਸ ਤੋਂ ਬਾਅਦ ਵਾਪਸ ਜਾ ਕੇ ਇਸ ਮੋਰਚੇ ਵਾਸਤੇ ਅਸੀਂ ਲੋਕਾਂ 'ਚ ਜਾਂ ਪਿੰਡਾਂ 'ਚ ਜਾ ਕੇ ਕੱਲਾ ਕੱਲਾ ਜਿੰਨੇ ਆਪਾਂ ਇੱਥੇ ਬੈਠੇ ਅਸੀਂ ਕੀ ਪ੍ਰਚਾਰ ਕਰਦੇ ਆ, ਕਿਵੇਂ ਲੋਕਾਂ ਨੂੰ ਗਾਈਡ ਕਰਦੇ ਆ, ਕਿਵੇਂ ਲੋਕਾਂ ਨੂੰ ਸੁਚੇਤ ਕਰਦੇ ਆ। ਵੱਡੀ ਗੱਲ ਸਭ ਤੋਂ ਇਹ ਆ ਕਿ ਅਸੀਂ ਇਸ ਦਿਨ ਤੋਂ ਬਾਅਦ ਜਿਹੜੀ ਅਗਲੀ ਤਰੀਕ ਦੇਣਗੇ ਉਸ ਤਰੀਕ ਤੇ ਆ ਜਾਵਾਂਗੇ, ਪਰ ਉਸ ਦਾ ਜਿਹੜਾ ਵਿਚਲਾ ਸਾਨਾ ਉਹ ਅਸੀਂ ਇਸ ਮੋਰਚੇ ਵਾਸਤੇ ਘਰਾਂ ਦੇ ਵਿੱਚ ਜਾਂ ਪਿੰਡ ਦੇ ਵਿੱਚ ਕੁਝ ਨਹੀਂ ਕਰ ਰਹੇ। ਸਾਨੂੰ ਕੱਲੇ ਕੱਲੇ ਨੂੰ, ਜਿਹੜੀ ਸੰਗਤ ਦੇ ਵਿੱਚ ਮੇਰੀ ਬੇਨਤੀ ਆ ਕਿ ਕੱਲੇ ਕੱਲੇ ਨੂੰ ਇਸ ਮੋਰਚੇ ਵਾਸਤੇ ਘੱਟ ਤੋਂ ਘੱਟ ਹਰ ਬੰਦੇ ਨੂੰ ਸਾਨੂੰ 2 ਘੰਟੇ ਹਰ ਰੋਜ਼ ਟਾਈਮ ਕੱਢਣਾ ਪਵੇਗਾ। ਸੱਥਾਂ 'ਚ, ਚੌਂਕਾਂ 'ਚ, ਜਿੱਥੇ ਵੀ ਪਬਲਿਕ ਇਕੱਠੀ ਹੁੰਦੀ ਆ, ਚਲੋ ਸਾਡੇ ਕੋਲੇ ਸਟੇਜਾਂ ਨੇ ਵੱਖਰਾ ਵਿਸ਼ਾ ਹੈ, ਅਸੀਂ ਉੱਥੇ ਜਾ ਕੇ ਇਸ ਮੋਰਚੇ ਦੇ ਬਾਰੇ ਲੋਕਾਂ ਨਾਲ ਗੱਲ ਕਰੀਏ ਤਾਂ ਕਿ ਸੱਚਾਈ ਇਹ ਆ ਕਿ ਪਿੰਡਾਂ ਦੇ ਵਿੱਚ ਇਸ ਮੋਰਚੇ ਦੇ ਪ੍ਰਤੀ ਜਿਹੜਾ ਪ੍ਰਚਾਰ ਸਾਡੇ ਕੰਨਾਂ 'ਚ ਪੈ ਰਿਹਾ ਉਹ ਖਿਲਾਫ ਜਾ ਰਿਹਾ। ਉਹ ਪ੍ਰਚਾਰ ਸਾਨੂੰ ਬੰਦ ਕਰਾਉਣਾ ਪਊਗਾ। ਸਾਨੂੰ ਕੱਲੇ ਕੱਲੇ ਨੂੰ ਇਸ ਮੋਰਚੇ ਦੀ ਅਗਵਾਈ ਜਿਹੜੇ ਕਰ ਰਹੇ ਨੇ, ਮੈਨੂੰ ਪੂਰਨ ਭਰੋਸਾ ਹੈ ਕਿ ਬਿਲਕੁਲ ਸਹੀ ਦਿਸ਼ਾ ਦੇ ਵੱਲ ਲੈ ਕੇ ਜਾ ਰਹੇ ਆ, ਕਿਉਂਕਿ ਇਸ ਮੋਰਚੇ ਦੀਆਂ ਭਾਵਨਾਵਾਂ ਸੀ ਜਿਹੜੀਆਂ ਸਾਡੀਆਂ ਪਹਿਲੀਆਂ, ਉਹਨਾਂ ਭਾਵਨਾਵਾਂ ਨੂੰ ਦੁਬਾਰਾ ਜੋੜਨਾ ਪਵੇਗਾ। ਜੇ ਪਿੰਡਾਂ ਦੇ ਵਿੱਚ ਜਾਂਦੇ ਹੋ, ਸਾਡੇ ਨਾਲ ਸਵਾਲ ਇਹ ਕਰਦੇ ਆ ਕਿ ਸਾਡੀਆਂ ਭਾਵਨਾਵਾਂ ਟੁੱਟ ਚੁੱਕੀਆਂ, ਉਹਨਾਂ ਨੂੰ ਸਮਝਾ ਲਓ
ਕਿ ਭਾਵਨਾਵਾਂ ਤੁਹਾਡੀਆਂ ਟੁੱਟ ਗਈਆਂ ਤੇ ਚਾਹੇ ਹੈਗੀਆਂ ਇੱਕ ਵਿਸ਼ਾ ਵੱਖਰਾ, ਪਰ ਜਿਹੜਾ ਬੰਦਾ ਹੌਸਲਾ ਹਾਰ ਜਾਂਦਾ ਕਦੇ ਮੋਰਚਾ ਨਹੀਂ ਜਿੱਤਦਾ। ਮੋਰਚੇ ਤੇ ਚੱਲਦਿਆਂ ਗਲਤੀਆਂ ਹੁੰਦੀਆਂ ਨੇ, ਮੋਰਚੇ ਤੇ ਚੱਲਦਿਆਂ ਗਲਤੀਆਂ ਹੁੰਦੀਆਂ ਨੇ, ਪਰ ਉਹ ਗਲਤੀਆਂ ਨੂੰ ਸੁਧਾਰ ਕੇ ਸਾਨੂੰ ਅੱਗੇ ਚੱਲਣਾ ਪਵੇਗਾ। ਇਸ ਮੋਰਚੇ ਨੂੰ ਵੱਡਾ ਕਰਨ ਦਾ ਸਾਨੂੰ ਆਪਣੇ ਹਲਕਿਆਂ ਦੇ ਵਿੱਚ, ਆਪਣੇ ਸ਼ਹਿਰਾਂ ਦੇ ਵਿੱਚੋਂ ਇਕੱਠ ਕਰਨਾ ਪਵੇਗਾ। ਮਾਰਚ ਲਿਆਉਣੇ ਪੈਣਗੇ ਇਸ ਧਰਤੀ ਦੇ ਉੱਤੇ। ਜੇ ਅਸੀਂ ਇਕੱਲੇ ਆਵਾਂਗੇ ਤੇ ਮੋਰਚਾ ਮੇਰਾ ਖਿਆਲ ਇੱਥੇ ਰੁਕਿਆ ਰਹੇਗਾ। ਇਸ ਮੋਰਚੇ ਨੂੰ ਅੱਗੇ ਤੋਰਨਾ ਮਸਲਾ ਸਿਰਫ ਇੰਨਾ ਹੈ ਕਿ ਮੇਰਾ ਸੁਝਾਅ ਜਿਹੜਾ ਇਸ ਮੋਰਚੇ ਵਾਸਤੇ ਇਹ ਹੈ ਕਿ ਜਿੰਨੇ ਅਸੀਂ ਸਿੰਘ ਆਏ ਆ, ਇਸ ਮੋਰਚੇ ਦੇ ਵੱਲੋਂ ਹਰ ਸਿੰਘ ਦੀ ਡਿਊਟੀ ਲੱਗੀ ਹੋਣੀ ਚਾਹੀਦੀ। ਯਾਦ ਰੱਖਿਓ, ਜਿਹੜੀ ਗੱਲ ਸਟੇਜ ਤੋਂ ਅਸੀਂ ਕਹਿ ਕੇ ਜਾਂਦੇ ਆ, ਬਾਅਦ ਦੇ ਵਿੱਚ ਬਿਨਾਂ ਡਿਊਟੀ ਲੱਗੀ ਤੋਂ ਅਸੀਂ ਭੁੱਲ ਜਾਂਦੇ ਆ। ਤੇ ਜੇ ਇਥੋਂ ਡਿਊਟੀ ਲੱਗੇਗੀ ਕਿ ਤੁਸੀਂ ਆਹ ਕੰਮ ਕਰਨਾ ਹੈ, ਮੋਰਚੇ ਦੇ ਪ੍ਰਬੰਧਕ ਨੇ ਜਿਹੜੇ ਮੇਰੀ ਡਿਊਟੀ ਲਾਉਣ ਕਿ ਗੁਰਭਾਗ ਸਿੰਘ ਤੇਰੀ ਡਿਊਟੀ ਇਹ ਆ ਕਿ ਇੰਨਾ ਇਕੱਠ ਇੰਨੇ ਬੰਦੇ ਤੂੰ ਇੱਥੇ ਲੈ ਕੇ ਆਉਣੇ ਆ ਤਾਂ ਆਉਣਗੇ। ਜੇ ਸਿੱਧਾ ਹੀ ਕਹਿ ਦਿੱਤਾ ਕਿ ਇਸ ਦਿਨ ਇਕੱਠ ਆਓ ਤੇ ਇਕੱਠ ਘਟਦੇ ਨੇ। ਇਸ ਕਰਕੇ ਮੇਰਾ ਜਿਹੜਾ ਸੁਝਾਅ ਇਹ ਆ ਕਿ ਆਪਾਂ ਹਲਕਾ ਵੇਜ਼ ਹਰ ਸਿੱਖ ਨੂੰ ਜਿੰਨੇ ਆਪਣੇ ਨੁਮਾਇੰਦੇ ਨੇ, ਵੇਖੋ ਗੁਰੂ ਨੂੰ ਪਿਆਰ ਕਰਨ ਵਾਲੇ ਆ। ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਖਿਲਰੇ ਅੰਗ ਸਾਡੀਆਂ ਅੱਖਾਂ ਦੇ ਅੱਗੇ ਆ ਜਾਂਦੇ ਤੇ ਅੱਖਾਂ ਦੇ ਵਿੱਚੋਂ ਹੰਝੂ ਟਿਕਦੇ ਆ, ਇਹਦੇ 'ਚ ਕੋਈ ਦੋ ਰਹਿਬਾ ਨਹੀਂ। ਪਰ ਸਿਆਸੀ ਲੋਕ ਹਰ ਟਾਈਮ ਇਸ ਮੋਰਚੇ ਨੂੰ ਫੇਲ ਕਰਨ ਤੇ ਲੱਗੇ ਹੋਏ ਨੇ, ਕਿਉਂਕਿ ਅੱਜ ਸਾਡੀ ਸਭ ਤੋਂ ਵੱਡੀ ਤਰਾਸਦੀ ਹੈ ਜਿਹੜੀ ਤੁਹਾਨੂੰ ਪਤਾ ਹੋਵੇਗਾ, ਤੁਸੀਂ ਇਤਿਹਾਸ ਪੜ੍ਹਿਆ ਹੋਵੇਗਾ, ਜਿਸ ਟਾਈਮ ਪਾਣੀਪਤ ਦੀ ਲੜਾਈ ਮਰਹੱਟਿਆਂ ਦੀ ਹੁੰਦੀ ਹੈ। ਗੱਲ ਸਮਝਣ ਵਾਸਤੇ ਇਤਿਹਾਸ ਨੂੰ ਮੈਂ ਥੋੜੀ ਜਿਹੀ 2 ਸਕਿੰਟ ਦੀ ਹੈ। ਉਸ ਜਗ੍ਹਾ ਤੇ ਅਬਦਾਲੀ ਤੇ ਮਰਹੱਟੇ ਲੜ ਰਹੇ ਆ ਤੇ ਸਾਹਮਣੇ ਸ਼ਾਮ ਨੂੰ ਜੰਗ ਬੰਦ ਹੋ ਜਾਂਦਾ ਹੈ। ਜੰਗ ਬੰਦ ਹੋਣ ਤੋਂ ਬਾਅਦ ਮਰਹੱਟਿਆਂ ਦੇ ਕਈ ਚੁੱਲ੍ਹੇ ਤਪਦੇ ਆ, ਧੂਆਂ ਨਿਕਲ ਰਿਹਾ ਹੈ ਤੇ ਇਹ ਪੁੱਛਦਾ ਅਬਦਾਲੀ ਆਪਣੇ ਅਹਿਲਕਾਰਾਂ ਨੂੰ, ਵਜ਼ੀਰਾਂ ਨੂੰ, ਧੂਆਂ ਕਿਉਂ ਨਿਕਲਦਾ? ਕਹਿਣ ਲੱਗਾ ਜੀ ਇਹ ਖਾਣਾ ਆਪੋ ਆਪਣਾ ਬਣਾ ਕੇ ਖਾ ਰਹੇ ਆ। ਅਬਦਾਲੀ ਨੇ ਚੁਟਕੀ ਮਾਰੀ ਹੈ, ਕਹਿਣ ਲੱਗਾ ਇਸ ਜੰਗ ਨੂੰ ਜਿੱਤਣਾ ਔਖਾ ਨਹੀਂ। ਕਿਉਂਕਿ ਆਂਦਾ ਜਿਹੜੇ ਇਸ ਲੜਾਈ ਦੇ ਵਿੱਚ ਲਾਸ਼ਾਂ ਪਈਆਂ ਹੋਣ, ਕਿਸੇ ਪਾਸੇ ਬਾਹ ਪਈ ਆ, ਕਿਸੇ ਪਾਸੇ ਸਿਰ ਪਿਆ, ਕਿਸੇ ਪਾਸੇ ਧੜ ਪਿਆ, ਇਹੋ ਜੀ ਮੁਸੀਬਤ ਦੇ ਵਿੱਚ ਖਾਣਾ ਇਕੱਠੇ ਬਣਾ ਕੇ ਖਾ ਨਹੀਂ ਸਕਦੇ, ਲੜਨਗੇ ਇਕੱਠੇ ਹੋ ਕੇ ਨਹੀਂ। ਸਭ ਤੋਂ ਵੱਡੀ ਮਾਰ ਸਾਨੂੰ ਇਹ ਪੈ ਰਹੀ ਆ। ਇਹਦਾ ਹੋਮੇ ਮੈਂ ਕੌਣ ਹੈ, ਮੈਂ ਕਿਹੜੀ ਪਾਰਟੀ ਦਾ, ਇਹ ਸਾਨੂੰ ਕੱਢਣਾ ਪਵੇਗਾ। ਮੇਰਾ ਸੁਝਾਅ ਹੈ ਸਾਰੀਆਂ ਪਾਰਟੀਆਂ ਨੂੰ ਜਿੰਨੀਆਂ ਵੀ ਹੈ, ਇਹ ਸਾਨੂੰ ਕੱਢਣਾ ਪਵੇਗਾ ਜੇ ਅਸੀਂ ਨਿਆਂ ਲੈਣਾ ਚਾਹੁੰਦੇ ਆ। ਜੇ ਆਪੋ ਆਪਣੀ ਡਫਲੀ ਵਜਾਈ, ਆਉਣ ਵਾਲੀ ਔਲਾਦ ਨੇ ਸਾਨੂੰ ਕਿਸੇ ਨੂੰ ਮਾਫ ਨਹੀਂ ਕਰਨਾ। ਇਸ ਕਚਹਿਰੇ ਦੇ ਵਿੱਚ ਸਾਨੂੰ ਵੀ ਖੜਾ ਕਰਨਗੇ। ਤੁਹਾਡੀ ਹੋਮੇ ਨੇ ਮੋਰਚਾ ਹਰਾਇਆ ਸੀ, ਯਾਦ ਰੱਖਿਓ। ਇਹ ਸੁਝਾਅ ਕਿ ਸਾਡੀਆਂ ਇਲਾਕੇ ਦੇ ਵਿੱਚੋਂ ਡਿਊਟੀਆਂ ਲੱਗਣ, ਇਲਾਕਿਆਂ ਦੇ ਵਿੱਚ ਅਸੀਂ ਪਹੁੰਚ ਕਰੀਏ, ਹਰ ਇਲਾਕੇ ਦੇ ਵਿੱਚ ਅਸੀਂ ਪ੍ਰਚਾਰ ਕਰੀਏ। ਇੱਕ ਜਿਹੜਾ ਮੇਨ ਸੁਝਾਅ ਕਿ ਹਰ ਮੋੜ ਦੇ ਉੱਤੇ ਸਾਡਾ ਇੱਕ ਬੈਨਰ ਲੱਗਾ ਹੋਣਾ ਚਾਹੀਦਾ ਇਸ ਮੋਰਚੇ ਦਾ, ਜੋ ਜੀਰਾ ਹੋਵੇ, ਮੋਗਾ ਹੋਵੇ, ਫਿਰੋਜ਼ਪੁਰ ਹੋਵੇ, ਫਰੀਦਕੋਟ ਹੋਵੇ, ਉੱਥੇ ਸਾਡਾ ਬੋਰਡ ਲੱਗਾ ਹੋਵੇ ਕਿ ਮੋਰਚਾ ਨਿਰੰਤਰ ਚੱਲ ਰਿਹਾ। ਇਹਦੇ ਸਬੰਧ ਦੇ ਵਿੱਚ ਲਿਖ ਕੇ ਹਰ ਮੋੜ ਤੇ ਸਾਡੀਆਂ ਡਿਊਟੀਆਂ ਲਾਵੋ। ਅਸੀਂ ਜਿਹੜੇ ਹਲਕੇ ਵਾਲੇ ਆਪੇ ਲਾਵਾਂਗੇ, ਮੋਰਚਾ ਸਿਰਫ ਉਹਨਾਂ ਨੂੰ ਲਿਖ ਕੇ ਦੇਵੇ। ਤੁਸੀਂ ਹਰ ਮੋੜ ਤੇ ਇਸ਼ਤਿਹਾਰ ਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅਗਲਾ ਬੁਲਾਰਾ ਨੋਬਲਜੀਤ ਸਿੰਘ ਆਵਾਜ਼ੇ ਕੌਮ ਤੋਂ, ਉਹਨਾਂ ਦੇ 3 ਮਿੰਟ ਹੈ। ਉਹਨਾਂ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਸਿੱਖ ਯੂਥ ਆਫ ਪੰਜਾਬ ਦੇ ਭਾਈ ਗੁਰਨਾਮ ਸਿੰਘ ਜੀ ਮੂਣਕ ਆਪਣੇ ਜਥੇ ਸਮੇਤ ਪਹੁੰਚੇ ਆ, ਤੇ ਉਹਨਾਂ ਤੋਂ ਬਾਅਦ ਭਾਈ ਪਰਮਜੀਤ ਸਿੰਘ ਮੰਡ ਮੁੱਖ ਬੁਲਾਰਾ ਦਲ ਖਾਲਸਾ, ਉਹ ਆਪਣੀ ਤਿਆਰੀ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ 2-3 ਗੱਲਾਂ ਹੀ ਸੰਗਤ ਦੇ ਵਿੱਚ ਰੱਖਣੀਆਂ ਚਾਹੁੰਦਾ। ਪਹਿਲੀ ਗੱਲ ਹੈ ਵੀ ਦੋਸ਼ੀ ਕੌਣ? ਜਿਹੜੇ ਦੋਸ਼ੀ ਆ ਉਹਨਾਂ ਦੀ ਜਿਹੜੀ ਫੋਟੋ ਆ ਕਲੀਅਰ ਹੋਣੀ ਚਾਹੀਦੀ ਆ। ਇਹਦੇ ਵਿੱਚ ਮੁੱਖ ਦੋਸ਼ੀ ਸੈਣੀ, ਉਮਰਾ ਨੰਗਲ, ਚਰਨਜੀਤ ਸ਼ਰਮਾ, ਇਹ ਸਾਰੇ ਜਿਹੜੇ ਸਾਡੇ ਭਰਾਵਾਂ ਨੂੰ ਕਤਲ ਕੀਤਾ, ਇਹਦੇ ਜ਼ਿੰਮੇਵਾਰ ਇਹ ਆ। ਤੇ ਦੂਜੇ ਪਾਸੇ ਜਿਹੜੀਆਂ ਬੇਅਦਬੀਆਂ ਦੇ ਮੁੱਖ ਦੋਸ਼ੀ ਜਿਹੜਾ ਹੈਗਾ ਆ ਉਹ ਸੋਦਾ ਸਾਧ, ਤੇ ਉਹਦੇ ਥੱਲੇ ਬਣੀ 35 ਮੈਂਬਰੀ ਟੀਮ ਆ। ਉਹ ਜਿਹੜਾ ਬਿੱਟੂ ਜਿਹਦਾ ਕਤਲ ਕੀਤਾ ਗਿਆ, ਇਹ ਬੰਦੇ ਸੀਗੇ ਜਿਹੜੇ ਬੰਦੇ ਅੱਜ ਜਿਹੜਾ ਨੇ ਕੱਲ ਫੌਜੀ ਨੂੰ ਉੱਥੇ ਲਲਕਾਰਿਆ, ਇਹ ਬੰਦੇ ਆ ਦੋਸ਼ੀ।
ਤੇ ਅੱਜ ਸਰਕਾਰ ਇਹਨਾਂ ਦੀ ਪੁਸ਼ਤ ਪੜਾਹੀ ਠੋਕ ਕੇ ਕਰ ਰਹੀ ਆ। ਸਾਨੂੰ ਇਨਸਾਫ ਨਹੀਂ ਮਿਲ ਰਿਹਾ। ਜਿਨ੍ਹਾਂ ਨੇ ਉੱਥੇ ਏਜੀ ਨੇ ਜਿਨ੍ਹਾਂ ਨੇ ਕੇਸਾਂ ਦੀਆਂ ਪੈਰਵਾਈਆਂ ਕਰਨੀਆਂ ਉਹ ਵਿਰੋਧੀ ਧਿਰ ਦੇ ਲਾਏ ਜਾ ਰਹੇ ਆ। ਇੱਥੋਂ ਸਾਰੀ ਜਿਹੜੀ ਸਰਕਾਰ ਦੀ ਮਨਸਾ ਆ ਉਹ ਕਲੀਅਰ ਹੁੰਦੀ ਆ। ਤੇ ਗੱਲ ਇੱਥੇ ਖੜੀ ਆ ਭਰਾਵੋ, ਅਸੀਂ ਸਰਕਾਰਾਂ ਤਬਦੀਲ ਕਰੀ ਜਾਂਦੇ ਆ। ਹੁਣ ਵੀ ਅਸੀਂ ਸਰਕਾਰ ਤਬਦੀਲ ਕਰਕੇ ਆਮ ਆਦਮੀ ਦੀ ਲਿਆਂਦੀ, ਪਹਿਲਾਂ ਅਸੀਂ ਕਾਂਗਰਸ ਦੀ ਲਿਆਂਦੀ। ਹੁਣ ਇਸ ਤੋਂ ਬਾਅਦ ਸਰਕਾਰ ਤਬਦੀਲ ਕਰਨ ਵੱਲ ਨਾ ਤੁਰੀਏ, ਸੱਤਾ ਨੂੰ ਤਬਦੀਲ ਕਰੀਏ। ਜਿੰਨਾ ਚਿਰ ਇਸ ਧਰਤੀ ਤੇ ਸਿੱਖ ਰਾਜ ਨਹੀਂ ਕਰਦਾ ਸਾਨੂੰ ਨਿਆਂ ਨਹੀਂ ਮਿਲ ਸਕਦਾ। ਅਸੀਂ ਦੇਖੇ ਪਹਿਲਾਂ ਵੀ ਇੱਥੇ ਜੋ ਇਹਨਾਂ ਦਾ ਸਿਸਟਮ ਚੱਲਦਾ ਨਿਆਂ ਦਾ, ਬੇਅਦਬੀ ਦੇ ਵਿੱਚ ਕਿੰਨੀ ਸਜ਼ਾ ਕਰਾ ਸਕਦੇ ਆ? 3 ਸਾਲ ਦੀ, ਜਿਹਦੇ ਵਿੱਚ ਬੰਦਾ 1 ਦਿਨ ਨਹੀਂ ਅੰਦਰ ਰਹਿੰਦਾ, ਤੇ ਜਿਹਦੇ ਵਿੱਚ ਉਹ ਫੌਜੀ ਦਾ ਆਂਦਾ 4 ਵਜੇ ਘਰ, ਗੁਰਸੇਵਕ ਸਿੰਘ ਫੌਜੀ, ਤੇ ਦੂਜੀ ਧਿਰਾ ਉਹ ਉਤੋਂ ਵੀ ਪਹਿਲਾਂ ਪਹੁੰਚੀ ਹੁੰਦੀ ਆ। ਫੌਜੀ ਨੂੰ ਮਿਲਦਾ 1 ਗਨਮੈਨ, ਉਹਨਾਂ ਨੂੰ ਮਿਲਦੇ 10 ਗਨਮੈਨ। ਅਸੀਂ ਐਵੇਂ ਫਜ਼ੂਲ ਜਿਹੜੀ ਹੈਗੀ ਆ ਸਾਡੀ ਪ੍ਰੈਕਟਿਸ ਉਹਦੇ ਵਿੱਚ ਨਾ ਪਈਏ। ਜੋ ਚੱਲਦਾ ਐਵੇਂ ਹੀ ਚੱਲੀ ਜਾਣਾ। ਭਲਾ 10 ਦਿਨ ਦੇ ਦਈਏ ਉਹਨਾਂ ਨੂੰ, ਭਲਾ 10 ਸਾਲ ਦੇ ਦਈਏ ਉਹਨਾਂ ਨੂੰ। 40 ਸਾਲ ਹੋ ਗਏ ਸਾਨੂੰ ਹਜ਼ਾਰਾਂ ਸਿੱਖਾਂ ਦੇ ਕਤਲਾਂ ਦੇ ਕੇਸ ਭੋਗਦੇ ਹੋਇਆ। ਇਸ ਹਕੂਮਤ ਦੇ ਵਿੱਚੋਂ ਸਾਨੂੰ ਭਰਾਵੋ ਕੁਝ ਨਹੀਂ ਮਿਲ ਸਕਦਾ। ਜੇ ਅਸੀਂ ਇਕਮੁੱਠ ਹੋ ਕੇ ਕੌਮੀ ਸਿਧਾਂਤਾਂ ਤੇ ਪਹਿਰਾ ਦਈਏ ਤੇ ਆਪਣਾ ਪਰਚਮ ਲਹਿਰਾਈਏ ਤਾਂ ਹੀ ਸਾਨੂੰ ਨਿਆਂ ਮਿਲ ਸਕਦਾ। ਫਿਰ ਅਸੀਂ ਦੱਸਾਂਗੇ ਇਸ ਧਰਤੀ ਤੇ ਵੀ ਨਿਆਂ ਹੁੰਦੇ ਕਿੱਦਾਂ ਆ, ਤੇ ਅਸੀਂ ਕਰਦੇ ਰਹੇ ਆ, ਨਿਆਂ ਕਰਕੇ ਦਿਖਾਵਾਂਗੇ। ਬਾਕੀ ਸੁਖਰਾਜ ਸਿੰਘ ਹੁਣਾਂ ਨਾਲ ਸ਼ਹੀਦ ਪਰਿਵਾਰਾਂ ਦੇ ਨਾਲ ਅਸੀਂ ਪਹਿਲੇ ਦਿਨ ਤੋਂ ਖੜੇ ਆ। ਜਿਸ ਤਰੀਕੇ ਦੇ ਨਾਲ ਵੀ ਉਹ ਸੰਘਰਸ਼ ਨੂੰ ਇਸ ਸਿਸਟਮ ਦੇ ਵਿੱਚ ਲੜਨਾ ਚਾਹੁੰਦੇ ਆ, ਉਹ ਲੜਨ, ਅਸੀਂ ਉਹਨਾਂ ਦੇ ਨਾਲ ਆ। ਪਰ ਕੌਮੀ ਘਰ ਦੀ ਪ੍ਰਾਪਤੀ ਦੇ ਲਈ ਸਾਨੂੰ ਇਕਮੁੱਠ ਹੋਣ ਤੇ ਜੂਝਣ ਦੀ ਲੋੜ ਆ। ਤੇ ਆਖਰ ਦੇ ਵਿੱਚ ਮੈਂ ਫਤਿਹ ਬੁਲਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅਗਲੇ ਬੁਲਾਰੇ ਪਰਮਜੀਤ ਸਿੰਘ ਮੰਡ, ਮੁੱਖ ਬੁਲਾਰਾ ਦਲ ਖਾਲਸਾ, ਉਹ 4 ਮਿੰਟ ਵਾਸਤੇ ਸੰਗਤਾਂ ਨੂੰ ਸੰਬੋਧਨ ਕਰਨਗੇ। ਉਹਨਾਂ ਤੋਂ ਬਾਅਦ ਮੈਂ ਬੇਨਤੀ ਕਰਾਂ ਸਰਦਾਰ ਜਸਪਾਲ ਸਿੰਘ ਜੀ ਹੇਰਾ, ਮੁੱਖ ਸੰਪਾਦਕ ਪਹਿਰੇਦਾਰ, ਉਹ ਤਿਆਰ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਜਿਹੜੀ ਇੱਕ ਗੱਲ ਕੀਤੀ ਗਈ, ਮੈਂ ਉਹਦੀ ਪਹਿਲਾਂ ਤਾਂ ਪ੍ਰੋੜਤਾ ਕਰਦਾ ਕਿ ਇੱਥੇ ਖਾਲਸਾ ਰਾਜ ਆਏ ਤੋਂ ਬਿਨਾਂ ਸਾਡਾ ਕੋਈ ਮਸਲਾ ਹੱਲ ਨਹੀਂ ਹੋਣਾ। ਜਿਹੜੇ ਸਿੰਘ ਸ਼ਹੀਦ ਹੋਏ, ਇਹਦੀ ਬੈਕਗ੍ਰਾਉਂਡ ਪਹਿਲਾਂ ਮੈਂ ਥੋੜੀ ਲੜੀ ਜੋੜ ਕੇ ਮੈਂ ਸੁਝਾਅ ਜਿਹੜੇ 2 ਆਪਣੇ ਆ ਉਹ ਦੇਣੇ ਚਾਹੁੰਦਾ ਆ। ਇਹ 2 ਸਿੰਘ ਜਿਹੜੇ ਸ਼ਹੀਦ ਹੋਏ ਸਾਡੇ, ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਰੋਸ ਵਜੋਂ ਪ੍ਰੋਟੈਸਟ ਕਰਦੇ ਹੋਏ ਸ਼ਹੀਦ ਹੋਏ। ਇਹ ਨਾ ਤੇ ਪਹਿਲੇ ਸਿੰਘ ਸ਼ਹੀਦ ਹੋਏ ਇਸ ਕਾਰਜ ਦੇ ਲਈ, ਤੇ ਨਾ ਇਹ ਆਖਰੀ ਹੈ। ਜਦੋਂ ਤੱਕ ਇਸ ਸਿਸਟਮ ਦੇ ਵਿੱਚ ਹੈ ਨਾ ਇੰਡੀਆ ਦੇ ਵਿੱਚ, ਇਹ ਆਖਰੀ ਵੀ ਨਹੀਂ ਗਏ। 1978 ਤੋਂ ਜਦੋਂ ਭਾਈ ਫੌਜਾ ਸਿੰਘ ਦੇ ਨਾਲ 13 ਸਿੰਘ ਸ਼ਹੀਦ ਹੋਏ, ਉਹ ਵੀ ਇਸੇ ਲੜੀ ਦੇ। ਤੇ ਜਦੋਂ ਉਦੋਂ ਤੇ ਨਹੀਂ ਨਾ ਇਹ ਸਰਕਾਰਾਂ, ਉਦੋਂ ਤੇ ਨਹੀਂ ਨਾ ਇਹ ਸੌਦਾ ਸਾਧ, ਉਦੋਂ ਕੋਈ ਹੋਰ ਸਾਧ ਸੀ। ਗੱਲ ਮੁੱਕਦੀ ਇਹ ਆ ਕਿ ਇਹ ਸੌਦਾ ਸਾਧ ਹੋ ਗਿਆ, ਨਿਰੰਕਾਰੀਏ ਹੋ ਗਏ, ਜਾਂ ਕੋਈ ਕੱਲ ਨੂੰ ਹੋਰ ਚੌਥਾ ਸਾਧ ਆ ਜਾਣਾ, ਤੁਸੀਂ ਇਸ ਸੌਦੇ ਸਾਧ ਨੂੰ ਜੇਲ੍ਹ 'ਚ ਸੁੱਟ ਦਿਓ। ਇੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨਹੀਂ ਰੁਕਣੀ, ਕਿਉਂਕਿ ਇਹ ਬੇਅਦਬੀਆਂ ਇਹ ਸਾਧ ਨਹੀਂ ਕਰਦੇ, ਇਹ ਇੰਡੀਅਨ ਸਟੇਟ ਕਰਦੀ। ਅਸੀਂ ਨਹੀਂ ਇਸ ਗੱਲ ਨੂੰ, ਬਹੁਤੇ ਸਿੱਖਾਂ ਨੂੰ ਇਹ ਗੱਲ ਹਜਮ ਹੀ ਨਹੀਂ ਹੁੰਦੀ ਸਾਡਿਆਂ ਨੂੰ। ਉਹ ਅਜੇ ਵੀ ਦੇਸ਼ ਭਗਤੀ 'ਚ ਵੜੇ ਆ। ਇਹਨਾਂ ਸਾਰਿਆਂ ਦੇ ਮਗਰ, ਇਹਨਾਂ ਸਾਰਿਆਂ ਨੂੰ ਸਾਂਭਣ ਵਾਲੀ ਇੰਡੀਅਨ ਸਟੇਟ ਆ, ਭਾਰਤ ਆ, ਜਿਹਨੂੰ ਅਸੀਂ ਆਪਣਾ ਮੁਲਕ ਮੰਨੀ ਬੈਠੇ। ਪਹਿਲਾਂ ਇਹ ਗੱਲ ਕਲੀਅਰ ਕਰੀਏ ਕਿ ਸਾਡਾ ਦੁਸ਼ਮਣ ਇੰਡੀਅਨ ਸਟੇਟ ਆ। ਥੱਲੇ ਵਾਲੇ ਕਰਿੰਦੇ ਠੀਕ ਹੈ, ਇਹਨਾਂ ਨੂੰ ਸਜ਼ਾ ਦਿਵਾਉਣੀਆਂ ਆ, ਪਰ ਇਹ ਉਹਨਾਂ ਦੇ ਮੋਹਰੇ ਨੇ। ਅੱਗੇ ਰਾਜਾ ਇੰਡੀਅਨ ਸਟੇਟ ਆ, ਉਹਨਾਂ ਦੀ ਏਜੰਸੀਆਂ ਆ, ਉਹਨਾਂ ਦੇ ਉੱਤੇ ਬੈਠੇ ਕੁਰਸੀ ਤੇ ਬੰਦੇ ਆ। ਤੇ ਜੇ ਉਹਨਾਂ ਨੂੰ ਚੁੰਡੀ ਵੱਢਣੀ ਆ ਤੇ ਫਿਰ ਇੱਥੇ ਸੜਕਾਂ ਤੇ ਬੈਠਿਆ ਮੈਨੂੰ ਲੱਗਦਾ ਮਸਲਾ ਹੱਲ ਨਹੀਂ ਹੋਣਾ। ਬਹਿਣਾ ਵੀ ਚਾਹੀਦਾ ਬਈਏ, ਪਰ ਡੈਮੋਕ੍ਰੇਸੀ ਦੀ ਇੱਕ ਪ੍ਰੋਬਲਮ ਆ। ਹੁਣ ਸਰਕਾਰਾਂ ਨੇ ਕੀ ਕਰ ਲਿਆ ਡੈਮੋਕ੍ਰੇਸੀ ਦੇ, ਜਿਵੇਂ ਮੇਰੇ ਤੋਂ ਪਹਿਲਾਂ ਭਾਈ ਸਾਹਿਬ ਬੋਲ ਕੇ ਗਏ ਵੀ ਇੱਥੇ 10 ਬੰਦੇ ਵੀ ਪ੍ਰੋਟੈਸਟ ਕਰ ਸਕਦੇ ਆ, ਉਹਨਾਂ ਦਾ ਹੱਕ ਹੁੰਦਾ, ਕਰਨਾ ਵੀ ਚਾਹੀਦਾ ਬਹੁਤ ਸੜਕਾਂ ਦੇ ਉੱਤੇ। ਪਰ ਸਰਕਾਰਾਂ ਹੁਣ ਇੰਨੀਆਂ ਕੁ ਢੀਠ ਹੋ ਗਈਆਂ ਕਿ ਉਹਨਾਂ ਨੂੰ ਸੜਕਾਂ ਤੇ ਬੈਠੇ ਬੰਦੇ ਪ੍ਰੋਟੈਸਟ ਕਰਦੇ ਲੱਗਦੇ ਨਹੀਂ। ਉਹ ਵੀ ਹੁਣ ਉਹਨਾਂ ਨੇ ਅਪਣਾ ਲਿਆ ਕਿ ਇੱਥੇ ਇਹਨਾਂ ਸੜਕਾਂ ਤੇ ਬਹਿਣਾ ਹੈ, 10 ਦਿਨ ਬਹਿਣਗੇ, 20 ਦਿਨ ਬਹਿਣਗੇ, ਸਾਲ ਬਹਿਣਗੇ। ਹੁਣ ਵੀ 6 ਮਹੀਨੇ ਦਾ ਸਮਾਂ ਮੰਗਣ ਦੇ ਨੇ ਨਾ। 7 ਮਹੀਨੇ ਹੋ ਗਏ ਸੁਖਰਾਜ ਨੂੰ ਬੈਠੇ ਨੂੰ,
ਸਰਕਾਰ ਕਹਿੰਦੀ ਕਿ 6 ਮਹੀਨੇ ਹੋਰ ਬਹਿ ਜਾ। ਇਹੋ ਕਹਿਣ ਦਾ ਮਤਲਬ ਨਾ ਉਹਨਾਂ ਦੇ ਵੀ ਤੂੰ 6 ਮਹੀਨੇ ਹੋਰ ਇੱਥੇ ਮੀਂਹ ਦੇ ਵਿੱਚ ਬਹਿ, ਹਨੇਰੀ ਦੇ ਵਿੱਚ ਬਹਿ, ਠੰਡ 'ਚ ਬਹਿ, ਗਰਮੀ 'ਚ ਬਹਿ, ਸਾਨੂੰ ਕੋਈ ਅਸਰ ਨਹੀਂ। ਕੀ ਇਹ ਠੇਕਾ ਲਿਆ ਸੀ ਕਿ ਅਸੀਂ ਇੱਕ ਇੱਕ ਪਲ ਬੰਦੇ ਦਾ ਕੀਮਤੀ ਹੁੰਦਾ, ਤੁਸੀਂ ਉਹਨੂੰ ਕਹਿ ਰਹੇ 6 ਮਹੀਨੇ ਹੋਰ ਬੈਠਾ ਰਹਿ? ਇਹ ਕੋਈ ਤਰੀਕਾ ਨਹੀਂਗਾ। ਜੇ ਹੁਣ ਉਹਨਾਂ ਦੇ ਨਾਸੀ ਤੂੰ ਆ ਕਰਨਾ ਆ ਤੇ ਫਿਰ ਦੋ ਸੁਝਾਅ ਨੇ ਮੇਰੇ, ਉਹ ਵਿਚਾਰ ਲੈਣੇ ਚਾਹੀਦੇ ਆ। ਜੇ ਦੁਸ਼ਮਣ ਅਸੀਂ ਮੰਨਦੇ ਆ ਕਿ ਇੰਡੀਅਨ ਸਟੇਟ ਆ ਤੇ ਫਿਰ ਚੁੰਡੀ ਵੀ ਉਹਨੂੰ ਵੱਢੀਏ। ਇੱਥੇ ਥੱਲੇ ਵਾਲਿਆਂ ਨੂੰ ਵੀ ਵੱਢਣੀਆਂ ਚੁੰਡੀਆਂ, ਪਰ ਮੇਨ ਚੁੰਡੀ ਜੇ ਵੱਢਣੀ ਆ ਨਾ ਤੇ ਆਪਣੇ ਲੋਕਾਂ ਨੂੰ ਪਰੇਸ਼ਾਨ ਕਰਨ ਦੀ ਬਜਾਏ ਉਹਨਾਂ ਨੂੰ ਮੈਸੇਜ ਦਈਏ। ਉਹ ਮੈਸੇਜ ਕੀ ਆ? 15-15 ਦਿਨ ਦਾ ਪ੍ਰੋਗਰਾਮ ਦੇਣਾ ਚਾਹੀਦਾ, ਪਰ ਆਉਣ ਵਾਲੇ 15 ਦਿਨਾਂ ਬਾਅਦ 15 ਅਗਸਤ ਹੈ। ਇੱਕ ਤਾਂ ਮੇਰੇ ਤੋਂ ਪਹਿਲਾਂ ਬੋਲ ਕੇ ਗਿਆ ਕਿ ਪ੍ਰੋਟੈਸਟ ਹੋਣੇ ਚਾਹੀਦੇ, ਪਰ ਕਿਵੇਂ? ਪਹਿਲਾ ਉਹ ਮੈਂ ਭਾਈ ਨਰੈਣ ਸਿੰਘ ਵਾਲਾ ਵੀ ਉਹਦੇ ਵਿੱਚ ਹੀ ਕਵਰ ਹੋ ਜਾਏਗਾ, ਜਿਹੜਾ ਉਹ ਦੇ ਕੇ ਗਏ ਨੇ ਆਈਡੀਆ ਵੀ ਤੁਸੀਂ ਜਿਹੜੇ ਇੱਥੇ ਇਹਨਾਂ ਦੇ ਐਮਐਲਏ ਉਹਨਾਂ 15 ਅਗਸਤ ਨੂੰ ਹਰ ਸਰਕਾਰੀ ਤੰਤਰ ਇੰਡੀਆ ਦਾ ਤਿਰੰਗਾ ਹਰ ਏਰੀਏ ਦੇ ਵਿੱਚ ਚੜਾਉਂਦਾ ਨਾ ਜੀ। ਸਾਰੇ ਇੱਥੇ ਵੀ ਚੜਾਉਣਗੇ, ਸਕੂਲਾਂ ਦੇ ਵਿੱਚ ਵੀ ਚੜ੍ਹਦੇ ਨੇ, ਲੁਧਿਆਣੇ ਮੁੱਖ ਮੰਤਰੀ ਨੇ ਵੀ ਚੜਾਉਣਾ। ਪਹਿਲੀ ਗੱਲ ਤੇ ਇਹ, ਜੇ ਇੰਡੀਆ ਨੂੰ ਚੁੰਡੀ ਵੱਢਣੀ ਆ ਨਾ, ਜੇ ਸਿਸਟਮ ਨੂੰ ਚੁੰਡੀ ਵੱਢਣੀ ਆ, ਪਤਾ ਲੱਗਿਆ ਕਿ ਸਿਸਟਮ ਤੋਂ ਲੋਕ ਅੱਕੇ ਨੇ ਤੇ ਜਿੱਥੇ ਵੀ ਇਹਨਾਂ ਨੇ ਝੰਡੇ ਚੜਾਉਣੇ ਨੇ, ਅਸੀਂ ਉਹਨਾਂ ਦਾ ਖਲਲ ਨਹੀਂ ਪਾਉਣਾ ਪ੍ਰੋਗਰਾਮ ਦੇ ਵਿੱਚ ਜਾ ਕੇ, ਪਰ ਜਿੱਥੇ ਵੀ ਉਹਨਾਂ ਦੇ ਸਰਕਾਰੀ ਬੰਦੇ ਨੇ ਚੜਾਉਣੇ ਨੇ ਉਹਨੂੰ ਘੇਰਨਾ ਜ਼ਰੂਰ, ਔਰ ਇਹ ਐਲਾਨ ਕਰਕੇ ਘੇਰਨਾ ਹੈ ਕਿ ਆਪਣਾ ਜਵਾਬ ਲੈ ਕੇ ਆਈ। ਦੂਸਰਾ ਜਿਹੜਾ ਪ੍ਰੋਗਰਾਮ ਆ ਉਹ ਇਹਦੇ ਨਾਲ ਹੀ ਰਲਦਾ ਆ, ਉਹ ਇਹ ਆ ਕਿ ਅੱਜ ਦੀਆਂ ਤੁਸੀਂ ਅਖਬਾਰਾਂ ਪੜ੍ਹੋ, ਸਰਕਾਰੀ ਮਸ਼ੀਨਰੀ ਨੂੰ ਮੈਸੇਜ ਆ ਗਏ ਨੇ, ਆਂਦੇ ਹਰ ਘਰ ਤਿਰੰਗਾ, ਕਰੋੜਾਂ ਤਿਰੰਗੇ ਉਹਨਾਂ ਬਣਾ ਲਏ ਨੇ। ਇਹਨੂੰ ਲਾਈਟ ਨਹੀਂ ਨਾ ਲਿਆ ਕਰੋ ਕਿ ਉਹਨਾਂ ਨੇ ਉਦਾਂ ਹੀ ਕਰੋੜਾਂ ਤਿਰੰਗੇ ਬਣਾ ਕੇ ਲੋਕਾਂ ਦੇ ਵਿੱਚ ਵੰਡ ਦੇਣੇ ਨੇ ਤੇ ਇਹਨਾਂ ਨੂੰ ਸਾਨੂੰ ਕੁਝ ਕਹਿਣ ਦੀ ਜ਼ਰੂਰਤ ਨਹੀਂ। ਇਹ ਹੁਣ ਥੋਪਣ ਦੇ ਨੇ ਸਾਡੇ ਉੱਤੇ ਕਿ ਤੁਹਾਡੇ ਘਰਾਂ ਦੇ ਉੱਤੇ ਤਿਰੰਗੇ ਲੱਗਣਗੇ ਜੀ। ਉਹ ਤਿਰੰਗੇ ਜਿਨ੍ਹਾਂ ਦੀ ਪੁਸ਼ਤ ਪ੍ਰਣਾਈ ਦੇ ਵਿੱਚ ਦਰਬਾਰ ਸਾਹਿਬ ਤੇ ਹਮਲਾ ਹੋਇਆ, ਜਿਨ੍ਹਾਂ ਦੀ ਛਤਰ ਛਾਇਆ ਦੇ ਹੇਠ ਇਹ ਏਜੰਸੀਆਂ ਕੰਮ ਕਰਦੀਆਂ, ਸਾਡੇ ਬੰਦੇ ਮਾਰਦੀਆਂ ਨੇ ਔਰ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਦੀਆਂ ਨੇ, ਉਹ ਤਿਰੰਗੇ ਕਹਿੰਦੇ ਹੁਣ ਤੁਹਾਡੇ ਘਰ ਘਰ ਦੇ ਉੱਤੇ ਲੱਗਣਗੇ। ਉਹਨੂੰ ਚੈਲੰਜ ਕਰਦੇ ਹੋਏ ਅਸੀਂ ਕਹੀਏ ਕਿ 15 ਤਰੀਕ ਨੂੰ ਪੰਜਾਬ ਦੇ ਵਿੱਚ ਤਿਰੰਗਾ ਨਹੀਂ, ਹਰ ਘਰ ਦੇ ਉੱਤੇ ਖਾਲਸਾਈ ਪਰਚਮ ਹੋਣਾ ਚਾਹੀਦਾ। ਸਤਿ ਸ਼੍ਰੀ ਅਕਾਲ। ਜੇ ਕਿਸੇ ਨੂੰ ਖਾਲਸਾ ਹੀ ਨਹੀਂ ਮਨਜ਼ੂਰ, ਹੈਗੇ ਨੇ ਨਾ ਪੰਜਾਬ ਦੇ ਵਿੱਚ ਜਿਨ੍ਹਾਂ ਨੂੰ ਉਹ ਵੀ ਨਹੀਂ ਮਨਜ਼ੂਰ, ਤੁਸੀਂ ਲਾਲ ਲਾ ਲਓ, ਤੁਸੀਂ ਹਰੇ ਲਾ ਲਓ, ਤੁਸੀਂ ਨੀਲੇ ਪੀਲੇ ਚਿੱਟੇ ਕੋਈ ਲਾ ਲਓ, ਪਰ ਤਿਰੰਗਾ ਨਹੀਂ ਜੇ ਪੰਜਾਬ ਨੂੰ ਮਨਜ਼ੂਰ। ਸਾਰੇ ਇਸ ਗੱਲ ਦੇ ਨਾਲ ਜਿਹੜੀ ਉਹ ਸਹਿਮਤੀ ਦੇਣ, ਫਿਰ ਇੰਡੀਆ ਨੂੰ ਇੱਕ ਮੈਸੇਜ ਆਵੇਗਾ ਵੀ ਇਹ ਲੋਕ ਹੁਣ ਸਿੱਧੇ ਰਸਤੇ ਤੁਰ ਪਏ ਨੇ। ਔਰ ਇਹ ਤਾਂ ਪੰਜਾਬ ਦੀ ਵੈਸੇ ਹੀ ਫਿਤਰਤ ਨਹੀਂ ਹੈ ਕਿ ਕੁਝ ਤੁਸੀਂ ਸਾਡੇ ਤੇ ਜ਼ਬਰਦਸਤੀ ਕੋਈ ਚੀਜ਼ ਥੋਪੋ। ਇਹ ਕੌਣ ਹੁੰਦੇ ਆ ਕਿ ਤੁਸੀਂ ਕਰੋੜਾਂ ਝੰਡੇ ਬਣਾ ਕੇ ਸਾਡੇ ਘਰਾਂ ਦੇ ਉੱਤੇ ਥੋਪੋਗੇ? ਸਾਨੂੰ ਇਹ ਮਨਜ਼ੂਰ ਨਹੀਂ। 15 ਅਗਸਤ ਨੂੰ ਇੱਕ ਤਾਂ ਇਹਨਾਂ ਵਿਧਾਇਕਾਂ ਦਾ ਘਰਾਓ ਕੀਤਾ ਜਾਵੇ, ਉਹਨਾਂ ਨੂੰ ਦੱਸ ਕੇ ਵੀ ਜਿੱਥੇ ਝੰਡਾ ਚੜਾਓਗੇ ਉੱਤੇ ਆ ਕੇ ਤੁਹਾਡਾ ਘਰਾਓ ਕਰਾਂਗੇ, ਜਵਾਬ ਮੰਗਾਂਗੇ ਇਸ ਦਾ। ਔਰ ਦੂਸਰਾ ਜਿਹੜਾ ਕਿ ਹਰ ਘਰ ਦੇ ਉੱਤੇ ਕੇਸਰੀ ਝੂਲੇਗਾ। ਔਰ ਵਿਰੋਧ ਜੇ ਹੋਰ ਵੀ ਕਰਨੇ ਨੇ, ਭਾਈ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਬੈਠੇ ਨੇ ਇੱਥੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ, ਅਸੀਂ ਹਰ ਸਾਲ ਰਲ ਕੇ 15 ਅਗਸਤ ਦਾ ਬਾਈਕਾਟ ਕਰਦੇ ਹਾਂ, ਅਸੀਂ ਇਹਨੂੰ ਕਾਲੇ ਦਿਨ ਵਜੇ ਮਨਾਉਂਦੇ ਹਾਂ। ਔਰ ਉਸ ਨੂੰ ਹੋਰ ਵੱਡੇ ਪੱਧਰ ਦੇ ਉੱਤੇ ਕਰਨਾ ਚਾਹੀਦਾ, ਸਾਰੇ ਸਹਿਯੋਗ ਦਈਏ। ਇਹ ਕੋਈ ਕੌਜ਼ ਇੱਕ ਜਾਂ ਦੂਸਰੀ ਜਥੇਬੰਦੀ ਦਾ ਨਹੀਂ ਹੁੰਦਾ, ਜਿਹੜੀ ਚੀਜ਼ ਦੇ ਉੱਤੇ ਇੱਕ ਕੌਮੀ ਸਾਂਝ ਬਣਦੀ ਹੋਵੇ ਤੇ ਸਾਥ ਦੇ ਦੇਣਾ ਵੀ ਚਾਹੀਦਾ ਤੇ ਲੈ ਲੈਣਾ ਵੀ ਚਾਹੀਦਾ। ਸੋ ਇਹ ਅਪੀਲ ਕਰਦੇ ਹੋਏ ਮੈਂ ਦੋ ਸੁਝਾਅ ਤੁਹਾਨੂੰ ਦੇ ਕੇ ਜਾ ਰਿਹਾ। ਸੜਕਾਂ ਰੋਕੋ, ਜੀ ਸਦਕੇ ਰੋਕੋ, ਆਪਣੇ ਲੋਕਾਂ ਨੂੰ ਇਹਦੇ ਵਿੱਚ ਇਨਵੋਲਵ ਕਰਨਾ, ਜੀ ਸਦਕੇ ਕਰੋ, ਪਰ ਜਿਹੜਾ ਦੁਸ਼ਮਣ ਹੈ ਉਹਦੀ ਪਹਿਚਾਣ ਕਰਦੇ, ਉਹਦੀ ਰਾਗ ਦੇ ਵਿੱਚ ਜਿੰਨਾ ਚਿਰ ਅੰਗੂਠਾ ਨਾ ਦਿੱਤਾ, ਜਿੰਨਾ ਚਿਰ ਉਹਨੂੰ ਚੈਲੰਜ ਨਾ ਕੀਤਾ, ਉਹ ਤੇ ਸਾਨੂੰ ਚੈਲੰਜ ਕਰ ਗਿਆ ਸਾਡੀ ਬੇਅਦਬੀ ਕਰਕੇ, ਸਾਡੇ ਬੰਦੇ ਮਾਰ ਕੇ। ਹੁਣ ਸਾਡਾ ਚੈਲੰਜ ਇਹ ਆ ਵੀ ਅਸੀਂ ਤਿਰੰਗਾ ਨਾ ਪੰਜਾਬ ਦੇ ਵਿੱਚ ਲੱਗਣ ਦੇਣਾ ਘਰ ਘਰ ਦੇ ਉੱਤੇ। ਇਹ ਪੰਜਾਬ ਸਿੱਖਾਂ ਦੀ ਧਰਤੀ ਆ, ਇੱਥੇ ਮਰਜੀਵੜਿਆਂ ਦੀ ਧਰਤੀ, ਇੱਥੇ ਤਿਰੰਗਾ ਨਹੀਂ, ਇੱਥੇ ਕੇਸਰੀ ਝੂਲੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅਗਲੇ ਬੁਲਾਰੇ ਜਸਪਾਲ ਸਿੰਘ ਜੀ ਹੇਰਾ, ਮੁੱਖ ਸੰਪਾਦਕ ਪਹਿਰੇਦਾਰ, 5 ਮਿੰਟ ਵਾਸਤੇ ਸੰਗਤਾਂ ਨਾਲ ਵਿਚਾਰ ਸਾਂਝੇ ਕਰਨਗੇ। ਉਹਨਾਂ ਤੋਂ ਬਾਅਦ ਭਾਈ ਦਵਿੰਦਰ ਸਿੰਘ ਜੀ ਸੇਖੋਂ ਉਹ ਤਿਆਰ ਰਹਿਣ ਜੀ। ਪੰਥ ਦੇ ਜਰਨੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਸਮੁੱਚਾ ਪੰਥ ਇਹ ਪਰਨ ਕਰੇ ਕਿ ਇਹ ਜਿਹੜਾ ਮੋਰਚਾ ਇਹ ਸੁਖਰਾਜ ਸਿੰਘ ਜਾਂ ਸਾਧੂ ਸਿੰਘ ਦੇ ਪਰਿਵਾਰ ਦਾ ਨਹੀਂ, ਇਹ ਸਮੁੱਚੇ ਪੰਥ ਦਾ। ਤੇ ਇਸ ਮੋਰਚੇ ਨੂੰ ਜਿੱਤਣਾ, ਇਸ ਮੋਰਚੇ ਦਾ ਮਿਸ਼ਨ ਜਾਂ ਮੰਤਵ ਪ੍ਰਾਪਤ ਕਰਨਾ ਕੌਮ ਦਾ ਸਵੈਮਾਨ ਆ। ਭਾਵੇਂ ਕਿ ਜਦੋਂ ਤੱਕ ਇਸ ਦੇਸ਼ ਦੇ ਵਿੱਚ ਸਾਨੂੰ ਗੁਲਾਮ ਸਮਝਿਆ ਜਾਂਦਾ ਰਹੂਗਾ, ਉਦੋਂ ਤੱਕ ਸਾਡੇ ਨਾਲ ਵਿਤਕਰੇ ਵੀ ਹੋਣਗੇ, ਬੇਇਨਸਾਫੀਆਂ ਵੀ ਹੋਣਗੀਆਂ ਤੇ ਸਾਨੂੰ ਉਹਨਾਂ ਵਿਰੁੱਧ ਜੂਝਣਾ ਪਊਗਾ।
ਤੇ ਅਸੀਂ ਉਹਨਾਂ ਵਿਰੁੱਧ ਜੂਝਦੇ ਕਿਵੇਂ ਆ, ਸਾਡੀ ਸੋਚ ਕੀ ਆ, ਅਸੀਂ ਖੜੇ ਕਿੱਥੇ ਆ, ਇਹ ਸਰਕਾਰਾਂ ਨੇ ਦੇਖਣਾ ਤੇ ਉਹਦੇ ਮੁਤਾਬਕ ਤੁਹਾਡੇ ਨਾਲ ਉਹਨਾਂ ਨੇ ਵਿਵਹਾਰ ਕਰਨਾ ਕਿ ਇਹਨਾਂ ਨੂੰ ਕੀ ਦੇਣਾ ਕੀ ਨਹੀਂ ਦੇਣਾ। ਕਿਉਂਕਿ ਗੁਲਾਮ ਤੇ ਮੰਗਤੇ 'ਚ ਬਹੁਤਾ ਫਰਕ ਨਹੀਂ ਹੁੰਦਾ, ਪਰੰਤੂ ਸਿੱਖ ਕੌਮ ਦਾ ਆਪਣਾ ਇੱਕ ਸ਼ਾਨਾ ਮੱਤਾ, ਸਵੈਮਾਨ ਮੱਤਾ ਇਤਿਹਾਸ ਹੈ। ਅਸੀਂ ਉਹਦੇ ਵਾਰਸਾਂ, ਅਸੀਂ ਉਹਦੇ ਮੁਤਾਬਕ ਚੱਲਣਾ। ਸੋ ਜਿੱਥੋਂ ਤੱਕ ਗੱਲ ਇਸ ਮੋਰਚੇ ਦੀ ਆ, ਮੇਰੀ ਸੁਝਾਅ ਇਹ ਆ ਕਿ ਇਸ ਮੋਰਚੇ ਦਾ ਸੰਬੰਧ ਹੈ ਜਿਹੜਾ ਉਹ ਭਾਵਨਾਤਮਕ ਤੌਰ ਤੇ ਬਰਗਾੜੀ ਤੇ ਬਹਿਬਲ ਕਲਾਂ ਨਾਲ ਆ। ਪੂਰੀ ਕੌਮ ਆ ਜਿਹੜੀ ਉਹ ਇਸ ਸਥਾਨ ਦੇ ਨਾਲ ਜੁੜੀ ਹੋਈ ਆ। ਸੋ ਇਹਨੂੰ ਇੱਧਰ ਜਾਂ ਉੱਧਰ ਲਿਜਾਣ ਦਾ ਕੋਈ ਲਾਭ ਨਹੀਂ। ਇੱਥੇ ਜੋ ਕੁਝ ਵੀ ਪ੍ਰੋਗਰਾਮ ਦੇਣਾ ਇੱਥੇ ਦੇਣਾ। ਜਿਹੜੀ ਭਾਵਨਾ ਇਸ ਸਥਾਨ ਨਾਲ ਕੌਮ ਦੀ ਜੁੜੀ ਹੋਈ ਹੈ ਸ਼ਾਇਦ ਹੋਰ ਕਿਤੇ ਜਾ ਕੇ ਨਾ ਹੋ ਜੁੜੇ। ਇਹਨੂੰ ਸਾਨੂੰ ਨਹੀਂ ਖਿਲਾਰਨਾ ਚਾਹੀਦਾ। ਦੂਸਰੀ ਗੱਲ ਇਹ ਆ ਕਿ ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਖਾਰਾ ਸਾਹਿਬ ਨੇ ਕਿਹਾ ਕਿ ਸਾਨੂੰ ਪਤਾ ਹੋਣਾ ਚਾਹੀਦਾ ਕਿ ਸਾਡੀ ਮੰਗ ਕੀ ਆ, ਅਸੀਂ ਚਾਹੁੰਦੇ ਕੀ ਆ। ਤੇ ਦੂਜੀ ਗੱਲ ਇਹ ਆ ਕਿ ਸਾਡੇ ਸਾਹਮਣੇ ਇਸ ਸਮੇਂ ਭਾਵੇਂ ਕਿ ਸਿੱਖ ਕੌਮ ਨੂੰ ਤਾਂ ਰੋਜ਼ ਨਵੇਂ ਸੂਰਜ, ਨਵੀਆਂ ਸਮੱਸਿਆਵਾਂ ਨੇ, ਨਵੀਆਂ ਚੁਣੌਤੀਆਂ ਨੇ, ਪਰੰਤੂ ਇਸ ਸਮੇਂ ਸਾਡੇ ਸਾਹਮਣੇ 3 ਸਮੱਸਿਆਵਾਂ ਵੱਡੀਆਂ ਨੇ। ਪਹਿਲੀ ਗੁਰੂ ਸਾਹਿਬ ਦੀ ਬੇਅਦਬੀ, ਦੂਜਾ ਗੋਲੀ ਕਾਂਡ ਹੈ ਬਹਿਬਲ ਕਲਾਂ ਦਾ ਜਾਂ ਕੋਟਕਪੂਰੇ ਦਾ, ਤੇ ਤੀਜੀ ਬੰਦਿਸ਼ ਸਿੰਘਾਂ ਦੀ ਰਿਹਾਈ। ਅੱਜ ਗੱਲ ਕੀਤੀ ਜਾ ਰਹੀ ਆ ਕਿ ਅਸੀਂ ਇਹਨਾਂ ਦੇ ਵਿੱਚ ਕਿਸੇ ਤਰ੍ਹਾਂ ਦਾ ਨਖੇੜਾ ਨਹੀਂ ਲਿਆਉਣਾ। ਅਸੀਂ ਜਿਹੜੀ ਲੜਾਈ ਲੜਨੀ ਆ ਇਹਨਾਂ ਤਿੰਨਾਂ ਮੰਗਾਂ ਨੂੰ ਮੂਹਰੇ ਸਾਹਮਣੇ ਰੱਖ ਕੇ, ਮੁੱਖ ਰੱਖ ਕੇ ਲੜਨੀ ਆ। ਆ ਜਿਹੜੀਆਂ ਚੋਣਾਂ ਹੋਈਆਂ ਨੇ, ਇਹਨਾਂ ਚੋਣਾਂ ਦੇ ਵਿੱਚ ਇੱਕ ਗੱਲ ਬੜੀ ਸਾਫ਼ ਉੱਭਰ ਕੇ ਸਾਹਮਣੇ ਆਈ ਆ ਜਿਹੜੀ ਸਾਡੇ ਲਈ ਬੜੀ ਘਾਤਕ ਹੋਈ ਆ ਕਿ ਪੰਜਾਬ ਦੇ ਵਿੱਚ ਸਿੱਖ ਸਿਆਸਤ ਮਰ ਗਈ। ਦਿਖਾਈ ਨਹੀਂ ਦੇ ਰਹੀ ਸਿੱਖ ਸਿਆਸਤ। ਸੋ ਇਸ ਗੱਲ ਕਰਕੇ ਜਿਹੜੀਆਂ ਇੱਥੇ ਹਿੰਦੂਤਵੀ ਪਾਰਟੀਆਂ ਨੇ, ਹਿੰਦੂਤਵੀ ਤਾਕਤਾਂ ਨੇ, ਹਿੰਦੂਤਵੀ ਧਿਰਾਂ ਨੇ, ਉਹ ਇਸ ਗੱਲ ਦਾ ਲਾਹਾ ਚੁੱਕਣਾ ਚਾਹੁੰਦੀਆਂ ਨੇ ਕਿ ਸਿੱਖਾਂ ਦੀ ਸਿਆਸਤ ਵੀ ਖਤਮ ਹੋ ਗਈ ਹੈ ਤੇ ਸਿੱਖ ਵੀ ਖਤਮ ਕਰ ਦਈਏ। ਅੱਜ ਪੰਜਾਬ ਦੀ ਹੋਂਦ, ਪੰਜਾਬ ਦੀ ਨਸਲ ਖਤਰੇ ਵਿੱਚ ਆ। ਜਿਹੜੀ ਸਾਡੀ ਲੜਾਈ ਆ ਉਹ ਪੰਜਾਬ ਦੀ ਹੋਂਦ ਲਈ ਆ, ਪੰਜਾਬ ਦੀ ਨਸਲ ਲਈ ਆ। ਇਹ ਛੋਟੀਆਂ ਗੱਲਾਂ ਨੇ, ਉਹਦੇ ਲਈ ਲੜਾਈ ਲੜਦਿਆਂ ਪੈਦਾ ਹੋਈਆਂ ਗੱਲਾਂ ਨੇ। ਗੱਲ ਕੀਤੀ ਗਈ ਆ ਕਿ ਸਰਕਾਰ ਨੂੰ ਸਮਾਂ ਦਿੱਤਾ ਜਾਵੇ, ਪਰੰਤੂ ਕਿਉਂਕਿ ਪੰਥ ਨੇ ਇਹ ਫੈਸਲਾ ਕਰ ਲਿਆ ਸੀ ਕਿ ਅਸੀਂ ਸਰਕਾਰ ਨੂੰ ਹੋਰ ਨਹੀਂ ਸਮਾਂ ਦੇਣਾ, ਹੁਣ ਸਮਾਂ ਨਹੀਂ ਦਿੱਤਾ ਜਾ ਸਕਦਾ। ਹੁਣ ਅਗਲੇ ਸੰਘਰਸ਼ ਦਾ ਐਲਾਨ ਹੀ ਇੱਕੋ ਇੱਕ ਹੱਲ ਆ ਸਾਡੇ ਕੋਲ ਕਿ ਅਗਲਾ ਸੰਘਰਸ਼ ਆ ਜਿਹੜਾ ਉਹ ਕਿਵੇਂ ਕਰਨਾ, ਕਿਉਂ ਕਰਨਾ। ਉਹਦੇ ਲਈ ਮੇਰੇ ਤੋਂ ਪਹਿਲਾਂ ਮਨ ਸਾਹਿਬ ਨੇ ਜਿਹੜੀ ਗੱਲ ਕਹੀ ਆ ਕਿ ਜਿਹੜੀ ਤਿਰੰਗਾ ਇਹਨਾਂ ਦੇ ਆ ਕਿ ਘਰ ਘਰ ਜੇ ਅਸੀਂ ਤਿਰੰਗਾ ਲੈ ਕੇ ਜਾਣਾ। ਸੋ ਜੇ ਪੰਥ ਉਸ ਤਿਰੰਗੇ ਦੇ ਪਿਆਰ ਦਾ ਇਸ ਤਰ੍ਹਾਂ ਬਾਈਕਾਟ ਕਰਦਾ, ਵਿਰੋਧ ਕਰਦਾ ਕਿ ਸਾਡੇ ਲਈ ਤੇ ਸਿਰਫ ਕੇਸਰੀ ਨਿਸ਼ਾਨ ਸਾਹਿਬ ਨੇ, ਅਸੀਂ ਹੋਰ ਕਿਸੇ ਗੱਲ ਨੂੰ ਪ੍ਰਵਾਨ ਕਰਨ ਲਈ ਤਿਆਰ ਨਹੀਂ। ਭਾਵੇਂ ਕੁਝ ਵੀ ਹੋ ਜਾਵੇ, ਭਾਵੇਂ ਕੁਝ ਵੀ ਕੁਰਬਾਨੀ ਕਰਨੀ ਪਵੇ। ਬੋਲੇ ਸੋ ਨਿਹਾਲ। ਤੇ ਇੱਕ ਵੱਡਾ ਸੁਨੇਹਾ ਜਿਹੜਾ ਇਹ ਸਰਕਾਰ ਨੂੰ ਜਾਊਗਾ ਕਿ ਸਿੱਖ ਕੌਮ ਆ ਜਿਹੜੀ ਉਹ ਭਾਵੇਂ ਗੁਲਾਮ ਆ, ਪਰ ਉਹ ਗੁਲਾਮੀ ਨੂੰ ਪੱਕੇ ਤੌਰ ਤੇ ਆਪਣੇ ਸਿਰ ਲੈਣਾ ਨਹੀਂ ਚਾਹੁੰਦੀ, ਉਹ ਆਜ਼ਾਦ ਹੋਣਾ ਚਾਹੁੰਦੀ ਆ। ਅੱਜ ਜੋ ਦੁਨੀਆ ਦੇ ਹਾਲਾਤ ਨੇ, ਕਿਉਂਕਿ ਦੁਨੀਆ ਦੇ ਹਾਲਾਤਾਂ ਦੇ ਨਾਲ ਅਸੀਂ ਜੁੜੇ ਹੋਏ ਆ, ਸਾਡਾ ਸੰਘਰਸ਼ ਜੁੜਿਆ ਹੋਇਆ, ਸਾਡੀ ਆਪਣੇ ਰਾਜ ਦੀ ਮੰਗ ਜੁੜੀ ਹੋਈ ਆ। ਚੀਨ ਹੈ ਜਿਹੜਾ ਉਹ ਇਸ ਦੇਸ਼ ਨੂੰ ਅੱਖਾਂ ਕੱਢ ਕੇ ਦਿਖਾ ਰਿਹਾ। ਇਧਰੋਂ ਰੂਸ ਦੇ ਜੋ ਹਾਲਾਤ ਨੇ ਉਹ ਮਾੜੇ ਹੋ ਰਹੇ ਨੇ ਦਿਨੋਂ ਦਿਨ। ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ ਸਮੇਂ ਵੀ ਵਿਸ਼ਵ ਯੁੱਧ ਆ ਜਿਹੜਾ ਉਹ ਸੈੱਟ, ਤੇ ਇਸ ਦੇਸ਼ ਨੇ ਇਹ ਦੇਖ ਲਿਆ ਕਿ ਜਦੋਂ ਤੱਕ ਸਿੱਖ ਫੌਜ ਆ ਜਿਹੜੀ ਉਹ ਸਰਹੱਦਾਂ ਤੇ ਨਹੀਂ ਖੜਦੀ,
ਇਹਨਾਂ ਨੂੰ ਇੱਟਾਂ ਬੱਟਾਂ ਰੋੜਿਆਂ ਨਾਲ ਹੀ ਲੋਕ ਮਾਰ ਦੇਣਗੇ, ਚਾਹੇ ਚੀਨ ਦੇ ਲੋਕ ਨੇ ਚਾਹੇ ਹੋਰ ਲੋਕ ਨੇ। ਸੋ ਇਸ ਗੱਲ ਨੂੰ ਤੁਸੀਂ ਸਮਝੋ ਕਿ ਅੱਜ ਆਪਾਂ ਇਸ ਹਾਲਾਤ 'ਚ ਆ ਕਿ ਸਰਕਾਰ ਆ ਜਿਹੜੀ ਉਹ ਸਾਡੇ ਤੋਂ ਭੱਜ ਨਹੀਂ ਸਕਦੀ। ਉਹ ਇਹ ਚਾਹੂਗੀ ਕਿ ਸਿੱਖਾਂ ਨੂੰ ਕਿਵੇਂ ਨਾ ਕਿਵੇਂ ਨਾਲ ਜ਼ਰੂਰ ਰੱਖਿਆ ਜਾਵੇ, ਪਰੰਤੂ ਅਸੀਂ ਸਰਕਾਰ ਤੇ ਕਿਵੇਂ ਦਬਾਅ ਪਾਉਣਾ ਇਹ ਸਾਡੇ ਵੱਸ ਆ। ਆਉਣ ਵਾਲੇ ਦਿਨਾਂ ਦੇ ਵਿੱਚ ਗੁਜਰਾਤ, ਹਿਮਾਚਲ ਪ੍ਰਦੇਸ਼ ਵਗੈਰਾ ਸੂਬਿਆਂ ਦੇ ਵਿੱਚ ਚੋਣਾਂ ਹੋ ਰਹੀਆਂ ਨੇ। ਜੇ ਸਿੱਖ ਉਹਨਾਂ ਸੂਬਿਆਂ ਦੇ ਵਿੱਚ ਇਹ ਗੱਲ ਕਹਿ ਕੇ ਕਿ ਜਦੋਂ ਤੱਕ ਤੁਸੀਂ ਪੰਜਾਬ ਦੇ ਸਿੱਖਾਂ ਦੀਆਂ ਮੰਗਾਂ ਨਹੀਂ ਮੰਨਦੇ ਅਸੀਂ ਬਾਈਕਾਟ ਕਰਾਂਗੇ, ਜੇ ਇਹ ਸੁਨੇਹਾ ਚਲਿਆ ਜਾਵੇ ਤਾਂ ਸ਼ਾਇਦ ਇਹਨਾਂ ਨੂੰ ਭੱਜਣਾ ਪੈਣਗੀਆਂ, ਕਿਉਂਕਿ ਇਸ ਸੂਬੇ 'ਚ ਜਿਹੜੀ ਸਰਕਾਰ ਆਈ ਆ ਉਹਨਾਂ ਦਾ ਮੁੱਖ ਮਕਸਦ ਹੁਣ ਇਹ ਹੋ ਗਿਆ ਕਿ ਅਸੀਂ ਗੁਜਰਾਤ ਜਿੱਤਣਾ, ਅਸੀਂ ਹਿਮਾਚਲ ਜਿੱਤਣਾ, ਅਸੀਂ ਹਿੰਦੂਆਂ ਦੇ ਦਿਲ ਜਿੱਤਣੇ ਆ। ਸੋ ਇਸ ਕਰਕੇ ਇਹ ਸਰਕਾਰ ਆ ਜਿਹੜੀ ਕਿਸੇ ਵੀ ਹਾਲਤ 'ਚ ਸਿੱਖਾਂ ਦੀਆਂ ਮੰਗਾਂ ਜਿਹੜੀਆਂ ਪ੍ਰਵਾਨ ਨਹੀਂ ਕਰੂਗੀ, ਭਾਵੇਂ ਅਸੀਂ ਵਿਧਾਇਕਾਂ ਦੇ ਘਰਾਓ ਕਰ ਲਈਏ, ਭਾਵੇਂ ਅਸੀਂ ਜਿਹੜਾ ਭਗਵੰਤ ਮਾਨ ਉਹਦੀ ਕੋਠੀ ਦਾ ਘਰਾਓ ਕਰ ਲਈਏ, ਪਰੰਤੂ ਜਿਹੜਾ ਹੁਕਮ ਹੈ ਉਹ ਕੇਜਰੀਵਾਲ ਤੋਂ ਆਉਣਾ, ਦਿੱਲੀ ਤੋਂ ਆਉਣਾ। ਜਦੋਂ ਤੱਕ ਕੇਜਰੀਵਾਲ ਨੂੰ ਇਹ ਨਹੀਂ ਲੱਗਦਾ ਕਿ ਸਿੱਖ ਮੇਰੀ ਆਉਣ ਵਾਲੇ ਸਮੇਂ 'ਚ ਸੀਐਮ ਦੀ ਕੁਰਸੀ ਖੋਹ ਲੈਣਗੇ, ਉਦੋਂ ਤੱਕ ਉਹ ਸਾਡੇ ਬਾਰੇ ਨਹੀਂ ਸੋਚੂਗਾ, ਉਹ ਹਿੰਦੂਆਂ ਬਾਰੇ ਸੋਚੂਗਾ। ਸੋ ਅਖੀਰ ਦੇ ਵਿੱਚ ਮੈਂ ਇਹ ਕਹਿਣਾ ਕਿ ਅਸੀਂ ਜਿਹੜੇ ਇੱਥੇ ਆਏ ਆ ਉਹ ਜਿਹੜੇ ਪ੍ਰਬੰਧਕ ਨੇ ਮੋਰਚੇ ਦੇ, ਉਹਨਾਂ ਨੂੰ ਆਪਣੇ ਆਪਣੇ ਜ਼ਿਲ੍ਹੇ ਦੀ ਵਾਰੀ ਲਿਖਾਓ ਕਿ ਹਰ ਜ਼ਿਲ੍ਹਾ ਜਿਹੜਾ ਉਹ ਇੱਕ ਮਾਰਚ ਲੈ ਕੇ, ਅੱਜ ਆਇਆ ਕੱਲ ਨੂੰ ਦੂਜਾ ਜ਼ਿਲ੍ਹਾ ਆਇਆ, ਪਰਸੋਂ ਨੂੰ ਤੀਜਾ ਜ਼ਿਲ੍ਹਾ ਆਇਆ, ਉਹ ਇੱਥੇ ਆਵੇ ਤੇ ਉਸ ਤੋਂ ਬਾਅਦ ਰੋਜ਼ਾਨਾ ਘੱਟੋ ਘੱਟ 2 ਘੰਟੇ ਲਈ ਇਸ ਸੜਕ ਦਾ ਜਿਹੜਾ ਉਹ ਜਾਮ ਕੀਤਾ ਜਾਵੇ। ਤੇ ਉਸ ਤੋਂ ਬਾਅਦ ਜਦੋਂ ਸਰਕਾਰ ਸਾਡੇ ਕੋਲ ਆ ਕੇ ਗੱਲ ਕਰੂਗੀ ਕਿ ਦੱਸੋ ਕੀ ਚਾਹੁੰਦੇ ਹੋ, ਫਿਰ ਜਿਸ ਤਰ੍ਹਾਂ ਖਾਰਾ ਸਾਹਿਬ ਨੇ ਕਿਹਾ ਕਿ ਜਿਹੜੀਆਂ ਵੀ ਟੈਕਨੀਕਲ ਸਾਡੇ ਸਾਹਮਣੇ ਸਮੱਸਿਆਵਾਂ ਨੇ ਉਹਨਾਂ ਦੇ ਆਧਾਰ ਤੇ ਉਹਨਾਂ ਦੇ ਨਾਲ ਗੱਲ ਕੀਤੀ ਜਾਵੇ। ਤੇ ਫਿਰ ਜਦੋਂ ਉਹ ਸਮਾਂ ਭਾਵੇਂ ਪਾਰ ਹੋ ਜਾਣਾ, ਸਰਕਾਰ ਆ ਜਿਹੜੀ ਉਹ ਸਾਨੂੰ ਥੋੜੇ ਸਮੇਂ ਲਈ ਜਿਹੜਾ ਜ਼ਰੂਰ ਆ ਜਿਹੜਾ ਸ਼ਾਂਤ ਕਰ ਲੂਗੀ, ਪਰੰਤੂ ਆਖਰ ਨੂੰ ਹੱਲ ਆ ਜਿਹੜਾ ਉਹ ਸੰਘਰਸ਼ੀ ਆ। ਸੋ ਅਸੀਂ ਸਰਕਾਰ ਨੂੰ ਭਜਾਉਣਾ, ਅੱਗੇ ਲਾਉਣਾ ਵਾ। ਸੋ ਉਸ ਲਈ ਜਿਹੜਾ, ਕਿਉਂਕਿ ਸਰਕਾਰਾਂ ਹਮੇਸ਼ਾ ਸੰਘਰਸ਼ ਤੋਂ, ਲੋਕ ਰੋਹ ਤੋਂ ਡਰਦੀਆਂ ਹੁੰਦੀਆਂ ਨੇ। ਸੋ ਕਿਸਾਨ ਮੋਰਚੇ ਦੀ ਜਿੱਤ ਆ ਜਿਹੜੀ ਉਹ ਇਸ ਗੱਲ ਦਾ ਪ੍ਰਤੀਕ ਆ ਕਿ ਸਰਕਾਰਾਂ ਨੇ ਜਿਹੜੀਆਂ ਹਮੇਸ਼ਾ ਲੋਕ ਸੰਘਰਸ਼ ਤੋਂ ਡਰਦੀਆਂ ਨੇ। ਸੋ ਅਸੀਂ ਆਪਣੇ ਪਰ ਤੋਲ ਕੇ ਕਿ ਮੈਂ ਆਪਣੇ ਜ਼ਿਲ੍ਹੇ ਵਿੱਚੋਂ ਇੰਨੇ ਬੰਦੇ ਆ ਜਿਹੜੇ ਲੈ ਕੇ ਆ ਸਕਦਾ, ਇਸ ਤਰ੍ਹਾਂ ਦਾ ਜਿਹੜਾ ਪ੍ਰੋਗਰਾਮ ਆ ਉਹ ਮੋਰਚੇ ਦੇ ਪ੍ਰਬੰਧਕਾਂ ਨੂੰ ਦੇਵੋ ਤੇ ਅੱਗੋਂ ਜਿਹੜੀ ਅਸੀਂ ਆਪਣੀ ਰਣਨੀਤੀ ਨਾਪਣੀ ਆ ਉਹਦੇ ਅਨੁਸਾਰ ਆ ਜਿਹੜਾ ਅਸੀਂ ਇਸ ਸੰਘਰਸ਼ ਵਿੱਚ ਕੁੱਦੀਏ। ਸੋ ਮੈਂ ਉਮੀਦ ਕਰਦਾ ਕਿ ਗੁਰੂ ਸਾਨੂੰ ਸਮਰੱਥਾ ਵੀ ਦੇਵੇ, ਸਾਨੂੰ ਸਮਝ ਵੀ ਦੇਵੇ, ਤਾਂ ਕਿ ਅਸੀਂ ਇਸ ਸੰਘਰਸ਼ ਨੂੰ, ਕਿਉਂਕਿ ਇਸ ਸੰਘਰਸ਼ ਨੇ ਬਹੁਤ ਫੈਸਲੇ ਕਰਨੇ ਨੇ। ਜਿਵੇਂ ਮੈਂ ਕਿਹਾ ਕਿ ਸਾਡੇ ਇਸ ਧਰਤੀ ਤੇ ਸਿੱਖ ਸਿਆਸਤ ਦਾ ਜਿਹੜੀ ਉਹਦੇ ਵਿੱਚ ਖਲਾਅ ਪੈਦਾ ਹੋ ਗਿਆ। ਸੋ ਇਸ ਮੋਰਚੇ ਦੀ ਜਿੱਤ ਨੇ ਉਸ ਖਲਾਅ ਨੂੰ ਵੀ ਭਰਨਾ। ਸੋ ਇਸ ਮੋਰਚੇ ਦੇ ਬਹੁਤ ਦੂਰ ਰੱਖ ਦੇ ਸਿੱਟੇ ਨੇ, ਜਿਹੜੇ ਦੂਰਗਾਮੀ ਸਿੱਟੇ ਆ ਉਹ ਨਿਕਲੇ ਨੇ, ਉਹਨਾਂ ਨੂੰ ਜ਼ਰੂਰ ਧਿਆਨ ਵਿੱਚ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੇ ਬੁਲਾਰੇ ਭਾਈ ਦਵਿੰਦਰ ਸਿੰਘ ਜੀ ਸੇਖੋਂ 2 ਮਿੰਟ ਵਾਸਤੇ ਹਾਜ਼ਰੀ ਭਰਨਗੇ। ਉਹਨਾਂ ਤੋਂ ਪਹਿਲਾਂ ਇੱਕ ਦੋ ਬੇਨਤੀਆਂ ਕਿ ਇੱਕ ਗੱਡੀ ਹੈ PV03 AX 1824, ਉਹਦੀਆਂ ਲਾਈਟਾਂ ਜਗੀ ਜਾਂਦੀਆਂ, ਜਿਸ ਕਿਸੇ ਵੀਰ ਦੀ ਉਹ ਜਾ ਕੇ ਆਪਣੀ ਚੈੱਕ ਕਰੋ, PV03 1824। ਉਸ ਤੋਂ ਬਾਅਦ ਪਿੰਡ ਥਰਾਜ ਤੋਂ ਲੰਗਰ ਦੀ ਸੇਵਾ ਲੈ ਕੇ ਸਿੰਘ ਪਹੁੰਚਿਆ ਭਾਈ ਹਰਪ੍ਰੀਤ ਸਿੰਘ, ਗੁਰਪ੍ਰੀਤ ਸਿੰਘ ਪ੍ਰਧਾਨ, ਅਵਤਾਰ ਸਿੰਘ, ਗੁਰਸੇਵਕ ਸਿੰਘ, ਗ੍ਰੰਥੀ ਭੋਲਾ ਸਿੰਘ ਜੀ, ਸਾਰੇ ਜਥੇ ਦਾ ਬਹੁਤ ਬਹੁਤ ਧੰਨਵਾਦ। ਉਸ ਤੋਂ ਬਾਅਦ ਇਤਿਹਾਸ ਬਚਾਓ ਸਿੱਖੀ ਬਚਾਓ ਮੋਰਚੇ ਦੇ ਆਗੂ ਭਾਈ ਬਲਦੇਵ ਸਿੰਘ ਸਿਰਸਾ ਅਤੇ ਸਰਦਾਰ ਵਕੀਲ ਸਿੰਘ ਮੌਜਗੜ੍ਹ, ਉਹਨਾਂ ਦੇ ਸਿੰਘ ਪਹੁੰਚੇ ਆ ਹਾਜ਼ਰੀ ਲਵਾਉਣ ਵਾਸਤੇ। ਜੀਓ ਆਇਆਂ ਨੂੰ। ਹੁਣ ਮੈਂ ਬੇਨਤੀ ਕਰਦਾ ਦਵਿੰਦਰ ਸਿੰਘ ਜੀ ਸੇਖੋਂ, ਉਹਨਾਂ ਤੋਂ ਬਾਅਦ ਐਡਵੋਕੇਟ ਇਮਾਨ ਸਿੰਘ ਜੀ ਖਾਰਾ, ਉਹ ਵੀ ਤਿਆਰ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜਿਨ੍ਹਾਂ ਤੋਂ ਇਨਸਾਫ ਮੰਗ ਰਹੇ ਆ, ਸਾਨੂੰ ਸਮਝਣਾ ਪੈਣਾ ਉਹਦਾ ਖਾਕਾ ਕੀ ਆ। ਇੱਕ ਤਾਂ ਹੈ ਸੂਬਾ ਸਰਕਾਰ, ਜਿਹਦੇ ਵਿਰੁੱਧ ਅਸੀਂ ਲਗਾਤਾਰ ਲੜ ਰਹੇ ਆ। ਅਸੀਂ ਸਰਕਾਰਾਂ ਬਦਲ ਕੇ ਵੀ ਵੇਖ ਲਈਆਂ,
ਤੇ ਇਨਸਾਫ ਫੇਰ ਵੀ ਨਹੀਂ ਮਿਲ ਰਿਹਾ ਤੇ ਅਸੀਂ ਲਗਾਤਾਰ ਦਬਾਅ ਬਣਾ ਰਹੇ ਹਾਂ। ਤੇ ਦੂਜੀ ਗੱਲ ਆ ਜਿਹੜੀ ਭਾਰਤੀ ਸਟੇਟ ਆ ਤੇ ਭਾਰਤੀ ਸਟੇਟ ਤੋਂ ਜੇ ਨਿਆਂ ਕਰਾਉਣਾ ਹੈ ਲੈਣਾ ਤਾਂ ਸਾਨੂੰ ਦੇਖਣਾ ਪੈਣਾ ਉਹ ਘਬਰਾਉਂਦੀ ਕਿੱਥੋਂ। ਇੱਕ ਤਾਂ ਉਹ ਘਬਰਾਉਂਦੀ ਆ ਤੁਹਾਡਾ ਜਦੋਂ ਤੁਸੀਂ ਉਹਦੀ ਪੱਕੀ ਯਾਦ ਬਣਾਉਨੇ ਆ, ਪੱਕਾ ਕੋਈ ਸਮਾਰਕ ਬਣਾਉਨੇ ਆ, ਕਿਉਂਕਿ ਤੁਹਾਡੇ ਤੇ ਜੁਰਮ ਕਰਦੀ ਆ ਤੇ ਉਹ ਪਰ ਜੁਰਮ ਦੀ ਯਾਦ ਢਾਉਣ 'ਚ ਰਹਿੰਦੀ ਆ, ਉਹ ਇਤਿਹਾਸ ਢਾਉਣ 'ਚ ਰਹਿੰਦੀ ਆ। ਆਪਾਂ ਵੇਖਿਆ ਦਰਬਾਰ ਸਾਹਿਬ ਤੇ ਉਹਨਾਂ ਨੇ ਬੜੀ ਛੇਤੀ ਕੋਸ਼ਿਸ਼ ਕੀਤੀ ਕਿ ਅਕਾਲ ਤਖਤ ਸਾਹਿਬ ਦੇ ਜਿਹੜੀ ਬਿਲਡਿੰਗ ਆ ਉਹਨੂੰ ਸ਼ਹੀਦ ਕਰਨ ਤੋਂ ਬਾਅਦ ਕੰਪਲੀਟ ਕੀਤਾ ਜਾਵੇ। ਉੱਥੇ ਕੋਈ ਵੀ ਨਿਸ਼ਾਨ ਗੋਲੀਆਂ ਦੇ ਸਾਰਿਆਂ ਦਾ ਸੀਮੈਂਟ ਫੇਰਤਾ। ਸੋ ਮੈਂ ਇਹ ਬੇਨਤੀ ਕਰਦਾ ਕਿ ਇੱਕ ਤਾਂ ਅਸੀਂ ਇੱਥੇ ਪੱਕਾ ਸਮਾਰਕ ਬਣਾਈਏ ਤੇ ਸਾਰੇ ਪੰਜਾਬ ਭਰ ਚੋਂ ਪਿੰਡਾਂ ਨੂੰ ਬੇਨਤੀ ਕਰੀਏ ਕਿ ਉਹ 10-10, 20-20, 40-40, 100-100 ਇੱਟ ਲੈ ਕੇ ਆਉਣ ਤੇ ਇੱਥੇ ਸਮਾਰਕ ਬਣਾਇਆ ਜਾਊਗਾ ਕਿ ਸਾਡੇ ਨਾਲ ਬੇਇਨਸਾਫੀ ਹੋਈ ਆ। ਤੇ ਸਤਿ ਸ੍ਰੀ ਅਕਾਲ। ਦੂਜਾ ਦੇਖਣਾ ਪੈਣਾ ਉਹਨਾਂ ਨੂੰ ਸਾਡੀ ਲੋੜ ਕੀ ਆ। ਸਾਡੀ ਦੋ ਲੋੜਾਂ, ਇੱਕ ਅਸੀਂ ਅਨਾਜ ਪੈਦਾ ਕਰਕੇ ਦਿੰਨੇ ਆ ਤੇ ਦੂਜੀ ਜਿਹੜੀ ਵਾਰ-ਵਾਰ ਗੱਲ ਹੋਈ ਆ ਅਸੀਂ ਬਾਰਡਰਾਂ ਤੇ ਲੜਦੇ ਆ। ਤੇ ਮੇਰੇ ਸਾਹਮਣੇ ਮੈਂ ਦੇਖ ਰਿਹਾ ਕਿ ਇੱਕ ਸਰਵਿਸਮੈਨ ਬੈਠੇ ਆ, ਇਹਨਾਂ ਦੀਆਂ ਜਥੇਬੰਦੀਆਂ ਬੈਠੀਆਂ ਤੇ ਜਿਹੜਾ ਸਾਡਾ ਮੁੱਖ ਗਵਾਹ ਵੀ ਹੈ ਇੱਥੇ ਭਾਈ ਗੁਰਸੇਵਕ ਸਿੰਘ ਫੌਜੀ, ਉਹ ਵੀ ਇੱਕ ਸਰਵਿਸਮੈਨ ਆ। ਤੇ ਸਾਨੂੰ ਚਾਹੀਦਾ ਕਿ ਇੱਕ ਸਾਰੇ ਜਿਹੜੇ ਐਕਸ ਸਰਵਿਸਮੈਨ ਆ ਉਹਨਾਂ ਦੀ ਕਮੇਟੀ ਬਣਾਈ ਜਾਵੇ। ਪਹਿਲੀ ਤਾਂ ਮੰਗ ਇਹ ਹੈ ਕਿ ਮੈਂ ਦੇਖਦਾ ਭਾਈ ਗੁਰਸੇਵਕ ਸਿੰਘ ਵਾਰ-ਵਾਰ ਕਹਿੰਦੇ ਆ ਕਿ ਮੈਨੂੰ ਧਮਕੀਆਂ ਆਉਂਦੀਆਂ, ਤਾਂ ਉਹ ਕਮੇਟੀ ਬੇਨਤੀ ਕਰੇ ਵੀ ਘੱਟੋ ਘੱਟ ਜਿਹੜੀ ਗੁਰਸੇਵਕ ਸਿੰਘ ਨੇ ਬਾਰਡਰਾਂ ਤੇ ਇੰਨਾ ਚਿਰ ਜ਼ਿੰਮੇਵਾਰੀ ਦਿੱਤੀ ਆ, ਉਹਦੀ ਜਿਹੜੀ ਰੈਜੀਮੈਂਟ ਆ ਉਹਦੇ ਬੰਦੇ ਦੋ ਦੇ ਵਿੱਚ ਰਾਖੀ ਕਰਨੇ ਅਸੀਂ, ਸਾਨੂੰ ਨਹੀਂ ਇਹਨਾਂ ਦੀ ਮਨਜ਼ੂਰ ਪੁਲਿਸ ਦਾ। ਤੇ ਦੂਜੀ ਉਹ ਜਿਹੜੀ ਆਪਣੀ ਕਮੇਟੀ ਬਣੇ ਉਹ ਸਿੱਧੀ ਤਰ੍ਹਾਂ ਇਹਨਾਂ ਨੂੰ ਕਹਿ ਦੇਣ ਇਕੱਠੇ ਹੋ ਕੇ ਵੀ ਭਾਈ ਜੇ ਤਾਂ ਇਨਸਾਫ ਕਰਨਾ ਵੇਖ ਲਓ, ਨਹੀਂ ਬਾਰਡਰ ਤੇ ਲੜਨ ਵਾਸਤੇ ਹੀ ਫਿਰ ਉਹ ਜਿਹੜੇ ਪ੍ਰੇਮੀ ਆ ਤੇ ਜਾਂ ਜਿਨ੍ਹਾਂ ਨੇ ਕੀਤੀ ਆ ਉਹਨਾਂ ਨੂੰ ਲਾ ਲਓ, ਸਾਡਾ ਹੱਥ ਖੜੇ ਆ, ਇਹਨਾਂ ਕੰਮ ਕਰ ਲਓ। ਮੇਰੇ ਹਿਸਾਬ 'ਚ ਚੀਕਾਂ ਮਾਰਦਾ ਇੱਥੇ ਅਮਰ ਸ਼ਾਹ ਆਊਗਾ ਇਨਸਾਫ ਦੇਣ। ਸੋ ਇੰਨੀ ਕੁ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅਗਲੇ ਬੁਲਾਰੇ ਇਮਾਨ ਸਿੰਘ ਜੀ ਖਾਰਾ, ਐਡਵੋਕੇਟ ਬਠਿੰਡੇ ਤੋਂ। ਉਹਨਾਂ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ, ਉਹ ਸਟੇਜ ਦੇ ਨੇੜੇ ਰਹਿਣ। ਸਾਰਿਆਂ ਤੋਂ ਪਹਿਲਾਂ ਮੈਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮਝਦਾ ਵੀ ਮੇਰੇ ਤੋਂ ਅੱਜ ਬਹੁਤ ਜ਼ਿਆਦਾ ਸੂਝਵਾਨ, ਵਿਦਵਾਨ ਅਤੇ ਜੋ ਤਜਰਬੇਕਾਰ ਜੋ ਸ਼ਖਸੀਅਤਾਂ ਨੇ ਉਹ ਇੱਥੇ ਹਾਜ਼ਰ ਨੇ, ਪਰ ਫਿਰ ਵੀ ਮੈਂ ਸਾਰੀਆਂ ਜੋ ਇੱਥੇ ਸੰਗਤਾਂ ਇੱਥੇ ਵਿਰਾਜਮਾਨ ਨੇ ਉਹਨਾਂ ਦੇ ਚਰਨਾਂ ਦੇ ਵਿੱਚ ਜੋ ਮੁੱਖ ਤੌਰ ਤੇ 3-4 ਬੇਨਤੀਆਂ ਕਰਨਾ ਚਾਹਾਂਗਾ। ਜੋ ਮੇਰੀ ਪਹਿਲੀ ਬੇਨਤੀ ਹੈ ਵੀ ਆਪਾਂ ਇਹ ਜੋ ਗੱਲ ਹੈ ਵੀ ਇਹ ਜੋ ਮੁਕੱਦਮੇ ਨੇ ਅਸਲ 'ਚ ਦੋ ਨੇ, ਇੱਕ ਤਾਂ ਕੋਟਕਪੂਰੇ ਵਾਲਾ ਤੇ ਇੱਕ ਬਹਿਬਲ ਕਲਾਂ ਵਾਲਾ। ਕੋਟਕਪੂਰੇ ਵਾਲਾ 307 ਹੈ ਤੇ ਬਹਿਬਲ ਕਲਾਂ ਵਾਲਾ 302 IPC ਅਧੀਨ ਹੈ। ਤੇ ਜਿਸ ਦਿਨ ਪਿਛਲੇ ਹਫਤੇ ਜੋ ਸਰਕਾਰ ਦਾ ਜੋ ਵਫਦ ਹੈ ਇੱਥੇ ਆਇਆ ਸੀ ਤਾਂ ਉਦੋਂ ਵੀ ਸਰਕਾਰ ਨੂੰ ਇਹ ਮੰਗ ਰੱਖੀ ਗਈ ਸੀ ਵੀ ਜੋ ਕੋਟਕਪੂਰੇ ਵਾਲਾ ਜੋ ਕੇਸ ਹੈ ਉਸ ਦਾ ਜੋ ਚਲਾਨ ਹੈ ਉਹ ਪਿਛਲੇ ਸਾਲ 9 ਅਪ੍ਰੈਲ 2021 ਨੂੰ ਮਾਨਯੋਗ ਹਾਈ ਕੋਰਟ ਵੱਲੋਂ ਖਾਰਜ ਕਰ ਦਿੱਤਾ ਗਿਆ ਸੀ। ਤੇ ਮਾਨਯੋਗ ਹਾਈ ਕੋਰਟ ਨੇ ਉਸ ਚਲਾਨ ਨੂੰ ਇਸ ਮੁੱਦੇ ਤੇ ਖਾਰਜ ਕੀਤਾ ਸੀ ਵੀ ਜੋ ਉਸ ਚਲਾਨ ਦਾ ਤਫਤੀਸ਼ੀ ਅਫਸਰ ਸੀ ਕੁੰਵਰ ਵਿਜੇ ਪ੍ਰਤਾਪ ਸਿੰਘ, ਉਸਨੇ ਪਰਸਨਲ ਮੁਫਾਦਾਂ ਕਾਰਨ ਰਾਜਨੀਤਿਕ ਮਫਾਦ ਖੱਟਣ ਕਾਰਨ ਉਸਨੇ ਜੋ ਜਗ ਜ਼ਾਹਰ ਕਰਤੀ ਸੀ, ਇਨਵੈਸਟੀਗੇਸ਼ਨ ਇੰਟਰਵਿਊਜ਼ ਦਿੱਤੀਆਂ ਸੀ। ਤਾਂ ਉਸ ਤੋਂ ਬਾਅਦ ਪਰ ਜੋ ਉਸ ਚਲਾਨ ਦੇ ਵਿੱਚ ਜੋ ਉਸ ਸਮੇਂ ਦਾ ਮੁੱਖ ਮੰਤਰੀ ਸੀ ਤੇ ਜੋ ਡਿਪਟੀ ਮੁੱਖ ਮੰਤਰੀ ਤੇ ਗ੍ਰਹਿ ਮੰਤਰੀ ਸੀ ਉਸ ਦੇ ਵਿਰੁੱਧ ਕਾਫੀ ਜ਼ਿਆਦਾ ਜੋ ਐਵੀਡੈਂਸ ਤੇ ਸਰਕਾਰ ਮਾਨਯੋਗ ਹਾਈ ਕੋਰਟ ਨੇ ਇਹ ਵੀ ਕੰਡੀਸ਼ਨ ਰੱਖੀ ਸੀ ਵੀ ਜੇ ਉਹ ਜੋ ਚਲਾਨ ਹੈ ਜੋ ਹੁਣ ਉਸ ਚਲਾਨ ਦੀ ਜੋ ਤਫਤੀਸ਼ ਕਰੂਗਾ ਉਸ ਚਲਾਨ ਨੂੰ ਨਾ ਹੀ ਕਿਸੇ ਰਾਜਨੀਤਿਕ ਬੰਦੇ ਨਾਲ ਨਾ ਹੀ ਕਿਸੇ ਮੀਡੀਆ ਨਾਲ ਉਹ ਰਿਪੋਰਟ ਸਾਂਝੀ ਨਹੀਂ ਕੀਤੀ ਜਾ ਸਕਦੀ। ਉਹ ਰਿਪੋਰਟ ਸਾਂਝੀ ਕੀਤੀ ਜਾ ਸਕਦੀ ਹੈ ਤਾਂ ਸਿਰਫ ਜੋ ਫਰੀਦਕੋਟ ਦੀ ਅਦਾਲਤ ਹੈ ਉੱਥੇ ਸਾਂਝੀ ਕੀਤੀ ਜਾ ਸਕਦੀ ਹੈ। ਤਾਂ ਜੋ ਪਰ ਉਸ ਚਲਾਨ ਦੇ ਵਿੱਚ ਸਾਰੇ ਸਬੂਤ ਸੀ CM ਡਿਪਟੀ CM ਦੇ ਖਿਲਾਫ। ਤੇ ਅਸੀਂ ਜੋ ਸਾਡੇ ਜੋ ਆਪਣੇ ਸਾਰਿਆਂ ਦਾ ਜੋ ਬਹਿਬਲ ਕਲਾਂ ਮੋਰਚਾ ਵੀ ਆਪਣੀ ਇਹੋ ਮੰਗ ਹੈ ਵੀ ਉਹ ਜੋ ਲਾਈਨ ਆਫ ਕਮਾਂਡ ਚਾਹੇ
ਇੱਕ ਛੋਟੇ ਕਾਂਸਟੇਬਲ ਤੋਂ ਲੈ ਕੇ ਜੋ ਮੁੱਖ ਮੰਤਰੀ ਤੱਕ ਜਾਂਦੀ ਸੀ ਸਾਰਿਆਂ ਨੂੰ ਨਾਮਜ਼ਦ ਕੀਤਾ ਜਾਵੇ। ਤਾਂ ਸਾਨੂੰ ਉਹ ਸਬੂਤਾਂ ਦੀ ਲੋੜ ਹੈ। ਤਾਂ ਸਰਕਾਰ ਨੂੰ ਜਦੋਂ ਇਹ ਗੱਲ ਕਹੀ ਵੀ ਤੁਸੀਂ ਕੋਟਕਪੂਰੇ ਵਿੱਚ ਜੋ ਚਲਾਨ ਆ ਉਹ ਪੇਸ਼ ਕਰੋ, ਤਾਂ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਤਾਂ ਆਪਾਂ ਨੂੰ ਸਰਕਾਰ ਨੂੰ ਪ੍ਰੈਸ਼ਰਾਈਜ਼ ਕਰਨਾ ਚਾਹੀਦਾ ਵੀ ਕੋਟਕਪੂਰੇ ਵਾਲਾ ਜੋ ਚਲਾਨ ਪੇਸ਼ ਕੀਤਾ ਜਾ ਸਕੇ, ਤਾਂ ਕਿ ਜੋ ਸਾਡਾ ਬਹਿਬਲ ਕਲਾਂ ਵਾਲਾ ਹੈ, ਇਹ ਆਪਣੇ ਸਾਰਿਆਂ ਦਾ ਜੋ ਕੇਸ ਹੈ ਇਹ ਅੱਗੇ ਚੱਲ ਸਕੇ। ਤੇ ਦੂਜੀ ਮੇਰੀ ਤੁਹਾਨੂੰ ਇਹ ਸਾਰਿਆਂ ਨੂੰ ਬੇਨਤੀ ਹੈ ਵੀ ਆਪਾਂ ਜੋ ਇੱਕ ਫੈਸਲਾ ਕਰਨਾ, ਉਹ ਇੱਕ ਨਿਰਣਾਇਕ ਫੈਸਲਾ ਕਰਨਾ ਹੈ। ਤੇ ਉਹ ਫੈਸਲਾ ਲੈਂਦੇ ਹੋਏ ਜੋ ਸਾਡੀ ਕੌਮ ਦਾ ਸਿਧਾਂਤ ਹੈ, ਗੁਰੂ ਗ੍ਰੰਥ ਗੁਰੂ ਪੰਥ, ਜੋ ਸੰਗਤ ਨੇ ਫੈਸਲਾ ਕਰਨਾ ਹੈ, ਪਰ ਸੰਗਤ ਉਹ ਫੈਸਲਾ ਲੈਂਦੀ ਹੋਈ ਇੱਕ ਗੱਲ ਜੋ ਯਾਦ ਰੱਖੇ ਵੀ ਅੱਜ ਉਹ ਨਿਰਣਾਇਕ ਫੈਸਲੇ ਨੂੰ ਰੋਕਣ ਦੇ ਲਈ ਜੋ ਮੁਲਜ਼ਮ ਧਿਰ ਹੈ ਉਹਨਾਂ ਨੇ ਵੀ ਆਪਦੇ ਨੁਮਾਇੰਦੇ ਭੇਜੇ ਹੋ ਸਕਦੇ ਨੇ, ਜੋ ਸਰਕਾਰ ਦੀ ਧਿਰ ਹੈ ਉਹਨੇ ਵੀ ਆਪਦੇ ਨੁਮਾਇੰਦੇ ਭੇਜੇ ਹੋ ਸਕਦੇ ਨੇ। ਤੇ ਜੋ ਮੇਰੀ ਤੀਜੀ ਬੇਨਤੀ ਹੈ ਵੀ ਜਿੰਨੇ ਵੀ ਪਤਵੰਤੇ ਸੱਜਣ ਇੱਥੇ ਹਾਜ਼ਰੀਆਂ ਭਰਦੇ ਨੇ, ਦੇਖੋ ਜੋ ਇਹ ਲੜਾਈ ਰਹੀ ਹੈ ਇਹ ਮੁੱਢ ਤੋਂ ਲੜਾਈ ਬਰਤਾਂਤ ਰਚਣ ਦੀ ਰਹੀ ਹੈ। ਹੋ ਸਕਦਾ ਹੈ ਵੀ ਜਿਹੜੇ ਇੱਥੇ ਹਾਜ਼ਰੀਆਂ ਭਰਦੇ ਨੇ, ਜਿਵੇਂ ਕਿ ਇਸ ਜੋ ਮੋਰਚੇ ਦਾ ਕੇਂਦਰ ਹੈ ਉਹ ਹੈ ਸ਼ਹੀਦ ਭਾਈ ਕਿਸ਼ਨ ਭਗਵਾਨ ਸਿੰਘ ਜੀ ਦਾ ਜੋ ਪਰਿਵਾਰ ਹੈ, ਅਤੇ ਜੋ ਸ਼ਹੀਦ ਭਾਈ ਗੁਰਜੀਤ ਸਿੰਘ ਜੀ ਦਾ ਜੋ ਪਰਿਵਾਰ ਹੈ ਉਹ ਕੇਂਦਰ ਹੈ। ਹੋ ਸਕਦਾ ਹੈ ਸਰਕਾਰਾਂ ਇਸ ਮੋਰਚੇ ਨੂੰ ਢਾਹ ਲਾਉਣ ਦੇ ਕਾਰਨ ਉਹਨਾਂ ਦਾ ਜੋ ਪਰਿਵਾਰ ਹੈ ਉਹਨਾਂ ਦੇ ਵਿਰੁੱਧ ਕੋਈ ਬਿਰਤਾਂਤ ਰਚਣ ਦੀ ਕੋਸ਼ਿਸ਼ ਕਰੇ ਵੀ ਇਹ ਤਾਂ ਆਪਦੇ ਮਫਾਦਾਂ ਲਈ ਬੈਠੇ ਨੇ, ਕੋਈ ਹੋਰ ਚੀਜ਼ਾਂ ਲਈ ਬੈਠੇ ਨੇ। ਤਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ, ਬਿਰਤਾਂਤ ਨੂੰ ਵੀ ਕਾਊਂਟਰ ਕਰਨ ਦੀ ਲੋੜ ਹੈ। ਜੋ ਮੇਰੀ ਚੌਥੀ ਬੇਨਤੀ ਹੈ ਵੀ ਜਿੰਨੇ ਵੀ ਪਤਵੰਤੇ ਸੱਜਣ ਇੱਥੇ ਹਾਜ਼ਰੀਆਂ ਭਰਦੇ ਨੇ, ਜੋ ਇੱਥੇ ਕੌਮ ਦੀ ਨੁਮਾਇੰਦਗੀ ਕਰਦੇ ਨੇ, ਜਿਵੇਂ ਕਿ ਪਾਰਲੀਮੈਂਟ ਦੇ ਵਿੱਚ ਜੋ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਉਹ ਕੌਮ ਦੀ ਨੁਮਾਇੰਦਗੀ ਕਰ ਰਹੇ ਨੇ, ਉਹਨਾਂ ਦੇ ਖਿਲਾਫ ਅੱਜ ਕੱਲ ਇੱਕ ਸੋਸ਼ਲ ਮੀਡੀਆ ਤੇ ਬਿਰਤਾਂਤ ਰਚਿਆ ਜਾ ਸਕਦਾ। ਤਾਂ ਉਵੇਂ ਹੀ ਇਸ ਮੋਰਚੇ ਦੇ ਖਿਲਾਫ ਵੀ ਇੱਕ ਬਿਰਤਾਂਤ ਜੋ ਰਚਿਆ ਜਾ ਸਕਦਾ ਹੈ। ਤੇ ਉਹਨਾਂ ਬਿਰਤਾਂਤਾਂ ਨੂੰ ਅਸੀਂ ਕਾਊਂਟਰ ਕਿਵੇਂ ਕਰ ਸਕਦੇ ਹਾਂ? ਉਹ ਕਰ ਸਕਦੇ ਹਾਂ ਜੋ ਸਾਡੇ ਕੌਮ ਦੀ ਨੁਮਾਇੰਦਗੀ ਕਰਨ ਵਾਲੇ ਜੋ ਮੀਡੀਆ ਘਰ ਨੇ। ਪਰ ਅੱਜ ਤੋਂ ਜੋ ਪਿਛਲੇ ਦਿਨ ਤੋਂ ਸੋਸ਼ਲ ਮੀਡੀਆ ਤੇ ਗੱਲ ਪ੍ਰਚਲਿਤ ਹੋ ਰਹੀ ਹੈ, ਜਿਵੇਂ ਕਿ ਕੌਮ ਦੀ ਨੁਮਾਇੰਦਗੀ ਕਰਨ ਵਾਲੇ 2 ਚੈਨਲ ਜੋ ਮੁੱਖ ਤੌਰ ਤੇ ਨੇ, ਹਾਲਾਂਕਿ ਹੋਰ ਵੀ ਕਾਫੀ ਚੈਨਲ ਜੋ ਕੌਮ ਦੀ ਨੁਮਾਇੰਦਗੀ ਕਰਦੇ ਨੇ, KTV ਤੇ ਅਕਾਲ ਚੈਨਲ। ਜੋ KTV ਹੈ ਉਸ ਨੂੰ ਬੰਦ ਕਰ ਦਿੱਤਾ ਗਿਆ ਤੇ ਅਕਾਲ ਚੈਨਲ ਤੇ ਵੀ ਇੱਕ ਪੋਸਟ ਵਾਇਰਲ ਹੋਈ ਹੈ ਜਿੱਥੇ ਉਹਦੀ ਜੋ ਰੀਚ ਹੈ ਘਟਾ ਦਿੱਤੀ ਗਈ ਹੈ ਤੇ ਉਹ ਚੈਨਲ ਛੇਤੀ ਬੰਦ ਹੋਣ ਦੀ ਕਦਾਰ ਤੇ ਹੈ। ਜੇ ਇਹੋ ਜਿਹੇ ਕੌਮ ਦੀ ਨੁਮਾਇੰਦਗੀ ਕਰਨ ਵਾਲੇ ਚੈਨਲ ਹੀ ਬੰਦ ਹੋ ਗਏ ਤਾਂ ਜਿਹੜਾ ਪੰਥ ਹੈ, ਕੌਮ ਹੈ, ਆਪਦੇ ਜੋ ਸੰਪਰਕ ਜੋੜਦੀ ਇੱਕ ਦੂਜੇ ਨਾਲ, ਤਾਂ ਆਪਾਂ ਗੂੰਗੇ ਵੀ ਹੋ ਜਾਾਂਗੇ ਤੇ ਬੋਲੇ ਵੀ ਹੋ ਜਾਾਂਗੇ। ਤਾਂ ਇਸ ਚੀਜ਼ ਦੀ ਪੈਰਵਾਈ ਕਰਨ ਦੀ ਵੀ ਮੈਨੂੰ ਲੱਗਦਾ ਲੋੜ ਹੈ। ਤੇ ਚੌਥੀ ਜੋ ਮੇਰੀ ਬੇਨਤੀ ਹੈ ਉਹ ਇਹ ਬੇਨਤੀ ਹੈ ਵੀ ਕੱਲ ਨੂੰ ਹੋ ਸਕਦਾ ਵੀ ਜੇ ਇਹ ਮੋਰਚਾ ਜੋ ਸਰਕਾਰ ਦੇ ਨੱਕ ਦੇ ਵਿੱਚ ਦਮ ਕਰਦੇ ਤਾਂ ਸਰਕਾਰ ਕਾਫੀ ਜੋ ਕੋਝੀਆਂ ਚਾਲਾਂ ਨੇ ਉਹ ਇਸ ਮੋਰਚੇ ਨੂੰ ਇੱਥੇ ਚੁੱਕਣ ਦੇ ਲਈ ਚੱਲ ਸਕਦੀ ਹੈ। ਉਹ ਆਪਦੇ ਗੁੰਡੇ ਭੇਜ ਸਕਦੀ ਹੈ ਜਾਂ ਹੋਰ ਤਰੀਕੇ ਦੇ ਨਾਲ ਇੱਥੇ ਜੋ ਇਸ ਮੋਰਚੇ ਨੂੰ ਚੁੱਕਣ ਦੀਆਂ ਜੋ ਲਾਠੀ ਚਾਰਜ ਕਰਾ ਸਕਦੀ ਹੈ, ਸੜਕ ਖਾਲੀ ਕਰਾ ਸਕਦੀ ਹੈ। ਤਾਂ ਉਦੋਂ ਜੋ ਆਪਣੀ ਕੌਮ ਦੇ ਵਿੱਚ ਹੀ ਜਿਹੜੇ ਕਾਫੀ ਕਮਜ਼ੋਰ ਦਿਲਾਂ ਵਾਲੇ ਹੁੰਦੇ ਨੇ, ਜਿਨ੍ਹਾਂ ਦੀਆਂ ਜਿਹੜੀਆਂ ਲੱਤਾਂ ਭਾਰ ਨਹੀਂ ਚੱਲਦੀਆਂ, ਤਾਂ ਇੱਕ ਬਿਰਤਾਂਤ ਰਚਦੇ ਨੇ ਵੀ ਇਹ ਤਾਂ ਪਹਿਲਾਂ ਹੀ ਉੱਥੇ ਤਿਰੰਗੇ ਦੇ ਉਲਟ ਬੋਲਦੇ ਸੀ, ਕੌਮੀ ਘਰ ਖਾਲਿਸਤਾਨ ਦੀਆਂ ਗੱਲਾਂ ਕਰਦੇ ਸੀ, ਸਰਕਾਰ ਦੇ ਵਿਰੁੱਧ ਕਰਦੇ ਸੀ। ਇਹਨਾਂ ਨਾਲ ਅਜਿਹਾ ਹੀ ਹੋਣਾ ਚਾਹੀਦਾ। ਤਾਂ ਅਜਿਹੇ ਕਮਜ਼ੋਰ ਦਿਲਾਂ ਵਾਲਿਆਂ ਨੂੰ ਮੈਂ ਕਹਿਣਾ ਚਾਹਾਂਗਾ ਵੀ ਜਦੋਂ ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਤੋਂ ਬਾਅਦ ਜਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਕਿਹਾ ਵੀ ਮੈਂ ਚੰਦੂ ਦੀ ਨੱਕ ਦੇ ਵਿੱਚ ਨਕੇਲ ਪਾਉਣੀ ਹੈ, ਤਾਂ ਉਸ ਸਮੇਂ ਜੋ ਚੰਦੂ ਸੀ ਉਹ ਸ਼ਾਹਜਹਾਨ ਬਾਦਸ਼ਾਹ ਦਾ ਦੀਵਾਨ ਸੀ। ਜਿਵੇਂ ਕਿ ਅੱਜ ਮੋਦੀ ਦਾ ਕੋਈ ਯੂਨੀਅਨ ਕੈਬਨਿਟ ਮਿਨਿਸਟਰ ਹੁੰਦਾ, ਤਾਂ ਉਦੋਂ ਵੀ ਜਿਹੜੇ ਕਾਫੀ ਕਮਜ਼ੋਰ ਦਿਲਾਂ ਵਾਲੇ ਸਿੱਖ ਸੀ ਉਹ ਮਾਤਾ ਗੰਗਾ ਜੀ ਕੋਲ ਗਏ ਤੇ ਕਹਿਣ ਲੱਗੇ ਤਾਂ ਮਹਾਰਾਜ ਨੇ ਬੜੀ ਭੜਕਾਊ ਗੱਲ ਕਰਤੀ, ਇਹ ਤਾਂ ਸਿੱਖਾਂ ਦੀ ਨੌਜਵਾਨੀ ਦਾ ਘਾਣ ਹੋਊਗਾ। ਪਹਿਲੇ 5 ਪਾਤਸ਼ਾਹ ਤਾਂ ਸਾਨੂੰ ਜੋ ਨਾਮ ਜਪਾਉਂਦੇ ਹੁੰਦੇ ਸੀ, ਇਹ ਤਾਂ ਜੰਗ ਯੁੱਧ ਲੜਨ ਲਈ ਆਂਦੇ ਨੇ। ਤੇ ਜੇ ਉਦੋਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਜੇ ਉਹ ਜੋਸ਼ ਭਰਨ ਵਾਲੀ ਗੱਲ ਨਾ ਕਹੀ ਹੁੰਦੀ ਤਾਂ ਅੱਜ ਮੈਨੂੰ ਲੱਗਦਾ ਵੀ ਪੰਜਾਬ ਦੇ ਵਿੱਚ ਜਿੰਨੇ ਵੀ ਵਸਦੇ ਨੇ ਇਹਨਾਂ ਦਾ ਜੋ ਮੁਹਾਂਦਰਾ ਹੈ ਉਹ ਅਫਗਾਨੀ ਪਠਾਨਾਂ ਨਾਲ ਰਲਣਾ ਸੀ। ਤੇ ਇਹੋ ਸਾਰੀਆਂ ਬੇਨਤੀਆਂ ਕਰਦਾ ਹੋਇਆ ਮੈਂ ਤੁਹਾਡੇ ਸਾਰਿਆਂ ਤੋਂ ਇਜਾਜ਼ਤ ਚਾਹਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਐਡਵੋਕੇਟ ਇਮਾਨ ਸਿੰਘ ਜੀ ਖਾਰਾ। ਇਹਨਾਂ ਤੋਂ ਬਾਅਦ ਅਮਰਤਪਾਲ ਸਿੰਘ ਮਹਿਰੋ ਉਹ ਸਟੇਜ ਦੇ ਨੇੜੇ ਆਉਣ ਜਲਦੀ ਤੋਂ ਜਲਦੀ। ਉਹਨਾਂ ਤੋਂ ਬਾਅਦ ਭਾਈ ਸਤਨਾਮ ਸਿੰਘ ਜੀ ਚੰਦੜ, ਭਾਈ ਸਤਨਾਮ ਸਿੰਘ ਜੀ ਚੰਦੜ ਉਹ ਆ ਕੇ ਸੰਗਤਾਂ ਨਾਲ 4 ਮਿੰਟਾਂ ਵਾਸਤੇ ਸੰਬੋਧਨ ਕਰਨਗੇ। ਭਾਈ ਸਤਨਾਮ ਸਿੰਘ ਜੀ ਚੰਦੜ। ਭਾਈ ਅਮਰਤਪਾਲ ਸਿੰਘ ਮਹਿਰੋ ਨੂੰ ਬੇਨਤੀ ਹੈ ਜੇ ਸਟੇਜ ਦੇ ਲਾਗੇ ਗੱਲ ਆਵਾਜ਼ ਸੁਣਦੇ ਤੇ ਨੇੜੇ ਪਹੁੰਚਣ ਦੀ ਕਿਰਪਾਲਤਾ ਕਰਨ। ਵਾਹਿਗੁਰੂ ਜੁਗ ਜੁਗ ਅਟਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਿਆਰ ਵਿੱਚ ਜੁੜ ਬੈਠੀ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦੇ, ਵਕੀਲ ਸਾਹਿਬਾਨ ਔਰ ਬੜੇ ਉੱਘੇ ਪੱਤਰਕਾਰ ਸਭ ਪਹੁੰਚੇ ਨੇ। ਮੈਂ ਸਿਰਫ ਇੱਕ ਗੱਲ ਕਹਿਣੀ ਚਾਹੁੰਦਾ ਕਿ ਆ ਜਿਹੜਾ ਹੁਣ 2022 ਦੇ ਵਿੱਚ ਸਮਾਂ ਬਦਲਿਆ ਥੋੜਾ ਜਿਹਾ, ਚਲੋ ਜਿੱਦਾਂ ਵੀ ਆਪਾਂ ਲੈ ਲਈਏ, ਇਦੋਂ ਪਹਿਲਾਂ ਪੰਜਾਬ ਦੀ ਰਾਜਨੀਤੀ 'ਚ ਇੱਕ ਗੱਲ ਚੱਲਦੀ ਸੀ ਜਾਂ ਇੱਕ ਜ਼ੋਰ ਲੱਗਦਾ ਸੀ। 2 ਧਿਰਾਂ ਸੀ, ਇੱਕ ਅਕਾਲੀ ਦਲ ਤੇ ਇੱਕ ਕਾਂਗਰਸ। ਕੀ ਹੁੰਦਾ ਸੀ? ਇੱਕ ਪੱਕੀ ਵੋਟ ਬੈਂਕ ਅਕਾਲੀ ਦਲ ਦੀ ਸੀ, ਇੱਕ ਪੱਕੀ ਵੋਟ ਬੈਂਕ ਕਾਂਗਰਸ ਦੀ ਸੀ। ਤੇ ਥੋੜੀ ਜਿਹੀ ਵੋਟ ਬੈਂਕ ਜਿਹੜੀ ਸੀ ਉਹ ਜੇ ਤਾਂ ਅਕਾਲੀ ਦਲ ਵਾਲੇ ਝੋਗੀ ਤਾਂ ਅਕਾਲੀ ਦਲ ਦੀ ਸਰਕਾਰ ਆ ਗਈ, ਜੇ ਥੋੜੀ ਬਹੁਤੀ ਕਾਂਗਰਸ ਵਾਲੇ ਝੋਗੀ ਤਾਂ ਕਾਂਗਰਸ ਦੀ ਸਰਕਾਰ ਆ ਗਈ। ਤੇ ਉਹਦੇ ਦਰਮਿਆਨ ਬੜਿਆਂ ਨੇ ਇੱਕ ਜ਼ੋਰ ਲਾਇਆ, ਚਾਹੇ ਉਹ ਬਲਵੰਤ ਸਿੰਘ ਰਾਮੂਵਾਲੀਆ ਹੋਣ, ਚਾਹੇ ਮਨਪ੍ਰੀਤ ਬਾਦਲ ਹੋਵੇ, ਆਪਣੀਆਂ ਪਾਰਟੀਆਂ ਬਣਾ ਕੇ ਇਹਨਾਂ ਨੇ ਕੋਸ਼ਿਸ਼ ਕੀਤੀ, ਪਰ ਇਹਨਾਂ ਦਾ ਵੋਟ ਬੈਂਕ ਟੁੱਟਦਾ ਨਹੀਂ ਸੀ। ਮੈਂ ਜਿਹੜੀ ਗੱਲ ਕਰਨੀ ਚਾਹੁੰਦਾ, ਇੱਕ ਵੱਡੀ ਗਲਤੀ ਅਕਾਲੀ ਦਲ ਨੇ ਕਰ ਲਈ। ਕਿਹੜੀ ਕੀਤੀ? ਕਿ ਉਹਨਾਂ ਨੇ ਸਿੱਖ ਕੌਮ, ਜਿਹੜੇ ਲੋਕ ਗੁਰੂ ਨਾਨਕ ਨਾਮ ਲੇਵਾ ਭੁਲੇਖੇ ਕਰਕੇ ਜਾਂ ਆਪਣੇ ਜਜ਼ਬਾਤਾਂ ਕਰਕੇ ਇਹਨਾਂ ਨਾਲ ਜੁੜੇ ਹੋਏ ਸੀ, ਉਹਨਾਂ ਨਾਲੋਂ ਇਹਨਾਂ ਨੇ ਸੌਦਾ ਸਾਧ ਦੀਆਂ ਵੋਟਾਂ ਨੂੰ ਵੱਧ ਅਹਿਮੀਅਤ ਦੇ ਦਿੱਤੀ। ਗੁਰੂ ਗ੍ਰੰਥ ਸਾਹਿਬ ਦੀ, ਗੁਰੂ ਪੰਥ ਦੀ ਇਹਨਾਂ ਨੇ ਕੋਈ ਅਹਿਮੀਅਤ ਨਹੀਂ ਸਮਝੀ। ਗੁਰੂ ਗ੍ਰੰਥ ਸਾਹਿਬ ਦਾ ਸਰੂਪ ਚੋਰੀ ਹੋਇਆ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਇਹਨਾਂ ਨੇ ਕੋਈ ਅਹਿਮੀਅਤ ਨਹੀਂ ਸਮਝੀ। ਜੇ ਸਿੱਖਾਂ ਨੇ ਰੋਸ ਵਜੋਂ ਧਰਨਾ ਲਾਇਆ, ਇਨਸਾਫ ਦੇਣ ਦੀ ਥਾਂ ਤੇ ਛਿੱਤਰ ਮਾਰੇ ਗਏ, ਡਾਂਗਾਂ ਚਲਾਈਆਂ ਗਈਆਂ, ਗੋਲੀਆਂ ਚਲਾਈਆਂ ਗਈਆਂ, 2 ਸਿੰਘ ਸ਼ਹੀਦ ਕਰਤੇ। ਔਰ ਉਹ ਜਿਹੜੀ ਘਟਨਾਕ੍ਰਮ ਸੀ ਨਾ, ਉਹਨੇ ਕਹਿ ਲਓ ਸਿੱਖਾਂ ਨੂੰ ਝੰਜੋੜ ਕੇ ਰੱਖਤਾ, ਜਿੰਨੀ ਗੁਰੂ ਗ੍ਰੰਥ ਸਾਹਿਬ ਨਾਲ ਜੁੜੀ ਹੋਈ ਸੰਗਤ ਸੀ। ਐਵੇਂ ਨਹੀਂ ਕਿਸੇ ਵਿਦਵਾਨ ਨੇ ਕਿਹਾ ਵੀ ਪੰਜਾਬ ਵੱਸਦਾ ਗੁਰਾਂ ਦੇ ਨਾਂ ਤੇ, ਔਰ ਅਕਾਲੀ ਦਲ ਦੀਆਂ ਜੜ੍ਹਾਂ ਪੱਟੀਆਂ ਗਈਆਂ। ਪਰ ਕਿਉਂਕਿ ਸਿਸਟਮ ਚੱਲ ਰਿਹਾ ਸੀ ਵੀ ਉੱਤਰ ਕਾਟੋ ਮੈਂ ਚੜਾਂ, ਇਸ ਲਈ ਇੱਕ ਮੌਕਾ ਕਹਿੰਦੇ ਚਲੋ ਕਾਂਗਰਸ ਨੂੰ ਦੇ ਦਿਓ, ਸ਼ਾਇਦ ਇਦਾਂ ਦੀ ਵਾਰੀ ਆ ਜੇ, ਸ਼ਾਇਦ ਇਹਨਾਂ ਤੋਂ ਕੁਝ ਮਿਲ ਜੂ ਇਨਸਾਫ। ਝੂਠੀਆਂ ਸੌਂਹਾਂ ਖਾ ਕੇ ਉਹ ਵੀ ਮੁੱਕਰ ਗਏ। ਹੁਣ ਜਿਹੜੀ ਮੈਂ ਬੇਨਤੀ ਕਰਦਾ, ਪੰਜਾਬ ਦੇ ਲੋਕਾਂ ਨੇ ਜਿਹੜੀ ਅੱਜ ਸਰਕਾਰ ਚੁਣੀ ਹੈ, ਇੱਕ ਭਰੋਸਾ ਕਰਕੇ ਮੌਕਾ ਦਿੱਤਾ ਵੀ ਕਾਲੀ ਵੀ ਕੱਢਤੇ, ਅਸੀਂ ਕਾਂਗਰਸੀ ਵੀ ਕੱਢਤੇ, ਤੁਹਾਨੂੰ ਮੌਕਾ ਦਿੱਤਾ, 92 ਸੀਟਾਂ ਤੁਹਾਨੂੰ ਜਿਤਾਤੀਆਂ। ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ, ਸਰਕਾਰ ਤੱਕ ਸੁਨੇਹਾ, ਇੱਥੇ ਇੰਟੈਲੀਜੈਂਸ ਵੀ ਬੈਠੀ ਹੋਊਗੀ, ਇੱਥੇ ਪੱਤਰਕਾਰ ਵੀਰ, ਮੀਡੀਆ, ਸਰਕਾਰ ਤੱਕ ਇਹ ਗੱਲ ਪਹੁੰਚਾ ਦਿਆ ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲੇ ਮੁੱਦੇ ਨੂੰ ਜਿਸ ਤਰ੍ਹਾਂ ਤੁਸੀਂ ਅੱਜ ਸਮਝ ਰਹੇ ਹੋ ਵੀ ਇੱਕ ਛੋਟਾ ਜਿਹਾ ਮੁੱਦਾ, ਜੇ ਤੁਸੀਂ ਇਹਨੂੰ ਇੱਕ ਸਧਾਰਨ ਜਾਂ ਥੋੜੇ ਜਿਹੇ ਲੋਕਾਂ ਦਾ ਮੁੱਦਾ ਸਮਝੋਗੇ ਤਾਂ ਮੇਰੀ ਬੇਨਤੀ ਹੈ ਤੁਹਾਡਾ ਹਾਲ ਇਦੋਂ ਵੀ ਮਾੜਾ ਹੋ ਜੂ, ਤੁਹਾਡਾ ਹਾਲ ਇਦੋਂ ਵੀ ਮਾੜਾ ਹੋ ਜੂ। ਸੋ ਮੇਰੀ ਬੇਨਤੀ ਇਹੀ ਹੈ, ਸਰਕਾਰ ਤੱਕ ਆਵਾਜ਼ ਬੁਲੰਦ ਕਰੀਏ, ਸਾਡੀ ਆਵਾਜ਼ ਉਹਨਾਂ ਤੱਕ ਪਹੁੰਚਦੀ ਕਰੀਏ ਵੀ ਜੇ ਤੁਸੀਂ ਇਸ ਮੁੱਦੇ ਨੂੰ ਛੋਟਾ ਸਮਝਿਆ, ਜਿਵੇਂ ਆਮ ਹੁੰਦਾ ਨਾ ਸਰਕਾਰਾਂ ਇਗਨੋਰ ਕਰਨੀਆਂ, ਚਲੋ ਕੋਈ ਗੱਲ ਨਹੀਂ, ਇਹ ਕਿੱਡੀ ਕੁ ਗੱਲ ਹੈ, ਆ ਕੋਈ ਨਹੀਂ, ਥੋੜੇ ਜਿਹੇ ਲੋਕ ਧਰਨਾ ਲਾ ਕੇ ਬੈਠੇ ਆ, ਕੋਈ ਗੱਲ ਨਹੀਂ,
ਸ਼ਾਇਦ ਹਾਲੇ ਸਿੱਖ ਕੌਮ ਦੇਖ ਰਹੀ ਹੈ, ਕੋਈ ਗੱਲ ਨਹੀਂ, ਦੇਖਦੇ ਆ ਕੀ ਕਰਦੇ ਆ, ਦੇਖਦੇ ਆ ਕੀ ਕਰਦੇ ਆ। ਕੁਛ ਕੁ ਨੇ ਦੇਖ ਲਿਆ, ਜਿੰਨੇ ਕੁ ਜਿਵੇਂ ਜਿਵੇਂ ਜਾਗਰੂਕ ਹੋਈ ਜਾਂਦੇ ਆਈ ਜਾਂਦੇ ਆ। ਇਹ ਹੌਲੀ ਹੌਲੀ ਮੁੱਦਾ ਏਡਾ ਕੁ ਵੱਡਾ ਹੋ ਜਾਣਾ ਤੇ ਆਪਾਂ ਏਡਾ ਕੁ ਵੱਡਾ ਕਰ ਦੇਣਾ ਵੀ ਇਹ ਨਾ ਸੋਚੋ ਵੀ ਕਿਤੇ ਆਮ ਜੀ ਗੱਲ ਹੈ। ਜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਨਸਾਫ ਨਾ ਮਿਲਿਆ ਤੇ ਸਮਾਂ ਪਾ ਕੇ ਹਾਲਾਤ ਤੁਹਾਡੇ ਲਈ ਵੀ ਬੜੇ ਮਾੜੇ ਹੋ ਜਾਣਗੇ। ਇਹ ਸੁਨੇਹਾ ਸਰਕਾਰ ਤੱਕ ਆਪਾਂ ਪਹੁੰਚਾਉਣਾ ਸਾਰੇ ਨੇ ਰਲ ਕੇ। ਸੋ ਉਹਦੇ ਲਈ ਜੋ ਪ੍ਰੋਗਰਾਮ, ਦੇਖੋ ਮੈਂ ਕੋਈ ਐਡਾ ਵਿਦਵਾਨ ਨਹੀਂ ਕਿ ਮੈਂ ਕੋਈ ਸੁਝਾਅ ਦੇਵਾਂ। ਮੇਰੀ ਬੇਨਤੀ ਹੈ, ਪ੍ਰੋਗਰਾਮ ਸੁਝਾਅ ਜਿਹੜੇ ਹੈਗੇ ਆ ਉਹ ਬਹੁਤ ਸਾਰੇ ਵੀਰਾਂ ਨੇ ਵੱਖ-ਵੱਖ ਸੁਝਾਅ ਦਿੱਤੇ ਹੈ। ਮੈਂ ਕਹਿੰਦਾ ਉਹਨਾਂ ਸੁਝਾਵਾਂ ਦਾ ਹੀ ਚੰਗੀ ਤਰ੍ਹਾਂ ਬੈਠ ਕੇ ਵਿਸ਼ਲੇਸ਼ਣ ਕੀਤਾ ਜਾਵੇ। ਬਸ ਮੇਰਾ ਇਹੀ ਸੁਝਾਅ ਹੈ ਵੀ ਸਾਰੀਆਂ ਜਥੇਬੰਦੀਆਂ ਦੇ ਜਿੰਨੇ ਸੁਝਾਅ ਨੇ ਨਿਰਪੱਖ ਹੋ ਕੇ ਉਹਨਾਂ ਦਾ ਵਿਸ਼ਲੇਸ਼ਣ ਕਰਕੇ ਵਧੀਆ ਤਰੀਕੇ ਨਾਲ ਸੋਹਣਾ ਕੰਮ ਜਿਹੜਾ ਹੈ, ਸੋਹਣਾ ਪ੍ਰੋਗਰਾਮ ਉਲੀਕਿਆ ਜਾਵੇ, ਜਿਹਦੇ ਨਾਲ ਜਿਹੜਾ ਹੈ ਆਪਣੀ ਆਵਾਜ਼ ਜਿਹੜੀ ਹੈ ਉਹ ਸਰਕਾਰ ਦੇ ਕੰਨਾਂ ਤੱਕ ਪਹੁੰਚ ਸਕੇ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ। ਫਿਰ ਬੁਲਾਰਿਆਂ ਨੂੰ ਇੱਕ ਬੇਨਤੀ ਹੈ ਕਿ ਸੁਝਾਅ ਜ਼ਰੂਰ ਦੇ ਕੇ ਜਾਓ ਆਪਣਾ, ਕਿਉਂਕਿ ਸਾਡਾ ਬੋਲਣ ਦਾ ਸਟੇਜ ਤੇ ਮਤਲਬ ਇਹੀ ਹੈ, ਕਿਉਂਕਿ ਬੈਠਣ ਨੂੰ ਤੇ ਸਾਡੇ ਸੈਂਕੜੇ ਸਿੰਘ ਆ ਜਿਹੜੇ ਉਹ ਤੇ ਦੇਖੋ ਹਜ਼ਾਰ ਇਕੱਠ ਜਿਹੜਾ ਬੰਦਿਆਂ ਦਾ ਖੜਾ ਹੈ, ਪਰ ਸਟੇਜ ਤੇ ਮੌਕਾ ਤਾਂ ਹੀ ਦਿੱਤਾ ਜਾਂਦਾ ਕਿ ਕੋਈ ਸੁਝਾਅ ਦੇ ਕੇ ਜਾਵੇ ਸਾਨੂੰ। ਜੇ ਉਹੀਓ ਗੱਲਾਂ ਅਸੀਂ ਘੁਮਾ ਕੇ ਕਰਕੇ ਕਹੀਏ ਵੀ ਇਹ ਸਿਆਣੇ ਬੈਠੇ ਆ, ਫਿਰ ਜੇ ਸਿਆਣਿਆਂ ਨੇ ਫੈਸਲਾ ਲੈ ਲਿਆ ਤੇ ਸੰਗਤ ਦਾ ਫੈਸਲਾ ਨਹੀਂ ਰਹਿੰਦਾ। ਸੋ ਸੰਗਤ ਨੂੰ ਇਹੀ ਮੌਕਾ ਪਰ ਮੈਂ ਕਿਸੇ ਲਾ ਕੇ ਖੜੇ ਆ ਕਿ ਸੁਝਾਅ ਜ਼ਰੂਰ ਦੇ ਕੇ ਜਾਓ। ਜਿਸ ਤਰ੍ਹਾਂ ਦਾ ਵੀ ਸੰਗਤ ਨੂੰ ਮਨਜ਼ੂਰ ਹੋਊਗਾ ਉਹ ਸਾਰਾ ਲਿਖਿਆ ਜਾ ਰਿਹਾ, ਤੁਹਾਡਾ ਉਹ ਸਟੇਜ ਤੇ ਗੱਲ ਆ ਰਹੀ ਆ, ਤੁਹਾਡੀ ਮਨਜ਼ੂਰ ਕੀਤੀ ਜਾਵੇਗੀ। ਸੋ ਅਗਲੀ ਬੇਨਤੀ ਮੈਂ ਕਰਦਾ ਭਾਈ ਗੁਰਸੇਵਕ ਸਿੰਘ ਜੀ ਜਵਾਰ ਕੇ ਸਿਰਫ 1-2 ਮਿੰਟਾਂ ਵਾਸਤੇ ਹਾਜ਼ਰੀ ਭਰਨਗੇ। ਉਹਨਾਂ ਤੋਂ ਬਾਅਦ ਮਾਸਟਰ ਹਰਜਿੰਦਰ ਸਿੰਘ ਜੀ ਪ੍ਰਧਾਨ ਫਤਿਹ ਕਿਸਾਨ ਯੂਨੀਅਨ ਉਹ ਤਿਆਰ ਰਹਿਣ, ਸਟੇਜ ਦੇ ਨੇੜੇ ਰਹਿਣ ਜੀ। ਭਾਈ ਗੁਰਸੇਵਕ ਸਿੰਘ ਜੀ ਜਵਾਰ ਕੇ। ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਜੀ, ਮੈਂ ਸਾਰੀ ਸੰਗਤ ਨੂੰ ਨਿਮਰਤਾ ਸਹਿਤ ਫਤਿਹ ਬੁਲਾਉਣਾ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਟੇਜ ਤੋਂ ਮੈਂ ਸੁਣਿਆ ਵੀ ਸੁਝਾਅ ਦਿਓ। ਮੇਰਾ ਸੁਝਾਅ ਇਹ ਹੈ ਕਿ ਜਿੰਨੀਆਂ ਜਥੇਬੰਦੀਆਂ ਅੱਜ ਆਈਆਂ ਨੇ ਜਾਂ ਸੰਸਥਾ ਆਈਆਂ ਨੇ, ਉਹਨਾਂ ਦਾ ਸਾਰਿਆਂ ਦਾ ਨਾਮ ਨੰਬਰ ਲਿਖਣਾ ਚਾਹੀਦਾ ਹੈ। ਉਹਨਾਂ ਨਾਲ ਅੱਡ ਹੋ ਕੇ ਬੇਸ਼ੱਕ ਮੋਰਚਾ ਪੱਕੇ ਤੌਰ ਤੇ ਲਾਉਣਾ, ਆਪਾਂ ਕਿੰਨੇ ਟਾਈਮ ਦੇਣਾ ਉਹ ਸਾਰਾ ਉਹ ਜਥੇਬੰਦੀਆਂ ਨਾਲ ਗੱਲ ਕਰਨ, ਕਿਉਂਕਿ ਜਿੰਨਾ ਚਿਰ ਰਾਏ ਨਹੀਂ ਆਉਂਦੀ ਸਾਰੀ ਜਥੇਬੰਦੀਆਂ ਦੀ, ਬੋਲ ਕੇ ਆਪਾਂ ਚਲੇ ਜਾਂਦੇ ਆ। ਸਟੇਜ ਸੈਕਟਰੀ ਸਾਹਿਬ ਦੀ ਗੱਲ ਬਿਲਕੁਲ ਦਰੁਸਤ ਹੈ ਕਿ ਤੁਸੀਂ ਸਾਰੇ ਜਾਣੇ ਵੀ ਕਿੰਨੇ ਜਥੇਬੰਦੀ ਦੇ ਕਿੰਨੇ ਬੰਦੇ ਆਉਣਗੇ, ਡਿਊਟੀਆਂ ਲੱਗਣਗੀਆਂ। ਮੋਰਚਾ ਇਹ ਨਹੀਂ ਚੱਲਣਾ ਲਗਾਤਾਰ, ਇਹ ਡਿਊਟੀਆਂ ਲੱਗ ਕੇ ਜਦੋਂ ਸੰਗਤ ਲਾਮਬੰਦ ਆਪਣੇ ਆਪ ਹੋਗੀ, ਉਹਨਾਂ ਚਿਰ ਆਪਾਂ ਨੂੰ ਮਿਹਨਤ ਕਰਨੀ ਪੈਣੀ ਹੈ। ਸੰਗਤ ਨੂੰ ਜਦੋਂ ਰੋਜ਼ ਪੇਪਰਾਂ ਦੇ ਵਿੱਚ ਮੀਡੀਆ ਰਾਹੀਂ, ਸੋਸ਼ਲ ਮੀਡੀਆ ਰਾਹੀਂ ਗੱਲਬਾਤ ਪਹੁੰਚੀ ਤਾਂ ਸੰਗਤ ਆਪਣੇ ਆਪ ਆ ਜਾਊਗੀ। ਪਰ ਤੁਸੀਂ ਸ਼ੁਰੂ ਦੇ ਵਿੱਚ ਇਹ ਮੋਰਚੇ ਨੂੰ ਚਲਾਉਣ ਵਾਸਤੇ ਆਪਾਂ ਸਾਰੀਆਂ ਜਥੇਬੰਦੀਆਂ ਨੂੰ ਮਿਹਨਤ ਕਰਨੀ ਪਊਗੀ। ਉਹ ਮੇਰੀ ਬੇਨਤੀ ਹੈ ਨਿਮਰਤਾ ਸਹਿਤ ਕਿ ਸਾਰੇ ਜਥੇਬੰਦੀਆਂ ਦੇ ਜਿੰਨੇ ਵੀ ਆਗੂ, ਸੰਸਥਾ ਦੇ ਆਗੂ ਜਾਂ ਜਿੰਨੇ ਵੀ ਕੋਈ ਗੁਰੂ ਘਰਾਂ ਦੇ ਪ੍ਰਧਾਨ ਆਏ ਹੈ, ਉਹਨਾਂ ਨੂੰ ਮੈਂ ਬੇਨਤੀ ਕਰਦਾ ਵੀ ਉਹ ਸੁਖਰਾਜ ਸਿੰਘ ਜੀ ਜਾਂ ਉਹਨਾਂ ਦੇ ਸਾਥੀਆਂ ਕੋਲੇ ਆਪਦਾ ਮੋਬਾਈਲ ਨੰਬਰ ਤੇ ਸਾਈਡ ਤੇ ਹੋ ਕੇ ਗੱਲ ਕਰਨ। ਤੇ ਅਸੀਂ ਮੇਰੀ ਬੇਨਤੀ ਹੈ ਸਾਰੀ ਸੰਗਤ ਦਾ ਧੰਨਵਾਦ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਬਹੁਤ ਬਹੁਤ ਧੰਨਵਾਦ। ਅਗਲੇ ਬੁਲਾਰੇ ਮਾਸਟਰ ਹਰਜਿੰਦਰ ਸਿੰਘ ਜੀ ਪ੍ਰਧਾਨ ਫਤਿਹ ਕਿਸਾਨ ਯੂਨੀਅਨ, ਉਹਨਾਂ ਨੂੰ ਬੇਨਤੀ ਹੈ। ਉਹਨਾਂ ਤੋਂ ਬਾਅਦ ਬੇਨਤੀ ਹੈ ਭਾਈ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਪਹੁੰਚੇ ਆ, ਉਹ ਤਿਆਰ ਰਹਿਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੱਖ-ਵੱਖ ਬੁਲਾਰਿਆਂ ਤੋਂ ਵੱਖ-ਵੱਖ ਗਿਆਨ ਵਧਾਊ ਗੱਲਾਂ ਸੁਣ ਲੀਆਂ ਆਪਣੇ। ਸੁਝਾਅ ਵੀ ਬਹੁਤ ਸਾਰੇ ਬੜੇ ਕੀਮਤੀ ਵੀਰਾਂ ਨੇ ਦਿੱਤੇ। ਮੈਂ ਇੱਕੋ ਮਿੰਟ ਦੇ ਵਿੱਚ ਹੀ ਇਸ ਮੋਰਚੇ ਸੰਬੰਧੀ ਜਿਹੜਾ ਆਪਣੇ ਮਨ ਦੇ ਵਿੱਚ ਹੈ ਵੀ ਇਹ ਕੀ ਕਰਨਾ ਚਾਹੀਦਾ ਉਹ ਗੱਲ ਸਾਂਝੀ ਕਰਕੇ ਆਪਣੇ ਥਾਂ ਲਵਾਂਗਾ। 16 ਦਸੰਬਰ 2021 ਨੂੰ ਇੱਥੇ ਬੈਠੇ ਸੀ ਪਹਿਲੇ ਦਿਨ, ਤਾਂ ਉਦੋਂ ਤੋਂ ਲੈ ਕੇ ਅੱਜ ਤੱਕ ਉਹ ਕੀ ਬੀਤੀਆਂ ਤੁਹਾਨੂੰ ਸਭ ਨੂੰ ਪਤਾ ਹੈ, ਸੁਖਰਾਜ ਨੂੰ ਜ਼ਿਆਦਾ ਪਤਾ ਹੈ ਕਿਉਂਕਿ ਅਸੀਂ ਦਿਨੇ ਆਉਂਦੇ ਆ, ਰਾਤ ਨੂੰ ਘਰਾਂ ਨੂੰ ਚਲੇ ਜਾਂਦੇ ਆ, ਪਰ ਉਹ ਇੱਥੇ ਹੀ ਹੈ।
ਅਗਲੇ ਦਿਨਾਂ ਦੇ ਵਿੱਚ ਕੰਮ ਕੀ ਕਰਨਾ ਚਾਹੀਦਾ ਕਿ ਸਰਕਾਰ ਦੀ ਦੁੱਖ ਦੀ ਰਾਗ ਨੱਪਣੀ ਚਾਹੀਦੀ ਹੈ। ਤੇ ਸਰਕਾਰ ਦੀ ਰਾਗ ਹੈ ਵੋਟਾਂ ਲੋਕਾਂ ਦੇ ਵਿੱਚ ਜਾਣਾ। ਇੱਕ ਤਾਂ ਉਹਨਾਂ ਨੂੰ ਵੋਟਾਂ ਦਾ ਸਭ ਤੋਂ ਵੱਡਾ ਡਰ ਉਹਨਾਂ ਦਾ ਪੁੱਤ ਮਰ ਜੇ ਨਾ, ਮੈਨੂੰ ਲੱਗਦਾ ਇੰਨਾ ਦੁੱਖ ਨਹੀਂ ਹੁੰਦਾ ਜਿੰਨਾ ਵੋਟਾਂ ਟੁੱਟ ਜਾਂਦੀਆਂ। ਖੈਰ ਵੱਡੀ ਗੱਲ ਹੈ, ਮਾਫੀ ਚਾਹਾਂਗਾ। ਜਿੱਥੇ ਵੀ ਇਹ ਰਾਜ ਆਸ ਸਰਕਾਰ ਦੇ ਨੁਮਾਇੰਦੇ ਪਹਿਲੇ ਦਿਨ 90 ਦਿਨ ਦਾ ਸਮਾਂ ਲੈ ਕੇ ਗਏ ਸੀ, ਉਹਦੇ ਤੇ ਪੂਰੇ ਨਹੀਂ ਉਤਰੇ। 15 ਦਿਨ ਦਾ ਸਮਾਂ ਲੈ ਕੇ ਗਏ ਸੀ, ਨਹੀਂ ਉਤਰੇ। ਫੇਰ ਆ ਕੇ 6 ਮਹੀਨਿਆਂ ਦਾ ਸਮਾਂ ਦਿਓ। ਹੁਣ ਗੱਲ ਕਰਨ ਦੀ ਕੋਈ ਤੁਕ ਨਹੀਂ ਬਣਦੀ। ਆਪਾਂ ਕਹਿੰਦੇ ਨਾ ਗੱਲ ਕਰੋ, ਇਹ ਗੱਲ ਨੂੰ ਮੈਂ ਮੰਨਦੇ ਆ ਵੀ ਟੇਬਲ ਤੇ ਬੈਠ ਕੇ ਗੱਲ ਹੋਊਗੀ, ਪਰ ਹੋਊਗੀ ਕੀ? ਗੱਲ ਕਰਨੀ ਨਹੀਂ ਬਣਦੀ। ਅਲਟੀਮੇਟਮ ਦੇਣਾ ਚਾਹੀਦਾ ਵੀ ਆਹ ਲਿਖਤੀ ਮੰਗਾਂ ਪਈਆਂ, ਇਹ ਪੂਰੀਆਂ ਕਰਕੇ ਆ ਜਾਓ, ਗੱਲ ਕਰਾਂਗੇ ਬਹਿ ਕੇ, ਗੱਲ ਕਰਾਂਗੇ। ਆ ਚਲਾਨ ਪੇਸ਼ ਕਰਨਾ ਇੱਕ ਰਹਿ ਗਿਆ, ਉਹਦੇ ਚੋਂ ਚਲਾਨ ਪੇਸ਼ ਕਰਨਾ, ਜਿੱਦਾਂ ਚਲਾਨ ਪੇਸ਼ ਕੀਤਾ ਬੈਠ ਕੇ ਗੱਲ ਕਰਾਂਗੇ। ਉਦੋਂ ਪਹਿਲਾਂ 15 ਅਗਸਤ ਆ ਗਿਆ। 15 ਅਗਸਤ ਨੂੰ ਮੈਂ ਕਹਿੰਦਾ ਇਸ ਸਰਕਾਰ ਦੇ ਸਾਰੇ ਨੁਮਾਇੰਦਿਆਂ ਨੂੰ ਜਿੱਥੇ ਜਿੱਥੇ ਤੁਸੀਂ ਘੇਰ ਸਕਦੇ ਹੋ ਉੱਥੇ ਹੀ ਘੇਰ ਲਓ। ਪਿੰਡਾਂ ਦੇ ਵਿੱਚ ਜਿੱਥੇ ਘੇਰ ਸਕਦੇ ਹੋ ਉੱਥੇ ਇਹਨਾਂ ਦਾ ਵਿਰੋਧ ਕਰੋ। ਹਰ ਰੋਜ਼ ਦਾ ਐਕਸ਼ਨ, ਹਫ਼ਤੇ ਦਾ ਐਕਸ਼ਨ, ਮਹੀਨੇ ਦਾ ਐਕਸ਼ਨ। ਸਾਰੇ ਭਰਾ ਰਲ ਕੇ ਜਿਵੇਂ ਮੋਢੇ ਜੋੜੀ ਬੈਠੇ ਆ, ਸਿਰ ਜੋੜੀ ਬੈਠੇ ਆ, ਥੋੜੇ ਜਿਹੇ ਦਿਨ ਨਹੀਂ ਕਹਾਂਗਾ, ਦਿਲ ਵੀ ਜੋੜ ਲਓ, ਮਸਲਾ ਹੱਲ ਹੋ ਜਾਊਗਾ। ਨਾਲ ਵਾਲੀ ਗੱਲ ਕੋਈ ਨਹੀਂ, ਦੁਨੀਆ ਤੇ ਇਹੋ ਜੀ ਚੀਜ਼ ਕੋਈ ਨਹੀਂ ਜਿਹੜੀ ਅਸੰਭਵ ਹੈ। ਸੋ ਇਹੀ ਇੱਕ ਅੱਧਾ ਸੁਝਾਅ ਹੈ ਮੇਰਾ। ਸੰਗਤ ਨੂੰ ਪ੍ਰਵਾਨ ਹੋਇਆ ਤਾਂ ਜੋ ਪ੍ਰਵਾਨ ਹੋਇਆ ਉਹਦਾ ਤੁਹਾਡੇ ਨਾਲ ਖੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਮਾਸਟਰ ਹਰਜਿੰਦਰ ਸਿੰਘ ਜੀ। ਇਹਨਾਂ ਤੋਂ ਬਾਅਦ ਮੈਂ ਬੇਨਤੀ ਕਰਾਂ ਮੱਖਣ ਸਿੰਘ ਜੀ ਮੁਸਾਫਰ, ਉਹ ਸਿਰਫ 2 ਮਿੰਟ ਵਾਸਤੇ ਸੰਗਤਾਂ ਨੂੰ ਆਪਣਾ ਕੋਈ ਸੁਝਾਅ ਦੇਣਾ ਉਹਨਾਂ ਨੇ। ਮੱਖਣ ਸਿੰਘ ਜੀ ਮੁਸਾਫਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਇਸ ਤੋਂ ਪਹਿਲਾਂ ਸੁਝਾਅ ਚੁੱਕੇ ਹੈ ਸਾਰੇ ਬਹੁਤ ਵਧੀਆ, ਸਾਰੇ ਚੰਗੇ ਹੈ, ਪਰ 1 ਮਿੰਟ ਦਾ ਬੇਨਤੀ ਕਰਕੇ ਮੈਂ ਬੈਠਣ ਲੱਗਾ। ਨਾਲੇ ਤਾਂ ਆਪਣੀ ਸਾਰਿਆਂ ਦੀ ਪਰਖ ਵੀ ਹੋ ਜਾਣੀ ਹੈ, ਤੇ ਜੇ ਚਾਹੁੰਦੇ ਆ ਆਪਾਂ ਸਾਰੇ ਕਿ ਸਰਕਾਰ ਦੇ ਪੈਰਾਂ ਦੇ ਹੇਠਾਂ ਅੱਗ ਬਾਲੀ ਜਾਵੇ, ਤੇ ਸਰਕਾਰ ਦੇ ਪੈਰਾਂ ਦੇ ਹੇਠਾਂ ਅੱਗ ਬਲੇ ਤੇ ਬਹੁਤ ਜਲਦੀ ਬਲੇ। ਵਕੀਲ ਸਾਹਿਬ ਵੀ ਇਸ ਗੱਲ ਤੇ ਬੋਲ ਚੁੱਕੇ ਹੈ, ਕਹਿ ਚੁੱਕੇ ਹੈ ਕਿ ਸਾਰਾ ਕੁਝ ਤਿਆਰ ਹੈ। ਇਹ ਤਾਂ ਹੈ ਨਹੀਂ ਕਿ ਕਿਸੇ ਸਬੂਤ ਦੀ, ਕਿਸੇ ਪ੍ਰੂਫ ਦੀ ਘਾਟ ਹੈ। ਘਾਟ ਸਿਰਫ ਸਰਕਾਰ ਦੇ ਐਕਸ਼ਨ ਦੀ ਹੈ। ਘਾਟ ਸਿਰਫ ਤੇ ਸਿਰਫ ਸਰਕਾਰ ਦੀ ਹੈ ਕਿ ਸਰਕਾਰ ਐਕਸ਼ਨ ਮੂਡ ਦੇ ਵਿੱਚ ਆ ਨਹੀਂ ਰਹੀ। ਤਾਂ ਇਸ ਲਈ ਜੇਕਰ ਸਰਕਾਰ ਨੂੰ ਅਸੀਂ ਬਹੁਤ ਜਲਦੀ ਐਕਸ਼ਨ 'ਚ ਲਿਆਉਣਾ ਚਾਹੁੰਦੇ ਆ, ਤਾਂ ਜਿੱਥੋਂ ਸਰਕਾਰ ਨੇ ਸਾਡੇ ਤੇ ਗੋਲੀकांड ਕੀਤਾ, ਜਦੋਂ ਜ਼ਬਾਨ ਤੋਂ ਨਾ ਆ ਗਿਆ ਕਿ ਸਾਰੇ ਸਿੱਖ ਉੱਥੇ ਚੱਲੇ ਆ, ਸਰਕਾਰ ਦੇ ਪੈਰਾਂ ਦੇ ਹੇਠਾਂ ਲਾਲ ਕੋਲੇ ਆ ਜਾਣੇ ਆ। ਇਹ ਧਰਨਾ ਜਿਹੜਾ ਹੈ ਸਿੱਖ ਸੰਗਤਾਂ ਕੋਟਕਪੂਰਾ ਚੌਂਕ ਦੇ ਵਿੱਚ ਕਰ ਦੇਣ, ਚਾਹੇ 1 ਘੰਟੇ ਬਾਅਦ ਕਰ ਦਿਓ, 6 ਵਜੇ ਜਿਹੜਾ ਸਰਕਾਰ ਤੁਹਾਡੇ ਕੋਲੇ ਆ ਜੂ, ਹਫ਼ਤੇ ਬਾਅਦ ਕੋਟਕਪੂਰਾ ਚੌਂਕ 'ਚ ਕਰ ਦਿਓ। ਸਰਕਾਰ ਤੁਹਾਡੇ ਪੈਰਾਂ ਦੇ ਵਿੱਚ ਨਾ ਲੜਦੀ ਫਿਰੇ ਤਾਂ ਮੈਨੂੰ ਕਹਿਦਾ ਜੇ ਕਿਉਂ? ਕਿਉਂਕਿ ਜਦੋਂ ਨਾ ਕੋਟਕਪੂਰਾ ਚੌਂਕ ਦਾ ਆ ਗਿਆ, ਜਾਂ ਤਾਂ ਸਰਕਾਰ ਜਿਵੇਂ 14 ਅਕਤੂਬਰ 2015 ਨੂੰ ਸਾਡੇ ਨਾਲ ਕੀਤੀ ਆ, ਭਗਵੰਤ ਮਾਨ ਸਰਕਾਰ ਐਵੇਂ ਕਰ ਦੇਗੀ, ਤੇ ਜਾਂ ਫਿਰ ਜਿਹੜਾ ਹੈ ਸਰਕਾਰ ਨੂੰ ਇਨਸਾਫ ਕਰਨਾ ਪਊਗਾ। ਨਾ 15 ਦਿਨ ਤੇ ਨਾ 20 ਦਿਨ, ਨਾ 6 ਮਹੀਨਾ ਇਹ ਧਰਨਾ ਚਲਾਉਣਾ ਪਊ। ਬਹੁਤ ਜਲਦੀ ਰਿਜ਼ਲਟ ਜਿਹੜਾ ਸਾਡੇ ਸਾਹਮਣੇ ਆ ਜਾਏਗਾ। ਸੋ ਮੇਰੀ ਬੇਨਤੀ, ਮੇਰਾ ਸੁਝਾਅ ਹੈ ਕਿ ਕੋਟਕਪੂਰਾ ਚੌਂਕ ਸਾਨੂੰ ਮੱਲ ਲੈਣਾ ਚਾਹੀਦਾ, ਤੇ ਇੰਨੇ ਜਿੰਨੇ ਅਸੀਂ ਪਹੁੰਚੇ ਆ ਸਾਰਿਆਂ ਨੂੰ ਵੱਧ ਗਿਣਤੀ ਵਿੱਚ ਹੋਰ ਸੰਗਤਾਂ ਨੂੰ ਲੈ ਕੇ ਆਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅਗਲੇ ਬੁਲਾਰੇ ਸਰਦਾਰ ਇਮਾਨ ਸਿੰਘ ਜੀ ਮਾਨ, ਸੁਪੁੱਤਰ ਸਰਦਾਰ ਸਿਮਰਜੀਤ ਸਿੰਘ ਜੀ ਮਾਨ, ਉਹਨਾਂ ਨੂੰ ਬੇਨਤੀ ਹੈ ਕਿ ਉਹ ਆ ਕੇ ਸੰਗਤਾਂ ਨੂੰ ਸੰਬੋਧਨ ਹੋਣ। ਉਹਨਾਂ ਤੋਂ ਬਾਅਦ ਮੈਂ ਬੇਨਤੀ ਕਰਾਂ ਭਾਈ ਸਾਹਿਬ ਭਾਈ ਹਰਜਿੰਦਰ ਸਿੰਘ ਜੀ ਮਾਝੀ, ਉਹ ਤਿਆਰ ਰਹਿਣ। ਪਰਮ ਸਤਿਕਾਰਯੋਗ ਇਨਸਾਫ ਮੰਗਣ ਵਾਸਤੇ ਉਰੇ ਬੈਠੀ ਸਾਧ ਸੰਗਤ ਜੀ ਨਿਮਰਤ ਸਹਿਤ ਫਤਿਹ ਅਰਜ਼ ਕਰਦੇ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀਆਂ ਗੁਰੂ ਸਾਹਿਬ ਦੀਆਂ ਕੁਰਬਾਨੀਆਂ ਉਹ ਬੇਅੰਤ ਹਨ, ਉਹਨਾਂ ਦੀਆਂ ਕੁਰਬਾਨੀਆਂ ਤਹਿਤ
ਇਹ ਕੌਮ ਖੜੀ ਹੈ। ਪੰਚਮ ਪਿਤਾ ਅੱਜ ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਉਰੇ ਅਫਸੋਸ 'ਚ ਯਾਦ ਕਰਦੇ ਆਂ, ਪੰਚਮ ਪਿਤਾ ਦੀ ਸ਼ਹਾਦਤ ਸਭ ਤੋਂ ਪਹਿਲ ਤੇ ਹੋਈ ਸੀਗੀ। ਤੱਤੇ ਤਵਿਆਂ ਤੇ ਬੈਠ ਕੇ ਉਹ ਆਪਣੇ ਸੋਚ ਤੋਂ ਨਹੀਂ ਡੁੱਲੇ, ਸਗੋਂ ਕੁਰਬਾਨ ਹੁੰਦਿਆਂ ਸਾਨੂੰ ਛੇਵੇਂ ਪਿਤਾ ਜਿਨ੍ਹਾਂ ਦੇ ਝੰਡੇ ਚੜਾਉਣ ਨੂੰ 15 ਤਰੀਕ ਨੂੰ ਆਪ ਜੀ ਨਾਲ ਵਿਚਾਰ ਹੋਏ ਆ, ਜਿਹਦੇ ਨਾਲ ਸਹਿਮਤ ਹੈ, ਬਿਲਕੁਲ ਆਪਣੇ ਖਾਲਸਾ ਪੰਥ ਦੇ ਝੰਡੇ ਚੜ੍ਹਨੇ ਚਾਹੀਦੇ ਆ ਤੇ ਹਰੇਕ ਘਰ ਤੇ ਲੱਗਣੇ ਚਾਹੀਦੇ ਆ। ਇਹ ਸਾਡਾ ਅਸਲ ਇੱਕ ਨਿਸ਼ਾਨ ਹੈ, ਉਸ ਨੂੰ ਆਪਾਂ ਨੂੰ ਮੰਨਣਾ ਚਾਹੀਦਾ। ਤੇ ਜੇ ਨੌਵੇਂ ਪਾਤਸ਼ਾਹ ਨੇ ਸੀਸ ਗਵਾਇਆ ਹੈ ਤਾਂ ਉਹਨਾਂ ਨੇ ਇਸ ਜਹਾਂ ਦੇ ਵਿੱਚ ਹੱਕ ਹਕੂਕ ਤੇ ਪਹਿਰਾ ਦੇਣ ਵਾਸਤੇ ਆਪਣੇ ਮਨੁੱਖੀ ਅਧਿਕਾਰਾਂ ਵਾਸਤੇ ਦਿੱਤਾ ਹੈਗਾ। ਔਰ ਜਿੱਥੇ ਦਸਮ ਪਿਤਾ ਦੀ ਗੱਲ ਹੈ, ਸਰਬੰਸ ਦਾਨ ਕਰਤਾ, ਉਹ ਤੁਹਾਡੀ ਮੇਰੀ ਪੱਗ ਮਗਰ ਉਹਨਾਂ ਨੇ ਨਾ ਡੁੱਲੇ, ਚੜ੍ਹਦੀ ਕਲਾ 'ਚ ਰਹੇ ਔਰ ਸਾਨੂੰ ਜੂਝਦੇ ਰਹਿਣ ਵਾਸਤੇ ਹੁਕਮ ਕੀਤਾ, ਜਿਸ ਬਦੌਲਤ ਸਾਨੂੰ ਬਾਬਾ ਬੰਦਾ ਸਿੰਘ ਬਹਾਦਰ ਦਾ ਰਾਜ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਮਿਲਿਆ। ਸਾਧ ਸੰਗਤ ਜੀ, ਜੇ ਗੁਰੂ ਸਾਹਿਬ ਇਹਨਾਂ ਨੇ ਪਾੜ ਤੇ ਗੰਦੀਆਂ ਨਾਲੀਆਂ 'ਚ ਸੁੱਟ ਤੇ ਸਾੜ ਤੇ, ਇਹਦੇ ਮਗਰ ਸਮੂਹ ਕੌਮ ਨੂੰ ਖੜਨ ਦਾ ਇੱਕ ਬਹੁਤ ਵੱਡਾ ਹੱਕ ਹੈ, ਉਹਨਾਂ ਦਾ ਫਰਜ਼ ਹੈ, ਉਹ ਫਰਜ਼ ਨਿਭਾਉਣਾ ਪੈਣਾ, ਕਿਉਂਕਿ ਗੁਰੂ ਸਾਹਿਬਾਨਾਂ ਨੇ ਸਰਬੰਸ ਦਾਨ ਕੇ ਆਪਾਂ ਨੂੰ ਪਾਲਿਆ ਹੈਗਾ। ਇਹ ਮੋਰਚਾ ਵਧਣਾ ਚਾਹੀਦਾ ਹੈ ਤੇ ਵਧਾਉਣਾ ਚਾਹੀਦਾ ਹੈ। ਸਾਧ ਸੰਗਤ ਜੀ, ਇਹ ਸੋਚ ਅਧੀਨ ਸਿੰਘ ਸਭਾ ਲਹਿਰ ਨੇ ਨਨਕਾਣਾ ਸਾਹਿਬ ਵਿਖੇ ਵਾਹਿਗੁਰੂ ਦਾ ਜਾਪ ਕਰਦੇ 200 ਤੋਂ ਉੱਤੇ ਸਾਡੇ ਸ਼ਹੀਦ ਕੀਤੇ ਗਏ, ਜਿਹੜੇ ਮਹੰਤਾਂ ਤੋਂ ਗੁਰੂ ਘਰ ਛਡਾਉਣ ਵਾਸਤੇ ਉਹਨਾਂ ਨੇ ਆਪਣੇ ਮੋਰਚੇ ਲਾਏ। ਸਿੰਘ ਸਭਾ ਲਹਿਰ ਤੋਂ ਸਾਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਮਿਲੀ। ਔਰ ਦੇਖੋ, ਜਿੱਥੇ ਆਪਾਂ ਗੱਲ ਕਰਦੇ ਹਾਂ ਕਿ ਸਾਰਿਆਂ ਨੂੰ ਇਕੱਠੇ ਹੋ ਕੇ ਆਪਾਂ ਨੂੰ ਇਹਦੇ ਮਗਰ ਖੜਨਾ ਚਾਹੀਦਾ ਹੈ, ਸਾਡੀ ਸਿੰਘ ਸਭਾ ਲਹਿਰ ਨੇ ਸਾਨੂੰ ਜਮਹੂਰੀਅਤ ਪਸੰਦ ਤਰੀਕੇ ਦੇ ਨਾਲ ਇੱਕ ਰਾਹ ਦਿੱਤਾ ਸੀਗਾ, ਜਿੱਥੇ ਮਤਦਾਨ ਗੁਰੂ ਸਾਹਿਬ ਦੀ ਦੇਖਰੇਖ ਵਾਸਤੇ, ਜਥੇਦਾਰ ਬਣਾਉਣ ਵਾਸਤੇ ਸਾਨੂੰ ਇੱਕ ਰਾਹ ਤੇ ਤੋਰਿਆ ਸੀ, ਵੋਟਾਂ ਰਾਹੀਂ, ਮਤਦਾਨ ਰਾਹੀਂ। ਅੱਜ ਇਸ ਦੇਸ਼ ਨੇ ਉਹ ਰਾਹ ਬਿਲਕੁਲ ਭੰਗ ਕਰਤਾ ਹੈਗਾ। 1947 ਤੋਂ ਬਾਅਦ ਜਿੱਥੇ ਅੱਜ ਸਰ ਸਿਮਰਨਜੀਤ ਸਿੰਘ ਮਾਨ 17ਵੀਂ ਲੋਕ ਸਭਾ ਦੇ ਵਿੱਚ ਗਏ ਆ, ਉਸ ਸਮੇਂ 'ਚ ਜਿਹੜੀ ਕਮੇਟੀ 1925 ਤੇ ਸਥਾਪਿਤ ਹੋਈ ਸੀ, ਜਿਹੜੀ ਏਸ਼ੀਆ ਦੀ ਸਭ ਤੋਂ ਪਹਿਲਾਂ ਜਮਹੂਰੀਅਤ ਪਸੰਦ ਕਮੇਟੀ ਸੀ, ਜਿਸ ਨੇ ਬੀਬੀਆਂ ਨੂੰ ਵੋਟ ਪਾਉਣ ਦਾ ਹੱਕ ਦਿੱਤਾ ਸੀ, ਉਹ ਅੱਜ ਆਜ਼ਾਦੀ ਤੋਂ ਬਾਅਦ ਇਸ ਦੇਸ਼ ਦੀ ਸਿਰਫ 8 ਵਾਰੀ ਉਹਦੇ ਚੋਣ ਹੋਏ ਆ। ਇਹਨਾਂ ਦਾ ਆਪ ਦਾ ਕਾਨੂੰਨ ਇੱਕ ਕੇਸਵਨੰਦ ਭਾਰਤੀ ਕੇਸ ਦੇ ਵਿੱਚ ਇਸ ਸੁਪਰੀਮ ਕੋਰਟ ਦਾ ਜੱਜ ਬਿਆਨ ਕਰਦਾ ਹੈ, ਕਹਿੰਦਾ ਹੈ ਕਿ ਡੈਮੋਕ੍ਰੇਸੀ ਇਜ਼ ਦਾ ਬੇਸਿਕ ਸਟਰਕਚਰ ਆਫ ਇੰਡੀਆ ਔਰ ਇਲੈਕਸ਼ਨਸ ਆਰ ਦਾ ਬੇਸਿਕ ਸਟਰਕਚਰ ਆਫ ਡੈਮੋਕ੍ਰੇਸੀ। ਕਹਿਣ ਦਾ ਭਾਵ ਕਿ ਇਸ ਦੇਸ਼ ਦੀਆਂ ਨੀਹਾਂ ਜਮਹੂਰੀਅਤ ਹੈ, ਜਮਹੂਰਤ ਦੀਆਂ ਨੀਹਾਂ ਇਲੈਕਸ਼ਨ ਹੈ। ਜਿਹੜੀ ਸੋਚ ਸਿੰਘ ਸਭਾ ਨੇ ਸਾਨੂੰ ਉਸ ਸਮੇਂ 1920-25 'ਚ ਦਿੱਤੀ ਸੀ, ਉਹ ਇਹਨਾਂ ਨੇ ਵੀ ਕਬੂਲ ਹੈ ਕਿ ਚੋਣ ਨੀਹਾਂ ਦੀਆਂ ਨੀਹਾਂ ਤੇ ਸਾਡੀਆਂ ਨੀਹਾਂ ਦੀਆਂ ਨੀਹਾਂ ਇਹ ਖਤਮ ਕਰ ਰਹੇ ਆ। ਅੱਜ ਅਸੀਂ ਵੱਖ-ਵੱਖ ਹੋਰੇ ਬੈਠੇ ਆ, ਇੱਥੇ ਤਖਤ ਦੇ ਜਥੇਦਾਰ ਕਿਉਂ ਨਹੀਂ ਆਏ? ਇੱਥੇ ਐਸਜੀਪੀਸੀ ਦਾ ਪ੍ਰਧਾਨ ਕਿਉਂ ਨਹੀਂ ਆਇਆ? ਇੱਥੇ ਇੱਕ ਮਤ ਸਾਡੀ ਆਵਾਜ਼ ਕਿਉਂ ਨਹੀਂ ਸੁਣ ਰਹੀ? ਸਾਨੂੰ ਖਿੰਡ ਖੰਡਾ ਕੇ ਇੱਥੇ ਇਕੱਠੇ ਨਹੀਂ ਹੋਣ ਦੇ ਰਹੇ, ਸਾਨੂੰ ਵੱਖ ਕਰ ਰਹੇ ਆ, ਸਾਨੂੰ ਖੁਰਦ-ਬੁਰਦ ਕਰ ਰਹੇ ਆ। ਸਾਧ ਸੰਗਤ ਜੀ, ਜਿੱਥੇ ਇੱਥੇ ਮੋਰਚੇ ਲੱਗਣੇ ਚਾਹੀਦੇ ਆ, ਮੇਰੀ ਬੇਨਤੀ ਹੈ ਕਿ ਅਸੀਂ ਆਪਣੇ ਚੋਣ ਬਹਾਲ ਵੀ ਕਰਨ ਵਾਸਤੇ ਇਕੱਠੇ ਹੋਈਏ। 15 ਸਤੰਬਰ ਜਿਹੜਾ ਯੂਨਾਈਟਿਡ ਨੇਸ਼ਨ ਨੇ ਇੰਟਰਨੈਸ਼ਨਲ ਡੇ ਆਫ ਡੈਮੋਕ੍ਰੇਸੀ ਰੱਖਿਆ ਹੈ, 18 ਸਤੰਬਰ ਨੂੰ 2011 'ਚ ਚੋਣਾਂ ਹੋਈਆਂ ਸੀ। 11-12 ਸਾਲ ਹੋ ਜਾਣੇ ਆ। ਸਤੰਬਰ ਦੇ ਵਿੱਚ ਮੈਂ ਬੇਨਤੀ ਕਰਦਾ, ਇੱਕ ਮੁੱਠ ਆਵਾਜ਼ ਹੋਣ ਵਾਸਤੇ, ਕੌਮ ਦੀ ਇੱਕ ਗੱਲ ਹੋਣ ਵਾਸਤੇ ਆਪਾਂ ਨੂੰ ਮੁੜ ਆਪਣੀ ਐਸਜੀਪੀਸੀ ਦੇ ਚੋਣ ਬਹਾਲ ਕਰਕੇ ਉਹ ਹਾਊਸ ਨੂੰ ਜਾਗਰੂਕ ਕਰਨਾ ਚਾਹੀਦਾ ਹੈ, ਜਿੱਥੇ ਦਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਸਾਡਾ ਬੰਦੀ ਸਿੰਘ, ਸਾਡਾ ਹੀਰੋ ਜਥੇਦਾਰ ਹਵਾਰਾ ਇੱਕ ਵਾਰੀ ਉੱਥੋਂ ਜਾ ਕੇ ਅਕਾਲ ਤਖਤ ਤੋਂ ਆਵਾਜ਼ ਬੁਲੰਦ ਕਰੇ ਕਿ ਸਾਨੂੰ ਇਨਸਾਫ ਚਾਹੀਦਾ ਹੈ। ਤੇ ਦੇਖੋ,
ਸਰਕਾਰਾਂ ਕਿਵੇਂ ਭੱਜੀਆਂ ਫਿਰਨਗੀਆਂ। ਸੋ ਬਹੁਤ ਵਧੀਆ ਸੁਝਾਅ ਆਏ ਆ, ਬਹੁਤ ਸੋਚਾਂ ਚੰਗੀਆਂ ਹੋਈਆਂ, ਪਰ ਮੈਂ ਕਹਿੰਦਾ ਇੱਕ ਵਾਰੀ ਗੁਰੂ ਦੇ ਪਿੱਛੇ ਆਪਾਂ ਗੁਰੂ ਦੇ ਘਰ ਮਗਰ ਉੱਥੇ ਇੱਕ ਐਡਾ ਵੱਡਾ ਇਕੱਠ ਕਰ ਦਈਏ 15 ਸਤੰਬਰ ਨੂੰ, ਇਹ ਦੇਸ਼ ਨੂੰ ਪਤਾ ਲੱਗ ਜੇ ਕਿ ਸਿੱਖ ਇੱਕ ਅਮਨ ਪਸੰਦ ਜਮਹੂਰੀਅਤ ਪਸੰਦ ਤਰੀਕੇ ਦੇ ਨਾਲ ਆਪਣੇ ਆਪ ਨੂੰ ਬਿਲਕੁਲ ਕਾਨੂੰਨ ਦੇ ਵਿੱਚ ਰੱਖ ਕੇ ਇੱਕ ਇਹੋ ਜਿਹੀ ਆਵਾਜ਼ ਬੁਲੰਦ ਕਰ ਸਕਦੇ ਆ ਜਿਹੜੀ ਸਾਡੇ ਹੱਕਾਂ ਤੇ ਪੈਰਾਂ ਦੇ ਇਨਸਾਫ ਲੈ ਕੇ ਦੇ, ਗੁਰੂ ਸਾਹਿਬ ਨੂੰ ਇਨਸਾਫ ਲੈ ਕੇ ਦੇ। ਇਹ ਇੰਟਰਨੈਸ਼ਨਲ ਡੇ ਆਫ ਡੈਮੋਕ੍ਰੇਸੀ ਤੇ ਜਮਹੂਰੀਅਤ ਬਹਾਲ ਰੈਲੀ ਤੇ ਆਪਾਂ ਸਾਰੇ ਇਕੱਠੇ ਹੋ ਕੇ ਇਹ ਦੇਸ਼ ਜਿਹੜੀ ਸਾਡੀ ਜਮਹੂਰੀਅਤ ਖੁਰਦ-ਬੁਰਦ ਕਰਦਾ ਹੈ ਇਹਨੂੰ ਇੱਕ ਚੇਤਾਵਨੀ ਦੇ ਦਈਏ। ਸਿੱਖ ਜਾਗ ਉੱਠੇ, ਅਸੀਂ ਆਪਣੇ ਹੱਕਾਂ ਤੇ ਪੈਰਾਂ ਦੇਵਾਂਗੇ ਔਰ ਗੁਰੂ ਸਾਹਿਬ ਦਾ ਇਨਸਾਫ ਮੰਗਾਂਗੇ, ਆਪਣੇ ਵੀਰਾਂ ਦਾ ਸ਼ਹੀਦਾਂ ਦਾ ਇਨਸਾਫ ਮੰਗਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਅਗਲੀ ਬੇਨਤੀ ਮੈਂ ਕਰਾਂ ਭਾਈ ਹਰਜਿੰਦਰ ਸਿੰਘ ਜੀ ਮਾਝੀ ਸਿੱਖ ਪ੍ਰਚਾਰਕ 5 ਮਿੰਟ ਵਾਸਤੇ ਸੰਗਤਾਂ ਨਾਲ ਆਪਣੇ ਸੰਬੋਧਨ। ਉਹਨਾਂ ਤੋਂ ਬਾਅਦ ਬਾਬਾ ਰਾਜਾ ਰਾਜ ਸਿੰਘ ਜੀ ਤਿਆਰ ਰਹਿਣ। ਉਹਨਾਂ ਤੋਂ ਬਾਅਦ ਮੈਂ ਬੇਨਤੀ ਕਰੂੰਗਾ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਸਭਾ ਦੇ ਮੁਖੀ ਭਾਈ ਸੁਰਜੀਤ ਸਿੰਘ ਜੀ ਖੋਸਾ, ਉਹ ਵੀ ਤਿਆਰ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਮੁੱਲੇ ਸੁਝਾਅ ਬਹੁਤ ਸੂਝਵਾਨ ਵਿਦਵਾਨ ਵਿਲਾਰੇ ਸੱਜਣਾ ਨੇ ਦਿੱਤੇ ਹੈ। ਮੈਂ ਸਿਰਫ 2 ਗੱਲਾਂ ਕਰਨੀਆਂ। ਖਾਲਸਾ ਜੀ ਬਹੁਤ ਧਿਆਨ ਨਾਲ ਨੋਟ ਕਰਿਓ। ਅਸੀਂ ਅੱਜ ਇਸ ਸਟੇਜ ਤੇ ਖੜ ਕੇ ਭਾਰਤੀ ਸਟੇਟ ਦੇ ਜਿਹੜੇ ਛੋਟੇ-ਛੋਟੇ ਸੰਦ ਨੇ ਉਹਨਾਂ ਨੂੰ ਟਾਰਗੇਟ ਕਰਦੇ ਆ, ਜਿਹਦੇ ਵਿੱਚ ਐਡਵੋਕੇਟ ਜਨਰਲ ਵਿਨੋਦ ਘਈ ਵੀ ਆ ਜਾਂਦਾ ਹੈ, ਇਸ ਤੋਂ ਪਹਿਲਾਂ ਵਾਲੇ ਵੀ ਆ ਜਾਂਦੇ ਆ, ਸੁਮੇਧ ਸੈਣੀ, ਪ੍ਰਕਾਸ਼ ਸਿੰਘ ਬਾਦਲ, ਸੁਖਵੀਰ ਸਿੰਘ ਬਾਦਲ ਵੀ ਆ ਜਾਂਦੇ ਆ। ਪਰ ਮੈਨੂੰ ਇਹ ਮਹਿਸੂਸ ਹੋ ਰਿਹਾ ਹੈ ਕਿ ਸਾਡੇ ਸਿੱਖਾਂ ਦੇ ਲਈ ਮੈਂ ਤੁਹਾਡੇ ਤੋਂ ਹੁੰਗਾਰਾ ਭਰਾ ਕੇ ਗੱਲ ਕਰਨੀ ਹੈ, ਸਮੇਂ ਦੇ ਦਾਇਰੇ 'ਚ ਰਹਿ ਕੇ ਜਵਾਬ ਦੇ ਦਿਓ। ਸਾਨੂੰ ਸਭ ਕੁਝ ਪਿਆਰਾ ਹੈ, ਪਰ ਸਭ ਤੋਂ ਵੱਧ ਪਿਆਰਾ ਕੌਣ ਹੈ ਸਾਨੂੰ ਇੱਕ ਵਾਰੀ ਜਵਾਬ ਦਿਓ। ਸ੍ਰੀ ਗੁਰੂ, ਉੱਚੀ ਬੋਲਿਓ ਜੀ। ਸਭ ਤੋਂ ਵੱਧ ਪਿਆਰਾ ਕੌਣ ਹੈ ਸਾਨੂੰ? ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਇਕੱਲਾ ਸੌਦਾ ਸਾਧ ਨਹੀਂ, ਇਕੱਲਾ ਪ੍ਰਕਾਸ਼ ਸਿੰਘ ਬਾਦਲ ਨਹੀਂ, ਇਕੱਲਾ ਸੁਮੇਧ ਸੈਣੀ ਨਹੀਂ, ਇਕੱਲਾ ਭਗਵੰਤ ਮਾਨ ਨਹੀਂ, ਭਾਰਤੀ ਸਿਸਟਮ ਸਾਰੇ ਦਾ ਸਾਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਖਿਲਾਫ ਖੜ ਗਿਆ। ਆ ਮੱਲਕੇ ਪਿੰਡ ਦੇ ਵਿੱਚ ਜਿਹੜੀ 2015 ਦੀ 4 ਨਵੰਬਰ ਨੂੰ ਅੰਮ੍ਰਿਤ ਵੇਲੇ 4:30-5 ਵਜੇ ਬੇਅਦਬੀ ਹੋਈ ਹੈ, ਉਸ ਬੇਅਦਬੀ ਦੇ ਮਸਲੇ ਤੇ ਗੁਰਸੇਵਕ ਸਿੰਘ ਮੱਲਕੇ ਨੇ ਕਾਨੂੰਨਨ ਲੜਾਈ ਲੜੀ ਹੈ। ਲੱਖਾਂ ਦੀਆਂ ਆਫਰਾਂ ਠੁਕਰਾਈਆਂ ਨੇ। ਗਿਆਨੀ ਹਰਪ੍ਰੀਤ ਸਿੰਘ ਜੀ ਕੋਲ ਗਏ ਜਦੋਂ 2020 ਦੇ ਵਿੱਚ ਕਿ ਸੌਦਾ ਸਾਧ ਦੇ ਚੇਲੇ ਤਾਂ ਸਾਰੇ ਇਕੱਠੇ ਹੋ ਕੇ ਆ ਜਾਂਦੇ ਨੇ, ਪੇਸ਼ੀ ਤੇ 5-4 ਬੰਦੇ ਮੇਰੇ ਨਾਲ ਲਾ ਦਿਓ, 5-4 ਬੰਦੇ ਮੇਰੇ ਨਾਲ ਲਾ ਦਿਓ। ਗਿਆਨੀ ਹਰਪ੍ਰੀਤ ਸਿੰਘ ਦਾ ਜਵਾਬ ਸੀ, ਜਿਹੜਾ ਜਥੇਦਾਰ ਹੈ ਅੱਜ ਅਕਾਲ ਤਖਤ ਸਾਹਿਬ ਦਾ, ਕਿ ਜੇ ਸਾਰੇ ਪਿੰਡ ਨੂੰ ਪਤਾ ਸੀ ਬੇਅਦਬੀ ਦਾ, ਤੂੰ ਮੇਤੋਂ ਕਿਹੜਾ ਪੁੱਛ ਕੇ ਗਵਾਹੀ ਦਿੱਤੀ ਹੈ? ਆਪੇ ਗਵਾਹੀ ਦਿੱਤੀ ਹੈ, ਆਪੇ ਭੁਗਤ। ਅੱਜ ਸਾਡਾ ਸਰਵੋਤਮ ਅਸਥਾਨ ਸ੍ਰੀ ਅਕਾਲ ਤਖਤ ਸਾਹਿਬ, ਉੱਥੇ ਦਾ ਜਥੇਦਾਰ ਵੀ ਭਾਰਤੀ ਸਟੇਟ ਦਾ ਕਰਿੰਦਾ ਬਣ ਚੁੱਕਿਆ ਹੈ। ਤੁਸੀਂ ਕਿਹੜੀਆਂ ਗੱਲਾਂ ਕਰ ਰਹੇ ਹੋ? ਕੌਣ ਨੇ ਐਸਜੀਪੀਸੀ ਦੇ ਵਿੱਚ? ਅੱਜ ਉਹ ਲੋਕ ਨੇ 7 ਜੁਲਾਈ 2022 ਨੂੰ ਇਹ ਫੈਸਲਾ ਆਇਆ ਮੱਲਕਿਆਂ ਵਾਲਾ। ਅੱਜ 31 ਜੁਲਾਈ ਹੋ ਗਈ ਹੈ। ਮੈਂ ਪੁੱਛਣਾ ਚਾਹੁੰਦਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ, ਅਕਾਲ ਤਖਤ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ, ਕਿ ਤੁਹਾਡੇ ਹੱਥ ਹੁਣ ਚੱਲਦੀ ਹੈ
ਜਾਂ ਟੁੱਟ ਚੁੱਕੀ ਹੈ। ਓਏ ਜਿਹੜੇ ਹੱਥਾਂ ਨਾਲ ਸਾਡਾ ਕਤਲ ਕਰਨ ਵਾਲੇ ਪਰਮਰਾਜ ਉਮਰਾ ਨੰਗਲ ਨੂੰ ਸਰੋਪੇ ਦਿੰਦੇ ਹੋ, ਗੁਰਸੇਵਕ ਸਿੰਘ ਮੱਲਕੇ ਦੇ ਗਲੇ 'ਚ ਇੱਕ ਸਰੋਪਾ ਵੀ ਅਜੇ ਤੱਕ ਤੁਹਾਤੋਂ ਨਹੀਂ ਸਰਿਆ। ਅਜੇ ਜਵਾਨ ਵੀ ਬੰਦਾ ਉਤੋਂ ਧਮਕਾਇਆ ਜਾ ਰਿਹਾ। ਸਿੱਖੋ, ਮੈਂ ਤੁਹਾਨੂੰ ਪੁੱਛਦਾ ਕਿ ਗੁਰੂ ਗ੍ਰੰਥ ਸਾਹਿਬ ਦੇ ਮਸਲੇ ਤੇ ਜਿਹੜੇ ਬੰਦੇ ਨੇ ਲੜਾਈ ਲੜੀ ਗੁਰਸੇਵਕ ਸਿੰਘ ਮੱਲਕੇ ਨੇ, ਉਹਨੂੰ ਇੱਕ ਗਨਮੈਨ ਦੇ ਕੇ ਖਾਨਾ ਪੂਰਤੀ ਕੀਤੀ ਹੈ। ਜਿਹੜੇ ਦੋਸ਼ੀ ਨੇ ਉਹ ਪੌਣੇ ਘੰਟੇ 'ਚ ਜ਼ਮਾਨਤਾਂ ਕਰਾ ਕੇ ਪੂਰੀ ਸਿਕਿਉਰਿਟੀ ਨਾਲ ਵਿਚਰਦੇ ਆ ਝੱਗਾ ਚੱਕਤਾ ਉਹਨਾਂ ਨੇ ਪਿਛਲੇ ਦਿਨੀ। ਝੱਗਾ ਚੱਕ ਕੇ ਕੱਲੇ ਗੁਰਸੇਵਕ ਸਿੰਘ ਨੂੰ ਗਾਲਾਂ ਨਹੀਂ ਕੱਢੀਆਂ, ਉਹ ਸਾਰੀ ਕੌਮ ਨੂੰ ਗਾਲਾਂ ਕੱਢੀਆਂ ਨੇ ਕਿ ਤੁਸੀਂ ਸਾਡਾ ਕੀ ਕਰ ਲਿਆ। ਮੈਂ ਉਹ ਲਫ਼ਜ਼ ਨਹੀਂ ਵਰਤਣੇ, ਕੀ ਕਰ ਲਿਆ ਤੁਸੀਂ ਸਾਡਾ। ਉਹ ਫਿਰਦੇ ਆ ਬਾਹਰ ਦੰਦ ਨਾਉਂਦੇ। ਉਹ ਸੱਚ ਕਹਿੰਦੇ ਹੋ ਡੇਰਾ ਪ੍ਰੇਮੀਓ, ਅਸੀਂ ਤੁਹਾਡਾ ਕੁਝ ਨਹੀਂ ਕਰ ਸਕੇ। ਤੁਸੀਂ ਪੂਰੀ ਸਰਕਾਰੀ ਸ਼ੈ ਤੇ ਸਭ ਕੁਝ ਕਰ ਰਹੇ ਹੋ। ਇਹ ਭਾਰਤੀ ਸਟੇਟ, ਉਹਦੇ ਵਿੱਚ ਕੱਲਾ ਸਰਕਾਰ ਨਹੀਂ, ਅਦਾਲਤਾਂ ਵੀ ਆ ਜਾਂਦੀਆਂ ਨੇ। ਉਹ ਸਾਰਾ ਸਿਸਟਮ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਖਿਲਾਫ ਖੜਾ ਹੋ ਗਿਆ। ਤੇ ਮੈਂ ਇੱਕ ਕੌੜੀ ਗੱਲ ਕਰਨੀ ਹੈ, ਮੈਨੂੰ ਬਾਅਦ ਚ ਗਾਲਾਂ ਕੱਢ ਲਿਓ ਭਾਵਾਂ, ਪਰ ਏਡੀ ਵੱਡੀ ਲੜਾਈ ਹੋਣ ਦੇ ਬਾਵਜੂਦ ਸਾਡੇ ਵਿੱਚ ਇਹ ਕਮੀ ਆ ਗਈ ਕਿ ਇਹ ਗੱਲ ਹੁਣ ਟਕਸਾਲੀ ਕਰ ਰਿਹਾ ਸਟੇਜ ਤੋਂ ਜਾਂ ਮਿਸ਼ਨਰੀ ਕਰ ਰਿਹਾ। ਅਸੀਂ ਇਸ ਰੌਲੇ ਵਿੱਚ ਪਏ ਹੋਏ ਹਾਂ। ਇਹ ਗੱਲ ਹੁਣ ਕਿਹੜੀ ਜਥੇਬੰਦੀ ਦਾ ਕਰ ਰਿਹਾ ਬੰਦਾ। ਉਹ ਸਿੱਖੋ, ਜਿੰਨਾ ਚਿਰ ਜਿਹੜਾ ਗਿਆਨੀ ਗਿਆਨ ਸਿੰਘ ਨੇ ਕਿਹਾ ਸੀ, बने रहे सब सके बिरादर, एक को दूसर देवत आदर, है इनमें इतफाक महान, सिख सिख पर भारत प्राण। जिन्ना चिर आपां गुरु गोबिंद सिंह दे सिख बन के, गुरु ग्रंथ साहिब दे सिख बन के ये जथेबंदक ताने बाणियां तो ऊपर नहीं उठते, उन्ना समय गल नहीं बननी। आ वीर सुखराज सिंह नियामी वाला, बापू साधु सिंह, ये ओ परिवार ने। ठीक है, तशद्दद सारियां ते होया, मेरे वर्गियां ते भी परचे पए इरादे कतल दे, पर इन्हां परिवारां दे दो महत्वपूर्ण जी इस संघर्ष दे विच शहीद हो चुके हैं। इसलिए बहुत सारे सुझाव है, मेरी एक हाथ बन के बेनती है, सारियां जथेबंदियां तो उपर उठ के जेड़ा वीर दविंदर सिंह गल कह के गए, मैं वो करनी सी डिटेल च, पर वो कर गए। मैं कहनी चाहना, इंसाफ तुसी मेरे तो लिख के ले लो, तुहानू इंसाफ बेअदबी दे मसले ते किसी ने नहीं देना। ये तुहानू अंदरों पता है सारियां नू, बस मीडिया सानू पुछदा इंसाफ मिलूगा जी, किन्ने क टाइम नू मिलूगा, सानू जी उम्मीद है जी, साडे लवे गल ये हुंदी है। ओ गुरु ने तुहानू इंसाफ मंगण वाले नहीं बनाया, गुरु ने तुहानू इंसाफ करने वाले बनाया है। बस फर्क अपने च ही है खालसा जी, आपां ओ खालसे बन जाइए जेड़े खालसे दी गल गुरु गोबिंद सिंह ने कीती है। जदों खालसा बनया एक बैरागी, तां बाबा बंदा सिंह बहादुर बन के आप इंसाफ करदा है। शेरे पंजाब महाराजा रणजीत सिंह आप इंसाफ करदा है। इस मोर्चे दे विचों एडा जथेबंदक ढांचा मजबूत करो, पिंड पिंड इकाइयां बनाओ, आपां मजबूत होइए। राज भाग विच साडे आ शहीद परिवारां दे बंदे राज भाग विच हरे रंग दा पैन इन्हां दे हत्थां विच होवे, उस तो बिना सानू इंसाफ नहीं मिलना। पर राज भाग लैण तो पहला एक काम जरूर करियो, मेरी बेनती है, इत्थे मेन रोड ते बैबल कोटकपूरा जिथे मर्जी एक जगह ले लो, सांझी कोई कमेटी बना लो, जिवें ठीक लगदा है। भावें शहीद परिवारां नूं सेवा दे दिओ, शहीद परिवारां नूं सेवा दे दिओ, एक सांझी कमेटी बना लो, इत्थे एक यादगार बनाओ। यादगार ध्यान नाल सुनियो, यादगार बनाओ इत्थे। ओ यादगार भावें गुरुद्वारा साहब होवे जां कोई स्मारक होवे, ओदे उत्ते जो 2015 विच वापरिया बेअदबियां दा, गोली कांड दा, मोटे अखरां च सारा इतिहास जिहड़ा ओ सुन के उत्थे लिख के ला दिओ। और अज दी सरकार तक, भगवंत मान दी सरकार तक जो नलैकियां साडे नाल हो रहीआं ने, ਉਹ ਸਾਰੀਆਂ ਨਾਲ ਡਿਟੇਲ ਵਿੱਚ ਲਿਖ ਦਿਓ। ਇਹ ਮੇਰੀ ਬੇਨਤੀ ਹੈ। ਸਿਰਫ 1 ਮਿੰਟ ਲੈਣਾ ਹੈ। ਸਰਦਾਰ ਕੁਲਤਾਰ ਸਿੰਘ ਸੰਧਵਾ ਸਪੀਕਰ ਨੇ ਇੱਥੇ ਪਹੁੰਚ ਚੁੱਕੇ ਹੈ। ਮੇਰੀ 1 ਮਿੰਟ ਮੈਂ ਲੈਣ ਲੱਗੀ। ਕੁਲਤਾਰ ਸਿੰਘ ਸੰਧਵਾ ਉਹ ਬੰਦਾ ਜਿਹੜਾ ਜਦੋਂ ਅਸੀਂ ਦਰਬਾਰੇ ਖਾਲਸਾ ਵੱਲੋਂ ਲਾਹਨਤ ਦਿਹਾੜਾ ਮਨਾਉਨੇ ਆ, ਸਰਦਾਰ ਕੁਲਤਾਰ ਸਿੰਘ ਸੰਧਵਾ ਉੱਥੇ ਆ ਕੇ ਹਮਦਰਦੀ ਪ੍ਰਗਟਾਉਂਦੇ ਰਹੇ, ਸਾਡੇ ਨਾਲ
पूरा सपोर्ट करते रहे और कहते रहे कि गुरु ग्रंथ साहिब महाराज का मसला बेअदबी का मेरे दिल नाल जुड़िया होया। मैं संधवा साहब अज सिख संगत वालों तुहानू एक बेनती करन लगिया कि अज तुसी सानू कोई ठोस गल सुनायो। सानू ये महसूस हो रहा है, तुहाडे ते शक नहीं कोई, पर सानू ये लग रहा है कि जिवें पंजाब दी सरकार नू पंजाब दे लीडर नहीं राघव चड्डा चलाउंदा होवे। सानू ये लग रही है गल, राघव चड्डे नू नहीं पता कि साडा गुरु ग्रंथ साहिब जिंद जान है। पर संधवा साहब तुहानू पता है, तुसी अमृतधारी हो, तुसी अमृत छकिया होया है। ਜਾਂ ਤਾਂ सरकार तो इंसाफ दवा दिओ, नहीं ये कुर्सियां करसियां छड्ड के गुरु ग्रंथ साहिब दे चरनां च जाके भुल बख्शा लो कि दातिया मैनू माफ कर दे, मैं भी बेअदबी दे इंसाफ दीयां गल्लां करके पावर च आया, वोटां लईआं, पर साडे ओ चड्डे होरी नलैक सिर ते बैठे है। स्पष्ट ये गल्लां करो, गुरु साहिब सच्चे पातशाह दी गल सब तो वड्डी है। ये कुर्सियां करसियां इत्थे रह जाणियां ने, तुसीं कदे सोचिया भी नहीं होना। कित्थे आ बादल अज पंजाब दी राजनीति च लभो कैप्टन अमरिंदर नूं। हशर सारियां दा माड़ा होऊ, गुरु दे मसले ते बेईमानी कोई ना करे। भुल्लां चुकां लई माफी। वाहिगुरू जी का खालसा, वाहिगुरू जी की फतेह। बहुत बहुत धन्यवाद भाई हरजिंदर सिंह जी माझी। इन्हां तो बाद मैं बेनती करा बाबा राजा राज सिंह जी, वो संगतां नूं संबोधन होणगे 5 मिनट वास्ते। ते संगतां नूं बेनती है कि बैठ के हजे अपने को बहुत बुलारे हैं जिहड़े बैठे आ बोलने वाले, उन्होंने बोलना है। तो अपने को उस तो बाद अपने को सरदार कुलतार सिंह जी संधवा वो भी पहुंच चुके हैं। जो कोई सरकार की गल होगी वो भी साडे विच होवेगी। सो संगतां नूं बेनती है कि सारा आखिरी फैसला जां अगला प्लान जिहड़ा होएगा वो इस स्टेज तो अनाउंस किया जाएगा तुहाडी संगत की राय दे नाल। सो सारिਆਂ ने बैठ के सारिया गल्लां सुन के जानिया। तो बुलारिਆਂ नूं फिर यही बेनती है कि पिछलियां गल्लां दोहराउण दी बजाय असीं अगला जिहड़ा कौम की करे ते की करना चाहिए ये सुझाव संगत नूं दिता जावे जी। वाहिगुरू जी का खालसा, वाहिगुरू जी की फतेह। गुरु रूप गुरु खालसा साध संगत जी, सतगुरां दी बख्शिश दोहराओ, गज के बुलाओ। वाहिगुरू जी का खालसा, वाहिगुरू जी की फतेह। बहुत चिर हो गया सड़कों ते रुलदियां नूं इंसाफ दी उड़ीक दे विच धरने लाउणे पै रहे ने। जे कोई होर मसला होवे गल होर हो जाती है, पर धन श्री गुरु ग्रंथ साहिब महाराजियां दी बेअदबी दा मसला होवे वो भी साडे पंजाब दे विच साडी सरकार भी सिखां दी होवे भी असीं अंबरधारी हैं, मंत्री बने बैठे हैं, ते इंसाफ फेर ना सानू मिले फिर असीं सिख कहाउण दे लायक हैं, असीं गुरु ग्रंथ साहिब महाराजियां दे बच्चे कहाउण दे लायक हैं। भरावो एके तो बिना गल नहीं बननी, पहला एकता दे विच आओ। मैं हुणे एकता कराउणा चाहुंदा इत्थे। जे ये एकता होगी समझो ये मोर्चा सफलता वाल जाऊगा। इत्थे 2 मोर्चे चलते ने, ये सरदार इमान सिंह मान खड़े ने, सरदार सिमरजीत सिंह मान वालों बरगाड़ी दे विच हर रोज गिरफ्तारियां दित्तियां जांदियां ने धन गुरु ग्रंथ साहिब महाराजियां दी बेअदबी दा इंसाफ लैण वास्ते। इत्थे मोर्चा लग्या भाई सुखराज सिंह ने, वो बेअदबी दे जिहड़े इंसाफ मंग रहे सी उन्हां नूं गोलियां मार के खत्म किया, उन्हां दा इंसाफ लैण वास्ते। जे तां एकता दा सबूत हुणे तुहाडे सामने पेश करदिआं, जे तां तुहानूं मैं मान सिंह मान नूं बेनती करना चाहुंदा, इन्हां दी पार्टी जसकरण सिंह कान सिंह वाला बैठे ने। जे तुहाडा गुरु प्रति दर्द है तां इत्थों अज ही हुणी ऐलान कर दो कि जिहड़ा उत्थे जथा तुरदा है वो गुरुद्वारा साहब तो अरदास होके इत्थे आके ढाडी वारा होण, इत्थों गिरफ्तारी दित्ती जावे। जदों साडे दे विच एकता आ गई, जड़ियां सरकारां ने उन्हां नूं भी कंन हो जाणगे। दूसरा नंबर, जे मेरा सुझाव
ਜਿਹੜੇ ਭਾਈ ਸਾਹਿਬ ਕਹਿ ਗਏ ਨੇ ਇੱਥੇ ਸਮਾਰਕ ਬਣੇ, ਸਾਡੇ ਜਿਹੜੇ ਲੋਕ ਨੇ ਉਹਨਾਂ ਨੂੰ ਆਉਂਦੇ ਜਾਂਦੇ ਦਰਸ਼ਨ ਕਰਨ ਵੀ ਇੱਥੇ ਸ਼ਹੀਦ ਕੀਤੇ ਸੀ। ਜਿੱਥੇ ਅਕਾਲ ਤਖਤ ਸਾਹਿਬ ਤੋਂ ਇਹ ਐਲਾਨ ਹੋਇਆ ਕਿ ਬੰਦੀ ਸਿੰਘਾਂ ਦੇ ਜਿਹੜੇ ਬੋਰਡ ਨੇ ਉਹ ਗੁਰਦੁਆਰਿਆਂ ਦੇ ਵਿੱਚ ਲਾਓ ਤਾਂ ਕਿ ਸਿੱਖਾਂ ਨੂੰ ਯਾਦ ਰਹੇ ਕਿ ਸਾਡੀ ਸਿੰਘ ਉਹ ਬੰਦੀ ਸਿੰਘ ਰਿਹਾ ਕਰਾਉਣੇ ਨੇ। ਤੇ ਨਾਲ ਹੀ ਇਹ ਵੀ ਬੋਰਡ ਲਾ ਦਿਓ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਬੇਅਦਬੀ ਹੋਈ, ਅਜੇ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ, ਉਹ ਵੀ ਬੋਰਡ ਉੱਥੇ ਲੱਗਣੇ ਚਾਹੀਦੇ ਨੇ। ਨਾਲ ਹੀ ਜਿਹੜੇ ਸਾਡੇ ਸਿੰਘ ਸ਼ਹੀਦ ਕੀਤੇ ਨੇ ਉਹਨਾਂ ਦੇ ਵੀ ਬੋਰਡ ਲੱਗਣੇ ਚਾਹੀਦੇ ਨੇ ਵੀ ਆ ਬਾਦਲ ਸਰਕਾਰ ਵੇਲੇ ਆ ਸਾਡੇ ਨਾਲ ਧੱਕਾ ਹੋਇਆ ਲਿਖ ਕੇ ਲਾਓ। ਫਿਰ ਕਾਂਗਰਸ ਆਈ, ਉਹਨਾਂ ਨੇ ਝੂਠੇ ਵਾਅਦੇ ਕਰੇ, 5 ਸਾਲ ਸਾਨੂੰ ਲਾਰਿਆਂ ਦੇ ਵਿੱਚ ਰੱਖਿਆ, ਉਹਨਾਂ ਨੇ ਵੀ ਕੋਈ ਇਨਸਾਫ ਨਹੀਂ ਦਿੱਤਾ। ਫਿਰ ਜਿਹੜੀ ਆਪ ਸਰਕਾਰ ਆਈ, ਇਹਨਾਂ ਦੀਆਂ ਵੀਡੀਓ ਵਾਇਰਲਾਂ ਹੋਈਆਂ ਕਿ ਅਸੀਂ ਬੇਅਦਬੀ ਦਾ ਇਨਸਾਫ 24 ਘੰਟਿਆਂ ਦੇ ਵਿੱਚ ਕਰ ਦਿਆਂਗੇ। ਅੱਜ ਦੇਖ ਲਓ ਵੀ ਕਿੰਨਾ ਚਿਰ ਹੋ ਗਿਆ, ਇਹਨਾਂ ਨੂੰ ਵੀ ਸਾਨੂੰ ਕੋਈ ਪਰਲਾ ਦੱਲਾ ਨਹੀਂ ਫੜਾਇਆ, ਇਹਨਾਂ ਦਾ ਵੀ ਨਾਲ ਹੀ ਲਿਖੋ ਉੱਥੇ, ਲੋਕਾਂ ਨੂੰ ਪਤਾ ਲੱਗੇ ਵੀ ਇਹ ਵੀ ਕਿੰਨੇ ਕੁ ਪਾਣੀ 'ਚ ਨੇ। ਅੱਜ ਸਾਨੂੰ ਇਨਸਾਫ ਗੁਰੂ ਗ੍ਰੰਥ ਸਾਹਿਬ ਮਹਾਰਾਜ ਇਨਸਾਫ ਲੈਣ ਵਾਸਤੇ ਇੱਥੇ ਸੜਕਾਂ ਤੇ ਰੋਲਣਾ ਪੈ ਰਿਹਾ, ਚਾਹੇ ਸਾਨੂੰ ਦ੍ਰਿੜ ਇਰਾਦੇ ਨਾਲ ਬੈਠਣਾ ਪੈਣਾ ਇੱਥੇ, ਚਾਹੇ ਸਾਨੂੰ ਸਾਲ ਲੱਗ ਜੇ, 6 ਮਹੀਨੇ ਲੱਗ ਜਾਣ, 2 ਸਾਲ ਲੱਗ ਜਾਣ, ਅਸੀਂ ਇਨਸਾਫ ਲੈ ਕੇ ਉੱਠਾਂਗੇ, ਉਹਨਾਂ ਚਿਰ ਉੱਠਦੇ ਨਹੀਂ ਹੈਗੇ। ਇਹ ਦ੍ਰਿੜਤਾ ਜਦੋਂ ਕਿਸਾਨੀ ਮੋਰਚਾ ਚੱਲਦਾ ਸੀਗਾ, ਜੇ ਉੱਥੇ ਦ੍ਰਿੜ ਇਰਾਦੇ ਨਾਲ ਬੈਠੇ ਰਹੇ ਤਾਂ ਸਰਕਾਰਾਂ ਝੁਕੀਆਂ। ਤੇ ਜਿੰਨੀਆਂ ਵੀ ਜਥੇਬੰਦੀਆਂ ਇੱਥੇ ਪਹੁੰਚੀਆਂ ਹੋਈਆਂ ਨੇ, ਉਹ ਦੇਖੋ ਸਾਡੇ ਮਤਭੇਦ ਹੋ ਸਕਦੇ ਨੇ ਆਪਸ ਦੇ ਵਿੱਚ, ਪਰ ਜਦੋਂ ਮਸਲਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਗੁਰੂ ਗ੍ਰੰਥ ਤੇ ਪੰਥ ਦਾ ਆ ਜਾਵੇ, ਫਿਰ ਸਾਨੂੰ ਸਾਰੇ ਮਤਭੇਦ ਭੁਲਾ ਕੇ ਇੱਕ ਪਲੇਟਫਾਰਮ ਤੇ, ਇੱਕ ਮੰਚ ਤੇ ਇਕੱਤਰ ਹੋਣਾ ਚਾਹੀਦਾ, ਫਿਰ ਅਸੀਂ ਇਨਸਾਫ ਲੈ ਸਕਦੇ ਹਾਂ। ਨਹੀਂ ਇਨਸਾਫ ਕੋਹਾਂ ਦੂਰ ਹੈ, ਨਹੀਂ ਲੈ ਸਕਦੇ। ਇੱਥੇ ਭਾਈ ਬਲਰਾਜ ਸਿੰਘ ਜੀ ਬੈਠੇ ਨੇ, ਆ ਇਲਾਕੇ ਦੇ ਜਿਹੜੇ ਨੇੜੇ ਤੇੜੇ ਨੇ, ਮੈਂ ਕਹਿੰਦਾ ਇੱਥੇ ਗਿਣਤੀ ਦੇ ਬੰਦੇ ਆਏ ਹੋਣਗੇ। ਆ ਸਾਰੀ ਸੰਗਤ ਬਾਹਰੋਂ ਆਈ ਹੋਈ ਆ, ਦੂਰ ਦਰਾਡੇ ਤੋਂ। ਆ ਇਲਾਕੇ ਦੀ ਮੈਨੂੰ ਸੰਗਤ ਨਹੀਂ ਦਿੰਦੀ, ਇੱਥੇ ਨਹੀਂ ਆਏ, ਕਿਉਂ ਨਹੀਂ ਆਏ, ਕੀ ਕਾਰਨ ਹੈ? ਇਹ ਵੀ ਉਹਨਾਂ ਨੂੰ ਬੁਲਾਉਣ ਵਾਸਤੇ, ਉਹਨਾਂ ਨੂੰ ਜੋੜਨ ਵਾਸਤੇ ਉਹਨਾਂ ਨਾਲ ਗੱਲ ਕਰਨੀ ਪੈਣੀ ਹੈ। ਇੱਥੇ ਬਹੁਤ ਕੁਝ ਹੋਇਆ, ਬੇਭਰੋਸਗੀਆਂ ਸਾਡੇ ਸੰਗਤ ਦੇ ਵਿੱਚ ਪੈਦਾ ਹੋਈਆਂ ਨੇ। ਜਦੋਂ ਸਾਨੂੰ ਇਨਸਾਫ ਮਿਲਣ ਦੀ ਆਪਣੀ ਤਿਆਰੀ ਹੁੰਦੀ ਹੈ, ਵੀ ਹੁਣ ਲੋਕਾਂ ਨੂੰ ਪਤਾ, ਵਿਸ਼ਵਾਸ ਹੋ ਜਾਂਦਾ ਵੀ ਇਨਸਾਫ ਮਿਲੂਗਾ, ਗੱਲ ਕੋਲੇ ਲੱਗੂਗੀ, ਫਿਰ ਜ਼ਿਆਦਾ ਫਿਰ ਸਾਡੇ ਜਿਹੜੇ ਲੀਡਰ ਚੁਣੇ ਹੁੰਦੇ ਨੇ ਉਹ ਪਛਾਂ ਪੈਰ ਖਿੱਚ ਲੈਂਦੇ ਨੇ, ਸਰਕਾਰ ਦੇ ਝਾਂਸੇ 'ਚ ਆ ਜਾਂਦੇ ਨੇ, ਸਰਕਾਰ ਦੇ ਝਾਂਸੇ 'ਚ ਆ ਜਾਂਦੇ ਨੇ, ਫਿਰ ਬਦਨਾਮ ਹੋ ਜਾਂਦੇ ਨੇ, ਲੋਕਾਂ ਦਾ ਭਰੋਸਾ ਟੁੱਟ ਜਾਂਦਾ ਹੈ। ਸਾਨੂੰ ਲੋਕਾਂ ਦਾ, ਸੰਗਤ ਦਾ ਭਰੋਸਾ ਬਹਾਲ ਕਰਨਾ ਪਵੇਗਾ। ਆ ਜਿਹੜਾ ਮੋਰਚਾ ਚੱਲਦਾ ਹੈ, ਸਾਡੇ ਪਤਾ ਨਹੀਂ 18 ਜ਼ਿਲ੍ਹੇ ਨੇ ਕਿ 24 ਜ਼ਿਲ੍ਹੇ ਨੇ, ਜੇ ਤੁਸੀਂ ਮੋਰਚਾ ਚਲਾਉਣਾ ਹੀ ਹੈ, ਆ ਜਿਹੜੀ ਜਿੰਨੀ ਕਿ ਸੜਕ ਬੰਦ ਆ ਇਸੇ ਤਰ੍ਹਾਂ ਰਹੇ, ਹਰੇਕ ਜ਼ਿਲ੍ਹੇ ਦੇ ਵਿੱਚੋਂ ਰੋਜ਼ ਇੱਕ ਜ਼ਿਲ੍ਹੇਵਾਰ ਇੱਥੇ ਜਥਾ ਆਵੇ, ਇੱਥੇ ਹਾਜ਼ਰੀ ਭਰੇ, ਆਪ ਹੀ ਮੋਰਚਾ ਚੱਲ ਪਊਗਾ ਚੜ੍ਹਦੀ ਕਲਾ ਦੇ ਨਾਲ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ, ਸਰਕਾਰ ਬੈਠੀ ਹੈ, ਇਹ ਸਪੀਚ ਆਪਣੀ ਤਾਂ ਦੇਣ ਜੇ ਇਹਨਾਂ ਦੇ ਲੱਤਾਂ ਦੇ ਵਿੱਚ ਦਮ ਹੈ, ਫੇਰ ਗੱਲ ਕਰਨ, ਇੱਥੇ ਨਹੀਂ ਬਾਰ-ਬਾਰ ਨਾ ਆ ਕੇ ਸਾਨੂੰ ਤੰਗ ਕਰਨ। ਕੋਈ ਗੱਲ ਨਹੀਂ, ਲੈ ਲਾਂਗੇ ਇਨਸਾਫ। ਸਤਿ ਸ੍ਰੀ ਅਕਾਲ। ਉਹ ਜੇ ਸਾਡੇ ਦੂਜੇ ਭਰਾ ਗੋਲੀਆਂ ਦਾ ਸ਼ਿਕਾਰ ਹੋ ਗਏ, ਜੇ 2-4 ਨੂੰ ਸਾਨੂੰ ਮਾਰ ਦੋਗੇ, ਕੋਈ ਫਰਕ ਨਹੀਂ ਪੈਂਦਾ। ਆ ਹੋਰ ਹਜੇ ਪੰਥ ਜਾਗਦਾ ਹੈ, ਹਜੇ ਪੰਥ ਜਾਗਦਾ ਹੈ, ਜਿਉਂਦਾ ਜਾਗਦਾ ਬੈਠਾ ਆਪੀ ਇਨਸਾਫ ਲੈ ਲੂਗਾ। ਤੁਸੀਂ ਨਹੀਂ ਦਿਓਗੇ, ਹੋਰ ਤੋਂ ਲੈ ਲਾਂਗੇ, ਪਰ ਇਨਸਾਫ ਲੈ ਕੇ ਹੱਲਾਂਗੇ। ਉਹਨਾਂ ਚਿਰ ਨਹੀਂ ਤੁਹਾਡਾ ਖਹਿੜਾ ਛੱਡਦੇ। ਜਿਵੇਂ ਬਾਦਲਾਂ ਨੂੰ, ਕੈਪਟਨ ਨੂੰ ਉਹ ਤੋਰਿਆ, ਤੁਹਾਨੂੰ ਵੀ ਇਸੇ ਤਰ੍ਹਾਂ ਤੋਰ ਕੇ ਰਹਾਂਗੇ। ਤੁਸੀਂ ਕੋਈ ਨੇੜਿਓਂ ਨਹੀਂ ਲੱਗਦੇ। ਜੇ ਤੁਹਾਨੂੰ
ਪਾਵਨਾ ਇਹਨਾਂ ਲੋਕਾਂ ਨੇ ਦਿੱਤੀਆਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਅਜ਼ਮਤ ਵਾਸਤੇ, ਤਾਂ ਇਹਨਾਂ ਦੇ ਮਨਾਂ ਦੇ ਨਾਲ, ਇਹਨਾਂ ਲੋਕਾਂ ਦੇ ਨਾਲ ਤੁਸੀਂ ਖਿਲਵਾੜ ਨਾ ਕਰੋ। ਤੁਸੀਂ ਇਹਨਾਂ ਲੋਕਾਂ ਦੀ ਆਵਾਜ਼ ਪਛਾਣੋ, ਇਹਨਾਂ ਦੇ ਦਿਲਾਂ ਦੇ ਵਿੱਚ ਝਾਕ ਕੇ ਰੱਖੋ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਖੌਫ ਖਾਵੋ। ਜੇ ਤੁਹਾਨੂੰ ਸਰਕਾਰੀ ਅਹੁਦੇ ਮਿਲੇ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ ਖੌਫ ਖਾਵੋ, ਤਾਂ ਹੀ ਤੁਹਾਡੀਆਂ ਚੌਧਰਾਂ, ਤੁਹਾਡੀਆਂ ਕੁਰਸੀਆਂ ਸਹੀ ਸਲਾਮਤ ਰਹਿ ਸਕਦੀਆਂ ਨੇ, ਜੇ ਤੁਸੀਂ ਇਨਸਾਫ ਦੇਵੋਗੇ। ਨਹੀਂ ਤਾਂ ਫਿਰ ਜਿਹੜੇ ਰਾਹ ਉਹ ਗਏ ਨੇ, ਤੁਹਾਨੂੰ ਵੀ ਇਹ ਸੰਗਤਾਂ ਚੱਲਦਾ ਕਰ ਦੇਣਗੀਆਂ। ਬਹੁਤਾ ਸਮਾਂ ਨਹੀਂ ਲੱਗਣਾ। ਹੁਣ ਤੁਸੀਂ ਆਪਣੀਆਂ ਬਰਸ਼ੱਕ ਮਨਮਰਜ਼ੀਆਂ ਕਰਦੇ ਫਿਰੋ। ਮੈਂ ਬੇਨਤੀ ਕਰਨਾ ਚਾਹੁੰਦਾ ਸਾਰੇ ਖਾਲਸਾ ਪੰਥ ਨੂੰ, ਆਓ ਇੱਕ ਮੰਚ ਦੇ ਉੱਤੇ ਇਕੱਤਰ ਹੋਈਏ। ਜਿੰਨੀਆਂ ਵੀ ਹੋਰ ਜਥੇਬੰਦੀਆਂ ਬਾਹਰ ਬੈਠੀਆਂ ਨੇ, ਅਜੇ ਤੱਕ ਨਹੀਂ ਆਈਆਂ, ਉਹ ਇੱਥੇ ਆਓ, ਇੱਥੇ ਇੱਕ ਰਜਿਸਟਰ ਲਾਓ। ਜਿੰਨੀਆਂ ਵੀ ਜਥੇਬੰਦੀਆਂ ਨੁਮਾਇੰਦੇ ਨੇ ਉਹਨਾਂ ਨੂੰ ਵਿੱਚ ਪਾ ਕੇ ਇੱਕ ਸਾਰਾ ਕਮੇਟੀ ਬਣਾਓ। ਸਾਰਾ ਮੋਰਚਾ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ ਚੱਲਦਾ ਰਹੇ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ। ਅਸੀਂ ਇਸੇ ਤਰ੍ਹਾਂ ਜੂਝਦੇ ਰਹਾਂਗੇ। ਜਿਨ੍ਹਾਂ ਨੇ ਕੁਰਸੀਆਂ ਲੈਣੀਆਂ ਨੇ, ਜਿਹੜੇ ਗਦਾਰ, ਇੱਕ ਹੋਰ ਗੱਲ ਆ, ਮੈਂ ਬੇਨਤੀ ਕਰਨਾ ਚਾਹੁੰਦਾ ਸਿੱਖ ਸੰਗਤਾਂ ਨੂੰ, ਟਾਈਮ ਤਾਂ ਬਹੁਤ ਹੋ ਗਿਆ ਭਾਈ ਸਾਹਿਬ, ਠੋਲੇ ਮਾਰੀ ਜਾਂਦੇ ਨੇ। ਇੱਕੋ ਹੀ ਗੱਲ ਆ ਮੇਰੀ ਸੰਗਤ ਜੀ, ਹੁਣ ਤੁਸੀਂ ਇਹ ਪਛਾਣ ਲਓ, ਇੱਕ ਤਾਂ ਤੁਸੀਂ ਜਿਹੜੇ ਗਦਾਰ ਨੇ ਸਾਡੇ ਵਿੱਚ, ਉਹਨਾਂ ਦੀ ਪਛਾਣ ਕਰੋ। ਕਿਹੜਾ ਪੰਥ ਦੀ ਨੁਮਾਇੰਦਗੀ ਕਰ ਸਕਦਾ ਹੈ, ਕਿਹਨੇ ਪੰਥ ਦੀ ਪਿੱਠ ਦੇ ਵਿੱਚ ਸੁਰਾ ਮਾਰਿਆ, ਕਿਹੜਾ ਸਾਨੂੰ ਬਾਰ-ਬਾਰ ਧੋਖੇ ਦੇ ਰਿਹਾ, ਕਿਹੜਾ ਸਾਡੇ ਨਾਲ ਖੇਡ ਰਿਹਾ। ਤੁਸੀਂ ਉਹਨਾਂ ਤੋਂ ਵੀ ਸੁਚੇਤ ਹੋਣਾ ਹੈ। ਇੰਨੀਆਂ ਬੇਨਤੀਆਂ ਕਰਦਾ ਹੋਇਆ ਮੈਂ ਖਿਮਾ ਦਾ ਜਾਚਕ ਹੈ ਜਥੇ ਸਮੂਹ ਨਿਹੰਗ ਸਿੰਘ ਜਥੇਬੰਦੀਆਂ, ਸਿੰਘੂ ਬਾਰਡਰ ਵਾਲੀਆਂ, ਸਿੰਘ ਸਾਹਿਬ ਬਾਬਾ ਚੜ੍ਹ ਸਿੰਘ ਜੀ ਅਰਬਾ ਖਰਮਾ ਤਰਨਾ ਦਲ, ਸਿੰਘ ਸਾਹਿਬ ਬਾਬਾ ਕੁਲਵਿੰਦਰ ਸਿੰਘ ਜੀ ਚਮਕੌਰ ਸਾਹਿਬ ਵਾਲੇ, ਬਾਬਾ ਹੋਰ ਗੁਰਸੇਵਕ ਸਿੰਘ ਜੀ ਤਰਨਾ ਦਲ ਵਾਲੇ, ਅਸੀਂ ਸਾਰੇ ਇਸ ਮੋਰਚੇ ਦੇ ਨਾਲ ਖੜੇ ਆ। ਆਓ ਆਪਾਂ ਰਲ ਕੇ ਇਸ ਮੋਰਚੇ ਦੇ ਇਨਸਾਫ ਲਈ ਯਤਨਸ਼ੀਲ ਹੋਈਏ। ਗੁਰੂ ਭਲਾ ਕਰੇਗਾ, ਗੁਰੂ ਸਾਡੇ ਅੰਗ ਸੰਗ ਹੈ, ਗੁਰੂ ਸਾਥੋਂ ਦੂਰ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਬਾਬਾ ਰਾਜਾ ਰਾਜ ਸਿੰਘ ਜੀ। ਹੁਣ ਮੈਂ ਬੇਨਤੀ ਕਰਾਂ ਭਾਈ ਜਸਕਰਨ ਸਿੰਘ ਜੀ ਕੰਨ ਸਿੰਘ ਵਾਲਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਉਹਨਾਂ ਤੋਂ ਬਾਅਦ ਤਿਆਰ ਰਹਿਣ ਸਾਡੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਤਿਕਾਰ ਸਭਾ ਦੇ ਭਾਈ ਸੁਖਜੀਤ ਸਿੰਘ ਜੀ ਖੋਸਾ, ਉਹਨਾਂ ਤੋਂ ਬਾਅਦ ਐਸਜੀਪੀਸੀ ਮੈਂਬਰ ਸਰਦਾਰ ਬਲਦੇਵ ਸਿੰਘ ਜੀ ਚੁੰਗਾ, ਉਹ ਵੀ ਸਟੇਜ ਦੇ ਨੇੜੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਈ ਸੁਖਰਾਜ ਸਿੰਘ ਜੀ ਨਿਆਮੀ ਵਾਲਾ, ਭਾਈ ਸਾਧੂ ਸਿੰਘ ਜੀ, ਜਿਨ੍ਹਾਂ ਦੇ ਪਿਤਾ ਭਾਈ ਸਰਦਾਰ ਸਾਧੂ ਸਿੰਘ ਜੀ ਦੇ ਪੁੱਤਰ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵਾਲਿਆਂ, ਕਰਾਉਣ ਵਾਲਿਆਂ, ਉਹਨਾਂ ਨੂੰ ਬਚਾਉਣ ਵਾਲਿਆਂ ਦੇ ਸਬੰਧ ਦੇ ਵਿੱਚ ਦੋ ਸਿੰਘਾਂ ਦੀ ਸ਼ਹਾਦਤ ਹੋਈ ਹੈ। ਉਹਨਾਂ ਦੇ ਹੋਣਹਾਰ ਸੁਪੁੱਤਰ ਵੱਲੋਂ ਪੰਥ ਨੂੰ ਵੰਗਾਰ ਕੇ, ਪੰਥ ਨੂੰ ਕਹਿ ਕੇ ਅੱਜ ਪੰਥ ਦਾ ਇਕੱਠ ਜਥੇਬੰਦੀਆਂ ਦਾ ਸੱਦਿਆ। ਉਸ ਇਕੱਠ ਦੇ ਵਿੱਚ ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ, ਵੱਖ-ਵੱਖ ਸੰਪਰਦਾਵਾਂ, ਵੱਖ-ਵੱਖ ਕਿਸਾਨ ਯੂਨੀਅਨਾਂ, ਵੱਖ-ਵੱਖ ਆਪਣੀਆਂ ਜਥੇਬੰਦੀਆਂ ਦੇ ਨੁਮਾਇੰਦੇ ਪਹੁੰਚੇ ਆ। ਸਭ ਤੋਂ ਪਹਿਲਾਂ ਮੈਂ ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਹੈ। ਅੱਜ ਆਪਾਂ ਸਾਰੇ ਮੰਥਨ ਕਰੋ, ਸੜਕ ਤੇ ਬੈਠੇ ਕਿਉਂ ਆ? ਸੜਕ ਤੇ ਇਸ ਕਰਕੇ ਬੈਠੇ ਆ, ਜਿਹੜੀਆਂ ਕੌਮਾਂ ਗੁਲਾਮ ਹੁੰਦੀਆਂ ਉਹ ਸੜਕਾਂ ਤੇ ਬਹਿੰਦੀਆਂ, ਜਿਹੜੀਆਂ ਕੌਮਾਂ ਗੁਲਾਮ ਹੁੰਦੀਆਂ
ਉਹਨਾਂ ਦੇ ਦਰਬਾਰ ਸਾਹਿਬ ਢਾਹ ਦਿੱਤੇ ਜਾਂਦੇ ਨੇ। ਜਿਹੜੀਆਂ ਕੌਮਾਂ ਗੁਲਾਮ ਹੁੰਦੀਆਂ ਉਹਨਾਂ ਦੇ ਗੁਰੂ ਤੇ ਕੋਈ ਚੋਰੀ ਲੈ ਜਾਂਦਾ, ਕੋਈ ਉਹਦੇ ਉੱਤੇ ਸਰਕਟ ਛਾਂਟ ਕਰਕੇ ਉਹਨੂੰ ਅੱਗ ਲਾ ਦਿੰਦਾ, ਕੋਈ ਉਹਨੂੰ ਪਾਗਲ ਹੋ ਕੇ ਬਹਿ ਦਿੰਦਾ। ਜਿਹੜੀਆਂ ਕੌਮਾਂ ਗੁਲਾਮ ਹੁੰਦੀਆਂ ਉਹਨਾਂ ਦੇ ਜਰਨੈਲਾਂ ਦੀਆਂ ਨਿਸ਼ਾਨੀਆਂ ਦਿੱਤੀਆਂ ਨਹੀਂ ਜਾਂਦੀਆਂ। ਨਾ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦਾ ਪਿਸਤੌਲ ਕਿੱਥੇ ਆ, ਉਹਨਾਂ ਦਾ ਤੀਰ ਕਿੱਥੇ ਆ, ਉਹਨਾਂ ਦਾ ਸੰਸਕਾਰ ਕਿੱਥੇ ਹੋਇਆ, ਉਹਨਾਂ ਦਾ ਭੋਗ ਕਿੱਥੇ ਪਿਆ, ਨਹੀਂ ਦੱਸਿਆ ਗਿਆ ਕਿਉਂਕਿ ਗੁਲਾਮ ਹੈ। ਨਾ ਸਤਵੰਤ ਸਿੰਘ ਦਾ ਦੱਸਿਆ ਗਿਆ, ਨਾ ਬੇਅੰਤ ਸਿੰਘ ਦਾ ਦੱਸਿਆ ਗਿਆ, ਨਾ ਕੇਰ ਸਿੰਘ ਦਾ ਦੱਸਿਆ ਗਿਆ, ਨਾ ਭਾਈ ਸੁੱਖੇ ਦਾ ਦੱਸਿਆ ਗਿਆ, ਨਾ ਭਾਈ ਜਿੰਦੇ ਦਾ ਦੱਸਿਆ ਗਿਆ। ਇਸ ਕਰਕੇ ਆਪਾਂ ਗੁਲਾਮ ਲੋਕ ਇੱਥੇ ਬੈਠੇ ਆ। ਫਿਰ ਤੁਸੀਂ ਦੱਸੋ, ਮੋਦੀ ਨੇ ਕਦੇ ਧਰਨਾ ਲਾਇਆ? ਕੇਜਰੀਵਾਲ ਨੇ ਕਦੇ ਧਰਨਾ ਲਾਇਆ? ਨਹੀਂ ਲਾਇਆ, ਰਾਜ ਕਰ ਰਿਹਾ ਨਾ। ਬਾਦਲ ਨੇ ਕਦੇ ਧਰਨਾ ਲਾਇਆ? ਹੁਣ ਹੀ ਲਾਉਂਦਾ ਨਾ। ਫਿਰ ਇਸ ਕਰਕੇ ਆਪਾਂ ਧਰਨੇ ਆਪ ਹੀ ਲਵਾਉਣੇ ਆ। ਫਿਰ ਮੀਰੀ ਪੀਰੀ ਭੁੱਲ ਗਏ ਆ, ਰਾਜ ਭੁੱਲ ਗਏ ਆ, ਮੀਰੀ ਪੀਰੀ ਭੁੱਲ ਗਏ ਆ। ਗੁਰਦੁਆਰੇ 'ਚ ਗੱਲ ਹੁੰਦੀ ਆ, ਕੀ ਹੁੰਦੀ ਆ? ਕਹਿੰਦੇ ਵੀ ਗੁਰਦੁਆਰੇ 'ਚ ਗੱਲ ਕਰ, ਕਹਿੰਦਾ ਧਰਮ ਦੀ ਗੱਲ ਕਰ, ਸਿਆਸਤ ਦੀ ਗੱਲ ਨਾ ਕਰ। ਇਸ ਕਰਕੇ ਸਾਡੇ ਗੁਰਦੁਆਰਿਆਂ 'ਚ ਆਰਐਸਐਸ ਵੜ ਗਈ ਆ। ਧਰਮ ਤੋਂ ਬਾਅਦ ਸਿਆਸਤ ਦੀ ਗੱਲ ਨਹੀਂ ਹੁੰਦੀ। ਜਦੋਂ ਕਿ ਛੇਵੇਂ ਪਾਤਸ਼ਾਹ ਨੇ ਮੀਰੀ ਪੀਰੀ ਇਕੱਠੀ ਕੀਤੀ ਆ। ਅੱਜ ਆਪਾਂ ਸੜਕ ਤੇ ਬੈਠੇ ਆ, ਇਹ ਕਿਹਨੇ ਬਿਠਾਇਆ? ਇਹ ਸਿਆਸਤ ਨੇ ਬਿਠਾਇਆ। ਜੇ ਸਿਆਸਤ ਤੁਹਾਡੇ ਕੋਲੇ ਹੁੰਦੀ, ਪ੍ਰਕਾਸ਼ ਸਿੰਘ ਬਾਦਲ ਅੰਦਰ ਹੋਣਾ ਸੀ, ਸਿਰਸੇ ਵਾਲਾ ਸਾਧ ਅੰਦਰ ਹੋਣਾ ਸੀ, ਸਮੇਤ ਸਿੰਘ ਸੈਣੀ ਅੰਦਰ ਹੋਣਾ ਸੀ, ਹਾਈ ਕੋਰਟ ਦੇ ਜੱਜ ਸ਼ਰਾਬ ਤੇ ਪਰਚਾ ਦਰਜ ਹੋਣਾ ਸੀ, ਹਾਈ ਕੋਰਟ ਦੇ ਜੱਜ ਸਾਗਵਾਨ ਤੇ ਪਰਚਾ ਦਰਜ ਹੋਣਾ ਸੀ, ਹਾਈ ਕੋਰਟ ਦੇ ਜੱਜ ਬਜਾਜ ਤੇ ਪਰਚਾ ਦਰਜ ਹੋਣਾ ਸੀ। ਦਰਜ ਕਿਉਂ ਨਹੀਂ ਹੋਇਆ? ਕਿ ਤੁਹਾਡੇ ਕੋਲ ਰਾਜ ਹੀ ਨਹੀਂਗਾ। ਹੁਣ ਆਪਾਂ ਰਾਜ ਮੰਗ ਰਹੇ ਆ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਦਾ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨੂੰ ਸਿਰਸੇ ਵਾਲੇ ਸਾਧ ਨੇ ਚੋਰੀ ਕੀਤਾ। ਕੀਤਾ ਕਿ ਨਹੀਂ ਕੀਤਾ? ਕੀਤਾ। ਕਾਹਦੇ ਤੇ ਲਗਿਆ ਬਈ? ਮੋਟਰਸਾਈਕਲ ਤੇ ਲਗਿਆ। ਮੋਟਰਸਾਈਕਲ ਤੋਂ ਬਾਅਦ ਕਿੱਥੇ ਲੈ ਕੇ ਗਿਆ? ਇੱਥੇ ਇਹ ਸਟਾਰ ਮਰੂਤੀ ਤੇ ਰੱਖ ਲਿਆ। ਫਿਰ ਕਿੱਥੇ ਗਿਆ? ਸਿੱਖਾਂ ਵਾਲੇ ਦੇ ਘਰੇ ਚਲਾ ਗਿਆ। ਸਿੱਖਾਂ ਵਾਲੇ ਕਿਹੜਾ ਬਈ? ਜਸਵਿੰਦਰ ਸਿੰਘ ਦੇ ਘਰੇ ਚਲਾ ਗਿਆ। ਉੱਥੇ ਟੋਏ 'ਚ ਨੱਪ ਦਿੱਤਾ ਗਿਆ। ਲੈਟਰਨ ਦੇ ਕੋਲੇ ਉੱਤੇ ਬਹਿੰਦਾ ਰਿਹਾ। ਫਿਰ ਮਰੂਤੀ ਜੋ ਕੱਢਿਆ, ਫਿਰ ਇਹ ਚਲਾ ਗਿਆ ਗੁਰੂ ਸਾਡਾ ਸ਼ਕਤੀ ਸਿੰਘ ਡਕੌਰਮਾਣੇ ਦੇ ਘਰੇ, ਮਨਤਾਰ ਬਰਾੜ ਨੇ, ਤੇ ਉਹਨਾਂ ਨੇ ਸਾਰਿਆਂ ਨੇ ਉਹਨੂੰ ਛਡਾ ਦਿੱਤਾ। ਉਹ ਟੋਏ ਕੋਲੇ ਨੱਪਿਆ, ਉਹਦੇ ਗ੍ਰੰਥ ਸਾਹਿਬ ਦੇ ਉੱਤੇ ਬਹਿੰਦਾ ਰਿਹਾ, ਪਰਿਵਾਰ ਬਹਿੰਦਾ ਰਿਹਾ। ਗੁਰੂ ਕੱਢਿਆ, ਅੰਗ ਪਾੜਿਆ, ਬਗਲਾਰੀ 'ਚ ਖਿਲਾਰ ਦਿੱਤੇ। ਖਿਲਾਰਨ ਤੋਂ ਬਾਅਦ ਉਹਦੇ ਮਨ ਤੇ ਕਸਰ ਹੋ ਗਿਆ। ਆਪਣੀ ਟੀਮ ਨੂੰ ਕਹਿੰਦਾ ਕੀ ਹੋ ਗਿਆ? ਫਿਰ ਉਹ ਗੁਰੂ ਕੱਢਿਆ, ਮਰੂਤੀ 'ਚ ਲੈ ਕੇ ਮਹਿੰਦਰ ਬਿੱਟੂ ਦੇ ਘਰੇ ਚਲਾ ਗਿਆ। ਮਹਿੰਦਰ ਬਿੱਟੂ ਨੇ ਸਾਡਾ ਗੁਰੂ ਜੋੜਿਆਂ 'ਚ ਸਿੱਟ ਦਿੱਤਾ। ਉੱਥੇ ਗੁਟਕਾ ਸਾਹਿਬ ਫੜਿਆ। 3 ਮਹੀਨਿਆਂ ਬਾਅਦ ਅੱਗ ਲਾ ਦਿੱਤੀ ਆ। ਅੱਗ ਲਾ ਦਿੱਤੀ ਆ। ਅੱਗ ਲਾ ਕੇ ਫਿਰ ਬਾਕੀ ਉਹ ਗੰਦੇ ਨਾਲੇ 'ਚ ਸਿੱਟ ਦਿੱਤਾ। ਤੇ ਫਿਰ ਭਾਈ ਕਿਹਨੇ ਕੀਤਾ? ਫਿਰ ਮਾਝੀ ਜੀ ਬੈਠੇ ਆ। ਮਾਝੀ ਜੀ ਨੇ ਪ੍ਰਚਾਰ ਕੀਤਾ ਸੀ ਸਿੱਖੀ ਦਾ। ਉਹਨਾਂ ਦੇ ਲੋਕ ਢਲਵਾਏ ਸੀਗੇ। ਉਸ ਤੋਂ ਬਾਅਦ ਪਲਾਨ ਬਣਾਈ ਆ ਸਾਰੀ। ਇਹ ਸਾਰੀਆਂ ਗੱਲਾਂ ਸੁਣੋ, ਇਹ ਸਾਰਾ ਕੁਝ ਹੋਇਆ। ਫਿਰ ਅਸੀਂ ਜਦੋਂ ਕਹਿੰਦੇ ਆ ਗੁਰੂ ਦੀ ਬੇਅਦਬੀ ਸਿਰਸੇ ਵਾਲੇ ਨੇ ਕੀਤੀ ਆ, ਕਿੱਥੇ ਆ ਭਾਈ ਸੰਦੀਪ ਰੇਟਾ? ਕਿੱਥੇ ਆ ਵੀ ਹਰਸ਼ ਤੂਰੀ? ਕਿੱਥੇ ਆ ਕਲੇਰ? ਡੇਰੇ 'ਚ ਬਣੀਆਂ ਗੱਲ। ਫਿਰ ਕਿਉਂ ਨਹੀਂ ਫੜਦੇ? ਕੀ ਮਾਮਾ ਲੱਗਦਾ? ਕਿਉਂ ਨਹੀਂ ਫੜਦੇ? ਕਿਉਂ ਨਹੀਂ ਫੜਦੇ? ਸੀਬੀਆਈ ਕਿਉਂ ਦਖਲ ਦੇ ਰਹੀ ਆ? ਫਿਰ ਸਿੱਟਾਂ ਕਿਉਂ ਵਾਰੀ-ਵਾਰੀ ਬਣ ਰਹੀਆਂ? ਫਿਰ ਸਿੱਧੀ ਗੱਲ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ, ਸਿਰਸੇ ਵਾਲੇ ਨੇ ਕੀਤੀ ਆ, ਬਾਦਲ ਕਿਆਂ ਨੇ ਬਚਾ ਲਿਆ ਤੇ ਸਿੱਖਾਂ ਨੂੰ ਕੁੱਟਿਆ, 2 ਸਿੰਘਾਂ ਨੂੰ ਗੋਲੀਆਂ ਮਾਰ ਦਿੱਤੀਆਂ ਤੇ ਫਿਰ ਪੁਲਿਸ ਅਣਪਛਾਤੀ ਹੋ ਗਈ ਆ। ਫਿਰ ਅਣਪਛਾਤੀ ਸਿੱਖਾਂ ਨੇ ਮੋਰਚੇ ਲਾ ਕੇ ਪੁਲਿਸ ਵੀ ਕੱਢ ਲਈ ਆ। ਸਾਰਾ ਕੁਝ ਸਿੱਖਾਂ ਨੇ, ਕੋਈ ਮਾੜੀ ਗੱਲ ਨਹੀਂ ਕੀਤੀ, ਸਿੱਖਾਂ ਨੇ ਬਹੁਤ ਕੁਝ ਕੀਤਾ। ਫਿਰ ਭਾਈ ਅੱਜ ਫਿਰ ਸਰਕਾਰ ਆ ਗਈ ਆ, ਕਿਉਂਕਿ ਸੱਚ ਬੋਲਣਾ ਚਾਹੀਦਾ। ਬਾਦਲ ਤੋਂ ਬਾਅਦ ਕੈਪਟਨ ਕਹਿੰਦਾ ਸੀ ਪੈੜਾਂ ਜਾਂਦੀਆਂ ਘਰ ਨੂੰ, ਬਾਦਲ ਦੇ ਆ ਗਈਆਂ ਜੀ, ਕੋਈ ਪੈੜਾਂ ਨਹੀਂ ਆਈਆਂ। ਚੰਨੀ ਕੋਟਕਪੂਰੇ ਆ ਕੇ ਕਹਿੰਦਾ ਇਹ ਪੈੜਾਂ ਬਾਦਲ ਦੇ ਘਰ ਨੂੰ। ਠੁੱਸ। ਆਮ ਪਾਰਟੀ ਕਹਿ ਰਹੀ ਆ। ਕੀ ਕਹਿ ਰਹੀ ਆ? ਕਹਿੰਦੇ ਜੀ ਪ੍ਰਕਾਸ਼ ਸਿੰਘ ਬਾਦਲ ਦੇ ਘਰ ਨੂੰ ਪੈੜਾਂ ਕਹਿੰਦੇ ਆ, ਪਹਿਲਾਂ ਹੀ ਕਹਿੰਦੇ ਰਹੇ ਆ।
ਇੱਕ 24 ਘੰਟਿਆਂ ਦਾ ਇਨਸਾਫ। ਅਸੀਂ ਤਾਂ 24 ਕਹਿੰਦੇ ਹੀ ਨਹੀਂ, 24 ਦਿਨਾਂ 'ਚ ਦੇ ਦਿੰਦੇ, 48 ਦਿਨਾਂ 'ਚ ਦੇ ਦਿੰਦੇ, 72 ਦਿਨਾਂ 'ਚ ਦੇ ਦਿੰਦੇ, 102 ਦਿਨਾਂ 'ਚ ਦੇ ਦਿੰਦੇ, ਕਿਤੇ ਤਾਂ ਦਿੰਦੇ ਯਾਰ। ਫੇਰ ਭਾਈ ਕੀ ਰੌਲਾ? ਡੀਜੀਪੀ ਨੂੰ ਕਹੋ ਬਾਦਲ ਨੂੰ ਚੱਕ ਕੇ ਅੰਦਰ ਮਾਰੇ, ਨਹੀਂ ਤਾਂ ਸਾਨੂੰ ਰਾਜ ਦੇ ਦਿਓ 2 ਘੰਟੇ, ਸਿਰਫ 2 ਘੰਟੇ ਫੜਾਓ। ਨਾ ਬਾਦਲ ਅਗਲੇ ਦਿਨ ਅੰਦਰ ਹੋਵੇ ਤਾਂ ਸਾਨੂੰ ਫੜ ਲਿਆ ਜੀ। ਫੇਰ ਭਾਈ ਸਤਿ ਸ੍ਰੀ ਅਕਾਲ। ਲਿਆਓ ਫਿਰ ਸਰਸੇ ਵਾਲੇ ਨੂੰ ਨਾ ਕਰੀਏ, ਕੋਟਾ ਕਰ ਦਈਏ ਤਾਂ ਫਿਰ ਭਾਈ ਇਹ ਤਾਂ ਥੋੜਾ ਜਿਹਾ ਦੋ ਪਾਸੇ ਨਹੀਂ ਵੇਖਣਾ ਚਾਹੀਦਾ। ਨਾਲੇ ਲੱਸੀ ਨੂੰ ਜਾਣਾ, ਨਾਲੇ ਕੁੱਜਾ ਲਕਾਉਣਾ, ਨਾਲੇ ਦਿੱਲੀ ਤੋਂ ਡਰਨਾ, ਨਾਗਪੁਰ ਤੋਂ ਡਰਨਾ। ਇਹ ਨਾਗਪੁਰ ਕਰ ਰਿਹਾ ਹੈ। ਜੇ ਤੁਹਾਡਾ ਦਰਬਾਰ ਸਾਹਿਬ ਢਾ ਸਕਦੇ ਆ, ਗੁਰੂ ਦੀ ਬੇਅਦਬੀ ਕਰ ਸਕਦੇ ਆ, 36 ਗੁਰਦੁਆਰੇ ਢਾ ਸਕਦੇ ਆ, ਗਲਾਂ 'ਚ ਟਾਇਰ ਪਾ ਸਕਦੇ ਆ, ਇਹ ਗੁਰੂ ਦੀ ਬੇਅਦਬੀ। ਫਿਰ ਜੇ ਗੁਰੂ ਨੂੰ ਚੱਕ ਸਕਦੇ ਆ, ਖਿਲਾਰ ਸਕਦੇ ਆ, ਤੇ ਫਿਰ ਭਾਈ ਤੂੰ ਤੇ ਮੈਂ ਕੀ ਇਹਦੇ ਅੱਗੇ? ਇਸ ਕਰਕੇ ਇਹ ਸਾਰੀਆਂ ਗੱਲਾਂ ਪਹਿਲਾਂ ਸਰਕਾਰ ਨੂੰ, ਇਹ ਪਾਰਟੀ ਜਮਹੂਰੀਅਤ ਹੈ, ਨਾ ਅਸੀਂ ਖੜਕਾ ਚਾਹੁੰਦੇ ਆ, ਨਾ ਅਸੀਂ ਧੜਕਾ ਚਾਹੁੰਦੇ ਆ, ਨਾ ਅਸੀਂ ਕਿਰਪਾਨ ਚਲਾਉਣੇ ਆ, ਨਾ ਅਸੀਂ ਰੋੜਾ ਚਲਾਉਣੇ ਆ। ਅਸੀਂ ਕਾਨੂੰਨ ਦੀ ਗੱਲ ਕਰਦੇ ਆ। ਸੰਵਿਧਾਨ ਦੀ ਧਾਰਾ 14 19 ਕੀ ਕਹਿੰਦੀ ਆ? ਜੇ ਸਰਕਾਰ ਗੱਲ ਨਾ ਸੁਣੇ, ਮੰਤਰੀ ਗੱਲ ਨਾ ਸੁਣੇ, ਐਮਐਲਏ ਗੱਲ ਨਾ ਸੁਣੇ, ਮੁੱਖ ਮੰਤਰੀ ਗੱਲ ਨਾ ਸੁਣੇ, ਐਮਪੀ ਗੱਲ ਨਾ ਸੁਣੇ, ਪ੍ਰਧਾਨ ਮੰਤਰੀ ਗੱਲ ਨਾ ਸੁਣੇ, ਤੁਸੀਂ ਧਰਨਾ ਲਾ ਸਕਦੇ ਹੋ, ਸੜਕ ਜਾਮ ਕਰ ਸਕਦੇ ਹੋ, ਟੈਂਕੀ ਤੇ ਚੜ ਸਕਦੇ ਹੋ, ਸਾਰਾ ਕੁਝ ਕਰਦੇ। ਇਹ ਕਾਨੂੰਨੀ ਬੰਦੇ ਬੈਠੇ ਆ। ਆ ਧਰਨਾ ਕਾਨੂੰਨੀ ਬੰਦਿਆਂ ਦਾ, ਤੇ ਗੈਰ ਕਾਨੂੰਨੀ ਬੰਦੇ ਸਾਨੂੰ ਤੰਗ ਕਰ ਰਹੇ ਨੇ। ਇਹ ਗੈਰ ਕਾਨੂੰਨੀ, ਜੇ ਬਾਦਲ ਨੂੰ ਨਾ ਫੜਨਾ ਗੈਰ ਕਾਨੂੰਨੀ, ਸਰਸੇ ਵਾਲੇ ਸਾਧ ਨੂੰ ਨਾ ਫੜਨਾ ਗੈਰ ਕਾਨੂੰਨੀ, ਗੁਰੂ ਦੀ ਬੇਅਦਬੀ ਕਰਨ ਵਾਲਿਆਂ ਨੂੰ ਗਨਮੈਨ ਦੇਣੇ ਗੈਰ ਕਾਨੂੰਨੀ। ਤੇ ਫਿਰ ਜੱਜ ਜਿਹੜਾ ਹਾਈ ਕੋਰਟ ਦਾ ਜਿਹੜਾ ਸ਼ਰਾਬਤ ਬਣਿਆ, ਮੈਂ ਜੱਜ ਸਾਹਿਬ ਨੂੰ ਵੀ ਕਹਿਣਾ, ਜੱਜ ਸਾਹਿਬ ਹੋਸ਼ ਚ ਆ। ਜੇ ਤੇਰੇ ਮਾਨ ਭੈਣ ਦੇ ਉੱਤੇ ਕੋਈ ਕਤਲ ਦਾ ਮਰਜ਼ਾ ਦਰਜ ਕਰਦਾ, ਜੇ ਤੇਰੇ ਧਰਮ ਨੂੰ ਕੁਝ ਕਹਿੰਦਾ, ਸਾਰੇ ਧਰਮ ਸਤਿਕਾਰਯੋਗ ਹੈ, ਤੂੰ ਫਿਰ ਬੋਲਣਾ ਨਹੀਂ? ਤੂੰ ਕਿਹੜੀ ਹੈਸੀਅਤ ਸਿੱਖਾਂ ਦੇ ਵਿੱਚ ਦਖਲ ਦੇ ਦਿੱਤਾ ਹੈ? ਕਿਉਂ ਹਾਈ ਕੋਰਟ ਨੇ ਸਿੱਖਾਂ ਦੇ ਵਿੱਚ ਦਖਲ ਦਿੱਤਾ ਹੈ? ਹਾਈ ਕੋਰਟ ਸਿੱਖਾਂ ਦੇ ਕੋਲ ਐਡੀ ਵੱਡੀ ਪਾਵਰ ਹੈ, ਰਾਜਵਾਨੇ ਨੂੰ ਫਾਂਸੀ ਦੀ ਸਜ਼ਾ ਹੋ ਗਈ, ਸੁਪਰੀਮ ਕੋਰਟ ਨੇ ਦੇਤੀ, ਸਿੱਖਾਂ ਨੇ ਲਵਾ ਲਿਆ। ਸੁਪਰੀਮ ਕੋਰਟ ਵੀ ਕੋਡੀ ਕਰ ਲੈਂਦੇ ਆ, ਹਾਈ ਕੋਰਟ ਵੀ ਸਿੱਖ ਕੋਡੀ ਕਰ ਦਿੰਦੇ ਆ। ਜੇ ਸਿੱਖ ਆਪਣੀ ਆਈ ਤੇ ਆ ਜਾਣ, ਤੁਹਾਡੇ ਸਾਹਮਣੇ ਸਾਰਾ ਕੁਝ ਹੋਇਆ। ਇਸ ਕਰਕੇ ਅੱਜ ਪਹਿਲਾਂ ਤਾਂ ਸਰਕਾਰ ਨੂੰ ਅਸੀਂ ਕੋਈ ਇਹੋ ਜਿਹੇ ਰੌਲੇ ਬੋਲੇ ਨਹੀਂ ਗਏ। ਸੁਖਰਾਜ ਸਿੰਘ ਵੀ ਚੜ੍ਹਦੀ ਕਲਾ ਵਾਲਾ ਹੈ, ਇੱਥੇ 228 ਦਿਨ ਬੈਠ ਕੇ ਤਾਂ ਵੇਖੋ, ਇਹਦਾ ਘਰ ਦਾ ਹਾਲ ਤਾਂ ਵੇਖੋ ਕਿਹੜੀ ਬੀਤਦੀ ਹੈ, ਇਹਦੇ ਤੇ ਕੀ ਬੀਤਦੀ ਹੈ, ਸਾਰਿਆਂ ਤੇ ਕੀ ਬੀਤਦੀ ਹੈ। ਇੱਕ ਦਿਨ ਰਹਿ ਕੇ ਤਾਂ ਵੇਖੋ ਘਰੋਂ, ਘਰ ਵਾਲੀ ਨਹੀਂ ਘਰੇ ਆਉਣ ਦਿੰਦੀ, ਉਦੋਂ ਬਾਅਦ ਤਾਂ ਭਾਵੇਂ ਮੈਂ ਹੋਵਾਂ ਜਕਾਰੇ ਛੱਡਦੇ ਨੇ। ਇਸ ਕਰਕੇ ਫਿਰ ਇੱਕ ਭਾਈ, ਇੱਕ ਤਾਂ ਇਹਨੇ 2 ਸ਼ਹੀਦ ਕਰਾਤੇ ਪਰਿਵਾਰ ਦੇ ਬੰਦੇ, ਇੱਕ ਆਪ ਹੀ ਧਰਨੇ ਤੇ ਬੈਠਾ। ਲਾਹਨਤ ਹੈ ਸਾਡੀ ਕੌਮ ਦੇ, ਲਾਹਨਤ। ਇਸ ਕਰਕੇ ਮੋਰਚੇ ਚੱਲਦੇ ਆ, ਮੋਰਚੇ ਚੱਲਦੇ ਰਹਿਣਗੇ। ਇਸ ਕਰਕੇ ਹੁਣ ਬੈਠਿਆ ਸਪੀਕਰ ਸਾਹਿਬ ਤੁਸੀਂ ਸੁਣੋ। ਪਹਿਲਾਂ ਸੁਖਰਾਜ ਸਿੰਘ ਕੋਲੇ ਆਏ, ਤੁਹਾਨੂੰ 3 ਮਹੀਨੇ ਦਾ ਟਾਈਮ ਦਿੱਤਾ, ਉਹ ਵੀ ਦੇ ਦਿੱਤਾ। ਫਿਰ ਤੁਸੀਂ ਆਏ, 7 ਦਿਨ ਦਾ ਟਾਈਮ ਮੰਗਿਆ, ਇਹਨਾਂ ਨੇ 15 ਦਿਨ ਦਾ ਟਾਈਮ ਦਿੱਤਾ। ਫਿਰ ਤੁਸੀਂ ਆਏ, ਫਿਰ ਕਹਿੰਦੇ ਵੀ ਹੋਰ ਟਾਈਮ ਦਿਓ 6 ਮਹੀਨੇ ਦਾ। ਜੇ ਪਹਿਲਾਂ ਹੀ ਮੰਗ ਲੈਂਦੇ 6 ਮਹੀਨੇ, ਇਹ ਕੈਸੀਆਂ ਗੱਲਾਂ? ਇਸ ਕਰਕੇ ਸਾਡਾ ਕੀ ਕਸੂਰ ਹੈ ਇਹਨਾਂ ਬੰਦਿਆਂ ਦਾ? ਇਸ ਕਰਕੇ ਸੋਚੋ। ਮੈਂ ਕਹਿਣਾ ਸਭ ਤੋਂ ਪਹਿਲਾਂ 15 ਅਗਸਤ ਨੂੰ ਇਹਨਾਂ ਨੂੰ ਚੈਲੰਜ ਦਿਓ, ਹਰੇਕ ਘਰੇ ਤੇ ਖਾਲਸਾ ਝੰਡਾ ਚੜ ਜਾਵੇ, ਹਰੇਕ ਘਰ ਤੇ ਖਾਲਸਾ ਝੰਡਾ ਚੜ ਜਾਵੇ। ਇਸ ਕਰਕੇ ਇਹ ਝੰਡੇ ਦੇ ਬਾਰੇ ਮਾਨ ਸਾਹਿਬ ਨੇ ਪਾਰਲੀਮੈਂਟ 'ਚ ਬੋਲਿਆ, ਡਰਿਆ ਜੇ ਨਾ। ਮਾਨ ਸਾਹਿਬ ਨੇ ਪਾਰਲੀਮੈਂਟ 'ਚ ਕਿਹਾ ਕਿ ਇੰਡੀਆ ਦੇ ਝੰਡੇ ਵਿੱਚ ਰੰਗ ਹੈ ਨਹੀਂਗਾ, ਉੱਪਰਾ ਲੰਗ ਕੇਸਰੀ ਕਹਿਣੇ ਹੋ, ਇਹ ਤਾਂ ਹਿੰਦੂ ਰਾਸ਼ਟਰ ਦਾ ਰੰਗ ਹੈ ਭਗਵਾਂ। ਜਿਹੜਾ ਥੱਲੇ ਵਾਲਾ ਹਰਾ ਰੰਗ ਹੈ ਉਹ ਮੁਸਲਮਾਨ ਕੌਮ ਦਾ, ਜਿਹੜਾ ਚਿੱਟਾ ਰੰਗ ਹੈ ਈਸਾਈਆਂ ਦਾ, ਅਸ਼ੋਕ ਚੱਕਰ ਬੋਧੀਆਂ ਦਾ, ਸਾਡਾ ਸੈਫਰਨ ਕਰਲਾ। ਸਾਡਾ ਝੰਡੇ ਦੇ ਵਿੱਚ 85% ਕੁਰਬਾਨੀਆਂ ਕੀਤੀਆਂ, ਰੰਗ ਹੀ ਹੈ ਨਹੀਂ, ਤੇ ਫਿਰ ਅਸੀਂ ਇਸ ਝੰਡੇ ਨੂੰ ਕਿਉਂ ਮੰਨੀਏ? ਇਸ ਕਰਕੇ ਖਾਲਸੇ ਵਾਲੇ ਝੰਡੇ ਤੁਹਾਡੇ ਦੇ ਚੜ੍ਹਨੇ ਚਾਹੀਦੇ ਆ। ਦੂਜੀ ਗੱਲ ਭਾਈ, ਜਿਹੜੇ ਬੰਦੇ ਕਹਿੰਦੇ ਆ ਕਿ ਇਹ ਹੱਥਾਂ ਬਾਜ ਕਰਾ ਰਿਆਂ, ਵੈਰੀ ਮਿੱਤ ਨਾ ਹੋਏ, ਕਰਾਰੇ ਹੱਥਾਂ ਤੋਂ ਬਗੈਰ ਕੁਝ ਨਹੀਂ ਹੋਣਾ। ਦੂਜਾ, ਤੁਸੀਂ ਕੋਟਕਪੂਰੇ 'ਚ ਇੱਕ ਸਮਾਰਕ ਬਣਾਓ,
ਉੱਥੇ ਕੋਟਕਪੂਰੇ 'ਚ ਇੱਕ ਬਹੁਤ ਵੱਡਾ ਪੱਥਰ ਲਾਓ ਸਾਰੇ ਰਲ ਕੇ, ਇਹਨੂੰ ਖੂਨੀ ਚੌਂਕ ਕਹੋ ਬਈ। ਇੱਥੇ ਖੂਨੀ ਚੌਂਕ ਕਹੋ। ਇੱਥੇ ਗੋਲੀਆਂ ਖੂਨ ਦੀਆਂ ਚੱਲੀਆਂ ਨੇ, ਇੱਥੇ ਸਿੱਖਾਂ ਦੇ ਉੱਤੇ ਵੱਡਾ ਵੱਡਾ ਜੁਰਮ ਹੋਇਆ। ਆ ਜਿਹੜਾ ਗੇਟ ਹੈ, ਇਹ ਗੇਟ ਦੇ ਨਾਂ ਦੇ ਉੱਤੇ ਪੱਥਰ ਲਿਆ ਕੇ ਇਹ ਸਗਰਾਜ ਸਿੰਘ ਦੇ ਨਾਂ ਤੇ ਬਣਿਆ ਸੀਗਾ। ਇਹਦੇ ਉੱਤੇ ਸਗਰਾਜ ਸਿੰਘ ਦਾ ਤੇ ਇਹਨਾਂ ਦੋਨਾਂ ਦਾ, ਉਹ ਸਗਰਾਜ ਸਿੰਘ ਦੇ ਬਾਪ ਦਾ ਸਹੀ ਕੋਈ ਗੱਲ ਨਹੀਂ, ਉਹ ਤੂੰ ਵੀ ਜਿੰਦਾ ਸ਼ਹੀਦ ਹੈ। ਇਸ ਕਰਕੇ ਇਸ ਜਗ੍ਹਾ ਦੇ ਉੱਤੇ ਭਾਈ ਨਿਆਮੀ ਵਾਲਾ ਸਾਹਿਬ ਦਾ ਤੇ ਗੁਰਜੀਤ ਸਿੰਘ ਦਾ ਦੋਨਾਂ ਦਾ ਨਾਂ ਪਲੇਟ ਲੱਗਣੀ ਚਾਹੀਦੀ ਆ। ਇੱਥੇ ਦੋ ਸਿੰਘ ਗੋਲੀਆਂ ਮਾਰ ਕੇ ਸ਼ਹੀਦ ਹੋਇਆ। ਇਸ ਜਗ੍ਹਾ ਤੇ ਜਦੋਂ ਧਰਨਾ ਲੱਗਿਆ ਸੀ ਨਾ, ਆ ਖੋਸਾ ਸਾਹਿਬ ਬੈਠੇ ਆ, ਅਸੀਂ ਕੋਟਕਪੂਰੇ ਚੌਂਕ ਲਾਇਆ, ਇਹ ਧਰਨਾ ਪਾਸੇ ਲੱਗਿਆ ਸੀ। ਅਸੀਂ ਫਿਰ ਇੱਥੇ ਸਾਡੀ ਡਿਊਟੀ ਲੱਗੀ ਕਿ ਧਰਨਾ ਚੱਕ ਕੇ ਕੋਟਕਪੂਰੇ ਲੈ ਆਓ। ਫਿਰ ਜਦੋਂ ਇੱਥੇ ਆਏ ਖੋਸਾ ਸਾਹਿਬ ਤੇ ਮੈਂ ਰਾਏ ਕੀਤੀ ਤੇ ਫਿਰ ਇੱਥੇ ਹੀ ਧਰਨਾ ਕੱਢ ਕੇ ਰੱਖਿਆ। ਇਹ ਸਾਰੀਆਂ ਗੱਲਾਂ ਹੈ। ਤੇ ਫਿਰ ਭਾਈ ਇਹ ਮੋਰਚਾ ਜਿਹੜਾ ਇਨਸਾਫ ਸਾਨੂੰ ਨਹੀਂ ਮਿਲਣਾ, ਨਾ ਅੱਜ ਮਿਲੇ ਨਾ ਕੱਲ ਮਿਲੇ, ਨਾ ਤਾਂ ਸਰਸੇ ਵਾਲਾ ਸਾਧ ਫੜਨਾ ਇਹਨਾਂ ਨੇ, ਨਹੀਂ ਮਿਲਣਾ, ਨਾ ਇਹਨਾਂ ਨੇ ਸੈਣੀ ਫੜਨਾ, ਇਨਸਾਫ ਨਹੀਂ ਮਿਲਣਾ, ਨਾ ਇਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਫੜਨਾ, ਇਨਸਾਫ ਨਹੀਂ ਮਿਲਣਾ, ਨਾ ਇਹਨਾਂ ਨੇ ਸੁਖਬੀਰ ਸਿੰਘ ਬਾਦਲ ਫੜਨਾ, ਨਹੀਂ ਮਿਲਣਾ। ਇਹ ਮੋਰਚਾ ਚੱਲੂਗਾ 27 ਤੱਕ। ਪਰ ਫਿਰ ਵੀ ਅਸੀਂ ਇਹਨਾਂ ਨੂੰ ਕਹਿਣੇ ਆ, ਸੰਧਮਾ ਸਾਹਿਬ ਨੂੰ, ਅਸੀਂ ਪੀਸ ਵਾਲੇ ਬੰਦੇ ਆ, ਪੀਸ ਚ ਰਹਿੰਦੇ ਆ, ਇਹਨਾਂ ਨੂੰ ਤੁਰੰਤ ਫੜੋ ਤੇ ਫਿਰ ਸਿੱਖ ਕੌਮ ਨੂੰ ਇਨਸਾਫ ਦੇਈਏ। ਅਸੀਂ ਵੀ ਘਰਾਂ ਨੂੰ ਜਾਈਏ ਭਾਈ, ਅਸੀਂ ਕਿਹੜਾ ਸਿਰ ਫਿਰੇ ਸਿੱਖ ਆ। ਇਹ ਮੋਰਚਾ ਲਗਾਤਾਰ ਚੱਲਦਾ ਰਹੂਗਾ, ਚੜ੍ਹਦੀ ਕਲਾ ਚ ਰਹੂਗਾ। ਇਸ ਕਰਕੇ ਭਾਈ ਜਿਹੜਾ ਵੀ ਕਵੇ ਵੀ ਮੋਰਚਾ ਲਾਉਣਾ, ਆਪਣੇ ਸੁਝਾਅ ਦਿਓ। ਇਸ ਤੋਂ ਬਾਅਦ ਮੀਟਿੰਗ ਕਰਕੇ ਰਾਏ ਕਰੋ, ਰਾਏ ਕਰਕੇ ਫਿਰ ਇਸ ਮੋਰਚੇ ਨੂੰ ਅੱਗੇ ਤੋਰੋ। ਹੌਲੀ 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 ਕਰਦਾ ਤੋਰ ਕੇ ਇਹਦੀ ਕਮੇਟੀ ਬਣਾ ਦਿਓ। ਕਮੇਟੀ ਤੋਂ ਬਾਅਦ ਇਹਦਾ ਜਿਹੜਾ ਵੀ ਤੁਸੀਂ ਕੋਈ ਕੰਮ ਕਰਨਾ ਚਾਹਣਾ, ਫਿਰ ਭਾਈ ਇਹ ਮੋਰਚਾ ਜਦੋਂ ਤੁਸੀਂ ਪੱਕਾ ਲਾਉਣਾ, ਪੰਥਕ ਜਥੇਬੰਦੀਆਂ ਨਾਲ ਪੂਰੀ ਗੱਲ ਕਰਕੇ ਮੀਟਿੰਗ ਕਰਕੇ, ਐ ਨਹੀਂ ਵੀ ਸੁਝਾਅ ਪੜੇ ਤੇ ਫਟਾਫਟ ਐਲਾਨ ਕਰਤਾ, ਐ ਗੱਲ ਨਹੀਂ ਬਣਨੀ। ਵੀ ਕੀਤਾ ਉਹਨੂੰ ਕਹੋ ਬੈਠੋ, ਜਿਨ੍ਹਾਂ ਨੇ ਸੁਝਾਅ ਦਿੱਤੇ ਆ ਉਹਨਾਂ ਦੀ ਅਰਦਾਸ ਕਰੋ, ਉਹ ਭੱਜ ਕੇ ਨਹੀਂ ਜਾਣ ਦੇਣੀ। ਉਹਨਾਂ ਦੀ ਡਿਊਟੀ ਲਾਓ, 365 ਦਿਨਾਂ ਦਾ ਇੱਕ ਪ੍ਰੋਗਰਾਮ ਬਣਾਓ। 365 ਦਿਨਾਂ ਦੇ ਵਿੱਚ 365 ਦਿਨ ਕਿਹੜੇ ਕਿਹੜੇ ਬੰਦੇ ਆਉਣਗੇ, ਜਿਹੜਾ ਵੀ ਸਾਨੂੰ ਦਿਨ ਦਿਓਗੇ ਉਹ ਦਿਨ ਅਸੀਂ ਕਰਾਂਗੇ। ਦਿਨ ਜੇ ਤੁਸੀਂ ਸਾਨੂੰ 10 ਦਿਨ ਦੇ ਦਿਓਗੇ ਲਗਾਤਾਰ 10 ਦਿਨ ਆਵਾਂਗੇ, ਜੇ 15 ਦਿਨ ਆਵਾਂਗੇ। ਜਿਹੜੇ ਜਿਹੜੇ ਬੋਲਦੇ ਆ ਉਹ ਲੀਡਰ ਇੱਥੇ ਹਾਜ਼ਰ ਰਹਿਣਗੇ, ਜਿਹੜੇ ਜਿਹੜੇ ਬੋਲਦੇ ਆ ਸਜ਼ਾ ਦਿੰਦੇ ਆ ਉਹ ਸਾਰੇ ਇੱਥੇ ਹਾਜ਼ਰ ਰਹਿਣਗੇ। ਹਾਜ਼ਰ ਕਿਉਂ ਰਹਿਣਗੇ? ਗੁਰੂ ਵੱਡਾ ਕਿ ਬੰਦੇ ਵੱਡੇ ਆ? ਗੁਰੂ ਦਾ ਮਾਮਲਾ। ਜਿਹੜੇ ਜਿਹੜੇ ਬੰਦਿਆਂ ਨੇ ਸੁਝਾਅ ਦਿੱਤਾ, ਜਿਹੜੇ ਜਿਹੜੇ ਬੰਦਿਆਂ ਨੇ ਕਿ ਮੋਰਚਾ ਲਾਉਣਾ ਚਾਹੀਦਾ, ਅਸੀਂ ਵੀ ਕਹਿਣਾ ਲਾਉਣਾ ਚਾਹੀਦਾ, ਪਰ ਉਹ ਇੱਥੇ ਰਹਿਣਗੇ। ਉਹਨਾਂ ਨੂੰ ਭੱਜ ਕੇ ਕਿ ਨਹੀਂ ਜਾਣ ਦੇਣਾ। ਮੁੜ ਕੇ ਸੋਸ਼ਲ ਮੀਡੀਆ ਤੇ ਬੋਲ ਦਿੰਦੇ ਇਹਨੇ ਐ ਨਹੀਂ ਕੀਤਾ ਜੀ, ਇਹਨੇ ਐ ਨਹੀਂ ਕੀਤਾ। ਇੱਕ ਦਿਨ ਆ ਕੇ ਤੇ ਸਾਰਾ ਕੰਮ ਕਰ ਜਾਂਦੇ, ਬੁੱਧੂ ਆਉਂਦੇ ਨਹੀਂਗੇ, ਨਾ ਮੋਰਚੇ 'ਚ ਦਿਸਦੇ ਆ ਨਾ ਕਰਦੇ ਆ। ਇਸ ਕਰਕੇ ਜਿਹੜੇ ਬੰਦੇ ਇੱਥੇ ਕਰਨਗੇ ਇੱਥੇ ਹੀ ਬੈਠਣਗੇ, ਜਿਹੜਾ ਭੱਜੂਗਾ ਲਾਈਨ ਖਿੱਚੀ ਜਾਊਗੀ ਬਾਬਾ ਦੀਪ ਸਿੰਘ ਤਰ੍ਹਾਂ। ਬਈ ਭਾਈ ਜਾਂ ਟਾਂਡਿਆਂ ਵਾਲੀ ਰਹੂਗੀ ਜਾਂ ਭਾਂਡਿਆਂ ਵਾਲੀ ਰਹੂਗੀ। ਮੋਰਚੇ ਦਾ ਐਲਾਨ ਉਦੋਂ ਰਹੂਗਾ ਜਿੰਨਾ ਚਿਰ ਸਾਰਾ ਕੁਝ ਨਹੀਂ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਗਲੇ ਬੁਲਾਰਿਆਂ ਨੂੰ ਬੇਨਤੀ ਕਰਾਂ, ਭਾਈ ਸੁਖਜੀਤ ਸਿੰਘ ਜੀ ਖੋਸਾ ਤੇ ਉਸ ਤੋਂ ਪਹਿਲਾਂ ਸੰਤ ਬਾਬਾ ਫੌਜਾ ਸਿੰਘ ਜੀ ਸੁਭਾਨੇ ਵਾਲਿਆਂ ਦਾ ਜਥਾ ਭਾਈ ਅਵਤਾਰ ਸਿੰਘ ਭੁੱਚੋ ਲੈ ਕੇ ਪਹੁੰਚੇ ਆ। ਭਾਈ ਮੱਖਣ ਸਿੰਘ ਜੀ ਰੌਤਾ, ਲੱਖਾ ਸਿੰਘ ਚੂੜਚੱਕ, ਜੱਗੀ ਡੱਲਾ ਤੇ ਭਾਈ ਬਾਬਾ ਜੱਗੀ ਸਿੰਘ ਪਧੇਰ, ਕਰਮਜੀਤ ਸਿੰਘ ਬਾਗਾ ਪੁਰਾਣਾ, ਬਿਕਰਮ ਸਿੰਘ ਸੰਮੇਵਾਲੀ, ਸ਼ੇਰਵਾ ਸਿੰਘ ਲਖੜ ਪਹੁੰਚਿਆ। ਸਾਰਿਆਂ ਨੂੰ ਜੀਓ ਆਇਆ। ਇੱਕ ਬੇਨਤੀ ਆ ਬੁਲਾਰਿਆਂ ਨੂੰ ਬਾਰ-ਬਾਰ ਕਰਨੀ ਪੈਂਦੀ ਆ ਕਿ ਇੱਥੇ ਸਾਰੇ ਬੁਲਾਰੇ ਸਾਰੇ ਸਤਿਕਾਰਯੋਗ ਹੈ। ਸਮੇਂ ਦਾ ਖਿਆਲ ਰੱਖੋ। ਜੇ ਸਮੇਂ ਦਾ ਖਿਆਲ ਰੱਖਾਂਗੇ ਤੇ ਫੇਰ ਹੀ ਬੈਠ ਕੇ ਮੀਟਿੰਗ ਹੋ ਸਕਦੀ ਹੈ। ਜਿਸ ਹਿਸਾਬ ਨਾਲ ਬੁਲਾਰੇ ਸਮਾਂ ਲੈ ਰਹੇ ਆ, ਇਸ ਹਿਸਾਬ ਨਾਲ ਰਾਤ ਪੈ ਜਾਣੀ ਹੈ ਤੇ ਬੁਲਾਰੇ ਬੈਠਿਆਂ ਤੇ ਮੀਟਿੰਗ ਕਰਨੀ ਕਿਹਨੇ ਹੈ? ਇੱਕ ਇੱਕ ਦੋ ਦੋ ਮਿੰਟਾਂ ਦੇ ਵਿੱਚ ਆਪਣੇ ਸੁਝਾਅ ਦਿਓ ਤੇ ਸੁਝਾਅ ਤੋਂ ਬਾਅਦ ਬੈਠ ਕੇ ਮੀਟਿੰਗ ਕਰਾਂਗੇ। ਸਰਕਾਰ ਆਈ ਵੀ ਆ, ਸਰਕਾਰ ਦੀ ਗੱਲ ਸੁਣ ਲਾਂਗੇ, ਜਿਹੜਾ ਕੁਝ ਕਰਨਾ ਪੰਥ ਦਾ ਫੈਸਲਾ ਇੱਥੇ ਕਰਾਂਗੇ। ਪਰ ਜੇ ਇੱਕ ਇੱਕ ਬੁਲਾਰਾ 20-20 ਮਿੰਟ 25-25 ਮਿੰਟ ਲਊ ਫਿਰ ਤੇ ਬੋਲੇ ਜਾਊ ਭਰਾਵੋ, ਰਾਤ ਦੇ 9 ਵੱਜਣਗੇ ਤੇ ਉਸ ਤੋਂ ਬਾਅਦ ਰੋਟੀਆਂ ਦੀ ਭੁੱਖ ਲੱਗ ਜਾਣੀ ਆ, ਸਾਰਿਆਂ ਨੇ ਚਲੇ ਜਾਣਾ, ਮੀਟਿੰਗ ਕਿਸੇ ਨੇ ਨਹੀਂ ਕਰਨੀ। ਸੋ ਬੁਲਾਰਿਆਂ ਨੂੰ ਬੇਨਤੀ ਹੈ ਕਿ ਸੀਮਿਤ ਸਮਾਂ 2 ਜਾਂ 3 ਮਿੰਟ ਦੇ ਵਿੱਚ ਆਪਣੀ ਗੱਲ ਕਹਿ ਕੇ ਫਤਿਹ ਬੁਲਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ ਭੈ ਅਦਬਨਾ ਬਾਣੀ ਧਾਰਾ, ਜਾਨੋ ਸੋ ਸਿੱਖ ਨਹੀਂ ਹਮਾਰਾ। ਆਪਾਂ ਸਾਰੇ ਸਤਿਗੁਰ ਪਾਤਸ਼ਾਹ ਜੀ ਦੇ ਜਿਹੜੀ ਤੁਹੀਨ ਹੋਈ ਆ 2015 ਚ, ਉਸ ਪੀੜਾ ਨੂੰ ਲੈ ਕੇ ਇੱਥੇ ਉਸ ਚੀਜ਼ ਨੂੰ ਲੈ ਕੇ ਬੈਠੇ ਆ।
ਬਹੁਤ ਜਾਣੇ ਉਹੋ ਹੀ ਹੈ ਜਿਹੜੇ ਉਦੋਂ ਵੀ ਬੈਠੇ ਸੀ, ਅੱਜ ਵੀ ਆਏ ਆ। ਅਲੰਬਾ ਨਹੀਂ ਹੈਗਾ, ਕਿਸੇ ਤੇ ਗਿਲਾ ਨਹੀਂ ਹੈ। 2 ਮਿੰਟ ਬਈ ਮੈਨੂੰ ਵੱਧ ਲੱਗ ਜਾਣੇ ਆ, ਕਿਉਂਕਿ ਮੈਂ ਜੇਲ੍ਹ 'ਚ ਰਿਹਾ ਤੁਹਾਡੇ ਮੋਰਚੇ ਤੇ, ਮੈਂ ਹੁਣੇ ਹੀ ਆਉਣ ਲੱਗਾ। 2 ਮਿੰਟ ਵੱਧ ਲੈਣੇ ਆ। ਪਹਿਲਾਂ ਮਾਫੀ ਮੰਗ ਲੈਣਾ ਸੰਗਤ ਕੋਲੋਂ ਵੀ। ਪਿਛਲੇ ਦਿਨੀ ਇੱਕ ਬਹੁਤ ਭਿਆਨਕ ਕਤਲ ਹੋਇਆ ਸਾਡੇ ਪੰਜਾਬ ਵਿੱਚ। ਉਹ ਨੌਜਵਾਨ ਦੀ ਜਦੋਂ ਮੌਤ ਹੁੰਦੀ ਹੈ ਤੇ ਸੰਸਕਾਰ ਤੋਂ ਬਾਅਦ ਭੋਗ ਹੁੰਦਾ। ਭੋਗ ਤੋਂ ਬਾਅਦ ਉਹਦੇ ਬਾਪੂ ਦੀ ਦਸਤਾਰ ਦੇਖੀ ਗਈ ਹੈ। ਮੈਂ ਇੱਥੇ 2 ਬਾਪੂ ਨੇ ਸਾਡੇ ਕੋਲ, ਮੈਂ ਉਹਨਾਂ ਨੂੰ ਬੁਲਾਉਣਾ ਚਾਹੁੰਦਾ। ਬਸ ਮੈਂ ਤਾਂ ਵੱਧ ਟਾਈਮ ਲੈਣਾ। ਬਾਪੂ ਜੀ ਆਇਓ, ਤੁਸੀਂ ਵੀ ਆਓ। ਬਾਪੂ ਜੀ ਜ਼ਰੂਰ ਉੱਠਿਓ। ਆਓ ਆਓ, ਕੋਈ ਨਹੀਂ ਸੰਗਤ ਜੀ, ਮੀਡੀਆ ਦਾ ਆਪਣਾ ਕੰਮ ਆ, ਆਪਾਂ ਕਰਨੀ ਇਸ ਵਾਸਤੇ ਲੱਗੇ ਆ। ਉੱਥੇ ਖੜਾ ਦਿਓ ਜੀ, ਖੁੱਲੇ ਉੱਥੇ ਹੀ ਖੜਾ ਦਿਓ ਬਾਪੂ ਜੀ, ਇੱਥੇ ਹੀ ਖੜ ਜਾਓ। ਦੇਖੋ ਖਾਲਸਾ ਜੀ, ਇੱਕ ਦਸਤਾਰ ਰੱਖੀ ਗਈ ਸੀ। ਦਸਤਾਰ ਅੱਜ 2 ਦਸਤਾਰਾਂ ਤੁਹਾਡੇ ਕੋਲੋਂ ਇਨਸਾਫ ਮੰਗਦੀਆਂ ਨੇ। ਮੈਂ ਸੰਧਵਾ ਸਾਹਿਬ ਨੂੰ ਇਹ ਬੇਨਤੀ ਕਰਾਂ ਕਿ ਇਹ ਵੀ ਦਸਤਾਰਾਂ ਹੀ ਨੇ, ਜਾਂ ਜਿਹੜਾ ਮੇਰਾ ਨੌਜਵਾਨ ਸੋਸ਼ਲ ਮੀਡੀਆ ਤੇ ਕਹਿੰਦਾ ਸੀ, ਮੈਂ ਕਹਿੰਦਾ ਸਿੱਧੂ ਨੂੰ ਮੂਸੇਵਾਲੇ ਨੂੰ ਇਨਸਾਫ ਮਿਲਣਾ ਚਾਹੀਦਾ, ਬਹੁਤ ਜ਼ਰੂਰੀ ਆ, ਮਿਲ ਵੀ ਰਿਹਾ, ਪਰ ਇਹਨਾਂ ਨੂੰ ਕਦੋਂ ਮਿਲੂਗਾ? ਇੱਕ ਆ ਬੱਚਾ ਬੈਠਾ, ਇਹ ਵੀ ਦਸਤਾਰਧਾਰੀ ਹੈ। ਇਹਨਾਂ ਨੇ ਆਪਣੇ ਪੁੱਤ ਗਵਾਇਆ, ਪੁੱਤ, ਉਹਨੇ ਆਪਣਾ ਪਿਓ ਗਵਾਇਆ। ਅਸੀਂ ਕੀ ਕਰਦੇ ਆਂ? ਜਿਹੜੀ ਮੇਰੀ ਗੱਲ ਅਗਲੀ ਹੈ ਉਹ ਤੁਹਾਨੂੰ ਪਤਾ ਹੀ ਆ ਵੀ ਅਸੀਂ ਕੀ ਕਰਦੇ ਆਂ। ਹੁਣ ਮੈਂ ਬਜ਼ੁਰਗਾਂ ਨੂੰ ਕਹਾਂ ਕਿ ਉਹ ਬਹਿ ਜਾਣ। ਜਿਹੜੇ ਠੀਕ ਸਮਝਦੇ ਆ ਉਹ ਫੋਟੋ ਖਿੱਚ ਲਿਓ, ਤੇ ਤੁਹਾਡੇ ਹੱਥ 'ਚ ਵਰਲਡ ਹੈ। ਨੈਸ਼ਨਲ ਚੈਨਲਾਂ ਨੇ ਸਾਡੀ ਗੱਲ ਇਹ ਲਿਜਾਣੀ ਨਹੀਂ ਹੈ ਮਿੱਤਰੋ, ਇਹ ਨੌਜਵਾਨਾਂ ਨੇ ਗੱਲ ਅੱਗੇ ਲੈ ਕੇ ਜਾਣੀ ਹੈ। ਨੈਸ਼ਨਲ ਚੈਨਲ ਉਹ ਪੇਡ ਹੁੰਦੇ ਆ, ਸਾਰੀ ਗੱਲ ਹੁੰਦੀ ਆ, ਗੁੱਸਾ ਵੀ ਨਾ ਕਰ ਜਾਣ, ਪਰੰਤੂ ਸੋਸ਼ਲ ਮੀਡੀਆ ਵਾਲੇ ਵੀਰੋ, ਆ 2 ਦਸਤਾਰਾਂ ਤੁਸੀਂ ਵੇਖੀਆਂ ਤੇ ਅੱਖਾਂ ਦੇ ਵਿੱਚ ਅਥਰੂ ਵੀ ਦੇਖ ਲਿਓ। ਗੱਲ ਇੱਥੇ ਹੋਈ ਹੈ ਕਿ ਕੀ ਕੀਤਾ ਜਾਵੇ। ਗੁਰਸੇਵਕ ਸਿੰਘ ਜਵਾਰਕਿਆਂ ਵਾਲੇ ਵੀਰ ਬੋਲ ਕੇ ਗਏ ਆ, ਇੱਥੇ ਇੱਕ ਰਜਿਸਟਰ ਲੱਗਣਾ ਚਾਹੀਦਾ। ਜਿੰਨੇ ਜਿੰਨੇ ਇੱਥੇ ਬੋਲ ਕੇ ਗਏ ਤੇ ਜਿੰਨੇ ਸੰਗਤ ਵਿੱਚ ਆਏ ਆ, ਸਾਰੇ ਆਪਦੇ ਨਾਂ ਨੋਟ ਕਰਾ ਦੇਣ, ਤਾਂ ਕਿ ਇਹਦੀ ਰੂਪ ਰੇਖਾ ਬਣ ਸਕੇ। ਜਿੰਨੇ ਬੋਲੇ, ਜਿੰਨੇ ਇੱਥੇ ਆਏ, ਆਪਦੇ ਨਾਂ ਨੋਟ ਕਰਾ ਦੇਣ ਤੇ ਗੁਰਬਾਣੀ ਦਾ ਮਸਲਾ ਗੁਰਬਾਣੀ ਦੇ ਹਵਾਲੇ ਕਰ ਦਿੱਤਾ ਜਾਵੇ। ਗੁਰੂ ਗ੍ਰੰਥ ਸਾਹਿਬ ਦਾ ਮਸਲਾ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਕਰ ਦਿੱਤਾ ਜਾਵੇ। ਜੇ ਇੱਥੇ ਯੋਗ ਜਗ੍ਹਾ ਨਹੀਂ ਲੱਗਦੀ ਤੇ ਲਾਗਲੇ ਗੁਰਦੁਆਰੇ 'ਚ ਸਹਿਜ ਪਾਠ ਆਰੰਭ ਕਰ ਦਿੱਤੇ ਜਾਣ। ਉਹਦਾ ਸਮਾਂ ਨਿਸ਼ਚਿਤ ਕਰ ਲਿਆ ਜਾਵੇ ਕਿ 8 ਦਿਨੀ ਭੋਗ ਪਾਵਾਂਗੇ, 15 ਦਿਨੀ ਪਾਵਾਂਗੇ, ਉੱਥੇ ਸਾਰੇ ਇਕੱਠੇ ਹੋਈਏ। ਦੂਜੀ ਗੱਲ ਆਈ ਸੀ ਪਈ, ਇਹ ਬਾਂਹ ਕਿੱਦਾਂ ਸਰਕਾਰ ਦੀ ਮਰੋੜੀ ਜਾਵੇ। ਉਹ ਮੱਖਣ ਸਿੰਘ ਮੁਸਾਫਰ ਕਰਕੇ ਗਏ ਸੀ ਗੱਲ। ਜਿੱਥੋਂ ਗੱਲ ਸ਼ੁਰੂ ਹੋਈ ਹੋਵੇ ਮੁੱਕਦੀ ਵੀ ਉੱਥੇ ਹੀ ਹੁੰਦੀ ਹੈ। ਤਿਆਰੀ ਕਰਨ ਲਈ ਸਹਿਜ ਪਾਠ ਆਰੰਭ ਕਰ ਲਏ ਜਾਣ, ਲਿਸਟਾਂ ਬਣਾ ਲਈਆਂ ਜਾਣ, ਉਹੋ ਹੀ ਬੱਤੀਆਂ ਵਾਲਾ ਜਿਹੜਾ ਚੌਂਕ ਆ ਉਹਨੂੰ ਟਾਰਗੇਟ ਬਣਾਇਆ ਜਾਣਾ ਚਾਹੀਦਾ ਹੈ। ਸਰਕਾਰ ਬੈਠੀ ਹੈ, ਜਾਨ ਸਾਫ਼ ਦੇ ਦੇਵੇ, ਨਹੀਂ ਤੇ ਆਪਦੇ ਮੁਲਾਜ਼ਮਾਂ ਨੂੰ ਕਹਿ ਕੇ ਆਪਦੀਆਂ ਗੰਨਾਂ ਦੀਆਂ ਨਾਲੀਆਂ ਸਾਫ਼ ਕਰਾ ਲੈਣ, ਕਿਉਂਕਿ ਇਸ ਵਾਰ ਗਿਣਤੀ ਵਧਣੀ ਹੈ। ਇਹ ਗਿਣਤੀ ਵਧਣੀ ਹੈ, ਗੱਲਾਂ 2 ਹੀ ਹੋਣੀਆਂ ਚਾਹੀਦੀਆਂ। ਗੁਰਕਾਨ ਸਿੰਘ ਹੁਣਾਂ ਨੇ ਕਿਹਾ ਸੀ ਵੀ ਜਾਂ ਭਾਂਡਿਆਂ ਵਾਲੀ ਹੈ ਨਹੀਂ ਜਾਂ ਟਾਂਡਿਆਂ ਵਾਲੀ। ਹੁਣ ਇੱਥੇ ਹੀ ਖੜੇ ਹਾਂ ਅਸੀਂ। ਤੇ ਇੱਕ ਗੱਲ ਹੋਰ, ਜਿਹੜੀ ਇਹ ਸਰਕਾਰ ਬੈਠੀ ਹੈ, ਕਿਉਂਕਿ ਪੰਥ ਦਾ ਹਿੱਸਾ ਨੇ ਕਰਤਾਰ ਸਿੰਘ ਸੰਧਵਾ ਅੰਮ੍ਰਿਤਧਾਰੀ ਨੇ, ਪ੍ਰੇਮੀਆਂ ਦਾ ਹੰਕਾਰ। ਉਹ ਮਾਝੀ ਸਾਹਿਬ ਨੇ ਦੱਸ ਹੀ ਦਿੱਤਾ, ਤੁਸੀਂ ਸਾਰਿਆਂ ਨੇ ਸੁਣ ਲਿਆ ਵੀ ਕਿਵੇਂ ਝੱਗਾ ਚੁੱਕਦੇ ਨੇ। ਨੌਜਵਾਨੋ, ਤੁਹਾਨੂੰ ਆਵਾਜ਼ ਮਾਰ ਰਹੇ ਨੇ,
ਤੁਹਾਡੀ ਅਣਖ ਨੂੰ ਵਿਗਾੜ ਰਹੇ ਨੇ। ਉਹਦੇ ਵਾਸਤੇ ਸੱਜੀ ਟੀਮ ਇੱਥੇ ਹੀ ਮੋਰਚੇ ਤੇ ਘੜੀ ਜਾਣੀ ਚਾਹੀਦੀ, ਇਹਨਾਂ ਦਾ ਮੂੰਹ ਤੋੜਵਾ ਜਵਾਬ ਦਿੱਤਾ ਜਾਣਾ ਚਾਹੀਦਾ। ਗੁਰੂ ਗ੍ਰੰਥ ਸਾਹਿਬ ਖਿਲਾਰਦੇ ਨੇ ਤੇ ਫਿਰ ਪ੍ਰਕਾਸ਼ ਕਰਨ ਨੂੰ ਵੀ ਗੁਰੂ ਗ੍ਰੰਥ ਸਾਹਿਬ ਭਾਲਦੇ ਨੇ। ਤੇ ਦੂਜੀ ਅੱਜ ਘਟਨਾ ਫੇਰ ਸਰਾਜ ਪਿੰਡ 'ਚ ਵਾਪਰ ਗਈ ਹੈ ਕਿ ਅਕਾਲੀ ਦਲ ਬਾਦਲ ਦਾ ਬੰਦਾ ਬਾਈਬਲ ਮੋਰਚੇ ਤੇ ਹੋਕਾ ਦੇਣ ਵਾਲਿਆਂ ਨੂੰ ਰੋਕਦਾ ਹੈ ਵੀ ਉੱਥੇ ਨਹੀਂ ਜਾਣਾ। ਹੁਣ ਤੁਸੀਂ ਜਿੰਨੇ ਇੱਥੇ ਬੈਠੇ ਹੋ ਇਹ ਸੋਚੋ ਵੀ ਅਸੀਂ ਕਿਸੇ ਲੀਡਰਾਂ ਦੀ ਪੁਸਤ ਪਨਾਹੀ ਕਰਨ ਵਾਲੇ ਲੋਕਾਂ ਦੇ ਨਾਲ ਖੜੇ ਆ ਜਾਂ ਗੁਰੂ ਗ੍ਰੰਥ ਸਾਹਿਬ ਨਾਲ ਖੜੇ ਆ। ਜੇ ਤਾਂ ਗੁਰੂ ਗ੍ਰੰਥ ਸਾਹਿਬ ਨਾਲ ਖੜੇ ਆ ਤੇ ਅੱਜ ਹੀ ਹੱਥ ਖੜੇ ਕਰਕੇ ਕਹੋ ਵੀ ਇਹਨਾਂ ਦਾ ਅਸੀਂ ਸਮਾਜਿਕ ਬਾਈਕਾਟ ਅਸੀਂ ਕਰਾਂਗੇ ਉਹਨਾਂ ਰਿਸ਼ਤੇਦਾਰਾਂ ਦਾ ਜਿਹੜੇ ਸੌਦੇ ਨਾਲ ਸੰਬੰਧ ਰੱਖਦੇ ਨੇ। ਫਿਰ ਤਾਂ ਹੋਈ ਗੱਲ। ਇੱਕ ਵਾਰੀ ਹੱਥ ਹੋਰ ਖੜੇ ਕਰਾਉਣੇ ਨੇ। ਜਥੇਦਾਰ ਡੰਮੀ ਜਥੇਦਾਰ ਜਿਹੜਾ 328 ਸਰੂਪਵਾਰ ਉਹਦੀ ਜ਼ੁਬਾਨ ਨੂੰ ਤਾਲਾ ਲੱਗਿਆ ਹੋਇਆ, ਬੋਲਿਆ ਨਹੀਂ, ਸਿੱਖਾਂ ਨੂੰ ਕੁੱਟਿਆ ਗਿਆ, ਦਸਤਾਰਾਂ ਰੋਲੀਆਂ ਗਈਆਂ, ਕਕਾਰਾਂ ਦੀ ਬੇਅਦਬੀ ਕੀਤੀ ਗਈ। ਉਦੋਂ ਸੰਧਵਾ ਸਾਹਿਬ ਹਸਪਤਾਲ ਗਏ ਸੀ, ਇਹਨਾਂ ਨੇ ਵੇਖਿਆ ਸੀ ਸਾਰਾ ਕੁਝ। ਅਸੀਂ ਇਹਨੂੰ ਸਮਾਪਤ ਕਰਨਾ ਚਾਹੁੰਦੇ ਆ। ਜੇ ਸਰਕਾਰ ਕਰ ਦੇਵੇ ਤਾਂ ਅਸੀਂ ਹਜੇ ਉਹਨਾਂ ਨਾਲ ਵੀ ਹਿਸਾਬ ਕਰਨਾ। ਕਿਉਂ ਕਰਨਾ ਜੀ ਕਿ ਨਹੀਂ ਕਰਨਾ? 328 ਵਾਲਾ ਉਹ ਜੀ ਕਰਨਾ ਜੀ ਸਾਰਿਆਂ ਨੇ। ਫੇਰ ਜਥੇਦਾਰ ਦੀ ਜ਼ੁਬਾਨ ਬੰਦ ਹੋਈ ਨੂੰ 10-15 ਦਿਨ ਹੋ ਗਏ। ਗੁਰਸੇਵਕ ਸਿੰਘ ਫੌਜੀ ਦੇ ਉੱਤੇ ਕਮੈਂਟ ਕਰਨ ਲਈ ਤੇ ਉਹਨਾਂ ਕੋਲ ਟਾਈਮ ਸੀਗਾ ਕਿ ਤੈਨੂੰ ਕਿਹੜਾ ਮੈਂ ਕਿਹਾ ਸੀ ਗਵਾਹੀ ਦੇ। ਪਰ ਜਿੱਦਣ ਪ੍ਰੇਮੀਆਂ ਨੂੰ ਸਜ਼ਾ ਹੋ ਗਈ ਉਹਦਾ ਮੂੰਹ ਹੀ ਨਹੀਂ ਖੁੱਲਿਆ, ਕਿਉਂਕਿ ਉਹਦੇ ਬਾਦਲਾਂ ਦੇ ਯਾਰਾਂ ਦੇ ਯਾਰ ਆ। ਇਹ ਗੱਲ ਸੋਚਣੀ ਪਊਗੀ। ਹੁਣ ਤੁਸੀਂ ਹਵਾਰਾ ਜੀ ਨੂੰ 7 ਲੱਖ ਨੇ ਚੁਣਿਆ ਸੀਗਾ, ਸਰਬੱਤ ਖਾਲਸੇ ਵਾਲੀ ਟੀਮ ਵੀ ਬੈਠੀ ਆ। ਇੱਕ ਵਾਰੀ ਹੱਥ ਫੇਰ ਖੜੇ ਕਰ ਦਿਓ ਵੀ ਤੁਹਾਡਾ ਜਥੇਦਾਰ ਹਰਪ੍ਰੀਤ ਆ ਜਾਂ ਹਵਾਰਾ। ਅੱਜ ਤੋਂ ਬਾਅਦ ਕੋਈ ਵੀ ਐਪਲੀਕੇਸ਼ਨ, ਚਾਹੇ ਅਸੀਂ ਮਰ ਜਾਈਏ, ਜੋ ਮਰਜ਼ੀ ਹੋ ਜਾਏ, ਤੁਸੀਂ ਇਹ ਵੀ ਵਾਅਦਾ ਕਰੋ ਕਿ ਅਸੀਂ ਇਹਦੇ ਕੋਲ ਕੋਈ ਵੀ ਸ਼ਿਕਾਇਤ ਲੈ ਕੇ ਨਹੀਂ ਜਾਵਾਂਗੇ। ਕਿਉਂਕਿ ਅਸੀਂ ਸ਼ਿਕਾਇਤਾਂ ਲੈ ਕੇ ਤੁਰੇ ਫਿਰਦੇ ਆ, ਉਹ ਬਾਦਲਾਂ ਦੀ ਪੁਸ਼ਤ ਪਨਾਹੀ ਕਰੀ ਜਾਂਦਾ। ਅਸੀਂ ਗੁਲਾਬ ਦੇ ਫੁੱਲ ਖਰਾਬ ਨਾ ਕਰੋ ਮੇਰੇ ਵੀਰੋ, ਤੁਸੀਂ ਇੱਥੇ ਕੌਮ ਦੇ ਹੀਰੇ ਆਏ ਹੋ। ਗੁਲਾਬ ਦੇ ਫੁੱਲਾਂ ਦੀ ਕਦਰ ਕਰੋ। ਜੇ ਕੋਈ ਗੁਲਾਬ ਦੇ ਫੁੱਲ ਵਰਸਾਉਣ ਵਾਲਾ ਆ ਤੇ ਵਰਸਾ ਲਾਂਗੇ। ਸੋ ਇਸ ਕਰਕੇ ਹੁਣ ਆ ਗਈ ਸਰਕਾਰ ਦੀ ਬਾਂਹ ਕਿੱਦਾਂ ਮਰੋੜੀ ਜਾਵੇ, ਮੋਰਚੇ ਨੂੰ ਲੰਮਾ ਕੀਤਾ ਜਾਵੇ। ਗੁਰਬਾਣੀ ਦੀ ਬੇਅਦਬੀ ਹੋਈ ਸੀ, ਗੁਰੂ ਗ੍ਰੰਥ ਸਾਹਿਬ ਦੀ ਟੇਕ ਲੈ ਕੇ ਸ੍ਰੀ ਸਹਿਜ ਪਾਠ ਸਾਹਿਬ ਜਾਂ ਅਖੰਡ ਪਾਠ ਸਾਹਿਬ ਦੀ ਲੜੀ ਇੱਥੇ ਆਰੰਭ ਹੋ ਜਾਣੀ ਚਾਹੀਦੀ ਹੈ। ਇਸ ਜਗ੍ਹਾ ਨੂੰ ਛੱਡਣਾ ਨਹੀਂ ਚਾਹੀਦਾ। ਇਹਨਾਂ ਤਿੰਨਾਂ ਥਾਵਾਂ ਤੋਂ ਵੱਧ ਕੋਈ ਹੋਰ ਥਾਂ ਨਹੀਂ ਚੰਗੀ ਲੱਗਣੀ ਚਾਹੀਦੀ। ਬਰਗਾੜੀ, ਬਾਈਬਲ ਤੇ ਕੋਟਕਪੂਰਾ, ਬਸ ਇੱਥੇ ਹੀ ਫੇਰ ਆਪਾਂ ਜੇ ਸਹਿਜ ਪਾਠ ਕਰਾਂਗੇ, ਜੇ 15 ਦਿਨੀ ਭੋਗ ਪਾਵਾਂਗੇ ਤੇ ਮਹੀਨੇ ਬਾਅਦ ਰਿਜ਼ਲਟ ਲੈ ਲਿਓ। ਜੇ ਅਖੰਡ ਪਾਠ ਸਾਹਿਬ ਕਰਾਂਗੇ ਤੇ ਮੇਰਾ ਖਿਆਲ 10 ਕੁ ਹੋਣਗੇ। ਇਹ ਤੁਸੀਂ ਦੇਖ ਲਓ ਵੀ ਕਰਨਾ ਕੀ ਹੈ। ਗੁਰਬਾਣੀ ਨੇ ਸਾਨੂੰ ਆਸਰਾ ਦੇਣਾ, ਗੁਰਬਾਣੀ ਨੂੰ ਅਸੀਂ ਸਮਰਪਿਤ ਹੋਈਏ ਤੇ ਜਿਹੜੇ ਸਮਰਪਿਤ ਹੋਣਾ ਚਾਹੁੰਦੇ ਆ ਇੱਥੇ ਰਜਿਸਟਰ ਤੇ ਨਾਂ ਲਿਖਾ ਦੇਣ। ਤੇ ਇੱਕ ਗੱਲ ਛੋਟੀ ਕਰਕੇ ਸਮਾਪਤੀ ਕਰਾਂ ਵੀ ਸੁਖਰਾਜ ਨੂੰ ਉਲਾਂਭੇ ਦੇਣੇ ਬੰਦ ਕਰ ਦਈਏ। ਧੰਨਵਾਦ ਜਿਹਨੇ ਪਿਓ ਗਵਾ ਕੇ, ਧੰਨਵਾਦ ਉਹਨਾਂ ਬਜ਼ੁਰਗਾਂ ਦਾ ਜਿਨ੍ਹਾਂ ਨੇ ਪੁੱਤ ਗਵਾ ਕੇ ਫੇਰ ਦੁਬਾਰਾ ਸ਼ੁਰੂ ਕੀਤਾ। ਹੁਣ ਅਸੀਂ ਸ਼ਰਮ ਕਰ ਲਈਏ, ਮੋਰਚੇ ਨੂੰ ਆਪਦਾ ਸਮਝ ਲਈਏ ਤੇ ਇੱਥੇ ਰਹਿਣਾ ਸ਼ੁਰੂ ਕਰ ਦਈਏ। ਸੋ ਇੰਨਾ ਕੁਝ ਕਹਿੰਦਾ ਹੋਇਆ, ਜੇ ਕਿਸੇ ਆਪਣੇ ਦੇ ਖਿਲਾਫ ਕੁਝ ਕਹਿ ਗਿਆ ਹੋਵਾਂ ਖਿਮਾ ਮੰਗਦਾ, ਪਰੰਤੂ ਜਿਹੜਾ ਬਾਦਲ ਪਰਿਵਾਰ ਤੇ ਜਿਹੜੇ ਸਰਸੇ ਦੇ ਯਾਰ ਆ ਉਹਨਾਂ ਦੇ ਖਿਲਾਫ ਬੋਲੇ ਇੱਕ ਵੀ ਸ਼ਬਦ ਦੀ ਮੁਆਫੀ ਨਹੀਂ ਹੈ। ਸੋ ਇਸ ਕਰਕੇ ਭਾਈ ਹੁਣ ਸਾਨੂੰ ਇੱਕ ਸੂਤਰ ਵਿੱਚ ਪਰੋਏ ਜਾਣਾ ਚਾਹੀਦਾ। ਜਿਹੜੀ ਬਾਬਾ ਰਾਜਾ ਰਾਜ ਸਿੰਘ ਨੇ ਗੱਲ ਕਹੀ ਸੀ, ਮੈਨੂੰ ਦੁੱਖ ਹੋਇਆ ਉਹਦਾ ਜਵਾਬ ਨਹੀਂ ਮਿਲਿਆ। ਉਹਦਾ ਜਵਾਬ ਮੈਂ ਆਸ ਕਰਦਾ ਛੇਤੀ ਆਵੇ, ਉਹ ਤੁਸੀਂ ਸਾਰੇ ਸਮਝਦੇ ਹੋ। ਸੋ ਭਾਈ ਹੁਣ ਸਰਕਾਰ ਆਈ ਹੈ, ਗੱਲ ਇਹਨਾਂ ਦੀ ਆਪਾਂ ਧਿਆਨ ਨਾਲ ਸੁਣਨੀ ਹੈ, ਪ੍ਰੇਮ ਨਾਲ ਸੁਣਨੀ ਹੈ। ਟਾਈਮ ਦੀ ਕੋਈ ਪਰਵਾਹ ਨਹੀਂ, ਪਰ ਜੇ ਸਰਕਾਰ ਸਾਨੂੰ ਆਪਣੇ ਸਮਝਦੀ ਹੈ ਤੇ ਫਿਰ ਚੰਗਾ ਫੈਸਲਾ ਲੈ ਲਵੇ। ਗਵਾਹੀਆਂ ਦੀ ਗੱਲ ਸੀ, ਅਸੀਂ ਇੱਕ ਨਹੀਂ 4-4 ਗਵਾਹੀਆਂ ਦੇਣ ਨੂੰ ਤਿਆਰ ਹਾਂ ਤੇ ਦੇ ਵੀ ਰਹੇ ਆ ਲੋਕ।
परंतु ਜਿਹੜੇ ਸਾਡੇ ਲੋਕ ਗਵਾਹੀਆਂ ਦੇ ਰਹੇ ਉਹਨਾਂ ਨੂੰ ਤੁਸੀਂ ਇੱਕ ਗਨਮੈਨ ਦੇ ਦਿੰਦੇ ਹੋ 303 ਵਾਲਾ ਉਹਦੀ ਚੱਲਦੀ ਨਹੀਂ ਹੈਗੀ ਤੇ ਸੌਦਾ ਸਾਹਿਬ ਦੋਸ਼ੀ ਵਾਲਿਆਂ ਨੂੰ ਤੁਸੀਂ 15 ਦੇਈ ਜਾਂਦੇ ਆ ਉਹਨਾਂ ਨੂੰ AK-47 ਫੜਾਈਆਂ ਹੋਈਆਂ ਹੁਣ ਅਸੀਂ ਤੁਹਾਡੇ ਤੇ ਵਿਸ਼ਵਾਸ ਤਾਂ ਨਹੀਂ ਕਰਦੇ ਸੰਧਵਾ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਅਗਲੀ ਮੈਂ ਬੇਨਤੀ ਕਰਾਂ ਸਿੰਘ ਸਾਹਿਬ ਭਾਈ ਸਤਨਾਮ ਸਿੰਘ ਜੀ ਖੰਡਾ 5 ਪਿਆਰੇ ਸਾਹਿਬਾਨਾਂ ਦੇ ਵਿੱਚੋਂ ਉਹਨਾਂ ਨੂੰ ਬੇਨਤੀ ਹੈ ਕਿ ਸੰਗਤਾਂ ਨਾਲ ਸੰਬੋਧਨ ਹੋਣਗੇ। ਕੁਝ ਸੰਗਤਾਂ ਤੋਂ ਮੈਂ ਮਾਫੀ ਚਾਹੁੰਦਾ ਕਿ ਸਮਾਂ ਬੜਾ ਸਮਾਪਤ ਹੋ ਰਿਹਾ। ਕਮਲਜੀਤ ਸਿੰਘ ਬਾਗਾ ਪੁਰਾਣਾ, ਭਾਈ ਗੁਰਚਰਨ ਸਿੰਘ ਜੀ ਗੱਟੀ ਜਲਾਲਾਬਾਦ, ਬੀਬੀ ਕੁਲਵੀਰ ਕੌਰ, ਬਲਰਾਜ ਸਿੰਘ ਮੋਗਾ, ਹੋਰ ਮੇਰੇ ਬਹੁਤ ਸਾਰੇ ਸਤਿਕਾਰਯੋਗ ਜਿਹੜੇ ਬੁਲਾਰੇ ਆ ਹਜੇ ਉਹਨਾਂ ਦਾ ਸਮਾਂ ਸੀ ਪਰ ਬੜਾ ਸਮਾਂ ਸੀਮਤ ਹੈ। ਇਹਨਾਂ ਤੋਂ ਬਾਅਦ ਮੈਂ ਬੇਨਤੀ ਕਰੂੰ ਕਿ ਭਾਈ ਗੁਰਸੇਵਕ ਸਿੰਘ ਫੌਜੀ ਮੱਲ ਕੇ ਗਵਾਹ ਮੱਲ ਕੇ ਕਾਂਡ ਉਹਨਾਂ ਨੂੰ ਵੀ ਬੇਨਤੀ ਹੈ ਕਿ ਸਟੇਜ ਦੇ ਨੇੜੇ ਆਉਣ 2 ਮਿੰਟ ਵਾਸਤੇ ਸੰਗਤਾਂ ਨਾਲ ਉਹ ਵੀ ਸੰਬੋਧਨ ਹੋਣਗੇ। ਭਾਈ ਗੁਰਸੇਵਕ ਸਿੰਘ ਫੌਜੀ ਮੱਲ ਕੇ। ਗੁਰੂ ਪਿਆਰੀ ਸਾਧ ਸੰਗਤ ਜੀ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲਗਭਗ 10:30 ਵਜੇ ਤੋਂ ਲੈ ਕੇ ਹੁਣ ਤੱਕ ਸੁਝਾਅ ਆ ਚੁੱਕੇ ਨੇ। ਤਾਂ ਸਭ ਤੋਂ ਪਹਿਲਾਂ ਤਾਂ ਸਾਨੂੰ ਇੱਕ ਗੱਲ ਕਰਨੀ ਚਾਹੀਦੀ ਹੈ ਕਿ ਜਿਹੜੀ ਸਟੇਟ ਪਾਲਿਸੀ ਦੀ ਗੱਲ ਸਾਡੇ ਵੱਡੇ ਵੀਰ ਨੇ ਸ਼ੁਰੂ ਕੀਤੀ ਸੀ ਉਹਨੂੰ ਆਪਾਂ ਤੇ ਕੁਝ ਕਹਿ ਨਹੀਂ ਸਕਦੇ। ਆਪਾਂ ਉਹਨੂੰ ਲਾਹਨਤਾਂ ਪਾ ਸਕਦੇ ਹਾਂ ਵੀ ਅੱਜ ਦਾ ਇਕੱਠ ਸਟੇਟ ਪਾਲਿਸੀ ਨੂੰ ਲਾਹਨਤਾਂ ਪਾਉਂਦਾ ਹੈ ਕਿ ਉਹ ਸਿੱਖਾਂ ਉੱਤੇ ਹੀ ਕਿਉਂ ਆਣ ਕੇ ਜ਼ੁਲਮ ਕਰਦੀ ਹੈ। ਤੇ ਦੂਸਰਾ ਸਪੀਕਰ ਸਾਹਿਬ ਬੈਠੇ ਨੇ ਇਹਨਾਂ ਨੂੰ ਇੱਕ ਸੁਨੇਹਾ ਦਿੰਦੇ ਆ ਕਿ ਸਟੇਟ ਪਾਲਿਸੀ ਦੀਆਂ ਜਿਹੜੀਆਂ ਗੱਲਾਂ ਨੇ ਉਹਨਾਂ ਨੂੰ ਛੱਡ ਕੇ ਤੇ ਆਪਣੇ ਪੰਜਾਬ ਦੇ ਮੁੱਦੇ ਤੇ ਆ ਜਾਓ। ਦੂਸਰੀ ਬੇਨਤੀ ਹੈ ਜਿਹੜੀ ਖਾਰਾ ਸਾਹਿਬ ਹੋਣਾ ਨੇ ਦੱਸੀ ਸੀ ਪਹਿਲਾਂ ਹੀ, ਉਹਦੇ ਵਾਸਤੇ ਅਸੀਂ ਟਾਈਮ ਨਹੀਂ ਦੇਣਾ, ਵਾਰਨਿੰਗ ਦੇਣੀ ਹੈ ਵੀ ਆਹ ਦਿਨ ਹੈ ਤੇ ਇਹਨਾਂ ਦਿਨਾਂ ਦੇ ਵਿੱਚ ਜੇ ਕਰ ਸਕਦੇ ਤੇ ਕਰ ਲਓ, ਨਹੀਂ ਤੇ ਸਾਡਾ ਇਹ ਜਿਹੜਾ ਕਾਫਲਾ ਇਸ ਤਰ੍ਹਾਂ ਹੀ ਚੱਲਦਾ ਰਹੇਗਾ। ਉਹ ਕੀ ਹੈ 129 ਜਿਹਦੇ ਵਿੱਚ 307 ਲੱਗੀ ਹੈ, ਉਹਦੇ ਵਿੱਚ ਹੀ ਬਾਦਲਾਂ ਦੇ ਗਲੇ ਨੂੰ ਹੱਥ ਪੈਣੇ ਆ ਤੇ ਉਹਨੂੰ ਮੈਂ ਆਪਣੀ ਸੋਚ ਮੁਤਾਬਕ ਕਹਿਣਾ ਕਿ 15 ਦਿਨਾਂ ਦੀ ਵਾਰਨਿੰਗ ਦਿੰਦੇ ਆ ਕਿ 15 ਦਿਨਾਂ ਦੇ ਵਿੱਚ ਉਹ ਕੋਰਟ ਵਿੱਚ ਪਹੁੰਚਣਾ ਚਾਹੀਦਾ ਕੇਸ। ਤੀਸਰੀ ਗੱਲ ਹੈ ਕਾਂਗਰਸ ਵੀ ਮਰ ਗਈ, ਅਕਾਲੀ ਵੀ ਮਰ ਗਏ ਤੇ ਪੰਥ ਵਸੇ ਮੈਂ ਉਜੜਾ ਮਨ ਚਾਉ ਘਨੇਰਾ ਉਹ ਕਿੱਥੇ ਆ? ਪੰਥ ਨੂੰ ਅੱਜ ਤੋਂ ਜਿੰਨੇ ਆਪਾਂ ਇੱਥੇ ਆਏ ਆਪਾਂ ਇੱਕ ਪ੍ਰਣ ਕਰੀਏ, ਕੋਈ ਟਕਸਾਲੀ ਹੈ, ਕੋਈ ਮਿਸ਼ਨਰੀ ਹੈ, ਕੋਈ ਨਿਹੰਗ ਸਿੰਘ ਹੈ, ਕੋਈ ਹੋਰ ਹੈ, ਅੱਜ ਤੋਂ ਗਾਂ ਪ੍ਰਣ ਕਰ ਲਈਏ ਕਿ ਅਸੀਂ ਸਾਰਿਆਂ ਨੇ ਇੱਕ ਪਲੇਟਫਾਰਮ ਤੇ ਖੜੇ ਹੋਣਾ ਹੈ। ਉਹ ਪਲੇਟਫਾਰਮ ਹੈ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਤੇ ਕਿਸੇ ਵੀ ਹੋਰ ਪਾਸੇ ਜਾਣ ਦੀ ਲੋੜ ਨਹੀਂ। ਮੈਨੂੰ ਗੱਲ ਯਾਦ ਆਉਂਦੀ ਆ, ਕਹਿੰਦੇ ਇੱਕ ਵਾਰ ਸੰਤ ਭਿੰਡਰਾਂ ਵਾਲਿਆਂ ਨੇ ਕਿਹਾ ਸੀ, ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਅਕਾਲੀਆਂ ਨੂੰ ਕਿਹਾ ਸੀ ਆਓ ਇੱਥੇ ਮੰਜੀ ਸਾਹਿਬ ਦੀਵਾਨ ਹਾਲ ਦੇ ਲਾਗੇ ਆਣ ਕੇ ਬੈਠ ਜਾਓ, ਜੇ ਤੁਹਾਨੂੰ ਲੋੜ ਹੈ ਹੋਟਲਾਂ ਦੀ ਖਾਣ ਦੀ ਤੇ ਜਾ ਕੇ ਸਿੰਧੀ ਹੋਟਲ ਵਿੱਚ ਜਾ ਕੇ ਬੈਠ ਕੇ ਉੱਥੇ ਹੀ ਰੋਟੀ ਪਾਣੀ ਖਾਈ ਜਾਓ। ਪਰ ਭਾਰਤ ਦੀ ਰਾਣੀ ਨੂੰ ਜਾ ਕੇ ਇਹੀ ਸੁਨੇਹਾ ਮਿਲਣਾ ਚਾਹੀਦਾ ਕਿ ਸਿੱਖ ਇਕੱਠੇ ਹੋ ਗਏ ਨੇ। ਪਰ ਸ਼ਾਮ ਤੱਕ ਇੱਕ ਦੋ ਜਿਹੜੇ ਉੱਡ ਕੇ ਉੱਥੇ ਆਪਦੀ ਮਾਂ ਨੂੰ ਮਿਲਣ ਚੱਲ ਗਏ ਸਨ। ਅੱਜ ਉਹਨਾਂ ਦੀ ਗੱਲ ਆਪਾਂ ਮੰਨ ਲਈਏ ਵੀ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਆ ਜਾਈਏ ਤੇ ਆਪਾਂ ਕਿਸੇ ਹੋਰਨਾਂ ਨੂੰ ਛੱਡ ਕੇ ਸਰਕਾਰ ਸਾਡੇ ਕੋਲ ਚੱਲ ਕੇ ਆਉਂਦੀ ਹੈ ਪਰ ਕੁਝ ਲੈ ਕੇ ਆਵੇ, ਫਿਰ ਪਤਾ ਲੱਗੇਗਾ ਸਰਕਾਰ ਨੂੰ ਵੀ ਇਹ ਇੱਕ ਥਾਂ ਇਕੱਠੇ ਹੋ ਗਏ ਨੇ। ਔਰ ਇੱਕ ਹੋਰ ਗੱਲ ਹੈ ਵੀ ਆਪਾਂ ਕਹਿੰਦੇ ਆ ਕਿ ਇੱਥੋਂ ਹੁਣੇ ਹੀ ਕਿਹਾ ਸੀ ਉਹਨਾਂ ਨੇ ਬਾਬਾ ਰਾਜਾ ਰਾਜ ਸਿੰਘ ਹੋਣਾ ਨੇ, ਉਹ ਵੀ ਇੱਕ ਚੰਗੀ ਗੱਲ ਹੈ ਕਿ ਗ੍ਰਿਫਤਾਰੀਆਂ ਇੱਥੋਂ ਹੀ ਸ਼ੁਰੂ ਹੋਣ ਤੇ ਸਹਿਜ ਪਾਠ ਜਿਹੜਾ ਅੱਜ ਹੀ ਆਰੰਭ ਕਰ ਦੇਣਾ ਚਾਹੀਦਾ ਹੈ। ਅਖੰਡ ਪਾਠ ਸਾਹਿਬ ਕਲਚਰ ਕੋਈ ਇੰਨਾ ਚੰਗਾ ਨਹੀਂ, ਜੇ ਭਾਵੇਂ ਮੈਨੂੰ ਮਾੜਾ ਕਹੋ ਤੇ ਭਾਵੇਂ ਬੁਰਾ ਕਹੋ। ਸਹਿਜ ਪਾਠ ਆਰੰਭ ਹੋਏਗਾ ਸਿਰਫ ਗੁਰਦੁਆਰਾ ਸਾਹਿਬ 'ਚ ਜਾ ਕੇ ਅੱਜ, ਉਸ ਤੋਂ ਬਾਅਦ ਇੱਥੇ ਬੈਠ ਕੇ ਕੁਝ ਸਿੰਘਾਂ ਦੀ ਡਿਊਟੀ ਲਾਈ ਜਾਵੇ ਜਿਹੜੇ ਪਹਿਲੋਂ ਬਾਣੀ ਪੜ੍ਹਨ ਤੇ ਨਾਲ ਦੀ ਨਾਲ ਅਰਥ ਵੀ ਸਮਝਾਉਣ ਤੇ 15 ਦਿਨਾਂ ਬਾਅਦ ਸਮਾਪਤੀ ਹੋਵੇ ਤੇ ਫਿਰ ਅਗਲਾ ਸਹਿਜ ਪਾਠ ਜਿਹੜਾ ਉਹ ਇੱਥੇ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕਰਕੇ ਇੱਥੇ ਭੋਗ ਪਵੇ ਤੇ ਇੱਥੇ ਹੀ ਆਣ ਕੇ ਉੱਥੋਂ ਆਰੰਭਤਾ ਹੋਵੇ। ਕਿਉਂਕਿ ਅੱਜ ਦੀ ਮਾਫੀ ਚਾਹੁੰਦੇ ਆ ਵੀ ਅੱਜ ਮੀਂਹ ਦਾ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਆਪਾਂ ਨਹੀਂ ਕਰ ਸਕੇ, ਕਿਉਂਕਿ ਜੇ ਗੁਰੂ ਸਾਹਿਬ ਪ੍ਰਕਾਸ਼ ਹੋਣਗੇ ਤੇ ਸਾਨੂੰ ਕੋਈ એનર્ਜੀ ਜਿਹੜੀ ਮਿਲੇਗੀ ਤੇ ਉਸ ਤਰ੍ਹਾਂ ਬੈਠਾਂਗੇ ਤੇ ਉਸ ਤਰ੍ਹਾਂ ਸਾਡੀ ਗੱਡੀ ਨਹੀਂ ਚੱਲਣੀ। ਸਾਰਿਆਂ ਦਾ ਧੰਨਵਾਦ ਹੈ ਜਿੰਨੇ ਤੁਸੀਂ ਸੁਝਾਅ ਦਿੱਤੇ ਨੇ, ਆਪਾਂ ਸਾਰਿਆਂ ਨੇ ਰਲ ਕੇ ਮੁੜ ਕੇ ਉਹਨਾਂ ਸੁਝਾਵਾਂ ਨੂੰ ਆਪਣਾ ਅੱਗੇ ਲੈ ਕੇ ਚੱਲਣਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਧੰਨਵਾਦ। ਬੇਨਤੀ ਕਰਾਂ ਗੁਰਸੇਵਕ ਸਿੰਘ ਜੀ ਫੌਜੀ ਮੱਲ ਕੇ
ਗੁਰਸੇਵਕ ਸਿੰਘ ਜੀ ਫੌਜੀ ਮਲ ਕੇ ਨਹੀਂ ਨੇੜੇ। ਮੈਂ ਬੇਨਤੀ ਕਰਾਂ ਭਾਈ ਪਾਲ ਸਿੰਘ ਫਰਾਂਸ 2 ਮਿੰਟ ਵਾਸਤੇ ਉਹ ਸੰਗਤਾਂ ਨਾਲ ਸੰਬੋਧਨ ਕਰਨਗੇ। ਪਾਲ ਸਿੰਘ ਫਰਾਂਸ। ਉਸ ਤੋਂ ਬਾਅਦ ਮੈਂ ਬੇਨਤੀ ਕਰਦਾ ਭਾਈ ਕਮਲਜੀਤ ਸਿੰਘ ਬਾਗਾ ਪੁਰਾਣਾ, ਉਹਨਾਂ ਨੂੰ ਬੇਨਤੀ ਹੈ ਕਿ 2 ਮਿੰਟ ਵਾਸਤੇ ਆ ਕੇ ਸਟੇਜ ਤੇ ਆਪਣੀ ਹਾਜ਼ਰੀ। ਭਾਈ ਕਮਲਜੀਤ ਸਿੰਘ ਬਾਗਾ ਪੁਰਾਣਾ। ਉਹਨਾਂ ਤੋਂ ਬਾਅਦ ਅਮਿਤੋਜ ਸਿੰਘ ਮਾਨ, ਉਹ ਵੀ ਸਟੇਜ ਦੇ ਨੇੜੇ ਆ ਜਾਣ। ਉਹਨਾਂ ਤੋਂ ਬਾਅਦ ਬਾਬਾ ਬਖਸ਼ੀਸ਼ ਸਿੰਘ ਜੀ, ਉਹ ਸਟੇਜ ਦੇ ਨੇੜੇ ਰਹਿਣ। ਬਾਬਾ ਹਰਦੀਪ ਸਿੰਘ ਜੀ ਗੁਰੂ ਸਰ ਮਹਾਰਾਜ, ਉਹ ਵੀ ਸਟੇਜ ਦੇ ਨੇੜੇ ਰਹਿਣ। ਅਗਲੇ ਬੁਲਾਰਿਆਂ ਨੂੰ ਬੇਨਤੀ, ਸਮਾਂ ਬੜਾ ਸੀਮਤ ਹੈ, ਸਾਰੇ 2-2 ਮਿੰਟ ਦੀ ਹਾਜ਼ਰੀ, ਸਮੇਂ ਦਾ ਖਿਆਲ ਰੱਖਣਾ ਜੀ। ਔਰ ਅੱਜ ਦੀ ਗੱਲ ਹੈ ਜਿਹੜੀ ਨਵਾਂ ਸੁਝਾਅ ਦੇ ਕੇ ਫਤਿਹ ਬੁਲਾਇਓ। ਹਾਲਤ ਪਲਟ ਕੇ ਰੱਖਿਅਕ, ਲੋਕ ਪਰਲੋਕ ਕੇ ਸਹਾਇਕ, ਹਾਜ਼ਰ ਨਾਜ਼ਰ ਦਸਾਂ ਪਾਤਸ਼ਾਹਾਂ ਦੀ ਜੋਤ, ਗੁਰੂਆਂ ਦੇ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪ੍ਰੀਤ ਤੇ ਪਿਆਰ ਵਿੱਚ ਵੱਜੀ ਹੋਈ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਸਾਰਿਆਂ ਨੂੰ ਫਤਿਹ ਅਰਜ਼ਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਝਾਅ ਦੇਣ ਤੋਂ ਪਹਿਲਾਂ ਸਾਰੀ ਸੰਗਤ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ, ਕੋਈ ਵੀ ਕਿਤੇ ਵੀ ਫਤਿਹ ਬੁਲਾਵੇ ਜ਼ਰੂਰ ਜਵਾਬ ਦੇਈਦਾ ਹੈ। ਫਤਿਹ ਬੁਲਾਉਣ ਵਾਲੇ ਵੱਲ ਵੇਖੀਦਾ ਹੀ ਨਹੀਂ ਕਿਹਨੇ ਬੁਲਾਈ ਆ, ਫਤਿਹ ਬਣਾਉਣ ਵਾਲੇ ਵੱਲ ਵੇਖੀਦਾ ਕਿਹਨੇ ਬਣਾਈ ਆ। ਦੇਗਾਂ ਤੇਗਾਂ ਦੇ ਮਾਲਕ, ਪੁੱਤਰਾਂ ਦੇ ਦਾਨੀ ਦੀ ਬਖਸ਼ੀ ਹੋਈ ਫਤਿਹ ਹੈ। ਗੁਰਬਾਣੀ 'ਚ ਲਿਖਿਆ ਵਾਹਿਗੁਰੂ ਗੁਰਮੰਤਰ ਹੈ, ਜਪ ਹਉਮੈ ਖੋਈ। ਫਤਿਹ ਬੁਲਾਉਣ ਨਾਲ 2 ਵਾਰ ਵਾਹਿਗੁਰੂ ਕਿਹਾ ਜਾਂਦਾ ਹੈ, ਸਿਮਰਨ ਹੈ। 2 ਵਾਰ ਕਿਹਾ ਜਾਂਦਾ, 2 ਵਾਰ ਸੁਣਿਆ ਜਾਂਦਾ। ਬੁਲਾਓ ਗੱਜ ਕੇ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਬੇਨਤੀ ਹੈ ਜਥੇਬੰਦੀਆਂ ਨੂੰ ਵੀ ਤੇ ਸੰਘਰਸ਼ ਨੂੰ ਮੋਢਿਆਂ ਤੇ ਚੱਕੀ ਬੈਠਾ ਸਾਡਾ ਵੀਰ ਸੁਖਰਾਜ ਸਿੰਘ ਤੇ ਸਾਡਾ ਬਾਪੂ ਸਰਦਾਰ ਸਾਧੂ ਸਿੰਘ, ਤਾਂ ਸਾਨੂੰ ਉਸ ਆਗੂ ਦੀ ਭਾਲ ਕਰਨੀ ਪੈਣੀ ਆ ਜਿਹੜੇ ਪਹਿਲਾਂ ਹੁੰਦੇ ਸੀ, ਅੱਜ ਲੱਭ ਨਹੀਂ ਰਹੇ, ਜਿਨ੍ਹਾਂ ਦੇ ਅੰਦਰ ਭਾਵਨਾ ਹੁੰਦੀ ਸੀ, ਪੰਥ ਵਸੇ ਮੈਂ ਉਜੜਾਂ, ਮਨ ਚਾਓ ਕਨੇਰਾ। ਇਹਦੀ ਬੜੀ ਲੋੜ ਆ ਸਾਡੀ ਕੌਮ ਨੂੰ। ਇੱਕ ਜਥੇਬੰਦੀ, ਇੱਕ ਟੀਮ ਨਵੇਂ ਸਿਰੋਂ ਇਸ ਮੋਰਚੇ ਦੀ ਬਣਾਓ। ਜਿੰਨੀਆਂ ਜਥੇਬੰਦੀਆਂ ਆਈਆਂ ਗੁਰੂ ਦੇ ਪ੍ਰੇਮ ਪਿਆਰ 'ਚ ਵੱਜੀਆਂ ਹੋਈਆਂ ਆਈਆਂ, ਸਭ ਦਾ ਇੱਕ ਇੱਕ ਮੈਂਬਰ ਲਓ, ਸਾਰੇ ਜ਼ਿਲ੍ਹਿਆਂ 'ਚੋਂ ਇੱਕ ਇੱਕ ਬੰਦਾ ਲਓ ਜਿਹਦੇ ਮਨ ਦੇ ਵਿੱਚ ਗੁਰੂ ਪ੍ਰਤੀ ਸਤਿਕਾਰ ਹੈ। ਇਹ ਨਾ ਵੇਖੋ ਕਿ ਫਲਾਣੀ ਪਾਰਟੀ ਜਾਂ ਫਲਾਣੀ ਪਾਰਟੀ ਜਾਂ। ਭਾਈ ਸਾਹਿਬ, ਸਾਰੀਆਂ ਸਿਆਸੀ ਜਮਾਤਾਂ ਦੇ ਵਿੱਚ ਤੁਹਾਡੀ ਗੱਲ ਕਰਨ ਵਾਲੇ, ਤੁਹਾਡੀ ਕੌਮ ਦੀ ਗੱਲ ਕਰਨ ਵਾਲੇ ਲੀਡਰ ਹੋਣੇ ਚਾਹੀਦੇ ਆ, ਚਾਹੇ ਕੋਈ ਜਮਾਤ ਆ। ਮੈਂ ਅੱਜ ਅਕਾਲੀ ਦਲ ਮਾੜੇ ਹਾਲਾਤਾਂ 'ਚ ਹੈ, ਕਿਉਂ ਆ? ਕਿਉਂਕਿ ਇੱਕ ਪਰਿਵਾਰ ਦੀ ਲੁਟੇਰਿਆਂ ਠੱਗਾਂ ਦੀ ਪਾਰਟੀ ਬਣ ਗਿਆ। ਪਰ ਉਹ ਅਕਾਲੀ ਦਲ ਕਿਤੇ ਇਤਿਹਾਸ ਫਰੋਲ ਕੇ ਵੇਖਿਆ ਹੈ ਕਿ ਉਹਦੇ 'ਚ ਕਿੰਨੇ ਘੈਂਟ ਯੋਧੇ ਹੋਏ ਆ, ਜਿਨ੍ਹਾਂ ਨੇ 100 ਸਾਲ ਦੇ ਵਿੱਚ ਸਿਰਜਿਆ ਤੇ ਪਲਾਂ ਦੇ ਵਿੱਚ ਖਤਮ ਹੋ ਗਿਆ। ਦੂਜੀ ਗੱਲ, ਅੱਜ ਆਪਾਂ ਇਤਿਹਾਸ ਨੂੰ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ। ਸਾਡਾ ਇਤਿਹਾਸ ਬਹੁਤ ਵੱਡਾ ਹੈ। ਸੁਨੇਹਾ ਤੇ ਸੁਝਾਅ ਹੈ ਕਿ ਅੱਜ ਸਾਡੇ ਕੋਲੇ ਬਹੁਤ ਸਾਧਨ ਆ, ਸਾਡੇ ਸਾਧਨ ਖੜੇ ਆ, ਸਾਡੀਆਂ ਜੇਬਾਂ ਦੇ ਵਿੱਚ ਸਾਰਾ ਕੁਝ ਹੈਗਾ ਹੈ ਲੋਕਾਂ ਤੱਕ ਪਹੁੰਚਾਉਣ ਲਈ। ਪਰ ਉਹ ਵੀ ਯਾਦ ਕਰੋ ਸਮਾਂ ਜਦੋਂ ਇਹ ਸਾਰਾ ਕੁਝ ਨਹੀਂ ਸੀ ਤੇ 20ਵੀਂ ਸਦੀ ਦੇ ਮਹਾਨ ਯੋਧੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਇੱਕ ਆਵਾਜ਼ ਮਾਰਦੇ ਸੀ ਤੇ ਕਿਵੇਂ ਲੱਖਾਂ ਦਾ ਇਕੱਠ ਹੋ ਜਾਂਦਾ ਸੀ। ਉਦੋਂ ਸਾਡੇ ਕੋਲੇ ਅੱਜ ਵਰਗੀਆਂ ਗੱਡੀਆਂ ਵੀ ਹੈ ਨਹੀਂ ਸੀ ਤੇ ਸਾਡੇ ਰਾਗੀ ਢਾਡੀ ਪ੍ਰਚਾਰਕ ਬੈਠੇ ਆ, ਇਹਨਾਂ ਨੂੰ ਲਿਖ ਕੇ ਚਿੱਠੀ ਪਿੰਡੋਂ ਪਿੰਡ ਤੋਰੋ। ਕੋਈ ਕਮੀ ਨਹੀਂ ਸਾਡੇ ਰਾਗੀਆਂ ਢਾਡੀਆਂ ਦੀ ਤੇ ਸਾਡੇ ਪ੍ਰਚਾਰਕਾਂ ਦੀ। ਇਹਨਾਂ ਨੂੰ ਪਿੰਡ ਪਿੰਡ ਭੇਜੋ ਤੇ ਤਾਕਤ ਖੰਡਾਓ ਨਾ, ਇੱਕ ਜਗ੍ਹਾ ਇਕੱਠੀ ਰੱਖੋ ਤਾਕਤ। ਫੈਸਲਾ ਤੁਸੀਂ ਕਰਨਾ ਹੈ, ਜਥੇਬੰਦੀ ਨੇ ਕਰਨਾ ਹੈ, ਚਾਹੇ ਕੋਟਕਪੂਰੇ 'ਚ ਰੱਖਣੀ ਹੈ ਤਾਕਤ, ਚਾਹੇ ਬਹਿਬਲ ਕਲਾਂ, ਚਾਹੇ ਬਰਗਾੜੀ ਦੇ ਵਿੱਚ, ਇੱਕ ਜਗ੍ਹਾ ਤਾਕਤ ਰੱਖਣੀ ਹੈ ਇਕੱਠੀ। ਅੱਜ ਮੈਨੂੰ ਤੁਹਾਨੂੰ ਵੇਖ ਕੇ ਇਹ ਗੱਲ ਹੈ ਕਿ ਦਿਲੋਂ ਮੁਹੱਬਤ ਜਿਨ ਸਹੀ ਸੱਚਿਆਂ, ਜਿਨ ਮਨ ਹੋਰ ਮੁਖ ਹੋਰ ਸੇ ਕਾਂਡੇ ਕੱਚਿਆਂ। ਸਰਦਾਰ ਕੁਲਤਾਰ ਸਿੰਘ, ਤੇਰੀ ਨੀਅਤ ਤੇ ਪਰਸਨਲੀ ਤੌਰ ਤੇ ਸਾਨੂੰ ਕੋਈ ਸ਼ੱਕ ਨਹੀਂ। ਹੋ ਸਕਦਾ ਤੂੰ ਪਹਿਲੇ ਦਿਨ ਹੀ ਚਾਹੁੰਦਾ ਹੋਵੇਂ ਇਨਸਾਫ ਹੋ ਜੇ, ਪਰ ਜਿਨ੍ਹਾਂ ਹੱਥਾਂ 'ਚ ਅੱਜ ਪੰਜਾਬ ਦੀ ਵਾਗ ਡੋਰਾਈ ਆ ਨਾ ਭੁਲੇਖੇ ਦੇ ਨਾਲ, ਉਹਨਾਂ ਤੋਂ ਸਾਨੂੰ ਇਸ ਇਨਸਾਫ ਦੀ ਉਮੀਦ ਨਹੀਂ। ਤੇ ਜੇ ਮੈਂ ਅੱਜ ਗੱਲ ਕਰਾਂ, ਮੋਹਨ ਭਾਗਵਤ RSS ਦਾ ਮੁਖੀ ਬਿਆਨ ਦਿੰਦਾ ਏ ਕਿ ਸਾਰੇ ਸੰਵਿਧਾਨਕ ਉੱਚ ਅਹੁਦਿਆਂ ਦੇ ਉੱਤੇ ਹਿੰਦੂ ਵਿਰਾਜਮਾਨ ਹੋਣੇ ਚਾਹੀਦੇ ਆ ਤੇ 95% ਹਿੰਦੂ ਵੀਰ ਉਹਦਾ ਸਮਰਥਨ ਕਰਦੇ ਆ। ਤੇ ਜੇ ਸਾਡਾ ਯੋਧਾ, ਸਾਡੀ ਕੌਮ ਦਾ ਆਗੂ ਸਿਮਰਜੀਤ ਸਿੰਘ ਮਾਨ ਪਾਰਲੀਮੈਂਟ ਵਿੱਚ ਇਹ ਗੱਲ ਕਰਦਾ ਏ ਕਿ ਸੁਪਰੀਮ ਕੋਰਟ 'ਚ ਸਿੱਖ ਜੱਜ ਹੋਣੇ ਚਾਹੀਦੇ ਆ,
ਤੇ 90% ਸਿੱਖ ਉਹਦਾ ਮਜ਼ਾਕ ਉਡਾਉਂਦੇ ਆ। ਇਹਨੂੰ ਮਾਨਸਿਕ ਗੁਲਾਮੀ ਕਹਿੰਦੇ ਆ। ਗੱਲ ਇਨਸਾਫ ਦੀ ਕਰਦੇ ਆ। ਮੌਜੂਦਾ ਸਿਆਸੀ ਜਮਾਤਾਂ ਇਹ ਗੱਲ ਸਮਝ ਲੈਣ, ਗੁਰੂ ਆਪੇ ਇਨਸਾਫ ਲੈਣ ਦੇ ਸਮਰੱਥ ਆ। ਅਸੀਂ ਤਾਂ ਹੋ ਹੱਲਾ ਰੌਲਾ, ਅਸੀਂ ਸੜਕਾਂ ਤੇ ਬੈਠੇ ਆ, ਅਸੀਂ ਸਭ ਕੁਝ ਕਰਾਂਗੇ ਉਹਦੀ ਕਿਰਪਾ ਦੇ ਨਾਲ। ਪਰ ਗੁਰੂ ਨੇ ਦੇਖਿਆ ਨਹੀਂ ਇਨਸਾਫ ਕਿਵੇਂ ਲਿਆ ਪਿਛਲੇ ਦਿਨਾਂ 'ਚ। ਉਹ ਲੋਕ ਜਿਹੜੇ ਕਹਿੰਦੇ ਸੀ ਸਾਡੇ ਬਿਨਾ ਪੰਜਾਬ 'ਚ ਪੱਤਾ ਨਹੀਂ ਹਿਲਦਾ, ਘਰੇ ਬਾਦੇ ਕਿ ਨਹੀਂ, ਤੇ ਤੀਜੀ ਜਮਾਤ ਅੱਜ ਜਿਹੜੀ ਕਾਬਜ਼ ਆ ਜਿਹੜੀ ਕਹਿੰਦੀ ਸੀ 24 ਘੰਟਿਆਂ 'ਚ ਇਨਸਾਫ ਨੂੰ ਹਸ਼ਰ, ਉਹਦਾ ਵੀ ਇਹੀ ਹੋਣਾ ਹੈ। ਪਹਿਲਾਂ ਬਾਦਲ ਗਿਆ, ਫਿਰ ਕੈਪਟਨ ਗਿਆ, ਕੈਪਟਨ ਦਾ ਸਾਰਾ ਕੁਨਬਾ ਰੁੜ ਗਿਆ। ਅੱਜ ਉਹਦੀ ਤਿਆਰੀ ਹੈ ਜਿਹੜਾ ਅੱਜ ਸੱਤਾ ਤੇ ਕਾਬਜ਼ ਆ। ਅੱਜ ਤੁਹਾਡੇ ਕੋਲੇ ਮੌਕਾ ਹੈ ਪੰਜਾਬ ਨਾਲ ਖੜਨ ਦਾ। ਜੇ ਤੁਹਾਨੂੰ ਲਾਹ ਵੀ ਦੇਊ ਕੇਜਰੀਵਾਲ, ਪੰਜਾਬ ਦੇ ਲੋਕ, ਅਸੀਂ ਖੁਦ, ਮੈਂ ਚਾਹੇ ਕਿਸੇ ਸਿਆਸੀ ਜਮਾਤ ਨਾਲ ਸੰਬੰਧ ਰੱਖਦਾ, ਅਸੀਂ ਤੁਹਾਡੀ ਸ਼ਲਾਘਾ ਕਰਾਂਗੇ ਕਿ ਆਹ ਉਹ ਯੋਧੇ ਆ। ਅਸੀਂ ਪਿੰਡ ਪਿੰਡ ਸੱਦ ਕੇ ਤੁਹਾਡਾ ਸਨਮਾਨ ਕਰਾਂਗੇ। ਪੰਜਾਬ ਦੇ ਲੋਕ ਤੁਹਾਨੂੰ ਮੱਥੇ ਤੇ ਬਿਠਾਉਣਗੇ, ਅੱਖਾਂ ਤੇ ਬਿਠਾਉਣਗੇ। ਪਰ ਜੁਰਤ ਕਰਨੀ ਪੈਣੀ ਆ, ਉਹਨਾਂ ਦੀ ਜੁੰਡਲੀ ਚੋਂ ਨਿਕਲਣਾ ਪੈਣਾ। ਆਰਐਸਐਸ ਅਸਿੱਧੇ ਤੌਰ ਤੇ ਪੰਜਾਬ ਤੇ ਕਾਬਜ਼ ਹੋ ਚੁੱਕੀ ਆ। ਇੱਕ ਟੀਮ ਭਾਜਪਾ, ਇੱਕ ਟੀਮ ਕੇਜਰੀਵਾਲ ਆ। ਇਹ ਤੋਂ ਮੁਨਕਰ ਨਹੀਂ ਹੋਇਆ ਜਾ ਸਕਦਾ। ਸੈਂਕੜੇ ਸਬੂਤ ਆ, ਜਿਹੜੇ ਪੜ੍ਹਦੇ ਆ ਉਹਨਾਂ ਨੂੰ ਪਤਾ ਹੈ। ਪਰ ਮੇਰੀ ਬੇਨਤੀ ਹੈ ਸੰਧਵਾ ਸਾਹਿਬ, ਤੁਹਾਡੇ ਤੇ ਕੋਈ ਸ਼ੱਕ ਨਹੀਂ, ਤੁਸੀਂ ਸਾਡੇ ਭਰਾ ਹੋ, ਤੁਸੀਂ ਗੁਰਸਿੱਖ ਹੋ, ਤੁਹਾਡਾ ਜ਼ੋਰ ਨਹੀਂ ਚੱਲਣਾ। ਓਨੀ ਗੱਲ ਕਰਕੇ ਜਾਇਓ ਦਲੇਰੀ ਨਾਲ, ਦ੍ਰਿੜਤਾ ਨਾਲ, ਜਿੰਨੀ ਅੱਗੇ ਪੁਗਾ ਸਕਦੇ ਹੋਇਓ। ਤੁਹਾਡੇ ਤੋਂ ਉਮੀਦ ਆ ਸਾਨੂੰ, ਕਿਉਂਕਿ ਤੁਸੀਂ ਸਾਡੇ ਭਰਾ ਹੋ, ਸਾਡੇ ਚ ਆਉਂਦੇ ਹੋ। ਤੇ ਇੱਕ ਬੇਨਤੀ ਸੰਗਤ ਜੀ, ਇਹ ਗੁਰੂ ਸਾਹਿਬ ਕੱਲੀ ਸਿੱਖ ਕੌਮ ਦਾ ਗੁਰੂ ਨਹੀਂ, ਇਹ ਜਗਤ ਦਾ ਗੁਰੂ ਆ। 15 ਭਗਤਾਂ ਦੀ ਬਾਣੀ ਦਰਜ ਆ ਗੁਰੂ ਸਾਹਿਬ ਦੇ ਵਿੱਚ। ਉਹਨਾਂ ਵਿੱਚ ਗੌੜ ਬ੍ਰਾਹਮਣ ਵੀ ਨੇ, ਉਹਦੇ ਵਿੱਚ ਮੁਸਲਮਾਨ ਫਕੀਰ ਬਾਬਾ ਫਰੀਦ ਜੀ ਵੀ ਨੇ, ਤੇ ਉਹਦੇ ਵਿੱਚ ਧੰਨੇ ਜੱਟ ਵਰਗੇ ਰਾਜਸਥਾਨ ਦੇ ਰਾਜਪੂਤਾਂ ਦੀ ਵੀ ਬਾਣੀ ਆ। ਸਭ ਦੀ ਬਾਣੀ ਆ। ਸਭ ਤੱਕ ਸੁਨੇਹਾ ਲਾਇਆ ਕਰੋ, ਸਭ ਨੂੰ ਸੱਦੋ, ਸਭ ਨੂੰ ਇਕੱਤਰ ਕਰੋ, ਤਾਂ ਕਿ ਜਿਹੜੀ ਆਉਣ ਵਾਲੀ ਇਹ ਵਾਗਡੋਰ ਆ, ਅਸੀਂ ਅੱਜ ਗੱਲ ਕਰਦੇ ਆ ਕਿ ਮਾਨਸਿਕ ਗੁਲਾਮੀ ਆ। ਇੱਕ ਸਾਡਾ ਸਾਥੀ ਬੋਲ ਕੇ ਗਿਆ, ਮੈਂ ਨਾਂ ਨਹੀਂ ਲੈਣਾ, 1 ਮਿੰਟ 'ਚ ਮੈਂ ਸਮਾਪਤੀ ਕਰ ਦੇਣੀ ਆ। ਕਹਿੰਦੇ ਆ ਕਿ ਅਸੀਂ ਗੁਲਾਮ ਆ। ਮੈਂ ਇੱਕ ਗੱਲ ਸਮਝਾ ਦਿਆਂ, ਉਹ ਗੱਲ ਕਰਕੇ ਗਿਆ ਕਿ ਦਰਬਾਰ ਸਾਹਿਬ ਤੇ ਅਬਦਾਲੀ ਚੜ ਕੇ ਆਇਆ ਤੇ ਮੂਹਰੇ ਬਾਬਾ ਦੀਪ ਸਿੰਘ ਖੜਾ ਸੀ ਜਵਾੜੇ ਭੰਨਣ ਨੂੰ ਉਹਦੇ। ਤੇ ਜੇ ਕਹਿੰਦੇ ਆ ਮੱਸਾ ਰੰਗਣ ਚੜ ਕੇ ਆਇਆ ਤੇ ਬਾਬਾ ਸੁੱਖਾ ਸਿੰਘ, ਬਾਬਾ ਮਹਿਤਾਬ ਸਿੰਘ ਗੁਰੂ ਸਾਹਿਬ ਨੇ ਭੇਜੇ ਆ। ਜੇ ਜਨਰਲ ਵੈਦਿਆ ਆਇਆ ਤੇ ਭਾਈ ਸੁੱਖਾ ਤੇ ਭਾਈ ਜਿੰਦਾ ਪੂਨੇ ਜਾ ਕੇ ਸੌਦਾ ਲਾ ਕੇ ਆਇਆ। ਕਮੀ ਕੋਈ ਨਹੀਂ, ਗੁਰੂ ਵੱਲੋਂ ਕੋਈ ਘਾਟ ਨਹੀਂ, ਤੇ ਕੌਮ ਦੇ ਵਿੱਚ ਜਜ਼ਬੇ ਦੀ ਵੀ ਕੋਈ ਘਾਟ ਨਹੀਂ, ਪਰ ਜਜ਼ਬਾ ਰੂਹ ਫੂਕਣ ਵਾਲੇ ਆਗੂ ਦੀ ਘਾਟ ਹੈ। ਇਸ ਲਈ ਇਮਾਨਦਾਰੀ ਦੇ ਨਾਲ ਉਹ ਸਾਗੂ ਉਹੋ ਜਿਹੇ ਲੱਭੋ, ਸਾਰੇ ਜ਼ਿਲ੍ਹਿਆਂ ਚੋਂ ਲੱਭੋ, ਸਾਰੇ ਪੰਜਾਬ ਚੋਂ ਲੱਭੋ। ਇਤਿਹਾਸ ਨੂੰ ਮੂਹਰੇ ਰੱਖ ਕੇ ਆਪਾਂ ਚੱਲੀਏ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਜਿੰਨੀ ਵੀ ਸੰਗਤ ਇੱਥੇ ਆਈ ਆ, ਤੁਹਾਡਾ ਧੰਨਵਾਦ ਆ। ਤੁਸੀਂ ਗੁਰੂ ਦੇ ਪਿਆਰ ਦੇ ਬੱਚੇ ਆਏ ਹੋ। ਭੁੱਲ ਚੁੱਕ ਦੀ ਤੋਂ ਖਿਮਾ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੇ ਬੁਲਾਰੇ ਭਾਈ ਹਰਵਿੰਦਰ ਸਿੰਘ ਜੀ ਭਗਤਾ ਭਾਈ ਸਿਰਫ 2 ਮਿੰਟ ਵਾਸਤੇ ਸੰਗਤਾਂ ਨਾਲ ਸਾਂਝ ਪਾਉਣਗੇ। ਧੰਨਵਾਦ ਕਰਦੇ ਹਾਂ ਦਸ਼ਮੇਸ਼ ਗੁਰਦੁਆਰਾ ਪ੍ਰਬੰਧਕ ਕਮੇਟੀ ਪਿੰਡ ਹੌਡਲਾ ਕਲਾਂ ਮਾਨਸਾ, ਭਾਈ ਮਨਜਿੰਦਰ ਸਿੰਘ ਭਾਊ, ਗੁਰਦੀਪ ਸਿੰਘ, ਸਾਹਿਬ ਸਿੰਘ, ਜੱਸਾ ਸਿੰਘ ਤੇ ਸਮੂਹ ਸੰਗਤ, ਉਹਨਾਂ ਨੇ ਹਾਜ਼ਰੀ ਲਾਈ ਆ। ਸਾਰਿਆਂ ਦਾ ਧੰਨਵਾਦ। ਭਾਈ ਹਰਵਿੰਦਰ ਸਿੰਘ ਜੀ ਭਗਤਾ ਭਾਈ, ਉਹਨਾਂ ਤੋਂ ਬਾਅਦ ਮੈਂ ਬੇਨਤੀ ਕਰਾਂ ਅਗਲੇ ਬੁਲਾਰੇ ਭਾਈ ਅਮਤੋਜ ਸਿੰਘ ਮਾਨ, 2 ਮਿੰਟ ਵਾਸਤੇ ਉਹ ਵੀ ਸਟੇਜ ਦੇ ਨੇੜੇ ਆ ਜਾਣ। ਭਾਈ ਅਮਤੋਜ ਸਿੰਘ ਮਾਨ। ਗੁਰੂ ਬਖਸ਼ੀ ਫਤਿਹ ਬੁਲਾਓ ਨਾਲ ਮਿਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸ 2 ਕੰਮ ਕਰਦਾ ਹੈ। ਵਿਦਵਾਨ ਇਹਨੂੰ ਦੇਲੀ ਦੀਪਕ ਆਖਦੇ ਆ। ਜਿਵੇਂ ਦਹਲੀਜ਼ ਦਾ ਦੀਵਾ ਚੌਂਤਰੇ ਤੇ ਵੀ, ਚੌਂਕੇ ਤੇ ਵੀ ਤੇ ਵਿਹੜੇ ਪ੍ਰਕਾਸ਼ ਕਰਦਾ ਹੈ। ਪਿਛੋਕੜ ਇਤਿਹਾਸ ਨੂੰ ਬਾਚੋ। ਜਦੋਂ 47 ਵਿੱਚ ਵੰਡ ਹੋਈ, ਮੁਹੰਮਦ ਅਲੀ ਜਨਾਹ ਉਹਦਾ ਜੀਵਨ ਪੜਿਓ। 2 ਹੀ ਗੱਲਾਂ ਮੈਂ ਆਖਣੀਆਂ, ਬਹੁਤ ਕੁਝ ਇਹਦੇ ਵਿੱਚੋਂ ਲੱਭਣਾ ਹੈ। ਉਦੋਂ ਕਿਸੇ ਕੋਲ ਰਿਸੀਵਰ ਫੋਨ ਹੁੰਦੇ ਸੀ। ਅੱਧੀ ਰਾਤ ਉਹਨੂੰ ਕਾਲ ਗਈ, ਅੱਧੀ ਰਾਤ ਕਿਸੇ ਨੇ ਕਾਲ ਕੀਤੀ, 1 ਘੰਟੀ ਵੱਜੀ, ਉਹਨੇ ਫੋਨ ਚੁੱਕ ਲਿਆ। ਫੋਨ ਕਰਨ ਵਾਲੇ ਨੇ ਕਿਹਾ, ਖਾਨ ਸਾਹਿਬ ਮੈਂ ਤੇ ਸੋਚਦਾ ਸੀ ਵੀ ਤੁਸੀਂ ਸੁੱਤੇ ਹੋਵੋਗੇ, 2-4 ਵਾਰ ਤੁਹਾਨੂੰ ਘੰਟੀਆਂ ਕਰਨੀਆਂ ਪੈਣਗੀਆਂ, ਫਿਰ ਉੱਠੋਗੇ। ਪਰ ਅਲੀ ਜਨਾਹ ਨੇ ਜਵਾਬ ਦਿੱਤਾ, ਕਹਿਣ ਲੱਗਿਆ ਮੇਰੀ ਕੌਮ ਸੁੱਤੀ ਹੋਈ ਹੈ, ਮੈਨੂੰ ਨੀਂਦ ਨਹੀਂ ਆਉਂਦੀ। ਜਿਹਦਾ ਆਗੂ ਵੀ ਸੌਂ ਜਾਏ, ਜਿਹਦੀ ਕੌਮ ਵੀ ਸੌਂ ਜਾਏ, ਫਿਰ ਤੇ ਰੱਬ ਹੀ ਰਾਖਾ ਹੈ। ਗੁਰੂ ਕਿਰਪਾ ਕਰੇ। ਪਹਿਲਾ ਕੰਮ ਸਾਨੂੰ ਸੁਝਾਅ ਇਹ ਹੈ ਕਿ ਸਾਡੇ ਆਗੂ ਵੀ ਜਾਗਦੇ ਰਹਿਣ ਤੇ ਸਾਡੀ
ਕੌਮ ਵੀ ਜਾਗਦੀ ਰਹੇ। ਸਾਨੂੰ ਕੌਮ ਜਗਾਉਣ ਦਾ ਵੀ ਕੰਮ ਕਰਨਾ ਪੈਣਾ। ਦੂਜੀ ਗੱਲ, ਗੋਰਿਆਂ ਨਾਲ ਬੈਠ ਕੇ ਜਦੋਂ ਉਹਨੇ ਹੱਕ ਦੀ ਗੱਲ ਕੀਤੀ ਤੇ ਉਹਨਾਂ ਨੂੰ ਅੰਗਰੇਜ਼ ਗੋਰਿਆਂ ਨੇ ਕਿਹਾ ਸੀ ਵੀ ਤੂੰ ਛੋਟੀ ਜੀ ਕੌਮ ਹੈ, ਤੂੰ ਆਪਣਾ ਦੇਸ਼ ਲੈ ਕੇ ਕੀ ਕਰੇਗਾ। ਜੇ ਵਿੱਚੋਂ ਰੁਮਾਲ ਕੱਢ ਕੇ ਟੇਬਲ ਤੇ ਰੱਖ ਕੇ ਉਹਨੇ ਕਿਹਾ ਸੀ ਇੰਨੀ ਜਗ੍ਹਾ ਦੇ ਦਿਓ ਪਰ ਲੈਣੀ ਆਪਣੀ ਹੈ। ਮੈਂ ਇਹ ਬੇਨਤੀ ਤਾਂ ਕਹਿਣ ਲੱਗਿਆ ਕਿ ਜਦੋਂ ਭਾਵੇਂ ਰਾਜਨੀਤਿਕ ਆਗੂ ਹੋਣ, ਭਾਵੇਂ ਧਾਰਮਿਕ ਲੀਡਰ ਹੋਣ, ਜਦੋਂ ਕੌਮ ਦੇ ਹੱਕਾਂ ਦੀ ਗੱਲ ਆਵੇ ਉਦੋਂ ਕਿਸੇ ਪੱਖ ਦਾ ਸਮਝੌਤਾ ਨਾ ਕਰੇ। ਸੁਝਾਅ ਇਹੀ ਹੈ, ਜੋ ਡਿਊਟੀ ਲਾਓਗੇ ਨਗਰਾਂ ਵਿੱਚ ਸੰਗਤਾਂ ਨੂੰ ਪ੍ਰੇਰਨ ਦੀ ਲੋੜ ਹੈ। ਮੋਰਚਾ ਵਧਾਇਆ ਜਾਏ, ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਕੇ ਸਹਿਜ ਪਾਠ ਆਰੰਭ ਕਰੋ, ਗੁਰਬਾਣੀ ਦਾ ਪ੍ਰਵਾਹ ਚੱਲੇ ਤੇ ਵੱਧ ਤੋਂ ਵੱਧ ਸੰਗਤਾਂ ਜੁੜਨ, ਇਹ ਸਾਰਾ ਮਸਲਾ ਹੱਲ ਹੋਵੇਗਾ। ਸਾਰਿਆਂ ਨੂੰ ਬੇਨਤੀ ਹੈ, ਭਾਵੇਂ ਉਹ ਸਰਕਾਰੀ ਮੁਲਾਜ਼ਮ ਹੈ, ਭਾਵੇਂ ਰਾਜਨੀਤਿਕ ਹੈ, ਧਾਰਮਿਕ ਹੈ, ਆਪਾਂ ਜਨਮ ਤੋਂ ਲੈ ਕੇ ਅਖੀਰ ਤੱਕ ਗੁਰੂ ਗ੍ਰੰਥ ਸਾਹਿਬ ਨੂੰ ਸੀਸ ਝੁਕਾਉਣੇ ਆ। ਸਾਡਾ ਫਰਜ਼ ਬਣਦਾ ਗੁਰੂ ਗ੍ਰੰਥ ਸਾਹਿਬ ਜੀ ਦੇ ਦੋਸ਼ੀਆਂ ਦੀ ਗੱਲ ਹੈ, ਸਜ਼ਾਵਾਂ ਦੇਣਾ। ਇਹ ਸਾਰੇ ਆਪਾਂ ਰਲ ਮਿਲ ਕੇ ਹਮਲਾ ਮਾਰੀਏ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਅਗਲੀ ਬੇਨਤੀ ਭਾਈ ਅਮਤੋਜ ਸਿੰਘ ਮਾਨ, 2 ਮਿੰਟ ਵਾਸਤੇ ਸਟੇਜ ਤੇ। ਅਮਤੋਜ ਸਿੰਘ ਮਾਨ, ਉਹਨਾਂ ਤੋਂ ਅਗਲੀ ਬੇਨਤੀ ਬਾਬਾ ਬਖਸ਼ੀਸ਼ ਸਿੰਘ ਜੀ। ਬਾਬਾ ਬਖਸ਼ੀਸ਼ ਸਿੰਘ ਜੀ ਸੰਗਤਾਂ ਨਾਲ ਆਪਣੇ ਵਿਚਾਰ ਦੀ ਸਾਂਝ ਪਾਉਣਗੇ। गुरु प्यार सारी साजी नाथ जी, साध संगत जी, फतेह का जवाब जरा फतेह दियो जी और भर के दियो जी। वाहिगुरु जी का खालसा, वाहिगुरु जी की फतेह। दसम पातशाह ने फरमाया सी जदों उन्होंने जफरनामा औरंगजेब नूं लिख के भेजिया कि चुंकार अज हमा हील ते दरगुजश्त हलाल अस्त बुरदन ब शमशीर दस्त। जदों जुल्म के खिलाफ कोई भी हीला चीला नहीं बचता तो तलवार उठाउनी कोई गुनाह नहीं गा। हुण इत्थे भी असी इन्ने क वारी इन्नियां क सरकारां दे करके बैठ चुके हैं कि हुण संघर्ष नूं इस तो अगे ले जाना पऊगा। ओदे लई कुछ भी कर गुजरना कोई गुनाह नहीं बल्कि साडा हक होगा। 4 मुख्यमंत्री 4 सरकारां चलियां गईयां ने पर गल उथे दी उथे है। संधवा साहब बैठे ने, 3 महीने पहला खारा जी, सुखराज, मैं, बाबा बख्शीश सिंह होरी सारे मीटिंगां कीतियां। पूरी दी पूरी एजी दी टीम आई, प्रशासनिक लैवल ते होर अधिकारी आए। फैसला की होया कि असीं क्या 1 महीने दे अंदर कुछ फैसला दिओ। उन्होंने लड़ लड़ के साडे नाल बहस के 3 महीने मंगे और 3 महीने भी 3 दिनों का टाइम सोचण तो बाद मंगे। 3 दिन सोचते रहे, फिर उन्होंने आके कहा 3 महीने दे दिओ। अज 3 महीने नहीं 4 महीने बीत गए ने। तो मैनू मैं संधवा साहब इको गल ही पूछनी चाहना है कि वो बंदियां नू समझ नहीं सी जां नीयत च फर्क सी जां नलैकी सी। ये जरूर तुसी दस्सिओ जे, क्योंकि तुसी साडे सत्कारयोग हो, सारे ही सत्कारयोग है। तुहाडे मुख्यमंत्री साहब भी साडे चों ही ने, बट कहण नाल साडे नहीं हुंदे, कर्म नाल साडे हुंदे। कर्म नाल, कर्म दे विच ओह चीज आ नहीं रहीगी। कर्म तां 3 महीनों बाद रिजल्ट निकलना चाहिदा सी, जिहड़ा नहीं निकलियागा। अज असी सारे बैठे हैं, मैं थोनू एक गल जरूर कहूंगा, बालियां लंबियां चौड़ियां विचारां च नहीं पैना। सानू भटकाया जाता, बड़ी हुणे जिक्र किया कौम बारे, साडी बारे। कौम साडी की आपां नू पता है, बट असी एक गल दा ध्यान रखिए, असी इकट्ठे पता कदों हुंदे हैं जदों 4 जने मोढा देण लग जांदे, 5वां मोढियां ते आ जांदा है। असी उस तो बिना इकट्ठे होना भी सीख लीए, एक शक करना छड़ दिए। अब चला सुखराज आपकी सारी जिंदगी दां ते ला के बैठा होया, गल गल ते शक करांगे तो तुरदियां भी औखा हुंदा है। असी भटकना नहीं गा, असी किसे भगत सिंह की सी इहदे च नहीं उलझना। असी मैडिकल दे विच की हो रहा है, असी आपदी मेन गल ते रहना, फोकस रहना। फोकस यह है
कि इत्थे जो बेइंसाफी हुई, शरेआम कतल होए ने, उन्हां दी सजा दित्ती जावे और बेअदबी एक अंजाम तक पहुंचे। ਉਹਦੇ ਲਈ मैं अज संगत के सामने कहूंगा कि फैसला भी संगत च बैठ के होवे, क्योंकि पिछली बारी संगत ने सानू 7-8 बंदियां नू अड किया सी तुसीं गल कर लो। अज असीं उस गल तो भी परहेज करांगे, कवांगे संगत च बैठ के गल होवे और संगत फैसला करे। उस संगत दे विच सरदार कुलतार सिंह संधवा भी शामिल ने। मैनू खुशी है इस गल दी। कमलजीत होरां ने बहुत सोहनी गल कही सी, फतेह दा जवाब ये सोच के नहीं देना कौन बुला रहा है, ये सोच के देना है किने क्या सी इहदे बारे। सो साडे सारे वेलकम है, जी आयां नूं है, पर फैसला कौम दे हित च होऊगा और सारियां च बैठ के अज फैसला होवे, मैं इहदे हक च है। सो इन्ना बाला कुछ ना कहंदा होया तां जो अगलियां गल्लां बाकी बुलारे भी कह सकन ते आपां अगे वध सकीए। खिमा दा जा चुका। वाहिगुरू जी का खालसा, वाहिगुरू जी की फतेह। अगली बेनती बाबा बख्शीश सिंह जी 2 मिनट वास्ते अपने विचार संगतां नाल। बाबा जी समय का जरूर ख्याल रखियो। दूरों नेड़ियों चल के आए गुरु ग्रंथ साहिब महाराज सच्चे पातशाह नूं अपना इष्ट मनण वाले ते शहीदां दी याद च सदा जुड़न वाले ते अपने शहीदां नूं सदा सजदा करन वाले इत्थे पहुंचे ने ते सारियां दे चरनां 'च फतेह अर्ज आखो जी वाहिगुरू जी का खालसा, वाहिगुरू जी की फतेह। ਜਿਹੜੇ ਸੁਝਾਅ ਨੇ ਉਹਨਾਂ ਦੇ ਵਿੱਚ ਸਭ ਤੋਂ ਨੇਕ ਸੁਝਾਅ ਜਿਹੜਾ ਮੇਰੇ ਦਿਲ ਨੂੰ ਲੱਗਾ ਆ ਕਿ ਉਹਨਾਂ ਸ਼ਹੀਦਾਂ ਦੀ ਯਾਦਗਾਰ ਬਣਨੀ ਚਾਹੀਦੀ ਆ। ਦੂਜੀ ਗੱਲ, ਸਤਿ ਸ੍ਰੀ ਅਕਾਲ। ਦੂਜੀ ਗੱਲ, ਗੁਰੂ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਦਾ लड़ीवार इत्थे प्रकाश होना चाहिए, सहज पाठ होना चाहिए। सिंह इत्थे पाठ करन, सुन, अर्थ समझण। इस मोर्चे नूं इदां दा मोर्चा बना दिओ कि साडे सामने ना ये पहला मोर्चा है ते ना ये आखिरी मोर्चा आ। तुसीं जदों तो उस आनंदपुर साहिब दी धरती दे उत्ते साजे गए हो, तुसीं जन्मे नहीं। जन्म वालियां चीजां दियां मौतां होंदियां ने, तुहाडी मौत कदे नहीं होनी ते तुहाडा मोर्चा भी कोई एंड वाला नहीं है। तुसीं साजे गए हो, तुहाडी कदे मौत नहीं होनी। इस गल नूं मुख रख के एक तुहाडा जांदा है ते 4 होर खड़े हुंदे आ ते कौम नूं मेहना भी कोई नहीं। कौम नूं कोई बंदा लानत ना दवे। कौम ने कदी धोखा नहीं दिता। जदों धोखा दिता आ साडे वर्गे टारा मारन वालियां ने दिता है। जदों आगू आया उन्हें एक आवाज मारी, नंदेड़ दी धरती तो कार सेवा वाले बाबे भी कशहरा परना चुक के शहादत पा गए। सो आवाज मारन वाले आगू ते डिपेंड करदा आ कि वह किन्ने कुछ जोगा आ, आवाज किवें मारदा है। रही गल समय समय ते टक्करन दी, वो कौम टक्कर दी रही है ते अगे भी टक्कर दी रहूगी। अज साडे विच कुलतार सिंह संधवा जो राज सभा दे स्पीकर ने वो इत्थे पहुंचे ने। सो सरकार न्यों के आई है, वो गुरु दे सिख वजों निमाणे वजों तुहाडे सामने अपनी गल रखण। तुहाडी मर्जी होई समा दे दिओ, तुहाडी मर्जी होई ना दिओ। जेड़ा फैसला तुसीं करोगे ओते फुੱਲ चढ़ाए जाणगे, चाहे मोदी होवे, चाहे भगवंत मान होवे, चाहे केजरीवाल होवे। खालसा अपने बचनां ते अटल रहूगा और गुरु साहिब दे दोषियों नूं सजा तक पहुंचा के ही असी अपने घर नूं मोड़ा पावांगे और अगले जंग की तैयारी करांगे। वाहिगुरू जी का खालसा, वाहिगुरू जी की फतेह जी। भाई रजिंदर सिंह जी खालसा 1-2 मिनटां वास्ते संगतां नाल सांझ पाउणगे। उस तो बाद साडे कोले स्पीकर साहब सरदार कुलतार सिंह जी संधवा पहुंचे है। उन्हां तो बाद वो अपना पक्ष जिहड़ा सरकार नाल रखणगे। भाई कुलतार सिंह जी संधवा, उन्हां तो पहला बाबा रजिंदर सिंह जी खालसा 2 मिनट वास्ते। गज बज के जायो। वाहिगुरू जी का खालसा, वाहिगुरू जी की फतेह। पंथ की ना रही तो ग्रंथ की ना रहेगी, ग्रंथ की रही तो ही पंथ की रहेगी। हम नहीं चंगे बुरा ना कोए, प्रणवत नानक तारे सोए। 2007 ਦਾ ਸਰਵਾ ਇਹ ਗੱਲ ਮੰਨਦਾ ਦੇਸ਼ਾਂ ਵਿਦੇਸ਼ਾਂ 'ਚ ਛੋਟੀ ਵੱਡੀ ਜਥੇਬੰਦੀ 1.25 ਲੱਖ ਹੈ।
12 ਮਿਸਲਾਂ ਤਾਂ ਇਕੱਠੀਆਂ ਹੋ ਗਈਆਂ ਸੀ, 1.25 ਲੱਖ ਕਿਵੇਂ ਇਕੱਠੀ ਹੋਊ? 2007 ਦਾ ਸਰਵਾ। ਹੁਣ ਸਰਵੇ ਕਰਿਓ 2022 ਚ ਆ ਕੇ ਵੀ ਕਿੰਨੇ ਜਥੀਆਂ ਬੰਦੀਆਂ ਸਾਡੀਆਂ ਬਣ ਗਈਆਂ ਜਿਨ੍ਹਾਂ ਦੀ ਆਪਸ ਵਿੱਚ ਅੱਖ ਨਾਲ ਅੱਖ ਨਹੀਂ ਮਿਲਦੀ। ਤੇ ਢੰਡੋਰਾ ਅਸੀਂ ਇੱਥੋਂ ਪਿੱਟਦੇ ਆਂ ਖੜ ਕੇ, ਏਕਾ ਕਰੋ, ਏਕਾ ਕਰੋ, ਏਕਾ ਕਰੋ। ਏਕਾ ਹੋਊ ਕਿਵੇਂ? ਏਕਾ ਕਰਨਾ ਸੱਚੀ ਮਿੱਚੀ ਨੀਤ ਚ ਖੋਟ ਨਹੀਂ। ਆਪਦੇ ਨਾਂ ਜ਼ੀਰੋ ਕਰਕੇ ਕਰੋ, ਆਪਦੇ ਨਾਂ ਜ਼ੀਰੋ। ਅਸੀਂ ਫਤਿਹ ਦਾ ਬੁਲਾਉਣੇ ਆ ਵਾਹਿਗੁਰੂ ਜੀ ਕੀ ਕਹਿ ਕੇ, ਪਰ ਫਤਿਹ 'ਚ ਸਾਡੇ ਧੌਣ ਦੇ ਕਿੱਲੇ ਅੜਦੇ ਆ ਵਿੱਚ। ਤੇ ਏਕਾ ਕਰਨਾ, ਨੀਤ ਨਾ ਕਰੋ, ਨੀਤ ਨਾ ਇੱਕ ਬਾਣੀ ਤੇ ਪਹਿਰਾ ਦਿਓ, ਏਕੋ ਹੈ ਭਾਈ, ਏਕੋ ਹੈ। ਤੇ ਫਿਰ ਜਦੋਂ ਯਾਦ ਆ ਅਸਰ ਕਾਹਤੋਂ ਨਹੀਂ ਕਰਦੇ ਬਾਈ? ਸਭ ਦੇ ਯਾਦ ਆ, ਕਿਸੇ ਨੂੰ ਵਾਰੀ-ਵਾਰੀ ਇੱਥੋਂ ਜਿਤਾਉਣ ਦੀ ਲੋੜ ਨਹੀਂ ਪੈਂਦੀ, ਪਰ ਫਿਰ ਏਕਾ ਕਰਕੇ ਦਿਖਾਓ, ਸਵਾਦ ਫੇਰ ਆ। ਜਿਨ੍ਹਾਂ ਨੇ ਵੀ ਸੰਘਰਸ਼ ਵਿੱਢੇ ਆ, ਸੰਤ ਜਰਨੈਲ ਸਿੰਘ ਨੇ ਸੰਘਰਸ਼ ਵਿੱਢਿਆ ਸੀ, ਕਿਹਾ ਸੀ ਜਾਂ ਤਾਂ ਫੌਜ ਮੁੜੂ ਜਾਂ ਮੈਂ ਸ਼ਹੀਦ ਹੋਊ। ਉਹ ਸ਼ਹੀਦ ਹੋਏ। ਅਸੀਂ ਮੱਥਾ ਟੇਕ ਕੇ ਕੋਠੀਆਂ ਕਾਰਾਂ ਸੁੱਖ ਸਹੂਲਤਾਂ ਤਾਂ ਮੰਨਦੇ ਆ, ਗੁਰੂ ਸਾਹਿਬ ਤੋਂ ਮੰਗਦੇ ਵੀ ਇਹੀ ਚੀਜ਼ਾਂ। ਕਿਤੇ ਸ਼ਹਾਦਤ ਮੰਗੀ ਆ ਕਿਸੇ ਨੇ ਜਿੰਨੇ ਸਰੀਰ ਬੈਠੇ ਹੋ? ਕਿਤੇ ਮੰਗਦੇ ਹੋ ਨਾ ਇਹ ਗੱਲ ਵੀ ਹਾਂ ਸਾਨੂੰ ਸ਼ਹੀਦੀ ਦੇ ਪਾਤਸ਼ਾਹ? ਸਭ ਤੋਂ ਮਹਿੰਗੀ ਦਾਤ ਹੈ, ਸਭ ਤੋਂ ਮਹਿੰਗੀ ਦਾਤ ਮੰਗ ਕੇ ਦੇਖੋ ਗੁਰੂ ਸਾਹਿਬਾਨ ਤੋਂ। ਸਾਡੀ ਅੱਜ ਵੀ ਜਿੱਤ ਹੈ, ਸਾਡੀ ਕੱਲ ਵੀ ਜਿੱਤ ਹੈ। ਗੱਜ ਵੱਜ ਕੇ ਗਜਾਇਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਾਂ ਸਾਡੇ ਸਤਿਕਾਰਯੋਗ ਸਪੀਕਰ ਸਾਹਿਬ ਜੋ ਸਰਕਾਰ ਵੱਲੋਂ ਆਏ ਆ, ਸਰਦਾਰ ਕੁਲਤਾਰ ਸਿੰਘ ਜੀ ਸੰਧਵਾ, ਉਹ ਆਪਣਾ ਪੱਖ ਜਿਹੜਾ ਸੰਗਤਾਂ ਨਾਲ ਸਾਂਝਾ ਕਰਨਗੇ। ਉਸ ਤੋਂ ਬਾਅਦ ਭਾਈ ਸੁਖਰਾਜ ਸਿੰਘ ਜੀ ਸੁਪੁੱਤਰ ਸ਼ਹੀਦ ਭਾਈ ਕ੍ਰਿਸ਼ਨ ਭਗਵਾਨ ਸਿੰਘ ਜੀ ਨਵੀਂ ਵਾਲਾ, ਉਹ ਆਪਣਾ ਵਿਚਾਰ ਸੰਗਤਾਂ ਨਾਲ ਤੇ ਸੰਗਤਾਂ ਦੀ ਰਾਏ ਨਾਲ ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਆਪਾਂ ਤੈਅ ਕਰਾਂਗੇ। ਸੋ ਪਹਿਲਾਂ ਆਪਾਂ ਸਾਡੇ ਬਹੁਤ ਹੀ ਸਤਿਕਾਰਯੋਗ ਸਪੀਕਰ ਸਾਹਿਬ ਸਰਦਾਰ ਕੁਲਤਾਰ ਸਿੰਘ ਜੀ ਸੰਧਵਾ। ਵਾਲੀ ਦੋ ਜਹਾਂ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਉਟਿਆਂ ਦੀ ਓਟ, ਦੇ ਆਸਰੇ, ਬਾਣੀ ਕੇ ਬੋਹਿਤ, ਕੇ ਪਾਤਸ਼ਾਹ ਧੰਨ ਬੈਠੀ ਹੋਈ ਸਾਧ ਸੰਗਤ ਜੀ। ਔਰ ਤੁਸੀਂ ਅੱਜ ਨਹੀਂ ਬੈਠੇ, ਤੁਸੀਂ ਬੈਠੇ ਹੀ ਹੋ। ਔਰ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਗੁਰੂ ਦੀ ਬਖਸ਼ੀ ਹੋਈ ਫਤਿਹ ਗਜਾਉਣ ਲੱਗਿਆ। ਫਤਿਹ ਦਾ ਜਵਾਬ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇੱਕ ਸੁਨੇਹਾ ਲੈ ਕੇ ਆਇਆ। ਅੱਜ ਤੋਂ ਪਹਿਲਾਂ ਮੈਂ ਮਤਲਬ ਮੇਰਾ ਫਰਜ਼ ਹੈ ਹਰੇਕ ਸਿੱਖ ਦਾ ਫਰਜ਼ ਹੈ, ਕੱਲਾ ਮੇਰਾ ਨਹੀਂ। ਧੋਖੇ ਹੀ ਹੋਏ। ਔਰ ਪਿਛਲੇ 7 ਸਾਲਾਂ ਇੱਕ ਐਸ ਮਿਲਦੀ ਸੀ। ਲੇਕਿਨ ਮੈਂ ਇੱਕ ਗੱਲ ਸੰਗਤ ਦੇ ਚਰਨਾਂ 'ਚ ਰੱਖਣੀ ਚਾਹੁੰਦਾ ਕਿ ਸੰਗਤ ਜੀ ਹੁਣ ਜਿਨ੍ਹਾਂ ਨੂੰ ਤੁਸੀਂ ਸਰਕਾਰ 'ਚ ਬਿਠਾਇਆ,
ਜਿਹੜੇ ਲੋਕ ਸਰਕਾਰ ਦੇ ਵਿੱਚ ਫੈਸਲੇ, ਜਦੋਂ ਕਿਤੇ ਗੋਰੇ ਨੇ ਵੀ ਹਿੰਦੁਸਤਾਨ 'ਚ ਪੈਰ ਲਾਉਣੇ ਸੀ ਨਾ, ਤੇ ਇਹਨਾਂ ਨਾਲ ਸੰਧੀ ਕਰਕੇ ਲੱਗੇ, ਉਦੋਂ ਬਿਨਾ ਪੈਰ ਨਹੀਂ ਲੱਗੇ। ਜੇ ਪੰਥ ਖੁਸ਼ ਹੈ ਨਾ ਤਾਂ ਹਿੰਦੁਸਤਾਨ ਖੁਸ਼ ਹੈ। ਇਹ ਸਿੱਧੀ ਜੀ ਕਹਾਣੀ ਹੈ ਔਰ ਇਹ ਹਰੇਕ ਨੂੰ ਸਮਝ ਲੱਗੀ ਹੋਈ। ਔਰ ਇਹ ਗੱਲ ਤੁਹਾਡਾ ਇਹ ਨਿਮਾਣਾ ਚਰਨਾਂ ਦੀ ਧੂੜ ਮੈਂ ਕਹਿ ਦਿੰਦਾ, ਕਿਉਂਕਿ ਇਹ ਜਿਹੜੇ ਪਦ, ਇਹ ਜਿਹੜੇ ਅਹੁਦੇ ਬਖਸ਼ੇ ਤੁਸੀਂ ਬਖਸ਼ੇ ਆ। ਜੋ ਰਾਜ ਦੇ ਤਾਂ ਕਮਨ ਵਡਾਈ, ਜੋ ਭੀਖ ਮੰਗਾਵੇ ਤਾਂ ਕਿਆ ਘਟ ਜਾਈ, ਇਹ ਸਾਰਾ ਕੁਝ ਪੰਥ ਦਾ ਬਖਸ਼ਿਆ ਹੋਇਆ। ਔਰ ਇਹ ਗੱਲ ਮੈਂ ਜਿਨ੍ਹਾਂ ਲੋਕਾਂ ਦਾ ਇੱਥੇ ਨਾਂ ਲਿਆ ਗਿਆ ਨਾ, ਮੈਂ ਉਹਨਾਂ ਨੂੰ ਦੱਸਿਆ ਆ, ਮੈਂ ਜਤਾਇਆ ਆ ਕਿ 3 ਮੁੱਖ ਮੰਤਰੀ ਪਹਿਲਾਂ ਇਸੇ ਪਾਪ ਦੇ ਖੂਹ 'ਚ ਡਿੱਗੇ ਆ। 3 ਮੁੱਖ ਮੰਤਰੀ। ਤੇ ਮੈਂ ਤੁਹਾਨੂੰ ਇੱਕੋ ਹੀ ਸੁਨੇਹਾ ਦੇਣ ਆਇਆ ਕਿ ਆਹ ਜਿਹੜੀ ਸਰਕਾਰ ਹੈ, ਪੰਜਾਬ ਸਰਕਾਰ ਹੈ, ਹੁਣ ਮੈਂ ਕਿਉਂਕਿ ਇੱਕ ਅਹੁਦੇ ਤੇ ਆ, ਮੈਂ ਪਾਰਟੀ ਦੀ ਗੱਲ ਨਹੀਂ ਕਰ ਸਕਦਾ, ਜਿਹੜੀ ਪੰਜਾਬ ਸਰਕਾਰ ਹੈ ਉਹ ਤੁਹਾਡੀ ਸਰਕਾਰ ਹੈ। ਬਿਲਕੁਲ ਇਸ ਗੱਲ ਤੇ ਕੋਈ ਸ਼ੱਕ ਨਹੀਂ ਕਰਨਾ ਚਾਹੀਦਾ। ਇਹ ਤੁਹਾਡੇ ਕੁਲਤਾਰ ਦੀ ਗਰੰਟੀ ਲੈ ਲਓ ਤੁਸੀਂ, ਮੇਰੀ ਗਰੰਟੀ ਕਿ ਇਨਸਾਫ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ, ਮੈਂ ਹੁਣ ਬੋਲ ਨਹੀਂ ਸਕਦਾ ਇੱਥੇ, ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ, ਕਿਉਂਕਿ ਸੰਗਤ ਕਦੇ ਧੱਕਾ ਨਹੀਂ ਕਰਦੀ ਕਿਸੇ ਨੂੰ। ਅਸੀਂ ਤਾਂ ਜਿਹੜੇ ਸਾਡੇ ਦੋਖੀ ਵੀ ਰਹੇ ਆ, ਸਾਡਾ ਇਤਿਹਾਸ ਦੱਸਦਾ, ਅਸੀਂ ਹਰੇਕ ਨਾਲ ਇਨਸਾਫ ਕੀਤਾ। ਇਨਸਾਫ ਹੋਏਗਾ। ਹੁਣ ਇਹ ਬਿਲਕੁਲ ਨਾ ਸਮਝੋ ਕਿ ਸਰਕਾਰ ਨਹੀਂ ਕਰਨਾ ਚਾਹੁੰਦੀ, ਲੇਕਿਨ ਹੱਥ ਜੋੜ ਕੇ ਬੇਨਤੀ ਸੰਗਤ ਜੀ, ਫੈਸਲਾ ਤੁਹਾਡਾ, ਕਿਉਂਕਿ ਸੰਗਤ ਦਾ ਜਿਹੜਾ ਰੁਤਬਾ ਮੈਨੂੰ ਮੇਰੇ ਗੁਰੂ ਨੇ ਦੱਸਿਆ, ਉਹ ਗੁਰੂ ਨਾਲੋਂ ਵੀ ਵੱਡਾ। ਇਹ ਫੈਸਲਾ ਤੁਸੀਂ ਕਰਨਾ। ਯਾਰ ਮੈਂ ਤਾਂ ਤੁਹਾਡੇ ਚਰਨਾਂ ਦੀ ਅੱਜ ਵੀ ਧੂੜ ਆ, ਕੱਲ ਨੂੰ ਵੀ ਧੂੜ ਆ, ਹਮੇਸ਼ਾ ਹੀ ਧੂੜ ਆ, ਭਾਵੇਂ ਤੁਸੀਂ ਤਾਂ ਬਿਠਾ ਦਿਓ ਜਾਂ ਥੱਲੇ ਬਿਠਾ ਦਿਓ, ਮੈਂ ਤਾਂ ਸੰਗਤ ਦੇ ਚਰਨਾਂ ਦੀ ਧੂੜ ਹੀ ਆ। ਲੇਕਿਨ ਪੰਥ ਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਹੁਣ ਜਿੰਨੇ ਧੋਖੇ ਹੋਣੇ ਸੀ ਹੋ ਗਏ, ਹੁਣ ਧੋਖਾ ਨਹੀਂ ਹੋਏਗਾ, ਇਨਸਾਫ ਹੋਏਗਾ। ਸਮਾਂ ਜ਼ਰੂਰ ਦੇ ਦਿਓ, ਕਿੰਨਾ ਦੇਣਾ ਹੈ ਸੰਗਤ ਨੇ ਵੇਖਣਾ। ਤੁਹਾਡੇ ਚ ਆਲਮ ਫਾਜ਼ਲ ਵਕੀਲ ਵੀ ਬੈਠੇ ਆ, ਪੜ੍ਹੇ ਲਿਖੇ ਸਾਰੇ ਬੈਠੇ ਆ। ਔਰ ਇੱਕ ਮੈਂ ਬੇਨਤੀ ਕਰਦਾ, ਕਿਉਂਕਿ ਗੁਰੂ ਸਾਹਿਬ ਇਹ ਕਹਿੰਦੇ ਅਕਲੀ ਸਾਹਿਬ ਸੇਵੀ ਹੈ, ਕਹਿੰਦੇ ਗੁਰੂ ਦੀ ਸੇਵਾ ਕਰਨ ਲੱਗੇ ਵੀ ਥੋੜਾ ਜਿਹਾ, ਕਿਉਂ ਇੱਥੋਂ ਚੱਲਦਾ ਪੰਥ। ਉਹ ਗੁਰੂ ਸਾਹਿਬ ਨੂੰ ਕਹਿਣਾ ਪਿਆ ਹੋਊਗਾ ਵੀ ਇੱਥੋਂ ਚੱਲੀਏ। ਜਿਹੜੀਆਂ ਪੰਥਕ ਰਹੁ ਰੀਤਾਂ ਆਪਣੀਆਂ ਬਣੀਆਂ ਸੀ ਅਗਵਾਈ ਦੇਣ ਵਾਲੀਆਂ, 5 ਪਿਆਰਿਆਂ ਵਾਲੀ, ਉਹ ਗੁਰੂ ਨੇ ਕਿਸੇ ਗੱਲ ਕਰਕੇ ਬਣਾਈ ਸੀ। ਸੋ ਉਹਨਾਂ ਵੱਲ ਧਿਆਨ ਦੇ ਦਿਓ। ਮੇਰਾ ਸੁਝਾਅ, ਮੰਨਣਾ ਤਾਂ ਸੰਗਤ ਨੇ ਆ, ਹਾਂ ਸਮਾਂ ਹੱਥ ਜੋੜ ਕੇ ਮੈਂ ਸਰਕਾਰ ਵੱਲ, ਕਿਉਂਕਿ ਪੰਜਾਬ ਦੇ ਵਿੱਚ ਐਦੋਂ ਵੱਡਾ ਮੁੱਦਾ ਇਹ ਸਰਕਾਰ ਨੂੰ ਵੀ ਪਤਾ ਕੋਈ ਨਹੀਂ, ਬੜੇ ਮੁੱਦੇ ਨੇ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਉਹਨਾਂ ਦੀ ਜਿਹੜੀ ਬੇਅਦਬੀ ਹੋਈ ਹੈ, ਸਾਡੇ ਜਿਹੜੇ ਉਹ ਲੰਗਰ ਵਰਤਾਉਂਦੇ ਸੀ, ਸਿੰਘ ਤਾਂ ਲੰਗਰ ਵਰਤਾਉਂਦੇ ਸੀ, ਉਹਨਾਂ ਦੀ ਸ਼ਹਾਦਤਾਂ ਹੋਈਆਂ। ਕੋਟਕਪੂਰੇ ਉਹ ਪਾਠ ਕਰਦੀ ਸੰਗਤ ਤੇ ਕਹਿਰ ਵਰਤਿਆ, ਉਹਦਾ ਇਨਸਾਫ ਹੋਣਾ ਪੰਜਾਬ ਦਾ ਨਹੀਂ, ਇਹ ਦੁਨੀਆ ਦਾ। ਮੈਂ ਤਾਂ ਕਹਿੰਦਾ ਹਰੇਕ ਸਿੱਖ ਵਾਸਤੇ, ਜਿਹਨੂੰ ਗੁਰੂ ਸਾਹਿਬ ਦਾ ਪਤਾ, ਉਹਦਾ ਸਭ ਤੋਂ ਵੱਡਾ ਮੁੱਦਾ। ਔਰ ਇਹ ਗੱਲ ਸਰਕਾਰ ਵੀ ਜਾਣੀ। ਸੋ ਇਹਦਾ ਹੱਲ ਹੋਏਗਾ, ਬਿਲਕੁਲ ਹੱਲ ਹੋਏਗਾ, ਨਹੀਂ ਤਾਂ
ਵਕੀਲ ਹੈ ਤੁਹਾਡੇ ਨਾਲ ਸਾਰੇ ਹਰ ਇੱਕ ਤਰ੍ਹਾਂ ਇਹ ਤੁਸੀਂ ਕਰਨਾ ਜੀ। ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦੇ ਚੱਕਾਂ। ਦੇਖੋ ਜੀ ਮੈਂ ਤਾਂ ਪਤਾ ਮੇਰੀ ਇੱਕ ਗੱਲ ਸੁਣ ਲਓ, ਮੈਂ ਤਾਂ ਤੁਹਾਡੇ ਚੋਂ ਹੀ ਆ। ਮੈਂ ਤਾਂ ਇਹ ਕਹਿੰਦਾ ਵੀ ਅੱਜ ਹੀ ਹੋ ਜੇ। ਤੁਸੀਂ ਮੈਂ ਤਾਂ ਤੁਹਾਡੇ ਚੋਂ ਹੀ ਆ, ਤੁਹਾਡਾ ਹੀ ਆ। ਸੋ ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ। ਇੱਕ ਮਿੰਟ ਬਾਈ ਬੋਲਦੇ ਆ। ਮੈਂ ਸੰਗਤ ਦੀ ਗੱਲ ਹੀ ਕਰਦਾ। ਆਪਾਂ ਮਾਈਕ ਤੇ ਉਸੇ ਤਰੀਕੇ ਦੀ ਗੱਲ ਕਰਦੇ ਆ। ਸਮਾਂ ਮਾਈਕ ਤੇ ਨਿਸ਼ਚਿਤ ਕਰਦੇ ਆ। ਆਪਾਂ ਦੱਸ ਦੇਣਗੇ ਬਈ ਕਿੰਨਾ ਸਮਾਂ ਉਹ ਦੱਸ ਬਈ ਕਿੰਨਾ ਸਮਾਂ ਉਹ ਦੱਸਦੇ ਆ। ਸੰਗਤ ਨੇ ਡਿਸਾਈਡ ਕਰਨਾ। ਗੱਲ ਇੱਥੇ ਆਉਂਦੀ ਆ ਬਾਈ ਜੀ ਖੜ ਜਾਓ ਯਾਰ, ਆਪਾਂ ਗੱਲ ਕਰਦੇ ਆ। ਜੇ ਬੋਲਣਾ ਉਹਦੇ ਵਾਲੀ ਗੱਲ ਫੇਰ ਆ। ਸੰਗਤ ਨੇ ਨਿਸ਼ਚਿਤ ਕਰਨਾ। ਉਹਨਾਂ ਤੋਂ ਆਪਾਂ ਪੁੱਛਿਆ ਵੀ ਉਹ ਕੀ ਕਹਿੰਦੇ ਆ। ਫੈਸਲਾ ਆਪਣੇ ਹੱਥ ਹੈ ਨਾ ਉਹਨਾਂ ਦੇ। ਤੁਸੀਂ ਸਮਾਂ ਨਿਸ਼ਚਿਤ ਕਰੋ। ਦੇਖੋ ਜੀ ਮੈਂ ਅਗਲੀਆਂ ਗੱਲਾਂ ਵੀ ਬੋਲਦਾ ਜੀ। ਸਰਦਾਰ ਸੁਖਜੀਤ ਸਿੰਘ ਜੀ ਤੇ ਸਤਿਕਾਰਯੋਗ ਸੰਗਤ ਜੀ, ਤੁਹਾਡੇ ਹੱਥ 'ਚ ਹੈ, ਸਰਕਾਰ ਤੁਹਾਡੀ ਹੈ, ਸਭ ਕੁਝ ਤੁਹਾਡਾ। ਤੁਸੀਂ ਦੱਸ ਦੇਣਾ, ਤੁਸੀਂ ਨਿਸ਼ਚਿਤ ਕਰਕੇ ਦੱਸਣਾ। ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਮੈਨੂੰ ਇਸ ਗੱਲ 'ਚ ਕੋਈ ਸ਼ੱਕ ਨਹੀਂ, ਮੈਂ ਗੱਲ ਕਹਿ ਕੇ ਬਹਿ ਜਾਣਾ ਕਿ ਕੁਲਤਾਰ ਸਿੰਘ ਦੀ ਬਾਹ ਫੜਨ ਵਾਲਾ ਪੰਥ ਤੋਂ ਬਿਨਾ ਕੋਈ ਨਹੀਂ। ਮੈਂ ਤਾਂ ਤੁਹਾਡਾ ਹੀ ਹਾਂ, ਤੁਹਾਡਾ ਹੀ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ ਇਕਾਗਰਤਾ ਬਖਸ਼ਿਸ਼ ਕਰੋ। ਸੋ ਦੂਰੋਂ ਨੇੜਿਓਂ ਚੱਲ ਕੇ ਆਈ ਹੋਈ ਸੰਗਤ ਦੇ ਚਰਨਾਂ ਦੇ ਵਿੱਚ ਸਿਰ ਝੁਕਦਾ ਹੈ। ਸੰਗਤ ਜੀ ਸੋ ਸਵਾਲ ਸੰਗਤ ਵਾਲੇ ਸਾਰੇ ਆਪਾਂ ਜੇ ਸਰਕਾਰ ਦੇ ਬੰਦੇ ਆਪਣੇ ਕੋਲੇ ਆਏ ਆ ਤੇ ਆਪਾਂ ਰੱਖ ਰਹੇ ਆ। ਸੋ ਗੱਲ ਸਾਫ਼ ਇਹ ਹੁੰਦੀ ਆ ਕਿ ਪਿਛਲੇ 7 ਸਾਲਾਂ ਤੋਂ ਗੁਰੂ ਸਾਹਿਬ ਦੀ ਹੋ ਰਹੀ ਨਿਰੰਤਰ ਬੇਅਦਬੀ, ਜਿਹਨੂੰ ਰੋਕਣ ਦੇ ਲਈ ਸਰਕਾਰਾਂ ਨੇ ਅੱਜ ਤੱਕ ਕੁਝ ਨਹੀਂ ਕੀਤਾ। ਇੱਕ ਨਹੀਂ 400 ਤੋਂ ਵੱਧ ਵਾਰ ਪੰਜਾਬ ਦੇ ਵਿੱਚ ਬੇਅਦਬੀ ਹੋ ਚੁੱਕੀ ਹੈ। ਸੋ ਆਪਾਂ ਉਸ ਤਰੀਕੇ ਦੇ ਨਾਲ ਸਰਕਾਰ ਦੀ ਆਪਾਂ ਗੱਲ ਜਿਹੜੀ ਸੁਣੀ ਆ ਤੇ ਆਪਾਂ ਹੁਣ ਗੱਲ ਕਰਦੇ ਆ ਕਿ 7 ਸਾਲ ਦਾ ਲੰਮਾ ਸਮਾਂ ਬੀਤਣ ਤੋਂ ਬਾਅਦ ਅਨੇਕਾਂ ਸਿੱਟਾਂ ਬਣ ਗਈਆਂ। ਬਾਈ ਬਹਿ ਜਾਓ ਯਾਰ, ਬਹਿ ਜਾਓ ਬਾਈ ਬਣ ਕੇ, ਬੈਠ ਜਾਓ ਬਾਈ, ਬੈਠ ਜਾਓ। ਸੱਤ ਸਾਲ ਦਾ ਲੰਮਾ ਸਮਾਂ ਬੀਤਣ ਤੋਂ ਬਾਅਦ ਸਾਡੀ ਕੌਮ ਅੱਜ ਵੀ ਸੜਕਾਂ ਦੇ ਉੱਤੇ ਸੰਘਰਸ਼ ਕਰਦੀ ਹੈ ਤੇ ਸਾਨੂੰ ਉਸ ਸੰਘਰਸ਼ ਦੇ ਵਿੱਚੋਂ ਕੀ ਮਿਲਦਾ? ਸਿਰਫ ਸਮਾਂ ਹੀ ਮਿਲਦਾ ਕਿ ਅਸੀਂ 7 ਸਾਲ ਦੇ ਲੰਮਾ ਸਮਾਂ ਸੰਘਰਸ਼ ਕਰਦੇ ਆ ਰਹੇ ਹਾਂ। ਸੋ ਇੱਥੇ ਅੱਜ ਵੀ ਸਾਡੇ ਕੋਲ ਹੀ ਸਾਰਾ ਕੁਝ ਹੈ। ਸਾਡੀ ਸੰਗਤ ਹੱਥ ਵੱਸ ਹੈ। ਲਗਾਤਾਰ ਪਿਛਲੇ 7 ਮਹੀਨੇ ਤੋਂ ਮੋਰਚਾ ਚੱਲਦਾ ਆ ਰਿਹਾ। ਤੁਹਾਡੀ ਸੰਗਤ ਦੀ ਅਗਵਾਈ ਦੇ ਵਿੱਚ ਮੋਰਚਾ ਚੱਲ ਰਿਹਾ ਹੈ ਤੇ ਸੰਗਤ ਰੂਪੀ ਇੱਥੇ ਫੈਸਲੇ ਹੋਣੇ ਆ ਤੇ ਸੰਗਤ ਰੂਪੀ ਇੱਥੇ ਸਾਰੇ ਫੈਸਲੇ ਲਏ ਜਾਣਗੇ। ਸੋ ਸੰਗਤ ਦੇ ਵਿੱਚ ਆਪਾਂ ਗੱਲ ਇਹ ਕਰਦੇ ਆ ਕਿ ਸਰਕਾਰ ਨੂੰ ਅਸੀਂ ਸਮਾਂ ਨਹੀਂ ਦੇ ਰਹੇ ਆ। ਬਹੁਤੇ ਅਸੀਂ ਸਾਰੇ ਆਪਣੇ ਸਾਰੇ ਵੀਰ ਭਰਾ ਆਪਣੀ ਆ, ਅਸੀਂ ਸਾਰਿਆਂ ਦੇ ਸਾਥ ਦੀ ਸਹਿਯੋਗ ਦੀ ਗੱਲ ਕਰਦੇ ਆ, ਨਾ ਕਿ ਅਸੀਂ ਕਹਿੰਦੇ ਆ ਅਸੀਂ ਵਰਸਸ ਸਟੇਟ ਤੇ ਵਰਸਸ ਸਿਸਟਮ ਚੱਲ ਰਹੇ ਆ। ਅਸੀਂ ਵਰਸਸ ਸਿਸਟਮ ਚੱਲ ਕੇ ਸੁਝਾਅ ਮੰਗਣ ਦੇ ਲਈ ਅੱਜ ਇਕੱਠ ਰੱਖਿਆ ਤੇ ਸੁਝਾਅ ਹੀ ਸੰਗਤਾਂ ਦੇ ਜਿਹੜੇ ਆਏ ਆ ਕੱਲੇ ਕੱਲੇ ਲਿਖੇ ਆ ਤੇ ਕੱਲੇ ਕੱਲੇ ਮੈਂ ਬਹਿ ਕੇ ਖੁਦ ਲਿਖਿਆ। ਜਿਹੜੇ ਜਿਹੜੇ ਬੰਦੇ ਨੇ ਬੋਲਿਆ ਮੇਰੇ ਕੋਲੇ ਬਾਏ ਨੇਮ ਉਹਨਾਂ ਦੇ ਸੁਝਾਅ ਲਿਖੇ ਹੋਏ ਆ। ਦੂਜੇ ਪਾਸੇ ਆਪਾਂ ਕੋਈ ਕੁਝ ਫੈਸਲਾ ਨਹੀਂ ਦਿੱਤਾ ਜਾਂ ਸੰਗਤ ਨੇ ਹਜੇ ਕੋਈ ਟਾਈਮ ਨਹੀਂ ਦਿੱਤਾ। ਸਰਕਾਰ ਨੂੰ ਸਵਾਲ ਇਹ ਕਰਦੇ ਆ ਕਿ ਜਦੋਂ ਡੇਰਾ ਸਰਸਾ ਦਾ ਬੇਅਦਬੀ ਕਾਂਡ ਮੁੱਖ ਦੋਸ਼ੀ ਬਲਾਤਕਾਰੀ ਰਾਮ ਰਹੀਮ ਹੈ ਤਾਂ ਉਹਦੇ ਪੈਰੋਕਾਰਾਂ ਨੂੰ ਨੱਥ ਪਾਈ ਜਾਵੇ। ਦੋਸ਼ੀ ਸਾਬਤ ਹੋਣ ਦੇ ਬਾਵਜੂਦ ਵੀ ਜਿਹੜੇ ਟਾਰਾ ਮਾਰਦੇ ਆ ਉਹਨਾਂ ਦੀ ਜਿਹੜੀ ਚੱਲ ਰਹੀ ਨਾਮ ਚਰਚਾ ਬੰਦ ਹੋਵੇ। ਸਰਕਾਰ ਇਸ ਤੇ ਠੋਸ ਕਦਮ ਚੁੱਕੇ
ਉਹਨਾਂ ਦੀਆਂ ਪੈਰਵੀਆਂ ਕਰਨ ਵਾਲੇ ਵਕੀਲ ਜਿਹੜੇ ਲਾਏ ਗਏ ਆ ਉਹਨਾਂ ਨੂੰ ਪਾਸੇ ਕਰੇ ਤੇ ਫਿਰ ਅਸੀਂ ਸਰਕਾਰ ਦੇ ਨਾਲ ਕਦੇ ਸਮੇਂ ਦੀ ਗੱਲ ਕਰਾਂਗੇ। ਜੇ ਮਨਜ਼ੂਰ ਆ ਤਾਂ ਜਕਾਰਾ ਲਾ ਦਿਓ, ਜੇ ਨਹੀਂ ਤਾਂ ਫਿਰ ਤੁਹਾਡੀ ਮਰਜ਼ੀ ਆ। ਗੱਲ ਜਿਹੜਾ ਉਹਨਾਂ ਦੀ ਪੁਸ਼ਤ ਪਨਾਹੀ ਕਰਦਾ, ਉਹਨਾਂ ਦੇ ਕੇਸ ਦੇਖਦਾ, ਉਹਨੂੰ ਪਾਸੇ ਕਰੇ ਤੇ ਇਹਦੀ ਡੇਰੇ ਸਰਸੇ ਦੀ ਚਰਚਾ ਨਾਮ ਆ ਜਿਹੜੀ ਪੰਜਾਬ ਦੇ ਪਿੰਡਾਂ ਚੋਂ ਬੰਦ ਹੋਣੀ ਚਾਹੀਦੀ ਆ। ਜਿਹੜੇ ਹਰਲ ਕਰਦੇ ਆ ਫੜ ਕੇ ਜੇਲ੍ਹਾਂ ਦੇ ਵਿੱਚ ਬੰਦ ਹੋਣੇ ਚਾਹੀਦੇ ਆ। ਉਦੋਂ ਬਾਅਦ ਚ ਕਦੇ ਸਮਿਆਂ ਦੀ ਗੱਲ ਕਰਾਂਗੇ। ਅੱਜ ਗੱਲ ਸੰਘਰਸ਼ ਦੀ ਕਰੋ। ਆਪਾਂ ਸਿੱਖਾਂ ਨੇ ਸੰਘਰਸ਼ ਦੀ ਗੱਲ ਕਰਨੀ ਆ। ਜੇ ਤੁਸੀਂ ਇਸ ਗੱਲ ਦੇ ਨਾਲ ਸਹਿਮਤ ਆ ਤਾਂ ਜਕਾਰਾ ਲਾਉਨੇ ਆ। ਜਕਾਰੇ ਦਾ ਜਵਾਬ ਗੱਜ ਕੇ ਦੇ ਦਿਓ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬਾਬਾ ਹੋਰ ਹੁਣ ਮੈਂ ਕੀ ਭਾਸ਼ਾ, ਕਿਹੜੀ ਭਾਸ਼ਾ ਬੋਲੀ ਸੀ? ਸੋ ਗੱਲ ਇੱਥੇ ਆ ਕਿ ਆਪਾਂ ਜਿਹੜੀ ਗੱਲ ਸੰਗਤ ਦੀ ਆ, ਸੰਗਤ ਦੇ ਸਾਹਮਣੇ ਰੱਖਤੀ ਆ। ਤੁਹਾਡੇ ਸਾਰੇ ਬੁਲਾਰਿਆਂ ਦੇ ਸੁਝਾਅ ਲਿਖੇ ਆ। ਜਿਹੜੇ ਨੇ ਸੁਝਾਅ ਦਿੱਤੇ ਆ ਉਹ ਸੁਝਾਅ ਲਿਖੇ ਆ। ਜਿਹੜੇ ਨੇ ਧਾਰਮਿਕ ਵਿਚਾਰ ਕੀਤੇ ਆ, ਇਤਿਹਾਸ ਦਾ ਪੱਖ ਦੱਸਿਆ, ਉਹ ਨਹੀਂ ਲਿਖਿਆ ਕਿਉਂਕਿ ਇਤਿਹਾਸ ਤੋਂ ਸਾਰੇ ਜਾਣੂ ਹੋ। ਗੱਲ ਆਪਾਂ ਸੁਝਾਅ ਦੀ ਕਰਦੇ ਸੀ ਤੇ ਬਹੁਤਾਂਤ ਸੁਝਾਅ ਇਹ ਆਏ ਆ ਕਿ ਸਾਡਾ ਲਾਮਬੰਦ ਹੋਣਾ ਚਾਹੀਦਾ, ਸਾਡਾ ਇਕੱਠ ਹੋਣਾ ਚਾਹੀਦਾ, ਸਾਨੂੰ 15 ਦਿਨਾਂ ਬਾਅਦ 20 ਦਿਨਾਂ ਬਾਅਦ ਇੱਥੇ ਸਹਿਜ ਪਾਠ ਦਾ ਭੋਗ ਪਾਉਣਾ ਚਾਹੀਦਾ ਤੇ ਸੰਗਤ ਦਾ ਇਕੱਠ ਹੈ ਜਿਹੜਾ ਉਹ ਦਿਨ ਬ ਦਿਨ ਵਧਣਾ ਚਾਹੀਦਾ। ਸਰਕਾਰ ਨੂੰ ਸਾਡਾ ਕੋਈ ਸਮਾਂ ਨਹੀਂ। ਸਰਕਾਰ ਆਪਦਾ ਕੰਮ ਕਰੇ, ਸਿੱਖ ਸੰਗਤ ਆਪਦਾ ਕਰੇ। ਸਤਿ ਸ੍ਰੀ ਅਕਾਲ। ਤੇ ਜੇ ਫਿਰ ਵੀ ਬਈ ਆਪਾਂ ਖੱਲੜ ਪਾਉਣਾ ਹੈ ਤਾਂ ਫਿਰ ਪਹਿਲਾ ਮੈਸੇਜ ਕੀ ਜਾਂਦਾ ਆਪਣੇ ਇਕੱਠ ਦਾ? ਫਿਰ ਆਪਾਂ ਉਹੀ ਭੇਜਣੇ ਆ। ਤੜਕੇ ਦਾ ਪ੍ਰੋਗਰਾਮ ਸਾਰੇ ਬੁਲਾਰਿਆਂ ਨੇ, ਮੈਂ ਆਪਦੀ ਗੱਲ ਕਰਾਂ, 4.5 ਘੰਟਾ ਚੌਂਕੜਾ ਵੱਜੇ ਨੂੰ ਹੋ ਗਿਆ, ਪਤਾ ਹੀ ਨਹੀਂ ਲੱਗਾ ਤੁਹਾਡੇ ਪਿਆਰ 'ਚ ਚੌਂਕੜਾ ਵੱਜਿਆ, 4.5 ਘੰਟੇ ਲੰਘੇ। ਸੋ ਸੰਗਤ ਦੇ ਚਰਨਾਂ ਦੀ ਧੂੜਾ, ਸੰਗਤ ਰੂਪੀ ਮੋਰਚਾ ਚੱਲ ਰਿਹਾ ਤੇ ਸੰਗਤ ਰੂਪੀ ਫੈਸਲੇ ਹੋਣੇ ਆ। ਜੇ ਆਪਾਂ ਗੱਲ ਕਰੀਏ, ਉਹਨਾਂ ਨੇ ਕਿਹਾ ਵੀ ਸਮਾਂ ਤੁਸੀਂ ਦੇਣਾ, ਤੁਹਾਡੇ ਤੇ ਆ, ਤੇ ਫਿਰ ਆਪਾਂ 'ਚ ਹੱਲੜ ਕਿਉਂ ਪਾਈਏ ਜਦੋਂ ਆਪਾਂ ਸਮਾਂ ਦੇਣਾ ਹੀ ਨਹੀਂ? ਉਹਨਾਂ ਨੇ ਕਿਹਾ ਕਿ ਅਸੀਂ ਇੰਨੇ 'ਚ ਲਈਏ ਜਾਂ ਇੰਨੇ 'ਚ ਕਰਨਾ ਹੈ, ਤਾਂ ਗੱਲ ਆਪਣੇ ਤੇ, ਆਪਾਂ ਸਮਾਂ ਦੇਣਾ ਹੀ ਨਹੀਂ। ਆਪਾਂ ਆਪਦਾ ਕੰਮ ਕਰੋ। ਤੁਸੀਂ ਆਪਦੀ ਇੱਕ ਸਟ੍ਰੈਟਜੀ ਤਿਆਰ ਕਰੋ, ਤੁਸੀਂ ਆਪਦਾ ਇੱਕ ਰੋਲ ਮਾਡਲ ਤਿਆਰ ਕਰੋ ਕਿ ਤੁਸੀਂ ਆਏ ਹਫ਼ਤੇ, ਤੁਸੀਂ ਆਏ 15 ਦਿਨਾਂ ਤੋਂ ਇੱਥੇ ਇਕੱਠ ਕਰ ਸਕਦੇ ਹੋ ਤਾਂ ਕਰੋ। ਆਪਾਂ ਅਗਲੇ ਸੰਘਰਸ਼ ਦੀ ਰੂਪਰੇਖਾ ਲਿਖੀਏ। ਸਰਕਾਰ ਸਾਡੇ ਵੱਲੋਂ 10 ਦਿਨਾਂ 'ਚ ਕਰਦੇ, ਸਾਡੇ ਵੱਲੋਂ ਹਫ਼ਤੇ 'ਚ ਕਰਦੇ। ਦੂਜੀ ਗੱਲ ਪਹਿਲਾਂ ਹੀ ਕਹਿਤੀ ਆ, ਜਿਹੜਾ ਅੱਜ ਤੱਕ ਉਹਨੂੰ ਜ਼ਮਾਨਤਾਂ ਕਰਾਉਂਦਾ ਆ, ਮੈਂ ਇੱਥੇ ਗੱਲ ਸਾਫ਼ ਸਪਸ਼ਟ ਕਰ ਦਿਆਂ ਕਿ ਜਦੋਂ ਏਪੀਐਸ ਦਿਓਲ ਸਮੇਤ ਸੈਣੀ ਦਾ ਵਕੀਲ ਲਾਇਆ ਗਿਆ ਸੀ, ਡਿਬੇਟਾਂ ਦੇ ਵਿੱਚ ਇਸ ਕਾਂਡ ਦੇ ਨਾਲ ਜੁੜੇ ਹੋਣ ਕਰਕੇ, ਬਾਪੂ ਦੀ ਸ਼ਹੀਦੀ ਹੋਣ ਕਰਕੇ ਤਾਂ ਅਕਸਰ ਚੈਨਲ ਤੇ ਬੈਠਣ ਦਾ ਮੌਕਾ ਮਿਲਦਾ, ਤਾਂ ਉਹਦੇ ਵਿੱਚ ਉਦੋਂ ਆਮ ਆਦਮੀ ਪਾਰਟੀ ਦੇ ਵੀਰ ਇਹ ਰੌਲਾ ਪਾਉਂਦੇ ਸੀ ਕਿ ਏਪੀਐਸ ਦਿਓਲ ਸਮੇਤ ਸੈਣੀ ਦਾ ਵਕੀਲ ਆ, ਸਾਡੇ ਪੱਖ 'ਚ ਕਦੇ ਨਹੀਂ ਬੋਲ ਸਕਦਾ। ਤਾਂ ਅਸੀਂ ਅੱਜ ਵੀ ਉੱਥੇ ਖੜੇ ਆ। ਅਸੀਂ ਅੱਜ ਵੀ ਉਹੀ ਡਿਬੇਟ 'ਚ ਬਹਿ ਕੇ ਉਹੀ ਗੱਲ ਕਰਦੇ ਆ। ਪਰ ਦੁੱਖ ਦੀ ਗੱਲ ਇਹ ਹੈ ਕਿ ਆਮ ਆਦਮੀ ਦਾ ਬੁਲਾਰਾ ਬਦਲ ਕੇ ਗੱਲ ਇਹ ਕਰਦਾ ਕਿ ਅਸੀਂ ਉਹਦੀ ਮੈਰਿਟ ਲਿਸਟ ਚੈੱਕ ਕਰਕੇ ਅੱਗੇ ਲੈ ਕੇ ਆਂਦਾ। ਪਰ ਜਿਹੜੇ ਕੱਲ ਦੇ ਆਰਡਰ ਉਹਦੇ ਦਿੱਤੇ ਹੋਏ ਆ, ਜੀਚੋ ਨੇ ਸਰਸੇ ਵਾਲੂ ਨੂੰ ਬੇਕਸੂਰ ਬਣਾਇਆ, ਸਮੇਤ ਸੈਣੀ ਨੂੰ ਬੇਕਸੂਰ ਬਣਾਇਆ, ਅੱਜ ਕਿਵੇਂ ਆਪਦੇ ਆਰਡਰਾਂ ਨੂੰ, ਆਪਦੀਆਂ ਗਵਾਹੀਆਂ ਨੂੰ, ਆਪਦੀਆਂ ਦਲੀਲਾਂ ਨੂੰ ਚੈਲੰਜ ਕਰਕੇ ਤੁਹਾਡੇ ਹੱਕ 'ਚ ਖੜ ਕੇ ਗੱਲ ਕਰ ਦੂਗਾ? ਜਾਂ ਤਾਂ ਪਹਿਲਾਂ ਝੂਠ ਬੋਲਦਾ ਸੀ ਜਾਂ ਹੁਣ ਬੋਲੂਗਾ। ਤਾਂ ਅਸੀਂ ਉਸ ਝੂਠ 'ਚ ਕਿਉਂ ਮੰਜੇ ਜਾਈਏ? ਸਾਡਾ ਸਾਫ਼ ਸਪਸ਼ਟ ਗੱਲ ਹੈ ਕਿ ਸਰਕਾਰ ਜਿਹੜੀਆਂ ਬਦਖੋਈਆਂ ਕਰ ਰਹੀ ਆ, ਅੱਜ ਥਰਾਜ ਪਿੰਡ ਤੋਂ ਲੰਗਰ ਆਇਆ ਤੇ ਕਹਾਉਨੇ ਅਸੀਂ ਅਕਾਲੀ ਦਲ ਆ, ਕਹਾਉਨੇ ਅਸੀਂ ਅਕਾਲੀ ਆ, ਜੁਝਾਰੂ ਆ, ਤੇ ਗੱਲਾਂ ਕਰਦੇ ਆ ਡੇਰਾ ਸਰਸੇ ਦੇ ਵਾਲੇ ਦੀਆਂ। ਆਖਿਆ ਬਈ ਉੱਥੇ ਜੇ ਲੰਗਰ ਲੈ ਕੇ ਚੱਲੇ, ਤੁਸੀਂ ਅੱਤਵਾਦੀਆਂ ਦੀ ਸੇਵਾ ਕਰਨ ਚੱਲੇ ਹੋ। ਕਿਹੜੇ ਟੈਂਕ ਖੜੇ ਇੱਥੇ? ਕਿਹੜੇ ਇੱਥੇ ਕਿਸੇ ਨੇ ਬੰਬ ਸੁੱਟਦੇ? ਸੋ ਸਾਡੀ ਮਾਨਸਿਕਤਾ ਜਿਹੜੀ ਐਡੀ ਮਰੀ ਹੋਈ ਹੈ, ਅਸੀਂ ਬੰਦੇ ਦੇ ਭਗਤ ਬਣ ਕੇ ਬਹਿ ਗਏ ਆ। ਅਸੀਂ ਗੁਰੂ ਨੂੰ ਟੱਚ ਜਾਣਦੇ ਆ। ਕਿਹੜਾ ਅਕਾਲੀ ਜਿਹੜਾ ਲੰਗਰਾਂ ਨੂੰ ਰੋਕਦਾ ਸੀ, ਕਦੇ ਉਹਨੇ ਕਿਹਾ ਕਿ ਅੱਜ ਭਗਤੇ ਦੇ ਵਿੱਚ ਬੇਅਦਬੀ ਹੋਈ ਹੈ ਤੇ ਉੱਥੇ ਮੂਹਰੇ ਬੈਠਾ ਹੋਵੇ? ਕਿੱਥੇ ਆ ਤੁਸੀਂ? ਅਸੀਂ ਅਕਾਲੀ ਆ ਬਾਬਾ ਫੂਲਾ ਸਿੰਘ ਦੇ, ਅਸੀਂ ਉਹਨਾਂ ਝੱਬਰ ਸਿੰਘ ਵਰਗਿਆਂ ਦੇ ਅਕਾਲੀ ਆ ਜਿਨ੍ਹਾਂ ਨੇ ਅਕਾਲੀ ਦਲ ਦੀ ਨੀਂਹ ਰੱਖੀ ਸੀ ਤੇ 100 ਸਾਲ ਹੋ ਗਿਆ ਤੇ 100 ਸਾਲਾਂ ਦੇ ਵਿੱਚ ਸਿਰ ਲੱਗੇ ਆ ਸਾਡਾ। ਅਸੀਂ ਉਸ ਅਕਾਲੀ ਦਲ ਦੇ ਵਾਰਸ ਆ, ਅਸੀਂ ਉਹਨਾਂ ਦੇ ਅਕਾਲੀ ਆ। ਪਰ ਅਸੀਂ ਆ ਕੌਤੀਆਂ ਦੇ ਅਕਾਲੀ ਨਹੀਂ ਆ ਜਿਹੜੇ ਜਥੇਦਾਰਾਂ ਨੂੰ ਅਜੇ ਵੀ ਨਹੀਂ ਪਤਾ ਕਿ ਬੇਅਦਬੀ ਹੋਈ ਆ। ਜਥੇਦਾਰਾਂ ਨੂੰ ਇਹ ਵੀ ਨਹੀਂ ਪਤਾ ਕਿ ਇੰਨੇ ਟਾਈਮ ਦਾ ਮੋਰਚਾ ਚੱਲਦਾ ਤੇ ਬੋਲਣਾ ਠੀਕ ਨਹੀਂ ਸਮਝਿਆ। ਸਰਸੇ ਵਾਲੇ ਡੇਰਾ ਪ੍ਰੇਮੀਆਂ ਨੂੰ ਸਜ਼ਾ ਹੋ ਗਈ ਤੇ ਜਥੇਦਾਰ ਦਾ ਪਹਿਲ ਦੇ ਆਧਾਰ ਤੇ ਬਿਆਨ ਆਉਣਾ ਚਾਹੀਦਾ ਸੀ।
ਕਿ ਇਸ ਦੇ ਨਾਲ ਇਹਨਾਂ ਦੇ ਸਾਂਝ ਰੱਖਣ ਵਾਲੇ ਰੋਟੀ ਬੋਟੀ ਦੀ ਸਾਂਝ ਤੋੜਨੀ ਚਾਹੀਦੀ ਆ। ਪਿੰਡ ਦੇ ਵਿੱਚੋਂ ਸਿੱਖ ਇਹਨਾਂ ਦੇ ਨਾਲ ਸਾਂਝ ਨਾ ਰੱਖੇ। ਜੇ ਗੁਰੂ ਦੇ ਸਿੱਖ ਹੈ ਤੇ ਜੇ ਵਾਕਈ ਇਹ ਸਰਸੇ ਵਾਲਿਆਂ ਨੂੰ ਲੱਗਦਾ ਸਾਡੇ 'ਚ ਆਉਣਾ, ਸਾਨੂੰ ਇਹੋ ਜਿਹੇ ਇੱਕ ਵੀਰਾਂ ਦਾ ਫੋਨ ਆਇਆ, ਮੈਂ ਥੋੜੀ ਜੀ ਗੱਲ ਇਸ ਗੱਲ ਕਰਦਾ ਕਿ ਬਈ ਜੇ ਇਹਨਾਂ ਨੂੰ ਪਿਆਰ ਨਾਲ ਜੋੜਾਂਗੇ ਤੇ ਜੁੜ ਜਾਾਂਗੇ। ਉਹ ਯਾਰ ਇਹੋ ਜਿਹਾ ਪਿਆਰ ਜਾਂ ਇਹੋ ਜਿਹੇ ਸਿੱਖ ਚੁੱਲ੍ਹੇ ਚੜਾਉਣੇ ਆ ਜਿਹੜੇ ਪਿਆਰ ਨਾਲ, ਜਿਹੜੇ ਮਿਹਨਤਾਂ ਕਰਕੇ ਲਿਆਉਣੇ ਪੈਣਗੇ ਸਿੱਖੀ ਚਾਓ। ਸਾਨੂੰ ਸਿੱਖੋ ਚਾਹੀਦੇ ਆ ਜਿਹੜਾ ਕਵੇ ਵੀ ਸਿਰ ਦਿੱਤਾ, ਸਿਰ ਦਿੱਤਿਆਂ ਬਾਜ ਨਹੀਂ ਰਹਿਣਾ। ਧਰਮ ਸਿਰ ਦਿੱਤਿਆਂ ਬਾਜ ਨਹੀਂ ਰਹਿਣਾ। ਸਾਡਾ ਧਰਮ ਹੈ ਨਾ ਜਿਹੜਾ, ਉਹ ਸਿਰ ਦਿੱਤਿਆਂ ਬਾਜ ਨਹੀਂ ਰਹਿਣਾ। ਸਾਨੂੰ ਉਹ ਸਿਰਾਂ ਵਾਲੇ ਅਕਾਲੀ ਚਾਹੀਦੇ ਆ। ਸੋ ਸੰਗਤ ਦੇ ਫੈਸਲਿਆਂ ਦੇ ਨਾਲ ਆ ਮੈਂ ਇੰਨੀ ਕੁ ਗੱਲ ਕਰਨੀ ਕਿ ਜਿਹੜੇ ਫੈਸਲੇ ਲਿਖੇ ਗਏ ਆ, ਸੁਝਾਅ ਤੁਹਾਡੇ ਆਏ ਆ, ਬਹੁਤਾਂਤ ਆਏ ਆ ਕਿ ਇਕੱਠ ਰੱਖਿਆ ਜਾਵੇ, ਪਿੰਡਾਂ ਦੇ ਵਿੱਚ ਲਾਮਬੰਦੀ ਕੀਤੀ ਜਾਵੇ, ਜਾਂ ਪਿੰਡ ਸ਼ਹਿਰਾਂ ਦੇ ਵਿੱਚ ਬੋਰਡ ਲਾਏ ਜਾਣ, ਤਾਂ ਉਹਨਾਂ ਜਗ੍ਹਾ ਦੇ ਉੱਤੇ ਸਮੇਂ-ਸਮੇਂ ਦੇ ਨਾਲ ਇਕੱਠ ਰੱਖੇ ਜਾਣ ਜਿੱਥੇ ਇਹ ਦੁਖਾਂਤ ਵਾਪਰੇ ਆ। ਕਿਉਂਕਿ ਆਪਣਾ ਜਿਹੜਾ ਇਲਾਕਾ ਬਹਿਰਵਲ ਤੇ ਬਰਗਾੜੀ ਦਾ ਜਿਹੜਾ ਜ਼ਿਆਦਾ ਇਸ ਦੇ ਨਾਲ ਜੁੜਿਆ ਵੀ ਆ ਤੇ ਪੀੜਤ ਵੀ ਆ। ਸੋ ਇਥੋਂ ਮੋਰਚਾ ਜਿਹੜਾ ਨਿਰੰਤਰ ਇੱਥੇ ਚੱਲਦਾ ਰਹੂਗਾ। ਉਹਨਾਂ ਟਾਈਮ ਗੱਲ ਕਲੀਅਰ ਕਰਦੇ ਆ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਤੇ ਸੰਗਤ ਦੇ ਵਿੱਚ। ਨਹੀਂ ਉਹ ਗੁਰਮਤਿ ਮੈਂ ਸੁਝਾਅ ਹੀ ਦੱਸਿਆ ਜਿਹੜੇ ਲਿਖਤੀ ਹੋਏ ਆ। ਬਾਕੀ ਉਹ ਸਾਰੇ ਜਿਹੜੇ ਵੀਰ ਜਿਨ੍ਹਾਂ ਦੇ ਸੁਝਾਅ ਉਹ ਸਾਰੇ ਬੈਠਣਗੇ ਵੀ, ਉਹ ਸਾਰੇ ਇੱਥੇ ਆਗੂ ਜਿੰਨੇ ਬੋਲੇ ਆ ਬੁਲਾਰੇ ਇੱਥੇ ਆ ਸਾਰਿਆਂ ਦੇ, ਉਹ ਬੈਠਾਂਗੇ ਵੀ। ਮੈਂ ਤਾਂ ਉਹ ਤਾਂ ਦੱਸਿਆ ਕਿਉਂਕਿ ਮੈਂ ਖੁਦ ਆਪਦੇ ਹੱਥ ਨਾਲ ਲਿਖੇ ਆ ਜਿਹੜੇ ਬੋਲੇ ਆ। ਉਹਦੇ 'ਚ ਇਹੀ ਆਇਆ ਕਿ ਸਮਾਂ 10 ਦਿਨ ਦਾ ਜਾਂ 15 ਦਿਨ ਦਾ ਨਿਸ਼ਚਿਤ ਕਰੋ, ਗੁਰੂ ਸਾਹਿਬ ਦੇ ਪ੍ਰਕਾਸ਼ ਕਰੋ, ਸਹਿਜ ਪਾਠ ਦਾ ਭੋਗ ਪਵੇ ਤੇ ਸਾਡਾ ਇਕੱਠ ਜੇ ਅੱਜ ਅਸੀਂ 500 ਇਕੱਠਾ ਹੋਇਆ ਤਾਂ ਅਗਲੀ ਵਾਰੀ 1000 ਹੋਈਏ। ਤੇ ਸਰਕਾਰ ਦੇ ਅਸੀਂ ਕੰਮ ਚੜ੍ਹਨ ਦਾ ਪਾਣੀ ਰਹੇ। ਸਰਕਾਰ ਸਾਥੋਂ ਗਵਾਹੀਆਂ ਮੰਗਦੀ ਆ, ਸਾਰੇ ਜਿਹੜੇ ਗਵਾਹ ਹੈਗੇ ਉਹ ਦਵਾਈ ਨੂੰ ਤਿਆਰ ਹੈ। ਸਰਕਾਰ ਆਪਦਾ ਕੰਮ ਕਰੇ, ਅਸੀਂ ਆਪਦਾ ਕਰਦੇ ਆ। ਉਹ ਸਰਕਾਰ ਤੇ ਆ ਕਿ ਉਹ ਸਾਡੇ ਇਸ ਇਕੱਠ ਨੂੰ, ਸਾਡੇ ਇਸ ਸੰਘਰਸ਼ ਨੂੰ ਕਿੰਨੇ ਟਾਈਮ 'ਚ ਰੋਕ ਕੇ ਤੇ ਸਾਡੀ ਜਿਹੜੀ ਮੰਗ ਆ ਉਹ ਮੰਨ ਕੇ ਆਉਂਦੀ ਆ, ਉਹ ਸਰਕਾਰ ਤੇ ਆ। ਸੋ ਇੰਨੀਆਂ ਕੁ ਬੇਨਤੀਆਂ ਮੈਂ ਆਏ ਹੋਏ ਹਰ ਇੱਕ ਸਿੱਖ ਮਾਈ ਭਾਈ, ਬਜ਼ੁਰਗ ਦਾ, ਭੈਣ ਦਾ, ਭਾਈ ਦਾ ਧੰਨਵਾਦ ਕਰਦਾ। ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਮੋਰਚਾ, ਮੇਰੇ ਨਾਲ ਮੋਰਚਾ ਨਹੀਂ ਹੈ, ਤੁਹਾਡੇ ਨਾਲ ਮੋਰਚਾ ਤੇ ਤੁਹਾਡੇ ਨਾਲ ਮੈਂ ਆ। ਸੋ ਸਾਡੇ ਵੱਲੋਂ ਜਾਂ ਸਟੇਜ ਤੇ ਕਿਸੇ ਵੀ ਵੀਰ ਭਰਾ ਵੱਲੋਂ ਕਿਸੇ ਦੀ ਸ਼ਾਨ ਦੇ ਖਿਲਾਫ ਕਿਸੇ ਬੁਲਾਰੇ ਨੂੰ ਸਮਾਂ ਨਾ ਦਿੱਤਾ ਗਿਆ ਹੋਵੇ, ਕਿਸੇ ਵੀਰ ਦਾ ਨਾਂ ਬੋਲਣ ਵਾਲਾ ਰਹਿ ਗਿਆ ਹੋਵੇ ਤਾਂ ਮੈਂ ਖਿਮਾ ਦਾ ਜਾਚਕ ਹਾਂ। ਅੱਗੇ ਤੋਂ ਇਸ ਚੀਜ਼ ਦਾ ਖਿਆਲ ਵੀ ਰੱਖਾਂਗੇ। ਸਾਰੇ ਮੀਡੀਆ ਵਾਲੇ ਵੀਰਾਂ ਦਾ, ਸਾਰੇ ਚੈਨਲ ਵਾਲੇ ਵੀਰਾਂ ਦਾ ਬਹੁਤ ਬਹੁਤ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਏਕੇ ਨੂੰ ਦੁਨੀਆ ਦੇ ਵਿੱਚ ਪਹੁੰਚਾਓ। ਫਿਰ ਬੇਨਤੀ ਕਰਦਾ ਕਿ ਅਸੀਂ ਇਕੱਠੇ ਹੋਈਏ, ਅਸੀਂ ਸਿੱਖ ਹੋ ਕੇ ਇਕੱਠੇ ਹੋਈਏ। ਜਥੇਬੰਦੀਆਂ ਚੱਲਦੀਆਂ ਰਹਿਣਗੀਆਂ, ਪਰ ਸਾਡਾ ਏਕਾ ਇਸ ਹੱਦ ਤੱਕ ਹੋਵੇ ਕਿ ਸਾਡੇ ਮੁੱਦੇ ਆ ਜਿਹੜੇ ਉਹਦੇ ਤੇ ਜਦੋਂ ਏਕਾ ਹੋਵੇ ਤੇ ਸਮੇਂ ਦੀ ਸਰਕਾਰ ਨੂੰ ਤੇ ਸਿਸਟਮ ਨੂੰ ਇਹਦੀ ਚੁਣੌਤੀ ਹੋਈਏ। ਮੀਡੀਆ ਦਾ, ਆਏ ਹੋਏ ਸਿੱਖ ਦਾ, ਮਾਈ ਭਾਈ ਦਾ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਇੱਕ ਵੀਰ ਸਾਡੇ ਚ ਆਇਆ ਜਗਰਾਵਾਂ ਤੋਂ ਮੁੰਡਾ, ਨਾਂ ਜੇਮਸ ਬਰਾੜ ਆ, ਪੱਕਾ ਨਾਂ ਮੇਰੇ ਕੋਲੇ ਨਹੀਂ ਆਇਆ, ਬੰਦੀ ਸਿੰਘਾਂ ਤੇ ਇਸ ਕਾਂਡ ਤੇ 2015 ਤੋਂ ਲੈ ਕੇ ਅੱਜ ਤੱਕ ਜੋ ਦੁਖਾਂਤ ਵਾਪਰਿਆ, ਮੁੰਡੇ ਨੇ ਗਾਣੇ ਦੇ ਵਿੱਚ ਇੱਕ ਗੀਤ ਦੇ ਵਿੱਚ ਪਰੋਇਆ ਤਾਂ ਉਹ ਵੀ ਇੱਥੇ ਆ। ਜੇ ਉਹ ਇੱਥੇ ਥੋੜੇ ਸਮੇਂ 'ਚ ਚਲਾ ਵੀ ਦਿੰਨੇ ਆ, ਸੰਗਤ ਵੀ ਸੁਣ ਲੇ ਤੇ ਵੱਧ ਤੋਂ ਵੱਧ ਜਿਹੜੇ ਅੱਜ ਮੇਰੇ ਵੀਰ ਯੂਜ਼ ਕਰਦੇ ਆ ਸੋਸ਼ਲ ਮੀਡੀਆ ਵਗੈਰਾ, ਤਾਂ ਅਸੀਂ ਇਸ ਤਰ੍ਹਾਂ ਦੇ ਨੌਜਵਾਨਾਂ ਦੀ ਆਵਾਜ਼ ਬੁਲੰਦ ਕਰੀਏ। ਇੱਕ ਨੌਜਵਾਨ ਨੇ SYL ਦਾ ਗਾਣੇ 'ਚ SYL ਨਾਂ ਹੀ ਲਿਖਿਆ ਸੀ ਤੇ ਬਲਵਿੰਦਰ ਸਿੰਘ ਜਟਾਣਾ ਨੂੰ ਯਾਦ ਕੀਤਾ ਸੀ ਤੇ ਬਹੁਤਾਂਤ ਲੋਕਾਂ ਨੇ ਗੂਗਲ ਦੇ ਉੱਤੇ ਇੱਕ ਨੰਬਰ ਦੇ ਉੱਤੇ ਲਿਆਂਦਾ ਬਲਵਿੰਦਰ ਸਿੰਘ ਜਟਾਣਾ ਕੌਣ ਹੈ। ਸੋ ਇਸ ਤਰ੍ਹਾਂ ਦੇ ਇਤਿਹਾਸ ਗਾਉਣ ਵਾਲੇ ਸਾਡੇ ਵੀਰਾਂ ਦਾ ਵੀ ਸਾਨੂੰ ਜਿਹੜਾ ਸਾਥ ਦੇਣਾ ਚਾਹੀਦਾ। ਸਮੇਂ-ਸਮੇਂ ਦੇ ਨਾਲ ਜਿਹੜੀ ਟੈਕਨੀਕ ਆ ਉਹਦਾ ਸਾਨੂੰ ਜਿਹੜਾ ਲਾਹਾ ਲੈਣਾ ਚਾਹੀਦਾ। ਸੋ ਸਾਰਿਆਂ ਦਾ ਇੱਕ ਵਾਰ ਫਿਰ ਮੈਂ ਧੰਨਵਾਦ ਕਰਦਾ ਆਏ ਹੋਏ ਸਿੱਖ ਮਾਈ ਭਾਈ ਦਾ। ਤੇ ਇੱਕ ਅਸੀਂ ਉਸ ਤੋਂ ਬਾਅਦ ਸਾਰੇ ਬਹਿ ਕੇ ਗੁਰਮਤਾ ਜਿਹੜਾ ਵੀ ਉਹ ਵਿਚਾਰਾਂ ਤੇ ਹੋਊਗਾ ਤੇ ਮੀਡੀਆ ਨੂੰ ਪ੍ਰੋਗਰਾਮ ਆ ਜਿਹੜਾ ਉਹ ਥੋੜੇ ਸਮੇਂ ਦੇ ਵਿੱਚ 10-15 ਮਿੰਟਾਂ ਦੇ ਵਿੱਚ ਜਿਹੜਾ ਗੁਰਮਤਾ ਕਰਕੇ ਪ੍ਰੋਗਰਾਮ ਆ ਜਿਹੜਾ ਅਨਾਉਂਸ ਕੀਤਾ ਜਾਊਗਾ। ਸੰਗਤ ਪ੍ਰਸ਼ਾਦਾ ਪਾਣੀ ਚੱਲ ਰਿਹਾ, ਛਕ ਕੇ ਜਾਵੇ। ਯਾਰ ਪ੍ਰਸ਼ਾਦਾ ਨਾ ਛਕਾ, ਇਹਨਾਂ ਨੂੰ ਬਿਠਾਈਏ, ਬੈਠੋ ਤਰੀਕਾ ਤੇ ਬਣਾਈਏ, ਬੈਠੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਤਾਂ ਮੇਰੇ ਮਿੱਤਰੋ ਗੁਰੂ ਗ੍ਰੰਥ ਸਾਹਿਬ ਲਈ ਆਏ ਆ ਉਹ ਬਹਿ ਜਾਓ, ਤੇ ਜਿਹੜੇ ਮੇਰੇ ਵੀਰ ਚਾਹੁੰਦੇ ਆ ਵੀ ਖੱਲਲ ਪਵੇ ਉਹ ਤੁਹਾਡਾ ਫਿਰ ਆਪਣਾ ਹੱਕ ਆ, ਕਿਉਂਕਿ ਆਪਣੇ ਨਾਂ ਤਾਂ ਸਾਰਿਆਂ ਨੂੰ ਪਤਾ ਹੀ ਆ ਵੀ ਆਪਾਂ ਕਰਨਾ ਕੀ ਚਾਹੁੰਦੇ ਆ। ਇਹ ਸੰਗਤ ਦਾ ਕਨਸੈਪਟ ਆ
जो शरण आवे तिस कंठ लावे। हजे कोई गल होई नहीं, कोई कीती नहीं, ते आपां पहलां ही रौला पा के बह गए हैं। किसी ने टाइम नहीं दिता, कोई गल नहीं कीती। आपां पेंसिस रखिए, अपने हौसले नूं बुलंद रखिए। ਇੱਥੇ ਜਿਹੜੇ ਲੋਕ ਖੜੇ ਨੇ ਉਹੋ ਹੀ ਨੇ ਜਿਹੜੇ ਡਾਂਗਾ ਵੀ ਖਾਂਦੇ ਆ ਤੇ ਜੇਲ੍ਹਾਂ 'ਚ ਵੀ ਜਾਂਦੇ ਆ, ਪਰਚੇ ਵੀ ਕਰਾਉਣੇ ਆ, ਸਾਰਾ ਕੁਝ ਕਰਦੇ ਆ। ਪਰ ਅਸੀਂ ਇਸ ਏਕੇ ਦੀ ਜਿਹੜੀ ਲੜੀ ਆ ਉਹਨੂੰ ਤੋੜਨ ਦਾ ਕਾਰਨ ਨਾ ਬਣੀਏ ਮੇਰੇ ਵੀਰੋ। ਇਹ ਤੋੜੋ ਨਾ, ਇਹਨੂੰ ਜੋੜੀਏ। ਸੋ ਹੁਣ ਪੋਸਟਰ ਜਿਹੜਾ ਰਿਲੀਜ਼ ਹੋ ਰਿਹਾ ਉਹਦੇ ਸੰਬੰਧ ਵਿੱਚ ਵੀਰਾਂ ਨੇ ਤੁਹਾਨੂੰ ਦੱਸ ਹੀ ਦਿੱਤਾ, ਕਿਉਂਕਿ ਮੈਨੂੰ ਇਹਦੇ ਬਾਰੇ ਬਹੁਤੀ ਨੌਲੇਜ ਨਹੀਂ ਹੈਗੀ। ਜਿਹੜਾ ਵੀ ਸੌਂਗ, ਜਿਹੜਾ ਵੀ ਸ਼ਬਦ, ਜੋ ਵੀ ਇਹਨਾਂ ਵੀਰਾਂ ਨੇ ਬੋਲਿਆ ਉਹ ਅਸੀਂ ਸਾਰਿਆਂ ਨੇ ਆਪਣਾ ਇਹਨੂੰ ਅੱਗੇ ਤੋਂ ਅੱਗੇ ਫੈਲਾਉਣਾ, ਵੱਧ ਤੋਂ ਵੱਧ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਬਹੁਤ ਸਤਿਕਾਰ ਨਾਲ ਬੈਠੇ। ਮੈਂ ਦੋ ਗੱਲਾਂ ਕਹਿ ਕੇ ਸਮਾਪਤੀ ਕਰਨੀ। ਜਿਹੜੀ ਖਾਲਸਾ ਜੀ ਗੱਲ ਹੈ ਸ਼੍ਰੋਮਣੀ ਕਮੇਟੀ ਦੀ, ਜ਼ਿਲ੍ਹਾ ਫਾਜ਼ਿਲਕਾ, ਸ਼ਹਿਰ ਜਲਾਲਾਬਾਦ, ਪਿੰਡ ਬਾਦਲਕਾ, ਜਿਹੜਾ ਇੱਕ ਵੱਡਾ ਨਰਥ ਹੋਇਆ, ਮੈਂ ਉਹ ਸੰਗਤ ਨੂੰ ਦੱਸਣਾ ਚਾਹੁੰਦਾ ਸਾਂ। ਸਾਡੇ ਇੱਥੇ ਮੰਤਰੀ ਸਾਹਿਬ ਨੇ, ਮੈਂ ਟਾਈਮ ਲੈ ਰਿਹਾ ਸਾਂ, ਨਹੀਂ ਮਿਲਿਆ। ਚਲੋ ਹੁਣ ਮੈਂ ਤੁਹਾਡੇ ਨਾਲ ਉਹ ਗੱਲ ਕਰਕੇ ਸਮਾਪਤੀ ਕਰ ਦੇਣੀ, ਟਾਈਮ ਬਹੁਤ ਹੋ ਗਿਆ। ਪਿੰਡ ਦੇ ਵਿੱਚ ਗੁਰਦੁਆਰਾ ਸਾਹਿਬ ਬਣਾਇਆ, ਪਿੰਡ ਦੀ ਪੰਚਾਇਤ ਮੈਂਬਰਾਂ ਨੇ ਲਾਲ ਲਕੀਰ ਤੇ ਸ਼੍ਰੋਮਣੀ ਕਮੇਟੀ ਇੱਕ ਵਿਅਕਤੀ ਦੇ ਨਾਲ ਖੜ ਕੇ ਸਾਰੇ ਪਿੰਡ ਦੇ ਉੱਤੇ ਨਾਲ ਮੇਰੇ ਵਿੱਚ ਨਾਂ ਪਾ ਕੇ 295 ਇਹਦਾ ਪਰਚਾ ਦਰਜ ਕਰਾਇਆ। ਜਿਹੜਾ ਫਾਜ਼ਿਲਕਾ ਤੇ ਫਿਰੋਜ਼ਪੁਰ ਮਾਮੂ ਜੀ ਆ ਟੂਲ ਟੈਕਸ ਹੈ ਜੀ। ਇੱਕ ਮਿੰਟ ਵਾਸੀ ਮਾੜੀ ਕਹਿ ਲੈਣ ਦਿਓ। ਇਹ ਟੂਲ ਟੈਕਸ ਤੇ ਧਰਨਾ 18 ਦਿਨਾਂ ਤੋਂ ਲਾਗੂ ਹੈ। ਸਵੇਰੇ ਉਹ ਰੋਡ ਜਾਮ ਕਰਨਾ ਹੈ, ਰੋਡ ਜਾਮ ਕਰਕੇ ਪੁਲਿਸ ਤੋਂ ਇਹ ਪੁੱਛ ਰਹੇ ਹਾਂ ਵੀ 295 ਮੇਰੇ ਤੇ ਅਸੀਂ ਜਿਹੜਾ ਹੱਕ ਮੰਗ ਰਹੇ ਹਾਂ। ਨਾਲ ਮੰਤਰੀ ਸਾਹਿਬ ਜੀ, ਤੁਸੀਂ ਫੌਜਾ ਸਰਾਰੀ ਸਾਹਿਬ ਨੇ ਉੱਥੇ ਤੁਹਾਡੇ, ਆਪ ਜੀ ਉਹ ਧਿਆਨ ਚਲੋ, ਐਸਐਸਪੀ ਦੇ ਕੋਲ ਥਾਣੇਦਾਰ, ਸਾਰੀ ਪੁਲਿਸ ਪਿੰਡ ਦੇ ਨੌਜਵਾਨ ਮੁੰਡੇ ਚੱਕ ਰਹੀ ਏ। ਕਹਿੰਦੇ ਵੀ ਤੁਸੀਂ ਬੇਅਦਬੀ ਕੀਤੀ ਏ। ਅਸੀਂ ਸ਼੍ਰੋਮਣੀ ਕਮੇਟੀ ਤੋਂ ਪੁੱਛਿਆ, ਦੱਸੋ ਕੀ ਬੇਅਦਬੀ ਕੀਤੀ ਏ। ਐਸੀ ਹਾਲਾਤ ਹੈ ਸ਼੍ਰੋਮਣੀ ਕਮੇਟੀ ਦੀ, ਲੱਖ ਲਾਣ ਤੇ ਇਹੋ ਜਿਹੇ ਜਹੇਦਾਰ, ਇਹੋ ਜਿਹੇ ਪ੍ਰਧਾਨਾਂ ਤੇ।
ਆਡੀਓ ਨਹੀਂ ਆ, ਆਡੀਓ ਬੰਦ ਆ। ਮੁੱਦੇ ਤੇ ਹੋਵੇ ਰੇ ਕੰਮ ਨਹੀਂ ਹਾਂ ਮਾੜਿਆ ਕਰਿਓ ਕੈਮਰਾ ਆਪਾਂ ਕਦੀ ਗੱਲ ਕਰ ਮੈਂ ਨਹੀਂ ਮਾਫੀ ਮੰਗਣੇ ਦਾ ਜੋ ਗਲਤੀ ਹੋ ਗਈ ਜਾਣਦੇ ਨੇ ਸਮਾਨਾਂ ਤੋਂ ਆਏ ਕੋਈ ਨਹੀਂ ਮਾਫੀ ਬੰਦ ਆ ਜੀ ਬੰਦ ਆ ਟੈਨਸ਼ਨ ਨਾ ਲਓ ਜੀ ਸਟੈਂਡ ਵਾਹਿਗੁਰੂ ਜੀ ਫਤਿਹ। ਸੰਗਤਾਂ ਨੂੰ ਬੇਨਤੀ ਹੈ ਕਿ 10 ਮਿੰਟ ਵਾਸਤੇ ਇਕਾਗਰਤਾ ਬਣਾ ਦਿਓ। 10 ਮਿੰਟ ਵਾਸਤੇ ਬਾਬਾ ਜੀ 10 ਮਿੰਟ ਸਾਰਿਆਂ ਦੀ ਗੱਲ ਸੁਣਾਂਗੇ। ਮੈਂ ਬਾਬਾ ਵਾਹਿਗੁਰੂ 10 ਮਿੰਟ ਵਾਸਤੇ ਇਕਾਗਰਤਾ ਕਰਦੇ ਗੁਰਮਤਾ ਕਰਕੇ ਆਪਾਂ ਸੰਗਤ ਨੂੰ ਫੈਸਲਾ ਦੇਣਾ। ਮੌਸਮ ਖਰਾਬ ਹੈ, ਸੰਗਤ ਜਾਣ ਲਈ ਤਿਆਰ ਹੈ। ਆਪਣੀਆਂ ਗੱਲਾਂ ਬੰਦ ਕਰਕੇ ਸੰਗਤ ਨੂੰ ਬੇਨਤੀ ਹੱਥ ਬੰਨ ਕੇ ਬੈਠ ਜਾਓ। ਹੱਥ ਬੰਨ ਕੇ ਬੇਨਤੀ ਹੈ ਬੈਠ ਜਾਓ ਸਾਰੇ ਮੇਰੇ ਵੀਰ। ਬਹਿ ਜਾਓ ਬਾਬਾ ਜੀ ਬੈਠ ਜਾਓ। ਬਾਬਾ ਜੀ ਬੈਠ ਜਾਓ। ਬਾਬਾ ਜੀ ਬੈਠੋ 5 ਮਿੰਟ ਵਾਸਤੇ ਗੁਰਮਤਾ ਹੋ ਜਾਏ ਸੰਗਤ ਦਾ। 5 ਮਿੰਟ ਵਾਸਤੇ ਭਾਈ ਸਾਹਿਬ ਜੀ ਬੈਠ ਜਾਓ। ਭਾਈ ਸਾਹਿਬ ਜੀ ਜਿਹੜੇ ਸਾਰੇ ਸਹਿਰਦਾ ਬੈਠ ਕੇ ਵੀਰ ਵਰਗੇ ਮੀਡੀਆ ਵਾਲਿਆਂ ਨੂੰ ਦੇਖ ਕੇ ਵੀ 2 ਮਿੰਟ ਬੰਦ ਕਰ ਲਓ। 5 ਮਿੰਟ ਗੁਰਮਤਾ ਹੋ ਜਾਵੇ, ਉਸ ਤੋਂ ਬਾਅਦ ਤੁਹਾਨੂੰ ਸਾਨੂੰ ਦੱਸੂ। कैमरा पा बीच में ले
ਸੁਣ ਲੈਣ ਦੀ ਗੱਲ ਯਾਰ ਬਾਤ ਬੋਲ 7 ਵਜੇ ਮਾਰੇ 1 ਮਿੰਟ ਦੱਸੋ ਹੁਕਮ ਲੈਣ ਹੀ ਆਏ ਆ ਜੀ ਨਹੀਂ ਕੋਈ ਚੜ੍ਹਦੀ ਕਲਾ ਸਰਕਾਰ ਜੇ ਸਰਕਾਰ ਆ ਕੇ ਚੁੱਕਦੀ ਹੈ ਸੁਣ ਲੋ ਬੰਦਾ ਮੰਨਦੇ ਆ ਸਰਕਾਰ ਹਾਰਦੀ ਹੈ ਮੇਰੇ ਕੋਲੋਂ ਤੁਹਾਡੇ ਅੱਗੇ ਅਪਰੂਵ ਨਹੀਂ ਬਣ ਦਿੰਦਾ ਆਰਡਰ ਕਰਤਾ ਜਾਂਦਾ ਆਪਾਂ ਬੜਾ ਕਲੀਅਰ ਕਰਦੇ ਹਾਂ ਲੋਕਾਂ ਦੇ ਵਿੱਚ ਤਾਂ ਕੀ ਗੱਲ ਕਰਦਾ ਹਾਂ ਇੰਨੀ ਮੇਰੀ ਨਾਲ ਵਿੱਚ ਆਪਣੇ ਬੈਗ ਦੇ ਕਰੋ ਤੁਹਾਡਾ ਵੀ ਮਾਰੋ ਜਾ ਕੇ
ਹੈਲੋ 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 ਉਹ ਬਾਕੀ ਵੀ ਹੈਗੇ ਆ ਸੁਖਰਾਜ ਮਾਤਾ ਜੀ ਬਾਹਰ ਆ ਜਾਓ ਤੁਸੀਂ ਸੁਖਰਾਜ ਬਾਕੀ ਵੀ ਹੈਗੇ ਆ ਮੈਂ ਤਾਂ ਆਜੋ ਇੱਧਰ ਇੱਕ ਮਿੰਟ ਬਾਪੂ ਜੀ ਇੱਧਰ ਆਇਓ ਤੁਸੀਂ ਮਾੜਾ ਜਿਹਾ ਬਾਕੀ ਵੀ ਬਚਾ ਪੱਤਰਕਾਰ ਵੀ ਬਚਾ ਲਿਓ ਬੜੂਏ ਆਪਣੇ ਬਾਹਰ ਨਾ ਗਿਓ ਉਹ ਯਾਰ ਉਹ ਸੁਖਰਾਜ ਘੇਰਾ ਖੁੱਲਾ ਕਰ ਲਓ ਯਾਰ ਮੈਂ ਸਰ ਹੌਲੀ ਉੱਚੀ ਬੋਲੂਗਾ ਸਾਰਿਆਂ ਨੂੰ ਆ ਜਾਊਗੀ ਉੱਚੀ ਬੋਲੋ ਸਾਰੇ ਥੱਲੇ ਕਰ ਲਓ ਥੋੜੇ ਜਿਹੇ ਅੱਜ ਬਾਈ ਜਿਹੜੇ ਜ਼ਿਆਦਾਤਰ ਸੁਝਾਅ ਆਏ ਆ ਗੁਰਮਤਾ ਹੋਇਆ ਉਹਦੇ ਵਿੱਚ 15 ਦਿਨਾਂ ਤੇ ਅੱਜ ਤੋਂ 16 ਦਿਨਾਂ ਨੂੰ 16 ਤਰੀਕ ਨੂੰ 15 ਦਿਨਾਂ ਤੇ ਜਿਹੜਾ ਇਕੱਠ ਰੱਖਿਆ ਜਾ ਰਿਹਾ 16 ਅਗਸਤ ਨੂੰ ਇੱਥੇ ਇਕੱਠ ਰੱਖਿਆ ਜਾਊਗਾ ਜਥੇਬੰਦੀਆਂ ਦਾ ਇਕੱਠ ਹੋਊਗਾ ਵੱਧ ਤੋਂ ਵੱਧ ਜਿਹੜਾ ਲਾਮਬੰਦੀ ਹੈ ਜਿਹੜੀ ਅੱਜ ਜਿੰਨੇ ਤੇ ਸਿੰਘ ਬੈਠੇ ਸਾਰਿਆਂ ਨੇ ਗੁਰਮਤਾ ਇਹੀ ਕੀਤਾ ਜ਼ਿਆਦਾਤਰ ਸੁਝਾਅ ਇਹ ਸੀ ਵੀ ਸਰਕਾਰ ਨੂੰ ਸਮਾਂ ਨਹੀਂ ਦਿੱਤਾ ਜਾਣਾ ਜਿਹਦੇ ਵਿੱਚ ਅਸੀਂ ਆਪਦਾ 15 ਦਿਨਾਂ ਤੇ ਇਕੱਠ ਰੱਖ ਲਿਆ ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਉਹ 15 ਦਿਨਾਂ ਨੂੰ ਦੇਵਾਂਗੇ ਸਰਕਾਰ ਆਪਦਾ ਕੰਮ ਕਰੇ ਜਿਹੜੀਆਂ ਕਾਰਵਾਈਆਂ ਉਹਦੀਆਂ ਤੇਜ਼ ਕਰੇ ਉਹ ਹੁਣ ਸਰਕਾਰ ਚ ਆ ਕੇ ਉਹ 15 ਦਿਨਾਂ ਚ ਹੋ ਸਕਦਾ ਸਾਨੂੰ ਸਾਰਾ ਰਿਜ਼ਲਟ ਲਿਆ ਕੇ ਦੇ ਸਕਦੀ ਆ ਤਾਂ ਸਾਨੂੰ 15 ਦਿਨਾਂ ਚ ਰਿਜ਼ਲਟ ਲਿਆ ਕੇ ਦੇ ਦੇ ਨਹੀਂ ਅਸੀਂ ਆਉਣ ਵਾਲੇ 15 ਦਿਨਾਂ ਨੂੰ ਫਿਰ ਉਸ ਤੋਂ ਵੱਡੇ ਪ੍ਰੋਗਰਾਮ ਆ ਜਿਹੜੇ ਅੱਜ ਤੋਂ 15 ਦਿਨਾਂ ਨੂੰ ਜਿਹੜਾ ਸਾਡਾ ਪ੍ਰੋਗਰਾਮ ਆ ਪਿੰਡਾਂ ਦੇ ਵਿੱਚ ਲਾਮਬੰਦੀ ਹੋਊਗੀ ਇਕਾਈਆਂ ਜਾਣੀਆਂ ਜਿਹੜੇ ਅੱਜ ਜਿੰਨੇ ਸਾਰੇ ਜਥੇਬੰਦੀਆਂ ਦੇ ਨੁਮਾਇੰਦੇ ਆਏ ਆ ਇਹਨਾਂ ਦੀ ਜ਼ਿੰਮੇਵਾਰੀ ਹੋਊਗੀ ਵੀ ਇੱਕ ਨੁਮਾਇੰਦਾ ਜਿਹੜਾ ਆਪਦੇ ਨਾਲ 100 200 ਬੰਦਾ ਇੱਥੇ ਵੱਡੇ ਪੱਧਰ ਤੇ ਅੱਜ ਨਾਲੋਂ ਜਿਹੜਾ ਦੁੱਗਣਾ ਤਿੱਗਣਾ ਇਕੱਠ ਅੱਜ ਤੋਂ 15 ਦਿਨਾਂ ਨੂੰ ਹੋਊਗਾ ਤੇ ਜਿਹੜਾ ਕੇਸਰੀ ਨਿਸ਼ਾਨ ਸਾਹਿਬ ਦੀ ਗੱਲ ਹੋਈ ਆ ਉਹ 15 ਤਰੀਕ ਨੂੰ ਜਿਹੜੇ ਆਪਣੇ ਆ ਸਾਰੇ ਉਹ ਕੇਸਰੀ ਨਿਸ਼ਾਨ ਸਾਹਿਬ ਆ 15 ਤਰੀਕ ਕਿਹੜੀ ਬਾਈ ਜੀ 15 ਅਗਸਤ ਅੱਜ 31 ਜੁਲਾਈ ਆ ਤੇ ਅੱਜ ਤੋਂ 15 ਅਗਸਤ ਨੂੰ ਜਿਹੜੇ ਉਦੋਂ ਤੱਕ ਆਪਦੇ ਘਰਾਂ ਤੇ ਕੇਸਰੀ ਨਿਸ਼ਾਨ ਸਾਹਿਬ ਆ ਜਿਹੜੇ ਇੱਕ ਪੰਜਾਬੀ ਸਿੱਖ ਹੋਣ ਦਾ ਸਬੂਤ ਹੈ ਜਿਹੜਾ ਦੇਣ ਸਿੱਖਾਂ ਦੀ ਸਟੇਟ ਦਾ ਸਬੂਤ ਦੇਣ ਤੇ 16 ਤਰੀਕ ਨੂੰ ਜਿਹੜਾ ਇਕੱਠ ਹੈ ਇੱਥੇ ਉਹ ਸਾਰੀਆਂ ਜਥੇਬੰਦੀਆਂ ਵੱਲੋਂ ਵੱਡੇ ਪੱਧਰ ਤੇ ਉਲੀਕਿਆ ਜਾਊਗਾ ਜੇ ਸਰਕਾਰ ਵਾਕਈ ਸਿੱਖਾਂ ਨੂੰ ਨਿਆਂ ਦੇਣਾ ਚਾਹੁੰਦੀ ਆ ਤਾਂ ਉਹ ਆਹ 15 ਦਿਨਾਂ ਦੇ ਵਿੱਚ ਉਹ ਦੋਸ਼ੀਆਂ ਤੇ ਕਾਰਵਾਈ ਕਰਕੇ ਜਿਹੜਾ ਉਹ ਨਿਆਂ ਦੇ ਸਕਦੀ ਹੈ 15 ਦਿਨ ਦਿੱਤੇ ਨਹੀਂ 15 ਦਿਨ ਦਿੱਤੇ ਨਹੀਂ ਆ ਸਹਿਜ ਪਾਠ ਸਾਹਿਬ ਆਰੰਭ ਹੋ ਜਾਊਗਾ 15 ਦਿਨਾਂ ਉਹਦੇ ਭੋਗ ਪਾਏ ਜਾਣਗੇ ਗੁਰਬਾਣੀ ਦਾ ਮਸਲਾ ਆ ਇਹਨੂੰ ਗੁਰਬਾਣੀ ਦਾ ਓਟ ਆਸਰਾ ਤੱਕਿਆ ਜਾਊਗਾ ਸਹਿਜ ਪਾਠ ਦੇ ਭੋਗ ਪੈਣਗੇ ਰਣਨੀਤੀ ਬਣਦੀ ਜਾਊਗੀ ਜਥੇਬੰਦੀਆਂ ਆਉਂਦੀਆਂ ਰਹਿਣਗੀਆਂ ਨਹੀਂ ਇੱਕ ਮਿੰਟ ਦੂਜੀ ਗੱਲ ਵੱਡੀ ਜਿਹੜੀ ਗੱਲ ਹੋ ਜਾਊਗੀ ਇਹ ਅੱਜ ਇੱਕ ਤਰ੍ਹਾਂ ਦਾ ਸਰਕਾਰ ਨੂੰ ਜਿਹੜਾ ਆ ਟਾਈਮ ਨਹੀਂ ਹੈਗਾ ਅਲਟੀਮੇਟਮ ਦਿੱਤਾ ਗਿਆ ਅਲਟੀਮੇਟਮ ਹੈ ਸਹਿਜ ਪਾਠ ਪ੍ਰਕਾਸ਼ ਹੋ ਜਾਣਗੇ ਜਿਨ੍ਹਾਂ ਦੇ ਭੋਗ 15 ਦਿਨਾਂ ਤੇ ਪਾਏ ਜਾਣਗੇ ਤੇ ਸਰਕਾਰ ਨੂੰ ਇਹਦੇ ਚ ਅਲਟੀਮੇਟਮ ਰੂਪ ਦੇ ਵਿੱਚ ਇੱਕ ਅਸੀਂ ਸੁਝਾਅ ਦਿੰਨੇ ਆ ਕਿ ਜੇ ਵਾਕਈ ਉਹ ਸੰਜੀਦਗੀ ਦਿਖਾਉਂਦੇ ਆ ਸਿੱਖਾਂ ਦੇ ਨਾਲ ਮਿਲ ਕੇ ਚੱਲਣ ਦੀ ਗੱਲ ਕਰਦੇ ਆ ਜਾਂ ਸਿੱਖ ਹੋਣ ਦੀ ਗੱਲ ਕਰਦੇ ਆ ਤਾਂ 307 ਵਾਲਾ ਚਲਾਨ ਆ ਜਿਹੜਾ ਉਹ ਸਰਕਾਰ ਦੇ ਸਕਦੀ ਆ ਉਹ ਆ 15 ਦਿਨਾਂ ਦੇ ਵਿੱਚ ਚਲਾਨ ਦੇ ਕੇ ਤੇ ਉਸ ਤੋਂ ਬਾਅਦ ਸਾਡੇ ਨਾਲ 15 ਦਿਨਾਂ ਤੋਂ ਬਾਅਦ ਜਿਹੜਾ ਇਕੱਠ ਉੱਥੇ ਆ ਕੇ ਜਿਹੜੀ ਉਹ ਆਪਦੇ ਗੱਲਬਾਤ ਰੱਖ ਸਕਦੀ ਹੈ ਤੁਹਾਨੂੰ ਵਿਸ਼ਵਾਸ ਨਹੀਂ ਸੀਗਾ ਕਿਉਂਕਿ ਉਹਨਾਂ ਨੇ ਕਿਹਾ ਮੈਂ ਕੁਲਤਾਰ ਸਿੰਘ ਸੰਧਵਾ ਜੇ ਸਿੱਖ ਤੇ ਸੰਗਤ ਦੇ ਚਰਨਾਂ ਦੀ ਧੂੜ ਦਾ ਵਾਸਤਾ ਦੇ ਕੇ ਗਏ ਆ ਤੇ ਸਰਕਾਰ ਨੂੰ ਇਹ ਕਹਿ ਗਏ ਵੀ ਸਮਾਂ ਦਿਓ ਉਹਨਾਂ ਨੇ ਹੋਰ ਕੁਝ ਨਹੀਂ ਕਿਹਾ ਉਹ ਕਹਿੰਦੇ ਵੀ ਅਸੀਂ ਜੇ ਉਹ ਸਰਕਾਰ ਰੂਪੀ ਗੱਲ ਕਰਦੇ ਉਹਨਾਂ ਨੇ ਟਾਈਮ ਬਾਉਂਡ ਦੀ ਗੱਲ ਅਸੀਂ ਪੁੱਛੀ ਸੀ ਵੀ ਤੁਸੀਂ ਦੱਸੋ ਉਹ ਕਹਿੰਦੇ ਸੰਗਤ ਸਮਾਂ ਦੇ ਵਿੱਚ ਸੰਗਤ ਦੀ ਇਹ ਆ ਕਿ ਸੰਗਤ ਨੇ ਸਮਾਂ ਨਹੀਂ ਦਿੱਤਾ ਸੰਗਤ ਨੇ 15 ਦਿਨਾਂ ਦਾ ਜਿਹੜਾ ਆਪਦਾ ਇਕੱਠ ਆ ਉਹ ਸੱਦਿਆ ਉਹ ਅੱਜ ਤੋਂ 15 ਦਿਨਾਂ ਨੂੰ 16 ਅਗਸਤ ਨੂੰ ਜਿਹੜਾ ਉਹ ਇਕੱਠ ਹੋਊਗਾ ਜੇ ਸੰਗਤ ਜੇ ਸਰਕਾਰ ਇਹ ਚਾਹੁੰਦੀ ਆ ਜੇ ਸਰਕਾਰ ਇਹ ਚਾਹੁੰਦੀ ਆ ਵੀ ਅਸੀਂ ਬਾਕੀ ਅਸੀਂ ਇਨਸਾਫ ਦੇਵਾਂਗੇ ਤਾਂ 15 ਦਿਨਾਂ ਦੇ ਅੰਦਰ ਸਰਕਾਰ ਜਿਹੜਾ ਉਹ ਏਜੀ ਲਾਇਆ ਕਿਹੜਾ ਉਹ ਵਿਨੋਦ ਘਈਆ ਉਹਨੂੰ ਤੁਰੰਤ ਹਟਾਵੇ ਅਤੇ ਜਿਹੜੀਆਂ ਇਹਨਾਂ ਦੀਆਂ ਸੌਦਾ ਸਾਹਿਬ ਦੀਆਂ ਨਾਮ ਚਰਚਾਵਾਂ ਨੇ ਸਾਰੀਆਂ ਬੰਦ 15 ਦਿਨਾਂ ਦੇ ਅੰਦਰ ਪੂਰਨ ਤੌਰ ਤੇ ਪਾਬੰਦੀ ਲਾਵੇ ਤਾਂ ਅਸੀਂ ਮੰਨਾਂਗੇ ਵੀ ਉਹ ਇਨਸਾਫ ਦੇਣ ਦੇ ਪਾਬੰਦ ਨੇ ਇਹ ਹੁਣ ਅਗਲੀ 15 ਪਤਾ ਲੱਗੂਗਾ ਵੀ ਸਰਕਾਰ ਬਾਕੀ ਇਨਸਾਫ ਦੇਣਾ ਚਾਹੁੰਦੀ ਆ ਜੇ ਉਹ ਇਹ ਨਾਮ ਚਰਚਾਵਾਂ ਬੰਦ ਕਰਦੀ ਆ ਜਾਂ ਉਹ ਜਿਹੜੀ ਸੁਭਾਸ਼ ਕਈ ਆ ਉਹ ਜਿਹੜਾ ਲਾਇਆ ਵਿਨੋਦ ਕਈ ਉਹਨੂੰ ਹਟਾਉਂਦੀ ਆ ਤਾਂ ਅਸੀਂ ਸਮਝਾਂਗੇ ਕਿ ਸਰਕਾਰ ਬਿਲਕੁਲ ਸਵੇਰ ਦਾ ਇਨਸਾਫ ਦੇਣੀ ਨਹੀਂ ਇਹਦੇ ਉੱਤੇ ਅਮਲ ਕਰਦੇ ਜੀ ਫਿਰ ਅਸੀਂ ਜਿਹੜੀ ਫਿਰ ਪੰਥ ਆਪ ਦਾ ਐਕਸ਼ਨ ਲਊਗਾ ਚੱਲ ਹੀ ਰਿਹਾ ਫਿਰ ਮੋਰਚਾ ਚੱਲੀ ਜਾਂਦਾ ਫਿਰ ਅਗਲੇ ਦਿਨ ਦਾ ਜਿਹੜਾ ਸਮਾਂ
ਉਹ ਕੀ ਬਣਦਾ ਉਹ ਅਗਲੇ 15 ਦਿਨਾਂ ਤੱਕ। ਏਜੀ ਨੂੰ ਲੈ ਕੇ ਕੋਈ ਏਜੀ ਨੂੰ ਲੈ ਕੇ ਗੱਲ ਕਹੀ ਗਈ ਵੀ ਜਿਹੜਾ ਕੱਲ ਤੱਕ ਉਹਨਾਂ ਦੀਆਂ ਜ਼ਮਾਨਤਾਂ ਕਰਾਉਂਦਾ ਰਿਹਾ ਜਾਂ ਉਹਨਾਂ ਦੇ ਹੱਕ 'ਚ ਖੜਦਾ ਰਿਹਾ, ਅੱਜ ਉਹ ਕਿਵੇਂ ਸਰਕਾਰ ਦਾ ਪੱਖ ਪੂਰੂਗਾ, ਕਿਵੇਂ ਉਹ ਪੰਜਾਬ ਦੇ ਲੋਕਾਂ ਦੀ ਆਵਾਜ਼ ਬਣ ਕੇ ਉਸ ਦੋਸ਼ੀ ਨੂੰ ਸਜ਼ਾ ਦਿਵਾਊਗਾ ਜਿਹੜੇ ਨੂੰ ਉਹ ਬਚਾਉਂਦਾ ਹੈ। ਤੁਸੀਂ 15 ਦਿਨ ਸਰਕਾਰ ਨੂੰ ਯਾਨੀ ਕਿ ਵਕਤ ਦਿੱਤਾ ਹੈ? ਨਹੀਂ, ਅਸੀਂ 15 ਦਿਨ ਦਾ ਅਲਟੀਮੇਟਮ ਦਿੱਤਾ, ਵਕਤ ਨਹੀਂ ਦਿੱਤਾ, ਅਸੀਂ 15 ਦਿਨ ਦਾ ਅਲਟੀਮੇਟਮ ਦਿੱਤਾ ਤੇ 16 ਅਗਸਤ ਨੂੰ ਜਿਹੜਾ ਸਾਡਾ ਇਦੋਂ ਵੀ ਵੱਡਾ ਇੱਥੇ ਇਕੱਠ ਹੋਊਗਾ ਤੇ ਉਹ ਇਕੱਠ ਦੀ ਰੂਪਰੇਖਾ ਜਿਹੜੀ ਆ ਉਸ ਤੋਂ ਬਾਅਦ ਕੀ ਤੈਅ ਕਰਦੀ ਆ ਉਹ ਅਨਾਉਂਸ ਆ ਜਿਹੜਾ 16 ਅਗਸਤ ਨੂੰ। ਰੋਡ ਖੁੱਲਾ ਰਹੇਗਾ, ਜਿਹੜਾ ਪ੍ਰਕਾਸ਼ ਕਰਨਾ ਉਹ ਆਪਣਾ ਮੋਰਚਾ ਜਿੱਥੇ ਚੱਲ ਰਿਹਾ, ਬਿਲਕੁਲ ਮੋਰਚਾ ਚੱਲ ਰਿਹਾ, ਮੋਰਚਾ ਨਿਰੰਤਰ ਚੱਲੂਗਾ, ਬਿਲਕੁਲ ਖੁੱਲੀ ਰਹੇਗੀ। ਆਉਣ ਵਾਲਾ ਪ੍ਰੋਗਰਾਮ ਉਸੇ ਸੜਕ ਤੇ ਹੋਊਗਾ। ਅੱਛਾ, ਇਹ ਦੱਸੋ ਕਿ ਜਿੱਦਾਂ ਅੱਜ ਦਾ ਇਕੱਠ ਰਿਹਾ ਜਾਂ ਜਿਵੇਂ ਸਪੀਕਰ ਸਾਹਿਬ ਆਏ ਸੀਗੇ, ਉਹਨਾਂ ਵੱਲੋਂ ਕਿਹਾ ਗਿਆ ਕਿ ਸਾਨੂੰ ਹੋਰ ਵਕਤ ਦਿਓ, ਕੀ ਤੁਹਾਨੂੰ ਲੱਗਦਾ ਕਿ ਉਹਨਾਂ ਅਸੀਂ ਵਕਤ ਪਹਿਲਾਂ ਦੇ ਚੁੱਕੇ ਹਾਂ ਉਹਨਾਂ ਦੇ ਕਹੇ ਮੁਤਾਬਕ ਤੇ ਉਹਨਾਂ ਦੇ ਕਹੇ ਤੋਂ ਵੱਧ, ਦੂਸਰੀ ਵਾਰੀ 7 ਦਿਨ ਦਾ ਸਮਾਂ ਮੰਗਣ ਤੋਂ ਬਾਅਦ 15 ਦਿਨ ਦਾ, ਤੇ ਜਿਹੜੇ ਸਿਸਟਮ ਨੇ ਨਿਆਂ ਦੇਣਾ ਉਹਨੂੰ ਅਸੀਂ 7 ਸਾਲ ਦਾ ਸਮਾਂ ਦੇਈ ਬੈਠੇ ਆ ਤਾਂ ਵਕਤ ਹੋਰ ਕਾਹਦਾ। ਸੋ ਇਸ ਗੱਲ ਕਰਕੇ ਸਾਡੇ ਵੱਲੋਂ ਜਿਹੜਾ ਵਕਤ ਕੋਈ ਨਹੀਂ ਆ, ਅਲਟੀਮੇਟਮ 307 ਦੇ ਵਿੱਚ ਚਲਾਨ ਪੇਸ਼ ਕਰ ਸਕਦੀ ਹੈ ਸਰਕਾਰ, ਉਹ ਜਲਦ ਤੋਂ ਜਲਦ ਕਰੇ, ਜਿਹਦੇ ਨਾਲ ਆ ਜਿਹੜਾ ਮੈਂ ਸਮਝਦਾ ਕਿ ਸਾਰੀ ਕਾਰਵਾਈ ਉਹ ਛੇਤੀ ਸਮੇਟੀ ਜਾਊਗੀ। 15 ਅਗਸਤ ਦਾ ਵੀ ਕੋਈ ਪ੍ਰੋਗਰਾਮ ਦਿੱਤਾ ਹੈ? ਅਸੀਂ ਕੇਸਰੀ ਨਿਸ਼ਾਨ ਸਾਹਿਬ ਹਰ ਇੱਕ ਘਰ ਚ ਲਾਉਣ ਦੀ ਅਪੀਲ ਕੀਤੀ ਆ, ਸਿੱਖਾਂ ਦੀ ਸਟੇਟ ਹੋਣ ਦੇ ਨਾਤੇ ਇੱਕ ਸਿੱਖਾਂ ਦਾ ਚਿੰਨ੍ਹ ਆ ਕੇਸਰੀ ਨਿਸ਼ਾਨ ਸਾਹਿਬ, ਉਹ ਹਰ ਇੱਕ ਘਰ ਤੇ ਚਲਾਇਆ ਜਾਵੇ। 16 ਅਗਸਤ ਨੂੰ ਇਸੇ ਤਰੀਕੇ 16 ਅਗਸਤ ਨੂੰ ਇਸੇ ਰੋਡ ਦੇ ਉੱਤੇ ਵੱਡੇ ਪੱਧਰ ਤੇ ਜਿਹੜਾ ਇਕੱਠ ਹੋਊਗਾ ਉਹ ਵੀ ਸੰਗਤ ਵੱਲੋਂ ਡਿਸਾਈਡ ਕੀਤਾ ਜਾਏਗਾ? ਬਿਲਕੁਲ ਸੰਗਤ ਵੱਲੋਂ ਇਸੇ ਤਰ੍ਹਾਂ ਹੀ ਸ਼ਾਮ ਨੂੰ ਆ ਜਿਹੜਾ ਉਹ ਪ੍ਰੋਗਰਾਮ ਦਿੱਤਾ ਜਾਏਗਾ। ਸਰਕਾਰ ਨਹੀਂ ਮੰਨਦੀ, ਜੇ ਸਰਕਾਰ ਕੁਝ ਕਰਕੇ ਆਉਂਦੀ ਆ ਤਾਂ ਸੰਗਤ ਦਾ ਰੁੱਖ ਹੈ ਜਿਹੜਾ ਹੋਰ ਤਰੀਕੇ ਦਾ ਹੋਊਗਾ, ਜੇ ਨਹੀਂ ਕਰਦੀ ਤਾਂ ਉਦੋਂ ਵੀ ਜਿਹੜੇ ਸਖਤ ਪ੍ਰੋਗਰਾਮ ਉਹ ਦਿੱਤੇ ਜਾਣਗੇ। ਧੰਨਵਾਦ।